ਪਾਰਟੀ ਉਹਨਾਂ ਦੇ ਜਿਹੜੇ ਆਤਮਨਗਰ ਕੌਂਸਟੀਚੁਐਂਸੀ ਤੋਂ ਅੱਗੇ ਚੱਲ ਰਹੀ ਹੈ। ਇੱਕ ਖਬਰ ਰਾਜਕਰਨ ਜੀ ਆਈ ਹੈਗੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਹੌਟ ਸੀਟ ਪੰਜਾਬ ਦੇ ਵਿੱਚ ਜੀ ਅੰਮ੍ਰਿਤਸਰ ਈਸਟ, ਉੱਥੋਂ ਇਸ ਟਾਈਮ ਜਿਹੜੇ ਨਵਜੋਤ ਸਿੰਘ ਸਿੱਧੂ ਉਹ ਪਿੱਛੇ ਦੱਸ ਰਹੇ ਨੇ, ਹੁਣ ਪਿੱਛੇ ਹੋ ਗਏ ਨੇ। ਸੋ ਇਹ ਅੱਗੇ ਪਿੱਛੇ ਲੱਗੇ ਨੇ ਦੋਨੋਂ ਜਾਣੇ। ਸੋ ਜਿੱਦਾਂ ਕਿਹਾ ਕਿ ਕਾਫੀ ਅਰਲੀ ਟ੍ਰੈਂਡ ਆ, ਜਦੋਂ ਪਹਿਲਾਂ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਉਹ ਅੱਗੇ ਚੱਲ ਰਹੇ, ਹੁਣ ਉਹ ਵੀ ਪਿੱਛੇ ਚੱਲ ਰਹੇ ਆ ਜੀ। ਸੋ ਪਟਿਆਲਾ ਸੀਟ ਤੋਂ ਜੀ ਬਿਲਕੁਲ। ਸੋ ਗਰਮਾ ਰਿਹਾ ਹੈ ਜੀ ਪੂਰਾ ਮਾਹੌਲ। ਸੋ ਆਪਣੇ ਕੁਝ ਕਾਲਰਸ ਜਿਹੜੇ ਆ ਉਹ ਵੀ ਜਿਹੜੇ ਉਹ ਜੁੜੇ ਹੋਏ ਆ, ਉਹਨਾਂ ਦੇ ਨਾਲ ਆਪਾਂ ਜਿਹੜੀ ਉਹ ਗੱਲਬਾਤ ਕਰਦੇ ਹਾਂ। ਹਰਜਿੰਦਰ ਜੀ ਸਤਿ ਸ਼੍ਰੀ ਅਕਾਲ ਜੀ। ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਇੰਟਰਸਟਿੰਗ ਟੌਪਿਕ ਕਰ ਰਹੇ ਜੀ ਤੁਸੀਂ ਸਾਰਿਆਂ ਦੀ ਜਾਨ ਪਾਈ ਹੋਈ ਜੇ, ਸਾਰਿਆਂ ਨੂੰ ਵਧਾਈ। ਤੇ ਮੈਂ ਇਹ ਕਹਿ ਰਿਹਾ ਕਿ ਆਪਾਂ ਸਾਰੇ ਜਾਣੇ ਇਸ ਆਸ ਤੇ ਹੀ ਚੱਲਦੇ ਹਾਂ ਕਿ ਅੱਛਾ ਹੋਏਗਾ ਤੇ ਚਲੋ ਵਾਹਿਗੁਰੂ ਚੰਗਾ ਹੀ ਕਰੇ ਸਾਰਿਆਂ ਦਾ, ਤੇ ਪੰਜਾਬ ਦਾ ਭਲਾ ਹੋਵੇ ਤੇ ਪੰਜਾਬ ਦੇ ਵਾਸੀਆਂ ਦਾ ਭਲਾ ਹੋਵੇ। ਜਿਸ ਤਰ੍ਹਾਂ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਸਰਕਾਰ ਜੇ ਆਮ ਆਦਮੀ ਪਾਰਟੀ ਦੀ ਚਲੋ ਆ ਜਾਂਦੀ ਆ ਵੀ ਆਪਾਂ ਐਕਸਪੈਕਟ ਕਰਦੇ ਹਾਂ ਕਿ ਉਹ ਚੰਗੀ ਪਾਰਟੀ ਆ ਤੇ ਚੰਗਾ ਉਹਦੀ ਵਰਕਿੰਗ ਹੋਏਗੀ, ਉਹਦੀ ਗਵਰਨੈਂਸ ਚੰਗੀ ਹੋਏਗੀ। ਪਰ ਜਿੱਥੋਂ ਤੱਕ ਇੱਥੇ ਇੱਕ ਮੀਟਿੰਗ ਹੋਈ ਸੀ ਆਪਣੇ ਆਮ ਆਦਮੀ ਪਾਰਟੀ ਦੇ ਗਿੱਲ ਆਇਆ ਸੀਗਾ, ਹਿੰਮਤ ਸਿੰਘ ਗਿੱਲ, ਉੱਥੇ ਅਸੀਂ ਸੀਗੇ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਸਾਡੀ ਤੁਸੀਂ ਨਾ ਪੁਲਿਸ ਬਦਲ ਦਿਓ, ਰਿਪਲੇਸ ਕਰ ਦਿਓ ਤੇ ਇੱਕ ਸੋਲੂਸ਼ਨ ਬਣੇਗਾ ਤੇ ਉਹਦੇ ਚੋਂ ਰੀਭਰਤੀ ਕਰੋਗੇ ਤੇ 40% ਉਹਦੇ ਚੋਂ ਆਪਾਂ ਕਰਕੇ। ਤੇ ਮੇਰਾ ਕਹਿਣ ਦਾ ਵੀਰ ਜੀ ਇੱਥੇ ਇਹ ਮਤਲਬ ਹੈ ਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਨਾ, ਜਿਹਨਾਂ ਨੇ ਪ੍ਰੋਸੈਸ ਕਰਨਾ ਹੈ ਕਿਸੇ ਵੀ ਪਾਲਿਸੀ ਨੂੰ, ਉਹ ਸਾਰੇ ਪਿਛਲੇ 15-20 ਸਾਲ ਤੋਂ ਇੰਨੇ ਕੁ ਭ੍ਰਿਸ਼ਟ ਹੋ ਚੁੱਕੇ ਆ, ਉਹ ਇੰਨੇ ਕੁ ਡੀਪ ਉਹਨਾਂ ਨੂੰ ਪਾਲਿਸੀ ਨੂੰ ਇਗਨੋਰ ਕਰਨ ਦਾ ਤਰੀਕਾ ਆਉਂਦਾ ਹੈ ਕਿ ਉਹ ਗੌਰਮੈਂਟ ਨੂੰ ਚੱਲਣ ਹੀ ਨਹੀਂ ਦਿੰਦੇ, ਕੋਈ ਗੌਰਮੈਂਟ ਵੀ ਹੋ ਜੇ। ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਦਾ ਦਿਲ ਜਿੱਤਣਾ ਪੈਣਾ ਹੈ, ਜਾਂ ਉਹਨਾਂ ਨੂੰ ਕੁਛ ਹੋਰ ਤਰੀਕੇ ਨਾਲ ਗੁੱਸੇ ਨਾਲ ਜਾਂ ਕਿਸੇ ਕੋਈ ਪਨਿਸ਼ਮੈਂਟ ਦੇ ਕੇ ਵੀ ਆਪਾਂ ਸਿੱਧਾ ਕਰ ਸਕਦੇ ਹਾਂ। ਤੇ ਬਾਕੀ ਜਿਹੜੀਆਂ ਚੀਜ਼ਾਂ ਹੈਗੀਆਂ ਵਾ, ਬਜਟ ਨਹੀਂ ਹੈਗਾ, ਫਾਈਨੈਂਸ ਮਨੀ ਮੇਕਸ ਦਾ ਮੇਅਰ ਗੋ, ਉਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ। ਕਿਸੇ ਸੂਬੇ ਨੂੰ ਟੈਕਸ ਵਾਪਸ ਆਉਣਾ ਸ਼ੁਰੂ ਹੋ ਜੇ ਲੋਕਾਂ ਦੇ ਘਰਾਂ ਦੀ ਬਜਾਏ, ਜਾਣ ਦੀ ਬਜਾਏ। ਤੇ ਵੀਰ ਜੀ ਇਹ ਮੇਰੇ ਵਿਚਾਰ ਹੈ ਤੇ ਬਾਕੀ ਇਹਨਾਂ ਨੂੰ ਸਾਰਿਆਂ ਨੂੰ ਗੁੱਡ ਲੱਕ ਹੈ। ਜਿਹੜੇ ਕਈ ਕੋਈ ਇੱਕ ਚੀਜ਼ ਮੈਂ ਹੋਰ ਆਫ ਦਾ ਲਾਈਨ ਕਹਿ ਰਿਹਾ ਵਾਂ, ਆਈ ਸੌਰੀ ਕਿ ਮੈਂ ਕਹਿ ਰਿਹਾ, ਅਸੀਂ ਬਾਂਦਰ ਤੋਂ ਬੰਦੇ ਬਣੇ ਹਾਂ ਜੀ। ਤੇ ਇਹੋ ਜਿਹੇ ਹਾਲਾਤ ਇਸ ਇਲੈਕਸ਼ਨ 'ਚ ਆ ਗਏ ਹੈ ਕਿ ਅਸੀਂ ਫਿਰ ਬਾਂਦਰ ਬਣ ਗਏ, ਕਦੀ ਇਸ ਟਾਣੀ ਤੋਂ ਇਸ ਟਾਣੀ ਤੇ ਇਸ ਟਾਣੀ ਤੋਂ ਇਸ ਟਾਣੀ ਤੇ ਜਿੱਥੇ ਫਰੂਟ ਜਾਂ ਫਲ ਮਿਲਦਾ ਉੱਥੇ ਚਲੇ ਜਾਂਦੇ ਆ। ਤੇ ਇਹ ਕੋਈ ਸਮਾਜ ਵਾਸਤੇ ਜਾਂ ਜਿਹੜੀ ਸਾਡੀ ਦੇਣ ਹੈਗੀ ਆ ਗੁਰੂਆਂ ਪੀਰਾਂ ਦੀ, ਉਹਨਾਂ ਦੇ ਵਾਸਤੇ ਬਿਲਕੁਲ ਇਸ ਪਾਲਿਸੀ ਦੇ ਅਗੇਂਸਟ ਚੱਲ ਰਹੇ ਆ ਨਾ ਅਸੀਂ, ਤੇ ਉੱਥੇ ਦੁੱਖ ਹੁੰਦਾ ਸਾਰਿਆਂ ਨੂੰ। ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ ਜੀ, ਥੈਂਕ ਯੂ ਜੀ। ਤੇ ਆਪਣੇ ਅਗਲੇ ਕਾਲਰ ਨੇ ਪਰਮਜੀਤ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਪੁੱਛਣਾ ਸੀ ਵੀ ਲੋਕ ਇਨਸਾਫ ਪਾਰਟੀ ਵਾਲੇ ਕਿੱਥੇ ਖੜੇ ਨੇ, ਉਹ ਤੇ ਲੱਖਾ ਸਿਧਾਣਾ ਜੀ। ਸੋ ਲੋਕ ਇਨਸਾਫ ਪਾਰਟੀ ਵਾਲੇ ਜੀ ਪਿੱਛੇ ਚੱਲ ਰਹੇ ਆਤਮਨਗਰ ਤੋਂ, ਤੇ ਜਿਹੜਾ ਦੂਸਰੀ ਉਹਨਾਂ ਦੀ ਕੌਂਸਟੀਚੁਐਂਸੀ ਦੇ ਜੋ ਰਿਜ਼ਲਟ ਸਾਹਮਣੇ ਨਹੀਂ ਆ, ਬਟ ਉਹ ਤੋਂ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ ਜੀ। ਥੈਂਕ ਯੂ ਜੀ। ਤੇ ਇੱਕ ਜੀ ਜ਼ਰੂਰ। ਤੇ ਕੱਲ 20 ਆਦਮੀ ਤਾਂ ਇਹਨਾਂ ਦੇ ਕਿੰਨਾ ਆਮ ਆਦਮੀ ਪਾਰਟੀ ਵਾਲਾ ਦੇ ਕੈਪਟਨ ਦੀ ਕਿੰਨਾ ਬਰਥਡੇ ਪਾਰਟੀ ਤੇ ਬੈਠੇ ਸੀਗੇ ਜਿਹੜੇ ਇਲੈਕਸ਼ਨ ਲੜ ਰਹੇ ਨੇ, ਤੇ ਕੀ ਕਰੋਗੇ ਉਹਨਾਂ ਨੂੰ ਤੁਸੀਂ? ਕਰਨਾ ਇੱਥੇ ਕੀ ਹੈ, ਸਭ ਨੂੰ ਹੀ ਪਤਾ ਵੀ ਕੀ ਹੋਣ ਡਿਆ ਤੇ ਕੀ ਇਹਨਾਂ ਨੇ ਕਰਨਾ ਆ। ਇਹ ਸਾਰੇ ਜਾਣੇ ਜਾਣਕਾਰ ਨੇ, ਇਹਦੇ ਵਿੱਚ ਕੋਈ ਲੁਕੀ ਛਿਪੀ ਗੱਲ ਤਾਂ ਜਿਹੜੀ ਉਹ ਰਹਿ ਨਹੀਂ ਗਈ ਅੱਜ ਕੱਲ੍ਹ। ਸੋ ਹਾਲਾਤ ਤਾਂ ਮਾੜੇ ਹੀ ਨੇ ਜੀ, ਪਰ ਥੈਂਕ ਯੂ ਜੀ ਕਾਲ ਦੇ ਲਈ, ਮਿਹਰਬਾਨੀ ਜੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ। ਮਹੇਸ਼ ਇੰਦਰ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਬੜਾ ਮਾਹੌਲ ਗਰਮ ਹੋਇਆ ਹੋਇਆ ਤੇ ਮੈਂ ਵੀ ਗੱਡੀ 'ਚ ਥੋੜਾ ਰੇਡੀਓ ਸੁਣਦਾ ਜਾਂਦਾ ਸੀ, ਮੈਂ ਕਿਹਾ ਚਲੋ ਗੱਲ ਕਰੀਏ। ਰਾਜਕਰਨ ਦੀ ਇੱਕ ਤਾਂ ਗੱਲ ਇਹ ਸਾਫ਼ ਹੋ ਗਈ ਵੀ ਜਿਹੜਾ 100 ਸੀਟਾਂ ਵਾਲਾ ਰੌਲਾ ਸੀ, 90 ਵਾਲਾ ਸੀ, ਉਹ ਤਾਂ ਮਸਲਾ ਕਲੀਅਰ ਹੋ ਗਿਆ ਵੀ 100 ਸੀਟ 90 ਸੀਟ ਵਾਲਾ ਹੈ ਨਹੀਂ ਗੱਲ ਸੀਗਾ, ਉਹ ਗਲਤ ਹੈ ਨਾ ਜੀ ਜੀ ਜੀ। ਦੂਜੀ ਗੱਲ ਇਹ ਹੈ ਵੀ ਜੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਫੈਕਟਰ ਇਹ ਰਿਹਾ ਵੀ ਇਹਨਾਂ ਦਾ ਜਿਹੜਾ ਕੇਡਰ ਸੀ ਨਾ ਜੀ, ਉਹਦੇ 'ਚ 14 ਤੋਂ 18 ਸਾਲ ਦਾ ਜਿਹੜਾ ਬੱਚਾ ਸੀਗਾ ਉਹ ਜ਼ਿਆਦਾ ਜੁੜਿਆ ਹੋਇਆ ਸੀ, ਉਹਦੀ ਆਪਦੀ ਵੋਟ ਹੈ ਨਹੀਂ। ਉਹ ਤੋਂ ਵੱਡਾ ਫੈਕਟਰ ਪਿਆ ਜੀ, ਜਿਹੜੇ ਬਜ਼ੁਰਗ ਤਾਸ਼ ਖੇਡਦੇ ਦਿਖਾਉਂਦੇ ਸੀ ਥਾਂ ਥਾਂ ਤੇ ਸੋਸ਼ਲ ਮੀਡੀਆ ਤੇ ਝਾੜੂ ਫੂਕੂਗਾ, ਉਹ ਜਿਹੜੀ 10% ਵੋਟ ਘੱਟ ਪਈ ਆ ਉਹ ਬਾਹਰ ਨਹੀਂ ਨਿਕਲੇ, ਬਜ਼ੁਰਗ ਵੋਟ ਪਾਉਣੀ ਨਿਕਲੇ। ਇਹਨਾਂ ਦੋ ਚੀਜ਼ਾਂ ਨੇ ਇਹਨਾਂ ਨੂੰ ਵੱਡਾ ਧੱਕਾ ਲੱਗਿਆ ਜੀ। ਇਹਨਾਂ ਨੇ ਹਰ ਉਹ ਬੰਦਾ, ਮੈਂ ਮਤਲਬ ਕਿ ਖੁਦ ਮੇਰੇ ਪੱਤਰਕਾਰ ਮਿੱਤਰ ਨੇ ਦਿੱਲੀ 'ਚ ਬੈਠੇ ਨੇ,
ਮੈਂ ਉਹਨਾਂ ਨਾਲ ਗੱਲਬਾਤ ਕਰਦਾ ਰਿਹਾ, ਮੈਂ ਨਾਂ ਨਹੀਂ ਲੈ ਸਕਦਾ ਕਿਸੇ ਦਾ। ਜੀ ਰਾਘਵ ਚੱਡੀ ਨੇ ਜੀ ਕਰੋੜਾਂ ਰੁਪਈਆ ਉੱਥੋਂ ਇਕੱਠਾ ਕੀਤਾ ਜੀ। ਹੂੰ ਜਿਹੜੇ ਤਿੰਨ ਚਾਰ ਬੰਦਿਆਂ ਇਹੀ ਦਾ ਚੀਜ਼ ਮੈਂ ਜਾਣਦਾ- ਇਹੀ ਚੀਜ਼ ਪਿਛਲੀ ਵਾਰੀ ਕਹਿੰਦੇ ਹੋਈ ਸੀ। ਬਿਲਕੁਲ ਜੀ। ਔਰ ਜਿਹੜਾ ਮੇਰੀ ਸੀਟ ਤੋਂ ਖੜਾ ਜੀ ਬੰਦਾ ਅਮਿਤ ਰਤਨ, ਉਹ ਦੇਖੋ ਅਕਾਲੀ ਦਲ ਚੋਂ ਆਇਆ, ਔਰ ਚਿੱਟਫੰਡ ਕੰਪਨੀ ਦੇ ਵਿੱਚ ਉਹ ਬੰਦੇ ਨੇ ਕਰੋੜਾਂ ਦਾ ਧੋਖਾ ਕੀਤਾ ਸੀ। ਪੈਸੇ ਦੇ ਕੇ ਉਧਰੋਂ ਸੀਟ ਲਈ ਸੀ, ਹਾਰ ਗਿਆ, ਫਿਰ ਇਧਰੋਂ ਲੈ ਲਈ, ਹੁਣ ਇਧਰ ਆਮ ਆਦਮੀ ਪਾਰਟੀ ਤੋਂ ਲਈ ਪੈਸੇ ਦੇ ਕੇ। ਜੀ ਜਿਹੜਾ 50 ਬੰਦੇ ਲਗਭਗ ਜਿਹੜੇ ਆ ਦੂਜੀਆਂ ਪਾਰਟੀਆਂ ਚੋਂ ਆਏ ਆ ਜੀ, ਜਿਹੜੇ ਹੁਣ ਪੈਸੇ ਦੇ ਕੇ ਟਿਕਟ ਲੈਣਗੇ ਜੀ, ਉਹ 200 ਕਰੋੜ ਬਣਾਉਣਗੇ ਵੀ ਜਿਹਨੇ 5 ਕਰੋੜ ਦਿੱਤਾ ਹੈ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਜਿਹੜੀ ਇਹਨਾਂ ਨੇ ਸਵੱਛਤਾ ਦਾ ਰੌਲਾ ਪਾਇਆ ਸੀ ਨਾ ਜੀ, ਅਸੀਂ ਪੋਲਿਟਿਕਸ ਬਦਲ ਦਿਆਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਗੱਲ ਇਹਨਾਂ ਨੂੰ ਲੈ ਕੇ ਬਹਿ ਗਈ ਵੀ ਛੋਟੇ ਦੇ ਵਿੱਚ ਜਿਹੜੇ ਇੰਨੇ ਬੰਦੇ ਸੀ, ਜੇ ਸਰਕਾਰ ਬਣਾ ਵੀ ਲੈਣ, ਮੈਂ ਤੁਹਾਨੂੰ ਇੱਕ ਫੈਕਟਰ ਦੱਸਦਾ ਜੀ ਵੱਡਾ ਇਹਨਾਂ ਦਾ ਜੀ, ਜੇ ਇਹ ਸਰਕਾਰ ਬਣਾ ਵੀ ਲੈਂਦੇ ਆ ਔਰ ਇਹਨਾਂ ਦੀ ਸਰਕਾਰ 5-7 ਸੀਟਾਂ ਉੱਪਰ ਜਾ ਕੇ ਬਣਦੀ ਹੈ, ਤਾਂ ਤੁਸੀਂ ਇਹ ਦੇਖ ਲਿਓ ਇਹ ਚਾਂਸ ਕਾਂਗਰਸ ਨੂੰ ਦੇ ਕੇ ਜਾਣਗੇ ਸਰਕਾਰ ਬਣਾਉਣ ਦਾ ਦੁਆਰਾ, ਕਿਉਂਕਿ ਇਹਨਾਂ ਤੋਂ ਬੰਦੇ ਛਾਲਾ ਮਾਰ ਕੇ ਫਿਰ ਕਾਂਗਰਸ ਤੇ ਨਹੀਂ ਜਾਣਗੇ, ਕਿਉਂਕਿ ਕਾਂਗਰਸ ਪੈਸੇ ਨਾਲ ਵੋਟਾਂ ਖਰੀਦ ਸਕਦੀ ਹੈ। ਇਹਨਾਂ ਦੇ ਕੋਲੇ ਪਾਵਰ ਹੈ ਨਹੀਂ ਇੰਨੀ ਵੀ ਇਹ ਪੈਸੇ ਨਾਲ ਵੋਟਾਂ ਖਰੀਦ ਲੈਣ। ਇਹ ਤਾਂ ਜਿਹੜੇ ਇਕੱਠੇ ਕਰਨੇ ਸੀ ਲੈ ਕੇ ਦਿੱਲੀ ਬੱਚੇ। ਜੀ ਜੀ ਦੂਜਾ ਵੱਡਾ ਫੈਕਟਰ ਇਹ ਰਹੂਗਾ ਜੀ, ਦੂਜਾ ਵੱਡਾ ਫੈਕਟਰ ਇਹਨਾਂ ਦੀ ਸਰਕਾਰ ਨਾ ਚੱਲਣ ਦੇ ਕਾਰਨ ਇਹ ਰਹੂਗਾ ਕਿ ਭਗਵੰਤ ਮਾਨ ਨੂੰ ਜਾਂ ਇਹਨਾਂ ਦੇ ਜਿਹੜੇ ਮਿਨਿਸਟਰ ਹੋਣਗੇ ਉਹਨਾਂ ਨੂੰ ਦਿੱਲੀ ਨੇ ਚੱਲਣ ਨਹੀਂ ਦੇਣਾ, ਕਿਉਂਕਿ ਉਹ ਹਰ ਮੰਤਰੀ ਨਾਲ ਪ੍ਰਵੇਸ਼ ਚਲਾਉਣਗੇ ਤੇ ਭਗਵੰਤ ਮਾਨ ਦੇ ਉੱਤੇ ਵੀ ਉਹਨਾਂ ਨੇ ਰਾਘਵ ਚੱਡੇ ਨੂੰ ਬਿਠਾਉਣਾ ਹੈ, ਕਿਉਂਕਿ ਰਾਘਵ ਚੱਡਾ ਜਿਹੜਾ ਹੈ ਉਹਨੂੰ ਉਹਨਾਂ ਨੇ ਉਪ ਸਹਾਇਕ ਲਾਇਆ ਸੀ ਪੰਜਾਬ ਦਾ। ਸਹਾਇਕ ਜਿਹੜਾ ਮੇਨ ਬੰਦਾ ਸੀ ਉਹ ਜਰਨੈਲ ਸਿੰਘ ਸੀ, ਔਰ ਜਰਨੈਲ ਸਿੰਘ ਪੂਰੀ ਪਿਕਚਰ ਦੇ ਵਿੱਚ ਕਿਤੇ ਨਜ਼ਰ ਨਹੀਂ ਆਇਆ। ਇੱਥੋਂ ਇਹਨਾਂ ਦੀ ਕੇਜਰੀਵਾਲ ਦੀ ਜਿਹੜੀ ਵੱਧ ਨੀਤੀ ਹੈ ਉਹਦਾ ਪਤਾ ਲੱਗ ਜਾਂਦਾ। ਦੇਖੋ ਮੈਂ ਨਾ ਤਾਂ ਮੈਂ ਕਾਂਗਰਸ ਦੇ ਨਾਲ ਆ, ਨਾ ਮੈਂ ਅਕਾਲੀਆਂ ਦੇ ਨਾਲ ਆ, ਕਿਉਂਕਿ ਮੈਂ ਹੈਗਾ ਸਿਮਰਨਜੀਤ ਮਾਨ ਦਾ ਬਾਤ, ਤੁਹਾਨੂੰ ਸਿੱਧੀ ਜੀ ਗੱਲ ਦੱਸਾਂ। ਪਰ ਅਸੀਂ ਉੱਥੇ ਜਿਹੜੀ ਪਹਿਲਾਂ ਲੜਾਈ ਚੱਲਦੀ ਸੀ, ਅਸੀਂ ਅੱਜ ਵੀ ਉੱਥੇ ਹੀ ਖੜੇ ਆ। ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਉਹਦੇ ਤੇ ਮੇਨ ਮੁੱਦਾ ਇਹ ਹੈ ਵੀ ਇਹਨਾਂ ਦੀ ਸਰਕਾਰ ਚੱਲਣ ਨਹੀਂ ਦੇਣੀ, ਔਰ ਇਹਨਾਂ ਦੇ ਵਿੱਚ ਫੇਰ ਉਹੀ ਪੰਜਾਬੀ ਖੂਨ ਜਾਗਣਾ। ਇਹਨਾਂ ਦੇ ਐਮਐਲਏਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਆਏ ਆ, ਜਿਵੇਂ ਭਦੌੜ ਵਾਲਾ ਜਾਂ ਦੂਜੇ ਨੇ, ਜਿਹੜੇ ਨਵੇਂ ਮੁੰਡੇ ਐਮਐਲਏ ਜਿੱਤਣਗੇ ਉਹਨਾਂ ਤੋਂ ਉਹੀ ਖੂਨ ਜਾਗਣਾ ਜਿਹੜਾ ਸੁਖਪਾਲ ਸਿੰਘ ਖਹਿਰੇ 'ਚ ਜਾਗਿਆ ਸੀ, ਜਾਂ ਉਹਨਾਂ 7-8 ਐਮਐਲਏਆਂ 'ਚ ਜਾਗਿਆ ਸੀ ਵੀ ਜਾਂ ਤਾਂ ਸਾਨੂੰ ਖੁਦ ਮੁਖਤਿਆਰੀ ਦਿਓ, ਸਾਡੇ 'ਚ ਇੰਟਰਫੀਅਰ ਨਾ ਕਰੋ, ਤੇ ਨਹੀਂ ਅਸੀਂ ਚੱਲੇ ਆ। ਇਸ ਕਰਕੇ ਇਹ ਜਿਹੜਾ ਕੰਮ ਹੈ ਇਹਨਾਂ ਦਾ ਉਹ ਦਿੱਲੀ 'ਚ ਹੀ ਚੱਲ ਸਕਦਾ। ਪੰਜਾਬ ਦੀ ਜਿਹੜੀ ਐਟਮੋਸਫੀਅਰ ਹੈ ਜਾਂ ਲੋਕਾਂ ਦਾ ਦਿਮਾਗ ਹੈ ਜਾਂ ਲੋਕਾਂ ਦੀ ਸੋਚਣੀ ਆ, ਉਹ ਦਿੱਲੀ ਨਾਲੋਂ ਟੋਟਲੀ ਡਿਫਰੈਂਟ ਹੈ। ਦਿੱਲੀ ਦੇ ਵਿੱਚ ਭਾਂਤ-ਭਾਂਤ ਦਾ ਲੋਕ ਹੈ, ਪੰਜਾਬੀ ਫਿਰ ਵੀ ਪੰਜਾਬੀ ਨੇ, ਉਹ ਬਿਲਕੁਲ ਵੀ ਇਹਨਾਂ ਦੀ ਈਨ ਸਵਰਕਾਰ ਕਰਕੇ ਸਰਕਾਰ ਨਹੀਂ ਚਲਾਉਣਗੇ। ਜੇ ਇਹਨਾਂ ਦੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਔਰ ਇਹਨਾਂ ਦੀਆਂ 65 ਤੱਕ ਸੀਟਾਂ ਜਾਂਦੀਆਂ ਨੇ, 65-66 ਤੱਕ, ਤਾਂ ਇਹ ਮੈਂ ਤੁਹਾਨੂੰ 100% ਲਿਖ ਕੇ ਦਿੰਦਾ ਜੀ, 6 ਮਹੀਨੇ ਜਾਂ 1 ਸਾਲ ਤੋਂ ਵੱਧ ਸਰਕਾਰ ਨਹੀਂ ਚਲਾ ਸਕਦੇ। ਇਹ ਮੈਂ ਤੁਹਾਨੂੰ ਦੱਸਦਾ ਜੀ ਜੀ। ਬਹੁਤ ਮਿਹਰਬਾਨੀ, ਥੈਂਕ ਯੂ ਜੀ, ਥੈਂਕ ਯੂ ਆਪਣੀ ਗੱਲਬਾਤ ਰੱਖਣ ਦੇ ਲਈ। ਤੇ ਤੁਸੀਂ ਭੁਲੱਥ ਹਲਕੇ ਦੀ ਹੁਣੇ ਗੱਲ ਕੀਤੀ, ਤੇ ਭੁਲੱਥ ਹਲਕੇ ਤੋਂ ਦੱਸ ਜਾਈਏ ਆਪਣੇ ਸਰੋਤਿਆਂ ਨੂੰ ਕਿ ਉੱਥੇ ਸੁਖਪਾਲ ਸਿੰਘ ਖਹਿਰਾ ਜਿਹੜੇ ਉਹ ਪਿੱਛੇ ਚੱਲ ਰਹੇ ਆ, ਤੇ ਬੀਬੀ ਜਗੀਰ ਕੌਰ ਜਿਹੜੇ ਆ ਉਹ ਨਾ ਕਿ ਅੱਗੇ ਚੱਲ ਰਹੇ ਆ, ਪਰ ਜਿਹੜਾ ਉਹਨਾਂ ਦਾ ਜਿਹੜਾ ਵਾਧਾ ਵਾ ਉਹ ਲਗਾਤਾਰ ਵੱਧ ਰਿਹਾ ਵਾ, ਗੇਨ ਕਰ ਰਹੇ ਆਪਣੀ ਗਰਾਊਂਡ ਉੱਤੇ। ਇੱਕ ਓਵਰਆਲ ਕਾਊਂਟਿੰਗ ਜੀ ਆਪਾਂ ਦੱਸਦੇ ਜਾਈਏ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਇਸ ਟਾਈਮ ਜਿਹੜੀ ਦਿਖਾ ਰਹੇ ਨੇ 64 ਸੀਟਾਂ ਦੇ ਉੱਤੇ ਅੱਗੇ। ਇਸ ਦੇ ਮਤਲਬ ਕਿ ਜਿਹੜਾ ਆਪਣਾ ਬਹੁਮਤ ਵਾਲਾ ਜਿਹੜਾ ਆਪਾਂ ਕਹੀਏ ਉਹ ਸੰਖਿਆ ਉਹ ਕ੍ਰਾਸ ਕਰਦੀ ਹੋਈ ਹੈ ਰੋਜ਼ਾਨਾ ਦੇ ਵਿੱਚ, ਤੇ ਕਾਂਗਰਸ 17 ਤੇ ਅਕਾਲੀ ਦਲ 11 ਦੇ ਉੱਤੇ। ਤੇ ਇਸੇ ਤਰ੍ਹਾਂ ਆਪਾਂ ਥੋੜ੍ਹਾ ਬਹੁਤ ਜਿਹੜੀ ਜੀ ਅਪਡੇਟ ਦੂਸਰੇ ਰਾਜ ਜਿਹੜੇ ਉਹਨਾਂ ਦੀ ਵੀ ਦੇ ਦਿੰਦੇ ਹਾਂ। ਉੱਤਰਾਖੰਡ ਜਿਹੜਾ ਕਿ ਉੱਧਰਲੇ ਪਾਸੇ ਲੱਗਦਾ, ਇੱਥੇ ਹਜੇ ਤੱਕ 59 ਸੀਟਾਂ ਦੇ ਜਿਹੜੇ ਰੁਝਾਨ ਆਏ, ਜਿਨ੍ਹਾਂ ਦੇ ਵਿੱਚੋਂ ਬੀਜੇਪੀ ਤੇ ਕਾਂਗਰਸ ਪਾਰਟੀ ਜਿਹੜੀ ਆਪਸ ਦੇ ਵਿੱਚ ਟੱਕਰਾਂ ਦੇ ਵਿੱਚ ਚੱਲ ਰਹੇ ਨੇ। 31 ਦੇ ਉੱਤੇ ਬੀਜੇਪੀ, ਕਾਂਗਰਸ 25 ਦੇ ਉੱਤੇ। ਜੀ। ਸੋ ਜਿੱਦਾਂ ਰਾਜਕਰਨ ਨੇ ਕਿਹਾ ਪਹਿਲਾਂ ਕਿ ਇਸ ਵਾਰ ਵੱਡੇ ਥੰਮ ਜਿਹੜੇ ਉਹ ਸ਼ਾਇਦ ਡਿੱਗਣਗੇ। ਵੱਡਿਆਂ ਦੇ ਵਿੱਚ ਇਹ ਦੇਖ ਲਈ ਕਿ ਆਮ ਆਦਮੀ ਪਾਰਟੀ ਤੋਂ ਕਾਫੀ ਲੀਡ ਦੇ ਨਾਲ ਧੂਰੀ ਤੋਂ ਭਗਵੰਤ ਮਾਨ ਅੱਗੇ ਚੱਲ ਰਹੇ ਆ। ਚੰਨੀ ਸਾਹਿਬ ਦੋਹਾਂ ਜਿਹੜੀਆਂ 2 ਜਗ੍ਹਾ ਤੋਂ ਉੱਤੋਂ ਖੜੇ ਸੀ, ਦੋਹਾਂ ਤੋਂ ਅੱਗੇ ਚੱਲ ਰਹੇ ਆ। ਕੈਪਟਨ ਅਮਰਿੰਦਰ ਸਿੰਘ ਪਿੱਛੇ ਚੱਲ ਰਹੇ ਆ, ਤੇ ਇੱਕ ਹੋਰ ਆਪਾਂ ਜਿਹੜੀ ਹੁਣੇ ਨਿਊਜ਼ ਆਈ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹ ਵੀ ਪਿੱਛੇ ਚੱਲ ਰਹੇ ਆ ਜੀ ਲੰਬੀ ਹਲਕੇ ਤੋਂ। ਸੋ ਅਗੇਨ ਅਜੇ ਹੁਣੇ ਲੰਬੀ ਹਲਕੇ ਦੀ ਜਿਹੜੀ ਨਿਊਜ਼ ਆਉਣੀ ਸ਼ੁਰੂ ਹੋਈਆਂ ਵਾ, ਤੇ ਜਿਹੜੇ
ਉੱਤਰ ਪ੍ਰਦੇਸ਼ ਦੀ ਗੱਲ ਕਰੀਏ ਤੇ ਉੱਥੇ ਸਪਸ਼ਟ ਬਹੁਮਤ ਜਿਹੜੀ ਆ ਉਹ ਬੀਜੇਪੀ ਨੂੰ ਆਉਂਦੀ ਦਿਖ ਰਹੀ ਹੈ। ਜੀ ਬਿਲਕੁਲ। ਤੇ ਅੰਮ੍ਰਿਤਸਰ ਈਸਟ ਦੀ ਇੱਕ ਜਿਹੜੀ ਅਪਡੇਟ ਆਪਾਂ ਦਿੱਤੀ ਸੀ, ਨਵਜੋਤ ਸਿੰਘ ਸਿੱਧੂ ਪਿੱਛੇ, ਉਹ ਕਹਿੰਦੇ ਵੀ ਪਿੱਛੇ ਤੋਂ ਵੀ ਪਿੱਛੇ ਨਜ਼ਰ ਆ ਰਹੇ ਨੇ ਇਸ ਟਾਈਮ, ਤੀਸਰੇ ਨੰਬਰ ਤੇ ਇਹ ਇੱਕ ਵਾਕਈ ਜੇ ਉਹ ਤੀਜੇ ਨੰਬਰ 'ਤੇ ਇਸੇ ਤਰ੍ਹਾਂ ਜਾਂਦੇ ਨੇ, ਇੱਕ ਵਾਕਈ ਹੈਰਾਨੀ ਭਰਿਆ ਰਹੂਗਾ ਨਤੀਜਾ। ਬਾਕੀ ਦੇਖਦੇ ਹਾਂ ਕਿ ਜਿਹੜੇ ਕਿ ਹੌਟ ਸੀਟ ਆਪਾਂ, ਕਿਉਂਕਿ ਮੇਨ ਮੁਕਾਬਲਾ ਉੱਥੇ ਬਣਾਇਆ ਜਾ ਰਿਹਾ ਸੀ ਬਿਕਰਮ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਦਾ। ਬਲਕਿ ਵੈਸੇ ਇੱਕ ਅਪਡੇਟ ਇਹ ਵੀ ਆਈ ਸੀ ਕਿ ਉੱਥੋਂ ਜਿਹੜੇ ਦੂਸਰੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹਨਾਂ ਦਾ ਠੀਕ ਹੈ, ਉਹ ਅੱਗੇ ਲੀਡ ਕਰ ਸਕਦੇ, ਤੇ ਇਸ ਟਾਈਮ ਉਹੀ ਲੀਡ ਕਰ ਰਹੇ ਨੇ ਜੀ। ਸੋ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਸੀ ਉੱਥੇ ਐਕਚੁਅਲੀ। ਸੋ ਮੈਨੂੰ ਲੱਗਦਾ ਕਿ ਜਿਹੜੇ ਤਿਕੋਣੇ ਮੁਕਾਬਲੇ ਵਾਲੀ ਜਿਹੜੀ ਗੱਲ ਆ, ਜਿਹਦੀ ਕਿਆਸ ਲਾਈਆਂ ਜਾ ਰਹੀਆਂ ਸੀ, ਉਹ ਠੀਕ ਆ। ਸੋ ਇੱਕ ਵਾਰੀ ਮੈਂ ਕੁਇਕਲੀ ਜਿਹੜੇ ਹਲਕੇ ਆਪਾਂ ਕੋਲ ਅਵੇਲੇਬਲ ਆਪਾਂ ਉਹਨਾਂ ਦੀ ਜਾਣਕਾਰੀ ਸ਼ੇਅਰ ਕਰ ਦਈਏ ਕਿ ਅਬੋਹਰ ਤੋਂ ਸੰਦੀਪ ਜਾਖੜ ਅੱਗੇ ਚੱਲ ਰਹੇ ਆ, ਅਜਨਾਲਾ ਤੋਂ ਅਮਰਪਾਲ ਸਿੰਘ ਅਕਾਲੀ ਦਲ ਦੇ ਅੱਗੇ ਚੱਲ ਰਹੇ ਆ, ਅਮਲੋਹ ਤੋਂ ਗੁਰਿੰਦਰ ਸਿੰਘ ਗੈਰੀ ਵੜਿੰਗ ਉਹ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਆ, ਅੰਮ੍ਰਿਤਸਰ ਸੈਂਟਰ ਤੋਂ ਓਮ ਪ੍ਰਕਾਸ਼ ਸੋਨੀ ਤੇ ਨਾਲ ਦੀ ਨਾਲ ਅੰਮ੍ਰਿਤਸਰ ਨਾਰਥ ਤੋਂ ਗੱਲ ਕਰੀ ਤੇ ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਅੱਗੇ ਚੱਲ ਰਹੇ ਆ, ਹਰਜੋਤ ਸਿੰਘ ਬੈਂਸ ਪਹਿਲਾਂ ਦੱਸਿਆ ਉਹ ਅੱਗੇ ਚੱਲ ਰਹੇ ਆ, ਕਮਲਜੀਤ ਸਿੰਘ ਕਰਵਾਲ ਆਤਮਨਗਰ ਤੋਂ ਕਾਂਗਰਸ ਦੇ ਆ ਉਹ ਅੱਗੇ ਚੱਲ ਰਹੇ ਇਹ ਵੀ ਜਿਹੜੀ ਸੀਟ ਆ ਆਤਮਨਗਰ ਦੀ, ਇਹਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਬੈਂਸ ਭਰਾ ਜਿਹੜੇ ਆ ਉਹ ਸ਼ਾਇਦ ਇਸ ਵਾਰੀ ਫੇਰ ਲੈ ਜਾਣ, ਪਰ ਨਹੀਂ, ਕਾਂਗਰਸ ਇਸ ਵਾਰੀ ਅੱਗੇ ਚੱਲ ਰਹੀ ਆ। ਜਸਵਿੰਦਰ ਸਿੰਘ ਅਟਾਰੀ ਤੋਂ ਆਮ ਆਦਮੀ ਪਾਰਟੀ ਦੇ, ਬਾਬਾ ਬਕਾਲਾ ਤੋਂ ਸੰਤੋਖ ਸਿੰਘ ਭਲਾਈਪੁਰ, ਬਲਾਚੌਰ ਤੋਂ ਦਰਸ਼ਨ ਲਾਲ ਜਿਹੜੇ ਆ ਉਹ ਅੱਗੇ ਚੱਲ ਰਹੇ ਆ, ਬੱਸੀ ਪਠਾਣਾ ਤੋਂ ਰੁਪਿੰਦਰ ਸਿੰਘ ਆਮ ਆਦਮੀ ਪਾਰਟੀ ਦੇ, ਬਟਾਲਾ ਤੋਂ ਲਗਾਤਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਉਹ ਆਮ ਆਦਮੀ ਪਾਰਟੀ ਦੇ ਅੱਗੇ ਜਾ ਰਹੇ ਆ, ਜਗਰੂਪ ਸਿੰਘ ਗਿੱਲ ਅਰਬਨ ਬਠਿੰਡਾ ਆਮ ਆਦਮੀ ਪਾਰਟੀ ਦੇ, ਭਦੌੜ ਤੋਂ ਚਰਨਜੀਤ ਸਿੰਘ ਚੰਨੀ ਅਕਾਲੀ ਦਲ ਦੇ ਜਿਹੜੇ ਬੀਬੀ ਜਗੀਰ ਕੌਰ ਕੈਂਡੀਡੇਟ ਆ, ਸੁਖਪਾਲ ਸਿੰਘ ਖਹਿਰਾ ਤੋਂ ਲਗਾਤਾਰ ਉਹ ਆਪਣੀ ਜਿਹੜੀ ਉਹ ਲੀਡ ਆ ਵਧਾਉਂਦੇ ਜਾ ਰਹੇ ਆ। ਸੋ ਮੈਨੂੰ ਲੱਗਦਾ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਥੋੜ੍ਹਾ ਜਿਹਾ ਅਕਾਲੀ ਦਲ ਨੂੰ ਰਾਸ ਆਇਆ ਉੱਥੇ, ਜਾਂ ਹੋਰ ਵੀ ਡਾਇਨਾਮਿਕਸ ਹੋ ਸਕਦੇ ਆ। ਰਾਜਕੁਮਾਰ ਚੱਬੇਵਾਲ ਜਿਹੜੇ ਆ ਉਹਨਾਂ ਲੀਡ ਬਰਕਰਾਰ ਰੱਖੀ ਹੋਈ ਆ, ਮਨਪ੍ਰੀਤ ਸਿੰਘ ਇਆਲੀ ਦਾਖਾ ਤੋਂ ਉਹ ਅਕਾਲੀ ਦਲ ਦੇ ਅੱਗੇ ਜਾ ਰਹੇ ਆ, ਕਰਮਵੀਰ ਸਿੰਘ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਅੱਗੇ ਜਾ ਰਿਹਾ, ਕੁਲਜੀਤ ਸਿੰਘ ਰੰਧਾਵਾ ਡੇਰਾ ਬੱਸੀ ਤੋਂ। ਸੋ ਡੇਰਾ ਬੱਸੀ ਦੀ ਜਿਹੜੀ ਸੀਟ ਆ ਜੀ ਉਹ ਫਲਿੱਪ ਹੋਈ ਆ ਹੁਣੇ, ਡੇਰਾ ਬੱਸੀ ਤੋਂ ਪਹਿਲਾਂ NK ਸ਼ਰਮਾ ਅੱਗੇ ਜਾ ਰਹੇ ਸੀ, ਹੁਣ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਆ। ਧਰਮਕੋਟ ਤੋਂ ਅਸੀਂ ਗੱਲ ਕਰੀਏ, ਉੱਥੋਂ ਆਮ ਆਦਮੀ ਪਾਰਟੀ ਦੇ ਦਵਿੰਦਰਜੀਤ ਸਿੰਘ ਲਾਡੀ ਉਹ ਚੱਲ ਰਹੇ ਆ, ਧੂਰੀ ਤੋਂ ਲਗਾਤਾਰ ਗੇਨ ਕਰ ਰਿਹਾ ਭਗਵੰਤ ਸਿੰਘ ਮਾਨ। ਮਾਝੇ ਦੇ ਦੀਨਾਨਗਰ ਦੀ ਗੱਲ ਕਰੀਏ ਤੇ ਉੱਥੋਂ ਸ਼ਮਸ਼ੇਰ ਸਿੰਘ ਅੱਗੇ ਜਾ ਰਹੇ, ਦੀਨਾਨਗਰ ਜੀ ਕਾਂਗਰਸ ਦੀ ਬੜੀ ਵੱਡੀ ਪੱਕੀ ਸੀਟ ਮੰਨੀ ਜਾ ਰਹੀ ਸੀ। ਹਰਪਾਲ ਸਿੰਘ ਚੀਮਾ ਜਿਹੜੇ ਲੀਡਰ ਆਫ ਆਪੋਜੀਸ਼ਨ ਆ ਉਹ ਦਿੜਬਾ ਤੋਂ ਅੱਗੇ ਚੱਲ ਰਹੇ ਆ। ਫਰੀਦਕੋਟ ਦੀ ਗੱਲ ਕਰੀਏ ਤਾਂ ਗੌਰਵ ਕੱਕੜ BJP ਦੇ ਫਰੀਦਕੋਟ ਦੀ ਅਸੀਂ ਗੱਲ ਕਰੀਏ ਤਾਂ ਉਹ ਅੱਗੇ ਚੱਲ ਰਹੇ ਆ। ਸੋ ਮਾਝੇ ਵਿੱਚ ਫੇਰ ਆਈਏ ਤਾਂ ਫਤਿਹਗੜ੍ਹ ਚੂੜੀਆਂ ਦੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਕਿ ਮਾਝਾ ਬ੍ਰਿਗੇਡ ਦੇ ਮੈਂਬਰ ਮੰਨੇ ਜਾ ਰਹੇ ਆ ਉਹ ਅੱਗੇ ਚੱਲਦੇ ਪਏ ਆ। ਅਤੇ ਉਸ ਤੋਂ ਬਾਅਦ ਅਸੀਂ ਨਰਿੰਦਰ ਸਿੰਘ ਦੀ ਗੱਲ ਕਰੀਏ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ, ਫਿਰੋਜ਼ਪੁਰ ਰੂਰਲ ਦੀ ਗੱਲ ਕਰੀਏ ਰਜਨੀਸ਼ ਕੁਮਾਰ ਦਾਈਆ ਆਮ ਆਦਮੀ ਪਾਰਟੀ ਦੇ, ਘਨੌਰ ਤੋਂ ਗੁਰਲਾਲ ਘਨੌਰ ਆਮ ਆਦਮੀ ਪਾਰਟੀ ਦੇ, ਗਿੱਲ ਹਲਕੇ ਤੋਂ ਜੀਵਨ ਸਿੰਘ ਸੰਗੋਵਾਲ ਆਮ ਆਦਮੀ ਪਾਰਟੀ ਦੇ, ਗੁਰਹਰਸਹਾਏ ਤੋਂ ਫੌਜਾ ਸਿੰਘ ਆਮ ਆਦਮੀ ਪਾਰਟੀ ਦੇ, ਜਗਰਾਓਂ ਦੀ ਗੱਲ ਕਰੀਏ ਸਰਬਜੋਤ ਕੌਰ ਮਾਣੂਕੇ ਆਮ ਆਦਮੀ ਪਾਰਟੀ, ਜੈਤੋ ਤੋਂ ਅਮੋਲਕ ਸਿੰਘ ਆਮ ਆਦਮੀ ਪਾਰਟੀ, ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ, ਜੰਡਿਆਲਾ ਮਾਝੇ ਵੱਲ ਨੂੰ ਆ ਜਾਈਏ ਅਤੇ ਹਰਭਜਨ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਆ, ਰਾਣਾ ਗੁਰਜੀਤ ਸਿੰਘ ਅੱਗੇ ਚੱਲ ਰਹੇ ਆ, ਕਰਤਾਰਪੁਰ ਤੋਂ ਬਲਕਾਰ ਸਿੰਘ ਆਮ ਆਦਮੀ ਪਾਰਟੀ ਦੇ, ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ, ਖੰਨਾ ਤੋਂ ਤਰਨਪ੍ਰੀਤ ਸਿੰਘ ਸੋਂਧ ਆਮ ਆਦਮੀ ਪਾਰਟੀ, ਖਰੜ ਤੋਂ ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ, ਕੁਲਤਾਰ ਸਿੰਘ ਸਧਵਾਂ ਕੋਟਕਪੂਰਾ ਤੋਂ, ਗੁਰਮੀਤ ਸਿੰਘ ਖੁੱਡੀਆਂ ਲੰਬੀ ਤੋਂ। ਸੋ ਇਹ ਜੀ ਲੰਬੀ ਦੀ ਇਸ ਵਾਰੀ ਆਮ ਆਦਮੀ ਪਾਰਟੀ ਨੇ ਬਾਦਲਾਂ ਦਾ ਜਿਹੜਾ ਲੰਬੀ ਗਾੜਾ ਉਹ ਤੋੜਿਆ, ਐਟਲੀਸਟ ਲਗਾਤਾਰ ਉਹ ਗੇਨ ਕਰ ਰਹੇ ਪ੍ਰਕਾਸ਼ ਸਿੰਘ ਬਾਦਲ ਜੀ। ਇੱਕ ਰਵਿੰਦਰ ਜੀ ਅਪਡੇਟ ਇੱਕ ਨਵੀਂ ਆਈ ਹੈ ਜੀ, ਚਰਨਜੀਤ ਸਿੰਘ ਚੰਨੀ ਜਿਹੜੇ ਕਿ ਮੌਜੂਦਾ CM ਪੰਜਾਬ ਦੇ, ਉਹਨਾਂ ਨੂੰ ਲੈ ਕੇ ਕਿ ਉਹ ਆਪਣੀਆਂ ਦੋਨਾਂ ਸੀਟਾਂ ਤੋਂ ਹੁਣ ਇਸ ਟਾਈਮ ਪਿੱਛੇ ਚੱਲ ਰਹੇ ਨੇ।
ਜੀ ਤੇ ਇਹ ਇੱਕ ਨਵਾਂ ਮੋੜ ਜਿਹੜਾ ਜੀ ਮੌਜੂਦਾ ਆਇਆ। ਬਾਕੀ ਪਤਾ ਨਹੀਂ ਬੱਕਰੀ ਫਿਰ ਚੋਈ ਨਹੀਂ ਗਈ ਚੰਗੀ ਤਰ੍ਹਾਂ, ਜਾਂ ਕੁਛ ਨਾ ਕੁਛ ਤਾਂ ਰਹਿ ਗਿਆ ਕਿਤੇ ਨਾ ਕਿਤੇ ਕਸਰ ਹੈ ਜੀ। ਸੋ ਇੰਟਰਸਟਿੰਗ ਗੱਲ ਇਹਦੇ 'ਚ ਕਿ ਮਜੀਠੀਆ ਤੋਂ ਗਨੀਵ ਕੌਰ ਮਜੀਠੀਆ ਜਿਹੜੇ ਆ ਉਹ ਅੱਗੇ ਚੱਲ ਰਹੇ ਆ, ਵਿਕਰਮਜੀਤ ਸਿੰਘ ਮਜੀਠੀਆ। ਆਈ ਥਿੰਕ ਬਹੁਤੀ ਉੱਥੇ ਸ਼ਾਇਦ ਹੈਰਾਨੀ ਨਹੀਂ ਹੋਊਗੀ, ਮਜੀਠੀਆ ਗਾਰਡ ਆ ਮਜੀਠੀਆਂ ਦਾ, ਤੇ ਉਹਦੀ ਉਹ ਆਪ ਨਹੀਂ ਤਾਂ ਉਹਦੀ ਵਾਈਫ ਸੀ, ਉਹ ਜਿਹੜੀ ਰਾਈਟ ਨਾ ਉਹ ਅੱਗੇ ਜਿਹੜੀ ਚੱਲ ਰਹੀ ਹੈ। ਸੋ 117 ਜਿਹੜੇ ਰੁਝਾਨ ਆਏ ਆ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਆ। ਤੁਸੀਂ ਇੱਕ ਥਾਂ ਦੇ ਉੱਤੇ ਜਗਮੋਹਨ ਮੈਂ ਦੇਖ ਰਿਹਾ ਸੀ, ਤੁਸੀਂ ਦੱਸ ਰਹੇ ਵੀ 60 ਤੋਂ ਉੱਤੇ ਜਿਹੜੀ ਆਮ ਆਦਮੀ ਪਾਰਟੀ ਨੂੰ ਦਿਖਾ ਰਹੇ ਆ, ਜਿੱਥੇ ਮੈਂ ਦੇਖ ਰਿਹਾ ਸੀ ਉੱਥੇ ਆਮ ਆਦਮੀ ਪਾਰਟੀ ਨੂੰ 52 ਦਿਖਾ ਰਹੇ ਆ, ਕਾਂਗਰਸ ਨੂੰ ਜਿਹੜੇ ਉਹ 37 ਆ, ਬਸਪਾ ਤੇ ਅਕਾਲੀ ਦਲ ਜਿਹੜੇ ਉਹ 21 ਤੇ ਭਾਜਪਾ 7। ਜੇ ਇਹ ਰੁਝਾਨ ਰਹਿ ਜਾਂਦੇ ਆ ਤਾਂ ਫਿਰ ਲੰਗੜੀ ਜਿਹੜੀ ਆ ਉਹ ਸਰਕਾਰ ਆ, ਉਹ ਹੰਗ ਅਸੈਂਬਲੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਵਾਲੇ ਪਾਸੇ ਨੂੰ ਜਿਹੜੀ ਉਹ ਜਾ ਸਕਦੀ ਆ। ਸੋ ਪਤਾ ਨਹੀਂ ਅੱਗੇ ਜਿਹੜਾ ਆ ਇਹ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਆਈ ਥਿੰਕ ਹੋਰ 1 ਘੰਟੇ ਤੱਕ ਰੁਝਾਨ ਕਾਫੀ ਸਪਸ਼ਟ ਹੋ ਜਾਣਗੇ, ਤੇ ਜਿੰਨੇ ਵੱਖਰੇ ਵੱਖਰੇ ਸਟੇਸ਼ਨ ਚੱਲ ਰਹੇ ਨੇ ਉਹ ਸਾਰੇ ਆ ਕੇ ਇੱਕੋ ਥਾਂ ਤੇ ਮਿਲ ਲੈਣਗੇ। ਜੀ ਜੀ ਬਿਲਕੁਲ। ਸੋ ਇਹ ਜਿਹੜੇ ਫਾਰਮ ਦੇ ਉੱਤੇ ਘੁੰਮਦਾ ਸੀਗਾ ਹਰਵਿੰਦਰ ਜੀ, ਵੀ ਉਹਦਾ ਕੀ ਬਣਿਆ ਜਿਹੜਾ ਸਾਢੇ 4 ਸਾਲ ਵਾਲਾ ਪਜਾਮੀ ਵਾਲਾ ਜਿਹੜਾ ਸੀਗਾ ਸਾਡਾ ਮੁੱਖ ਮੰਤਰੀ, ਉੱਥੇ ਪਿੱਛੇ ਚੱਲ ਰਿਹਾ। ਉਹ ਹੁਣ ਪਹਿਲਾਂ ਤਾਂ ਅੱਗੇ ਸੀਗੇ, ਹੌਲੀ ਹੌਲੀ ਪਿੱਛੇ ਹੋ ਗਏ। ਉਹਨਾਂ ਦਾ ਕੋਈ ਹੋਰ ਬੰਦਾ ਕਿਤੇ ਅੱਗੇ ਜਾ ਰਿਹਾ ਹੋਵੇ? ਜੀ ਉਹਨਾਂ ਦਾ ਕੋਈ ਵੀ ਬੰਦਾ ਹੋਰ ਅੱਗੇ ਨਹੀਂ ਜਾ ਰਿਹਾ, ਸਿਰਫ 2 ਅਦਰਸ ਤੇ ਅੱਗੇ ਜਾ ਰਹੇ ਆ। ਤੇ ਜਿੱਦਾਂ ਜਗਮੋਹਨ ਜੀ ਨੇ ਕਿਹਾ, ਬਾਕੀ ਜਿਹੜੇ ਰਿਜ਼ਲਟਸ ਉਹ ਵੀ ਉਹਨਾਂ ਦੇ ਨਾਲ ਆ ਰਹੇ ਆ। ਸੋ ਆਮ ਆਦਮੀ ਪਾਰਟੀ ਜਿਹੜੀ ਆ ਹੁਣ 60 ਸੀਟਾਂ 61 ਸੀਟਾਂ ਦੇ ਉੱਪਰ ਅੱਗੇ ਜਾ ਰਹੀ। ਸੋ ਸਪਸ਼ਟ ਬਹੁਮਤ ਦੀ ਲੀਡ ਦੇ ਉੱਤੇ ਉਹ ਚੱਲ ਰਹੇ ਆ। ਪਰ ਇਹ ਬੜਾ ਡਰ ਰਹਿੰਦਾ ਆ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਆ ਉਹਨਾਂ ਖਰੀਦੋ ਫਰੋਖਤ ਦੇ ਵਿੱਚ ਬਹੁਤ ਤੇਜ਼ ਰਹਿੰਦੀਆਂ ਨੇ ਜੀ, ਤੇ ਇਹ ਨਾ ਹੋਵੇ ਕਿਤੇ ਵਿਚਾਰੇ ਨਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ, ਵੀ 2-4 ਬੰਦੇ ਇੱਧਰ ਉੱਧਰੋਂ ਕਰ ਕੇ ਤੇ ਸਰਕਾਰ ਜਿਹੜੀ ਆ ਕੋਈ ਹੋਰ ਹੀ ਜਿਹੜੀ ਉਹ ਬਣਾ ਕੇ ਜਿਹੜਾ ਉਹ ਲੈ ਜਾਵੇ। ਇਹ ਵੀ ਇੱਕ ਫਿਕਰਮੰਦੀ ਜਿਹੜੀ ਉਹ ਜ਼ਰੂਰ ਆਪਾਂ ਕਹਿ ਸਕਦੇ ਹਾਂ ਵੀ ਰਹਿੰਦੀ ਆ ਵੀ ਕੀ ਜਿਹੜਾ ਉਸ ਦੇ ਵਿੱਚ ਬਣੂਗਾ। ਜੀ ਰਾਜਗਰ ਜੀ, ਇਹਦੀ ਗੱਲ ਠੀਕ ਆ, ਕਿਉਂਕਿ ਜਿਹੜੀ 59 ਦਾ ਜਿਹੜਾ ਨੰਬਰ ਹੈ ਨਾ, ਸੋ ਜੇ ਤਾਂ ਉਹਦੇ ਲਾਗੇ ਰਹਿੰਦਾ ਤਾਂ ਫਿਰ ਤਾਂ ਖਤਰਾ ਹਮੇਸ਼ਾ ਸਰਕਾਰ ਨੂੰ ਬਣਿਆ ਰਹਿੰਦਾ ਵਾ। ਉਹਨਾਂ ਦੀ ਬਾਂਹ ਮਰੋੜਨੀ ਵੀ ਥੋੜ੍ਹੀ ਸੌਖੀ ਹੋ ਜਾਂਦੀ ਸਰਕਾਰ ਦੀ, ਜੇ ਇਹਦੀ ਪਾਰਟੀ ਦੀ ਸਰਕਾਰ ਬਣਦੀ ਆ। ਪਰ ਜਿੱਦਾਂ ਪਿਛਲੇ ਕਾਂਗਰਸ ਨੂੰ 75 ਤੋਂ ਉੱਪਰ ਸੀਟਾਂ ਗਈਆਂ, 77 ਸੀਟਾਂ ਗਈਆਂ ਸੀ, ਉਹਦੇ ਵਿੱਚ ਥੋੜ੍ਹਾ ਔਖਾ ਹੋ ਜਾਂਦਾ। ਪਰ ਚਲੋ ਜੋ ਵੀ ਆ, ਇਹ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਉਹ ਸਪਸ਼ਟ ਬਹੁਮਤ ਵੱਲ ਵੱਧ ਰਹੀ ਹੈਗੀ ਆ। ਸੋ ਲੈਟਸ ਸੀ ਜੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜਾ ਆ ਉਹ ਅਸਰ ਰਹਿੰਦਾ। ਬੂਟਾ ਸਿੰਘ ਜੀ ਜੁੜੇ ਨੇ ਆਪਣੇ ਨਾਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਾਰੇ ਭਰਾਵਾਂ ਨੂੰ ਤੇ ਪੰਜਾਬੀ ਰੇਡੀਓ ਦੇ ਸਰੋਤਿਆਂ ਨੂੰ। ਗੱਲ ਇਹ ਆ ਜੀ ਵੀ ਜਿਹੜੇ ਨਾ ਜਿਨ੍ਹਾਂ ਦੀ ਆਪਣੀ ਸੀਗੀ ਵੀ ਅਰਦਾਸ ਬੇਨਤੀ ਵੀ ਵੱਡੇ ਜਿਹੜੇ ਅੰਮ੍ਰਿਤਸਰ ਤੋਂ ਵੀ ਆਪ ਦੇ ਜਿੱਤਦੀ ਆ, ਤੇ ਲੰਬੀ ਤੋਂ ਵੀ ਪਟਿਆਲੇ ਤੋਂ ਵੀ ਕੈਪਟਨ ਪਿੱਛੇ ਆ, ਤੇ ਗਿੱਦੜ ਦੂਜੇ ਤੋਂ ਜਿੱਥੇ ਚੰਨੀ ਸਾਹਿਬ ਖੜੇ ਦੂਜੀ ਸੀਟ ਤੋਂ ਉੱਥੋਂ ਪਿੱਛੇ ਚੱਲ ਰਹੇ ਆ। ਜੀ ਜੀ ਜੀ। ਸੋ ਜਿੱਦਾਂ ਕਿਹਾ ਸੀ ਨਾ ਜੀ, ਲੱਗਦਾ ਆ ਵੀ ਆ ਜਿਹੜੇ ਬਾਈ ਜੀ ਮਾਨ ਦਲ ਦੇ ਬੋਲਦੇ ਸੀ ਨਾ, ਉਹਨਾਂ ਨੂੰ ਕਹੋ ਭਾਈ ਸੁੱਖ ਨਾਲ ਚੰਗੀ ਤਰ੍ਹਾਂ ਆਵਾਜ਼ ਕੱਢੋ। ਇਹ ਨਹੀਂ ਗੱਲ ਵੀ ਸਦਾ ਹੀ ਇਹੋ ਜਿਹਾ ਕੰਮ ਚੱਲੂਗਾ, ਐ ਹੋਊਗਾ, ਕੋਈ ਗੱਲ ਨਹੀਂ, ਪਰਮਾਤਮਾ ਭਲੀ ਕਰੂਗਾ। ਉਹਨਾਂ ਨੇ ਵੀ ਸਿੱਖਿਆ ਸਾਰਾ ਕੁਝ, ਉਹਨਾਂ ਨੂੰ ਪਤਾ ਹੈ। ਪਰ ਇੰਨਾ ਨਾ ਵੀ ਆਖੋ ਵੀ ਉਹ ਜਿਵੇਂ ਗੁੱਤੀ ਦੇ ਵਿੱਚ ਖੇਡਣ ਨਹੀਂ ਦੇਣਾ ਤੇ ਉਹ ਗੱਲ ਕਰਦੇ। ਇਹ ਤਾਂ ਕਹਿੰਦੇ ਜਾਂਦੇ ਵੀ ਅਸੀਂ ਤਾਂ ਉਦੋਂ ਕਿਰਪਾਨ ਦਾ ਮੁੱਦਾ ਠਾ ਕੇ ਹੀ ਜਾਂ ਸਾਰਾ ਕੰਮ ਖਰਾਬ ਕਰ ਲਿਆ, ਤੁਰੰਤ ਮੁੜ ਕੇ ਆਏ। ਇਹ ਹੋਣੀ ਚਾਹੀਦਾ, ਸੋ ਸਾਰਿਆਂ ਨੇ ਭਲਾ ਹੋਵੇ। ਜੀ ਜੀ ਬਿਲਕੁਲ ਜੀ, ਆਪਾਂ ਆਪਣੇ ਵਿਚਾਰ ਹੋ ਸਕਦੇ ਅਸੀਂ ਜਿਹੜੀ ਭਲਾ ਸੋਚੋ, ਸਭ ਦਾ ਭਲਾ ਹੋਵੇ ਜੀ। ਆਪਾਂ ਆਪਣੇ ਜੀ ਇਸ ਚੀਜ਼ ਦੇ ਉੱਤੇ ਵਿਚਾਰ ਹੋ ਸਕਦੇ। ਮੈਨੂੰ ਲੱਗਦਾ ਹੈ ਤਾਂ ਤੁਸੀਂ ਔਨ ਏਅਰ ਉੱਪਰ ਤੁਹਾਡੀ ਆਵਾਜ਼ ਹੋਣੀ ਬੰਦ ਹੋਈ ਆ। ਥੈਂਕ ਯੂ ਜੀ ਆਪਣੇ ਵਿਚਾਰ ਰੱਖਣ ਦੇ ਲਈ। ਸੋ ਜਿੱਦਾਂ ਅਸੀਂ ਗੱਲ ਕੀਤੀ ਕਿ ਜਿਹੜੀ ਸਪਸ਼ਟ ਬਹੁਮਤ ਆ 59 ਦਾ ਅੰਕੜਾ ਜਿਹੜਾ ਉਹਨੂੰ ਲੀਡਿੰਗ ਦੇ ਵਿੱਚ ਐਟਲੀਸਟ ਪਾਰ ਕਰ ਰਹੇ ਆ। ਅਤੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਸਿਚੁਏਸ਼ਨ ਆ ਉਹ ਕੀ ਆ ਜੀ ਹੁਣ ਇਸ ਟਾਈਮ ਦੇ ਉੱਤੇ, ਉਹਦੇ ਬਾਰੇ ਅਸੀਂ ਗੱਲਬਾਤ ਕਰੀਏ। ਸੋ ਜੋ ਡੇਟਾ ਇੱਥੇ ਚੱਲ ਰਿਹਾ ਉਹ ਮੇਰੇ ਅਕੋਰਡਿੰਗਲੀ ਤਾਂ ਉਹਨਾਂ ਆਪਣੀ ਜਿਹੜੀ ਲੀਡ ਆ ਉਹ ਜੇ ਹੋਲਡ ਦੁਬਾਰਾ ਉਹਨਾਂ ਹੋਲਡ ਕੀਤੀ ਆ। ਸੋ ਜਿਹੜੇ ਕਾਫੀ ਮੈਨੂੰ ਲੱਗਦਾ ਉੱਥੇ ਫਲਿਪ ਫਲॉप ਕੰਮ ਜਿਹੜਾ ਉਹ ਚੱਲਦਾ ਪਿਆ, ਫਸਵਾਂ ਮੁਕਾਬਲਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਪਾਂ ਉਹੀ ਗੱਲ ਕੀਤੀ ਸੀ ਕਿ ਤਿਕੋਣਾ ਮੁਕਾਬਲਾ ਤੇ ਥੋੜ੍ਹੀਆਂ ਜਿਹੀਆਂ ਕਿਸੇ ਦੀਆਂ ਵੀ ਸੀਟਾਂ ਅੱਗੇ ਨਿਕਲਦੀਆਂ ਤਾਂ ਇਹ ਅੱਗੜ ਪਿਛੜ ਨੰਬਰ ਜਿਹੜੇ ਜੀ ਇਹਨਾਂ ਦੇ ਹੋ ਜਾਂਦੇ ਆ। ਤਾਂ ਸੋ ਇਸੇ ਤਰੀਕੇ ਨਾਲ ਚੱਲ ਰਿਹਾ। ਵੈਸੇ ਚਰਨਜੀਤ ਸਿੰਘ ਚੰਨੀ ਆਈ ਥਿੰਕ ਹੁਣ 1 ਸੀਟ 'ਤੇ ਅੱਗੇ 1 ਸੀਟ 'ਤੇ ਪਿੱਛੇ ਦਿਖਾ ਰਹੇ ਨੇ।
ਸੋ ਇਸੇ ਤਰ੍ਹਾਂ ਇਹਨਾਂ ਦਾ ਫਲਿੱਪ ਫਲॉप ਉੱਤੇ ਥੱਲੇ ਚੱਲ ਰਿਹਾ। ਸੋ ਯੂਪੀ ਦੀ ਗੱਲ ਕਰੀਏ ਤੇ ਉੱਥੇ ਬੀਜੇਪੀ ਨੂੰ ਖੋਰਾ ਤਾਂ ਭਾਵੇਂ ਕਾਫੀ ਲੱਗਾ, ਪਰ ਫਿਰ ਵੀ ਉਹ ਜਿਹੜੀ ਅੱਧ ਦਾ ਜਿਹੜਾ ਅੰਕੜਾ ਉਹਨੂੰ ਬੜੇ ਰਮਾਨ ਨਾਲ ਪਾਰ ਕਰ ਗਿਆ ਜੀ। ਤੇ ਆਪਣੇ ਨਾਲ ਮਿੰਟੂ ਗੁਰਸਰੀਆ ਜੀ ਇਸ ਟਾਈਮ ਜੁੜ ਚੁੱਕੇ ਨੇ। ਮਿੰਟੂ ਜੀ ਨੂੰ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ। ਜੀ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮਿੰਟੂ ਜੀ, ਕੀ ਜਿਹੜਾ ਇਸ ਟਾਈਮ ਚੱਲ ਰਿਹਾ, ਕਿਦਾਂ ਦਾ ਮਾਹੌਲ ਜਿਹੜਾ ਇਸ ਟਾਈਮ ਤੁਹਾਨੂੰ ਉੱਥੇ ਨਜ਼ਰ ਆ ਰਿਹਾ ਹੈ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ? ਦੇਖੋ ਮਾਹੌਲ ਇੱਕ ਐਕਸਾਈਟਮੈਂਟ ਵਾਲਾ। ਮੈਂ ਹੁਣੇ ਜਿਮ ਚੋਂ ਨਿਕਲਿਆ ਤੇ ਜਿਮ ਚ ਤੁਹਾਨੂੰ ਪਤਾ ਜ਼ਿਆਦਾਤਰ ਆਲਮੋਸਟ ਸਾਡੇ ਪੰਜਾਬ ਚ ਤੁਹਾਨੂੰ ਨੌਜਵਾਨ ਮਿਲਣਗੇ। ਸੋ ਅੱਜ ਪਹਿਲੀ ਵਾਰੀ ਦੇਖਿਆ, ਜਿਵੇਂ ਅੱਜ ਤੋਂ 20-25 ਸਾਲ ਪਹਿਲਾਂ ਅਸੀਂ ਆਪਣੀ ਛੋਟੀ ਉਮਰ ਦੇ ਵਿੱਚ ਹੁੰਦੇ ਸੀਗੇ ਤੇ ਜ਼ਿਆਦਾ ਟੈਲੀਵਿਜ਼ਨ ਨਹੀਂ ਸੀ ਹੁੰਦੇ, ਜੇ ਹੁੰਦੇ ਸੀ ਤੇ ਲਾਈਟ ਨਹੀਂ ਸੀ ਹੁੰਦੀ, ਤੇ ਅਸੀਂ ਜ਼ਿਆਦਾਤਰ ਦੇਖਦੇ ਹੁੰਦੇ ਸੀਗੇ ਕਿ ਕ੍ਰਿਕਟ ਦੇ ਸ਼ੌਕੀਨ ਜਿਹੜੇ ਸੀਗੇ ਉਹ ਰੇਡੀਓ ਚੱਕੀ ਫਿਰਦੇ ਹੁੰਦੇ ਸਨ। ਹਰੇਕ ਕੋਲ ਰੇਡੀਓ, ਇੱਧਰ ਉਰਦੂ ਕਮੈਂਟਰੀ ਚੱਲ ਰਹੀ ਹੈ, ਇੱਧਰ ਹਿੰਦੀ ਕਮੈਂਟਰੀ ਚੱਲ ਰਹੀ ਹੈ। ਸੋ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਪਹਿਲੀ ਵਾਰੀ ਦੇਖ ਰਿਹਾ ਆਪਣੀ ਜ਼ਿੰਦਗੀ ਚ ਕਿ ਜਦੋਂ ਯੂਥ ਬੜਾ ਜ਼ਿਆਦਾ ਨਾਲ ਜੁੜਿਆ ਹੋਇਆ ਮੇਰੇ ਕੋਲ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਥੋੜੀਆਂ ਜਾਣਕਾਰੀਆਂ ਹੁੰਦੀਆਂ, ਤਾਂ ਵਾਰ-ਵਾਰ ਮੇਰੇ ਕੋਲ ਭੱਜੇ ਆ ਰਹੇ ਸੀ, ਭਾਜੀ ਕੀ ਬਣਿਆ ਜੀ, ਭਾਜੀ ਕੀ ਬਣਿਆ ਜੀ, ਜਿੱਤ ਜਾਣਗੇ ਜੀ, ਕਿਉਂਕਿ ਉਹਨਾਂ ਨੇ ਵੋਟ ਫਸਟ ਟਾਈਮ ਕੀਤੀ ਸੀ ਬਹੁਤਿਆਂ ਨੇ, ਕਹਿੰਦੇ ਭਾਜੀ ਅਸੀਂ ਜਿਹਨੂੰ ਵੋਟ ਕੀਤੀ ਹੈ ਜਿੱਤ ਜਾਣਗੇ। ਸੋ ਇਸ ਤਰ੍ਹਾਂ ਦਾ ਮਾਹੌਲ ਮੈਂ ਆਪਣੀ ਲਾਈਫ ਚ ਪਹਿਲੀ ਵਾਰੀ ਦੇਖ ਰਿਹਾ ਵਾ। ਔਰ ਤੁਸੀਂ ਦੇਖਿਆ, ਹਾਲਾਂਕਿ ਮੈਂ ਉਹਦੇ ਲਈ ਇੱਕ ਤਰ੍ਹਾਂ ਨਾਲ ਥੋੜਾ ਉਹ ਵੀ ਕਹਿਣਾ ਕਿ ਆਪਣੇ ਆਪ ਨੂੰ ਗਲਤ ਵੀ ਠਹਿਰਾਉਣਾ ਕਿ ਮੇਰਾ ਮੰਨਣਾ ਇਹ ਸੀਗਾ ਕਿ ਆਮ ਆਦਮੀ ਪਾਰਟੀ 50 ਕੁ ਸੀਟਾਂ ਤੱਕ ਚਲੇ ਜਾਏਗੀ ਮੈਕਸਿਮਮ। ਔਰ ਇਸ ਟਾਈਮ ਜੋ ਰੁਝਾਨ ਆ ਤਾਂ ਉਹਨਾਂ ਨੂੰ 70 ਤੇ ਦਿਖਾ ਰਹੇ ਆ ਤਕਰੀਬਨ। ਅੱਗੇ ਮੈਂ 78 ਚੈੱਕ ਕੀਤਾ ਸੀਗਾ, ਬਾਅਦ ਦੇ ਵਿੱਚ ਥੋੜਾ ਅਪ ਡਾਊਨ ਹੋ ਰਿਹਾ, ਪਰ ਆਪਾਂ ਐਵਰੇਜ ਮੰਨ ਲੈਂਦੇ ਕਿ 70 ਤੇ ਜਾ ਰਿਹਾ। ਤਾਂ ਮੈਂ ਇਹ ਗੱਲ ਉਦੋਂ ਵੀ ਮੰਨੀ ਸੀ ਵੀ ਜਿੱਥੇ ਵੀ ਮੈਂ ਇਹ ਗੱਲ ਕਹੀ ਆ ਕਿ ਹਜ਼ੂਰ ਜੇ 60 ਤੋਂ ਵੱਧ ਆ ਤਾਂ ਮੇਰੇ ਲਈ ਇਹ ਚਮਤਕਾਰ ਹੈ। ਫਿਰ ਇਹ ਇੱਕ ਤੂਫਾਨ ਹੈ, ਇੱਕ ਔਰ ਉਸ ਤੂਫਾਨ ਦੇ ਵਿੱਚ ਤੀਲਿਆਂ ਵਾਂਗੂ ਉੱਡ ਜਾਣਗੇ ਸਾਰੇ। ਔਰ ਤੁਸੀਂ ਦੇਖੋ ਚੰਨੀ ਪਿੱਛੇ ਜਾ ਰਹੇ ਦੋਨਾਂ ਸੀਟਾਂ ਤੋਂ, ਉਹ ਸਿੱਧੂ ਪਿੱਛੇ ਜਾ ਰਹੇ ਆ ਈਸਟ ਤੋਂ, ਅੰਮ੍ਰਿਤਸਰ ਤੋਂ। ਫਿਰ ਜੇ ਤੁਸੀਂ ਦੇਖੋਗੇ ਅਮਰਿੰਦਰ ਸਿੰਘ ਪਛੜ ਗਏ ਆ, ਮੇਰੇ ਖਿਆਲ ਦੇ ਨਾਲ ਹੁਣ ਇਹ ਟ੍ਰੈਂਡ ਆ ਜਾਏਗਾ ਲੰਬੀ ਦਾ, ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਤੁਹਾਨੂੰ ਪਛੜੇ ਨਜ਼ਰ ਆਉਣਗੇ। ਸੋ ਇਹ ਮੇਰਾ ਮੰਨਣਾ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਮੇਰਾ ਇਹ ਅੰਦਾਜ਼ਾ ਸੀਗਾ ਜ਼ਾਤੀ ਤੌਰ ਤੇ, ਮੈਂ ਜਿੰਨੀਆਂ ਕੋ ਸਾਰੀਆਂ ਸੂਝਾਂ ਬੂਝਾਂ ਰੱਖਦਾ ਸੀ ਸਾਰੀਆਂ ਲਾ ਕੇ, ਕਿ 50 ਤੱਕ ਤੇ ਜਾਣਗੇ ਮਿਨੀਮਮ। ਮੈਕਸਿਮਮ ਮੇਰਾ ਵੀ ਅੰਦਾਜ਼ਾ ਵੀ ਇੱਥੇ ਸੀ ਕਿ 50 ਤੋਂ 55 ਹੋ ਜਾਣਗੇ ਬਈ। ਪਰ ਜੇ ਉਹ 60 ਤੋਂ ਜਾਂਦੇ ਆ ਦੈਨ ਉੱਥੇ ਫਿਰ ਆਮ ਆਦਮੀ ਪਾਰਟੀ ਇਹ ਸਮਝੇ ਕਿ ਅਸੀਂ ਪਾਲਿਸੀਆਂ ਦੇ ਆਧਾਰ ਤੇ ਵੋਟ ਲੈ ਗਏ, 5 ਸਾਲ ਅਸੀਂ ਗਰਾਊਂਡ ਵਰਕ ਬੜਾ ਕੀਤਾ ਨਾ, ਐਸਾ ਕੁਛ ਨਹੀਂ। ਫਿਰ ਉਹ ਇੱਕ ਜਿੱਦਾਂ ਕਹਿ ਲਓ ਕਿ ਨਾ ਨਦੀ ਟੁੱਟੀ ਆ, ਤੇ ਨਦੀ ਫਿਰ ਇਹ ਨਹੀਂ ਵੇਖਦੀ ਕਿ ਕਿਹੜਾ ਰੁੱਖ ਕਿੰਨਾ ਪੁਰਾਣਾ ਤੇ ਕਿਹੜਾ ਰੁੱਖ ਕਿੰਨਾ ਨਵਾਂ, ਜੋ ਅੱਗੇ ਆਉਂਦਾ ਤੇ ਉਹਨੂੰ ਇਹ ਰੋਡ ਦਾ ਸ਼ਿਕਾਰ ਬਣਾ ਲੈਂਦੀ ਆ। ਸੋ ਇਸ ਕਰਕੇ ਇਹ ਇੱਕ ਤਰ੍ਹਾਂ ਨਾਲ ਇੱਕ ਐਸਾ ਫਲੋ ਵਗਿਆ, ਐਸਾ ਇੱਕ ਤਰ੍ਹਾਂ ਨਾਲ ਵੇਗ ਵਗਿਆ ਜਿਹਦੇ ਵਿੱਚ ਤੁਹਾਨੂੰ ਪੱਤਿਆਂ ਵਾਂਗੂ ਵੱਡੀਆਂ ਹਸਤੀਆਂ ਉੱਡਦੀਆਂ ਨਜ਼ਰ ਆਉਣਗੀਆਂ। ਜੀ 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 ਬਿਲਕੁਲ। ਸੋ ਇਹ ਸ਼ੁਰੂਆਤੀ ਰੁਝਾਨ ਆ, ਇਹ ਨਹੀਂ ਭੁੱਲਣਾ ਚਾਹੀਦਾ ਕਿ ਬੈਲਟ ਪੇਪਰ ਖੁੱਲਿਆ। ਔਰ ਬੈਲਟ ਪੇਪਰ ਜਿਹੜੇ ਪਹਿਲਾਂ ਘੰਟੇ ਆਪਾਂ ਦੇਖਦੇ ਇੱਕ ਅੱਧਾ ਘੰਟਾ ਜਿਹੜਾ ਹੁੰਦਾ ਬੈਲਟ ਪੇਪਰ ਚ ਕੀ ਹੁੰਦਾ ਕਿ ਮੁਲਾਜ਼ਮ ਵੋਟ ਆ, ਔਰ ਮੁਲਾਜ਼ਮ ਵੋਟ ਦੇ ਵਿੱਚ ਕੀ ਹੁੰਦਾ ਕਿ ਐਂਟੀ ਇਨਕੰਬੈਂਸੀ ਸਭ ਤੋਂ ਵਧੇਰੇ ਹੁੰਦੀ ਆ, ਔਰ ਮੁਲਾਜ਼ਮ ਵਰਗ ਪੜਿਆ ਲਿਖਿਆ ਵਰਗ ਹੁੰਦਾ, ਔਰ ਮੁਲਾਜ਼ਮ ਵਰਗ ਹਮੇਸ਼ਾ ਇੱਕ ਨਵੀਂ ਸਰਕਾਰ ਦੀ ਭਾਲ ਚ ਹੁੰਦਾ ਕਿ ਜੋ ਉਹਨਾਂ ਨੂੰ ਸੌਖਿਆ ਕਰ ਸਕੇ। ਔਰ ਉਹਨਾਂ ਵਾਸਤੇ ਆਮ ਆਦਮੀ ਪਾਰਟੀ ਬਹੁਤ ਵੱਡਾ ਆਪਸ਼ਨ ਸੀ। ਮੈਂ ਆਫ ਦੀ ਰਿਕਾਰਡ ਇੱਕ ਬੰਦੇ ਤੋਂ ਸੁਣਿਆ, ਔਰ ਮਾਫ ਕਰਨਾ ਉਹ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਦੇ ਰਿਸ਼ਤੇਦਾਰ ਸਨ, ਮੈਂ ਨਾਂ ਨਹੀਂ ਡਿਸਕਲੋਜ਼ ਕਰਾਂਗਾ, ਕਿ ਮੇਰੇ ਅੱਛੇ ਮਿੱਤਰ ਨੇ ਫਿਲਮ ਲਾਈਨ ਤੋਂ ਨੇ, ਤੇ ਉਹਨਾਂ ਨੇ ਕਿਹਾ, ਮੈਨੂੰ ਦੱਸਿਆ ਕਿ ਕਹਿੰਦੇ ਕਿ ਇੱਕ ਮਾਸਟਰ ਬੈਲਟ ਪੇਪਰ ਲੈ ਕੇ ਸਾਡੇ ਦਫ਼ਤਰ ਆ ਵੜਿਆ ਕਿ ਭਾਈ ਤੁਸੀਂ ਲਾ ਦਿਓ ਮੋੜ, ਜੇ ਤੁਹਾਨੂੰ ਯਕੀਨ ਆਵੇ ਮੈਂ ਵੋਟ ਤੁਹਾਨੂੰ ਪਾ ਰਿਹਾ। ਸੋ ਇਹ ਚੀਜ਼ ਗੈਰ ਸਧਾਰਨ ਹੈ ਕਿ ਕੋਈ ਪੜ੍ਹਿਆ ਲਿਖਿਆ ਸ਼ਖਸ, ਕੋਈ ਨੌਕਰੀ ਪੇਸ਼ਾ ਸ਼ਖਸ ਇੱਕ ਸਰਕਾਰ ਦੇ ਉਲਟ ਜਾ ਕੇ, ਸਰਕਾਰ ਤਾਂ ਹਾਲੇ ਵੀ ਚੰਨੀ ਸਰਕਾਰ ਅੱਜ ਵੀ ਚੱਲ ਰਹੀ ਹੈ ਨਾ, ਇੱਕ ਰਵਾਇਤੀ ਪਾਰਟੀ ਦੇ ਉਲਟ ਜਾ ਕੇ ਇੱਕ ਮੁਲਾਜ਼ਮ ਆਪਦਾ ਬੈਲਟ ਪੇਪਰ ਸੌਂਪਦਾ ਹੈ ਕਿ ਲੈ ਵੀ ਮਿੱਤਰਾ ਤੈਨੂੰ ਯਕੀਨ ਆ ਜੇ ਮੇਰੀ ਤਾਂ ਆਤਮਾ ਹੈ, ਮੇਰੀ ਰੂਹ ਹੈ, ਮੈਂ ਵੋਟ ਤੁਹਾਨੂੰ ਪਾਉਣੀ ਹੈ ਤੇ ਤੁਹਾਡੇ ਦਫ਼ਤਰ 'ਚ ਠੋਕਣੀ ਹੈ ਮੋਹਰ। ਇਹ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ? ਤੇ ਮਿੰਟੂ ਜੀ ਇਹ ਕਿਉਂ ਲੱਗ ਰਿਹਾ ਵੀ ਪਿਛਲੀ ਵਾਰ ਦੇ ਨਾਲੋਂ ਇਸ ਵਾਰ ਜਿਹੜਾ ਇਹ ਤੂਫਾਨ ਜ਼ਿਆਦਾ ਝੁੱਲ ਰਿਹਾ? ਮੈਂ ਤੁਹਾਨੂੰ ਦੱਸ ਰਿਹਾ ਜੀ ਸਰ ਕਿ ਆਮ ਆਦਮੀ ਪਾਰਟੀ ਲਈ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਠੀਕ ਆ, ਇੱਕ ਆਮ ਆਦਮੀ ਪਾਰਟੀ ਦੀ ਆਪਣੀ ਜਿੱਦਾਂ ਵਿਚਾਰਧਾਰਾ ਹੋ ਸਕਦੀ ਆ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਸਲੀਕਾ ਵਗੈਰਾ ਵਗੈਰਾ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ, ਬਟ ਪੰਜਾਬੀ ਜਦੋਂ ਧਾਰ ਲੈਂਦੇ ਆ ਨਾ ਕਿ ਮੋਦੀ ਬਈ ਝੁਕਾਉਣਾ ਤਾਂ ਝੁਕਾ ਦਿੰਦੇ ਆ। ਜੇ ਉਹ ਧਾਰ ਲੈਂਦੇ ਆ ਕਿ ਨਹੀਂ ਦਫਾ ਕਰੋ, ਜਿਵੇਂ ਫਿਲਮ ਆਈ ਸੀ ਨਾ ਗੋਰਿਆਂ ਨੂੰ ਦਫਾ ਕਰੋ, ਉਹ ਕਹਿੰਦੇ ਕਿ ਪੁਰਾਣਿਆਂ ਨੂੰ ਦਫਾ ਕਰੋ, ਫਿਰ ਮਤਲਬ ਕਿ ਉਹਨਾਂ ਦੇ ਅੱਗੇ ਕੋਈ ਨਹੀਂ ਜੜਦਾ। ਸੋ ਇਹਨਾਂ ਨੇ ਕੈਪਟਨ ਚੈੱਕ ਕੀਤਾ, ਅਕਾਲੀ ਦਲ ਚੈੱਕ ਕਰ ਲਿਆ,
ਠੀਕ ਹੈ, ਕੁਛ ਹੱਦ ਤੱਕ ਭਾਜਪਾ ਵੀ ਚੈੱਕ ਕਰ ਲਈ ਕਿਉਂਕਿ ਉਹ ਅਲਾਈ ਸਨ ਅਕਾਲੀਆਂ ਦੇ। ਤਾਂ ਫਿਰ ਬਚਿਆ ਕੀ ਉਹਨਾਂ ਦੇ ਕੋਲ? ਬਚਿਆ ਕੀ ਕਿ ਲਓ ਬਈ ਇੱਕ ਬਚ ਗਿਆ, ਹੁਣ ਇਹਨੂੰ ਆਪਾਂ ਟੈਸਟ ਕਰਦੇ ਆ। ਤਾਂ ਜਦੋਂ ਇਸ ਤਰ੍ਹਾਂ ਦੀ ਭਾਵਨਾ ਨਾਲ ਪੰਜਾਬੀ ਵੋਟ ਕਰੇਗਾ ਨਾ, ਉਹ ਚਾਹੇ ਸਿਮਰਨਜੀਤ ਸਿੰਘ ਮਾਨ ਨੂੰ ਕਰੇ, ਚਾਹੇ ਉਹ ਫਿਰ ਇੱਕ ਮੌਕੇ ਤੇ ਆ ਕੇ ਅਕਾਲੀ ਦਲ ਨੂੰ ਕਰੇ 97 ਚ, ਤੇ ਫਿਰ ਚਾਹੇ ਆ ਕੇ ਉਹ ਅਮਰਿੰਦਰ ਸਿੰਘ ਨੂੰ ਕਰੇ 17 ਚ ਆ ਕੇ, ਉਹ ਫਿਰ ਇਸ ਤਰ੍ਹਾਂ ਹੀ ਕਰਦਾ ਹੈ। ਜੀ ਜੀ ਮਿੰਟੂ ਜੀ, ਇਸ ਵਾਰ ਇਹ ਤੇ ਗੱਲ ਤੁਹਾਡੀ 100% ਦੀ ਠੀਕ ਹੈ। ਸਾਰੇ ਇਹੀ ਕਹਿੰਦੇ ਵੀ ਸਾਰਿਆਂ ਨੂੰ ਮੌਕਾ ਦੇ ਕੇ ਵੇਖ ਲਿਆ, ਇਸ ਵਾਰ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ। ਇਹ ਗੱਲ ਬੜੀ ਆਮ ਸੋਸ਼ਲ ਮੀਡੀਆ ਉੱਤੇ ਵੀ ਦੇਖੀ ਆ। ਸੋ ਮੈਨੂੰ ਲੱਗਦਾ ਉਹ ਗੱਲ ਸੱਚੀ ਹੋ ਰਹੀ ਹੈ। ਤੁਹਾਡੀ ਗੱਲ ਠੀਕ ਹੈ। ਇਸ ਟਾਈਮ ਤੇ 71 ਸੀਟਾਂ ਤੋਂ ਉੱਪਰ ਦਾ ਰੁਝਾਨ ਜਿਹੜਾ ਆਮ ਆਦਮੀ ਪਾਰਟੀ ਦਾ ਚੱਲ ਰਿਹਾ। ਜੀ ਜੀ ਤੇ ਚਲੋ ਜੀ, ਤੇ ਸ਼ੁਕਰੀਆ ਮਿੰਟੂ ਜੀ, ਤੇ ਥੋੜੇ ਚਿਰ ਬਾਅਦ ਫਿਰ ਆਪਾਂ ਫਿਰ ਤੁਹਾਡੇ ਨਾਲ ਜੁੜਾਂਗੇ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਜੀ ਜੀ ਸੋ ਦੇਖੋ ਜੀ, ਕਾਫੀ ਜਿਹੜਾ ਆਪਾਂ ਨੂੰ ਫਰਕ ਆ ਇਸ ਵਾਰ ਦਿਖ ਰਿਹਾ ਹੈਗਾ ਆ। ਸੋ ਕੇਸ ਭਾ ਜਿਹੜਾ ਆ ਉਹ ਊਂਠ ਨੇ ਕਹਿੰਦੇ ਆ ਨਾ, ਕੇਸ ਕਰਵਟ ਬੈਠਣਾ ਆ। ਕਿਤੇ ਹੌਲੀ ਹੌਲੀ ਅੰਦਾਜ਼ੇ ਜਿਹੜੇ ਹੋ ਰਹੇ ਆ। ਵੈਸੇ ਅੱਗੇ ਹਰਵਿੰਦਰ ਤੇ ਜਗਮੋਹਨ ਆਪਾਂ ਘੱਟ ਦੇਖਦੇ ਸੀ ਵੀ ਏਡੀ ਜਲਦੀ ਆਏ ਰੁਝਾਨਾਂ ਨੂੰ ਆਪਾਂ ਨਤੀਜੇ ਨਹੀਂ ਸੀ ਮੰਨਦੇ ਹੁੰਦੇ ਆਪਾਂ, ਪਰ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ, ਕੁਝ ਕੁ ਇਲੈਕਸ਼ਨਾਂ ਦੇ ਵਿੱਚ ਆਪਾਂ ਇਦਾਂ ਦੇਖ ਰਹੇ ਹਾਂ ਵੀ ਤਕਰੀਬਨ ਜਿਹੜੇ ਪਹਿਲੇ 3-4 ਘੰਟੇ ਦੇ ਵਿੱਚ ਰੁਝਾਨ ਜਿਹੜੇ ਆ ਜਾਂਦੇ ਆ ਉਹ ਫਾਈਨਲ ਉਸੇ ਪਾਸੇ ਵੱਲ ਨੂੰ। ਕੋਈ ਹੁੰਦੀਆਂ ਸੀਟਾਂ ਮੇ ਵੀ 5% ਉੱਤੇ ਥੱਲੇ ਜਿਹੜੀਆਂ ਸੀਟਾਂ ਦਾ ਜਿਹੜਾ ਉਹ ਫਰਕ ਜਿਹੜਾ ਉਹ ਪੈ ਜਾਂਦਾ ਹੋਵੇ, ਤਕਰੀਬਨ ਉਸ ਪਾਸੇ ਵੱਲ ਨੂੰ ਜਿਹੜੇ ਉਹ ਹੋ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਇਸ ਟਾਈਮ ਜਿੱਤ ਦੇ ਵੱਲ ਨੂੰ ਹੀ ਆਪਾਂ ਕਹਿ ਸਕਦੇ ਹਾਂ ਜੀ ਉਹ ਬਣ ਰਹੇ ਆ। NDTV ਵਾਲੇ ਤਾਂ ਦਾਅਵਾ ਕਰ ਰਹੇ ਵੀ 78 ਸੀਟਾਂ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ, ਇੱਕ ਹੋਰ ਵੈਬਸਾਈਟ ਜਿਹੜੀ ਹੈਗੀ ਜੀ ਆਪਣੀ 80 ਸੀਟਸ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਲੇਟੈਸਟ ਉਹਨੇ ਅਪਡੇਟ ਦਿੱਤੀ ਅੱਗੇ ਚੱਲ ਇੱਕ ਦੇ 53 ਵੀ ਆ। ਸੋ ਹੁਣ ਇਹ ਨਹੀਂ ਸਮਝ ਆਉਂਦਾ ਵੀ ਹੁਣ ਮੰਨਣੀ ਆ ਤੇ ਵਧਣੀ ਜਿਹੜੀ ਉਹ ਕਿਹਦੀ ਆ, ਕਿਹਦੇ ਆંકੜੇ ਤੇਜ਼ ਆ, ਕਿਹਦੇ ਆંકੜੇ ਜਿਹੜੇ ਉਹ ਤੇਜ਼ ਨਹੀਂ। ਮੈਨੂੰ ਲੱਗਦਾ ਕਿ ਆਪਾਂ ਨੂੰ ਉਸ ਜੋ ਟ੍ਰੈਂਡ ਜਾ ਰਹੇ ਆ, ਰੁਝਾਨ ਚੱਲ ਰਹੇ ਆ, ਉਹਨਾਂ ਦੇ ਅਕੋਰਡਿੰਗਲੀ ਜੇ ਦੇਖਿਆ ਜਾਏ ਤੇ ਜੋ ਵੀ ਆ 70 ਤੋਂ ਉੱਪਰ ਸੀਟਾਂ ਇਸ ਵਾਰੀ ਆਮ ਆਦਮੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਤੇ ਜਿਹੜੀ ਉਹਨਾਂ ਨੇ ਹੁਣ ਪਾਇਆ ਆ, ਆਮ ਆਦਮੀ ਪਾਰਟੀ 71 ਦੇ ਉੱਤੇ ਅੱਗੇ ਆ, ਬਸਪਾ 1 ਦੇ ਉੱਤੇ, BJP 3 ਦੇ ਉੱਤੇ, ਇੰਡੀਪੈਂਡੈਂਟ 1 ਆਈ ਥਿੰਕ ਜਿਹਦਾ ਤੁਸੀਂ ਆਈ ਥਿੰਕ ਰਾਣੇ ਦੇ ਮੁੰਡੇ ਦੀ ਗੱਲ ਕਰ ਰਹੇ ਸੀ ਉਹ, ਤੇ ਕਾਂਗਰਸ ਜਿਹੜੀ ਉਹ 11 ਦੇ ਉੱਤੇ, ਤੇ ਅਕਾਲੀ ਦਲ 8 ਦੇ ਉੱਤੇ। ਸੋ ਉਹਨਾਂ ਦੇ ਮੁਤਾਬਕ 95 ਜਿਹੜੀਆਂ ਆ ਉਹ ਸੀਟਾਂ ਦੇ ਰੁਝਾਨ ਜਿਹੜੇ ਉਹ ਆਪਣੇ ਕੋਲ ਇਸ ਟਾਈਮ ਹੈਗੇ ਆ। ਕੁਝ ਕੁ ਕਾਲਰਸ ਵੀ ਆਪਣੇ ਨਾਲ ਜਿਹੜੇ ਉਹ ਜੁੜ ਰਹੇ ਆ, ਆਪਾਂ ਉਹਨਾਂ ਦੇ ਨਾਲ ਜਿਹੜੀ ਉਹ ਗੱਲਬਾਤ ਕਰਦੇ ਆ। ਜੁੜੇ ਨੇ ਦਿਲਰਾਜ ਜੀ। ਦਿਲਰਾਜ ਜੀ ਆਇਆਂ ਨੂੰ ਵੈਲਕਮ। ਚਲੋ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਬਸ ਇਹੀ ਕਹਿਣਾ ਚਾਹੁੰਦਾ ਸੀ ਕਿ ਪਾਰਟੀ ਚਲੋ ਜਿਹੜੀ ਮਰਜ਼ੀ ਜਿੱਤੇ, ਪੰਜਾਬ ਦਾ ਭਲਾ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਸੀ ਕਿ ਜੇ ਜਿੱਦਾਂ ਵੱਡੇ ਨੇਤਾ ਜਿਹੜੇ ਆ ਹੁਣ ਪਿੱਛੇ ਚੱਲ ਰਹੇ ਆ, ਇਹ ਇੱਕ ਹਿਸਾਬ ਦਾ ਪੰਜਾਬ ਦੇ ਲੋਕਾਂ ਵੱਲੋਂ ਰਿਜੈਕਸ਼ਨ ਆ ਜਿਹੜੀਆਂ ਮੇਨ ਰਵਾਇਤੀ ਪਾਰਟੀਆਂ ਦਾ। ਤੇ ਇੱਕ ਮੈਂ ਪੰਜਾਬੀਆਂ ਨੂੰ ਅਪੀਲ ਕਰਨਾ ਚਾਹੁੰਦਾ ਸੀ ਜਿਹੜੇ ਖੇਤੀ ਕਰਦੇ ਆ ਪੰਜਾਬ ਦੇ ਵਿੱਚ। ਮੈਂ NPR ਰੇਡੀਓ ਸੁਣ ਰਿਹਾ ਸੀ, ਉਹ ਕਹਿੰਦੇ ਸੀ ਕਿ ਵੀਟ ਦੀ ਕਣਕ ਦੀਆਂ ਪ੍ਰਾਈਸਿਸ ਵੱਧ ਰਹੀਆਂ ਨੇ ਕਿਉਂਕਿ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਲੜਾਈ ਲੱਗੀ ਹੋਈ ਆ। ਪਰ ਕਹਿੰਦੇ ਪੰਜਾਬ ਦੀ, ਮੈਂ ਇੱਕ ਹੋਰ ਕਿਤੇ ਪੜ੍ਹਿਆ ਸੀ ਕਿ ਪੰਜਾਬ ਦੀ ਕਣਕ ਨੂੰ ਜ਼ਿਆਦਾ ਬਾਈ ਨਹੀਂ ਕਰਦੇਗੀ ਮਾਰਕੀਟ ਇੰਟਰਨੈਸ਼ਨਲ, ਕਿਉਂਕਿ ਜ਼ਿਆਦਾ ਪੈਸਟੀਸਾਈਡ, ਜ਼ਿਆਦੀਆਂ ਖਾਦਾਂ ਯੂਜ਼ ਕਰਦੇ ਆ। ਤੇ ਉਹਦੀ ਰਿਕੁਐਸਟ ਕਰਨਾ ਚਾਹੁੰਦਾ ਸੀ ਕਿ ਆਪਾਂ ਆਪਣੀ ਧਰਤੀ ਨੂੰ ਜ਼ਹਿਰੀਲਾ ਘੱਟ ਕਰੀਏ ਤੇ ਉਹਦੇ ਨਾਲ ਆਪਣਾ ਸਾਰਿਆਂ ਦਾ ਫਾਇਦਾ ਵਾ ਜੀ। ਤੇ ਬਸ ਉਹਦੀ ਇੱਕ ਅਪੀਲ ਕਰਨੀ। ਥੈਂਕ ਯੂ ਜੀ, ਥੈਂਕ ਯੂ, ਮਿਹਰਬਾਨੀ ਜੀ। ਆਪਣੇ ਨਾਲ ਇਸ ਟਾਈਮ ਪੰਜਾਬ ਤੋਂ ਪ੍ਰਵੀਨ ਸ਼ਰਮਾ ਜੀ, ਪੰਜਾਬੀ ਰੇਡੀਓ USA ਦੇ ਜਿਹੜੇ ਆ ਟੀਮ ਦੇ ਮੈਂਬਰ ਆ ਉਹ ਜੁੜ ਚੁੱਕੇ ਨੇ। ਪ੍ਰਵੀਨ ਸ਼ਰਮਾ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਾਜਕਰਨਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਪ੍ਰਵੀਨ ਜੀ, ਆਪਣੇ ਨਾਲ ਹਰਮਿੰਦਰ ਸਿੰਘ ਕਾਂਗ ਤੇ ਜਗਮੋਹਨ ਸਿੰਘ ਜੀ ਉਹ ਵੀ ਜਿਹੜੇ ਆ ਜੁੜੇ ਹੈਗੇ ਨੇ। ਸੋ ਕੀ ਲੇਟੈਸਟ ਅਪਡੇਟ ਜਿਹੜੀ ਆ ਪ੍ਰਵੀਨ ਜੀ ਚੱਲ ਰਹੀ ਆ, ਕਿਹੜੀ ਹਵਾ ਚੱਲ ਰਹੀ ਆ, ਕਿ ਕੌਣ ਖਿਲਰ ਰਿਹਾ, ਕੌਣ ਇਕੱਠਾ ਹੋ ਰਿਹਾ? ਦੇਖੋ ਬੜੇ ਫੈਕਟਰ ਸੀਗੇ ਰਾਜ ਜੀ। ਪੰਜਾਬ ਦੀਆਂ ਚੋਣਾਂ ਜਦੋਂ ਹੋਈਆਂ ਸੀ, ਅੱਜ ਕੱਲ ਤੁਹਾਨੂੰ ਪਤਾ ਕਿ ਚੋਣ ਮੈਨੇਜਮੈਂਟ ਹੋਣ ਲੱਗ ਪਈ, ਤਾਂ ਬਹੁਤ ਚੀਜ਼ਾਂ ਹੋਈਆਂ। ਕਾਂਗਰਸ ਨੇ ਆਪਣੇ ਕਾਰਡ ਖੇਡੇ, CM ਚੰਨੀ ਨੂੰ ਬਣਾਇਆ, CM ਚੰਨੀ ਨੂੰ ਬਣਾਇਆ। ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ। ਕੇਜਰੀਵਾਲ ਲਗਾਤਾਰ ਕ੍ਰਿਟੀਸਾਈਜ਼ ਹੁੰਦੇ ਰਹੇ, ਪਰ ਜੋ ਨਤੀਜੇ ਆ ਰਹੇ ਨੇ, ਜੋ ਰੁਝਾਨ ਆ ਰਹੇ ਨੇ, ਉਹਨਾਂ ਦੇ ਵਿੱਚ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਵੋਟਰ ਦੇ ਦਿਲ ਤੇ ਚੋਟ ਕੀਤੀ ਹੈ।
ਵੋਟਰ ਦੀ ਨਬਜ਼ ਟੋਲੀ ਆ। ਹਾਲਾਂਕਿ ਕ੍ਰਿਟੀਸਾਈਜ਼ ਤਿੰਨ ਪਾਸਿਓਂ ਹੁੰਦਾ ਰਿਹਾ ਆਮ ਆਦਮੀ ਪਾਰਟੀ ਦਾ, ਪਰ 78 ਸੀਟਾਂ ਤੇ ਅੱਗੇ ਹੋਣਾ, ਹਾਲਾਂਕਿ ਆਪਾਂ ਇਹ ਨਹੀਂ ਕਹਿ ਰਹੇ ਵੀ ਇਹ ਨਤੀਜੇ ਨੇ, ਕਿਉਂਕਿ ਹਲੇ ਮਹਿਜ਼ 25 ਤੋਂ 30% ਵੋਟਾਂ ਹਲੇ ਗਿਣੀਆਂ ਗਈਆਂ ਨੇ, ਪਰ ਆਮ ਆਦਮੀ ਪਾਰਟੀ 78 ਸੀਟਾਂ ਤੇ ਅੱਗੇ ਹੈ। ਕਾਂਗਰਸ ਜਿਹੜੀ 77 ਸੀਟਾਂ ਨਾਲ ਮੈਜੋਰਟੀ ਚ ਆਈ ਸੀ ਅੱਜ ਤੋਂ 5 ਸਾਲ ਪਹਿਲਾਂ, ਉਹਦੀ ਹਾਲਤ ਤੁਸੀਂ ਵੇਖ ਲਓ ਵੀ ਉਹ 17 ਸੀਟਾਂ ਤੇ ਅੱਗੇ, ਸਿਰਫ 17 ਸੀਟਾਂ ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਆ ਉਹ 9 ਸੀਟਾਂ ਤੇ ਅੱਗੇ ਆ, ਆਮ ਆਦਮੀ ਪਾਰਟੀ 79 ਤੇ ਹੋ ਗਈ ਆ, ਬੀਜੇਪੀ 4 ਤੇ ਅੱਗੇ ਆ, ਅਦਰਸ ਇੱਕ ਜਿਹੜਾ ਹੋਰ ਆਜ਼ਾਦ ਉਮੀਦਵਾਰ ਆ ਜਿਹੜਾ ਉਹ 1 ਤੇ ਅੱਗੇ ਆ। ਤਾਂ ਇੱਥੋਂ ਕਲੀਅਰ ਇਹ ਸਮਝਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਵੋਟਰ ਦੇ ਦਿਲ ਤੇ ਚੋਟ ਕਰਤੀ ਹੈ, ਤੇ ਉਸ ਚੀਜ਼ ਦੇ ਵਿੱਚ ਕਿਤੇ ਨਾ ਵੱਡਾ ਫਾਇਦਾ ਜੇ ਮੈਂ ਸਮਝਾਂ ਤਾਂ ਸ਼ਾਇਦ ਭਗਵੰਤ ਮਾਨ ਨੂੰ ਸੀਐਮ ਐਲਾਨਣ ਦਾ ਸਭ ਤੋਂ ਵੱਡਾ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲਿਆ, ਕਿਉਂਕਿ ਸੀਐਮ ਚੰਨੀ ਜਿਹੜੇ ਕਿ ਮੌਜੂਦਾ ਹੁਣ ਸਾਬਕਾ ਹੋ ਜਾਣਗੇ, ਦੋਨਾਂ ਸੀਟਾਂ ਤੋਂ ਪਿੱਛੇ ਨੇ। ਨੋਟ ਕਰੀ ਜਾਇਓ ਜਿਹੜੇ ਚਿਹਰੇ ਪਿੱਛੇ ਨੇ। ਸੀਐਮ ਚੰਨੀ ਚਮਕੌਰ ਸਾਹਿਬ ਤੇ ਭਦੌੜ ਤੋਂ ਪਿੱਛੇ ਚੱਲ ਰਹੇ ਨੇ। ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ ਫਾਰਮਰ ਡਿਪਟੀ ਸੀਐਮ ਪੰਜਾਬ, ਉਹ ਪਿੱਛੇ ਚੱਲ ਰਹੇ ਨੇ। ਲੰਬੀ ਤੋਂ ਪ੍ਰਕਾਸ਼ ਸਿੰਘ ਬਾਦਲ 5 ਟਾਈਮ ਸੀਐਮ ਆਫ ਪੰਜਾਬ ਪਿੱਛੇ ਚੱਲ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਪਿੱਛੇ ਚੱਲ ਰਹੇ ਨੇ ਲਗਾਤਾਰ। ਕੈਪਟਨ ਅਮਰਿੰਦਰ ਸਿੰਘ ਹਲੇ ਤੱਕ ਲੀਡ ਹਾਸਲ ਨਹੀਂ ਕਰ ਸਕੇ। ਇਸੇ ਤਰ੍ਹਾਂ ਜੀਵਨ ਜੋਤ ਅੱਗੇ ਆ, ਜਿੱਥੇ ਦੋ ਵੱਡੇ ਚਿਹਰੇ ਭਿੜ ਰਹੇ ਸੀ ਪੰਜਾਬ ਪੋਲਿਟਿਕਸ ਦੇ, ਜਿਹੜੇ ਕਿ ਇੱਕ ਪਾਸੇ ਨਵਜੋਤ ਸਿੰਘ ਸਿੱਧੂ, ਦੂਜੇ ਪਾਸੇ ਵਿਕਰਮ ਮਜੀਠੀਆ ਨਵਜੋਤ ਸਿੰਘ ਸਿੱਧੂ ਨੂੰ ਪਛਾੜ ਕੇ ਜੀਵਨ ਜੋਤ ਅੱਗੇ ਆ। ਮਾਲਵਿਕਾ ਸੂਦ ਪਿੱਛੇ, ਸੋਨੂ ਸੂਦ ਦੀ ਭੈਣ, ਸਿੱਧੂ ਮੂਸੇ ਵਾਲਾ ਪਿੱਛੇ ਆ। ਤਾਂ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੀ ਚਿਹਰਿਆਂ ਦੀ ਪੋਲਿਟਿਕਸ ਆ, ਜਿਹੜੀ ਸਥਾਪਿਤ ਪੋਲਿਟਿਕਸ ਹੈ, ਉਹਨੂੰ ਆਮ ਆਦਮੀ ਪਾਰਟੀ ਨੇ ਕਿੱਡਾ ਵੱਡੀ ਉਹਦੇ ਤੇ ਚੋਟ ਮਾਰੀ ਹੈ। ਆਮ ਆਦਮੀ ਪਾਰਟੀ ਦੀ ਇੱਕ ਵੇਵ ਚੱਲਦੀ ਹੈ ਔਰ ਕਾਂਗਰਸ 20 ਤੱਕ ਨਹੀਂ ਪਹੁੰਚ ਸਕੀ, ਅਕਾਲੀ 10 ਤੱਕ ਨਹੀਂ ਪਹੁੰਚ ਸਕੇ। ਮੇਰਾ ਖਿਆਲ ਹੈ ਕਿ ਪੰਜਾਬ ਵਿਧਾਨ ਸਭਾ ਦੇ ਇਤਿਹਾਸ ਦੇ ਹੁਣ ਤੱਕ ਦੇ ਸਭ ਤੋਂ ਡਿਫਰੈਂਟ ਨਤੀਜੇ ਹੋਣੇ ਆ, ਸਭ ਤੋਂ ਡਿਫਰੈਂਟ, ਜਿੱਥੇ ਸਥਾਪਿਤ ਧਿਰਾਂ ਦਹਾਈ ਵੱਲ ਨਹੀਂ ਜਾਂਦੀਆਂ, ਡਬਲ ਦਹਾਕੇ ਵੱਲ ਨਹੀਂ ਜਾਂਦੀਆਂ, 20 ਤੱਕ ਨਹੀਂ ਜਾਂਦੀ ਕਾਂਗਰਸ। ਔਰ ਅਕਾਲੀ ਦਲ ਜਿਹਨੇ ਕਾਂਗਰਸ ਤੋਂ ਬਾਅਦ ਪੰਜਾਬ ਦੇ ਸਭ ਤੋਂ ਲੰਮਾ ਸਮਾਂ ਰਾਜ ਕੀਤਾ, ਉਹ ਇਸ ਟਾਈਮ 10 ਤੇ ਨੇ। ਤਾਂ ਅੰਦਾਜ਼ਾ ਲਾ ਲਓ ਕਿ ਆਮ ਆਦਮੀ ਪਾਰਟੀ ਤਕਰੀਬਨ 80 ਤੇ ਅੱਗੇ ਹੋ ਚੁੱਕੀ ਹੈ। ਭਗਵੰਤ ਮਾਨ ਦੇ ਪਿੰਡ 'ਚ ਤਾਂ ਭੰਗੜੇ ਪੈਣੇ ਸ਼ੁਰੂ ਹੋ ਚੁੱਕੇ ਨੇ। ਪਰ ਇਹ ਦੇਖੋ ਵੀ ਤੁਸੀਂ ਵੋਟਰ ਨੇ ਜੋ ਚੁਣਿਆ, ਮੇਰੇ ਖਿਆਲ ਦੇ ਨਾਲ ਜਿਹੜੀ ਹੰਗ ਅਸੈਂਬਲੀ ਵਾਲੀਆਂ ਜਿਹੜੀਆਂ ਚੀਜ਼ਾਂ ਸੀ, ਪ੍ਰੈਡਿਕਸ਼ਨ ਸੀ, ਉਹ ਕਾਫੀ ਦੂਰ ਲੱਗਦੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਲੈ ਕੇ ਅੱਗੇ ਵਧ ਰਹੀ ਹੈ। ਜੀ ਰਾਜ ਜੀ ਬਿਲਕੁਲ, ਤੁਸੀਂ ਜਿਹੜੀ ਗੱਲ ਕਹੀ ਕਿ ਆਲਮੋਸਟ ਸਾਰੇ ਜਿਹੜੇ ਕੈਂਡੀਡੇਟ ਆ ਉਹਦੇ ਵਿੱਚ ਮੈਂ ਐਡ ਕਰਦਾ ਕਿ ਡੇਰਾ ਬਾਬਾ ਨਾਨਕ ਤੋਂ ਜਿਹੜੇ ਮਾਝਾ ਬ੍ਰਿਗੇਡ ਦੇ ਉਪ ਮੁੱਖ ਮੰਤਰੀ ਸੀ, ਉਹ ਵੀ ਇਸ ਟਾਈਮ ਦੇ ਉੱਤੇ ਪਿੱਛੇ ਚੱਲ ਰਹੇ ਆ। ਸੋ ਤਕਰੀਬਨ ਸਾਰੇ ਦੇ ਸਾਰੇ ਵੱਡੇ ਲੀਡਰ ਜਿਹੜੇ ਆ ਉਹ ਪਿੱਛੇ ਚੱਲ ਰਹੇ ਆ। ਪਰ ਉਹਦੇ ਵਿੱਚ ਇੱਕ ਇਹ ਵੀ ਗੱਲ ਆ ਕਿ ਜਿਹੜੇ ਬੀਬੀ ਜਗੀਰ ਕੌਰ ਉਹ ਅੱਗੇ ਚੱਲ ਰਹੇ ਆ, ਤੇ ਸੁਖਪਾਲ ਸਿੰਘ ਖਹਿਰਾ ਉਹ ਵੀ ਪਿੱਛੇ ਚੱਲ ਰਹੇ ਆ ਜੀ। ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਆਮ ਆਦਮੀ ਪਾਰਟੀ ਦੇ। ਸੋ ਜਿਹੜੀ ਆਮ ਆਦਮੀ ਪਾਰਟੀ ਦੇ ਇਸ ਵਾਰ ਕਹਿ ਲਓ ਵੀ ਵੇਵ ਜਿਹੜੀ ਆ ਉਹਨੇ ਪੂਰੇ ਜ਼ੋਰਾਂ ਦੇ ਨਾਲ ਆਪਣਾ ਕੰਮ ਜਿਹੜਾ ਉਹ ਇਸ ਵਾਰੀ ਸ਼ੁਰੂ ਕੀਤਾ। ਜਿਹੜਾ ਝਾੜੂ ਆ, ਕਹਿ ਲਓ ਜਿੱਦਾਂ ਪਹਿਲਾਂ ਕਹਿੰਦੇ ਨੇ ਝਾੜੂ ਫਿਰ ਜਾਣਾ, ਸੋ ਸਮਝ ਲਓ ਕਿ ਝਾੜੂ ਇਸ ਵਾਰੀ ਫਿਰਦਾ ਹੀ ਨਜ਼ਰ ਆ ਰਿਹਾ। ਇਸ ਟਾਈਮ ਜੇ ਆਪਾਂ ਦੇਖਿਆ ਜਾਵੇ 39 ਉਮੀਦਵਾਰ ਅਜਿਹੇ ਨੇ ਜਿਹੜੇ ਹੋਲਡ ਕਰ ਰਹੇ ਨੇ ਜੀ। ਸੋ ਬਾਕੀ ਜਿਹੜੀਆਂ ਆ 117 ਦੇ ਵਿੱਚੋਂ 39 ਨੂੰ ਛੱਡ ਦਈਏ ਤੇ ਬਾਕੀ ਚੇਂਜ ਹੋ ਰਹੀਆਂ ਨੇ। ਕੋਈ ਗੇਂਦ ਦੇ ਵਿੱਚ ਆ, ਕੋਈ ਲੂਜ਼ ਕਰ ਰਿਹਾ ਆ, ਕੋਈ ਸੋ ਸਥਿਤੀ ਜਿਹੜੀ ਆ ਬੜੀ ਡਾਵਾਡੋਲ ਹੈਗੀ ਆ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਬੜੇ ਵੱਡੇ ਪੱਤੇ ਜਿਹੜੇ ਆ ਉਹ ਝੜ ਰਹੇ ਨੇ, ਤੇ ਉਹ ਝੜਨ ਦੀ ਕਗਾਰ ਦੇ ਉੱਤੇ ਜਿਹੜੇ ਇਸ ਟਾਈਮ ਉਹਨਾਂ ਦੇ ਵਿੱਚ ਇੱਕ ਹੋਰ ਨਾਮ ਆਪਾਂ ਐਡ ਕਰਦੇ ਜਾਈਏ, ਮਨਪ੍ਰੀਤ ਸਿੰਘ ਬਾਦਲ ਜੀ, ਜਿਹੜੇ ਕਿ ਵਿੱਤ ਮੰਤਰੀ, ਖਾਲੀ ਖਜ਼ਾਨੇ ਮੰਤਰੀ, ਤੇ ਮਿਰਜ਼ਾ ਗਾਲਿਬ ਪੰਜਾਬ ਦੇ ਆ। ਢੋਲਕੀ ਵੀ ਖਾਲੀ ਹੁੰਦੀ ਨਜ਼ਰ ਆ ਰਹੀ, ਉਹ ਵੀ ਪਿੱਛੇ ਚੱਲ ਰਿਹਾ। ਇੱਕ ਹੋਰ ਮੈਂ ਤੁਹਾਡੇ ਨਾਲ ਐਡ ਆਨ ਕਰ ਦਿੰਦਾ ਜੀ, ਇੱਕ ਵੱਡੀ ਜਿਹੜੀ ਜਾਣਕਾਰੀ ਆ ਉਹ ਇਹ ਆ ਵੀ ਜਿਹੜੇ ਗਿੱਦੜਬਾਹਾ ਤੋਂ ਕਾਂਗਰਸੀ ਵਿਧਾਇਕ ਸੀਗੇ ਅਮਰਿੰਦਰ ਸਿੰਘ ਰਾਜਾ ਵੜਿੰਗ, ਟਰਾਂਸਪੋਰਟ ਮਿਨਿਸਟਰ ਆਫ ਪੰਜਾਬ, ਉਹ ਵੀ ਪਿੱਛੇ ਚੱਲ ਰਹੇ ਨੇ। ਕਾਂਗਰਸ ਦੇ ਵੱਡੇ ਦਿੱਗਜ, ਹਾਂਜੀ, ਤੁਸੀਂ ਕਾਂਗਰਸ ਦੀ ਅਪਰ ਲੇਅਰ ਦੇਖੋ, ਨਵਜੋਤ ਸਿੰਘ ਸਿੱਧੂ ਪਿੱਛੇ, ਉਸ ਤੋਂ ਬਾਅਦ ਸੁਖਪਾਲ ਖਹਿਰਾ ਪਿੱਛੇ, ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਪਿੱਛੇ, ਉਸ ਤੋਂ ਬਾਅਦ ਮਨਪ੍ਰੀਤ ਬਾਦਲ ਪਿੱਛੇ ਚੱਲ ਰਹੇ ਨੇ, ਸਟਰਗਲ ਕਰ ਰਹੇ ਨੇ ਬਹੁਤ ਜ਼ਿਆਦਾ। ਹੁਣ ਜਿਹੜੀ ਤਾਜ਼ਾ ਅਪਡੇਟਸ ਆ ਰਹੀਆਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਸੋ ਅਪਰ ਲੇਅਰ ਜਿਹੜੀ ਕਾਂਗਰਸ ਦੀ ਹੈ, ਤੁਸੀਂ ਜਿਵੇਂ ਸੰਗਰੂਰ ਦਾ ਜ਼ਿਕਰ ਕਰਕੇ ਆਪਾਂ ਹਟੇ ਸੀਗੇ, ਉੱਥੋਂ ਵਿਜੇਂਦਰ ਸਿੰਗਲਾ ਪਿੱਛੇ ਚੱਲ ਰਹੇ ਨੇ, ਗੋਲਡੀ ਖੰਗੂੜਾ ਪਿੱਛੇ ਚੱਲ ਰਹੇ ਨੇ। ਸੋ ਜਿਹੜੇ ਵੱਡੇ ਚਿਹਰੇ ਜਿਨ੍ਹਾਂ ਨੂੰ ਲੱਗਦਾ ਸੀਗਾ ਵੀ ਸਾਨੂੰ ਕੋਈ ਵੇਵ, ਸਾਨੂੰ ਕੋਈ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਹਾਂਜੀ ਹਿਲਾ ਨਹੀਂ ਸਕਦਾ, ਤਾਂ ਉਹ ਸਾਰੀਆਂ ਚੀਜ਼ਾਂ ਪਿੱਛੇ ਚੱਲ ਰਹੇ ਨੇ। ਮਨਪ੍ਰੀਤ ਬਾਦਲ ਤੇ ਵੱਡੇ ਬਾਦਲ ਸਾਹਿਬ ਲਈ ਤਾਂ ਇਲੈਕਸ਼ਨ ਰਿਜ਼ਲਟ ਸਗੋਂ ਹੋਰ ਕਠਿਨ ਹੋਣਗੇ, ਕਿਉਂਕਿ ਬਾਦਲ ਸਾਹਿਬ ਮੈਨੂੰ ਨਹੀਂ ਲੱਗਦਾ ਅੱਜ ਤੋਂ ਕਿਸੇ ਵੀ ਪਹਿਲਾਂ, ਇੱਕ ਵਾਰੀ 2007 ਦੀ ਗੱਲ ਹੈ ਜਦੋਂ ਮਹੇਸ਼ਿੰਦਰ ਬਾਦਲ ਨੇ ਬੜੀ
ਸਖਤ ਟੱਕਰ ਦਿੱਤੀ ਸੀ, ਉਦੋਂ ਬਾਦਲ ਸਾਹਿਬ ਫਿਰ ਵੀ 5500 ਦੇ ਫਰਕ ਦੇ ਨਾਲ ਜਿੱਤ ਗਏ ਸੀਗੇ ਲੰਬੀ ਤੋਂ ਹੀ। ਜੀ ਹਾਂਜੀ, ਪਰ ਆ ਪਹਿਲੀ ਮਰਤਬਾ ਹੈ ਜਦੋਂ ਬਾਦਲ ਸਾਹਿਬ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਪਿੱਛੇ ਹੋਣ। ਤੇ ਕੁੰਵਰ ਵਿਜੇ ਪ੍ਰਤਾਪ ਦੇਖੋ ਤੁਸੀਂ ਵੀ ਕਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਚਮਕਦੇ ਨੇ। ਕੁੰਵਰ ਵਿਜੇ ਪ੍ਰਤਾਪ SIT ਜੋ ਬਣਦੇ ਉਹਨੂੰ ਲੀਡ ਕਰਦੇ ਨੇ। ਕੁੰਵਰ ਵਿਜੇ ਪ੍ਰਤਾਪ ਬੇਅਦਬੀ ਮਾਮਲਿਆਂ ਦੇ ਨਾਲ ਜੁੜੇ ਰਹਿੰਦੇ ਨੇ। ਅਖੀਰ ਤੇ ਜਦੋਂ ਉਹ ਕੋਰਟ ਦੇ ਵਿੱਚੋਂ ਡਿੱਗਦੇ ਨੇ ਤਾਂ ਉਦੋਂ ਫਿਰ ਕੁੰਵਰ ਵਿਜੇ ਪ੍ਰਤਾਪ ਕਾਂਗਰਸ ਤੇ ਹੀ ਨਿਸ਼ਾਨੇ ਸਾਧਦੇ ਨੇ। ਕੁੰਵਰ ਵਿਜੇ ਪ੍ਰਤਾਪ ਸਿਆਸਤ ਦੇ ਵਿੱਚ ਐਂਟਰੀ ਕਰਦੇ ਨੇ, ਅੱਜ ਚੋਣ ਲੜ ਰਹੇ ਨੇ, ਅੱਗੇ ਚੱਲ ਰਹੇ ਨੇ। ਅਮਨ ਅਰੋੜਾ ਅੱਗੇ ਚੱਲ ਰਹੇ ਨੇ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਅਹਿਮ ਚਿਹਰੇ ਨੇ ਜਿਹੜੇ ਕਾਂਗਰਸ ਦੇ ਇਸ ਵੇਲੇ ਸਟਰਗਲ ਕਰ ਰਹੇ ਨੇ। ਤੇ ਮੇਰਾ ਖਿਆਲ ਹੈ ਕਿ ਅਕਾਲੀ ਦਲ ਤਾਂ ਸਗੋਂ ਉਸ ਤੋਂ ਜ਼ਿਆਦਾ ਸਟਰਗਲ ਕਰ ਰਿਹਾ। ਆਮ ਆਦਮੀ ਪਾਰਟੀ ਕਿਆਸੀਆਂ ਤੇ ਅੱਗੇ ਹੋ ਗਈ ਹੈ ਜੀ ਬਿਲਕੁਲ ਪ੍ਰਵੀਨ ਜੀ, ਤੇ ਬਹੁਤ ਬਹੁਤ ਸ਼ੁਕਰੀਆ। ਤੇ ਆਪਾਂ ਫਿਰ ਤੁਹਾਡੇ ਨਾਲ ਜੁੜਾਂਗੇ ਤੇ ਫਿਰ ਅਪਡੇਟਸ ਜਿਹੜੀਆਂ ਉਹ ਤੁਹਾਡੇ ਕੋਲੋਂ ਲਵਾਂਗੇ। ਸ਼ੁਕਰੀਆ, ਧੰਨਵਾਦ, ਮਿਹਰਬਾਨੀ ਜੀ ਪ੍ਰਵੀਨ ਜੀ, ਮਿਹਰਬਾਨੀ, ਸ਼ੁਕਰੀਆ ਜੀ। ਸੋ ਉਪ ਮੁੱਖ ਮੰਤਰੀ ਸਾਹਿਬ ਹੁਣੇ ਫਲਿੱਪ ਕਰਕੇ ਦੁਬਾਰਾ ਅੱਗੇ ਆ ਗਿਆ। ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਤੇ ਉਹ ਅੱਗੇ ਆ ਰਹੇ ਆ ਜੀ ਬਿਲਕੁਲ। ਸੋ ਇਹ ਜਿਹੜੀ ਇਸ ਟਾਈਮ ਸਥਿਤੀ ਆ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਹੈਗੀ ਆ। ਸੋ ਜਿੱਦਾਂ ਕਹਿੰਦੇ ਆ ਵੀ ਹਨੇਰੀ ਜਿਹੜੀ ਉਹ ਝੁੱਲ ਰਹੀ ਹੈਗੀ ਆ। ਸੋ ਦੇਖੋ ਅੱਗੇ ਜਿਹੜਾ ਹੁਣ ਸਮੇਂ ਦੇ ਵਿੱਚ ਕੀ ਬਣਦਾ। ਸੋ ਆਪਣੇ ਨਾਲ ਹੁਣ ਜੁੜ ਚੁੱਕੇ ਨੇ ਗੁਰਸ਼ਨ ਸਿੰਘ ਜੀ। ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ USA ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਸੋ ਕੀ ਜਿਹੜੇ ਇਸ ਟਾਈਮ ਰੁਝਾਨ ਆਪਾਂ ਦੇਖ ਰਹੇ ਹਾਂ ਵੀ 80 ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਉਹ ਆ ਗਈ ਆ, ਕੀ ਲੱਗਦਾ ਸੀਗਾ ਵੀ ਇਦਾਂ ਦੇ ਹਾਲਾਤ ਬਣ ਸਕਦੇ ਸੀ? ਹਾਂ, ਪਿਛਲੇ ਸਮੇਂ ਦੌਰਾਨ ਲਗਾਤਾਰ ਲੋਕਾਂ ਦੇ ਵਿੱਚ ਬਦਲਾਅ ਦਾ ਮੂਡ ਦਿਸ ਰਿਹਾ ਸੀਗਾ। ਅਸੀਂ ਦੇਖਦੇ ਹਾਂ ਵੀ ਪਿੱਛੇ ਬਹੁਤ ਸਾਰੇ ਸੱਜਣਾਂ ਦੇ ਨਾਲ ਗੱਲਬਾਤ ਵੀ ਹੁੰਦੀ ਰਹੀ ਸੀ। ਕਿਸੇ ਦੇ ਘਰ ਵਿਆਹ ਹੁੰਦਾ ਸੀਗਾ ਤੇ ਮੈਂ ਇੱਕ ਦੋ ਵਾਰ ਬੰਦਿਆਂ ਨਾਲ ਗੱਲ ਕੀਤੀ, ਕਹਿੰਦੇ ਯਾਰ ਜਿਹੜਾ ਬੰਦਾ ਆਉਂਦਾ ਕਹਿੰਦਾ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਆਂਦਾ, ਜੇ ਹਲਵਾਈ ਸੱਦੀ ਦਾ ਉਹ ਵੀ ਕਹਿੰਦਾ ਆਮ ਆਦਮੀ ਪਾਰਟੀ ਨੂੰ ਪਾਉਣੀ ਆਂਦਾ, ਜੇ ਕੋਈ ਸਾਡੇ ਉਸੇ ਪਾਰਕ ਦੇ ਵਿੱਚ ਆਉਂਦਾ ਵਾ ਮਾਲੀ ਉਹ ਕਹਿੰਦਾ ਉਹ ਵੀ ਕਹਿੰਦਾ ਝਾੜੂ ਨੂੰ ਯਾਰ ਕੀ ਵੋਟ ਪਾਉਣੀ ਆ, ਜੋ ਮਰਜ਼ੀ ਹੋ ਜੇ। ਇਸ ਕਰਕੇ ਲੋਕਾਂ ਦੇ ਮਨ ਵਿੱਚ ਇਹ ਘਰ ਹੋ ਗਿਆ ਸੀ ਕਿ ਇਹ ਦੋਵੇਂ ਪਾਰਟੀਆਂ ਵਾਰੀ ਆ ਕੇ ਲੋਕਾਂ ਨੂੰ ਲੁੱਟਦੀਆਂ ਨਿਚੋੜਦੀਆਂ ਵਾ। ਇਸ ਕਰਕੇ ਆਮ ਨੂੰ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਇਹ ਤਿੰਨੇ ਪਾਰਟੀਆਂ ਭਾਵੇਂ ਜਿੰਨੀਆਂ ਮਰਜ਼ੀ ਉਹਨਾਂ ਦੀ ਵਿਰੋਧਤਾ ਕਰਦੀ ਰਹੀਆਂ, ਪਰ ਇਹਨਾਂ ਨੇ ਆਪਣੀ ਚਾਲ ਨੂੰ ਨਹੀਂ ਬਦਲਿਆ। ਆਮ ਆਦਮੀ ਪਾਰਟੀ ਨੇ ਆਪਣੇ ਮੁਤਾਬਕ ਇਹਨਾਂ ਨੇ ਪੂਰੇ ਤਰੀਕੇ ਦੇ ਨਾਲ ਸਿਆਸਤ ਦੇ ਨਾਲ ਅੱਗੇ ਵਧਦੇ ਗਏ ਤੇ ਲੋਕਾਂ ਦੇ ਵਿੱਚ ਇਹ ਗੱਲ ਵੀ ਪੱਕੀ ਹੋ ਗਈ ਸੀਗੀ ਕਿ ਐਰਕੀ ਬਦਲਾਅ ਲਈ ਵੋਟਾਂ ਪਾਉਣੀਆਂ। ਐਰਕੀ ਬੜੇ ਦਿੱਗਜ ਬੰਦੇ, ਕਈਆਂ ਬੰਦਿਆਂ ਦਾ ਵੇਖੋ ਅੰਤ ਇਸ ਤਰੀਕੇ ਨਾਲ ਹੋਣਾ ਲੱਗਦਾ ਜਿਸ ਤਰ੍ਹਾਂ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਆ, ਜੇ ਸੀਟ ਹਾਰ ਜਾਂਦਾ, ਜਾਂ ਪ੍ਰਕਾਸ਼ ਸਿੰਘ ਬਾਦਲ ਜੇ ਸੀਟ ਹਾਰ ਜਾਂਦੇ ਆ ਤੇ ਉਹਨਾਂ ਦੀ ਲਾਸਟ ਇਲੈਕਸ਼ਨ ਹੀ ਆ। ਜੀ ਹਾਂ, ਕਿਉਂ ਜੋ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਪ੍ਰਕਾਸ਼ ਸਿੰਘ ਬਾਦਲ ਜਦੋਂ 1957 ਦੇ ਵਿੱਚ ਪਹਿਲੀ ਇਲੈਕਸ਼ਨ ਕਾਂਗਰਸ ਦੀ ਟਿਕਟ ਤੇ ਲੜੇ ਸੀਗੇ, ਉਸ ਤੋਂ ਬਾਅਦ ਲਗਾਤਾਰ ਜਿੱਤਦੇ ਹੀ ਰਹੇ। ਲੇਕਿਨ ਉਹਨਾਂ ਦੇ ਸਿਆਸੀ ਤੌਰ ਦੇ ਉੱਤੇ ਜਿਹੜਾ ਜਿੱਦਾਂ ਉਹ ਕਈ ਵਾਰ ਉਹ ਪੁਰਾਣੀ ਗੱਲ ਯਾਦ ਆ ਜਾਂਦੀ ਆ ਵੀ ਅਕਾਲੀ ਦਲ ਨੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਇਹਨਾਂ ਦੀ ਸਰਕਾਰ ਬੜੇ ਬੇਅਦਬੀ ਹੋਈ ਵੀ ਉਹ ਗੁਰੂ ਗ੍ਰੰਥ ਸਾਹਿਬ ਜਿਹੜਾ ਵਾ ਕਿਸੇ ਨੂੰ ਬਖਸ਼ਦਾ ਨਹੀਂ। ਇਹ ਸਮਾਂ ਪਾ ਕੇ ਸਾਰਾ ਕੁਝ ਇਹਨਾਂ ਦੇ ਸਾਹਮਣੇ ਹੀ ਆਉਣਾ ਸੀਗਾ। ਇਹ ਹਾਲਾਤ ਸੀਗੇ। ਤੇ ਕਾਂਗਰਸ ਪਾਰਟੀ ਵੱਲੋਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ, ਭਾਵੇਂ ਸਰਕਾਰ ਬਣਾ ਕੇ ਆਉਂਦੇ ਰਹੇ ਅਗਲੇ ਤਰੀਕੇ ਨਾਲ। ਤੇ ਤੀਸਰੀ ਗੱਲ ਜਿਹੜੀ ਹੈ ਵੀ BJP ਨੇ ਜਿੱਦਾਂ ਕਿਸਾਨ ਅੰਦੋਲਨ ਦੌਰਾਨ ਆਪਣੇ ਕਾਨੂੰਨ ਲਿਆ ਕੇ, ਖੇਤੀ ਕਾਨੂੰਨ ਲਿਆ ਕੇ ਲੋਕਾਂ ਦੇ ਮਨ ਵਿੱਚ ਇਹ ਵੀ ਪੂਰੀ ਤਰ੍ਹਾਂ ਲੈ ਚੁੱਕੇ ਸੀਗੇ। ਤੇ ਕਿਉਂਕਿ BJP ਅਕਾਲੀ ਦਲ ਦਾ ਘੱਟ ਜੁੜ ਰਿਹਾ, ਪਿਛਲੀ ਵਾਰ ਲੋਕਾਂ ਨੇ ਅਕਾਲੀ ਦਲ ਨੂੰ ਵੋਟ ਇਸ ਕਰਕੇ ਨਾ ਪਾਈ, BJP ਨੂੰ ਇਸ ਕਰਕੇ ਵੋਟ ਨਾ ਪਾਈ ਵੀ BJP ਦੀ ਜਿਹੜੀ ਵੋਟ ਪਾਈ ਉਹ ਅਕਾਲੀ ਦਲ ਨੂੰ ਜਾਣੀ, ਇਸ ਕਰਕੇ ਅਕਾਲੀ ਦਲ ਨੂੰ ਹਰਾਉਣਾ ਵਾ ਜੋ ਮਰਜ਼ੀ ਹੋ ਜੇ ਜੀ। ਉਹ ਗੱਲ ਵੀ ਉਦੋਂ ਸਾਹਮਣੇ ਆਈ, ਭਾਵੇਂ ਇਹਨਾਂ ਨੇ ਲਾਸਟ ਦੇ ਉੱਤੇ ਰਾਜਨੀਤੀ ਖੇਡ ਕੇ ਕਾਂਗਰਸ ਨੂੰ ਜਿਤਾ ਦਿੱਤਾ। ਐਰਕੀ ਵੀ ਲੱਗਦਾ ਸੀਗਾ ਵੀ ਕੋਈ ਇੱਦਾਂ ਦੀ ਗੇਮ ਖੇਡਣਗੇ, ਪਰ ਜਦੋਂ ਸਮੁੱਚਾ ਪੰਜਾਬ ਵੀ ਬਦਲਾਅ ਦੀ ਮਨ ਦੇ ਵਿੱਚ ਧਾਰ ਕੇ ਬੈਠਾ ਹੋਵੇ ਤਾਂ ਫਿਰ ਇਹ ਮਾੜੀ ਮੋਟੀ ਗੇਮ ਜਿਹੜੀ ਆ ਉਹ ਕਿਸੇ ਪਾਸੇ ਨਹੀਂ ਲੱਗਦੀ। ਜੀ ਬਿਲਕੁਲ। ਤੇ ਆਪਣੇ ਨਾਲ ਹਰਵਿੰਦਰ ਕੁਛ ਹੋਰ ਕਾਲਰਸ ਵੀ ਜੁੜੇ, ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਓਂਕਾਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਭਾਈ ਜਿੱਦਾਂ ਵਾਰ-ਵਾਰ ਆਪਣੇ ਨੂੰ ਕਹਿੰਦੇ ਆਵਾਜ਼ ਬਹੁਤ ਘੱਟ ਆ ਰਹੀ ਹੈ ਓਂਕਾਰ ਸਿੰਘ ਜੀ ਤੁਹਾਡੀ। ਤੁਸੀਂ ਲਾਊਡ ਸਪੀਕਰ ਲਾਇਆ ਲੱਗਦਾ ਜੀ, ਜੇ ਤੁਸੀਂ ਕੰਨ ਨੂੰ ਲਾ ਲਿਓ ਤਾਂ। ਹੈਲੋ, ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ। ਹੁਣ ਆ ਰਹੀ ਹੈ ਜੀ ਠੀਕ ਆਵਾਜ਼। ਹਾਂਜੀ ਭਾਜੀ, ਮੈਂ ਕਿਹਾ ਜੀ ਜਿੱਦਾਂ ਇਹ ਵਾਰ-ਵਾਰ ਕਹਿ ਰਹੇ ਸੀਗੇ ਕਿ ਜਿਹਨਾਂ ਨੇ ਪੰਜਾਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਦਾ ਕੱਖ ਨਾ ਰਹੇ ਜੀ। ਮਤਲਬ ਇਹ ਸਮਝਦੇ ਵੀ ਜਿੱਦਾਂ ਪ੍ਰਮਾਤਮਾ ਸਾਡਾ ਹੀ ਆ, ਭੋਲਾ ਹੀ ਆ, ਵੀ ਉਹਨੂੰ ਪਤਾ ਨਹੀਂ ਨਹੀਂ ਆ ਰਿਹਾ ਸਾਰਾ ਕੁਝ। ਕੀ ਜੀ ਦੇਖ ਲਓ ਇਹਨਾਂ ਜਿਹੜੇ ਬਜ਼ੁਰਗ ਨੇ ਬੁੱਢੇ, ਜਿੱਦਾਂ ਹੁਣ ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਇਹਨਾਂ ਕੁਰਸੀ ਪਰੰਪਰਾ ਕਿੰਨਾ ਕੁਰਸੀ ਦਾ ਇਹਨਾਂ ਨੂੰ ਲਾਲਚਾ ਦੇਖ ਲਓ। ਹੁਣ ਇਹਨਾਂ ਦਾ ਹਸ਼ਰ ਹੋਇਆ ਜੀ। ਤੇ ਜਿੱਦਾਂ
ਜਿਹੜਾ ਫੈਕਟਰ ਤੁਸੀਂ ਤੁਸੀਂ ਵੀ ਪੁੱਛ ਰਹੇ ਸੀ ਪਹਿਲਾਂ ਵੀ ਪੰਜਾਬ ਜਿਹੜਾ ਪਿਛਲੀ ਵਾਰ ਦਾ ਤੇ ਐਤਕੀ ਦਾ ਕੀ ਮਤਲਬ ਡਿਫਰੈਂਟ ਆ ਪਿਛਲੀ ਵਾਰੀ ਭਾਜੀ ਪਿਛਲੀ ਵਾਰੀ ਦਾ ਮੇਨ ਡਿਫਰੈਂਟ 3-4 ਕਾਰਨ ਇਹ ਸੀਗੇ ਕਿ ਪਹਿਲਾਂ ਦਾ ਇੱਕ ਤਾਂ ਅਕਾਲੀ ਦਲ ਨੇ ਪਿੰਡਾਂ ਦੇ ਸਰਪੰਚਾਂ ਨੂੰ ਮੈਸੇਜ ਭੇਜੇ ਸੀ ਜਿਹੜੇ ਕਮਜ਼ੋਰ ਕੈਂਡੀਡੇਟ ਸੀਗੇ ਵੀ ਤੁਸੀਂ ਟੋਪੀ ਵਾਲੇ ਨਹੀਂ ਆਉਣ ਦੇਣੇ, ਕਾਂਗਰਸ ਨੂੰ ਵੋਟਾਂ ਪਾ ਦਿਓ। ਨੰਬਰ 2 ਭਾਜੀ ਇੱਕ ਜਿਹੜਾ ਆਪ ਵਾਲਿਆਂ ਨੇ ਸੀਐਮ ਦਾ ਚਿਹਰਾ ਨਹੀਂ ਦਿੱਤਾ। ਨੰਬਰ 3 ਕੈਪਟਨ ਅਮਰਿੰਦਰ ਸਿੰਘ ਨੇ ਸਬਜ਼ ਬਾਗ ਇੰਨੇ ਵਿਖਾਏ ਸੀ, ਗੁਟਕਾ ਸਾਹਿਬ ਦੀਆਂ ਸੌਹਾਂ ਖਾਧੀਆਂ, ਪਵਿੱਤਰ ਸਥਾਨ ਵੱਲ ਹੱਥ ਕਰਕੇ ਬਈ ਮੈਂ ਤੁਹਾਡੇ ਕਰਜ਼ੇ ਮਾਫ ਕਰੂੰਗਾ। ਹਾਲੇ ਤੱਕ ਉਹਦੀਆਂ ਰਿਕਾਰਡਿੰਗਾਂ ਹੈਗੀਆਂ ਆ, ਤੁਸੀਂ ਨਹੀਂ ਘਬਰਾਉਣਾ, ਆੜ੍ਹਤੀਆਂ ਦਾ ਕਰਜ਼ਾ ਮੈਂ ਮਾਫ ਕਰੂੰਗਾ, ਬੈਂਕਾਂ ਦਾ ਕਰਜ਼ਾ ਮੈਂ ਮਾਫ ਕਰੂੰਗਾ ਜੀ। ਤੇ ਇੰਨਾ ਕੁਝ ਉਹਨੇ ਲੋਕਾਂ ਨੂੰ ਦੱਸਿਆ ਸੀਗਾ, ਤਾਂ ਉਹਦੇ ਕਰਕੇ ਕੈਪਟਨ ਦੇ ਦਾ ਵੀ ਜਿਹੜਾ ਚਿਹਰਾ ਸੀਗਾ। ਆਵਾਜ਼ ਕੱਟੀ ਗਈ ਹੈ ਜੀ ਤੁਹਾਡੀ ਟੋਟਲੀ ਜੀ। ਹਾਂਜੀ ਭਾਜੀ ਜੀ। ਇਸ ਕਰਕੇ ਇਸ ਵਾਰੀ ਜਿਹੜੀ ਸਥਿਤੀ ਆ ਉਹ ਕਾਫੀ ਡਿਫਰੈਂਟ ਆ ਪਿਛਲੇ ਵਾਰ ਨਾਲੋਂ ਜੀ। ਥੈਂਕ ਯੂ ਭਾਜੀ। ਥੈਂਕ ਯੂ, ਮਿਹਰਬਾਨੀ ਓਂਕਾਰ ਜੀ। ਜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਸਾਰੇ ਜਿਹੜੇ ਸਰੋਤੇ ਸਾਡੇ ਜਿਹੜੇ ਪੁੱਛ ਰਹੇ ਸੀਗੇ ਵੀ ਅਮਰਗੜ੍ਹ ਹਲਕੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਜਿਹੜਾ ਉਹ ਕੀ ਇਸ ਟਾਈਮ ਚੱਲ ਰਿਹਾ ਆ, ਉਹ ਇਸ ਟਾਈਮ 1811 ਵੋਟਾਂ ਆ ਉਹਨਾਂ ਦੇ ਕੋਲ। ਸੋ ਤੀਜੇ ਨੰਬਰ ਦੇ ਉੱਤੇ ਆਪਾਂ ਜਿਹੜੇ ਉਹ ਦੇਖ ਰਹੇ ਹਾਂ। ਉੱਥੇ ਮੁਕਾਬਲਾ ਜਿਹੜਾ ਆ ਹਰਵਿੰਦਰ ਵੀ ਕਾਫੀ ਜਿਹੜਾ ਫਸਵਾਂ ਹੋਊਗਾ। ਸੋ ਇਹ ਆਈ ਥਿੰਕ ਪਤਾ ਨਹੀਂ ਲੱਗ ਰਿਹਾ ਵੀ ਕੌਣ ਜਿਹੜਾ ਉਹ ਜਿੱਤੇਗਾ। ਆਮ ਆਦਮੀ ਪਾਰਟੀ ਵਾਲੇ ਜਿਹੜੇ ਜਸਵੰਤ ਸਿੰਘ ਗੱਜਣ ਮਾਜਰਾ ਆ, ਉਹ ਇਸ ਟਾਈਮ 2836 ਵੋਟ ਲੈ ਕੇ ਜਿਹੜੀ ਉਹ ਲੀਡ ਕਰ ਰਹੇ ਆ। ਪੰਜਾਬ ਦੇ ਵਿੱਚ ਜੇ ਆਪਾਂ ਦੱਸਦੇ ਜਾਈਏ ਹੁਣ ਤੱਕ ਇੱਕ ਰਾਊਂਡ ਦੀ ਜਿਹੜੀ ਕਾਊਂਟਿੰਗ ਆ ਉਹ ਕੰਪਲੀਟ ਹੋ ਚੁੱਕੀ ਆ। ਸੋ ਉਸ ਦੇ ਮੁਤਾਬਕ ਜੇ ਤੁਹਾਨੂੰ ਦੱਸਦੇ ਜਾਈਏ 83 ਸੀਟਾਂ ਦੇ ਉੱਤੇ 84 ਬੋਲਦੇ ਹੀ ਚੇਂਜ ਹੋ ਜਾਂਦੀ ਆ। 84 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਆ, ਇੱਕ ਦੇ ਉੱਤੇ ਬਸਪਾ, 3 ਦੇ ਉੱਤੇ ਭਾਜਪਾ, ਇੱਕ ਆਜ਼ਾਦ, 18 ਕਾਂਗਰਸ ਤੇ ਅਕਾਲੀ ਦਲ 8। ਲੱਗ ਇੱਦਾਂ ਰਿਹਾ ਸੀਗਾ ਹਰਵਿੰਦਰ ਜੀ ਤੇ ਗੁਰਸ਼ਨ ਜੀ ਵੀ ਸ਼ਾਇਦ ਕਾਂਗਰਸ ਦਾ ਜ਼ਿਆਦਾ ਭੱਠਾ ਪਊਗਾ, ਮੇ ਵੀ ਅਕਾਲੀ ਦਲ ਕਿਤੇ ਥੋੜ੍ਹਾ ਬਹੁਤਾ ਰਿਵਾਈਵ ਕਰਨ 'ਚ ਕਾਮਯਾਬ ਹੋਊਗੀ, ਪਰ ਲੱਗਦਾ ਵੀ ਅਕਾਲੀ ਦਲ ਦਾ ਤੇ ਹੋਰ ਵੀ ਭੱਠਾ ਜਿਹੜਾ ਆ ਉਹ ਹੋਰ ਜ਼ਿਆਦਾ ਬੈਠ ਗਿਆ ਇਸ ਵਾਰੀ ਤਾਂ ਲੀਡਰ ਦੋਨੋਂ ਦਿਗਜ ਲੀਡਰ ਉਹ ਵੀ ਥੱਲੇ ਜਿਹੜੇ ਉਹ ਚੱਲ ਰਹੇ ਆ। ਸੋ ਆਪਣੇ ਅਗਲੇ ਜਿਹੜੇ ਕਾਲਰ ਨੇ ਜੀ ਇੰਦਰਜੀਤ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ ਹਾਂਜੀ ਬਾਈ ਦੀ ਟੀਮ ਦੀ ਤੇ ਬਾਈ ਰਾਜ ਕਰਨਗੇ ਤੇ ਸਰਦਾਰ ਸ਼ਰਮਾ ਜੀ ਦਾ ਤੇ ਜਗਮੋਹਨ ਸਿੰਘ ਜੀ ਦਾ ਸਭ ਦਾ ਧੰਨਵਾਦ ਹੈ ਜਿਹੜੇ ਕਿ ਸਾਨੂੰ ਤਾਜ਼ਾ ਹਾਲਾਤ ਦੱਸ ਰਹੇ ਹੋ ਤੇ ਕਾਫੀ ਇੰਟਰਸਟਿੰਗ ਹੈਗਾ। ਤੇ ਅਸੀਂ ਰਾਜਸਥਾਨ ਨੂੰ ਬਿਲੋਂਗ ਕਰਦੇ ਹਾਂ, ਪਰ ਪੰਜਾਬ 'ਚ ਜ਼ਿਆਦਾ ਇੰਟਰਸਟ ਰੱਖੀ ਦਾ। ਤੇ ਇਹਨੂੰ ਸਾਨੂੰ ਤੁਸੀਂ ਇੱਕ ਮਾਰਜਨ ਵੀ ਦੱਸਿਆ ਕਰੋ ਵੀ ਕਿੰਨੇ ਕੁ ਮਾਰਜਨ ਤੱਕ ਜਿਹੜੇ ਮੇਨ ਜਿਹੜੇ ਆਪਾਂ ਕਹਿੰਦੇ ਹਾਂ ਨਾ ਵੀ ਥੰਮ ਡਿੱਗਣੇ ਸ਼ੁਰੂ, ਕਿੰਨੀ ਕੁ ਮਾਰਜਨ ਤੇ ਕਿੱਥੇ ਕਿ ਜਾ ਕੇ ਡਿੱਗਦੇ ਆ, ਇਹ ਵੀ ਥੋੜਾ ਜਿਹਾ ਉਹਦੇ ਉੱਤੇ ਜਾਣਾ ਪਾ ਲਿਆ ਕਰੋ ਜੀ। ਠੀਕ ਹੈ ਜੀ, ਜ਼ਰੂਰ ਜੀ। ਸੋ ਰਾਜਕਰਨ ਜੀ, ਇੱਕ ਚੀਜ਼ ਤੁਸੀਂ ਦੇਖੀ ਹੋਣੀ ਹੈ ਕਿ ਆਮ ਤੌਰ ਦੇ ਉੱਤੇ ਚੀਜ਼ ਬੜੀ ਪੋਪੂਲਰ ਆ, ਜਿਹੜੇ ਲੋਕ ਇਸ ਚੀਜ਼ ਨੂੰ ਮੰਨਦੇ ਕਿ ਜਿਹੜਾ ਮਾਝਾ ਖੇਤਰ ਆ ਇਹ ਹਮੇਸ਼ਾ ਜਿੱਤਣ ਵਾਲਿਆਂ ਦੇ ਪੱਖ ਵਿੱਚ ਗਿਆ। ਸੋ ਸ਼ਾਇਦ ਜਿਹੜੇ ਮਾਝੇ ਵਾਲੇ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਜਿੱਤਣਾ ਕਿਹਨੇ ਆ ਤੇ ਉਧਰ ਨੂੰ ਵੋਟ, ਜਾਂ ਇਹਨੂੰ ਇਸ ਤਰ੍ਹਾਂ ਵੀ ਲੈ ਲੈਂਦੇ ਕਿ ਜਿੱਧਰ ਮਾਝਾ ਪੈਂਦਾ ਜ਼ਿਆਦਾ ਉਧਰ ਹੀ ਜਿੱਤ ਹੁੰਦੀ ਆ, ਭਾਵੇਂ ਕਿ ਗਿਣਤੀ ਦੇ ਵਿੱਚ ਮਾਝੇ ਦੀਆਂ ਸੀਟਾਂ ਇੰਨੀਆਂ ਨਹੀਂ ਆ। ਇਸ ਵਾਰੀ ਆਮ ਆਦਮੀ ਪਾਰਟੀ ਨੇ ਮਾਝੇ ਦੇ ਵਿੱਚ ਬਹੁਤ ਹੁੰਜਾ ਫੇਰਿਆ, ਜਿਹੜੀ ਐਕਸਪੈਕਟੇਸ਼ਨ ਜਿਹੜੀ ਸੀ ਉਹਦੇ ਤੋਂ ਬਹੁਤ ਹੀ ਜ਼ਿਆਦਾ। ਸੋ ਮੈਂ ਇਹਦੇ ਵਿੱਚ ਤੁਹਾਨੂੰ ਮਿਸਾਲ ਦੇ ਤੌਰ 'ਤੇ ਨਾ ਬਾਬਾ ਬਕਾਲਾ, ਖਡੂਰ ਸਾਹਿਬ, ਪੱਟੀ, ਖੇਮਕਰਨ, ਜੰਡਿਆਲਾ, ਅਜਨਾਲਾ, ਜਿੰਨੇ ਵੀ ਕਹਿ ਲਓ ਕਿ ਸਿੱਖ ਡੋਮੀਨੇਟਡ ਏਰੀਆਜ਼ ਆ, ਉਹਨਾਂ ਦੇ ਵਿੱਚ ਜ਼ਿਆਦਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆ ਉਹ ਜਿੱਤੇ ਆ, ਕੈਂਡੀਡੇਟਸ ਉਹ ਜਿੱਤੇ ਆ। ਅੱਗੇ ਆ ਰਹੇ ਅਜੇ ਆਪਾਂ ਜਿੱਤੇ ਤਾਂ ਨਾ ਕਹੀਏ ਜੀ, ਅੱਗੇ ਆ ਰਹੇ ਕਿਉਂਕਿ ਅਜੇ ਮੁੱਢਲੇ ਰੁਝਾਨ ਆ ਨਾ। ਹਾਂਜੀ, ਮੁੱਢਲੇ ਪਹਿਲੇ ਰਾਊਂਡ ਦੀਆਂ ਉਹੀ ਆਪਾਂ ਇਹਦੇ ਵਿੱਚ ਮੈਂ ਵੀ ਸਾਂਝੀ ਕਰਦਾ ਹਾਂ ਕਿ ਦੋ ਚੀਜ਼ਾਂ ਹਨ, ਜਾਂ ਤਾਂ ਗੇਨ ਕਰ ਰਹੇ ਆ ਤੇ ਜਾਂ ਹੋਲਡ ਕਰ ਰਹੇ ਆ। ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਪਹਿਲੇ ਰਾਊਂਡ ਦੀ ਜਿਹੜੀ ਕਾਊਂਟਿੰਗ ਉਸ ਤੋਂ ਬਾਅਦ ਵੀ ਲਗਾਤਾਰ ਗੇਨ ਕਰ ਰਹੇ। ਪਰ ਇਹਦੇ ਵਿੱਚ ਇਹ ਦੇਖੋ ਕਿ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਮਾਝੇ ਦੇ ਵਿੱਚ ਆਪਣਾ ਖਾਤਾ ਨਹੀਂ ਖੋਲ੍ਹਿਆ ਜੀ। ਸੋ ਇਸ ਵਾਰੀ ਜਿਹੜਾ ਮਾਝਾ ਵਾ ਦੱਬ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਉੱਲ ਰਿਹਾ ਹੈਗਾ ਆ। ਸੋ ਵਾਕਿਆ ਹੀ ਜਿਹੜਾ ਫਰਕ ਤਾਂ ਆਪਾਂ ਨੂੰ ਇਹ 100% ਜਿਹੜਾ ਉਹ ਨਜ਼ਰ ਆ ਹੀ ਰਿਹਾ ਹੈਗਾ ਆ। ਸੋ ਕਿਸ ਭਾ ਇਵੈਂਚੁਅਲੀ ਜਿਹੜਾ ਆ ਇਹ ਨਤੀਜੇ ਜਿਹੜੇ ਉਹ ਪਹੁੰਚਣੇ ਆ, ਉਹ ਦੇਖਣ ਵਾਲੀ ਜਿਹੜੀ ਉਹ ਗੱਲ ਰਹੇਗੀ। ਤੇ ਆਪਾਂ ਆਪਣੇ ਅਗਲੇ ਜਿਹੜੇ ਕਾਲਰ ਲੈਂਦੇ ਆ ਜੀ, ਦਰਸ਼ਨ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ।
ਕੀ ਹਾਲ ਚਾਲ ਆ ਜੀ? ਜੀ ਠੀਕ ਆ। ਗੱਲ ਮੈਂ ਇਹ ਕਹਿੰਦਾ ਸੀ ਵੀ ਪੰਜਾਬ ਦੇ ਲੋਕ ਤਾਂ ਸੁਧਰ ਗਏ ਆ, ਥੋੜੇ ਜਿਹੇ ਸੁਧਰੇ ਆ, ਬਾਹਲੇ ਨਹੀਂ, ਕਿਉਂਕਿ ਅਸੀਂ ਵਿਗੜਦੇ ਜਾਂਦੇ ਆ, ਆਮ ਆਦਮੀ ਪਾਰਟੀ ਜਿੱਤੀ ਜਾਂਦੀ ਆ। ਪਰ ਮੈਂ ਇੱਥੇ ਇੱਕ ਥੋੜਾ ਜਿਹਾ ਦੱਸਦਾ, ਨਾ ਸਰੋਤਾਂ ਦੀ ਨਾ ਹੋਸ਼ਾਂ ਦੀ, ਇਹ ਗੱਲ ਹੈ ਸਾਰਿਆਂ ਨੋਟਾਂ ਦੀ। ਤੁਸੀਂ ਇਹ ਸੋਚ ਲਓ, ਆਮ ਆਦਮੀ ਪਾਰਟੀ ਵਾਲੇ ਜਿੰਨੇ ਵੀ ਬੰਦੇ ਜੇ ਨਾ ਕਰੋੜ ਕਰੋੜ ਰੁਪਈਆ ਲੈ ਕੇ ਕਾਂਗਰਸ ਨਾਲ ਰਲ ਜਾਣ ਤਾਂ ਮੈਨੂੰ ਨਾ ਹਟਾ ਦਿਓ। ਸਤਿ ਸ੍ਰੀ ਅਕਾਲ ਜੀ। ਜੀ ਚਲੋ ਇਹ ਤਾਂ ਸਮਾਂ ਦੱਸੇਗਾ ਰਲਦੇ ਕਿ ਨਹੀਂ, ਪਰ ਜਿੱਦਾਂ ਦੀ ਉਹਨਾਂ ਦੀ ਬਹੁਮਤ ਹੈਗੀ ਆ, ਮੈਨੂੰ ਲੱਗਦਾ ਨਹੀਂ ਕੋਈ ਕਰੋੜ ਰੁਪਏ ਵਾਲੇ ਰਿਸਕ ਵਿੱਚ ਪਊਗਾ ਹੁਣ, ਕਿਉਂਕਿ ਉਹਨਾਂ ਦੀ ਤਾਂ ਸਪਸ਼ਟ ਬਹੁਮਤ ਹੀ ਜਿਸ ਹਿਸਾਬ ਨਾਲ ਜੇ 84 ਦੇ ਉੱਤੇ ਐਕਚੁਅਲ ਦੇ ਵਿੱਚ ਜਿੱਤ ਪ੍ਰਾਪਤ ਕਰਦੇ, ਜਿਹੜਾ ਜਾਊਗਾ ਤਾਂ ਕਮਲਾ ਹੋਊਗਾ। ਹੁਣ ਤਾਂ ਕਿਉਂਕਿ 10-20 ਬੰਦੇ ਵੀ ਚੱਲ ਜਾਣ ਤਾਂ ਵੀ ਨਹੀਂ ਗੱਲ ਬਣਦੀ, ਇਸ ਕਰਕੇ ਜਿਹੜਾ ਜਾਊਗਾ ਉਹ ਆਪਣਾ ਹੀ ਵਿਗਾੜੂਗਾ। ਹੁਣ ਤਾਂ ਸ਼ਾਇਦ ਕੋਈ ਅਹੁਦੇਦਾਰੀ ਮਿਲ ਜੂਗੀ ਜੇ ਸਰਕਾਰ ਜਿਹੜੀ ਉਹ ਬਣ ਜੂਗੀ। ਲੜਾਈ ਮੇ ਵੀ ਅਗਲੀ ਇਹਨਾਂ ਦੀ ਇਹ ਹੋਵੇ ਵੀ ਮੁੱਖ ਮੰਤਰੀ ਤੋਂ ਬਾਅਦ ਦੇ ਵਿੱਚ ਜੇ ਇਹ ਰੁਝਾਨ ਨਤੀਜਿਆਂ 'ਚ ਬਦਲਦੇ ਆ, ਇਹ ਅਜੇ ਅਸੀਂ ਕੋਈ ਮੁੱਢਲੇ ਰੁਝਾਨ ਇਹ ਸਿਰਫ ਇੱਕ ਰਾਊਂਡ ਦੀ ਕਾਊਂਟਿੰਗ ਹੋਈ ਆ ਅਜੇ। ਆਪਣੇ ਅਗਲੇ ਕਾਲਰ ਨੇ ਲక్ష్మణ ਸਿੰਘ ਜੌਲ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਇਹ ਪੁੱਛਣਾ ਜੀ, ਛਾਉਣੀ ਕੈਂਟ ਤੋਂ ਪ੍ਰਗਟ ਦਾ ਬਰਾੜ ਦਾ ਕੌਣ ਬੋਰੇ ਆ? ਜਲੰਧਰ ਕੈਂਟ ਦੇ ਵਿੱਚੋਂ ਪ੍ਰਗਟ ਸਿੰਘ ਹੀ ਜਿਹੜੇ ਰਾਈਟ ਨਾਓ ਅੱਗੇ ਆ। ਦੂਜੇ ਨੰਬਰ ਤੇ ਸੋਢੀ ਹੁਣੀ ਜਿਹੜੇ ਉਹ ਪਿੱਛੇ ਪਾਰਟੀ ਦੇ, ਉਹ ਪਰ ਫਰਕ ਸਿਰਫ 100 ਵੋਟ ਦਾ ਜਿਹੜਾ ਉਹ ਹੈਗਾ ਆਪਸ ਦੇ। ਉਹਨਾਂ ਦੇ 2590 ਆ ਤੇ 2457 ਜਿਹੜੀ ਆਮ ਆਦਮੀ ਪਾਰਟੀ ਦੇ ਥੋੜਾ ਫਰਕ ਆ। ਤੀਜੇ ਤੇ ਭਾਜਪਾ ਤੇ ਚੌਥੇ ਤੇ ਅਕਾਲੀ ਦਲ। ਚੌਥੇ ਦੇ ਅਕਾਲੀ ਆ ਜੀ, ਚੌਥੇ ਦੇ ਅਕਾਲੀ। ਪਹਿਲੇ ਦੇ ਜਿਹੜੀ ਪ੍ਰਗਟ ਤੋਂ ਪਹਿਲੇ ਤੇ ਪ੍ਰਗਟ ਸਿੰਘ ਆ, ਪਰ ਮਾਰਜਨ ਬਹੁਤ ਥੋੜਾ ਜੀ। ਮਾਰਜਨ 100 ਵੋਟ ਦਾ ਮਾਰਜਨ ਆ ਆਮ ਆਦਮੀ ਪਾਰਟੀ ਦੇ ਦੂਜੇ ਨੰਬਰ ਤੇ। ਉਹ 100 ਵੋਟਾਂ ਦੇ ਨਾਲ ਪ੍ਰਗਟ ਸਿੰਘ ਅੱਗੇ ਚੱਲ ਰਹੇ ਆ ਜੀ। ਅੱਛਾ, ਗੱਲ ਸੁਣਦੀ ਆਪਣਾ ਜਿਹੜਾ ਮਜੀਠੀਆ ਦੀ ਘਰ ਵਾਲੀ ਖੜੀ ਜਿੱਥੇ ਮਜੀਠਾ ਦਾ, ਉਹ ਕਿੱਦਾਂ? ਉਹ ਅੱਗੇ ਚੱਲ ਰਹੀ ਆ, ਅੱਗੇ ਚੱਲ ਰਹੀ। ਨਵਜੋਤ ਸਿੰਘ ਸਿੱਧੂ ਤੀਸਰੇ ਨੰਬਰ ਤੇ ਚਲੇ ਗਿਆ ਜੀ। ਅੱਛਾ, ਦੂਜੇ ਨੰਬਰ ਤੇ ਮਜੀਠੀਆ। ਹਾਂਜੀ, ਪਹਿਲੇ ਤੇ ਜੀਵਨਜੋਤ ਕੌਰ, ਦੂਜੇ ਦੇ ਮਜੀਠੀਆ, ਤੀਜੇ ਤੇ ਸਿੱਧੂ ਚਲੇ ਗਿਆ ਜੀ। ਥੈਂਕ ਯੂ ਲక్ష్మణ ਜੀ। ਜੀ ਓਕੇ ਜੀ, ਓਕੇ ਜੀ। ਅਮਰਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਮੈਂ ਇੱਕ ਪੁੱਛਣਾ ਚਾਹੁੰਦਾ ਸੀ, ਇੱਕ ਆਪਣੇ ਪੰਜਾਬ ਦੀ ਬੀਬੀ ਹੁੰਦੀ ਸੀ ਹਰਸਿਮਰਤ ਕੌਰ ਬਾਦਲ, ਉਹਦਾ ਜ਼ਿਕਰ ਨਹੀਂ ਤੁਸੀਂ ਖਾਤਾ ਖੋਲਿਆ, ਮਾੜਾ ਜਿਹਾ ਦੱਸਿਓ ਜਾਣਕਾਰੀ। ਉਹ ਐਮਪੀ ਆ ਜੀ, ਉਹ ਐਮਪੀ, ਉਹਦੀਆਂ ਇਲੈਕਸ਼ਨਾਂ ਹੀ ਨਹੀਂ ਆ ਜੀ। ਉਹ ਸੌਰੀ ਮੈਨੂੰ ਪਤਾ ਨਹੀਂ ਭਾਜੀ। ਕੋਈ ਗੱਲ ਨਹੀਂ, ਨੋ ਪ੍ਰੋਬਲਮ ਜੀ, ਕੋਈ ਗੱਲ ਨਹੀਂ। ਹਾਂਜੀ ਥੈਂਕ ਯੂ ਜੀ। ਉਹਦਾ ਜ਼ਿਕਰ ਹੋਵੇ ਤੇ ਪੰਜਾਬ 'ਚ ਹਲਚਲ ਨਹੀਂ ਹੁੰਦੀ, ਉਹਦਾ ਜ਼ਿਕਰ ਕੀਤਾ ਨਹੀਂ। 2 ਘੰਟੇ ਹੋ ਗਏ ਪ੍ਰੋਗਰਾਮ ਸ਼ੁਰੂ ਨੂੰ। ਅਸਲ ਦੇ ਵਿੱਚ ਉਹਦਾ ਜ਼ਿਕਰ ਜਦੋਂ ਐਗਜ਼ਿਟ ਪੋਲ ਆਏ ਨਾ, ਇਹ ਦੋਵਾਂ ਆਪਣਾ ਛੋਟੇ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ, ਇਹਨਾਂ ਦੇ ਚਿਹਰੇ ਤੇ ਇਹਨਾਂ ਦਾ ਹੌ ਪੌ ਜਾਂ ਇਹਨਾਂ ਦੀ ਗੱਲਬਾਤ ਇੱਦਾਂ ਲੱਗਦੀ ਸੀ ਵੀ ਪਤਾ ਨਹੀਂ ਜਿੱਦਾਂ ਬੰਦਾ ਨਾ ਬਸ ਹੀ ਹੋ ਗਿਆ ਵੀ ਕੀ ਬਣੂਗਾ, ਇਹ ਕੀ ਬਣ ਗਿਆ ਜੀ। ਜੀ ਸੋ ਹਾਵ ਭਾਵ ਉਹਦੇ ਸੀਗੇ। ਉਹ ਕਹਿੰਦੀ ਇਹ ਬਾਰ-ਬਾਰ ਉਹਦੇ ਬਿਆਨ ਆਏ ਸੀਗੇ ਵੀ ਟੋਪੀਆਂ ਵਾਲੇ ਨਹੀਂ ਆਉਣ ਦੇਣੇ, ਹੋਰ ਜੋ ਮਰਜ਼ੀ ਹੋ ਜੇ। ਇਹ ਜਿਹੜੀ ਉਹ ਇੰਨੀ ਕੁ ਜਿਹੜੀ ਇਸ ਚੀਜ਼ ਦੇ ਕਰਕੇ ਜਿਹੜੀ ਉਹ ਰਹੀ ਸੀਗੀ, ਉਹ ਤੋਂ ਇਲਾਵਾ ਜਿਹੜਾ ਹੁਣ ਨਹੀਂ। ਅਗਲੇ ਕਾਲਰ ਬਲਵਿੰਦਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਾਜਨ, ਕਿੱਦਾਂ ਹਾਲ ਚਾਲ ਜੀ? ਠੀਕ ਹੈ ਜੀ। ਗੰਡ ਸਾਹਿਬ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਪੁੱਛਣਾ ਸੀਗਾ ਮੌੜ ਮੰਡੀ ਤੋਂ ਲੱਕੇ ਸਿਧਾਣੇ ਦਾ ਕੀ ਬਣਿਆ ਬਈ, ਤੇ ਸਿੱਧੂ ਮੂਸੇਵਾਲੇ ਦਾ ਕੋਈ? ਸਿੱਧੂ ਮੂਸੇਵਾਲਾ ਪਿੱਛੇ ਚੱਲਦਾ ਆ ਤੇ ਮੌੜ ਮੰਡੀ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੁਖਵੀਰ ਸਿੰਘ ਅੱਗੇ ਚੱਲ ਰਹੇ ਆ ਜੀ। ਠੀਕ ਹੈ ਜੀ। ਜੀ ਚਲੋ, ਬਹੁਤ ਵਧੀਆ ਪ੍ਰੋਗਰਾਮ ਮੈਂ ਸੁਣ ਰਿਹਾ। ਕੋਈ ਲੱਖਾ ਸਿਧਾਣਾ ਜਿਹੜਾ ਆ ਉਹ ਦੂਜੇ ਨੰਬਰ ਦੇ ਉੱਤੇ ਉੱਥੇ ਜਿਹੜਾ ਉਹ ਚੱਲ ਰਿਹਾ ਹੈਗਾ। ਮਿਹਰਬਾਨੀ ਜੀ। ਥੈਂਕ ਯੂ ਜੀ। ਦੱਸਦੇ ਜਾਈਏ, ਆਮ ਆਦਮੀ ਪਾਰਟੀ ਦੇ ਸੁਖਵੀਰ 3864 ਤੇ ਲੱਖਾ ਸਿਧਾਣਾ 2360 ਵੋਟ, ਉਹ ਦੂਜੇ ਨੰਬਰ ਤੇ। ਤੀਜੇ ਤੇ ਅਕਾਲੀ ਦਲ 2029 ਤੇ ਕਾਂਗਰਸ ਜਿਹੜੀ ਉਹ ਪਛਾੜੀ ਜੀ, ਜਿਹੜੀ ਉਹ ਬੜੀ ਦੂਰ 1248 ਦੇ ਉੱਤੇ ਚੱਲ ਰਹੀ ਆ। ਬੂਟਾ ਸਿੰਘ ਜੀ। ਹਾਂਜੀ ਰਾਜਕਰ ਵੀਰ ਜੀ, ਮੈਂ ਦੱਸਦਾ ਉਹ ਸਿਮਰਤ ਕੌਰ ਬਾਦਲ ਉਹ ਸਾਰਿਆਂ ਤੋਂ ਪਿੱਛੇ ਆ, ਜਿਹੜਾ ਉਹਨੇ ਪ੍ਰਚਾਰ ਕੀਤਾ ਸੀਗਾ ਪ੍ਰਕਾਸ਼ ਸਿੰਘ ਬਾਦਲ ਤੇ ਨਾਲ ਸੀ ਉਹਨਾਂ ਦੀ ਪੋਤਰੀ ਬਾਦਲ ਸਾਹਿਬ ਦੀ, ਤੇ ਉਹ ਸਾਰੇ ਉਹਨਾਂ ਨੂੰ ਦੱਸਦਾ ਬਾਈ ਨੂੰ ਕਿਹਾ ਵੀ ਪਿੱਛੇ ਆ ਭਾਈ। ਜੀ ਠੀਕ ਹੈ ਜੀ, ਥੈਂਕ ਯੂ ਜੀ। ਹਾਂਜੀ, ਤੇ ਆ ਬਾਕੀ ਜਿਹੜੇ ਬਾਈ ਜੀ ਕਹਿੰਦੇ 2-2 ਕਰੋੜ ਲੈ ਕੇ ਵਿਕ ਜਾਣਗੇ, ਕੋਈ ਘੋੜੇ ਤੋਂ ਚੜ ਕੇ ਗਧੇ ਤੇ ਬੈਠਾ ਕਰੇ। ਇਹ ਬਾਈਆਂ ਦੇ ਵਿਚਾਰ ਮੈਨੂੰ ਨਹੀਂ, ਇਹਨਾਂ ਦੀ ਨੈਗੇਟਿਵ ਪਹਿਲਾਂ ਹੀ ਉਹ ਕਹੀ ਜਾਂਦੇ
ਉਹ ਬੰਦਾ ਬਈ ਵਿਆਹ ਨੂੰ ਚੱਲਿਆ, ਜੇ ਭਾਵੇਂ ਉੱਥੇ ਗੱਡੀ ਮੂਦੀ ਵੱਜ ਗਈ ਤੇ ਉਹ ਰਾਹ 'ਚ ਹੀ ਰਹਿ ਜੂ, ਉਹ ਵਿਆਹ ਨਹੀਂ ਜਾਣਾ ਆਨੰਦਗਾਰ 'ਚ ਲੈ ਜਾ, ਉਹ ਗੱਲ ਕਰੀ ਜਾਂਦੇ ਲੋਕੀ। ਚਲੋ ਮੈਨੂੰ ਇਹ ਨਹੀਂ ਸਮਝ ਆਉਂਦੀ। ਕੋਈ ਗੱਲ ਨਹੀਂ ਜੀ, ਮਿਹਰਬਾਨੀ ਜੀ, ਕੋਈ ਗੱਲ ਨਹੀਂ। ਚਾਹੀਦਾ ਤੁਸੀਂ ਖੁਸ਼ੀ ਮਨਾਓ ਵੀ ਭਾਈ ਲੋਕਾਂ ਦੀ ਆਵਾਜ਼ ਸੁਣੀ ਗਈ, ਕੁਛ ਮਾੜਾ ਮੋਟਾ ਸੁਧਰੂਗਾ, ਉਹ ਆਪਣੇ ਬਾਲ ਬੱਚੇ ਸੁਧਰਨਗੇ। ਸਾਰਾ ਜੋ ਪੰਜਾਬ ਬਾਹਰ ਨੂੰ ਤੁਰਿਆ ਆਉਂਦਾ, ਉੱਤੇ ਆਪਣੀਆਂ ਜ਼ਮੀਨ ਜਾਇਦਾਦਾਂ ਹੈ, ਸਾਰਾ ਕੁਛ ਆ, ਤੇ ਸੁੱਖੋ ਵੀ ਤੁਹਾਨੂੰ ਐਜੂਕੇਸ਼ਨ ਸਕੂਲ ਖੋਲ ਜਾਣਗੇ, ਹਸਪਤਾਲ ਬਣ ਜਾਣਗੇ, ਕੋਈ ਪ੍ਰਮਾਤਮਾ ਭਲੀ ਕਰੂਗਾ, ਕਿਸੇ ਦੇ ਗਰੀਬਾਂ ਦੀ ਸੁਣੀ ਜਾਊਗੀ। ਮਿਹਰਬਾਨੀ ਜੀ, ਥੈਂਕ ਯੂ। ਇਸ ਵੇਲੇ ਤਿੰਨੇ ਹੀ ਸਾਬਕਾ ਮੁੱਖ ਮੰਤਰੀ ਪਿੱਛੇ ਚੱਲ ਰਹੇ ਜੀ। ਚੰਨੀ ਸਾਹਿਬ ਦੋਵਾਂ ਸੀਟਾਂ ਤੋਂ ਪਿੱਛੇ ਚੱਲ ਰਹੇ ਆ ਇੱਥੇ ਤੱਕ, ਤੇ ਪ੍ਰਕਾਸ਼ ਸਿੰਘ ਬਾਦਲ ਵੀ ਪਿੱਛੇ, ਕੈਪਟਨ ਅਮਰਿੰਦਰ ਸਿੰਘ ਵੀ ਪਿੱਛੇ। ਠੀਕ ਹੈ ਜੀ। ਤੇ ਬਾਦਲ, ਸੁਖਬੀਰ ਬਾਦਲ ਉਹ ਅੱਗੇ ਨੇ, ਉਹ ਵੀ ਪਿੱਛੇ ਚੱਲ ਰਹੇ ਆ ਜੀ। ਉਹ ਵੀ ਪਿੱਛੇ ਚੱਲ ਰਹੇ ਆ, ਉਹ ਵੀ ਪਿੱਛੇ ਚੱਲ ਰਹੇ। ਡਿਪਟੀਆਂ ਦਾ ਵੀ ਮਾੜਾ ਹੀ ਹਾਲ ਹੈ, ਇਹਦਾ ਮਤਲਬ ਹੈ। ਹਾਂ, ਸੁਖਜਿੰਦਰ ਸਿੰਘ ਰੰਧਾਵਾ ਵੀ ਪਿੱਛੇ ਚੱਲ ਰਹੇ ਆ। ਸੋਨੀ ਦਾ ਵੇਖੋ, ਹਾਂਜੀ ਸੋਨੀ ਅੱਗੇ ਚੱਲ ਰਹੇ ਆ, ਸੋਨੀ ਅੱਗੇ ਚੱਲ, ਪ੍ਰਕਾਸ਼ ਸੋਨੀ ਅੱਗੇ ਚੱਲ ਰਹੇ ਅੰਮ੍ਰਿਤਸਰ ਤੋਂ। ਆਪਣੇ ਅਗਲੇ ਕਾਲਰ ਗੁਰਿੰਦਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਇਹੀ ਕਹਿਣਾ ਸੀਗਾ ਜੀ ਵੀ ਪਿਕਚਰ ਬੜੀ ਕਲੀਅਰ ਹੈ ਇਸ ਵਾਰੀ। ਪੰਜਾਬ ਦੇ ਜਿਹੜੇ ਲੋਕ ਆ ਉਹ ਬੀਜੇਪੀ ਤੇ ਕਾਂਗਰਸ ਤੇ ਅਕਾਲੀ ਦਲ ਵਾਲੀ ਜਿਹੜੀ ਲੁਕਣ ਮੀਟੀ ਉਹ ਤੋਂ ਤੰਗ ਆ ਚੁੱਕੇ ਆ, ਤੇ ਇਸ ਕਰਕੇ ਪਿਕਚਰ ਬਹੁਤ ਜ਼ਿਆਦਾ ਕਲੀਅਰ ਹੈ ਇਸ ਬਾਰੇ। ਬਾਕੀ ਰਹਿੰਦਾ ਖੁੰਦਾ ਜਿਹੜਾ ਕਿਸਾਨ ਮੋਰਚਾ ਆ, ਉਹਨੇ ਥੋੜ੍ਹੀ ਜਿਹੀ ਜਾਗਰੂਕਤਾ ਲਿਆਉਂਦੀ ਆ ਆਮ ਜਨਤਾ ਦੇ ਵਿੱਚ ਵੀ ਅਸੀਂ ਕਿੱਥੇ ਖੜੇ ਆ। ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਫਿਊਚਰ ਆ ਉਹ ਬੜਾ ਬ੍ਰਾਈਟ ਆ। ਸੋ ਲੈਟਸ ਸੀ ਕੀ ਹੁੰਦਾ ਜੀ। ਥੈਂਕ ਯੂ ਜੀ। ਆਮ ਆਦਮੀ ਪਾਰਟੀ ਦੇ ਸਾਰੇ ਬੰਦੇ ਵਿਰੋਧ ਤਾਂ ਕਰਦੇ ਸੀਗੇ ਵੀ ਉਹਨਾਂ ਨੇ ਦਿੱਲੀ ਵਿੱਚ ਇੰਨਾ ਕੰਮ ਕੀਤਾ ਵੀ ਸਿੱਖਿਆ ਤੇ ਸਿਹਤ ਵੱਲ ਉਹਨਾਂ ਨੇ ਖਾਸ ਤੌਰ 'ਤੇ ਧਿਆਨ ਦਿੱਤਾ। ਅਤੇ ਵੇਖੋ ਕੇਂਦਰ ਸਰਕਾਰ ਦੇ ਕਿੰਨੇ ਮੁੱਖ ਮੰਤਰੀ ਆ ਬੀਜੇਪੀ ਦੇ, ਕਿੰਨੇ MP ਆ, ਕਿੰਨੇ ਉਹਨਾਂ ਦੇ ਮਿਨਿਸਟਰ ਆ, ਸਾਰੇ ਬੰਦੇ ਉਹਨਾਂ ਨੇ ਦਿੱਲੀ ਝੋਕਤੇ ਤੇ ਫਿਰ ਵੀ ਉਹਨੂੰ ਨਹੀਂ ਹਰਾ ਸਕੇ। ਇਹਨਾਂ ਨੂੰ ਇਹ ਡਰ ਲੱਗਦਾ ਵੀ ਜੇ ਆਮ ਆਦਮੀ ਪਾਰਟੀ ਇੱਥੇ ਆ ਗਈ ਤਾਂ ਸਾਡਾ ਸਦਾ ਲਈ ਸਿਸਟਮ ਇੱਥੋਂ ਸਾਫ਼ ਹੋ ਜਾਣਾ। ਉਹਨਾਂ ਨੇ ਕੋਈ ਕੰਮ ਕਰਨੇ ਆ, ਲੋਕਾਂ ਨੇ ਕੰਮ ਦੇ ਮਗਰ ਫਿਰਨਾ, ਕੰਮ ਦੇ ਨੂੰ ਵੋਟਾਂ ਪਾਉਣੀਆਂ, ਇਸ ਕਰਕੇ ਸਾਡਾ ਸਿਸਟਮ ਸਾਫ਼ ਹੋ ਜਾਣਾ। ਇਸ ਕਰਕੇ ਇਹਨਾਂ ਦਾ ਸਭ ਤੋਂ ਜ਼ਿਆਦਾ ਵਿਰੋਧ ਸਾਰੀਆਂ ਪਾਰਟੀਆਂ ਕਰ ਰਹੀਆਂ ਸੀ। ਚੱਡੇ ਦਾ ਹੁਣੇ ਬਿਆਨ ਆਇਆ, ਰਾਘਵ ਚੱਡੇ ਦਾ, ਵੀ ਕਹਿੰਦੇ ਵੀ ਪੰਜਾਬ ਨੇ ਕੇਜਰੀਵਾਲ ਮਾਡਲ ਆਫ ਗਵਰਨੈਂਸ ਆ ਉਸ ਦੇ ਉੱਤੇ ਮੋਹਰ ਜਿਹੜੀ ਆ ਉਹ ਲਾਈ ਹੈਗੀ ਆ। ਸੋ ਦੇਖੋ ਵੀ ਇਹ ਜਿਹੜੇ ਰੁਝਾਨ ਆ ਨਤੀਜਿਆਂ ਦੇ ਵਿੱਚ ਕਿੰਨੀ ਕੁ ਦੇਰ ਨੂੰ ਬਦਲਦੇ ਆ, ਨਹੀਂ ਬਦਲਦੇ ਆ, ਇਹ ਦੇਖਣ ਵਾਲੀ ਗੱਲ ਆ। ਸੋ ਦੂਜੇ ਗੇੜ ਦੀ ਵੋਟਿੰਗ ਦੇ ਵਿੱਚ ਹੁਣ ਜਿਹੜੀ ਟੋਟਲ ਟੈਲੀ ਆ ਉਹ 85 ਪਹੁੰਚ ਗਈ ਆ, 85 ਜੀ। ਸੋ ਲਗਾਤਾਰ ਵੱਧਦੀ ਜਾ ਰਹੀ ਆ। ਇਲੈਕਸ਼ਨ ਕਮਿਸ਼ਨ ਦੇ ਹਿਸਾਬ ਦੇ ਨਾਲ ਤਾਂ ਥੋੜਾ ਜਿਹਾ ਚੇਂਜ ਆ, 88 ਦਿਖਾ ਰਹੇ ਆ। ਆਮ ਆਦਮੀ ਪਾਰਟੀ 88 ਦੇ ਉੱਤੇ ਜਿਹੜੀ ਉਹ ਅੱਗੇ ਦਿਖਾ ਰਹੀ ਆ, ਬਸਪਾ 1 ਦੇ ਉੱਤੇ, ਭਾਜਪਾ 4, ਇੰਡੀਪੈਂਡੈਂਟ 1, ਕਾਂਗਰਸ 15 ਅਤੇ ਅਕਾਲੀ ਦਲ 8 ਦੇ ਉੱਤੇ। ਸੋ ਇਹ ਤਾਂ ਬੜੀ ਤਗੜੀ ਹੁੰਜਾ ਫੇਰ ਜਿੱਤ ਜਿਹੜੀ ਹੋਊਗੀ। ਜਿਹੜੇ ਉਹ ਫਿਰ ਕਹਿੰਦੇ ਸੀ ਕਿ 100 ਦਾ ਮਾਰਕ ਟੱਚ ਕਰਨਾ, ਮੈਨੂੰ ਲੱਗਦਾ ਵਰਕਾ ਕਰ ਹੀ ਜਾਏਗਾ, ਉਹਦੇ ਲਾਗੇ ਪਹੁੰਚ ਗਿਆ। ਪਹਿਲੋਂ ਸ਼ੁਰੂਆਤ 'ਚ ਇਦਾਂ ਲੱਗਦਾ ਸੀਗਾ ਵੀ ਗੱਲ ਜੀ ਬਣੀ ਨਹੀਂ, ਹੰਗ ਅਸੈਂਬਲੀ ਹੋ ਗਈ, ਹੰਗ ਅਸੈਂਬਲੀ ਵਾਲੇ ਪਾਸੇ ਨੂੰ ਗੱਲ ਸੀਗੀ। ਇੱਕ ਟਾਈਮ ਦੇ ਉੱਤੇ ਤਾਂ ਆਪਾਂ ਅਕਾਲੀ ਦਲ ਨੂੰ ਕਿਤੇ ਕਿੰਗ ਮੇਕਰ ਵੀ ਜਿਹੜਾ ਕਹਿ ਦਿੱਤਾ ਸੀਗਾ, ਪਰ ਲੱਗਦਾ ਨਹੀਂ ਜੀ ਉਸ ਪਾਸੇ ਵੱਲ ਨੂੰ ਕੋਈ ਗੱਲ ਲੱਗ ਰਹੀ ਆ ਜੀ। ਸਤਵਿੰਦਰ ਜੀ, ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਜਿਹੜੇ ਆਮ ਆਦਮੀ ਪਾਰਟੀ, ਚਲੋ ਤੀਜਾ ਫੇਰ ਬਦਲ ਇੱਕ ਤਰ੍ਹਾਂ ਦਾ ਚਾਂਸ ਮਿਲਣਾ ਚਾਹੀਦਾ। ਮੇਰੇ ਆਪਣੇ ਵਿਊ ਨੇ, ਇਹਨੂੰ ਕੋਈ ਨਾਰਾਜ਼ਗੀ ਨਹੀਂ, ਮਤਲਬ ਗੁੱਸਾ ਗੱਲਾਂ ਨਾ ਹੋਵੇ। ਮੇਰਾ ਆਪਣਾ ਜੋ ਦਿਮਾਗ 'ਚ ਚੱਲਦਾ ਵੀ ਜਿਹੜਾ ਆਮ ਆਦਮੀ ਪਾਰਟੀ ਜਿੱਤ ਰਹੀ ਆ ਜਾਂ ਜਿੱਤੀ ਆ, ਫੇਰ ਬਦਲ ਹੋਣਾ ਚਾਹੀਦਾ। ਚਲੋ ਇੱਕ ਤਰ੍ਹਾਂ ਚਾਂਸ ਮਿਲਣਾ ਚਾਹੀਦਾ, ਕਿਉਂਕਿ ਪਿਛਲੇ ਕਾਫੀ ਚਿਰ ਤੋਂ ਅਕਾਲੀ ਕਾਂਗਰਸੀ ਚੱਲੇ ਆਉਂਦੇ ਹਨਾ। ਜਿਹੜੇ ਇਹਨਾਂ 'ਚ ਬੰਦੇ ਆਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਬਹੁਤਾਤ ਗਿਣਤੀ ਵਿੱਚ ਉਹਨਾਂ ਪਾਰਟੀਆਂ 'ਚੋਂ ਨਿਕਲ ਕੇ ਆਏ ਨੇ, ਕੀ ਆਉਣ ਵਾਲੇ ਟਾਈਮ 'ਚੋਂ ਕੀ ਫੇਰ ਬਦਲ ਕਰਦੇ ਨੇ ਉਹ ਤੇ ਟਾਈਮ ਹੀ ਦੱਸੂ। ਕੀ ਉਹ ਕਰ ਪਾਉਣਗੇ ਜਾਂ ਉਹ ਉਧਰ ਨੂੰ ਚੱਲ ਜਾਣਗੇ ਪੈਸੇ ਲੈ ਕੇ, ਇਹ ਕੋਈ ਨਹੀਂ ਪਤਾ। ਕਿਉਂਕਿ ਬੰਦੇ ਉਹਨਾਂ ਪਾਰਟੀਆਂ 'ਚੋਂ ਜੇ ਆਏ ਨੇ ਤੇ ਉਹ ਕਿੱਦਾਂ ਦੇ ਨੇ, ਕਰਪਟ ਨੇ ਕੋਈ ਵੀ ਆ, ਉਹ ਤੁਹਾਡੇ ਮਤਲਬ ਬਹੁਤਿਆਂ ਨੂੰ ਜ਼ਿਆਦਾਤਰ ਪਤਾ ਹੀ ਆ। ਇੱਕ ਅੰਮ੍ਰਿਤਸਰ ਦੇ ਏਰੀਏ 'ਚ ਮੈਂ ਪੂਰਾ ਨਾਂ ਨਹੀਂ ਲੈਣਾ, ਡਾਕਟਰ ਆ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਹੀ ਆ। ਵੈਸੇ ਉਹਨੂੰ ਜਿਹੜੀ ਜਿੰਨੀ ਕੁ ਸਾਨੂੰ ਜਾਣਕਾਰੀ ਹੈ ਵੀ ਉਹਨੂੰ ਤਗੜੇ ਸਮਗਲਰਾਂ ਨੇ ਉਹਨੂੰ ਮਤਲਬ ਉਹਦੀ ਸਪੋਰਟ ਕਰਕੇ ਉਹਨੂੰ ਟਿਕਟ ਦਵਾਈ ਹੈ ਉਹ 15-20 ਹਜ਼ਾਰ ਦਾ ਡਾਕਟਰ ਸੀਗਾ। ਪਰ ਜੇ ਇਹੋ ਜਿਹੇ ਬੰਦੇ ਜੇ ਉਹਨੇ ਟਿਕਟ ਦਵਾਈ ਆ, ਕੀ ਉਹ ਉਹਨਾਂ ਲਈ ਕੰਮ ਕਰੂਗਾ ਜਾਂ ਲੋਕਾਂ ਲਈ ਕੰਮ ਕਰੂਗਾ, ਇਹ ਤੇ ਆਉਣ ਵਾਲਾ ਟਾਈਮ ਹੀ ਦੱਸੂਗਾ। ਦੂਜੀ ਗੱਲ, ਤੀਜਾ ਮੇਰਾ ਇਹ ਆ ਵੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕੰਮ ਕੀਤੇ ਨੇ, ਪਰ ਆਮ ਆਦਮੀ ਜਿਹੜੀ ਦਿੱਲੀ ਸਰਕਾਰ ਦੇ ਰਾਈਟ ਨੇ, ਜਿਹੜੇ ਉਹਦੇ ਅਧਿਕਾਰ ਨੇ ਸਰਕਾਰ ਦੇ ਆਮਨੇ, ਉਹ ਕੇਂਦਰ ਨੇ ਕਾਫੀ ਆਪਣੇ ਹੱਥ ਲਾ ਲਏ ਨੇ।
ਪੰਜਾਬ ਦੇ ਅਧਿਕਾਰ ਜਿਹੜੇ ਉਹਨਾਂ ਤੇ ਵੀ ਕਾਫੀ ਮਤਲਬ ਡਾਂਗ ਸੋਟਾ ਚੱਲ ਕਹਿੰਦਾ ਵਾ ਵੀ ਲਈ ਜਾਂਦੀ, ਸੈਂਟਰ ਆਪਣੇ ਹੱਥ 'ਚ ਕਰੀ ਜਾਂਦੀ ਆ, ਕਿਉਂਕਿ ਹਮੇਸ਼ਾ ਪੰਜਾਬ ਦੇ ਹੱਕਾਂ ਦੇ ਉੱਤੇ ਮਤਲਬ ਉਹਨੇ ਹੁੰਜਾ ਫੇਰਨ ਦੀ ਕੋਸ਼ਿਸ਼ ਕੀਤੀ ਆ। ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ ਪਾਵਰ 'ਚ ਆ ਜਾਂਦੀ ਆ, ਕਿਉਂਕਿ ਥੋੜੇ ਦਿਨਾਂ ਦੀ ਗੱਲ ਆ, ਜਿਹੜਾ ਡੈਮ ਦਾ ਮਸਲਾ ਜੋ ਵੀ ਹੈਗਾ ਤੁਹਾਨੂੰ ਪਤਾ ਹੀ ਆ, ਕਿ ਆਮ ਆਦਮੀ ਪਾਰਟੀ ਪਾਵਰ ਜਾ ਕੇ ਪੰਜਾਬ ਦੇ ਹੱਕਾਂ ਲਈ ਜੋ ਪੰਜਾਬ ਦੇ ਹੱਕ ਨੇ ਉਹ ਤੇ ਖੜ ਪਾਊਗੀ ਕਿ ਉਹ ਕਿਉਂਕਿ ਸੈਂਟਰ ਜਿਹੜੀ ਆ ਉਹਦਾ ਇਹ ਕੰਮ ਆ ਵੀ ਜਾਂ ਬੰਦੇ ਖਰੀਦਣੇ, ਸਰਕਾਰ ਤੋੜਨੀ, ਤੇ ਜਾਂ ਉਸ ਸਟੇਟ ਦੇ ਜਿਹੜੇ ਰਾਈਟ ਨੇ ਸੈਂਟਰ ਨੇ ਆਪਣੇ ਹੱਥ 'ਚ ਲੈਣੇ। ਕੀ ਇਹ ਇਦਾਂ ਦੇ ਹੁਣ ਅੱਗੇ ਆ ਕੇ ਅਗਲੇ 5 ਸਾਲਾਂ 'ਚ ਪਤਾ ਲੱਗੂਗਾ ਕੀ ਇਹ ਕਰ ਪਾਉਣਗੇ। ਜੇ ਇੱਧਰ ਅਧਿਕਾਰ ਹੀ ਲੈ ਲਏ ਗਏ ਤੇ ਫਿਰ ਕਿੱਦਾਂ ਕੁ ਕੰਮ ਕਰਨੇ ਉਹਦੇ ਆਉਣ ਵਾਲਾ ਟਾਈਮ ਹੀ ਦੱਸੂਗਾ। ਬਿਲਕੁਲ ਜੀ, ਇਹ ਦੇਖੋ ਕੱਲੇ ਪੰਜਾਬ ਦੇ ਹੱਕ ਨਹੀਂ ਨਾ ਜਾਣੇ, ਉਹਦੇ ਵਿੱਚ ਤਾਂ ਫਿਰ ਬਹੁਤ ਸਾਰੇ ਜਿਹੜੇ ਬਾਕੀ ਸਾਰੇ ਸੂਬੇ ਹੈਗੇ ਆ ਉਹਨਾਂ ਦੇ ਵੀ ਨਾਲ ਹੀ ਹੱਕ ਜਾਣੇ ਆ। ਜੇ ਉਹਦੇ ਵਿੱਚ ਉਹ ਸਾਰੇ ਦੇ ਸਾਰੇ ਹੱਥ ਤੇ ਹੱਥ ਧਰੀ ਬੈਠੇ ਰਹਿਣਗੇ ਫਿਰ ਤਾਂ ਔਖਾ ਆ ਵੀ ਜੀ। ਮੈਨੂੰ ਇਹ ਲੱਗਦਾ ਕਿ ਜਿੱਦਾਂ ਆਪਣੇ ਸਰੋਤਿਆਂ ਦੀ ਕਾਲਾਂ ਆ ਰਹੀਆਂ, ਜੇ ਉਹਨਾਂ ਦਾ ਗੱਲਬਾਤ ਉਹਦੇ 'ਚ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਇੱਕ ਵਾਰੀ ਲੋਕ ਪਰਖ ਕੇ ਵੇਖਣਾ ਚਾਹੁੰਦੇ ਸੀ। ਮੈਨੂੰ ਲੱਗਦਾ ਕਿ ਦੋਨੋਂ ਪਾਸੇ ਠੀਕ ਆ, ਦੋਨੋਂ ਵਿਚਾਰ ਠੀਕ ਆ ਵੀ ਪਰਖ ਲੈਣਾ ਚਾਹੀਦਾ। ਜੇ ਤਾਂ ਹੱਕ ਲੈ ਲੈਂਦੇ ਆ ਤਾਂ ਫਿਰ ਵੀ ਠੀਕ ਆ, ਤੇ ਜੇ ਨਹੀਂ ਹੱਕ ਲੈਂਦੇ, ਜੇ ਉਹੀ ਕਾਂਗਰਸ ਬੀਜੇਪੀ ਵਾਲੀ ਗੱਲ ਹੁੰਦੀ ਹੈ ਤੇ ਫਿਰ ਲੋਕੀ ਜਿਹੜੇ ਹੋਰ ਕਲੀਅਰ ਹੋ ਜਾਣਗੇ ਕਿ ਇਹਦੇ 'ਚ ਰੱਖਿਆ ਕੁਛ ਨਹੀਂ ਹੈ, ਵੀ ਜਿਹੜੀ ਮਰਜ਼ੀ ਪਾਰਟੀ ਆ ਜੇ ਇੱਥੇ ਛੱਤਰ ਹੀ ਪੈਣੇ ਆ। ਫਿਰ ਇਹਦਾ ਮਤਲਬ ਇਹ ਆ, ਮੇਰਾ ਵਿਚਾਰ ਇਹਦੇ ਸੰਬੰਧ ਵਿੱਚ ਹੋਰ ਤਰ੍ਹਾਂ ਦਾ ਜੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਇੱਕ ਸਟੇਟ ਐਸੀ ਮਿਲਣੀ ਜਿਹ 'ਚ ਇੰਡੀਪੈਂਡੈਂਟ ਤੌਰ 'ਤੇ ਕੰਮ ਕਰਨ ਦਾ ਮੌਕਾ ਮਿਲਣਾ। ਕਿਉਂਕਿ ਦਿੱਲੀ ਦੇ ਵਿੱਚ ਉਸਦੇ ਕੋਲ ਵੇਖੋ ਨਾ ਪੁਲਿਸ ਆ, ਨਾ ਕੋਈ ਹੋਰ ਕੋਈ ਅਧਿਕਾਰ ਹੈਗੇ ਇਹੋ ਜਿਹੇ ਵੀ ਜਿਹੜੇ ਲੋਕਾਂ ਤੱਕ ਪਹੁੰਚਾਏ ਸਕਣ। ਦੋ ਗੱਲਾਂ ਦੇ ਉੱਤੇ ਹੀ ਸਿਰਫ ਰੱਖਦੇ ਸੀ ਨਾ ਜੀ, ਸਿੱਖਿਆ ਤੇ ਸਿਹਤ ਵਾਲੀ ਉਹਨਾਂ ਨੇ ਮੇਨ ਤੌਰ 'ਤੇ ਧਿਆਨ ਦਿੱਤਾ, ਜਿਹਦੇ ਕਰਕੇ ਲੋਕਾਂ ਨੇ ਉਹਨਾਂ ਨੇ ਕਰਪਸ਼ਨ ਬੰਦ ਕੀਤੀ ਮੈਕਸੀਮਮ, ਹਰ ਚੀਜ਼ ਜਿਹੜੀ ਆਨਲਾਈਨ ਕਰ ਦਿੱਤੀ। ਸਭ ਦੇ ਲੋਕਾਂ ਦੇ ਘਰਾਂ ਦੇ ਵਿੱਚ ਸਾਰੇ ਕੰਮ ਹੋ ਕੇ ਆਪਣੇ ਆਪ ਆਉਂਦੇ ਆ ਆਨਲਾਈਨ ਸਾਰੇ। ਇਸ ਕਰਕੇ ਉਹਨਾਂ ਨੂੰ ਪਹਿਲਾ ਮੌਕਾ ਆਪਾਂ ਨੂੰ ਵੇਖਣਾ ਜ਼ਰੂਰ ਚਾਹੀਦਾ ਵੀ ਇਹ ਪਾਰਟੀ ਕੀ ਕਰਦੀ ਆ, ਵੀ ਜਿੱਥੇ ਇਹਨਾਂ ਨੂੰ ਇੰਡੀਪੈਂਡੈਂਟ ਤੌਰ 'ਤੇ ਉੱਤੇ ਕੋਈ ਸਰਕਾਰ ਚਲਾਉਣ ਦਾ ਮੌਕਾ ਮਿਲਦਾ, ਜਿਹਦੇ ਕੋਲ ਫੁੱਲ ਪਾਵਰ ਆ, DGP ਲਾਉਣ ਦੀ ਪਾਵਰ ਆ, ਹਰ ਤਰ੍ਹਾਂ ਦੀ ਪਾਵਰ ਆ, ਉੱਥੇ ਕਿੱਦਾਂ ਦਾ ਵਰਕ ਕਰਦੇ ਆ ਜੀ। ਸੋ ਅੱਗੇ ਦੱਸਦੇ ਜਾਈਏ, ਭਗਵੰਤ ਮਾਨ ਜਿਹੜਾ ਬਹੁਤ ਅੱਗੇ ਜਿਹੜਾ ਉਹ ਲੰਘ ਗਿਆ, 12,000 ਵੋਟ ਦੇ ਨਾਲ ਇਸ ਟਾਈਮ ਅੱਗੇ ਆਪਣੇ ਜਿਹੜੇ ਗੋਲਡੀ ਆ ਉਸ ਤੋਂ 18,544 ਵੋਟ ਹੁਣ ਤੱਕ ਭਗਵੰਤ ਮਾਨ ਨੂੰ ਪੈ ਚੁੱਕੀ ਆ, ਤੇ 6101 ਵੋਟ ਦੇ ਉੱਤੇ ਜਿਹੜਾ ਦਲਵੀਰ ਗੋਲਡੀ ਦੂਜੇ ਨੰਬਰ ਦੇ ਉੱਤੇ ਚੱਲ ਰਿਹਾ। ਤੀਜੇ 3 ਰਾਊਂਡ ਉੱਥੇ ਜਿਹੜੇ ਉਹ ਹੋ ਗਏ। ਮੈਨੂੰ ਲੱਗਦਾ ਵੀ ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਹਿਸਾਬ ਦੇ ਨਾਲ ਆਪਾਂ ਜੇ ਪ੍ਰੈਡਿਕਟ ਕਰਦੇ ਜਾਈਏ ਤਾਂ ਇੱਥੇ ਇਹ ਸੀਟ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਜਿਹੜੀ ਉਹ ਜਾਰੀ ਹੈਗੀ ਆ। ਕਿਸਾਨ ਸੰਘਰਸ਼ ਦੀ ਵੀ ਜਿਹੜੀ ਉਹ ਗੱਲ ਚੱਲੀ ਸੀ, ਉਹਦੇ ਵਿੱਚ ਵੀ ਦੱਸਦੇ ਜਾਈਏ ਰਾਜੇਵਾਲ ਹੁਣੀ 713 ਵੋਟਾਂ ਆ ਜੀ ਉਹਦੀਆਂ ਹੁਣ ਤੱਕ। ਟੋਟਲ ਕਿੰਨੀਆਂ ਕਾਊਂਟ ਹੋਈਆਂ? ਟੋਟਲ ਉੱਥੇ 2 ਰਾਊਂਡ ਹੋਏ ਨੇ। ਇਹ ਪਹਿਲੇ ਨੰਬਰ ਤੇ ਚੱਲ ਰਹੇ ਨੇ ਦਿਆਲਪੁਰਾ ਆਮ ਆਦਮੀ ਪਾਰਟੀ 4933, ਢਿੱਲੋਂ ਜਿਹੜੇ ਨੇ ਪਰਮਜੀਤ ਢਿੱਲੋਂ ਅਕਾਲੀ ਦਲ 4219, 3837 ਦੇ ਨਾਲ ਰਾਜਾ ਗਿੱਲ ਕਾਂਗਰਸ ਦਾ ਜਿਹੜਾ ਆ ਉਹ ਤੀਜੇ ਤੇ ਆ। ਸਿਮਰਨਜੀਤ ਸਿੰਘ ਮਾਨ ਦੇ ਵਰਿੰਦਰ ਸਿੰਘ ਸੇਖੋਂ ਜਿਹੜੇ ਰਾਜੇਵਾਲ ਤੋਂ ਅੱਗੇ ਉਹ ਹੈਗੇ ਨੇ 903 ਵੋਟਾਂ ਦੇ ਨਾਲ। ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਵੋਟ ਆ ਉਹਨਾਂ ਨੂੰ ਉਹ ਪਈ ਆ। ਸੋ ਨੋਟਾ ਜਿਹੜਾ ਉੱਥੇ 98 ਦੇ ਉੱਤੇ ਜਿਹੜਾ ਉਹ ਚੱਲਦਾ। ਆਓ ਵਾਰੀ ਵਾਰੀ ਸਿਰ ਹੋਰ ਕਾਲਸ ਲੈਣੇ ਆ। ਮੱਖਣ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਰੁਝਾਨ ਪੁੱਛਣਾ ਚਾਹੁੰਦਾ ਜੀ, ਬੰਗਾ ਤੇ ਨਵਾਂ ਸ਼ਹਿਰ ਤੇ ਤੁਹਾਡੇ ਕੋਲ ਹੈਗੇ ਨੇ ਜੀ, ਕੀ ਨੇ? ਜੀ ਜ਼ਰੂਰ ਤੁਹਾਨੂੰ ਦੱਸਦੇ ਹਾਂ ਜੀ। ਬੰਗੇ ਦੇ ਵਿੱਚ ਜੇ ਤੁਹਾਨੂੰ ਆਪਾਂ ਦੱਸਦੇ ਜਾਈਏ ਤਾਂ ਸੁਖਵਿੰਦਰ ਕੁਮਾਰ ਸੁੱਖੀ ਜਿਹੜੇ ਅਕਾਲੀ ਦਲ ਵਾਲੇ ਆ ਉਹ ਅੱਗੇ ਚੱਲ ਰਹੇ ਨੇ 6294 ਵੋਟ ਦੇ ਨਾਲ। ਤੇ ਦੂਜੀ ਸੀਟ ਕਿਹੜੀ ਆਖੀ ਸੀ ਜੀ ਤੁਸੀਂ? ਜੀ ਨਵਾਂ ਸ਼ਹਿਰ ਤੋਂ ਡਾਕਟਰ ਨਿਸ਼ਤਰਪਾਲ ਬੀਜੇਪੀ ਦੇ ਮਾਫੀ ਚਾਹਨਾ BSP ਦੇ ਉਹ ਅੱਗੇ ਚੱਲ ਰਹੇ ਆ ਜੀ। ਮੈਨੂੰ ਲੱਗਦਾ ਉਹੀ ਅਕਾਲੀ ਦਲ ਦੇ ਹੋ ਗਏ ਦੋਨੋਂ ਹੀ। ਹਾਂਜੀ, ਬਸਪਾ ਦੀ ਇੱਕੋ ਇੱਕ ਸੀਟ ਆ ਜਿੱਤੇ ਮੈਨੂੰ ਲੱਗਦਾ ਉਹ ਅੱਗੇ ਚੱਲ ਰਹੇ ਹੈ ਜੀ। ਥੈਂਕ ਯੂ ਜੀ, ਮਿਹਰਬਾਨੀ। ਬਲਜਿੰਦਰ ਬੈਂਸ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਗੜਸ਼ੰਕਰ ਏਰੀਆ ਤੋਂ ਪੁੱਛਣਾ ਸੀਗਾ ਕਿ ਕੀ ਆ ਮਾਹੌਲ ਇੱਥੇ ਕਿੱਦਾਂ ਚੱਲਦਾ? ਸੋ ਗੜਸ਼ੰਕਰ ਏਰੀਏ ਦਾ ਜੀ ਉੱਥੋਂ ਅਮਰਪ੍ਰੀਤ ਸਿੰਘ ਲਾਲੀ ਕਾਂਗਰਸ ਦੇ ਆ, ਉਹ ਅੱਗੇ ਚੱਲ ਰਹੇ ਆ ਜੀ। ਅੱਛਾ ਜੀ, ਥੈਂਕ ਯੂ ਜੀ। ਓਕੇ, ਥੈਂਕ ਯੂ। ਸਤਨਾਮ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਵੀ ਇੰਡੀਆ ਤੋਂ ਆਇਆ ਸੀ ਪਿਛਲੇ ਹਫਤੇ ਤੇ ਆਪਣਾ ਸਾਰਾ ਮੈਂ ਵੀ ਸਰਵੇ ਕਰਕੇ ਆਇਆ ਸੀ ਉੱਥੋਂ। ਤੇ ਉਹ ਜਿਹੜੀ ਦੁਕਾਨ ਤੇ 20-25 ਦੁਕਾਨਾਂ ਤੇ ਘੁੰਮੇ, ਜਿੱਥੇ ਪੁੱਛਦੇ ਸੀ
ਉਹ ਆਮ ਆਦਮੀ ਪਾਰਟੀ ਬਾਰੇ ਕਹਿੰਦੇ ਸੀ ਤੇ ਇੱਥੇ ਆ ਕੇ ਹੁਣ ਮੇਰਾ ਦੋਸਤ ਨਿਊ ਜਰਸੀ ਨੂੰ ਚਲਾ ਗਿਆ, ਮੈਂ ਹਾਇਓ ਚ ਟਰੱਕ ਦੇ ਵਿੱਚ ਆ, ਮੈਂ ਟਰੱਕ ਦੇਖ ਰਿਹਾ ਤੁਹਾਡੇ ਲਾਈਵ ਜੀ। ਤੇ ਉਹਨੂੰ ਮੈਂ ਉਹਨੂੰ ਕਿਹਾ ਵੀ ਤੂੰ ਕੀ ਸੋਚਦਾ, ਕਹਿੰਦਾ 50 ਸੀਟਾਂ ਆਮ ਆਦਮੀ ਨੂੰ ਤੇ ਬਾਕੀ ਕੋਈ ਸਰਕਾਰ ਨਹੀਂ ਬਣਨੀ। ਮੈਨੂੰ ਕਹਿੰਦਾ ਤੂੰ ਕਿੰਨੀਆਂ ਦਿੰਦਾ, ਮੈਂ 80 ਦੇ ਰਿਹਾ, ਪਲੱਸ ਹੋ ਸਕਦੀ, ਮੈਂ ਤਾਂ 80 ਦੇ ਰਿਹਾ। ਮੈਂ ਹੁਣ ਉਹ ਘਰ ਚਲਾ ਗਿਆ, ਫਿਰ ਮੇਰਾ ਫੋਨ ਨਹੀਂ ਚੱਕਦਾ ਪਿਆ, ਕੱਲ ਕਰਾਂਗੇ ਗੱਲ ਮੈਂ ਚਲੋ ਕੋਈ ਗੱਲ ਨਹੀਂ। ਮੈਂ ਇੱਥੇ ਟਰੱਕ ਜਾਂ ਸਵੇਰੇ ਮੈਂ ਲੋਡ ਲੈਣਾ, ਮੇਰਾ ਹੁਣ ਨੀਂਦ ਨਹੀਂ ਆਉਂਦੀ, ਤੁਸੀਂ ਹੁਣ ਮੈਂ ਤੁਹਾਨੂੰ ਦੇਖ ਰਿਹਾ। ਨਹੀਂ ਕੋਈ ਨਹੀਂ, ਅਸੀਂ ਤੁਹਾਨੂੰ ਸੌਣ ਵੀ ਨਹੀਂ ਦੇਣਾ, ਕੋਈ ਗੱਲ ਨਹੀਂ। ਤੇ ਬਾਕੀ ਆ ਬਈ ਜੋ ਮੈਂ ਇੱਥੇ ਹਿਸਟਰੀ ਜਾਣਾ ਸਾਰਾ ਪਰਿਵਾਰ, ਪਰ ਅਸੀਂ ਪੰਜਾਬ ਬਾਰੇ ਸੋਚਦੇ ਹਾਂ ਚਲੋ ਕੋਈ ਭਲਾ ਹੋਵੇ। ਮੈਂ ਕਾਫੀ ਟਾਈਮ ਤੋਂ ਜਦੋਂ 28 ਸੀਟਾਂ ਮਿਲੀਆਂ ਸੀ ਨਾ ਕੇਜਰੀਵਾਲ ਨੂੰ, ਉਦੋਂ ਦਾ ਮੈਂ ਸਪੋਰਟਰ ਹਾਂ ਉਹਦਾ, ਕੇਜਰੀਵਾਲ ਉਦੋਂ ਦਾ ਹੀ। ਮੈਂ ਕਿਹਾ ਕੁਛ ਨਾ ਕੁਛ ਕਰਨਗੇ ਪੰਜਾਬ ਵਿੱਚ। ਸਾਲ ਦੇ ਵਿੱਚ ਤੁਸੀਂ ਦੇਖੋ ਜੇ ਜੋ ਅਸੀਂ ਸੋਚਿਆ ਨਾ ਉਹ ਬਦਲਾਅ ਜਿਹੜੇ ਕਰਦੇ ਨੇ, ਗੱਲਾਂ ਕਰਦੇ ਆਪੋ ਆਪਣੇ ਵਿਚਾਰ ਨੇ, ਆਪਾਂ ਬਿਲਕੁਲ ਨਾਨਕ ਫਿੱਕਾ ਬੋਲੇ ਤਨ ਮਨ ਫਿੱਕਾ ਕਿਉਂ ਕਰਨਾ ਆਪਾਂ ਨਾ ਹੋਏ। ਇਸ ਕਰਕੇ ਮੈਂ 5 ਸਾਲ ਦੀ ਗੱਲ ਨਹੀਂ ਕਰਦਾ, ਸਾਲ ਕੁਛ ਨਾ ਕੁਛ। ਮੈਂ ਮੇਰੀਆਂ ਭੈਣਾਂ ਨੂੰ, ਮੈਂ ਇੰਡੀਆ ਤੋਂ 5 ਭੈਣਾਂ ਨੇ ਮੇਰੀਆਂ, ਤੇ ਉਹਨਾਂ ਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡੇ 2-3 ਹਜ਼ਾਰ ਤੇ ਤੁਹਾਨੂੰ ਵੀ ਆਉਣਾ। ਮੈਂ ਮੇਰੀ ਘਰ ਵਾਲੀ ਵੀ ਐਲਸੀ ਤੇ ਜਾਂਦੀ ਹੋਈ, ਉਹਨੂੰ ਯਾਰ ਉਹਨੂੰ ਵੀ ਆ ਕਰ। ਥੈਂਕ ਯੂ ਜੀ। ਥੋੜਾ ਜਿਹਾ ਅਮਾਊਂਟ ਹੈ ਪਰ ਵਧਾਈਆਂ ਸਾਰੇ ਪੰਜਾਬੀ ਜਿਹੜੇ ਸਪੋਰਟ ਕਰਦੇ ਆਮ ਆਦਮੀ ਪਾਰਟੀ। ਚਲੋ ਜੀ, ਥੈਂਕ ਯੂ ਜੀ, ਮਿਹਰਬਾਨੀ। ਚਲੋ ਅਜੇ ਆਪਾਂ ਇੰਤਜ਼ਾਰ ਕਰਦੇ ਹਾਂ ਨਤੀਜਿਆਂ ਦੇ ਉੱਤੇ ਮੋਹਰ ਲੱਗ ਲੈਂਦੇ। ਬ੍ਰੇਕਿੰਗ ਨਿਊਜ਼ ਆਈ ਦੀ, ਕੈਪਟਨ ਅਮਰਿੰਦਰ ਸਿੰਘ 5000 ਵੋਟ ਤੇ ਪਿੱਛੇ ਚਲ ਗਏ ਜੀ। ਉਹ ਤੋਂ ਵੀ ਵੱਡੀ ਬ੍ਰੇਕਿੰਗ ਨਿਊਜ਼ ਆ, ਖਾਲੀ ਖਜ਼ਾਨਾ ਮੰਤਰੀ ਦੀਆਂ ਵੋਟਾਂ ਵੀ ਖਾਲੀ ਰਹਿ ਗਈਆਂ। 2600 ਵੋਟ ਪਈ ਆ 2 ਰਾਊਂਡ ਤੋਂ ਬਾਅਦ ਚ ਸਿਰਫ। ਤੇ ਟੋਟਲ ਕਿੰਨੀਆਂ ਵੋਟ? ਟੋਟਲ ਜਿਹੜਾ ਆਮ ਆਦਮੀ ਪਾਰਟੀ ਵਾਲਾ ਆ ਜਗਰੂਪ, ਉਹ 12000 ਤੇ 547 ਤੇ ਪਹਿਲੇ ਨੰਬਰ ਤੇ ਆ। ਇਹ 2600 ਵੋਟਾਂ ਦੇ ਨਾਲ ਦੂਜੇ ਨੰਬਰ ਦੇ ਉੱਤੇ ਆ। 10000 ਵੋਟਾਂ ਫਰਕ ਜਿਹੜਾ ਉਹ ਹੈਗਾ। ਖਾਲੀ ਖਜ਼ਾਨਾ ਮੰਤਰੀ ਦੀਆਂ ਮਸ਼ੀਨਾਂ ਵੀ ਖਾਲੀ ਰਹਿ ਗਈਆਂ। ਸੋ ਆਈ ਥਿੰਕ ਨਾ ਉਹ ਕਦੀ ਕਿਸੇ ਲੋਕਾਂ ਨੂੰ ਮਿਲਿਆ, ਉਹ ਸ਼ੇਰ ਜੇ ਸੁਣਾ ਕੇ ਆਪ ਹੀ ਮੈਨੂੰ ਲੱਗਦਾ ਸ਼ੀਸ਼ੇ ਮੂਹਰੇ ਸੁਣਾ ਲੈਂਦਾ ਸੀ ਉੱਥੇ ਤਿਆਰ ਹੋ ਕੇ। ਸੋ ਇਸ ਟਾਈਮ ਲੋਕਾਂ ਦਾ ਬਹੁਤ ਵੱਡਾ ਫਤਵਾ ਜਿਹੜਾ ਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ 86 ਹੋ ਗਿਆ ਜੀ ਆਮ ਆਦਮੀ ਪਾਰਟੀ। ਇਲੈਕਸ਼ਨ ਕਮਿਸ਼ਨ ਦਾ 90 ਆਖੀ ਜਾਂਦਾ, ਚਲੋ 88 ਆ ਗਈਆਂ ਹੁਣ ਉਹਨਾਂ ਦਾ ਵੀ ਉਤਾਰ ਚੜਾਵ ਜਿਹੜਾ ਉਹ ਨਾਲ ਨਾਲ ਚੱਲੀ ਜਾਂਦਾ ਜਾ ਰਿਹਾ ਹੈਗਾ। ਜੀ ਜੀ। ਸੋ ਵੇਖਿਆ ਜਾਏ ਬਾਕੀ ਵੀ ਦੇ ਨਾਲ ਅਸੀਂ ਵੇਖੀਏ ਬਾਕੀ ਸੂਬਿਆਂ ਦੀ ਗੱਲ ਕਰੀਏ, ਉੱਤਰ ਪ੍ਰਦੇਸ਼ ਵਿੱਚ ਬੀਜੇਪੀ ਦੀ ਮੈਜੋਰਿਟੀ 200 ਦਾ ਅੰਕੜਾ ਸੀ, ਉਹਨਾਂ ਨੂੰ 261 ਮਿਲੀਆਂ। ਪਿਛਲੀ ਵਾਰ ਨਾਲੋਂ 262 ਹੋ ਗਈਆਂ। ਪਿਛਲੀ ਵਾਰ ਨਾਲੋਂ 60 ਸੀਟਾਂ ਘੱਟ ਆ, ਪਰ ਫਿਰ ਵੀ ਉਹ ਕਾਫੀ ਲੀਡ ਦੇ ਵਿੱਚ ਹੀ ਆ। ਮੈਜੋਰਿਟੀ ਆ, ਆਰਾਮ ਦੇ ਨਾਲ ਹੀ ਆ। 202 ਚਾਹੀਦੀਆਂ ਸੀ, 261 ਜਿਹੜੀਆਂ ਉੱਥੇ ਉਹਨਾਂ ਦੀਆਂ ਹੈਗੀਆਂ ਨੇ। ਉੱਤਰਾਂਚਲ ਵਿੱਚ ਜਿੱਥੇ ਨੈਕ ਟੂ ਨੈਕ ਮੁਕਾਬਲਾ ਚੱਲਿਆ ਸੀ, ਸੌਰੀ ਮਾਫੀ ਚਾਹੁੰਦਾ, ਉੱਤਰਾਖੰਡ ਕਹਿੰਦੇ ਆ, ਉੱਥੇ ਬੀਜੇਪੀ ਦੀ ਪਿਛਲੀ ਵਾਰ ਨਾਲੋਂ ਜ਼ਰੂਰ ਸੀਟਾਂ ਘਟੀਆਂ, ਪਰ ਫਿਰ ਵੀ ਉਹ ਅੱਧੇ ਤੋਂ ਵੱਧ ਅੰਕੜਾ ਪਾਰ ਕਰ ਗਏ। ਉੱਥੇ ਵੀ 36 ਚਾਹੀਦੇ ਸੀ, 45 ਦੇ ਉੱਤੇ ਜਿਹੜੇ ਇਸ ਟਾਈਮ ਚੱਲ ਰਹੇ ਆ। ਸੋ ਗੋਆ ਦੀ ਗੱਲ ਕਰੀਏ ਤੇ ਗੋਆ ਦੇ ਵਿੱਚ 20 ਸੀਟਾਂ ਚਾਹੀਦੀਆਂ ਸੀ ਤੇ ਬੀਜੇਪੀ ਕੋਲ ਐਗਜ਼ੈਕਟਲੀ 20 ਆ। ਸੋ ਕਾਂਗਰਸ ਦੇ ਕੋਲ ਜਿਹੜੀਆਂ 13 ਤੇ ਬਾਕੀ ਜਿਹੜੇ ਆਮ ਆਦਮੀ ਪਾਰਟੀ ਨੇ ਉੱਥੇ ਖਾਤਾ ਨਹੀਂ ਖੋਲਿਆ ਜੀ। ਸੋ ਤ੍ਰਿਣਮੂਲ ਕਾਂਗਰਸ ਜਿਹੜੀ 4 ਸੀਟਾਂ ਲੈ ਗਈ ਆ ਉੱਥੇ, ਇੱਕ ਉਹਨੇ ਇਜ਼ਾਫਾ ਕੀਤਾ ਪਹਿਲੋਂ ਦੇ ਨਾਲੋਂ। ਜੀ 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 ਅਜੇ ਫਿਰ ਇੱਕ ਵਾਰੀ ਫਿਰ ਦੱਸ ਜਾਈਏ ਇਹ ਰੁਝਾਨ ਨੇ, ਇਹ ਅਜੇ ਜਿਹੜੇ ਜਿੰਨੀਆਂ ਚੀਜ਼ਾਂ ਜਿਉਂ ਰਾਊਂਡਸ ਹੋਈ ਜਾ ਰਹੇ ਆ ਉਹ ਤੁਹਾਨੂੰ ਜਿਹੜੇ ਉਹ ਦੱਸ ਰਹੇ ਆ। ਇਸੇ ਤਰੀਕੇ ਦੇ ਨਾਲ ਜੇ ਮਨੀਪੁਰ ਦਾ ਵੀ ਦੱਸਦੇ ਜਾਈਏ, ਭਾਜਪਾ ਜਿਹੜੀ ਆ ਉੱਥੇ ਸਰਕਾਰ ਮੈਨੂੰ ਲੱਗਦਾ ਜੋੜ ਤੋੜ ਕਰਕੇ ਉਸਨੇ ਬਣਾ ਜਾਣੀ ਆ। ਇਸ ਟਾਈਮ ਸਭ ਤੋਂ ਵੱਡੀ ਜਿਹੜੀ ਪਾਰਟੀ ਦੇ ਵਜੋਂ ਉੱਭਰੀ ਆ। 26 ਜਿਹੜੀਆਂ ਸੀਟਾਂ ਆ, 5 ਸੀਟਾਂ ਗੇਨ ਕੀਤੀਆਂ। ਕਾਂਗਰਸ ਉੱਥੇ 13 ਤੇ ਆ, 15 ਸੀਟਾਂ ਉਹਨੇ ਲੂਜ਼ ਕੀਤੀਆਂ ਉੱਥੇ। ਸੋ ਉਹਨਾਂ ਦੇ ਹਾਲਾਤ ਜਿਹੜੇ ਉੱਥੇ ਖਾਸੇ ਮਾੜੇ ਜਿਹੜੇ ਆ ਉਹ ਕਹਿ ਸਕਦੇ ਆ। ਤੇ ਪੰਜਾਬ ਦੇ ਵਿੱਚ ਜੇ ਦੇਖੀਏ ਤਾਂ 86 ਜਿਹੜੀਆਂ ਸੀਟਾਂ ਆ ਉਹ ਆਮ ਆਦਮੀ ਪਾਰਟੀ ਪਿਛਲੀ ਵਾਰ ਦੇ ਨਾਲੋਂ 66 ਸੀਟਾਂ ਜਿਹੜੀਆਂ ਗੇਨ ਕੀਤੀਆਂ ਹੈਗੀਆਂ ਆ। ਜਿੰਨੀਆਂ ਸੀਟਾਂ ਚਾਹੀਦੀਆਂ ਹੁੰਦੀਆਂ ਸਰਕਾਰ ਬਣਾਉਣ ਦੇ ਲਈ, ਉਹ ਤੋਂ ਵੱਧ ਤਾਂ ਇਹਨਾਂ ਨੇ ਗੇਨ ਕਰ ਲਈਆਂ। ਸੋ ਇਹ ਬਹੁਤ ਕਮਾਲ ਦੇ ਜਿਹੜੇ ਨਤੀਜੇ ਆਮ ਆਦਮੀ ਪਾਰਟੀ ਦੇ ਲਈ ਆ ਰਹੇ ਆ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਜਸ਼ਨ ਆ, ਢੋਲ ਆ, ਉਹ ਵੱਜ ਰਹੇ ਆ। ਸੋ ਹੁਣ ਤੱਕ ਜੇ ਆਪਾਂ ਕਹਿ ਸਕਦੇ ਹਾਂ ਵੀ ਧੂਰੀ ਤੋਂ ਤਾਂ ਆਰਾਮ ਦੇ ਨਾਲ ਜਿਹੜੇ ਉਹਨਾਂ ਨੇ ਜਿੱਤ ਜਾਣਾ ਹੈਗਾ ਆ। ਸੋ ਇਹਦੇ ਵਿੱਚ ਵੜਿੰਗ ਵੀ ਪਿੱਛੇ ਆ ਜੀ। ਇਹਦੇ ਵਿੱਚ ਦੇਖਣ ਵਾਲੀ ਗੱਲ ਹੈ ਕਿ ਸਾਰਾ ਹੀ ਮਾਲਵਾ ਆਮ ਆਦਮੀ ਪਾਰਟੀ। ਬਿਲਕੁਲ ਸਹੀ ਗੱਲ। ਇੱਕ ਅਬੋਹਰ ਦੀ ਸੀਟ ਨੂੰ ਛੱਡ ਕੇ ਜਿੱਥੇ ਜਿਹੜੇ ਜਾਖੜ ਸਾਹਿਬ ਦੇ ਬੇਟੇ ਆਏ ਉਹਨਾਂ ਨੂੰ ਸੀਟ ਮਿਲੀ ਸੀ, ਉਹਨਾਂ ਨੂੰ ਛੱਡ ਕੇ ਸਾਰੇ ਦਾ ਸਾਰਾ ਜਿਹੜਾ ਮਾਲਵਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ। ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਦੂਜੀ ਨੰਬਰ ਦੀ ਸੀਟ ਲੈਣ ਤੇ ਮੁਕਾਬਲਾ ਚੱਲ ਰਿਹਾ ਵਾ। ਆਪ ਵਾਲੇ ਤੇ ਚਲੋ ਹੁਣ ਚੱਲੇ ਨਿਕਲ ਗਏ ਅੱਗੇ, ਇਹਨਾਂ ਦੋਵਾਂ ਦਾ ਆਪਸ ਵਿੱਚ ਕਰ ਰਿਹਾ ਵੀ ਦੂਜੇ ਨੰਬਰ ਦੀ ਕਿਹਨੇ ਆਉਣਾ।
ਜੀ ਹਾਲ ਦੀ ਘੜੀ ਤਾਂ ਕਾਂਗਰਸ ਦੂਜੇ ਤੇ ਦਿਖ ਰਹੀ ਆ 13 ਪਰ ਜਿਹੜੀਆਂ ਲਗਾਤਾਰ ਉਹਨਾਂ ਦੀ ਸੀਟਾਂ ਘਟ ਰਹੀਆਂ। ਅਕਾਲੀ ਦਲ 8 ਦੇ ਪੂਰਾ ਹੋਲਡ ਕਰ ਰਿਹਾ ਜੀ, ਦੇਖੋ ਇਹ ਹੁਣ ਦੇਖੋ ਕੀ ਜਿਹੜਾ ਬਣਦਾ ਆ। ਪਰ ਤੁਸੀਂ ਆਪ 3 ਸੀਟਾਂ ਹੋ ਗਈਆਂ, ਤੁਸੀਂ ਆਪ ਹਿਸਾਬ ਲਾਓ ਹਰਵਿੰਦਰ ਸਿੰਘ ਜੀ, ਗੁਰਸ਼ਨ ਸਿੰਘ ਜੀ, ਵੀ ਜਿਹੜਾ ਵਿੱਤ ਮੰਤਰੀ 10,000 ਵੋਟ ਦੇ ਨਾਲ ਦੂਜੇ ਰਾਊਂਡ ਦੇ ਵਿੱਚ ਟ੍ਰੇਲ ਕਰ ਰਿਹਾ ਹੋਵੇ ਜੀ, ਉਹ ਸਰਕਾਰ ਕੀ ਹੋਊਗੀ। ਉਹ ਜਿਹੜੀ ਪਜਾਮਾ ਮੰਤਰੀ ਬਣਾਇਆ ਸੀ ਇਹਨਾਂ ਨੇ, ਪਜਾਮੀ ਮੰਤਰੀ ਜਿਹੜਾ ਸਿਸਮਾ ਫਾਰਮ ਦੇ ਵਿੱਚ ਹੀ ਰਹਿੰਦਾ ਸੀਗਾ, ਐਸਾ ਭੱਠਾ ਪਾਇਆ ਉਹਨੇ ਇੱਦਾਂ ਵੀ ਹੁਣ ਕਾਂਗਰਸ ਦਾ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਪੰਜਾਬ 'ਚੋਂ ਸਫਾਇਆ ਹੋ ਜਾਣਾ। ਵੱਡੇ ਵੱਡੇ ਜਿਹੜੇ ਦਿੱਗਜ ਆ ਉਹਦੀ ਜਿਹੜੀ ਆ ਕਹਿ ਲਓ ਵੀ ਨਲਾਇਕੀ ਦੇ ਕਰਕੇ ਉਹ ਪੂਰਾ ਜੋ ਕੁਛ ਵੀ ਉਹ ਕਰਦਾ ਰਿਹਾ, ਉਹ ਉਸ ਦਾ ਖਾਮਿਆਜ਼ਾ ਜਿਹੜਾ ਉਹਨਾਂ ਸਾਰਿਆਂ ਨੂੰ ਜਿਹੜਾ ਉਹ ਭੁਗਤਣਾ ਪੈ ਰਿਹਾ ਹੈਗਾ। ਸੋ ਬਹੁਤ ਬੁਰਾ ਹਾਲ ਜਿਹੜਾ ਇਸ ਟਾਈਮ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਉਹ ਚੱਲ ਰਿਹਾ ਹੈਗਾ। ਕਾਂਗਰਸ ਦਾ ਡੈਮੇਜ ਕੰਟਰੋਲ ਜਿਹੜਾ ਉਹਨਾਂ ਕੋਸ਼ਿਸ਼ ਕੀਤੀ ਸੀ ਚੰਨੀ ਨੂੰ ਲਾ ਕੇ, ਉਹਦੀ ਵੀ ਜਿਹੜੀ ਗੱਲ ਨਹੀਂ ਬਣੀ। ਦੁਆਬੇ ਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਜਿਹੜਾ ਦਲਿਤ ਪੱਤਾ ਸਾਡੇ ਹੱਕ ਵਿੱਚ ਜਾਏ। ਤੁਸੀਂ ਇਹ ਵੇਖੋ ਕਿ ਜਿਹੜਾ ਮੁੱਖ ਮੰਤਰੀ ਕੈਂਡੀਡੇਟ ਉਹਨੂੰ 2 ਸੀਟਾਂ ਤੋਂ ਲੜਾਉਣਾ ਪਿਆ ਤੇ ਦੋਹਾਂ ਦੇ ਪਿੱਛੇ ਹਾਰੇ। ਸੋ ਇਹਦਾ ਮਤਲਬ ਆ ਕਿ ਲੋਕਾਂ ਦੇ ਵਿੱਚ ਮੋਹ ਜਿਹੜਾ ਕਾਂਗਰਸ ਤੋਂ ਬਿਲਕੁਲ ਭੰਗ ਹੋ ਚੁੱਕਾ। ਬਿਲਕੁਲ ਜੀ। ਇੱਕ ਚੀਜ਼ ਹੋਰ ਮੈਂ ਸਮਝਦਾ ਵਾਂ ਵੀ ਜੇ ਉਹ ਕੈਪਟਨ ਨੂੰ ਨਾ ਲਾਉਂਦੇ ਤੇ ਕਾਂਗਰਸ ਵਾਲੇ ਇਲੈਕਸ਼ਨ ਲੜਨ ਜੋਗੇ ਵੀ ਨਹੀਂ ਲੱਗਦੇ ਜੀ। ਇਹ ਹੈਗਾ ਵੀ ਐਰਕੀ ਇਹ ਵੀ ਕਾਂਗਰਸ ਵਾਲੇ ਇਲੈਕਸ਼ਨ ਲੜਨ ਜੋਗੇ ਹੋ ਗਏ, ਨਹੀਂ ਤੇ ਐਂ ਲੱਗਦਾ ਵੀ ਕਾਂਗਰਸ ਵਾਲੇ ਸ਼ਾਇਦ ਇਲੈਕਸ਼ਨ ਨਹੀਂ ਲੜਨੀ ਐਰਕੀ, ਵੀ ਕੈਪਟਨ ਨੇ ਜੋ ਕੁਝ ਕਰ ਰਿਹਾ ਵਾ ਇਹਦੇ ਮੁਤਾਬਕ ਤੇ ਕਾਂਗਰਸ ਨੇ ਇਲੈਕਸ਼ਨ ਨਹੀਂ ਲੜਨੀ। ਕਮਾਲ ਦੇ ਨਤੀਜੇ ਇਸ ਟਾਈਮ ਆਪਾਂ ਨੂੰ ਜਿਹੜਾ ਰਾਈਟ ਨਾਓ ਦੇਖਣ ਨੂੰ ਜਿਹੜੇ ਉਹ ਮਿਲ ਰਹੇ ਹੈਗੇ ਆ। ਇਹ ਕਿਸੇ ਨੇ ਵੀ ਕਿਆਸੇ ਨਹੀਂ ਸੀ। ਮਿੰਟੂ ਗੁਰਸਰੀਆ ਹੁਣੇ ਵੀ ਜਦੋਂ ਆਏ ਸੀ, ਹੁਣੇ ਆਪਣੇ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀਗਾ ਵੀ ਮੈਨੂੰ ਲੱਗਦਾ ਸੀਗਾ ਵੀ 50 ਸੀਟਾਂ ਜਿਹੜੀਆਂ ਉਹ ਲੈ ਜਾਣਗੇ, ਵੀ ਜੇ 50 ਤੋਂ ਵੱਧ ਆ ਤਾਂ ਫਿਰ ਚਮਤਕਾਰ ਆ। ਇਹ ਤਾਂ ਚਮਤਕਾਰ ਤੋਂ ਵੀ ਜਿਹੜਾ ਗਾਂ ਦੀ ਗੱਲ ਆ, ਉਹ ਗਾਂ ਜਿਹੜਾ ਉਹ ਲੰਘ ਗਿਆ ਹੈਗਾ। ਲੱਖਾ ਸਿਧਾਣਾ ਹਾਲ ਦੀ ਘੜੀ ਜਿਹੜਾ ਉਹ ਟ੍ਰੇਲ ਕਰ ਰਿਹਾ ਹੈਗਾ। ਤੇ ਆਓ ਆਪਣੇ ਜਿਹੜੇ ਕਾਲਰਸ ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਗੈਰੀ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਭਾਜੀ। ਜਦੋਂ ਨਾ ਉਹ ਕਹਿੰਦੀ ਸੀ ਨਾ ਸਿਮਰਨ, ਕੀ ਇਹਦਾ ਨਾਂ, ਸੁਖਬੀਰ ਬਾਦਲ ਦੇ ਘਰ ਵਾਲੇ ਦਾ, ਕਹਿੰਦੇ ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ, ਹੁਣ ਤੁਸੀਂ ਆਪੇ ਹੀ ਹਿਸਾਬ ਲਾ ਲਓ। ਮੈਨੂੰ ਭਾਜੀ ਟਾਂਡਾ ਉੜਮੜ ਦੀ ਸੀਟ ਤੋਂ ਪਤਾ ਕਰਨਾ ਜੀ। ਟਾਂਡੇ ਦਾ ਤੁਹਾਨੂੰ ਦੱਸਦੇ ਹਾਂ ਜੀ। ਟਾਂਡਾ ਉੜਮੜ ਦੀ ਜਿਹੜੀ ਸੀਟ ਆ ਉਸ ਦੇ ਵਿੱਚ ਰਾਈਟ ਨਾਓ ਆਮ ਆਦਮੀ ਪਾਰਟੀ ਦੇ ਰਾਜਾ ਗਿੱਲ ਜਿਹੜੇ ਉਹ ਲੀਡ ਕਰ ਰਹੇ ਆ। 8,000 ਵੋਟ ਆ ਤਕਰੀਬਨ ਉਹਨਾਂ ਦੀ, ਤੇ ਗਿੱਲ ਜੀਆਂ ਜਿਹੜੇ ਨੇ ਕਾਂਗਰਸ ਦੇ ਉਹ ਦੂਜੇ ਤੇ ਆ। 6400 ਵੋਟ ਉਹਨਾਂ ਦੀ ਆ। ਠੀਕ ਹੈ ਜੀ, ਮਿਹਰਬਾਨੀ ਜੀ, ਥੈਂਕ ਯੂ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਸੁਖਵਿੰਦਰ ਜੀ ਤੇ ਉਸ ਤੋਂ ਪਹਿਲਾਂ ਜਗਮੋਹਨ ਜੀ ਨੂੰ ਜੀ ਆਇਆਂ ਨੂੰ ਆਉਂਦੇ। ਜਗਮੋਹਨ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਤੇ ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਸਰੋਤਿਆਂ ਨੂੰ ਇੱਕ ਵਾਰੀ ਫਿਰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਆਪਾਂ ਕਾਲਰਸ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਫਿਰ ਤੁਹਾਡੇ ਵੀ ਵਿਚਾਰ ਜਾਣਦੇ ਹਾਂ। ਸੁਖਵਿੰਦਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਭਾਜੀ ਅਮਰਗੜ੍ਹ ਤੋਂ ਕੌਣ ਅੱਗੇ ਚੱਲ ਰਿਹਾ, ਰੁਝਾਨ ਕੀ ਨੇ ਉੱਥੇ ਦੇ? ਜੀ ਜੇ ਆਪਾਂ ਤੁਹਾਨੂੰ ਅਮਰਗੜ੍ਹ ਦਾ ਦੱਸਦੇ ਜਾਈਏ ਤਾਂ ਰਾਈਟ ਨਾਓ ਉੱਥੇ 2 ਗੇੜ ਦੀ ਜਿਹੜੀ ਕਾਊਂਟਿੰਗ ਹੋ ਚੁੱਕੀ ਆ। 6708 ਵੋਟ ਲੈ ਕੇ ਜਿਹੜੇ ਗੱਜਣ ਮਾਜਰਾ ਨੇ ਆਮ ਆਦਮੀ ਪਾਰਟੀ ਵਾਲੇ ਉਹ ਅੱਗੇ ਨੇ। ਦੂਜੇ ਨੰਬਰ ਤੇ ਇਕਬਾਲ ਸਿੰਘ ਸ਼੍ਰੋਮਣੀ ਅਕਾਲੀ ਦਲ 4700 ਵੋਟ ਆ, ਤੇ ਤੀਜੇ ਨੰਬਰ ਦੇ ਉੱਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ 3212 ਵੋਟ ਦੇ ਨਾਲ। ਠੀਕ ਹੈ ਭਾਜੀ, ਥੈਂਕ ਯੂ ਭਾਜੀ, ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸੁਖਵਿੰਦਰ ਜੀ। ਹੈਲੋ ਸਤਿ ਸ਼੍ਰੀ ਅਕਾਲ। ਮੈਂ ਨਕੋਦਰ ਏਰੀਆ ਤੋਂ ਪੁੱਛਣਾ ਸੀ ਕੌਣ ਅੱਗੇ ਜਾ ਰਿਹਾ ਜੀ। ਤਾਂ ਜੀ ਬਿਲਕੁਲ ਜੀ, ਨਕੋਦਰ ਦਾ ਜੇ ਆਪਾਂ ਤੁਹਾਨੂੰ ਦੱਸਦੇ ਜਾਈਏ ਤਾਂ ਉੱਥੇ ਮੁਕਾਬਲਾ ਬੜਾ ਫਸਵਾਂ ਆ ਜੀ। ਨਕੋਦਰ ਦੇ ਵਿੱਚ ਅਕਾਲੀ ਦਲ ਦੇ ਵਡਾਲਾ ਹੁਣੀ 4382 ਵੋਟ ਦੇ ਨਾਲ ਪਹਿਲੇ ਨੰਬਰ 'ਤੇ ਆ। ਦੂਜੇ ਦੇ ਉੱਤੇ ਨਵਜੋਤ ਸਿੰਘ ਦਹੀਆ 4321 ਵੋਟ। ਸੋ ਉੱਥੇ 60 ਵੋਟਾਂ ਦਾ ਜਿਹੜਾ ਇਸ ਟਾਈਮ ਫਰਕ ਆ। ਤੀਜੇ ਨੰਬਰ 'ਤੇ ਇੰਦਰਜੀਤ ਕੌਰ ਮਾਨ ਜਿਹੜੀ ਆਮ ਆਦਮੀ ਪਾਰਟੀ ਦੀ 3300 ਵੋਟ ਦੇ ਨਾਲ 3360 ਵੋਟ ਦੇ ਨਾਲ ਚੱਲ ਰਹੀ ਹੈ। ਓਕੇ ਥੈਂਕ ਯੂ ਜੀ। ਰਮਨਜੀਤ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਮੈਂ ਲੁਧਿਆਣੇ ਤੋਂ ਦਾਖਾ ਹਲਕੇ ਦੇ ਪੁੱਛਣਾ ਸੀਗਾ ਜੀ ਵੀਰ ਜੀ। ਸੋ ਦਾਖੇ ਦੇ ਵਿੱਚ ਕਾਊਂਟਿੰਗ ਤੇਜ਼ੀ ਦੇ ਨਾਲ ਹੋਈ ਆ। ਉੱਥੇ 6 ਰਾਊਂਡ ਹੋ ਗਏ ਨੇ ਜੀ ਕਾਊਂਟਿੰਗ ਦੇ। 19,579 ਵੋਟਾਂ ਦੇ ਨਾਲ ਇਆਲੀ ਜਿਹੜੇ ਉਹ ਪਹਿਲੇ ਤੇ ਆ। ਦੂਜੇ ਤੇ ਆਮ ਆਦਮੀ ਪਾਰਟੀ ਦੇ ਡਾਕਟਰ ਕੰਗ 16,567 ਤੇ ਤੀਜੇ ਤੇ ਕੈਪਟਨ ਸੰਧੂ ਜਿਹੜੇ ਆ ਕਾਂਗਰਸ ਦੇ 14,790 ਦੇ ਨਾਲ ਚੱਲ ਰਹੇ ਆ।
ਬਹੁਤ ਬਹੁਤ ਮਿਹਰਬਾਨੀ ਜੀ। ਨਾਲ ਪੰਜਾਬ ਵਾਲਿਆਂ ਨੂੰ ਜਿਉਂਦੇ ਵੱਧਦੇ ਰਹਿਣ, ਸਵਾਦ ਲਿਆ ਤਾ ਬਾਈ ਜੀ ਜੀ। ਸੋ ਜਗਮੋਹਨ ਜੀ ਤੁਸੀਂ ਖਾਣ ਗਏ ਸੀ ਪਿੱਛੋਂ ਤਾਂ ਪਲੇਟ ਹੀ ਇਹਨਾਂ ਦੀ ਮੁੱਧੀ ਹੋ ਗਈ, ਕਾਂਗਰਸ ਵਾਲਿਆਂ ਦੀ ਤੇ ਅਕਾਲੀ ਦਲ ਵਾਲਿਆਂ ਦੀ। ਜੀ ਬਿਲਕੁਲ ਬਿਲਕੁਲ, ਪੂਰਾ ਪਲਟਾ ਵੱਜ ਗਿਆ ਪੂਰਾ ਵਾਕਿਆ ਜਿਹੜਾ ਕਹਿੰਦੇ ਵੀ ਇਦਾਂ ਇਹਨਾਂ ਨੇ ਲੱਗਦਾ ਹੁਣ ਕਾਂਗਰਸ 12 ਤੇ ਅਕਾਲੀ 11 ਜੀ। ਇਹਨਾਂ ਨੇ ਇੱਕ ਦੋ ਲੱਗਦਾ ਆਪਸ ਵਿੱਚ ਚੇਂਜ ਕੀਤੀਆਂ ਆ ਹੁਣ। ਇਹਨਾਂ ਦਾ ਮੁਕਾਬਲਾ ਚੱਲ ਰਿਹਾ, ਦੂਜੇ ਨੰਬਰ ਤੇ ਕਿਹਨੇ ਆਉਣਾ ਜੀ। ਪਹਿਲੇ ਵਾਲਾ ਤਾਂ ਤਕਰੀਬਨ ਜਿਹੜਾ ਹੁਣ ਲੰਘ ਗਿਆ, ਅੱਗੇ ਲੰਘ ਗਿਆ, ਕਾਫੀ ਗਾਹ ਲੰਘੇ ਨੇ। ਅੰਮ੍ਰਿਤਪਾਲ। ਹਾਂ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਅੰਮ੍ਰਿਤਸਰ ਈਸਟ ਦੱਸਿਓ ਪਹਿਲਾਂ, ਜਿੱਥੇ ਸਰਦਾਰ ਨਵਜੋਤ ਸਿੰਘ ਸਿੱਧੂ ਹੋਣਾ ਤੇ ਉੱਥੇ ਕੌਣ ਆ, ਫਿਰ ਮਜੀਠੇ ਦਾ ਵੀ ਦੱਸ ਦਿਓ ਤੇ ਗਿੱਦੜਬਾਹੇ ਦਾ ਤੇ ਬਟਾਲੇ ਦਾ, ਚੌਹਾਂ ਦਾ ਪਲੀਜ਼ ਦੱਸ ਦਿਓ। ਚਲੋ ਜੀ, ਵਾਰੀ ਵਾਰੀ ਸਿਰ ਤੁਹਾਨੂੰ ਜਿਹੜਾ ਉਹ ਦੱਸਦੇ ਆ। ਅੰਮ੍ਰਿਤਸਰ ਈਸਟ ਦੀ ਗੱਲ ਕਰਦੇ ਜਾਈਏ ਤਾਂ ਜੀਵਨ ਜੋਤ ਇਸ ਟਾਈਮ ਅੱਗੇ ਚੱਲ ਰਹੀ ਆ, ਆਮ ਆਦਮੀ ਪਾਰਟੀ ਦੀ 6000 ਵੋਟ ਆ। ਨਵਜੋਤ ਸਿੱਧੂ ਤੀਜੇ ਨੰਬਰ ਤੇ ਆ, ਦੂਜੇ ਤੇ ਮਜੀਠੀਆ 4796, ਨਵਜੋਤ ਸਿੱਧੂ 4743 ਤੇ ਤੀਜੇ ਨੰਬਰ ਤੇ ਜੀ। ਤੇ ਮਜੀਠਾ ਹਲਕੇ ਦਾ ਮੈਂ ਦੱਸ ਦਿੰਦਾ ਜੀ, ਇਸ ਦੇ ਉੱਤੇ ਲੀਡ ਕਰ ਰਹੇ ਨੇ ਗਨੀਵੀ ਕੌਰ ਮਜੀਠੀਆ, ਸ਼੍ਰੋਮਣੀ ਅਕਾਲੀ ਦਲ 11,000 11,500 ਵੋਟਾਂ ਦੇ ਉੱਤੇ, ਤੇ ਦੂਜੇ ਨੰਬਰ ਤੇ ਜਗਵਿੰਦਰਪਾਲ ਸਿੰਘ। ਉਹ ਕਿੰਨੇ ਵੋਟਾਂ ਨੇ? ਉਹਨਾਂ ਦੇ ਕੋਲ ਹੈਗੀਆਂ ਜੀ 6000। ਤੇ ਤੀਸਰੇ ਨੰਬਰ ਦੇ ਉੱਤੇ ਸੁਖਜਿੰਦਰ ਰਾਜ ਸਿੰਘ ਉਰਫ ਲਾਲੀ, ਆਮ ਆਦਮੀ ਪਾਰਟੀ ਦੇ 5,500 ਵੋਟਾਂ ਦੇ ਜੀ। ਓਕੇ। ਤੇ ਗਿੱਦੜਬਾਹਾ? ਗਿੱਦੜਬਾਹੇ ਦੇ ਵਿੱਚ ਇੰਨਾ ਆ ਵੀ ਜਿਹੜਾ ਰਾਜਾ ਵੜਿੰਗ ਆ ਉਹ ਤੋਂ ਪਿੱਛੇ ਆ। ਉਹ ਜੇ ਉਸ ਦੇ ਬਾਰੇ ਤੁਹਾਨੂੰ ਦੱਸਦੇ ਜਾਈਏ ਤਾਂ ਪਹਿਲੇ ਤੇ ਚੱਲ ਰਿਹਾ ਜੀ ਸ਼੍ਰੋਮਣੀ ਅਕਾਲੀ ਦਲ ਡਿੰਪੀ ਢਿੱਲੋਂ 8,000 ਤੇ 66 ਵੋਟ, 7943 ਦੇ ਨਾਲ ਰਾਜਾ ਵੜਿੰਗ ਦੂਜੇ ਤੇ 6699 ਦੇ ਨਾਲ ਪ੍ਰਿਤਪਾਲ ਸ਼ਰਮਾ ਜਿਹੜੇ ਆ ਤੀਜੇ ਨੰਬਰ। ਇਹਦਾ ਮਤਲਬ ਵੀ ਡਿੰਪੀ ਤੇ ਰਾਜਾ ਵੜਿੰਗ ਦਾ ਥੋੜਾ ਹੀ ਫਰਕ ਹੈ, ਪਲਟਾ ਵੱਜ ਸਕਦਾ ਕਿਤੇ ਵੀ ਹੋ ਸਕਦਾ ਜੀ। ਇਹ ਪਤਾ ਨਹੀਂ ਕਿਹੜਾ ਬੂਥ ਆ ਜਾਣਾ ਆ, ਇਹ ਉੱਤੇ ਥੱਲੇ ਜਿਹੜਾ ਉਹ ਹੋ ਸਕਦਾ ਹੈ ਜੀ ਕੰਮ ਉੱਥੇ। ਬਿਲਕੁਲ ਜੀ, ਥੈਂਕ ਯੂ ਜੀ। ਹਾਂਜੀ ਬਟਾਲੇ ਤੋਂ ਪਲੀਜ਼। ਬਟਾਲੇ ਤੋਂ ਜੀ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ, ਆਮ ਆਦਮੀ ਪਾਰਟੀ ਦੇ 17,000 17,500 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ, ਤੇ ਦੂਜੇ ਨੰਬਰ ਤੇ ਤਕਰੀਬਨ 8,000 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੇ ਅਸ਼ਵਨੀ ਸੇਖਰੀ ਜੀ। ਥੈਂਕ ਯੂ ਜੀ। ਵਨ ਸਾਈਡ ਇੱਕ ਦੇ 17, ਇੱਕ ਦੇ 8,000 ਹੈ ਨਾ ਜੀ। ਉਹ ਡਬਲ ਹੋ ਗਿਆ ਜੀ, ਉੱਥੇ ਕੰਮ ਔਖਾ ਆ। ਇਹ ਜਿਹੜਾ ਇੰਨੀਆਂ ਨੇ ਵਿੱਥ ਪੈ ਗਈ ਉਹ ਤੇ ਜੇਤੂ ਵਾਲਾ ਕੰਮ। ਤੀਜੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਸੁੱਚਾ ਸਿੰਘ ਛੋਟੇਪੁਰ ਜੀ। ਥੈਂਕ ਯੂ ਜੀ, ਵੈਰੀ ਗੁੱਡ, ਥੈਂਕ ਯੂ ਸੋ ਮਚ, ਮਿਹਰਬਾਨੀ ਜੀ। ਕੁਲਦੀਪ ਜੀ। ਰਾਜਕਰਨ ਵੀਰ ਜੀ ਤੇ ਜਗਮੋਹਨ ਸਿੰਘ ਜੀ, ਬੜੀ ਚਿਰ ਬਾਅਦ ਆਵਾਜ਼ ਸੁਣੀ ਆ ਅੱਜ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਤੇ ਮੈਂ ਪਤਾ ਕਰਨਾ ਚਾਹੁੰਦਾ ਜੀ ਸਮਾਣਾ ਮੰਡੀ ਹਲਕੇ ਦਾ ਕੀ ਰੁਝਾਨ ਆ, ਤੇ ਮੈਨੂੰ ਸੁਣ ਲੈਣ ਦਿਓ ਜੀ। ਥੈਂਕ ਯੂ ਜੀ। ਜੀ ਜੀ, ਸੁਣਾਉਂਦੇ ਹਾਂ ਜੀ, ਤੁਹਾਨੂੰ ਦੱਸਦੇ ਹਾਂ ਜੀ। ਸਮਾਣਾ ਦਾ ਜਿਹੜਾ ਹੈਗਾ ਜੀ ਸਭ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਚੇਤਨ ਸਿੰਘ ਜੋਰੂ ਮਾਜਰਾ ਹਰੀ 4300 ਵੋਟਾਂ ਦੇ ਉੱਤੇ, ਤੇ ਸੁਰਜੀਤ ਸਿੰਘ ਰਾਖਰਾ ਜਿਹੜੇ ਜੀ ਦੂਜੇ ਨੰਬਰ ਦੇ ਉੱਤੇ 2835 ਸ਼੍ਰੋਮਣੀ ਅਕਾਲੀ ਦਲ ਦੇ। ਤੇ ਚੇਂਜ ਹੋ ਗਿਆ, ਮੈਂ ਦੱਸਦਾ ਜਾਵਾਂ ਜਗਮੋਹਨ ਜੀ, ਦੂਜੇ ਰਾਊਂਡ ਦੀ ਕਾਊਂਟਿੰਗ ਵੀ ਆ ਗਈ ਆ ਤੇ ਫਰਕ ਉਹਨਾਂ ਨੇ ਜ਼ਿਆਦਾ ਪਾ ਲਿਆ ਆ। ਆਮ ਆਦਮੀ ਪਾਰਟੀ ਵਾਲੇ ਚੇਤਨ ਸਿੰਘ 9408 ਤੇ ਰਖੜਾ ਹੁਣੀ 4066 ਦੇ ਉੱਤੇ ਦੂਜੇ ਨੰਬਰ ਦੇ ਉੱਤੇ ਰਹਿ ਗਏ ਆ। ਡਬਲ ਹੋ ਗਿਆ। ਡਬਲ ਹੋ ਗਿਆ। ਰਜਿੰਦਰ ਹੁਣੀ ਜਿਹੜੇ ਕਾਂਗਰਸ ਵਾਲੇ ਰਜਿੰਦਰ ਸਿੰਘ ਉਹ ਅਜੇ 2500 ਉਹਨਾਂ ਨੇ ਉੱਥੇ ਪਹੁੰਚੇ ਜੀ। ਜੀ ਥੈਂਕ ਯੂ ਜੀ। ਅਗਲੇ ਕਾਲਰ ਸੁਰਿੰਦਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਪਿਆਰੇ ਕੰਗ ਸਾਹਿਬ ਉਹਨਾਂ ਨੂੰ ਹਾਂਜੀ ਬੜੀ ਖੁਸ਼ੀ ਹੋਈ ਆ। ਹੁਣ ਕੰਗ ਸਾਹਿਬ ਤੁਸੀਂ ਵੀ ਨਾ ਹੁਣ ਨਾ ਖਾਸ ਨਾ ਰਵੋ, ਆਮ ਹੋ ਜਾਓ, ਪ੍ਰੋਗਰਾਮ ਤੇ ਆਇਆ ਕਰੋ ਜੀ। ਹਾਂਜੀ ਜੀ। ਤੇ ਦੂਸਰੀ ਜਿਹੜੀ ਆ ਉਹ ਵੀ ਬੜੀ ਖੁਸ਼ੀ ਹੋ ਰਹੀ ਆ ਕਿ ਜਿਹੜੀ ਪੰਜਾਬ ਦੀ ਧਰਤੀ ਆ ਨਾ ਇਹ ਦੂਜੀ ਸਾਰੀਆਂ ਨਾਲੋਂ ਵਿਲੱਖਣ ਆ। ਇਹਨੇ ਹੁਣ ਇਸ ਵੇਲੇ ਜਿਹੜਾ ਭਾਜਪਾ ਆ ਜਾਂ ਕਰੰਟ ਸਰਕਾਰ ਆ ਸੈਂਟਰ ਦੀ ਨਾ ਉਹਦੇ ਮਗਰ ਨਹੀਂ ਗਈ। ਇਹ ਬੜੀ ਵੱਡੀ ਅਚੀਵਮੈਂਟ ਆ ਪੰਜਾਬ ਦੀ, ਕਿਉਂਕਿ ਇਸ ਵੇਲੇ ਉਹਨਾਂ ਨੇ ਬਾਕੀਆਂ ਨੂੰ ਜਿੱਧਰ ਜਾਂਦੇ ਆ ਨਾ ਤੇ ਆਪਣਾ ਝੰਡਾ ਚਲਾਉਂਦੇ ਆ। ਦੂਸਰੀ ਗੱਲ ਇਹ ਹੈਗੀ ਆ ਜਿਹੜੀ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਫਿਰ ਇੱਕ ਬੜੇ ਵੱਡੇ ਭਾਗ ਹੋਏ ਆ ਪੰਜਾਬ ਦੇ। ਉਹ ਇਹ ਆ ਕਿ ਇਹ ਹੁਣ ਨਾ ਨਿਊਟਰਲ ਤੇ ਆ ਗਏ ਆ। ਨਿਊਟਰਲ ਦਾ ਭਾਵ ਇਹ ਹੁੰਦਾ ਆ ਵੀ ਜਿੱਥੇ ਨਾ ਫਿਰ ਸਿਆਣਪ ਬਹੁਤ ਵਰਤੀ ਪੰਜਾਬ ਨੇ ਕਿ ਜਦੋਂ ਹੋਰ ਚੀਜ਼ਾਂ ਜਿਹੜੀਆਂ ਆ ਨਾ ਉਹਦਾ
ਪਤਾ ਲੱਗ ਗਿਆ 100% ਕਿ ਇਹ ਪਾਰਟੀਆਂ ਜਿਹੜੀਆਂ ਯੂਜ਼ਲੈਸ ਆ ਤੇ ਹੁਣ ਕੀ ਕਰਨਾ ਆ, ਹੁਣ ਆਮ ਤੇ ਆ ਗਏ ਉਹ। ਤੇ ਉਹ ਦਿਨ ਰਾਜ ਕਰਨਵੀਰ ਸਿੰਘ ਜੀ ਦੂਰ ਨਹੀਂ, ਇਹ ਧਰਤੀ ਪੰਜਾਬ ਦੀ ਆ, 5 ਦਰਿਆਵਾਂ ਦੀ ਆ ਤੇ ਇੱਥੇ ਬਖਸ਼ਿਸ਼ ਗੁਰੂ ਸਾਹਿਬ ਦੀ ਆ। ਉਹ ਹੁਣ 5 ਸਾਲ ਆ, 5 ਤੋਂ ਪਹਿਲਾਂ ਤਾਂ ਹੋ ਨਹੀਂ ਸਕਣਾ। ਇੱਧਰ ਹੀ ਟਪੂਸੀਆਂ ਕਦੇ ਉੱਧਰ ਟਪੂਸੀਆਂ ਚੱਲਣੀਆਂ ਆ, ਪਰ ਉਸ ਤੋਂ ਬਾਅਦ ਜ਼ਰੂਰ ਉਹ ਦਿਨ ਆਉਣਗੇ ਜਦੋਂ ਕਿ ਅਸੀਂ ਡੈਮੋਕ੍ਰੇਸੀ ਦੇ ਵਿੱਚ ਆਪਣੇ ਧਰਮ ਨੂੰ ਉੱਪਰ ਰੱਖ ਕੇ ਚੱਲਾਂਗੇ। ਇਹ ਇੰਪੋਸੀਬਲ ਨਹੀਂ ਗਾ, ਇਹ ਪੋਸੀਬਲ ਆ। ਦੂਜਿਆਂ ਮੁਲਕਾਂ 'ਚ ਹੋ ਰਿਹਾ ਆ ਡੈਮੋਕ੍ਰੈਟਿਕ ਵੇ ਨਾਲ, ਇੱਥੇ ਵੀ ਉੱਥੇ ਵੀ। ਪਰਮਾਤਮਾ ਤੋਂ ਬਗੈਰ ਅਜੇ ਤੱਕ ਕੋਈ ਹੋਰ ਐਸੀ ਤਾਕਤ ਨਹੀਂ ਪ੍ਰੂਵ ਹੋਈ ਜਿਹੜੀ ਕਿ ਇਨਸਾਨ ਨੂੰ ਨਾ ਗਾਈਡ ਕਰ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ ਪੰਜਾਬੀ ਰੇਡੀਓ ਦਾ, ਕਿਉਂਕਿ ਸਾਡਾ ਮੇਰਾ ਪਿਆਰ ਹੈ ਇਹਨਾਂ ਦੇ ਨਾਲ, ਕਿਉਂਕਿ ਬਾਹਲੀਆਂ ਚੀਜ਼ਾਂ ਨੂੰ ਮੈਂ ਇੱਕ 'ਚ ਹੀ ਵਿਸ਼ਵਾਸ ਰੱਖਦਾ ਆ ਤੇ ਉਹਦੇ ਵਿੱਚ ਪੂਰਾ ਜਦੋਂ ਵਿਸ਼ਵਾਸ ਹੋ ਜਾਵੇ ਤੇ ਤੁਹਾਨੂੰ ਆਨੰਦ ਵੀ ਬੜਾ ਆਉਂਦਾ ਆ ਤੇ ਤੁਸੀਂ ਫਿਰ ਐਵੇਂ ਚੱਕਰ ਵੀ ਇੱਧਰ ਉੱਧਰ ਨਹੀਂ ਕੱਢਣ ਦੀ ਲੋੜ। ਥੈਂਕ ਯੂ ਜੀ। ਅੱਜ ਦਾ ਦਿਨ ਆਹ ਦਿਨ ਸਾਨੂੰ ਬਹੁਤ ਹੀ ਧੰਨਵਾਦ ਹੈ ਸਤਿਗੁਰੂ ਦਾ ਕਿ ਜਿਨ੍ਹਾਂ ਨੇ ਸਾਨੂੰ ਸਭ ਤੋਂ ਪਹਿਲਾਂ ਉਹਨਾਂ ਸੈਂਟਰ ਦੇ ਥੱਲੇ ਵੀ ਕਿਸੇ ਦੇ ਥੱਲੇ ਅਧੀਨਗਾ ਨਹੀਂ ਅਸੀਂ ਮੰਨੀ ਨਾ ਮੰਨਾਂਗੇ ਤੇ ਜਿਹੜੇ ਕਿਉਂਕਿ ਅਸੀਂ ਇੱਕ ਨੂੰ ਮੰਨਦੇ ਹਾਂ ਅਕਾਲ ਪੁਰਖ ਨੂੰ। ਸੋ ਦਿਨ ਦੂਰ ਨਹੀਂ ਗਏ, 5 ਸਾਲ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੇ ਤੇ ਉਹ ਦਿਨ ਆਉਣਗੇ। ਤੇ ਇੱਕ ਵਾਰੀ ਫੇਰ ਬੜੇ ਪਿਆਰ ਨਾਲ ਆਪਣੇ ਹਰਿੰਦਰ ਸਿੰਘ ਕੰਗ ਹੋਣਾ ਨੂੰ ਬੇਨਤੀ ਆ ਕਿ ਤੁਸੀਂ ਹੁਣ ਨਾ ਤੁਸੀਂ ਤਾਂ ਹੁਣ ਆਮ ਹੋ ਜਾਓ। ਥੈਂਕ ਯੂ ਸੁਰਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਜੀ। ਆਪਣੇ ਅਗਲੇ ਜਿਹੜੇ ਕਾਲਰ ਨੇ ਸ਼ੇਰਗਿੱਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। 17 ਦੇ ਵਿੱਚ ਵੱਡੇ ਬਾਦਲ ਨੇ ਬਿਆਨ ਕੀ ਦਿੱਤਾ ਸੀ ਵੀ ਜਿਹੜੇ ਡੁਗਡੁਗੀ ਵਾਲਿਆਂ ਤੋਂ ਬਚੋ, ਜਿੱਦਾਂ ਟੋਪੀਆਂ ਵਾਲੇ ਨਾ ਡੁਗਡੁਗੀ ਵਜਾਉਂਦੇ ਹੁੰਦੇ ਆ ਮਦਾਰੀ, ਉਦਾਂ ਦੇ ਆਏ ਇਹਨਾਂ ਤੋਂ ਬਚੋ। ਕੀ ਹੁਣ ਬਾਦਲ ਦੀ ਡੁਗਡੁਗੀ ਵਜਾ ਦੇਣਗੇ ਐਤਕੀ ਇਹ ਤਾਂ ਹੁਣ ਬਾਦਲ ਸਾਹਿਬ ਸਿਆਣੇ ਹੁਣ ਜ਼ਿਆਦਾ ਹੋ ਗਏ, ਪਹਿਲਾਂ 5 ਸਾਲ ਪਹਿਲੋਂ ਦੇ ਨਾਲੋਂ ਹੁਣ ਉਹ ਕੁਛ ਹੋਰ ਵੀ ਕਹਿ ਸਕਦੇ ਆ ਵੀ ਕੀ ਜਿਹੜਾ ਉਹ ਬਣਦੇ ਆ। ਵੇਖਣ ਵਾਲੀ ਤਾਂ ਗੱਲ ਹੋਊਗੀ ਵੀ ਹਾਰ ਨੂੰ ਇਹ ਮੰਨਣਗੇ ਕਿ ਨਹੀਂ। ਹਾਰ ਸਵੀਕਾਰਦੇ ਨੇ। ਵੈਸੇ ਇਹ ਤਾਂ ਚੱਲਦਾ ਹੀ ਰਹਿੰਦਾ ਆ, ਹਾਰ ਜਿੱਤ ਤਾਂ ਜਿਹੜੀ ਆ ਉਹ ਲੱਗੀ ਹੋਈ ਜਿਹੜੀ ਉਹ ਰਹਿੰਦੀ ਆ। ਸੋ ਦੇਖੋ ਕੀ ਜਿਹੜਾ ਆ ਉਹ ਬਣਦਾ ਹੈਗਾ ਆ। ਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਂ 2 ਸੀਟਾਂ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣੀ ਸੀ। ਇੱਕ ਤਾਂ ਹੈ ਆਤਮ ਨਗਰ ਲੁਧਿਆਣਾ ਜੀ ਤੇ ਦੂਸਰਾ ਹੈਗਾ ਸ਼ਾਹਕੋਟ ਜੀ। ਇਹਦੀ ਅਪਡੇਟ ਦਿਓਗੇ ਜੀ? ਜ਼ਰੂਰ ਜੀ। ਸੋ ਆਤਮ ਨਗਰ ਦੀ ਜੇ ਤੁਹਾਨੂੰ ਦੱਸਦੇ ਜਾਈਏ ਤਾਂ ਉੱਥੇ ਰਾਈਟ ਨਾਓ 7207 ਵੋਟਾਂ ਦੇ ਨਾਲ ਕੁਲਵੰਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਵਾਲੇ ਜਿਹੜੇ ਆ ਉਹ ਅੱਗੇ ਜਿਹੜੇ ਉਹ ਚੱਲ ਰਹੇ ਨੇ। ਦੂਜੇ ਨੰਬਰ ਦੇ ਉੱਤੇ 4161 ਵੋਟਾਂ ਦੇ ਨਾਲ ਕਮਲਜੀਤ ਸਿੰਘ ਜਿਹੜੇ ਕਾਂਗਰਸ ਦੇ ਦੂਜੇ ਨੰਬਰ ਤੇ ਆ ਜੀ। ਤੇ ਸ਼ਾਹਕੋਟ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ ਤਕਰੀਬਨ 6000 ਵੋਟਾਂ ਦੇ ਉੱਤੇ ਹਰਦੇਵ ਸਿੰਘ ਲਾਡੀ ਕਾਂਗਰਸ ਪਾਰਟੀ ਦੇ, ਤੇ ਦੂਸਰੇ ਨੰਬਰ ਦੇ ਉੱਤੇ 4600 ਵੋਟਾਂ ਦੇ ਨਾਲ ਬਚਿੱਤਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਜੀ। ਠੀਕ ਹੈ, ਥੈਂਕ ਯੂ ਜੀ। ਥੈਂਕ ਯੂ ਭਾਜੀ, ਥੈਂਕ ਯੂ, ਸ਼ੁਕਰੀਆ ਜੀ। ਬੂਟਾ ਸਿੰਘ ਜੀ। ਹਾਂਜੀ, ਫਗਵਾੜੇ ਤੋਂ ਜੀ। ਫਗਵਾੜੇ ਤੋਂ ਪੁੱਛਣਾ ਚਾਹੁੰਦੇ? ਫਗਵਾੜੇ ਤੋਂ ਜੀ। ਜੀ ਤੁਹਾਨੂੰ ਦੱਸਦੇ ਹਾਂ ਜੀ ਫਗਵਾੜੇ ਦਾ ਵੀ। ਉਸ ਤੋਂ ਇਲਾਵਾ ਵੀ ਤਾਂ ਨਹੀਂ ਕੋਈ ਹੋਰ ਪੁੱਛਣਾ ਚਾਹੁੰਦੇ ਜੀ? ਨਹੀਂ ਬਸ ਇੰਨਾ ਹੀ ਬਹੁਤ ਹੈ ਜੀ। ਜੀ ਠੀਕ ਹੈ ਜੀ। ਫਗਵਾੜੇ ਦਾ ਦੱਸਦੇ ਜੀ 5 ਰਾਊਂਡ ਦੀ ਇੱਥੇ ਜਿਹੜੀ ਜੀ ਗਿਣਤੀ ਹੋਈ ਹੈ, ਜਿਹਦੇ ਵਿੱਚ ਸਭ ਤੋਂ ਅੱਗੇ ਲੀਡ ਕਰ ਰਹੇ ਨੇ ਜਸਵੀਰ ਸਿੰਘ ਹਰੀ ਬਹੁਜਨ ਸਮਾਜ ਪਾਰਟੀ ਦੇ 11500 ਵੋਟਾਂ ਦੇ ਉੱਤੇ, ਤੇ ਦੂਸਰੇ ਨੰਬਰ ਤੇ ਤਕਰੀਬਨ 10800 ਵੋਟ ਜੋਗਿੰਦਰ ਸਿੰਘ ਮਾਨ ਆਮ ਆਦਮੀ ਪਾਰਟੀ। ਮਾਨ ਸਿੰਘ ਦੂਜੇ ਨੰਬਰ ਤੇ ਜੀ? ਜੀ ਜੋਗਿੰਦਰ ਸਿੰਘ ਮਾਨ ਦੂਜੇ ਨੰਬਰ ਤੇ ਤੀਜੇ ਦੇ ਉੱਤੇ ਤਕਰੀਬਨ ਸਿਰਫ 400 ਵੋਟਾਂ ਪਿੱਛੇ ਕਾਂਗਰਸ ਪਾਰਟੀ ਦੇ ਬਲਵਿੰਦਰ ਸਿੰਘ ਧਾਲੀਵਾਲ। ਅੱਛਾ ਜੀ, ਅੱਛਾ। ਇਹ ਆਪਣੇ ਕੈਪਟਨ ਦਾ ਬਾਦਲ ਇਹਨਾਂ ਦੇ ਖਾਲੀ ਬਾਕਸੇ ਰਹਿਣੇ ਚਾਹੀਦੇ ਕੁੱਤਿਆਂ ਦੇ। ਦੇਖੋ ਜੀ ਹੁਣ ਗੱਲ ਇਹ ਆ ਵੀ ਮਨਪ੍ਰੀਤ ਬਾਦਲ, ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਸਾਰੇ ਲੁੜਕ ਰਹੇ ਹੈਗੇ ਆ ਜੀ। ਤੇ ਇਸੇ ਤਰ੍ਹਾਂ ਉਧਰੋਂ ਬਿਕਰਮਜੀਤ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ
ਤੇ ਰਾਜਾ ਬਿਡਿੰਗ ਜਿਹੜੇ ਵੱਡੀਆਂ ਤੋਪਾਂ ਨਾ ਸਭ ਹਾਰ ਰਹੀਆਂ ਹੈਗੀਆਂ। ਤੋਪਾਂ 'ਚ ਪਾਣੀ ਪਿਆ ਹੈ, ਨਾਲੇ ਬਰੂਦ ਮੁੱਕਿਆ ਸੀਗਾ ਇਦਾਂ ਲੱਗਦਾ। ਪਰ ਹਜੇ ਠੀਕ ਆ, ਲੀਡ ਕਰ ਰਹੀਆਂ ਸੀਟਾਂ 80 ਤੇ ਵੱਧ ਤੇ 88 ਕਿਤੇ, ਪਰ ਵੋਟਾਂ ਬਹੁਤ ਘੱਟ ਕਾਊਂਟ ਹੋਈਆਂ, ਲੱਖ ਦੇ ਕਰੀਬ ਵੋਟਸ ਹੁੰਦੀਆਂ ਜੀ, ਜ਼ਿਆਦਾ ਹੀ ਹੁੰਦੀਆਂ ਆ। 1.5 ਲੱਖ 2 ਲੱਖ ਵੋਟ ਵੀ ਜਿਹੜੇ ਹਲਕੇ ਦੇ ਵਿੱਚ ਜਿਹੜੀ ਉਹ ਹੁੰਦੀ ਆ, 50-60 ਹਜ਼ਾਰ ਵੋਟ ਇੱਕ ਜ਼ਿਆਦਾ ਹੀ ਲੈ ਜਾਂਦੇ ਹੁੰਦੇ ਆ। ਸੋ ਡਿਪੈਂਡ ਕਰਦਾ ਹੁੰਦਾ ਆ। ਸੋ ਪਰ ਇਹ ਆ ਵੀ ਜਿਹੜੇ ਰਾਊਂਡ ਪਹਿਲੇ 3 ਚੋਣਾਂ ਦੇ ਵਿੱਚ ਗਾਂਹ ਲੰਘ ਜਾਂਦੇ ਆ, ਉਹਨਾਂ ਦੇ ਵਿੱਚ ਜੇ ਮੰਨ ਲਓ ਫਰਕ ਪੈ ਗਿਆ 20-30 ਹਜ਼ਾਰ ਵੋਟ ਦਾ, ਫਿਰ ਮੁਸ਼ਕਲ ਹੁੰਦਾ ਆ ਜਿਹੜਾ ਉਹ ਕੱਢਣਾ। ਕਈ ਥਾਵਾਂ ਦੇ ਉੱਤੇ ਜਿੱਥੇ ਆਪਾਂ ਦੇਖ ਰਹੇ ਹਾਂ ਕਿ 7-7 6-6 ਰਾਊਂਡਸ ਦੀ ਕਾਊਂਟਿੰਗ ਹੋ ਚੁੱਕੀ ਆ ਤੇ ਲੀਡ ਕਾਫੀ ਬਣੀ ਹੋਈ ਆ, ਉੱਥੇ ਆਪਾਂ ਮੰਨ ਸਕਦੇ ਹਾਂ ਕਿ ਨਤੀਜੇ ਦੇ ਵੱਲ ਭੁਗਤਣ ਨੂੰ ਵੱਧ ਤੋਂ ਵੱਧ ਰੁਝਾਨ ਨਤੀਜੇ ਬਣ ਸਕਦੇ ਆ। ਤੇ ਜਿਵੇਂ ਹੁਣ ਆਪਾਂ ਅੰਮ੍ਰਿਤਸਰ ਈਸਟ ਦੀ ਗੱਲ ਕਰੀਏ ਤੇ ਸਿਰਫ 2 ਰਾਊਂਡ ਜਿਹੜੇ ਇਲੈਕਸ਼ਨ ਕਮਿਸ਼ਨ ਜਿਹੜੇ ਜੀ ਉਹਨਾਂ ਨੇ ਅਪਡੇਟ ਕੀਤੇ ਆ ਜੀ। ਚਰਨਜੀਤ ਸਿੰਘ ਚੰਨੀ ਦੋਨਾਂ ਤੋਂ ਹੀ ਹਾਰ ਰਿਹਾ ਹੈਗਾ ਜੀ। ਹੁਣ ਤੁਸੀਂ ਹਿਸਾਬ ਲਾ ਲਓ ਜੀ। ਸੋ ਆਪਣੇ ਜਿੰਨੇ ਵੀ ਮੇਨ ਬੰਦੇ ਆ ਵੱਡੀਆਂ ਪਾਰਟੀਆਂ ਦੇ, ਉਹ ਸਾਰੇ ਰਗੜ ਹੋ ਰਹੇ ਇਸ ਵੇਲੇ ਜੀ। ਬਲਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਾਹ ਦਾ ਕੱਪ ਹੋਰ ਪੀ ਲਿਆ ਸੀ, ਮੈਂ ਕਿਹਾ 11 ਵਜੇ ਨਹੀਂ ਜਾਣਾ, ਹੁਣ 1:30 ਵਜੇ ਲੈਂਦੇ ਆ। ਨਹੀਂ ਜੀ, ਹੁਣ ਤੇ ਸੌਣਾ ਹੀ ਕਿਉਂ ਆ, ਹੁਣ ਸਰਕਾਰ ਬਣਾ ਕੇ ਜਾਵਾਂਗੇ ਜਿਹੜੀ ਵੀ ਬਣਦੀ ਹੈ। ਘਰ ਨੂੰ ਨਹੀਂ ਜਾਣਾ ਹਲੇ ਆਪਾਂ, ਇੱਥੇ ਮਤਲਬ ਘਰ ਨੂੰ ਜਾਣਾ ਹੀ ਨਹੀਂ, ਅਸੀਂ ਚਾਹ ਪੀ ਲਈ ਹੋਰ ਆਪਾਂ ਹੁਣ। ਠੀਕ ਹੈ ਜੀ, ਠੀਕ ਹੈ ਜੀ ਜੀ, ਬਿਲਕੁਲ। ਸਾਰਾ ਪੰਜਾਬ ਹੀ ਆਪਣਾ ਜੀ, ਕਿਸੇ ਦਾ ਸਪੈਸ਼ਲ ਨਹੀਂ ਪੁੱਛਣਾ ਕੋਈ ਵੀ ਜੀ ਜੀ। ਸਾਰਾ ਪੰਜਾਬ ਹੀ ਆਪਣਾ ਆ। ਜਿਹਨੂੰ ਵੀ ਮਹਾਰਾਜ ਜਿੱਦਾਂ ਕਹਿੰਦੇ ਸਰਕਾਰ ਬਣਾਉਣ ਦਾ ਮੌਕਾ ਬਖਸ਼ੇ, ਸਾਰਿਆਂ ਨੂੰ ਸਮੱਤ ਬਖਸ਼ੇ, ਚੰਗੀ ਤਰ੍ਹਾਂ ਕੰਮ ਕਰਨ ਜੀ। ਤੇ ਬਸ ਇਹੀ ਦੁਆ ਸਾਡੀ, ਇਹੀ ਅਰਦਾਸ ਹੈ ਅਕਾਲ ਪੁਰਖ ਅੱਗੇ। ਬਾਕੀ ਤੁਹਾਡਾ ਸਭਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਭ ਨੂੰ ਜਾਗਦੇ ਰੱਖਿਆ, ਕੋਈ ਨਾ ਕੋਈ ਕਾਰਨ ਜ਼ਰੂਰ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਜੀ। ਜੀ ਹਾਂਜੀ, ਰਾਜਕਾਰਨ ਜੀ, ਸਾਰੇ ਪਰਿਵਾਰ ਨੂੰ ਪੰਜਾਬੀ ਰੇਡੀਓ USA ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਪੁੱਛਣਾ ਸੀ ਅਜਨਾਲਾ ਸੀਟ ਤੋਂ ਤੇ ਸਾਹਨੇਵਾਲ ਸੀਟ ਦਾ ਜੀ ਰਿਜ਼ਲਟ ਕੀ ਹੈ ਜੀ। ਸੋ ਜੇ ਤੁਹਾਨੂੰ ਇਸ ਦੇ ਬਾਰੇ ਦੱਸਦੇ ਜਾਈਏ, ਸਾਹਨੇਵਾਲ ਦਾ ਜੇ ਤੁਹਾਨੂੰ ਪਹਿਲਾਂ ਦੱਸਦੇ ਜਾਈਏ ਤਾਂ ਉੱਥੇ ਤਕਰੀਬਨ 9000 ਵੋਟ ਦੇ ਨਾਲ ਵਿਕਰਮ ਬਾਜਵਾ ਜਿਹੜੇ ਆ ਉਹ ਵੋਟਾਂ ਲੈ ਕੇ ਪਹਿਲੇ ਤੇ ਚੱਲ ਰਹੇ ਆ, ਤੇ 500 ਵੋਟ ਮਗਰ ਪਿੱਛੇ ਜਿਹੜੇ ਨੇ ਹਰਦੀਪ ਸਿੰਘ ਆਮ ਆਦਮੀ ਪਾਰਟੀ ਵਾਲੇ ਜਿਹੜੇ ਉਹ ਦੂਜੇ ਤੇ ਚੱਲ ਰਹੇ ਹੈਗੇ ਆ। ਤੇ ਅਜਨਾਲਾ ਤੋਂ ਪਹਿਲੇ ਨੰਬਰ ਤੇ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ 8600 ਵੋਟਾਂ ਦੇ ਉੱਤੇ ਤਕਰੀਬਨ ਚੱਲ ਰਹੇ ਨੇ। ਤੇ ਦੂਸਰੇ ਨੰਬਰ ਦੇ ਉੱਤੇ ਤਕਰੀਬਨ 7000 ਵੋਟਾਂ ਹਰਪ੍ਰਤਾਪ ਸਿੰਘ ਕਾਂਗਰਸ ਪਾਰਟੀ, ਤੇ ਉਹਨਾਂ ਦੇ ਬਿਲਕੁਲ ਹੀ ਨਜ਼ਦੀਕ ਤੀਸਰੇ ਨੰਬਰ ਦੇ ਉੱਤੇ ਅਮਰਪਾਲ ਸਿੰਘ ਬੋਨੀ ਅਜਨਾਲਾ ਸ਼੍ਰੋਮਣੀ ਅਕਾਲੀ ਦਲ ਤੋਂ, ਜਿਹੜੇ ਜੀ 6700 ਵੋਟ ਦੇ ਨਾਲ ਚੱਲ ਰਹੇ ਨੇ। ਸੋ ਬਿਲਕੁਲ ਬਹੁਤ ਸਾਰੇ ਜਿਹੜੇ NRI ਇੱਥੇ ਰਹਿ ਕੇ ਗਏ ਆ, ਜਿਸ ਤਰ੍ਹਾਂ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਦੱਸਿਆ ਵੀ ਇੱਥੇ ਬੇਰੀਏ 'ਚ ਰਹਿੰਦੇ ਗਏ ਆ, ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅੱਗੇ ਚੱਲ ਰਹੇ ਆ। ਇਸੇ ਤਰ੍ਹਾਂ ਰਾਜਾ ਸਿੰਘ ਗਿੱਲ ਸਟਾਕਟਨ ਰਹਿੰਦੇ ਸੀ, ਉਹ ਜਿਹੜੇ ਗਿੱਦੜਬਾਹਾ ਤੋਂ ਉੱਧਰ ਉਹ ਅੱਗੇ ਚੱਲ ਰਹੇ ਆ। ਸੋ ਇਸ ਵਾਰੀ ਜਿਹੜੇ ਸਰਵੇ ਸੀਗੇ ਨਾ ਜਗਮੋਹਨ ਸਿੰਘ ਜੀ, ਲੱਗਦਾ ਜਿਹੜੇ ਸਰਵੇ ਆ ਰਹੇ ਸੀ ਉਹ ਠੀਕ ਹੀ ਨਿਕਲੇ ਆ ਇਸ ਵਾਰੀ। ਬਿਲਕੁਲ ਬਿਲਕੁਲ। ਵਿਸ਼ਵਾਸ ਅੱਜ ਕੱਲ੍ਹ ਸਰਵਿਆਂ ਦੇ ਉੱਤੇ ਘੱਟ ਜਿਹੜਾ ਲੋਕ ਕਰਦੇ ਨੇ, ਪਰ ਹੁਣ ਇਹ ਨਹੀਂ ਪਤਾ ਜਿਹਦਾ ਸਰਵੇ ਜ਼ਿਆਦਾ ਚੱਲ ਗਿਆ ਨਾ, ਉਹ ਅਗਲੀ ਵਾਰੀ ਉਹਦਾ ਚੰਗਾ ਉਹਨੂੰ ਵਾਕਿਆ ਫਿਰ ਪੈਸੇ ਮਿਲ ਜਾਂਦੇ ਆ। ਸ਼ਾਇਦ ਖੌਰੇ ਇੱਦਾਂ ਹੈ, ਕਿਉਂਕਿ ਫਿਰ ਐਡਾ ਉੱਡਾ ਉਹਨਾਂ ਨੂੰ ਇਹ ਵੋ ਸਾਰਾ ਕੁਝ ਜਿਹੜਾ ਮਾਹੌਲ ਉਹਨਾਂ ਦਾ ਬਣ ਜਾਂਦਾ ਹੈ। ਦੇਖੋ ਮਾੜੀ ਗੱਲ ਇਹ ਆ ਵੀ ਅਕਾਲੀ ਦਲ ਦੀਆਂ ਸਿਰਫ 8 ਸੀਟਾਂ ਤੇ ਅੱਗੇ ਚੱਲਦੇ, ਤੇ BJP 5 ਤੇ ਚੱਲ ਰਹੇ ਆ, ਜਿਨ੍ਹਾਂ ਨੇ ਇੰਨਾ ਜ਼ੁਲਮ ਵੀ ਕੀਤਾ ਕਿਸਾਨੀ ਮੋਰਚੇ ਦੇ ਦੌਰਾਨ, ਫਿਰ ਵੀ ਉਹ 5 ਸੀਟਾਂ ਤੇ ਅੱਗੇ ਚੱਲ ਰਹੇ। ਜੀ ਜੀ। ਆਪਣੇ ਅਗਲੇ ਕਾਲਰ ਨੇ ਮਨਜੀਤ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਚੌਹਾਨ ਬੋਲ ਰਿਹਾ। ਮੁਕੇਰੀਆਂ ਤੇ ਦਸੂਹੇ ਬਾਰੇ ਦੱਸਿਓ ਜੀ। ਹਾਂਜੀ। ਸੋ ਮੁਕੇਰੀਆਂ ਦੇ ਵਿੱਚ 7 ਰਾਊਂਡ ਕੰਪਲੀਟ ਹੋ ਗਏ ਨੇ ਕਾਊਂਟਿੰਗ ਦੇ, ਤਾਂ ਉਹਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਚੱਲ ਰਹੇ ਨੇ ਭਾਜਪਾ ਦੇ ਜਿਹੜੇ ਮਹਾਜਨ ਹੁਣੀ ਜੀ 16441 ਦੇ ਨਾਲ, ਤੇ ਦੂਜੇ ਨੰਬਰ ਤੇ 13268 ਵੋਟ ਦੇ ਨਾਲ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਮੁਲਤਾਨੀ ਆਮ ਆਦਮੀ ਪਾਰਟੀ ਵੱਲੋਂ। ਜੀ ਬਿਲਕੁਲ। ਤੇ ਦਸੂਏ ਦੇ ਚੌਥੇ ਰਾਊਂਡ ਦੇ ਜਿਹੜੇ ਰਿਜ਼ਲਟ ਆਏ ਨੇ ਹਜੇ ਤੱਕ, ਜਿਸ ਦੇ ਵਿੱਚ ਲੀਡ ਕਰ ਰਹੇ ਨੇ ਕਰਮਵੀਰ ਸਿੰਘ ਆਮ ਆਦਮੀ ਪਾਰਟੀ ਦੇ 10500 ਵੋਟ ਦੇ ਉੱਤੇ, ਤੇ ਦੂਸਰੇ ਨੰਬਰ ਤੇ ਅਰੁਣ ਡੋਗਰਾ ਕਾਂਗਰਸ ਪਾਰਟੀ ਦੇ 8500 ਵੋਟਾਂ ਦੇ ਨਾਲ ਚੱਲ ਰਹੇ ਨੇ। ਥੈਂਕ ਯੂ ਭਾਜੀ, ਬਹੁਤ ਧੰਨਵਾਦ। ਥੈਂਕ ਯੂ। ਸਤਨਾਮ ਸਿੰਘ ਜੀ। ਹਾਂਜੀ, ਸਾਰੇ ਟੱਬਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਲਾ ਸਾਰਾ ਬਹੁਤ ਬਹੁਤ ਧੰਨਵਾਦ। ਤੇ
ਦੂਜੀ ਗੱਲ ਚਲੋ ਚੋਣਾਂ ਵੇਲੇ ਸਾਰਾ ਪਰਿਵਾਰ ਇਕੱਠਾ ਇਹੀ ਬਹੁਤ ਵਧੀਆ, ਬੜੀ ਖੁਸ਼ੀ ਦੀ ਗੱਲ ਹੈ ਜੀ ਬਿਲਕੁਲ। ਹਰਵਿੰਦਰ ਸਿੰਘ ਕੰਗ ਤੇ ਜਗਮੋਹਨ ਸਿੰਘ ਦਾ ਬਹੁਤ ਲੰਮੇ ਟਾਈਮ ਬਾਅਦ ਲੱਭ ਕੇ ਲਿਆਏ ਆ, ਇਹ ਲੁਕੇ ਗਿਆ ਸੀ। ਕਹਿ ਰਹੇ ਜੀ ਧੰਨਵਾਦ ਇਹਨਾਂ ਦਾ ਮਹਾਰਾਜ, ਤੇ ਵੀ ਤੇ ਆਪਣਾ ਜਿਹੜਾ ਇਹ ਜੇ ਮੰਚ ਆ ਇਹ ਤੋਂ ਬਗੈਰ ਸਾਡੀ ਗਤੀ ਹੈ ਨਹੀਂ। ਤੇ ਦੂਜੀ ਗੱਲ ਚਲੋ ਬਹੁਤ ਵਧੀਆ, ਮੈਨੂੰ ਤਾਂ ਇਹ ਬੜੀ ਖੁਸ਼ੀ ਹੈ ਜੀ ਜਿਹੜੇ ਆਪਣੇ ਇੱਥੇ ਲੋਕ ਜਿਹੜੇ ਇੰਨੇ ਜਾਗਰੂਕ ਹੋਏ ਆ ਤੇ ਉਹਨੇ ਆਪਣੀ ਵੋਟ ਦਾ ਅਧਿਕਾਰ ਸਮਝ ਗਏ, ਉਹਦਾ ਅਧਿਕਾਰ ਕੀ ਆ, ਕਿੰਨੀ ਉਹਦੀ ਵੈਲਿਊ ਹੈ ਨਾ। ਤੇ ਬਾਕੀ ਚਲੋ ਕਹਿੰਦੇ ਸੁਖਬੀਰ ਬਾਦਲ ਤੀਜੇ ਨੰਬਰ ਤੇ ਕਹਿੰਦੇ, ਹੁਣ ਮੈਂ ਕਿਹਾ 90 ਸੀਟਾਂ ਤੋਂ ਅੱਗੇ ਚੱਲ ਰਹੇ ਆਪ ਵਾਲੇ। ਤੇ ਜਦੋਂ ਵੀ ਆਵਾਜ਼ ਆਉਂਦੀ ਜੀ, ਹੈਲੋ ਜੀ, ਹਾਂਜੀ ਹਾਂਜੀ ਬਿਲਕੁਲ, ਅੱਛਾ ਮੈਂ ਤੇ ਬਾਕੀ ਇੱਥੇ ਬਹੁਤ ਵਧੀਆ। ਤੇ ਚਲੋ ਜੋ ਵੀ ਜੇ ਆਉਣਗੇ ਤਾਂ ਇਹਦਾ ਪਤਾ ਲੱਗ ਜਾਓ, ਕਿਉਂਕਿ ਮੌਕਾ ਦੇਣਾ ਚਾਹੀਦਾ ਸੀ ਤੇ ਇਹਨਾਂ ਦੋਨਾਂ ਪਾਰਟੀਆਂ ਨੂੰ ਤਾਂ ਵਧੀਆ ਕਰਨਗੇ, ਨਹੀਂ ਤਾਂ 5 ਸਾਲ ਤੇ ਝੱਟ ਬੀਤ ਜਾਣੇ, ਪਤਾ ਲੱਗੇਗਾ। ਬਿਲਕੁਲ ਬਿਲਕੁਲ ਜੀ, ਤੇ ਬਹੁਤ ਚੰਗੇ ਬਦਲਾਅ ਚਾਹੀਦਾ ਸੀ ਤੇ ਜ਼ਰੂਰੀ ਸੀ ਜੀ। ਤੇ ਡਟੇ ਰਹੋ ਮਹਾਰਾਜ, ਬਹੁਤ ਧੰਨਵਾਦ। ਤੇ ਸੁਣਦੇ ਆ ਤੁਹਾਨੂੰ। ਧੰਨਵਾਦ ਜੀ, ਧੰਨਵਾਦ ਜੀ। ਸੋ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵੈਬਸਾਈਟ ਹੈ ਨਾ, ਉਹ ਉਹਦੇ ਤੇ ਤੁਹਾਨੂੰ ਪਤਾ ਵੀ ਸਾਰੇ ਗੌਰਮੈਂਟ ਦੇ EMPLOYEE ਆ ਤੇ ਥੋੜੀ ਉਹ ਸਲੋ ਚੱਲਦੇ ਆ। ਪਰ ਜੇ ਆਪਾਂ ਗਿੱਦੜਵਾਹੇ ਦਾ ਦੱਸਦੇ ਜਾਈਏ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਹੁਣੀ ਆ, ਤੇ ਉਹ ਕਾਫੀ ਪਿੱਛੇ ਚੱਲ ਰਹੇ। ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ 14,678 ਵੋਟਾਂ ਨਾਲ ਅੱਗੇ ਆ, ਤੇ ਦੂਜੇ ਨੰਬਰ ਤੇ ਪ੍ਰਕਾਸ਼ ਸਿੰਘ ਬਾਦਲ 10,293 ਵੋਟਾਂ ਦੇ ਨਾਲ ਜੀ। ਤੀਜੇ ਨੰਬਰ ਤੇ ਕਾਂਗਰਸ ਆ 2,654 ਵੋਟਾਂ ਨਾਲ ਜਗਪਾਲ ਸਿੰਘ। ਤੇ ਇਹ ਲੱਗਦਾ ਇਸ ਵਾਰੀ ਪ੍ਰਕਾਸ਼ ਸਿੰਘ ਬਾਦਲ ਵੀ ਇਹ ਸੀਟ ਹਾਰ ਜਾਊਗੇ ਜੀ। ਤਕਰੀਬਨ ਉੱਥੇ 13 ਰਾਊਂਡ ਹੈਗੇ ਆ, ਪਰ ਅਜੇ ਦੱਸੀ ਹੈ ਕਿ ਸਿਰਫ 2 ਰਾਊਂਡ ਦੇ ਜਿਹੜੇ ਰਿਜ਼ਲਟ ਆ ਉਹ ਸਾਡੇ ਸਾਹਮਣੇ ਆ। ਸੋ ਥੈਂਕ ਯੂ ਜੀ, ਧੰਨਵਾਦ। ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ ਜੀ। ਹਰਦਿਆਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਭਾਜੀ ਕਰਤਾਰਪੁਰ ਦਾ ਕੀ ਪੋਜੀਸ਼ਨ ਆ, ਤੇ ਦੂਜੇ ਬਾਦਲ ਦਾ ਕਾਲਾ ਹੋ ਜੂ ਮੂੰਹ ਐਰਗੀ ਨਹੀਂ? ਬਾਦਲ ਸਾਹਿਬ ਦੀ ਹੁਣ ਹਾਂਜੀ, ਉੱਥੇ ਬਲਕਾਰ ਸਿੰਘ ਆਮ ਆਦਮੀ ਪਾਰਟੀ ਵਾਲੇ ਅੱਗੇ ਚੱਲ ਰਹੇ ਆ ਕਰਤਾਰਪੁਰ 'ਚ। ਸੋ ਤਿਕੋਣਾ ਮੁਕਾਬਲਾ ਹੀ ਆਲਮੋਸਟ ਉੱਥੇ ਚੱਲਦਾ ਪਿਆ। ਸੋ ਉਹ ਤਾਂ ਰਿਜ਼ਲਟ ਸ਼ੀਟ ਹੁੰਦੀ ਹੈ ਬਲਕਾਰ ਸਿੰਘ ਤਾਂ ਇਹੀ ਆ ਇੱਥੇ ਆ ਰਿਹਾ ਵੀ ਕਰਤਾਰਪੁਰ ਪੰਜਾਬ 'ਚ ਬਲਕਾਰ ਸਿੰਘ ਆਮ ਆਦਮੀ ਪਾਰਟੀ ਦੇ ਪਹਿਲੇ ਨੰਬਰ ਤੇ ਚੱਲ ਰਹੇ ਆ, ਦੂਜੇ ਤੇ ਸੁਰਿੰਦਰ ਸਿੰਘ ਚੌਧਰੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਆ, ਤੇ ਤੀਜੇ ਦੇ ਉੱਤੇ ਐਡਵੋਕੇਟ ਬਲਵਿੰਦਰ ਕੁਮਾਰ ਬਹੁਜਨ ਸਮਾਜ ਪਾਰਟੀ ਦੇ ਆ। ਥੈਂਕ ਯੂ ਜੀ, ਧੰਨਵਾਦ। ਸੋ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਪੰਮਾ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਮੈਂ ਤਾਂ ਜਲੰਧਰ ਏਰੀਆ ਦਾ ਪੁੱਛਣਾ ਸੀ, ਖਾਸ ਕਰ ਕਰਤਾਰਪੁਰ ਦਾ। ਭਾਜੀ ਉਹ ਭਾਈ ਹੁਣੀ ਪੁੱਛ ਚੁੱਕੇ, ਤੇ ਤੁਸੀਂ ਆਦਮਪੁਰ ਦਾ ਨਾਲ ਦੱਸ ਦਿਓ ਜਾਂ ਨਾਲ ਭਾਜੀ ਆਪਣੇ ਜਲੰਧਰ ਏਰੀਆ ਦੱਸ ਦਿਓ। ਭਾਜੀ ਉਹ ਦੱਸਿਆ ਨਹੀਂ ਤੁਸੀਂ। ਠੀਕ ਆ, ਆਦਮਪੁਰ ਦਾ ਦੱਸ ਦਿੰਦੇ ਤੁਹਾਨੂੰ। ਹਾਂਜੀ, ਆਦਮਪੁਰ ਦੇ ਵਿੱਚ ਸੁਖਵਿੰਦਰ ਸਿੰਘ ਕੋਟਲੀ, ਉਹ ਤਾਂ ਹਜੇ ਪਿੱਛੇ ਹੈਗੇ। ਪਹਿਲੇ ਨੰਬਰ ਤੇ ਉੱਥੇ ਜੀਤ ਲਾਲ ਭੱਟੀ ਆਮ ਆਦਮੀ ਪਾਰਟੀ ਦੇ ਚੱਲ ਰਹੇ ਹੈਗੇ ਆ, ਤੇ ਦੂਜੇ ਨੰਬਰ ਤੇ ਪਵਨ ਕੁਮਾਰ ਟੀਨੂ ਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਆ। ਤੀਜੇ ਨੰਬਰ ਤੇ ਸੁਖਵਿੰਦਰ ਸਿੰਘ ਕੋਟਲੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਆ। ਥੈਂਕ ਯੂ ਭਾਈ। ਥੈਂਕ ਯੂ ਜੀ। ਓਂਕਾਰ ਸਿੰਘ ਜੀ, ਤੁਸੀਂ ਆਨ 에ਅਰ ਹੋ। ਹੈਲੋ, ਹਾਂਜੀ ਭਾਜੀ, ਚਾਰ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਵੇਂ ਸ਼ਹਿਰ ਦਾ ਉੱਥੋਂ ਜਿੱਥੋਂ ਅੰਗਦ ਸਿੰਘ ਸੈਣੀ ਦੀ ਇਹਨਾਂ ਨੇ ਟਿਕਟ ਕੱਟੀ ਸੀ, ਮਾੜਾ ਦੱਸਿਓ ਮਾਰਜਿਨ ਉੱਥੇ ਦਾ ਕੀ ਆ ਤੇ ਕਿਹੜਾ ਅੱਗੇ ਚੱਲ ਰਿਹਾ ਜੀ? ਨਵੇਂ ਸ਼ਹਿਰ ਤੋਂ ਜੀ ਤਕਰੀਬਨ ਹਜੇ 2 ਰਾਊਂਡ ਦੇ ਰਿਜ਼ਲਟ ਜਿਹੜੇ ਜੇ ਆਏ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਚੱਲ ਰਹੇ ਨੇ ਡਾਕਟਰ ਨਛੱਤਰਪਾਲ ਬਹੁਜਨ ਸਮਾਜ ਪਾਰਟੀ ਦੇ 4700, ਤੇ ਦੂਜੇ ਨੰਬਰ ਤੇ ਮਾਰਜਿਨ ਕੁਛ ਖਾਸ ਨਹੀਂ, ਸਿਰਫ 600 ਵੋਟਾਂ ਦਾ ਲਲਿਤ ਮੋਹਨ ਬੱਲੂ ਜਿਹੜੇ ਆਮ ਆਦਮੀ ਪਾਰਟੀ ਦੇ 4100 ਵੋਟਾਂ ਦੇ ਨਾਲ ਜੀ। ਤੇ ਤੀਜੇ ਤੇ ਹੈਗਾ ਸਤਵੀਰ ਸਿੰਘ ਪਾਲੀ ਚਿੱਕੀ, ਇਹ ਇੰਡੀਅਨ ਨੈਸ਼ਨਲ ਕਾਂਗਰਸ ਜੀ। ਇਹ ਕਾਫੀ ਪਿੱਛੇ ਹਜੇ 2 ਰਾਊਂਡਾਂ ਦੇ ਹਿਸਾਬ ਨਾਲ ਤਕਰੀਬਨ ਟੋਟਲ ਹਜੇ 16000 ਵੋਟ ਕਾਊਂਟ ਹੋਈ ਹੈ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ। ਥੈਂਕ ਯੂ। ਬਾਕੀ ਭਾਜੀ ਮੈਂ ਦੇਖਿਆ ਜੀ, ਜਿਹੜੇ ਤਕਰੀਬਨ 2-3 ਬੜੀਆਂ ਇਲੈਕਸ਼ਨਾਂ ਦੇਖੀਆਂ ਜੀ, ਜਿਹੜੇ ਸ਼ੁਰੂਆਤੀ ਰੁਝਾਨ ਇੱਕ ਵਾਰੀ ਬਣ ਜਾਂਦੇ ਆ ਤਕਰੀਬਨ ਟੁੱਟਦੇ ਘੱਟ ਹੀ ਹੁੰਦੇ ਆ ਜੀ। ਮੈਂ ਦੇਖਿਆ ਵੱਧਦੀਆਂ ਹੀ ਹੁੰਦੀਆਂ ਆ। ਬਾਕੀ ਪੰਜਾਬ ਇਤਿਹਾਸ ਤੁਸੀਂ ਦੇਖ ਲਓ, ਪੰਜਾਬ ਨੇ ਹਮੇਸ਼ਾ ਹੀ ਬਦਲਾਅ ਕੀਤੇ ਆ, ਵੱਡੇ ਇਤਿਹਾਸ ਰਚੇ ਆ ਜੀ। ਜਿਹੜਾ ਇਹ ਅੱਜ ਬਦਲਾਅ ਆ, ਚਲੋ ਕੋਈ ਕਹੀ ਜਾਂਦਾ ਉੱਧਰ ਚੱਲ ਜਾਣਗੇ ਉੱਧਰ ਚੱਲ ਜਾਣਗੇ, ਪਹਿਲੀ ਗੱਲ ਤਾਂ ਇੰਨੇ ਕੈਂਡੀਡੇਟਾਂ 'ਚ ਜਾਣਾ ਹੀ ਬੜਾ ਜੀ। ਇਹਦੀ ਸੇਧ ਜੀ ਹੋਰ ਵੀ ਸਟੇਟਾਂ ਨੂੰ ਮਿਲਣੀ ਆ ਜੀ। ਇਹ ਜੇ ਹੁਣ ਮਤਲਬ ਆਮ ਆਦਮੀ ਵਾਲੇ ਕੋਲ ਉੱਥੇ ਦਾ ਰਾਈਟ ਹੀ ਹੈ ਨਹੀਂ ਕਿ ਦਿੱਲੀ ਦੇ ਵਿੱਚ ਇੰਨਾ ਉਹਨਾਂ ਨੇ ਇਹਨਾਂ ਦੇ ਛਾਪੇ ਮਾਰ ਕਦੇ ਕੁਛ ਕਰ, ਉਹ ਤਾਂ ਮਫਲਰੀ ਵਿਚਾਰੇ ਦੇ ਲੈ ਕੇ ਜਾਂਦੇ ਰਹੇ, ਲੱਭਿਆ ਤਾਂ ਕੁਝ ਵੀ ਨਹੀਂ। ਇਮਾਨਦਾਰ ਬੰਦਾ ਕੇਜਰੀਵਾਲ, ਕਿੰਨੇ ਇਹਨਾਂ ਨੇ ਦੇਖ ਲਓ ਜੀ, ਰਾਜਪਾਲ ਨੇ ਕਿੰਨੀਆਂ ਇਹਨਾਂ ਦੇ ਔਕੜਾਂ ਰਾਹ ਦੇ ਵਿੱਚ ਕੀਤੀਆਂ,
ਕੰਮ ਦਾ ਉੱਥੇ ਉਹਨਾਂ ਨੂੰ ਕੋਈ ਫਿਰ ਵੀ ਬਹੁਤ ਵਧੀਆ ਦਿੱਲੀ ਦਾ ਕੰਮ ਕੀਤਾ ਇਹ ਜੀ। ਜੇ ਪੰਜਾਬ ਦੇ ਵਿੱਚ ਜੇ ਹੁਣ ਮੰਨ ਲਓ ਇਹ 5 ਸਾਲ ਦੇ ਵਿੱਚ ਚਲੋ ਅੱਗੇ ਮਤਲਬ ਪਰਮਾਤਮਾ ਸੁੱਖ ਰੱਖੇ ਤਾਂ ਇਹਦੀ ਸੇਧ ਵੀ ਹੋਰ ਵੀ ਸਟੇਟਾਂ ਨੂੰ ਮਿਲੇਗੀ ਜੀ। ਥੈਂਕ ਯੂ ਵੈਰੀ ਮਚ। ਧੰਨਵਾਦ। ਸੋ ਇੱਥੇ ਜਗਮੋਹਨ ਜੀ, ਹਰਵਿੰਦਰ ਜੀ, ਗੱਲ ਦੇਖੋ ਵੀ ਜਿਹੜੇ ਬੀਜੇਪੀ ਜੁਆਇਨ ਕਰਦੇ ਸੀ ਛਾਲਾਂ ਮਾਰ ਕੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਟੌਪ ਦੇ ਲੀਡਰ ਰਹਿ ਚੁੱਕੇ, ਦਮਦਮੀ ਟਕਸਾਲ ਦੇ ਮੁੱਖ ਬੁਲਾਰੇ ਰਹਿ ਚੁੱਕੇ, ਇਦਾਂ ਦੇ ਬੰਦੇ ਹੁਣ ਮੂੰਹ ਕਿੱਥੇ ਦਿਖਾ ਲੂਗੇ? ਵੀ ਦੇਖੋ ਵੀ 750 ਦੇ ਕਰੀਬ ਸਾਡਾ ਕਿਸਾਨ ਉੱਥੇ ਸ਼ਹੀਦ ਹੋ ਗਿਆ। ਇਹ ਤੁਹਾਨੂੰ ਸ਼ਰਮੇ ਕਰੋ ਯਾਰ, ਤੁਸੀਂ ਕਾਹਤੇ ਉਹ ਪਾਰਟੀ ਜੁਆਇਨ ਕਰਦੇ ਆ? ਹੁਣ ਉਹ ਮੂੰਹ ਕਿੱਥੇ ਦਿਖਾ ਲੂਗੇ ਇਦਾਂ ਦੇ, ਹਨਾ ਜੀ। ਜੀ ਸੋ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਮਹੇਸ਼ ਅੰਦਰ ਜੀ, ਤੁਸੀਂ ਆਨ 에ਅਰ ਹੋ। ਹਾਂਜੀ ਰਾਜਕਿਰਨ ਜੀ, ਆਪਣਾ ਬਠਿੰਡਾ ਰੂਰਲ ਤੇ ਆਪਣਾ ਤਲਵੰਡੀ ਸਾਬੋ ਦਾ ਕੀ ਪੋਜੀਸ਼ਨ ਆ ਤੇ ਕੌਣ ਅੱਗੇ ਹੈ, ਦੱਸੋਗੇ ਥੋੜਾ ਜਿਹਾ? ਜੀ ਤਲਵੰਡੀ ਸਾਬੋ ਤੋਂ ਜੀ 2 ਰਾਊਂਡ ਦੀ ਜਿਹੜੇ ਰਿਜ਼ਲਟ ਆ ਉਹ ਆ ਚੁੱਕੇ ਆ, ਤੇ ਉੱਥੇ ਇਸ ਵੇਲੇ ਸਾਰਿਆਂ ਤੋਂ ਅੱਗੇ ਪ੍ਰੋਫੈਸਰ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੇ 8050 ਵੋਟਾਂ ਦੇ ਨਾਲ। ਨੰਬਰ 2 ਦੇ ਉੱਤੇ ਜੀਤ ਮਹਿੰਦਰ ਸਿੱਧੂ ਸ਼੍ਰੋਮਣੀ ਅਕਾਲੀ ਦਲ ਦੇ 5118 ਵੋਟਾਂ ਦੇ ਨਾਲ, ਤੇ ਖੁਸ਼ਬਾਜ਼ ਸਿੰਘ ਜਟਾਣਾ ਕਾਂਗਰਸ ਦੇ 4500 ਦੇ ਕਰੀਬ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਚੱਲ ਰਿਹਾ। ਤੇ ਬਠਿੰਡਾ ਰੂਰਲ ਤੋਂ ਤੀਸਰਾ ਜਿਹੜਾ ਰਾਊਂਡ ਹੈ, ਤੀਜਾ ਰਾਊਂਡ, ਉਹਦੇ ਰਿਜ਼ਲਟ ਆਏ ਨੇ ਤੇ ਪਹਿਲੇ ਨੰਬਰ ਦੇ ਉੱਤੇ ਜਿਹੜੇ ਲੀਡ ਕਰ ਰਹੇ ਨੇ ਅਮਿਤ ਰਤਨ ਕੋਟਫੱਤਾ ਆਮ ਆਦਮੀ ਪਾਰਟੀ ਦੇ 17000 ਵੋਟਾਂ ਦੇ ਨਾਲ, ਤੇ ਦੂਜੇ ਨੰਬਰ ਦੇ ਉੱਤੇ ਪ੍ਰਕਾਸ਼ ਸਿੰਘ ਭੱਟੀ ਅਕਾਲੀ ਦਲ ਦੇ 7,500 ਵੋਟਾਂ ਦੇ ਨਾਲ, ਤੇ ਤੀਜੇ ਤੇ ਹਰਵਿੰਦਰ ਸਿੰਘ ਲਾਡੀ ਕਾਂਗਰਸ ਪਾਰਟੀ ਦੇ 6500 ਵੋਟ ਦੇ ਨਾਲ। ਜੀ ਸੋ ਓਵਰਆਲ ਟੈਲੀ ਹੁਣ ਤੱਕ ਦੇਖੀਏ ਤੇ ਆਮ ਆਦਮੀ ਪਾਰਟੀ 88 ਸੀਟਾਂ ਦੇ ਨਾਲ ਸਾਰਿਆਂ ਤੋਂ ਅੱਗੇ ਚੱਲ ਰਹੀ, ਕਾਂਗਰਸ 14 ਤੇ, ਅਕਾਲੀ ਦਲ ਬਸਪਾ ਜਿਹੜੀ 9 ਦੇ ਉੱਤੇ, ਤੇ ਬੀਜੇਪੀ ਇਸ ਟਾਈਮ ਦੇ ਉੱਤੇ 5 ਸੀਟਾਂ ਦੇ ਉੱਤੇ ਚੱਲ ਰਹੀ ਆ। ਜਿਹੜੀ ਆਮ ਆਦਮੀ ਪਾਰਟੀ ਹੈ 2017 ਨਾਲ ਉਹਨਾਂ 68 ਸੀਟਾਂ ਦੀ ਟੈਲੀ ਵੱਧ ਆ, ਕਾਂਗਰਸ ਨੇ 63 ਪਿੱਛੇ ਗਈ ਆ, ਅਕਾਲੀ ਦਲ ਬਸਪਾ 6 ਉਹਦੀਆਂ ਸੀਟਾਂ ਹੋਰ ਘਟੀਆਂ, ਬੀਜੇਪੀ ਨੇ 2 ਗੇਨ ਕੀਤੀਆਂ ਪੰਜਾਬ ਦੇ ਵਿੱਚੋਂ। ਸੋ ਹਰਜੋਤ ਸਿੰਘ ਜੀ ਜਿਹੜੀ ਤੁਸੀਂ ਗੱਲ ਕਰਦੇ ਕਿ ਬੀਜੇਪੀ ਫਿਰ ਭਾਵੇਂ ਕਿ ਇਸ ਵਾਰ ਉਹਦੀ ਕੋਲੈਬੋਰੇਸ਼ਨ ਨਹੀਂ ਹੈਗੀ ਅਕਾਲੀ ਦਲ ਦੇ ਨਾਲ, ਫਿਰ ਵੀ ਉਹ 2 ਸੀਟਾਂ ਗੇਨ ਕਰ ਰਹੀ ਪੰਜਾਬ ਦੇ ਵਿੱਚੋਂ। ਜੀ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਨਰਿੰਦਰ ਸਿੰਘ ਜੀ, ਤੁਸੀਂ ਨਰਿੰਦਰ ਜੀ ਤੁਸੀਂ ਆਨ 에ਅਰ ਹੋ। ਹਾਂਜੀ ਨਰਿੰਦਰ ਕੌਰ ਜੀ। ਨਰਿੰਦਰ ਕੌਰ ਜੀ, ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਪੁੱਛਣਾ ਸੀ ਗੁਰਦਾਸਪੁਰ ਹਲਕੇ ਦੀ ਤੇ ਆਪਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੇ ਇੱਕ ਮੋੜ ਹਲਕੇ ਦੀ। ਮੋੜ ਦੀ, ਠੀਕ ਹੈ ਜੀ। ਗੁਰਦਾਸਪੁਰ ਸਾਰੇ ਤੋਂ ਲੇਟ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੈ, ਜੇ ਸਿਰਫ 1 ਰਾਊਂਡ ਦੀ ਉੱਥੇ ਕਾਊਂਟਿੰਗ ਹੋਈ ਆ, ਤੇ ਉੱਥੇ ਜਿਹੜਾ ਗੁਰਬਚਨ ਸਿੰਘ ਬੱਬੇਹਾਲੀ ਅਕਾਲੀ ਦਲ ਦੇ ਉਹ 4000 ਵੋਟਾਂ ਦੇ ਨਾਲ ਨੰਬਰ 1 ਤੇ ਚੱਲ ਰਹੇ। ਨੰਬਰ 2 ਤੇ ਬਰਿੰਦਰਮੀਤ ਸਿੰਘ ਪਾੜਾ 2600 ਵੋਟਾਂ, ਤੇ ਰਮਨ ਬਹਿਲ ਜਿਹੜੇ ਆ ਆਮ ਆਦਮੀ ਪਾਰਟੀ ਦੇ ਉਹ ਤੀਜੇ ਨੰਬਰ ਦੇ ਉੱਤੇ ਚੱਲ ਰਹੇ। ਜੀ ਸ਼੍ਰੀ ਹਰਗੋਬਿੰਦਪੁਰ ਵਿਖੇ ਜਿਹੜੇ ਆ ਆਪਣੇ ਨੰਬਰ 1 ਤੇ ਆਮ ਆਦਮੀ ਪਾਰਟੀ ਚੱਲ ਰਹੀ ਅਮਰਪਾਲ ਸਿੰਘ, ਤੇ ਦੂਜੇ ਨੰਬਰ ਤੇ ਰਾਜਨਵੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਆ, ਤੇ ਮਨਦੀਪ ਸਿੰਘ ਤੀਜੇ ਨੰਬਰ ਤੇ ਆ ਇੰਡੀਅਨ ਨੈਸ਼ਨਲ ਕਾਂਗਰਸ ਦੇ। ਠੀਕ ਹੈ, ਥੈਂਕ ਯੂ ਜੀ, ਧੰਨਵਾਦ। ਸੋ ਵਿੱਕੀ ਜੀ। ਹਾਂਜੀ ਮੈਂ ਹੁਸ਼ਿਆਰਪੁਰ ਬਾਰੇ ਪੁੱਛਣਾ ਸੀਗਾ ਜੀ ਵੀ ਉਹਦਾ ਕੀ ਰਿਜ਼ਲਟ ਹੈ ਜੀ। ਹੁਸ਼ਿਆਰਪੁਰ ਦੇ ਵਿੱਚ ਹੁਣ ਤੱਕ 5 ਰਾਊਂਡ ਦੀ ਜਿਹੜੀ ਆ ਕਾਊਂਟਿੰਗ ਹੋ ਚੁੱਕੀ ਆ, ਤੇ ਸਾਰਿਆਂ ਤੋਂ ਅੱਗੇ ਜਿਹੜੇ ਉੱਥੇ ਬ੍ਰਹਮ ਸ਼ੰਕਰ ਆਮ ਆਦਮੀ ਪਾਰਟੀ ਦੇ 15674 ਵੋਟਾਂ ਦੇ ਨਾਲ ਨੰਬਰ 1 ਦੇ ਉੱਤੇ, ਪਰ ਨਾਲ ਦੀ ਨਾਲ ਕਾਂਗਰਸ ਦੇ ਸੁੰਦਰ ਸ਼ਾਮ ਅਰੋੜਾ ਜਿਹੜੇ ਆ ਉਹ 14500, ਤਕਰੀਬਨ 1000 ਕੁ ਵੋਟਾਂ ਦਾ ਉਹਨਾਂ ਦਾ ਫਰਕ। ਟਿਕਸਨ ਸੂਦ ਜਿਹੜਾ ਹੈ ਉਹ ਤੀਜੇ ਨੰਬਰ ਤੇ ਆ ਭਾਰਤੀ ਜਨਤਾ ਪਾਰਟੀ। ਇਹ ਦੱਸਦੇ ਜਾਈਏ ਉਹੀ ਆ ਜਿਹਦੇ ਘਰ ਦੇ ਅੱਗੇ ਗੋਹਾ ਸਿੱਟਿਆ ਸੀ ਪੂਰਾ ਟਰਾਲੀ ਦਾ ਭਰ ਕੇ ਨਾ, ਤੇ ਪਰ ਇਹ ਫਿਰ ਟਲਿਆ ਨਹੀਂ ਖੜਨਾ, ਫਿਰ ਵੀ ਖੜ ਗਿਆ 7000 ਵੋਟਾਂ ਵੀ ਲੈ ਗਿਆ। ਤੇ ਇੱਕ ਹੋਰ ਹਲਕਾ ਜਿਹੜਾ ਜੀ ਆਪਣੇ ਪਿਛਲੇ ਕਾਲਰ ਨੇ ਉਹਨਾਂ ਨੇ ਪੁੱਛਿਆ ਸੀਗਾ ਮੌੜ ਹਲਕੇ ਦਾ, ਉਸ ਦੇ ਵਿੱਚ ਤੀਜੇ ਰਾਊਂਡ ਦੇ ਵਿੱਚ ਹਜੇ ਤੱਕ ਜਿਹੜੇ ਪਹਿਲੇ ਨੰਬਰ ਦੇ ਉੱਤੇ ਲੀਡ ਕਰ ਰਹੇ ਨੇ 13000 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਖਵੀਰ ਸਿੰਘ ਜਿਹੜਾ ਜੀ ਮੈਸਰਖਾਨਾ, ਤੇ ਦੂਸਰੇ ਨੰਬਰ ਦੇ ਉੱਤੇ ਕਾਫੀ ਪਿੱਛੇ ਆਪਾਂ ਹੁਣ ਦੀ ਟੈਲੀ ਦੇ ਹਿਸਾਬ ਨਾਲ 4500 ਵੋਟ ਤੇ ਜਗਮੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ। ਜੀ ਸੋ ਨਾਲ ਦੀ ਨਾਲ ਆਪਣੇ ਸਰੋਤਿਆਂ ਨਾਲ ਹਰਜੋਤ ਜੀ ਇਹ ਦੱਸਦੇ ਜਾਈਏ ਕਿ ਹੁਣ ਆਮ ਆਦਮੀ ਪਾਰਟੀ ਜਿਹੜੀ ਟੈਲੀ ਆ ਇਸ ਟਾਈਮ ਦੇ ਉੱਤੇ 90 ਨੂੰ ਟੱਚ ਕਰਨ ਲੱਗੀ ਆ। ਸੋ 89 ਜਿਹੜੀਆਂ ਸੀਟਾਂ ਵਾ ਉਹ ਆਮ ਆਦਮੀ ਪਾਰਟੀ ਕੋਲ ਇਸ ਟਾਈਮ ਅੱਗੇ ਚੱਲ ਰਹੀ ਆ। ਕਾਂਗਰਸ 13 ਤੇ ਅਕਾਲੀ ਦਲ 9 ਤੇ ਬੀਜੇਪੀ ਪਲੱਸ 5 ਤੇ ਅਦਰਸ 1 ਤੇ। ਸੋ ਸਰੋਤਿਓ ਇੱਕ ਵਾਰੀ ਦੱਸਦੇ ਜਾਈਏ ਸਾਡਾ ਪ੍ਰੋਗਰਾਮ ਲਾਈਵ ਚੱਲ ਰਿਹਾ ਪੰਜਾਬੀ ਰੇਡੀਓ USA ਦੇ ਉੱਤੇ। ਸਾਡੇ ਸਾਰੇ ਹੀ ਰੇਡੀਓ ਸਟੇਸ਼ਨ ਜਿੰਨੇ ਵੀ ਚੈਨਲ ਹੈਗੇ ਆ ਘਰਾਂ 'ਚ ਤੁਸੀਂ ਸੁਣ ਰਹੇ ਹੋ AM FM ਸਟੇਸ਼ਨਸ 'ਤੇ,
ਉੱਥੇ ਤੁਸੀਂ ਲਾਈਵ ਸੁਣ ਰਹੇ ਹੋ, ਫੇਸਬੁੱਕ YouTube ਤੇ ਲਾਈਵ ਦੇਖ ਰਹੇ ਹੋ। ਅਤੇ ਇੱਕ ਜ਼ਰੂਰ ਆਪਾਂ ਜਿੱਦੇ ਸਾਡੇ ਸਰੋਤੇ ਜੁੜੇ ਹੋਏ ਆ ਦੱਸਣਾ ਚਾਹੁੰਦੇ ਹਾਂ, ਇਸ ਵਾਰੀ ਹੋਲੇ ਮਹੱਲੇ ਦੇ ਉੱਤੇ ਸਪੈਸ਼ਲ ਪ੍ਰੋਗਰਾਮ ਪੰਜਾਬੀ ਰੇਡੀਓ USA 'ਤੇ ਲਾਈਵ ਦਿੱਤਾ ਜਾਊਗਾ 3 ਦਿਨ, ਮਾਰਚ 17, 18 ਅਤੇ 19 ਨੂੰ। ਆਪਣੇ ਰਾਤ ਹੋਣੀ ਆ ਅਤੇ ਅਨੰਦਪੁਰ ਸਾਹਿਬ ਦਿਨ ਹੋਣਾ ਆ। ਅਤੇ ਜਿੰਨਾ ਵੀ, ਕਿਉਂਕਿ ਮੇਰੇ ਖਿਆਲ ਨਾਲ ਪਹਿਲੀ ਵਾਰੀ ਹੋਲੇ 'ਚ ਦੇਖਣੀ ਆ ਸੰਗਤਾਂ, ਚਾਹੇ ਉਹ ਨਿਹੰਗਾਂ ਦੇ ਘੋੜਸਵਾਰ, ਘੋੜਿਆਂ ਦੀਆਂ ਦੌੜਾਂ ਆ ਅਤੇ ਕੀਰਤਨ, ਸਾਰਾ ਕੁਛ 5-5, 6-6 ਘੰਟੇ ਦਾ ਰੋਜ਼ ਪ੍ਰੋਗਰਾਮ ਤੁਸੀਂ ਦੇਖੋਗੇ। ਸੋ ਸਾਰਿਆਂ ਨੂੰ, ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਹੈਗੇ ਆਲ ਓਵਰ ਦੀ ਵਰਲਡ, ਸਾਰਿਆਂ ਨੂੰ ਕਹੋ ਪੰਜਾਬੀ ਰੇਡੀਓ USA ਦਾ ਫੇਸਬੁੱਕ ਚੈਨਲ ਅਤੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਉਹ ਪ੍ਰੋਗਰਾਮ ਵੀ ਲਾਈਵ ਦੇਖ ਸਕੋ। ਜੀ, ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਰਾਜ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਭਾਜੀ ਮੈਂ ਇੱਕ ਤੇ ਪਤਾ ਕਰਨਾ ਸੀਗਾ ਜੀ, ਜਿਹੜੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਹਨਾਂ ਦਾ, ਤੇ ਇੱਕ ਦੂਜਾ ਜੀ ਜਿਹੜੇ ਕਾਲੇ ਇਲਮ ਦੇ ਮਾਹਿਰ ਨਵਜੋਤ ਸਿੱਧੂ ਜੀ, ਉਹਨਾਂ ਦੇ ਬਾਰੇ ਦੱਸਿਓ ਜੀ, ਕੀ ਉਹਨਾਂ ਦੀ ਪੋਜੀਸ਼ਨ ਚੱਲ ਰਹੀ ਹੈ ਜੀ। ਅੰਮ੍ਰਿਤਸਰ ਈਸਟ ਦੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਅੰਮ੍ਰਿਤਸਰ ਈਸਟ ਤੋਂ ਇਸ ਟਾਈਮ ਦੇ ਉੱਤੇ 2 ਰਾਊਂਡ ਦੀ ਜਿਹੜੀ ਤਕਰੀਬਨ ਵੋਟਿੰਗ ਆ, ਉਹ ਕਾਊਂਟਿੰਗ ਆ, ਉਹ ਖਤਮ ਹੋਈ ਆ। ਅਤੇ ਉਹਦੇ ਵਿੱਚ ਜੀਵਨਜੋਤ ਕੌਰ ਆਮ ਆਦਮੀ ਪਾਰਟੀ ਦੇ ਤਕਰੀਬਨ 6000 ਵੋਟਾਂ ਲੈ ਕੇ ਨੰਬਰ 1 ਦੇ ਉੱਤੇ, ਅਤੇ ਜਿਹੜਾ ਨਵਜੋਤ ਸਿੰਘ ਸਿੱਧੂ ਅਤੇ ਬਿਕਰਮਜੀਤ ਸਿੰਘ ਮਜੀਠੀਆ ਦਾ ਨੈਕ ਟੂ ਨੈਕ ਮੁਕਾਬਲਾ 4743 ਅਤੇ 4796 ਬਿਲਕੁਲ ਲਾਗੇ ਚੱਲ ਰਿਹਾ, ਬਿਲਕੁਲ ਲਾਗੇ ਜਿਹੜੇ ਉਹ ਚੱਲ ਰਹੇ ਆ। ਸੋ ਇਹ ਜ਼ਰੂਰ ਦੱਸਦੇ ਜਾਈਏ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ, ਜਿੰਨੇ ਵੱਡੇ ਥੰਮ ਆ ਉਹ ਸਾਰੇ ਡਿੱਗ ਪਏ ਅੱਜ। ਮਨਪ੍ਰੀਤ ਬਾਦਲ, ਸੁਖਵੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ, ਰਾਜਾ ਬਿੜਿੰਗ, ਸੋ ਜਿੰਨੇ ਵੀ ਇਹ ਵੱਡੇ ਸੀਗੇ, ਅਤੇ ਇਹ ਸਾਰੇ ਹੀ ਇਸ ਟਾਈਮ ਈਵਨ ਚਰਨਜੀਤ ਸਿੰਘ ਚੰਨੀ ਦੋਨਾਂ ਸੀਟਾਂ ਤੋਂ ਪਿੱਛੇ ਚੱਲ ਰਿਹਾ। ਸੋ ਲੱਗਦਾ ਵੀ ਜਿਹੜੀ ਅਸੈਂਬਲੀ ਆ ਨਵੇਂ ਬੰਦੇ ਆਊਗੇ ਜੀ। ਇਹ ਹਰਜੋਤ ਸਿੰਘ ਜੀ, ਜਦੋਂ ਆ ਦਿੱਲੀ ਦੇ ਇਲੈਕਸ਼ਨ ਹੋਏ ਜੀ, ਮੈਂ ਦਿੱਲੀ ਤੋਂ ਬਿਲੋਂਗ ਕਰਦਾ, ਅਤੇ ਜਦੋਂ ਦਿੱਲੀ ਦੇ ਇਲੈਕਸ਼ਨ ਵੀ ਹੋਏ ਸੀ ਨਾ, ਜਦੋਂ ਆਮ ਆਦਮੀ ਪਾਰਟੀ ਨੇ ਝਾੜੂ ਫੇਰਿਆ ਸੀਗਾ, ਹਾਂਜੀ, ਤੇ ਉਦੋਂ ਵੀ ਆਹੀ ਪੋਜੀਸ਼ਨ ਹੋਈ ਸੀ ਜੀ। ਕਾਂਗਰਸ ਦੇ ਬੜੇ ਵੱਡੇ ਸਤੰਭ ਜਿਹੜੇ ਅੱਜ ਜਦੋਂ ਤੋਂ ਖੜੇ ਹੋਣਾ ਸ਼ੁਰੂ ਹੋਇਆ, ਉਦੋਂ ਤੋਂ ਅੱਜ ਤੱਕ ਹਾਰੇ ਹੀ ਨਹੀਂ ਸੀ ਜੀ। ਆਮ ਆਦਮੀ ਪਾਰਟੀ ਦੀ ਐਸੀ ਹਨੇਰੀ ਚੱਲੀ ਸੀ ਕਿ ਉਹ ਬੜੇ ਵੱਡੇ ਬੰਦੇ, ਸਾਊਥ ਦਿੱਲੀ ਦੇ ਇੱਕ ਸਾਡੇ ਕਾਂਗਰਸ ਦੇ ਲੀਡਰ ਸੀਗੇ, ਤੇ ਉਹ ਆਪਣਾ ਕੀ ਨਾਮ ਹੈ, ਪਿਛਲੇ 30 ਸਾਲਾਂ ਤੋਂ ਖੜੇ ਹੁੰਦੇ ਆ ਰਹੇ ਸੀ, ਤੇ ਉਹ ਕਦੀ ਹਾਰੇ ਹੀ ਨਹੀਂ ਸੀ ਜੀ। ਤੇ ਉਹਨੂੰ ਵੀ ਆਪਣਾ ਵੱਡੇ ਸਕੋਰ ਤੋਂ ਇਹਨਾਂ ਨੇ ਹਰਾਇਆ ਸੀਗਾ। ਤੇ ਬਾਕੀ ਦੇਖੋ, ਆਮ ਆਦਮੀ ਪਾਰਟੀ ਦਿੱਲੀ 'ਚ ਲੋਕਾਂ ਨੂੰ ਹੈਗਾ, ਉਹ ਪੰਜਾਬ ਵਾਲਿਆਂ ਨੂੰ ਥੋੜ੍ਹਾ ਜਿਹਾ ਕਨਫਿਊਜ਼ਨ। ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਹੁਣ ਪੰਜਾਬ 'ਚ ਉਹ ਕੀ ਕੰਮ ਕਰਦੀ ਹੈ, ਕੀ ਉਹਨਾਂ ਦੀ ਪਾਲਿਸੀ ਰਹਿੰਦੀ ਹੈ। ਮੈਂ ਇੱਕ ਛੋਟੇ ਹੁੰਦੇ ਇੱਕ ਗੱਲ ਸੁਣੀ ਸੀ ਕਿ ਉਹ ਇੱਕ ਬੀਬੀ ਕਹਿਣ ਲੱਗੀ ਬਾਬਾ ਜੀ ਨੂੰ ਕਿ ਬਾਬਾ ਜੀ ਤੁਹਾਡੇ ਹੱਥ ਬੜੇ ਕੂਲੇ ਨੇ, ਹੈ ਨਾ, ਤੇ ਬਾਬਾ ਜੀ ਨੇ ਅੱਗੋਂ ਕਿਹਾ ਵੀ ਪੁੱਤਰ ਜਦੋਂ ਲੱਗਣਗੇ ਤੇ ਪਤਾ ਲੱਗੇਗਾ। ਤੇ ਹੁਣ ਦੇਖੋ ਆਮ ਆਦਮੀ ਪਾਰਟੀ ਦਾ ਕੀ ਉੱਥੇ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਕੀ ਕਰਦੇ ਨੇ। ਜੇ ਤੇ ਇੱਦਾਂ ਦੀ ਥੋੜ੍ਹਾ ਜਿਹਾ ਸਿਸਟਮ ਠੀਕ ਰਿਹਾ ਤੇ ਉਮੀਦ ਹੈ ਕਿ ਹੋ ਜਾਏਗਾ, ਤੇ ਜੇ ਲੀਡਰਸ਼ਿਪ ਵਾਲਾ ਕੰਮ ਹੋਇਆ ਕੱਲ੍ਹ ਨੂੰ ਫਿਊਚਰ ਤੇ ਮੈਨੂੰ ਲੱਗਦਾ ਨਹੀਂ ਕਿ ਅੱਗੇ। ਬਾਕੀ ਮਹਾਰਾਜ ਜਾਤੇ ਜੀ, ਥੈਂਕ ਯੂ ਜੀ। ਧੰਨਵਾਦ ਜੀ। ਸੋ ਬਿਲਕੁਲ ਇੱਕ ਗੱਲ ਦੀ ਮੈਂ ਕਹਿੰਦਾ ਵਧੀਆ ਆ ਵੀ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਸਿੰਘ ਬਾਦਲ ਜਿਹੜੇ ਹਾਰ ਰਹੇ ਆ, ਕਿਉਂਕਿ ਸਿੱਖਾਂ ਦੀ ਐਡੀ ਇਤਿਹਾਸਿਕ ਜਿਹੜੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ, ਉਹਦੇ ਬੇੜੀਆਂ 'ਚ ਬੱਟੇ ਪਾਉਣ ਵਾਲੇ ਇਹੀ ਆ। ਇਹਨਾਂ ਨੇ ਜੋ ਇੰਨਾ ਪੱਠਾ ਸਿਰਫ ਪਰਿਵਾਰਵਾਦ ਨੂੰ ਅੱਗੇ ਵਧਾ ਕੇ ਜਿਹੜੀ ਇਹ ਪਾਰਟੀ ਆ ਉਹਨੂੰ ਪੂਰੀ ਤਰ੍ਹਾਂ ਜਿਹੜਾ ਆ ਐਨ ਗਰਾਊਂਡ 'ਤੇ ਲੈ ਆਏ ਹੈਗੇ ਆ ਜੀ। ਬਿਲਕੁਲ। ਸੋ ਆਪਾਂ ਗੱਲ ਕਰਦੇ ਹਾਂ ਬਲਜਿੰਦਰ ਸਿੰਘ ਹੁਣਾਂ ਦੇ ਨਾਲ। ਹਾਂਜੀ, ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਸ਼ਤਰਾਣਾ ਸ਼ੀਟ ਬਾਰੇ ਪੁੱਛਣਾ ਹੈ, ਸਮਾਣਾ ਤੇ ਸ਼ਤਰਾਣਾ। ਸਮਾਣੇ ਹਲਕੇ ਦਾ ਜਿਹੜਾ ਤੁਹਾਨੂੰ ਦੱਸਦੇ ਜਾਂਦੇ ਹਾਂ, ਜਿਸ ਦੇ ਵਿੱਚ ਤੀਜੇ ਰਾਊਂਡ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਚੱਲ ਰਹੇ ਨੇ ਚੇਤਨ ਸਿੰਘ ਆਮ ਆਦਮੀ ਪਾਰਟੀ ਦੇ, ਅਤੇ ਤਕਰੀਬਨ 4500 ਵੋਟਾਂ ਦੇ ਨਾਲ, ਅਤੇ ਦੂਜੇ ਨੰਬਰ ਦੇ ਉੱਤੇ 5700 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਰਜੀਤ ਸਿੰਘ ਰਾਖੜਾ ਜੀ। ਸ਼ਤਰਾਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਬਹੁਤ ਲੀਡ 'ਤੇ ਆ ਅੱਗੇ। ਕੁਲਵੰਤ ਸਿੰਘ ਬਾਜ਼ੀਗਰ 23851 ਵੋਟਾਂ ਨਾਲ ਅੱਗੇ ਆ। ਬਰਿੰਦਰ ਕੌਰ ਲੂੰਬਾ ਇਹ ਅਕਾਲੀ ਦਲ ਦੇ ਆ ਦੂਜੇ ਨੰਬਰ 'ਤੇ 8761 ਵੋਟਾਂ ਨਾਲ, ਅਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਦਰਬਾਰਾ ਸਿੰਘ ਤੀਜੇ ਨੰਬਰ 'ਤੇ 2800 ਵੋਟਾਂ ਨਾਲ। ਹਾਂਜੀ, ਬਹੁਤ ਚੰਗਾ ਬੰਦਾ ਹੈ ਕੁਲਵੰਤ ਸਿੰਘ। ਹਾਂਜੀ, ਓਕੇ, ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸੋ ਆਪਾਂ ਜੇ ਆਪਣੇ ਫੇਸਬੁੱਕ ਦੇ ਉੱਤੇ ਕਈ ਸਾਡੇ ਸਰੋਤੇ ਆ, ਉਹ ਵੀ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਜਾਣਨਾ ਚਾਹੁੰਦੇ। ਖਡੂਰ ਸਾਹਿਬ ਹਲਕੇ ਤੋਂ ਪੁੱਛ ਰਹੇ ਆ, ਖਡੂਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਦਸੂਹੇ ਤੋਂ ਜੀ।
ਖਡੂਰ ਸਾਹਿਬ ਦੀ ਜਿਹੜੀ ਕਿ ਇਨਫੋਰਮੇਸ਼ਨ ਆਪਾਂ ਦੱਸਦੇ ਜਾਂਦੇ ਹਾਂ ਜੀ, ਸਭ ਤੋਂ ਪਹਿਲੇ ਨੰਬਰ ਦੇ ਉੱਤੇ 9600 ਵੋਟਾਂ ਦੇ ਨਾਲ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਲਾਲਪੁਰਾ ਹਰੀ, ਅਤੇ ਦੂਜੇ ਨੰਬਰ ਦੇ ਉੱਤੇ 7700 ਵੋਟਾਂ ਦੇ ਨਾਲ ਰਣਜੀਤ ਸਿੰਘ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਦੇ। ਜੀ ਜੀ। ਸੋ ਅਸੀਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਹੁਣ ਤੱਕ ਤਕਰੀਬਨ 8 ਰਾਊਂਡ ਦੀ ਜਿਹੜੇ ਵੋਟਿੰਗ ਉਹ ਖਤਮ ਹੋ ਚੁੱਕੀ ਆ। ਸੋ 8 ਰਾਊਂਡ ਦੇ ਵਿੱਚ ਹਰਜੋਤ ਸਿੰਘ ਬੈਂਸ ਆਮ ਆਦਮੀ ਪਾਰਟੀ ਦੇ ਕਾਫੀ ਜ਼ਿਆਦਾ ਲੀਡ ਦੇ ਨਾਲ ਅੱਗੇ ਚੱਲ ਰਹੇ ਆ, 38107, ਅਤੇ ਨੰਬਰ 2 ਦੇ ਉੱਤੇ ਉੱਥੇ ਕੰਵਰਪਾਲ ਸਿੰਘ ਕਾਂਗਰਸ ਤੇ ਡਾਕਟਰ ਪਰਮਿੰਦਰ ਸ਼ਰਮਾ ਭਾਰਤੀ ਜਨਤਾ ਪਾਰਟੀ, ਉਹ ਕਾਫੀ ਪਿੱਛੇ ਤਕਰੀਬਨ 6500 ਵੋਟਾਂ ਦੇ ਉੱਤੇ ਚੱਲ ਰਹੇ ਆ ਜੀ। ਸੋ ਆਪਾਂ ਕਰਦੇ ਹਾਂ ਜੀ ਇੱਕ ਜਿਹੜੀ ਰਿਕੁਐਸਟ ਹੋਰ ਸਾਨੂੰ ਫੇਸਬੁੱਕ ਦੇ ਉੱਪਰੋਂ ਆਈ ਸੀ, ਆਪਾਂ ਉਹਨਾਂ ਦੀ ਵੀ ਗੱਲਬਾਤ ਕਰਦੇ ਹਾਂ ਜੀ। ਸੋ ਫੇਸਬੁੱਕ ਦੇ ਉੱਤੇ ਪੁੱਛ ਰਹੇ ਆ ਕਿ ਜਿਹੜੀ ਰਾਜਾ ਵੜਿੰਗ ਵਾਲੀ ਵੋਟ ਆ, ਰਾਜਾ ਵੜਿੰਗ ਨਾਲ ਬੜੀ ਮਾੜੀ ਹੋਈ ਹੈ, ਪਰ ਉਹਦੀ ਵੋਟ ਜਿਹੜੀ ਆਪਾਂ ਉਹਦੇ ਉੱਤੇ ਵੀ ਝਾਤ ਮਾਰਦੇ ਜੀ ਗਿੱਦੜਬਾਹਾ ਹਲਕਾ ਜਿਹੜਾ ਜੀ ਉਹਨਾਂ ਦਾ, ਉਸ ਦੇ ਉੱਤੇ ਤੀਜੇ ਰਾਊਂਡ ਦੀ ਜਿਹੜੀ ਜੀ ਹਜੇ ਤੱਕ ਕਾਊਂਟਿੰਗ ਆ ਚੁੱਕੀ ਹੈ, ਜਿਹਦੇ ਵਿੱਚ ਹਰਦੀਪ ਸਿੰਘ ਡਿੰਪੀ ਜਿਹੜੇ ਜੀ ਲੀਡ ਬਣਾ ਕੇ ਨੇ। ਬਹੁਤ ਫਸਵਾਂ ਮੁਕਾਬਲਾ ਇਸ ਸੀਟ ਦੇ ਉੱਤੇ ਦਿਖ ਰਿਹਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ 11301 ਦੂਜੇ ਨੰਬਰ ਦੇ ਉੱਤੇ, ਅਤੇ 11919 ਨਾਲ ਜਿਹੜੇ ਜੀ ਡਿੰਪੀ ਢਿੱਲੋਂ ਇਹ ਚੱਲ ਰਹੇ ਨੇ ਅਕਾਲੀ ਦਲ ਦੇ। ਅਤੇ ਤੀਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਪ੍ਰਿਤਪਾਲ ਸ਼ਰਮਾ, ਬਹੁਤੀ ਪਿੱਛੇ ਵੀ ਨਹੀਂ, 10200 ਇਹਨਾਂ ਦਾ ਜਿਹੜਾ ਜੀ ਟੈਲੀ ਹੈਗੀ ਹੈ। ਸੋ ਬਹੁਤ ਤਿਕੋਣਾ ਮੁਕਾਬਲਾ, ਫਸਵਾਂ ਮੁਕਾਬਲਾ ਆਪਾਂ ਕਹਿ ਸਕਦੇ ਹਾਂ ਸੀਟ ਦੇ ਉੱਤੇ। ਸੋ ਇੱਕ ਕਾਫੀ ਜਿਹੜਾ ਰੁਝਾਨ ਸੀ ਉਹ ਸਮਾਣਾ ਹਲਕੇ ਦਾ, ਜਿਹੜਾ ਸਮਰਾਲਾ ਹਲਕੇ ਦਾ, ਜਿੱਥੋਂ ਰਾਜੇਵਾਲ ਹੁਣੀ ਖੜੇ ਆ ਜੀ। ਸੋ ਉਹਦੇ ਬਾਰੇ ਅਸੀਂ ਗੱਲਬਾਤ ਕਰੀਏ, ਅਤੇ ਨਾਲ ਦੀ ਨਾਲ ਆਪਾਂ ਆਪਣੇ ਜਿਹੜੇ ਅਗਲੇ ਕਾਲਰ ਉਹਨਾਂ ਦੇ ਵੱਲ ਵੀ ਚੱਲਦੇ ਹਾਂ। ਲਖਵਿੰਦਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਹਾਂਜੀ, ਥੈਂਕ ਯੂ ਜੀ। ਬਾਈ ਜੀ ਇੱਕ ਦੱਸਿਓ ਨਕੋਦਰ ਹਲਕੇ ਦਾ ਦੱਸਿਓ, ਤੇ ਇੱਕ ਆਪਣੇ ਖੈਰੇ ਦਾ ਦੱਸ ਦਿਓ ਜੀ, ਇੱਕ ਲੱਖੇ ਸਿਧਾਣੇ ਦਾ ਦੱਸ ਦਿਓ ਜੀ। 9 ਸਾਲ ਬਾਅਦ ਇੰਡੀਆ ਗਿਆ ਸੀ ਮੈਂ, ਵੋਟਾਂ ਤੋਂ 4 ਦਿਨ ਪਹਿਲਾਂ ਹੀ ਸੋ ਵੋਟ ਪਾ ਕੇ ਆਇਆ ਸੀ। ਜੀ ਜੀ। ਜਾਣਨਾ ਚਾਹੁੰਦਾ ਵੀ ਕੌਣ ਜਿੱਤ ਰਿਹਾ ਜੀ। ਨਕੋਦਰ ਤੋਂ ਗੱਲ ਕਰਦੇ ਤੇ ਨਕੋਦਰ ਦੇ ਹੁਣ ਤੱਕ 4 ਹਲਕਿਆਂ ਦੀ ਜਿਹੜੀ 4 ਰਾਊਂਡਸ ਦੀ ਜਿਹੜੀ ਆ ਕਾਊਂਟਿੰਗ ਹੋ ਚੁੱਕੀ ਆ। ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਸ਼੍ਰੋਮਣੀ ਅਕਾਲੀ ਦਲ ਦੇ ਅਜੇ ਤੱਕ ਸਾਰਿਆਂ ਤੋਂ ਅੱਗੇ ਆ, ਪਰ ਤਿਕੋਣਾ ਮੁਕਾਬਲਾ ਚੱਲ ਰਿਹਾ। 8661 ਵੋਟਾਂ ਉਹਨਾਂ ਨੂੰ ਮਿਲ ਰਹੀਆਂ ਨੇ, ਅਤੇ ਡਾਕਟਰ ਨਵਜੋਤ ਸਿੰਘ ਦਾਈਆ ਕਾਂਗਰਸ ਤੇ ਉਹਨਾਂ ਨੂੰ ਤਕਰੀਬਨ 8000, ਅਤੇ ਜਿਹੜੇ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਤੀਜੇ ਨੰਬਰ 'ਤੇ ਤਕਰੀਬਨ 7500 ਵੋਟ। ਸੋ 1000 ਕੁ ਵੋਟ ਦੇ ਦਰਮਿਆਨ ਪਹਿਲੇ 3 ਕੈਂਡੀਡੇਟ ਆ। ਸੋ ਇੱਥੇ ਕਾਫੀ ਫਸਵਾ ਮੁਕਾਬਲਾ। ਮੌੜ ਦੀ ਜੇ ਦੱਸਦੇ ਜਾਈਏ ਤਾਂ ਸੁਖਵੀਰ ਸਿੰਘ ਆਮ ਆਦਮੀ ਪਾਰਟੀ ਵਾਲੇ 13380 ਵੋਟਾਂ ਦੇ ਨਾਲ ਪਹਿਲੇ ਨੰਬਰ 'ਤੇ, ਅਤੇ ਦੂਜੇ ਨੰਬਰ ਦੇ ਉੱਤੇ ਲੱਖਾ ਸਿਧਾਣਾ 6090 ਵੋਟ। ਆਮ ਆਦਮੀ ਪਾਰਟੀ ਨੂੰ ਹੁਣ ਤੱਕ ਉੱਥੇ 47% ਅਤੇ ਲੱਖੇ ਸਿਧਾਣੇ ਨੂੰ 21% ਵੋਟ ਪੈ ਚੁੱਕੀ ਆ ਜੀ। ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਜੱਗਾ ਸਿੰਘ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਹਰਜੋਤ ਸਿੰਘ ਖਾਲਸਾ ਜੀ, ਕਿੱਦਾਂ ਹਾਲ ਚਾਲ ਜੀ? ਕੀ ਕਰ ਰਹੇ? ਠੀਕ ਹੈ ਜੀ, ਠੀਕ ਹੈ ਜੀ। ਅੰਮ੍ਰਿਤਸਰ ਈਸ ਤੋਂ ਮੈਂ ਕਿਹਾ ਡੱਬੂ ਤੇ ਡਰਨੇ ਦਾ ਕੀ ਹਾਲ ਆ? ਉਹ ਤਾਂ ਜੀ ਪਿਛਲੀ ਜਾਣਕਾਰੀ ਮੁਤਾਬਕ ਦੋਵੇਂ ਪਿੱਛੇ ਚੱਲ ਰਹੇ ਸੀ। ਹੁਣ ਦਾ ਰਾਜਕਰਨ ਜੀ ਕੀ ਹਾਲਾਤ ਆ ਜੀ? ਉਹਦੇ ਬਾਰੇ ਜੇ ਤੁਹਾਨੂੰ ਦੱਸਦੇ ਜਾਈਏ, ਅੰਮ੍ਰਿਤਸਰ ਈਸਟ ਦੇ ਵਿੱਚ ਜੀਵਨ ਜੋਤ ਅਜੇ ਵੀ 6000 ਜਿਹੜੇ ਵੋਟ ਦੇ ਨਾਲ 35% ਵੋਟ ਦੇ ਨਾਲ ਪਹਿਲੇ 'ਤੇ ਆ, ਅਤੇ ਇਹਨਾਂ ਦੋਨਾਂ ਦੇ ਵਿਚਾਲੇ ਜਿਹੜਾ ਉਹ ਸਿਰਫ 50 ਵੋਟਾਂ ਦਾ ਜਿਹੜਾ ਉਹ ਫਰਕ ਆ। 4796 ਦੇ ਉੱਤੇ ਮਜੀਠੀਆ ਅਤੇ 4743 ਦੇ ਉੱਤੇ ਜਿਹੜਾ ਤੇ ਮੇਰੇ ਪਿੰਡ ਦਾ ਦੱਸ ਦਿਓ, ਫਲੋਰ ਦਾ। ਫਲੋਰ ਕੀ ਹਾਲ ਚਾਲ ਆ ਜੀ? ਜੀ ਫਲੋਰ ਦਾ 1 ਮਿੰਟ ਦੱਸਦੇ ਹਾਂ। ਉਸ ਤੋਂ ਪਹਿਲਾਂ ਇੱਕ ਜਿਹੜਾ ਜੀ ਆਪਾਂ ਸੀਗੀ ਅਪਡੇਟ ਭੁਲੱਥ ਦੀ ਦੱਸਦੇ ਜਾਈਏ, ਜਿਸ ਦੇ ਵਿੱਚ 6 ਰਾਊਂਡ ਦੀ ਜਿਹੜੇ ਜੀ ਰਿਜ਼ਲਟ ਆ ਚੁੱਕੇ ਨੇ, ਜਿਸ ਦੇ ਵਿੱਚ ਹੁਣ ਸੁਖਪਾਲ ਸਿੰਘ ਖਹਿਰਾ ਲੀਡ ਕਰ ਰਹੇ ਨੇ 16700 ਵੋਟ ਦੇ ਉੱਤੇ, ਅਤੇ ਦੂਜੇ ਨੰਬਰ ਦੇ ਉੱਤੇ ਬੀਬੀ ਜਗੀਰ ਕੌਰ ਜਿਹੜੇ ਕਿ 15000 ਵੋਟਾਂ ਦੇ ਨਾਲ ਜੀ। ਸੋ ਇਹ ਸੀਟ ਫਲਿੱਪ ਹੋ ਗਈ ਆ ਜੀ। ਸੋ ਨਾਲ ਦੀ ਨਾਲ ਦੱਸਦੇ ਜਾਈਏ ਕਿ ਸਾਡੇ ਜਿਹੜਾ ਹੁਣ ਦਾ ਪ੍ਰੋਗਰਾਮ ਆ ਫੇਸਬੁੱਕ ਦੇ ਉੱਤੇ ਅਤੇ ਯੂਟਿਊਬ ਦੇ ਉੱਤੇ ਬਿਲਕੁਲ ਲਾਈਵ ਚੱਲ ਰਿਹਾ। ਸੋ ਤੁਸੀਂ ਅਤੇ ਤੁਹਾਡੇ ਜਿਹੜੇ ਵੀ ਯਾਰ ਦੋਸਤ ਪਰਿਵਾਰ ਰਿਸ਼ਤੇਦਾਰ ਆ, ਸਾਰੇ ਜਾਣੇ ਪਲੀਜ਼ ਸਾਡੇ ਪੇਜਸ ਨੂੰ ਲਾਈਕ ਕਰੋ, ਅੱਗੇ ਕਰੋ। ਅਤੇ ਫਲੋਰ ਦਾ ਇਹਨਾਂ ਨੂੰ ਦੱਸ ਦਈਏ ਤਾਂ ਫਲੋਰ ਤੋਂ ਜਿਹੜੇ ਚੌਧਰੀ ਨੇ ਉੱਥੇ ਕਾਂਗਰਸ ਦੇ, ਉਹ ਇਸ ਟਾਈਮ ਅੱਗੇ ਨੇ 13259 ਵੋਟਾਂ ਦੇ ਨਾਲ। ਦੂਜੇ ਨੰਬਰ 'ਤੇ ਆਮ ਆਦਮੀ ਪਾਰਟੀ ਦੇ ਪ੍ਰੇਮ ਕੁਮਾਰ 11039 ਦੇ ਉੱਤੇ ਜੀ।
ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਗੁਰਪ੍ਰੀਤ ਸਿੰਘ ਜੀ। ਹਾਂਜੀ ਵੀਰੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਅਮਰਗੜ੍ਹ ਤੇ ਮਲੇਰਕੋਟਲਾ ਬਾਰੇ ਚਾਨਣਾ ਪਾਓ ਜੀ। ਜੀ, ਮਲੇਰਕੋਟਲਾ ਹੁਣ ਤੱਕ 4 ਰਾਊਂਡਸ ਦੀ ਜਿਹੜੀ ਗਿਣਤੀ ਹੋ ਚੁੱਕੀ ਆ, ਤੇ ਸਭ ਤੋਂ ਅੱਗੇ ਉੱਥੇ ਮੁਹੰਮਦ ਜਮੀਲ ਉਰ ਰਹਿਮਾਨ ਜਿਹੜੇ ਆ ਉਹ 19,371 ਵੋਟਾਂ ਦੇ ਨਾਲ ਨੰਬਰ 1 ਦੇ ਉੱਤੇ ਚੱਲ ਰਹੇ ਆ, ਤੇ ਨੁਸਰਤ ਅਲੀ ਖਾਨ ਜਿਹੜੇ ਮਾਫੀ ਚਾਹੁੰਦਾ ਰਜ਼ੀਆ ਸੁਲਤਾਨਾ ਜਿਹੜੇ ਕਾਂਗਰਸ ਦੇ, ਉਹ ਕਾਫੀ ਪਿੱਛੇ, ਉਹਨਾਂ ਤੋਂ ਤਕਰੀਬਨ 9345 ਵੋਟਾਂ ਤੇ ਚੱਲ ਰਹੇ ਆ ਜੀ। ਤੇ ਇੱਧਰ ਜੇ ਤੁਹਾਨੂੰ ਅਮਰਗੜ੍ਹ ਹੁਣ ਹਲਕੇ ਦਾ ਦੱਸਦੇ ਜਾਈਏ ਤਾਂ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ 9647 ਵੋਟ ਦੇ ਨਾਲ ਪਹਿਲੇ ਤੇ, ਦੂਜੇ ਦੇ ਉੱਤੇ ਜਿਹੜੇ ਆ ਇਕਬਾਲ ਸਿੰਘ 6728 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਤੇ ਫਿਰ ਤੀਜੇ ਦੇ ਉੱਤੇ ਸਿਮਰਨਜੀਤ ਸਿੰਘ ਮਾਨ 5002 ਵੋਟ ਦੇ ਨਾਲ, ਤੇ ਚੌਥੇ ਦੇ ਸਮਿਤ ਸਿੰਘ ਮਾਨ, ਇਹ ਬੜਾ ਨਾਂ ਉਹਨਾਂ ਨੇ ਮਿਲਦਾ ਜੁਲਦਾ ਜਿਹੜਾ ਰੱਖਿਆ ਕਾਂਗਰਸ ਵਾਲਿਆਂ ਨੇ, ਉਹ 4148 ਵੋਟ ਦੇ ਨਾਲ ਚੌਥੇ ਨੰਬਰ ਤੇ। ਜੀ ਜੀ, ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਜੀ ਮੀਤ ਸਿੰਘ ਜੀ, ਤੁਸੀਂ ਔਨ 에ਅਰ ਹੋ ਮੀਤ ਸਿੰਘ ਜੀ? ਹਾਂਜੀ ਮੀਤ ਜੀ, ਸਤਿ ਸ਼੍ਰੀ ਅਕਾਲ। ਚਲੋ ਆਪਾਂ ਅਗਲੇ ਕਾਲਰ ਵੱਲ ਵਧਦੇ ਹਾਂ ਜੀ। ਸੋ ਬਲਵੰਤ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਮੈਂ ਜੀ ਜੀਰੇ ਦਾ ਪੁੱਛਣਾ ਸੀਗਾ, ਉੱਥੇ ਕੀ ਇਲੈਕਸ਼ਨ ਦਾ ਕੀ ਹਾਲ? ਜੀ, ਜੀਰੇ ਵਿੱਚ 4 ਰਾਊਂਡ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਆ, ਤੇ ਮੈਂ ਬਾਰ ਇਲੈਕਸ਼ਨ ਕਹਿ ਦੇਣਾ, ਮਾਫੀ ਚਾਹੁੰਦਾ, 4 ਕਾਊਂਟਿੰਗ ਹੋ ਚੁੱਕੀ ਆ, ਤੇ ਉਹਦੇ ਵਿੱਚ ਨਰੇਸ਼ ਕਟਾਰੀਆ ਆਮ ਆਦਮੀ ਪਾਰਟੀ ਦੇ ਕਾਫੀ ਅੱਗੇ ਚੱਲ ਰਹੇ ਆ 17,211 ਵੋਟਾਂ ਦੇ ਨਾਲ, ਤੇ ਨੰਬਰ 2 ਦੇ ਉੱਤੇ ਕੁਲਬੀਰ ਸਿੰਘ ਜ਼ੀਰਾ ਜਿਹੜੇ ਕਾਂਗਰਸ ਦੇ ਆ ਉਹ 9636 ਵੋਟਾਂ ਦੇ ਨਾਲ, ਜਰਮੇਜਾ ਸਿੰਘ ਸੇਖੋਂ ਅਕਾਲੀ ਦਲ ਦੇ 8,017 ਵੋਟਾਂ ਤੇ ਚੱਲ ਰਹੇ ਤੀਜੇ ਨੰਬਰ ਤੇ ਜੀ। ਅੱਛਾ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਥੈਂਕ ਯੂ, ਧੰਨਵਾਦ ਜੀ, ਥੈਂਕ ਯੂ ਜੀ। ਅਵਤਾਰ ਸਿੰਘ ਜੀ। ਹਾਂਜੀ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਰਾਜਕਰਨ ਵੀਰ, ਲਾਸਟ ਟਾਈਮ ਜਦੋਂ ਇਲੈਕਸ਼ਨ ਹੋਈ ਸੀਗੀ ਨਾ, ਤੇ ਅਸੀਂ ਚਲੋ ਸਾਰਿਆਂ ਨੇ ਫਰਿਜਨੋ ਚ ਬੜੀ ਹੈਲਪ ਕੀਤੀ, ਚੰਦਾ ਵੀ ਦਿੱਤਾ ਆਮ ਆਦਮੀ ਪਾਰਟੀ। ਅਸੀਂ ਕਰਵਾ ਲਿਆ ਆਪਣੇ ਰੈਸਟੋਰੈਂਟ ਬੁੱਕ ਤੇ ਵੱਡਾ ਟੀਵੀ ਲਵਾ ਕੇ ਬਹਿ ਗਏ, ਤੇ ਜਦੋਂ ਰੁਝਾਉਣ ਆਣੇ ਸ਼ੁਰੂ ਹੋਏ ਤੇ ਫਿਰ ਅਸੀਂ ਇੱਕ ਦੂਜੇ ਵੱਲ ਝਾਕੀਏ ਵੀ ਹੁਣ ਬਾਹਰ ਕਿੱਧਰ ਦੀ ਜਾਣਾ ਹੈ, ਤੇ ਅਸੀਂ ਆ ਕੇ ਬਾਹਰ ਨੂੰ, ਤੇ ਪਿੱਛੋਂ ਕਹਿਣਾ ਵੀ ਰੋਟੀ ਤਿਆਰ, ਰੋਟੀ ਖਾ ਕੇ ਜਾਓ, ਰੋਟੀ ਦਾ ਕਿਹਨੂੰ ਜੀ ਕਰੇ, ਰੋਟੀ ਕਿਤੇ ਲੰਘਦੀ ਸੀ ਉਦਣ। ਤੇ ਇਸ ਵਾਰ ਫਿਰ ਜ਼ੋਰ ਤੇ ਚਲੋ ਅਸੀਂ ਉਹ ਗੱਲ ਨਹੀਂ ਐਤਕੀ ਕੀਤੀ, ਆਪਾਂ ਸਾਰੇ ਐਨ ਰਹੇ ਨੇ, ਤੇ ਪਰ ਇਹ ਸੀਗਾ ਮਨ ਨੂੰ ਵੀ ਇੱਕ ਆ ਜਿਹੜੇ ਨੇ ਹੈਗੇ ਨਾ ਅਕਾਲੀ ਦਲ ਤੇ ਦੂਸਰੇ ਕਾਂਗਰਸ ਚੇਂਜ ਹੋਣੇ ਚਾਹੀਦੇ, ਭਾਵੇਂ ਕਿੱਦਾਂ ਹੋਣ, ਕਿੱਦਾਂ ਵੀ ਹੋਣ, ਸਹੀ ਗੱਲ ਆ, ਪੰਜਾਬ ਦਾ ਕੁਝ ਭਲਾ ਹੋ ਜੇ ਜੀ। ਤੇ ਚਲੋ ਕਾਲਾਂ ਕਰਕੇ ਉੱਥੇ ਕਿਹਾ ਵੀ ਵੋਟ ਆਮ ਆਦਮੀ ਪਾਰਟੀ ਨੂੰ ਪਾਉਣੀ ਆ, ਵੀ ਦੇਖ ਲਓ ਕਿੱਦਾਂ ਕਰਨੀ ਆ ਸਾਰੇ, ਤੇ ਨਤੀਜਾ ਸੀਗਾ ਮੇਰੇ ਮਾਈਂਡ 'ਚ ਸੀਗਾ ਵੀ ਅਰਾਊਂਡ ਲੈ ਕੇ 55 ਸਾਰੀ ਤਕਰੀਬਨ ਜ਼ਿਆਦਾਤਰ ਆ, ਤੇ ਫਿਰ ਕਮਾਲ ਹੀ ਹੋ ਗਈ ਨਾ। ਵਾਕਿਆ ਜੀ, ਵਾਕਿਆ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਜੀ, ਵੀ ਇਹ ਕਿਸੇ ਨੂੰ ਵੀ ਚੇਤਾ ਨਹੀਂ ਸੀ। ਕੁਛ ਕੁ ਜਿਹੜੇ ਸਰਵੇ ਵਾਲੇ ਉਹ 100 ਵੋਟਾਂ ਤੱਕ ਦਿਖਾਉਂਦੇ ਸੀਗੇ, ਉਹ ਸਭ ਤੋਂ ਇਰਦ ਗਿਰਦ ਜਿਹੜੇ ਹੋ ਰਹੇ ਆ, ਜਿਹੜੇ 80-90 ਜਿਨ੍ਹਾਂ ਨੇ ਦਿਖਾਈਆਂ ਆ, ਉਹਨਾਂ ਨੇ ਪਤਾ ਨਹੀਂ ਕਿਹੜੇ ਬੰਦਿਆਂ ਨੂੰ ਐਕਚੁਅਲ ਸਰਵੇ ਕਰ ਲਿਆ ਵੀ ਜਿਹੜਾ ਸਹੀ ਜਿਹੜੇ ਕਿਤੇ ਨਤੀਜਿਆਂ ਦੇ ਲਾਗੇ ਪਹੁੰਚ ਗਏ ਨੇ ਉਹ। ਜੀ ਬਿਲਕੁਲ, ਥੈਂਕ ਯੂ ਜੀ। ਸਾਡੇ ਬੰਦੇ ਕੁਝ ਇੰਡੀਆ ਨੂੰ ਵੀ ਗਏ ਹੋਏ ਆ, ਤੇ ਅਜੇ ਆਏ ਨਹੀਂ, ਤੇ ਨਹੀਂ ਜੇ ਤਾਂ ਉਹਨਾਂ ਦੀ ਸਪੋਰਟ 'ਚ ਗਏ ਤਾਂ ਫਿਰ ਜਲਦੀ ਨਹੀਂ ਆਉਂਦੇ, ਹੁਣ ਪਾਰਟੀ ਸ਼ਾਰਟੀ ਦੇਖ ਕੇ ਹੀ ਆਉਣਗੇ, ਰੋਟੀ ਖਾ ਕੇ ਆਉਣਗੇ। ਉਹ ਖਾਲੀ ਦਲ ਦੀ ਸਪੋਰਟ 'ਚ ਗਏ ਸੀਗੇ। ਅੱਛਾ ਜੀ, ਫਿਰ ਹੌਲੀ ਦਿਨੇ ਆ ਜਾਣਗੇ, ਫਿਰ ਨਹੀਂ ਪਤਾ ਲੱਗਣਾ ਕਦੋਂ ਆਏ। ਹੁਣ ਫੋਨ ਹੀ ਨਹੀਂ ਚੱਕਣ ਦੇ ਸਾਡਾ। ਨਹੀਂ ਹੁਣ ਨਹੀਂ, ਹੁਣ ਤਾਂ ਕਵਰੇਜ ਨਹੀਂ ਹੋਣੀ, ਤੇ ਕੱਲ ਨੂੰ ਦੱਸਣਗੇ ਉਹ। ਇੱਕ ਮੇਰੇ ਕੋਲ ਆਈ ਹੈ ਆਪਣੇ ਅਪਡੇਟ ਖਾਲੀ ਖਜ਼ਾਨਾ ਮੰਤਰੀ ਦੀ, ਉਹਨਾਂ ਦਾ ਖਜ਼ਾਨਾ ਖਾਲੀ ਹੋ ਗਿਆ, ਕਹਿੰਦੇ ਅਨਾਉਂਸ ਹੋ ਗਈ ਵੀ ਹਾਰ ਗਏ। ਉਹ ਹਰਨਾ ਹੀ ਹੈ ਜੀ, ਉਹਨਾਂ ਦੀ ਵੋਟਾਂ EVM ਵੀ ਖਾਲੀ ਨਿਕਲੀ ਹੈ ਕਹਿੰਦੇ ਪੂਰੀ, ਫਰਕ ਬਹੁਤ ਜ਼ਿਆਦਾ ਸੀ, ਫਰਕ ਬਹੁਤ ਜ਼ਿਆਦਾ। ਉਹ ਕਹਿ ਰਹੇ ਵੀ ਉਹ ਅਨਾਉਂਸ ਕਰਤੀ ਆ ਵੀ ਹਾਰ ਗਏ ਉੱਥੋਂ। ਜੀ ਜੀ, ਹਾਂਜੀ ਥੈਂਕ ਯੂ ਜੀ, ਥੈਂਕ ਯੂ ਜੀ, ਮਿਹਰਬਾਨੀ ਜੀ। ਪਰਮਿੰਦਰ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ। ਸਤਿ ਸ਼੍ਰੀ ਅਕਾਲ। ਸਰਕਾਰ ਨਾਲ ਤੇ ਬਹੁਤ ਵਧੀਆ ਅਪਡੇਟ ਦੇ ਰਹੇ ਹੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਜਿਹੜੀ ਆਸਾਂ ਉਮੀਦਾਂ ਸਾਰਿਆਂ ਨੇ ਲਾਈਆਂ ਸੀਗੀਆਂ, ਬਹੁਤ ਵਧੀਆ ਅਪਡੇਟ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਦੇ ਰਹੇ ਸੀਗੇ ਨਾ, ਤੇ ਕਾਂਗਰਸ ਤਾਂ ਅਕਾਲੀ ਵਾਲੇ ਕਹਿੰਦੇ ਜੀ ਇਹਨਾਂ ਤੇ ਅਸੀਂ ਯਕੀਨ ਨਹੀਂ ਕਰਦੇ। ਮੇਰਾ ਖਿਆਲ ਹੁਣ ਮੂੰਹ ਛਪਾਉਂਦੇ ਫਿਰਦੇ ਹੋਣੇ ਆ ਜੀ, ਤੇ ਕਿੱਧਰ ਨੂੰ ਜਾਈਏ। ਤੇ ਹੁਣ ਵੱਡੇ ਵੱਡੇ ਢੁੱਠਾਂ ਵਾਲੇ ਡਿੱਪ ਹੈ ਜੀ, ਹੁਣ ਬੜੀ ਇਹਨਾਂ ਨੂੰ ਸ਼ਰਮਨਾਇਕ ਗੱਲ ਆ। ਵਾਹਿਗੁਰੂ ਇਹਨਾਂ ਨੂੰ ਤਰੱਕੀ ਹੋਰ ਵਧੀਆ ਦੇਵੇ, 100 ਤੱਕ ਸਿਰੇ ਤੱਕ ਸੂਈ ਜਾਵੇ ਇਹਨਾਂ ਦੀ, ਤਾਂ ਜੋ ਪਤਾ ਲੱਗੇ ਇਹਨਾਂ ਨੂੰ ਕਿੱਦਾਂ ਹੁਣ ਤੀਜੀ ਪਾਰਟੀ ਆਉਂਦੀ ਤਾਂ ਇਹਨਾਂ ਨੂੰ ਰੰਗ ਦਿਖਾਉਂਦੀ ਆ। ਇਹਨਾਂ ਤੋਂ ਲੋਕ ਅੱਕੇ ਪਏ ਸੀਗੇ ਬਾਜੀ,
ਹੋਣਾ ਹੀ ਚਾਹੀਦਾ ਹੈ ਇਹਨਾਂ ਨੂੰ। ਬਹੁਤ ਬਹੁਤ ਪਿਆਰ ਸਤਿਕਾਰ ਨਾਲ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਮੁਬਾਰਕ। ਧੰਨਵਾਦ ਜੀ, ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਚਮਕੌਰ ਸਾਹਿਬ ਦੀ ਜਿਹੜੀ ਜੀ ਆਪਾਂ ਇੱਕ ਅਪਡੇਟ ਫਿਰ ਦਿੰਦੇ ਜਾਈਏ ਤੇ ਚਰਨਜੀਤ ਸਿੰਘ ਜਿਹੜੇ ਜੀ ਪਹਿਲੇ ਨੰਬਰ ਤੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ। ਅੱਛਾ, ਮੈਂ ਕਿਹਾ ਚੰਨੀ ਸਾਹਿਬ ਆ ਗਏ ਇੱਥੇ ਕਿਤੇ ਹੌਲੀ ਦੇਣੀ ਕਿਤੇ ਧਾਰਾਂ ਚੋਕੇ ਹੁਣ ਵਾਪਸ ਆਏ ਆ ਤੇ ਕਿਤੇ ਉਹਨਾਂ ਤੋਂ 1000 ਵੋਟਾਂ ਤਕਰੀਬਨ ਪਿੱਛੇ ਚੱਲ ਰਹੇ ਨੇ 19000। ਇਹ ਦੱਸਦੇ ਜਾਈਏ ਆਪਣੀ ਜਿਹੜੀ ਲੰਬੀ ਦੀ ਜਿਹੜੀ ਹਲਕੇ ਦੀ ਜਿਹੜੀ ਸੀਟ ਆ 5 ਵਾਰ ਦੇ ਕਿ 6 ਵਾਰ ਦੇ ਮੁੱਖ ਮੰਤਰੀ, ਇਹ ਤੇ ਗਿਣਤੀ ਮਿੰਟੀ ਭੁੱਲ ਜਾਂਦੀ ਆ। ਪ੍ਰਕਾਸ਼ ਬਾਦਲ ਹੁਣੀ ਜਿਹੜੇ ਆ ਉਹ 10,293 ਵੋਟ ਆ ਤੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ 14,678। ਇਹ ਕਾਂਗਰਸ ਦੇ ਬੜੇ ਵੱਡੇ ਜਿਹੜੇ ਲੀਡਰ ਮੰਨੇ ਜਾਂਦੇ ਸੀਗੇ। ਜਿਉਂ ਜਿਹੜੇ ਆ ਬਾਦਲ ਹੁਣਾਂ ਨੂੰ ਕਹਿ ਸਕਦੇ ਆ ਵੀ ਉਹਨਾਂ ਨੇ ਇਹਨਾਂ ਨੇ ਹਮੇਸ਼ਾ ਹੀ ਜਿਹੜੇ ਉੱਥੇ ਉਹ ਖੜੇ ਨੇ। ਕਾਂਗਰਸ ਦੇ ਹਾਲਾਤ ਮਾੜੇ ਰਹੇ, ਇਸ ਵਾਰੀ ਆਮ ਆਦਮੀ ਪਾਰਟੀ 'ਚ ਆਏ ਆ। ਹੁਣ ਇਹ ਨਹੀਂ ਪਤਾ ਵੀ ਇਹ ਖੁੱਡੀਆਂ ਹੁਣਾਂ ਨੂੰ ਉਹਨਾਂ ਕਰਕੇ ਪੈ ਰਹੀ ਆ ਜਾਂ ਆਮ ਆਦਮੀ ਪਾਰਟੀ ਦੀ ਲਹਿਰ ਕਰਕੇ ਜਿਹੜੀ ਉਹ ਪੈ ਰਹੀ ਆ। ਪਰ ਜਿੱਦਾਂ ਵੀ ਆ ਉੱਥੇ ਪ੍ਰਕਾਸ਼ ਬਾਦਲ ਦਾ ਜਿਹੜਾ ਹਾਰਨਾ ਆ ਉਹ ਕਿਤੇ ਨਾ ਕਿਤੇ ਬੜੇ ਲੋਕਾਂ ਨੂੰ ਜਿਹੜਾ ਉਹ ਸਕੂਨ ਜਿਹਾ ਕਈਆਂ ਨੂੰ ਦੇ ਰਿਹਾ, ਕਿਉਂਕਿ ਜਿੱਦਾਂ ਪਹਿਲਾਂ ਵੀ ਕਈ ਕਾਲਰ ਵੀ ਆਪਾਂ ਸਾਰੇ ਜਣੇ ਸੋਚਦੇ ਹਾਂ ਵੀ ਜਿਹੜੇ ਸਿੱਖੀ ਦੇ ਵਿੱਚ ਜਿਹੜੇ ਵੱਟੇ ਪਾਉਣ ਵਾਲਾ, ਜੜ੍ਹਾਂ 'ਚ ਤੇਲ ਦੇਣ ਵਾਲਾ ਇਹ ਜਿਹੜਾ ਲੀਡਰ ਆ ਉਸ ਨੂੰ ਖੁਦ ਹੀ ਜਿਹੜਾ ਉਹ ਦੇਖ ਕੇ ਜਾਂਦਾ ਵੀ ਉਹਦੀ ਪਾਰਟੀ ਦਾ ਕੀ ਹਾਲ ਹੋ ਰਿਹਾ ਆ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਿਆਦਾ ਸਕੂਨ ਜਿਹੜਾ ਉਹ ਮਿਲ ਰਿਹਾ ਆ। ਆਪ ਵੀ ਹਾਰ ਰਿਹਾ ਆ ਤੇ ਆਈ ਥਿੰਕ ਬਾਕੀ ਉਹਦੇ ਨਾਲ ਦੇ ਜਿਹੜੇ ਉਹ ਵੀ ਹਾਰ ਰਹੇ ਆ। ਇੱਕ ਜਿਹੜਾ ਆਪਾਂ ਦੇਖਦੇ ਜਾਈਏ ਕਿ ਪੰਜਾਬ ਦਾ ਜਦੋਂ ਆਪਾਂ ਨਕਸ਼ਾ ਦੇਖਦੇ ਹਾਂ, ਪਿਛਲੀ ਵਾਰੀ ਜਿਹੜੀ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਸੀ ਤਕਰੀਬਨ ਸਿਰਫ ਮਾਲਵੇ 'ਚ ਸਿਮਟ ਕੇ ਰਹੀ ਸੀ ਜੀ। ਇਸ ਟਾਈਮ ਮਾਝਾ ਏਰੀਆ 'ਚ ਵੀ ਕਾਫੀ ਜ਼ਿਆਦਾ ਜਿਹੜਾ ਜੀ ਉਸ ਨੂੰ ਵੋਟ ਮਿਲੇ ਜੀ ਜੀ ਜੀ। ਸੋ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਜਸਪਾਲ ਕੌਰ ਜੀ। ਹਾਂਜੀ ਵੀਰ ਜੀ, ਮੈਂ ਜਸਪਾਲ ਕੌਰ ਬੋਲਦੀ ਹਾਂ ਜੀ। ਹਾਂਜੀ ਵੀਰ ਜੀ, ਅਸੀਂ ਸੰਗਰੂਰ ਤੇ ਧੂਰੀ ਹੈ ਨਾ ਤੇ ਮਾਨਸਾ ਇਹ ਹਲਕਿਆਂ ਦਾ ਪੁੱਛਣਾ ਮੰਗਦੇ ਸੀ ਜੀ। ਜੀ ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜੀ ਬਿਲਕੁਲ ਧੂਰੀ ਦੀ ਜਿਹੜੀ ਜੀ ਅਪਡੇਟ ਦਿੰਦੇ ਜਾਈਏ। 5ਵੇਂ ਰਾਊਂਡ ਦੇ ਵਿੱਚ 31000 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ ਭਗਵੰਤ ਸਿੰਘ ਮਾਨ ਤੇ ਦੂਜੇ ਨੰਬਰ ਦੇ ਉੱਤੇ ਦਲਵੀਰ ਸਿੰਘ ਗੋਲਡੀ ਕਾਂਗਰਸ ਪਾਰਟੀ ਦੇ। ਤੇ ਸੰਗਰੂਰ ਜਿਹੜਾ ਜੀ ਹਲਕਾ 5ਵੇਂ ਰਾਊਂਡ ਦੀ ਗਿਣਤੀ ਉੱਥੇ ਹਜੇ ਤੱਕ ਆ ਚੁੱਕੀ, ਜਿਸ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਨਰਿੰਦਰ ਕੌਰ ਆਮ ਆਦਮੀ ਪਾਰਟੀ ਦੇ ਤੇ ਦੂਜੇ ਨੰਬਰ ਦੇ ਉੱਤੇ ਵਿਜੇ ਇੰਦਰ ਸਿੰਗਲਾ ਜਿਹੜੇ ਚੱਲ ਰਹੇ ਨੇ ਕਾਂਗਰਸ ਪਾਰਟੀ ਦੇ 13000 ਵੋਟਾਂ ਦੇ ਨਾਲ ਜੀ। ਥੈਂਕ ਯੂ ਜੀ। ਤੇ ਆਪਣੇ ਅਗਲੇ ਕਾਲਰ ਲੈਣੇ ਆ ਜੀ ਹਰਦਿਆਲ ਜੀ। ਸਤਿ ਸ਼੍ਰੀ ਅਕਾਲ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਖੰਨੇ ਦੇ ਗਿੱਲਾਂ ਦਾ ਦੱਸਿਓ ਜੀ। ਗਿੱਲ ਤੇ ਖੰਨਾ। ਠੀਕ ਹੈ ਜੀ, ਦੱਸਦੇ ਆ ਜੀ ਤੁਹਾਨੂੰ। ਗਿੱਲ ਤੋਂ ਜੀ ਤਕਰੀਬਨ 11 ਰਾਊਂਡ ਜਿਹੜੇ ਜੀ ਉਹਨਾਂ ਦੀ ਕਾਊਂਟਿੰਗ ਆ ਚੁੱਕੀ ਹੈ ਹਜੇ ਤੱਕ, ਜਿਸ ਦੇ ਵਿੱਚ 47000 ਵੋਟਾਂ ਦੇ ਨਾਲ ਅੱਗੇ ਲੀਡ ਕਰ ਰਹੇ ਨੇ ਜੀਵਨ ਸਿੰਘ ਸੰਗੋਵਾਲ ਤੇ ਦੂਜੇ ਨੰਬਰ ਦੇ ਉੱਤੇ 18000 ਵੋਟਾਂ ਦੇ ਨਾਲ ਦਰਸ਼ਨ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਜੀ। ਥੈਂਕ ਯੂ ਜੀ। ਰਣਜੀਤ ਸਿੰਘ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ। ਸ਼ਾਮ ਚਾਚੀ ਤੋਂ ਦੱਸਿਓ ਜੀ। ਜੀ ਸ਼ਾਮ 84 ਤੋਂ ਇਸ ਟਾਈਮ ਦੇ ਉੱਤੇ 6 ਰਾਊਂਡ ਦੀ ਰਿਜ਼ਲਟ ਆ ਚੁੱਕੇ ਆ। ਉਹਦੇ ਵਿੱਚ ਸਾਰਿਆਂ ਤੋਂ ਅੱਗੇ ਕਾਫੀ ਫਰਕ ਦੇ ਨਾਲ ਡਾਕਟਰ ਰਵਜੋਤ ਸਿੰਘ ਆਮ ਆਦਮੀ ਪਾਰਟੀ ਦੇ 26000 ਵੋਟ ਉਹਨਾਂ ਕੋਲ ਨੇ ਤੇ ਨੰਬਰ 2 ਦੇ ਉੱਤੇ ਕਾਂਗਰਸ ਦੇ ਪਵਨ ਕੁਮਾਰ ਟੀ ਨੂੰ ਸਿਰਫ 13000। ਸੋ ਅੱਧਾ ਫਰਕ ਜੀ ਜਿਹੜਾ 6 ਰਾਊਂਡ ਤੱਕ ਹੋ ਗਿਆ ਜੀ। ਆਪਣੇ ਨਾਲ ਹੁਣ ਪੰਜਾਬ ਤੋਂ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਇੱਕ ਵਾਰੀ ਫਿਰ ਜੀ। ਜੀ ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਮਿੰਟੂ ਜੀ, ਬੜੇ ਤੁਸੀਂ ਵੀ ਅਚੰਭੇ 'ਚ ਹੋਣੇ ਆ, ਹੋਰ ਵੀ ਬਹੁਤ ਸਾਰੇ ਲੋਕ ਅਚੰਭੇ 'ਚ ਹੋਣੇ ਆ। ਅਣਕਿਆਸੇ ਜਿਹੇ ਨਤੀਜੇ ਨਜ਼ਰ ਆ ਰਹੇ ਆ। ਹਾਂਜੀ ਬਿਲਕੁਲ ਬਿਲਕੁਲ। ਮੈਂ ਜਿਵੇਂ ਤੁਹਾਡੇ ਪਹਿਲੇ ਸੈਗਮੈਂਟ ਦੇ ਵਿੱਚ ਕਿਹਾ ਸੀਗਾ ਕਿ ਅਣਕਿਆਸੇ ਹੀ ਆ, ਔਰ ਮੇਰੇ ਲਈ ਤਾਂ ਕਾਫੀ ਜ਼ਿਆਦਾ ਅਣਕਿਆਸਿਆ, ਕਿਉਂਕਿ ਮੇਰਾ ਕਿਆਸ ਸੀ ਕਿ ਲਾਰਜੈਸਟ ਪਾਰਟੀ ਬਣ ਕੇ ਸ਼ਾਇਦ ਹੰਗ ਅਸੈਂਬਲੀ 'ਚ ਚੱਲ ਜਾਣ ਜਾਂ ਆਮ ਆਦਮੀ ਪਾਰਟੀ ਇੱਧਰ ਉੱਧਰ ਸਮਰਥਨ ਵੀ ਕਿਤੇ ਨਾ ਕਿਤੇ ਲੈਣ ਦਾ ਮਹਿਸੂਸ ਕਰੇ, ਉਹਨੂੰ ਵੋਟ ਪਾਵੇ। ਪਰ ਉਹ ਸਾਰੀਆਂ ਚੀਜ਼ਾਂ ਮੇਰਾ ਤਾਂ ਘੱਟੋ ਘੱਟ ਜੋ ਸੀਗਾ ਅਸੈਸਮੈਂਟ ਇਸ ਮਾਮਲੇ ਦੇ ਵਿੱਚ ਉਹ ਗਲਤ ਹੈ ਟੋਟਲੀ। ਮੈਂ ਔਰ
ਉਸ ਗਲਤੀ ਨੂੰ ਹਮੇਸ਼ਾ ਪ੍ਰਵਾਨ ਕਰਦਾ ਹੁੰਦਾ ਜੋ ਗਲਤੀ ਮੇਰੇ ਤੋਂ ਹੋਈ ਆ। ਸੋ ਉਹ ਗਲਤੀ ਕਿਤੇ ਨਾ ਕਿਤੇ ਕਹਿ ਲਓ ਕਿ ਹੋਰ ਵਿਸ਼ਲੇਸ਼ਕਾਂ ਤੋਂ ਵੀ ਹੋਈ ਆ, ਬਹੁਤ ਮੇਰੇ ਵਰਗੇ ਸੀਗੇ ਕਿ ਏਡਾ ਵੱਡਾ ਤੂਫਾਨ। ਸੋ ਹਨੇਰੀ ਸੀਗੀ, ਹਨੇਰੀ ਦੀ ਤਾਂ ਸਾਨੂੰ ਆਹਟ ਮਿਲ ਗਈ, ਹਨੇਰੀ ਦਾ ਪਤਾ ਲੱਗ ਗਿਆ। ਉਹ ਹਨੇਰੀ ਕਦੋਂ ਵਾਬ ਰੋਲਾ ਬਣੀ ਤੇ ਕਦੋਂ ਤੂਫਾਨ ਬਣ ਗਈ ਪਤਾ ਹੀ ਨਹੀਂ ਲੱਗਿਆ। ਤਾਂ ਹੁਣ ਤਾਂ ਜਿੰਨਾ ਕੋ ਟ੍ਰੈਂਡ ਹੈ ਇਸ ਟਾਈਮ ਆਪਣੇ ਕੋਲੇ ਤਾਂ 87 ਤੇ ਲੀਡ ਕਰ ਰਹੇ ਨੇ। ਮਤਲਬ ਕਿ ਜੋ ਪਿਛਲੀ ਵਾਰੀ ਕਾਂਗਰਸ ਨੂੰ ਦਿੱਤਾ ਇਹਨਾਂ ਰੁਝਾਨਾਂ ਦੇ ਮੁਤਾਬਕ ਤੇ ਲੱਗ ਰਿਹਾ ਹੈ ਕਿ ਉਹ ਤੋਂ ਵੀ ਵੱਧ ਦੇ ਰਹੇ ਨੇ, ਉਹ ਤੋਂ ਵੀ ਵੱਧ ਦੇ ਰਹੇ। ਔਰ ਸਾਰੀ ਕੈਬਨਿਟ ਹਾਰ ਰਹੀ ਹੈ ਇਸ ਟਾਈਮ, ਸਾਰੀ ਕੈਬਨਿਟ ਹਾਰ ਰਹੀ ਹੈ। ਸਿੱਧੂ ਮੂਸੇਵਾਲੇ ਦਾ ਪਿੱਛੇ ਜਾਣਾ, ਸਿੱਧੂ ਦਾ ਪਿੱਛੇ ਜਾਣਾ, ਤੁਸੀਂ ਇਹ ਦੇਖ ਸਕਦੇ ਹੋ ਕਿ ਮਾਲਵਿਕਾ ਸੂਦ ਪਿੱਛੇ ਜਾ ਰਹੀ ਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਕਿ ਤੂਫਾਨ ਆ ਇੱਥੇ, ਸੈਲੀਬ੍ਰਿਟੀ ਇੱਥੇ ਚਿਹਰੇ ਵਗੈਰਾ ਜਿਹੜੇ ਆ ਕੋਈ ਕਦਰ ਨਹੀਂ ਰੱਖਦੇ। ਮੈਂ ਜਿਵੇਂ ਤੁਹਾਨੂੰ ਕਿਹਾ ਸੀ, ਜੇ ਪੰਜਾਬੀ ਤੂਫਾਨ ਦੇ ਰੂਪ 'ਚ ਚੜੇ ਤੇ ਉਹ ਹੁੰਝ ਕੇ ਰੱਖ ਦੇਣਗੇ। ਔਰ ਐਸਾ ਹੋ ਰਿਹਾ ਇਸ ਟਾਈਮ ਦੇ ਜਿਹੜੇ ਟ੍ਰੈਂਡ ਆ ਕਿ ਸਾਰੀ ਕੈਬਨਿਟ ਹੀ ਫਸ ਗਈ ਆ। ਸਾਰੀ ਕੈਬਨਿਟ ਮੈਨੂੰ ਲੱਗਦਾ ਇੱਕਾ ਦੁੱਕਾ ਮੰਤਰੀ ਭਾਵੇਂ ਜਿੱਤ ਜਾਣ। ਰਾਜਾ ਵੜਿੰਗ ਨੇ ਆਪਣੇ ਹਲਕੇ 'ਚ ਇੰਨੇ ਕੰਮ ਕੀਤੇ ਕਿ ਗੱਲ ਹੀ ਛੱਡ ਦਿਓ। ਪਰ ਕਾਂਗਰਸ ਦੀ ਦੁਰਦਸ਼ਾ ਇਹ ਹੈ ਕਿ ਉਹਨੂੰ ਅਕਾਲੀਆਂ ਨੇ ਫਸਾ ਲਿਆ ਉੱਥੇ ਗਿੱਦੜਬਾਹ 'ਚ। ਹੁਣ ਇਹ ਚੀਜ਼ ਜਿਹੜੀ ਹੈ ਸਾਫ਼ ਕਰਦੀ ਹੈ, ਸਿੱਧਾ ਸੰਕੇਤ ਦਿੰਦੀ ਆ ਸਾਨੂੰ ਕਿ ਭਾਈ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਵੋਟ ਕੀਤਾ। ਔਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਸ਼ਾਇਦ ਤੁਸੀਂ ਹੁਣ ਤੱਕ ਚਰਚਾ ਨਹੀਂ ਕੀਤੀ ਹੋਏਗੀ ਔਰ ਸ਼ਾਇਦ ਤੁਸੀਂ ਬਹੁਤ ਘੱਟ ਸੁਣੋਗੇ ਕਿ ਇਹਦੇ ਵਿੱਚ ਜਿਹੜੀ ਏਡੀ ਵੱਡੀ ਹਨੇਰੀ ਆਈ ਆ, ਮੈਨੂੰ ਇਹ ਲੱਗਦਾ, ਹਾਲਾਂਕਿ ਹਾਲੇ ਡਾਟੇ ਤੇ ਕੰਮ ਕਰਾਂਗੇ, ਹਾਲੇ ਰੋਜ਼ਾਨਾ ਤੇ ਕੰਮ ਕਰ ਰਹੇ ਆ, ਬਹੁਤ ਕੁਝ ਹੋਏਗਾ, ਪਰੰਤੂ ਮੈਨੂੰ ਜੋ ਲੱਗਦਾ ਹੈ ਨਾ ਕਿ ਸਭ ਤੋਂ ਵੱਡੀ ਸਾਇਲੈਂਟ ਵੋਟ ਜੇ ਕਿਸੇ ਦੀ ਪਈ ਹੈ ਤਾਂ ਉਹ ਪਈ ਆ ਔਰਤਾਂ ਦੀ ਆਮ ਆਦਮੀ ਪਾਰਟੀ ਨੂੰ। ਕਿਉਂਕਿ ਔਰਤਾਂ ਵੀ ਪੰਜਾਬ ਦੀਆਂ ਜਾਗਰਤ ਨੇ ਕੁਛ ਹੱਦ ਤੱਕ ਤੇ ਕੁਛ ਹੱਦ ਤੱਕ ਉਹ ਪੀੜਤ ਵੀ ਨੇ। ਚਾਹੇ ਉਹ ਡਰੱਗ ਦਾ ਮਸਲਾ ਹੈ, ਚਾਹੇ ਉਹ ਬੇਰੁਜ਼ਗਾਰੀ ਦਾ ਮਸਲਾ ਹੈ, ਚਾਹੇ ਉਹ ਪੈਨਸ਼ਨਾਂ ਦਾ ਮਸਲਾ ਹੈ, ਚਾਹੇ ਕਿਸੇ ਵੀ ਕਿਸਮ ਦਾ ਮਸਲਾ ਹੈ। ਕਿਉਂਕਿ ਉਹਨਾਂ ਦੀ ਜੇ ਤੁਸੀਂ ਵੋਟਿੰਗ ਪਰਸੈਂਟੇਜ ਦੇਖੋਗੇ ਮਰਦਾਂ ਦੇ ਮੁਕਾਬਲੇ ਕੁਝ ਜ਼ਿਆਦਾ ਹੈ ਐਤਕੀ। ਤੇ ਜਿਹੜੀ ਵੋਟ ਸਾਡੀ 70-72% ਪਈ ਆ, ਉਹਦੇ ਵਿੱਚ 50-50 ਵੋਟ ਆ ਮਰਦਾਂ ਦੇ ਬਰਾਬਰ ਜੀ, ਜਿਹੜਾ ਕਿ ਆਮ ਸਟੇਟਾਂ 'ਚ ਨਹੀਂ ਹੁੰਦਾ। ਕੁਝ ਸਟੇਟਾਂ 'ਚ ਅਪਿਸ਼ ਜਾਂਦਾ ਹੈ, ਕੁਝ ਸਟੇਟਾਂ 'ਚ ਮਤਲਬ ਕਿ ਦੇਖਦੇ ਬਰਾਬਰ, ਕੁਝ ਸਟੇਟਾਂ 'ਚ ਜ਼ਿਆਦਾਤਰ ਉਹ ਕਹਿ ਲੋ ਕਿ ਡਾਊਨ ਵੀ ਚਲੇ ਜਾਂਦਾ। ਸੋ ਇਹ ਜਿਹੜੀ ਸਾਇਲੈਂਟ ਵੋਟ ਪਈ ਆ, ਇਹਨੇ ਵੀ ਬਹੁਤ ਹੱਦ ਤੱਕ ਇਹ ਤਸਵੀਰ ਬਦਲ ਕੇ ਰੱਖੀ ਹੈ। ਜੀ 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 ਬਿਲਕੁਲ। ਮਿੰਟੂ ਜੀ, ਕੀ ਤੁਹਾਨੂੰ ਤੁਹਾਡੇ ਹਲਕੇ ਲੰਬੀ ਤੋਂ ਉਮੀਦ ਸੀਗੀ ਵੀ ਵੱਡੇ ਬਾਦਲ ਜਿਹੜੇ ਉੱਥੋਂ ਪਿਛੜ ਜਾਣਗੇ, ਉਹ ਹਾਰਨ ਦੀ ਕਗਾਰ ਤੇ ਜਾ ਸਕਦੇ ਆ? ਨਹੀਂ ਦੇਖੋ, ਇਹਦੇ 'ਚ ਤਾਂ ਕੋਈ ਵੱਡਾ ਬਾਦਲ, ਕੋਈ ਛੋਟਾ ਬਾਦਲ, ਕੋਈ ਇਹਦੇ 'ਚ ਕਿਸੇ ਦੀ ਵੈਲਿਊ ਨਹੀਂ ਹੈ ਜੀ, ਕੋਈ ਕਿਸੇ ਦੀ ਵੈਲਿਊ ਨਹੀਂ ਹੈ ਜੀ। ਉਹ ਜਿਵੇਂ ਉਹ ਕਹਿੰਦੇ ਸੀ ਨਾ ਕਿ ਮਤਲਬ ਕਿ ਕਿਸੇ ਦਾ ਉਹ ਮਰ ਗਿਆ ਸੀਗਾ ਕੁੱਕੜ ਤੇ ਗਾਂ, ਮਤਲਬ ਕਿ ਕਿਸੇ ਦੀ ਮੱਝ ਮਰ ਗਈ ਸੀ ਤੇ ਦੋਨਾਂ ਬੀਬੀਆਂ ਦਾ ਟਾਕਰਾ ਹੋ ਗਿਆ ਤੇ ਉਹਨੇ ਆਖਿਆ ਮੇਰੀ ਮੱਝ ਮਰ ਗਈ, ਉਹਨੇ ਤੂੰ ਚੰਮ ਨੂੰ ਰੋਣੀ, ਤੂੰ ਕਾਲੇ ਚੰਮ ਨੂੰ ਰੋਣੀ, ਤੇ ਕਲਗੀਆਂ ਵਾਲਾ ਰੁੜ ਗਿਆ। ਸੋ ਮਤਲਬ ਕਿ ਕੁੱਕੜ ਨੂੰ ਕਹਿ ਰਹੇ ਸੀ ਵੀ ਉਹ ਮਤਲਬ ਕਿ ਇੱਥੇ ਤੇ ਸਾਰੇ ਜਿੱਦਾਂ ਕਹਿ ਲਓ ਕਿ ਵੱਡੇ ਜਿਹੜੇ ਆ ਨਾ ਉਹ ਰੁੜ ਗਏ, ਵੱਡੇ ਰੁੜ ਗਏ। ਸੋ ਇਹਦੇ 'ਚ ਕੋਈ ਬਾਦਲ ਛੋਟਾ ਵੱਡਾ ਕੁਛ ਨਹੀਂ ਕਿਹਾ ਜਾ ਸਕਦਾ। ਸੁਖਬੀਰ ਸਿੰਘ ਬਾਦਲ ਵੀ ਪਿੱਛੇ ਚੱਲ ਰਹੇ ਨੇ ਜੀ। ਤੁਸੀਂ ਵੇਖੋ ਕਿ ਜਲਾਲਾਬਾਦ ਤੋਂ ਜੇ ਆਮ ਆਦਮੀ ਪਾਰਟੀ ਅੱਗੇ ਨਿਕਲ ਗਈ ਤਾਂ ਇਹ ਇੱਕ ਹਨੇਰੀ ਹੈ, ਹਨੇਰੀ ਨਹੀਂ, ਮੈਂ ਤਾਂ ਤੂਫਾਨ ਕਹਿ ਰਿਹਾ ਕਿ ਇਹਦੇ ਵਿੱਚ ਬੜੇ ਵੱਡੇ ਰੁੱਖ ਡਿੱਗ ਪੈਣਗੇ। ਇਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸਿੱਧੂ ਮੂਸੇਵਾਲਾ, ਕੈਪਟਨ ਅਮਰਿੰਦਰ ਸਿੰਘ ਚੰਨੀ, ਉਹ ਸਾਰੇ ਹੀ ਹੁੰਜੇ ਗਏ। ਜੀ ਜੀ ਬਿਲਕੁਲ। ਤੇ ਮਿੰਟੂ ਜੀ, ਚਲੋ ਮੰਨ ਲਓ ਜੇ ਰੁਝਾਨ ਨਤੀਜਿਆਂ ਦੇ ਵਿੱਚ ਬਦਲਦੇ ਨੇ, ਭਗਵੰਤ ਮਾਨ ਤਾਂ ਚਲੋ ਉਹਨਾਂ ਦੇ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹ ਲਾਉਂਦੇ ਆ, ਉਹਦੇ ਘਰ ਦੇ ਬਾਹਰ ਤਾਂ ਜਸ਼ਨ ਵੀ ਜਿਹੜੇ ਆਲਰੇਡੀ ਮਨਾਏ ਜਾ ਰਹੇ ਹੈਗੇ ਨੇ। ਕੀ ਆਪਾਂ ਉਮੀਦ ਰੱਖ ਸਕਦੇ ਹਾਂ ਜਿਹੜੀ ਇਹਨਾਂ ਦੀ ਲੀਡਰਸ਼ਿਪ ਤੋਂ? ਕਿੱਦਾਂ ਦੇ ਜਿਹੜੇ ਆ ਉਹ ਆਪਾਂ ਨੂੰ ਲੱਗਦਾ ਵੀ ਉਹ ਫੈਸਲੇ ਲੈ ਸਕਣਗੇ ਆਪਣੇ ਪੱਧਰ ਦੇ ਉੱਤੇ, ਜਾਂ ਕੇਜਰੀਵਾਲ ਹੀ ਜਿਹੜਾ ਉਹ ਡਿਸਾਈਡ ਕਰੂਗਾ? ਨਹੀਂ ਦੇਖੋ, ਸੋ ਅਰਲੀ ਹੈ ਮੇਰੇ ਖਿਆਲ ਦੇ ਨਾਲ। ਉਹਨਾਂ ਦੇ ਰੰਗ ਨਾ ਪਾਈਏ। ਇਹ ਆਲੋਚਨਾਵਾਂ ਦੇ ਦੌਰ ਚੱਲਣਗੇ, ਜਦੋਂ ਪਾਲਿਸੀਆਂ ਬਣਨਗੀਆਂ, ਜਦੋਂ ਫੇਲੀਅਰਸ ਹੋਣਗੀਆਂ। ਇਹ ਕਾਲਪਨਿਕ ਸਵਾਲ ਨੇ ਤੇ ਕਾਲਪਨਿਕ ਜਵਾਬ ਜਿਹੜੇ ਆ ਉਹ ਮੇਰੇ ਖਿਆਲ ਦੇ ਨਾਲ ਵਾਜਬ ਨਹੀਂ ਹੋਣਗੇ। ਸਾਨੂੰ ਟਾਈਮ ਦੇਣਾ ਪਵੇਗਾ, ਕਿਸੇ ਸਰਕਾਰ ਨੂੰ ਦੇਖਣਾ ਪਵੇਗਾ ਕੈਬਨਿਟ ਦੇ ਵਿੱਚ ਕੌਣ ਆਉਂਦਾ, ਕਿਸ ਤਰ੍ਹਾਂ ਦੀਆਂ ਪਾਲਿਸੀਆਂ ਲੈ ਕੇ ਆਉਂਦੇ ਆ। ਸਾਨੂੰ ਪਾਲਿਸੀਆਂ ਨਾਲ ਮਤਲਬ ਆ। ਪਰ ਮੈਂ ਕਹਿੰਦਾ ਜੇ ਗਵਰਨੈਂਸ ਮਾਡਲ ਦੇਖੋਗੇ, ਭਗਵੰਤ ਮਾਨ ਆਪਣੇ ਪੱਧਰ ਤੇ ਚਲਾ ਲਏਗਾ ਸਟੇਟ। ਤੁਸੀਂ ਸੋਚ ਕੇ ਦੇਖੋ, ਜੇ ਉਹਦੇ ਪਿੱਛੇ ਇੱਕ ਅੱਛੀ ਟੀਮ ਨਾ ਹੋਏਗੀ। ਬਿਲਕੁਲ ਸਰ, 3 ਲੱਖ ਕਰੋੜ ਰੁਪਏ ਦਾ ਕਰਜ਼ਾ ਮਿਲ ਰਿਹਾ ਉਹਨੂੰ ਵਿਰਾਸਤ ਦੇ ਵਿੱਚ।
ਠੀਕ ਹੈ ਜੀ, 8% ਉਹਨੂੰ ਬੇਰੁਜ਼ਗਾਰੀ ਮਿਲ ਰਹੀ ਹੈ। 30,000 ਕਰੋੜ ਰੁਪਈਆ ਜੋ ਮਾਈਗ੍ਰੈਂਟ ਹੁੰਦੇ ਨੇ, ਸਟੂਡੈਂਟ ਪ੍ਰਵਾਸ ਕਰਦੇ ਨੇ, ਉਹ ਜਾ ਰਿਹਾ ਵਾ। ਠੀਕ ਹੈ, ਰੇਤਾ ਤੋਂ ਲੈ ਕੇ ਸ਼ਰਾਬ ਤੱਕ ਹਰੇਕ ਚੀਜ਼ ਵਿਗੜੀ ਪਈ ਆ। ਸ਼ੁਰੂ ਚ ਹੀ 12,000 ਕਰੋੜ ਰੁਪਈਏ ਦਾ ਸ਼ਗਨ ਤੇ ਭਗਵੰਤ ਮਾਨ ਨੂੰ ਪਾਉਣਾ ਪਏਗਾ ਬਿਜਲੀ ਵਾਲਿਆਂ ਨੂੰ, ਬਿਜਲੀ ਸਬਸਿਡੀ ਦਾ 12,000 ਕਰੋੜ ਰੁਪਈਆ। ਫਿਰ ਵਿਆਜ ਮੋੜਨੀ ਹੁੰਦੀ ਹੈ ਹਰੇਕ ਸਾਲ 18,000 ਕਰੋੜ, 20,000 ਕਰੋੜ ਰੁਪਈਆ। ਸੋ ਇਸ ਕਰਕੇ ਜੇ ਤੁਸੀਂ ਕਹੋ ਕਿ ਭਗਵੰਤ ਮਾਨ ਆਪਣੇ ਪੱਧਰ ਤੇ ਸੂਬਾ ਚਲਾ ਲੇਗਾ, ਇਹ ਠੀਕ ਆ। ਇਹ ਜਜ਼ਬਾਤੀ ਸਵਾਲ ਤੇ ਹੋ ਸਕਦਾ ਤੁਹਾਡਾ, ਜਾਂ ਜਜ਼ਬਾਤੀ ਧਾਰਨਾ ਤੇ ਹੋ ਸਕਦੀ ਆ, ਪਰ ਅੱਛੀ ਟੀਮ ਦੀ ਜ਼ਰੂਰਤ ਹੈ। ਅੱਛੀ ਟੀਮ, ਮੈਂ ਕਹਿੰਦਾ ਜੇ ਦਿੱਲੀੋਂ ਛੱਡ ਕੇ ਕੈਨੇਡਾ ਚੋਂ ਵੀ ਇਹ ਸਹਾਇਤਾ ਲੈਂਦੇ ਆ ਕਿ ਭਾਈ ਆਪਾਂ ਕੀ ਕਰਨਾ, ਤਾਂ ਉਹ ਵੀ ਠੀਕ ਆ। ਇੱਥੇ ਟੀਮ ਵਰਕ ਕੰਮ ਕਰੇਗਾ। ਗਵਰਨੈਂਸ ਮਾਡਲ ਇਹਨਾਂ ਦਾ ਜਿਹੜਾ ਹੈ ਨਾ, ਉਹ ਗਾਂ ਜਿਹੜੇ ਰਵਾਇਤੀ ਦਲ ਉਹਨਾਂ ਦਾ ਭਵਿੱਖ ਤੈਅ ਕਰੇਗਾ। ਤੇ ਜੇ ਉਹਨਾਂ ਦਾ ਗਵਰਨੈਂਸ ਮਾਡਲ ਵਧੀਆ ਹੋ ਗਿਆ, ਰਵਾਇਤੀ ਧਿਰਾਂ ਮਾਂਝੀਆਂ ਜਾਣਗੀਆਂ, ਉਹ ਦਿੱਲੀ ਵਾਲਾ ਹਾਲ ਹੋ ਜਾਏਗਾ, ਉਹਨਾਂ ਦਾ ਦਿੱਲੀ ਵਾਲਾ ਹਾਲ ਹੋ ਜਾਏਗਾ। ਸੋ ਇਸ ਕਰਕੇ ਮੈਨੂੰ ਲੱਗਦਾ ਇਨਫਲੂਐਂਸ ਤਾਂ ਉਹਨਾਂ ਦਾ ਰਹੇਗਾ ਜੀ, ਰਹੇਗਾ। ਪਰ ਉਹ ਨਕਾਰਾਤਮਕ ਹੁੰਦਾ ਜਾਂ ਸਕਾਰਾਤਮਕ ਹੁੰਦਾ, ਉਹ ਹਾਲ ਦੀ ਘੜੀ ਮੈਂ ਕਾਲਪਨਿਕ ਜਵਾਬ ਨਹੀਂ ਦੇਣਾ ਚਾਹੁੰਦਾ। ਪਰ ਮੈਨੂੰ ਇਹ ਆ, ਇੱਕ ਬਤੌਰ ਪੰਜਾਬੀ, ਮੈਂ ਪੱਤਰਕਾਰ ਜਾਂ ਮੈਂ ਇੱਕ ਵਿਸ਼ਲੇਸ਼ਕ ਦੇ ਤੌਰ ਤੇ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਕਿ ਪੰਜਾਬੀ ਬੰਦੇ ਵਾਸਤੇ ਦਰਕਾਰ ਕੀ ਹੈ, ਜ਼ਰੂਰਤ ਹੈ ਕਿ ਅੱਛੀ ਟੀਮ ਕੰਮ ਕਰੇ। ਇੱਥੇ ਉਹ ਕਿੱਥੋਂ ਆ ਰਹੀ ਹੈ? ਅੱਜ ਕੱਲ ਕੋਈ ਦਿੱਲੀ ਦਾ ਮਾਇਨਾ ਨਹੀਂ ਹੈ, ਅੱਜ ਕੱਲ ਕੋਈ ਹਰਿਆਣੇ ਦਾ ਮਾਇਨਾ ਨਹੀਂ ਹੈ। ਅੱਜ ਕੱਲ ਜਦੋਂ ਆਪਾਂ ਕਹਿੰਦੇ ਕਿ ਗਲੋਬਲੀ ਹੋ ਰਿਹਾ ਸਾਰਾ ਕੁਝ, ਯਾਰ ਸਭ ਕੁਝ ਹੋ ਰਿਹਾ। ਇੱਥੇ ਬੈਠੇ ਮੈਂ ਤੁਹਾਡੇ ਨਾਲ ਪੰਜਾਬ 'ਚ ਬੈਠਾ ਗੱਲ ਕਰ ਰਿਹਾ ਵਾਂ, ਤੁਹਾਨੂੰ ਇੱਥੋਂ ਖਬਰ ਦੇ ਰਿਹਾ ਵਾਂ, ਜਾਂ ਇੱਥੇ ਤੁਹਾਡੇ ਨਾਲ ਗੱਲ ਕਰ ਰਿਹਾ, ਸੂਚਨਾ ਦੇ ਰਿਹਾ। ਕਿਤੋਂ ਵੀ ਬੈਠਾ ਕੋਈ ਵੀ ਵੱਡਾ ਵਿਦਵਾਨ ਕਿਤੇ ਵੀ ਸੇਵਾ ਦੇ ਸਕਦਾ, ਆਰਥਿਕ ਮਾਹਰ ਸੇਵਾ ਦੇ ਸਕਦਾ, ਵਰਕ ਫਰੋਮ ਹੋਮ। ਸੋ ਕੋਈ ਫਰਕ ਨਹੀਂ ਪੈਂਦਾ। ਫੈਸਲੇ ਚਾਹੇ ਕੇਜਰੀਵਾਲ ਲੈ ਕੇ ਰਹੇ, ਚਾਹੇ ਉਹ ਰਾਘਵ ਚੱਡਾ ਲੈ ਕੇ ਰਹੇ, ਸਾਡਾ ਸੀਐਮ ਭਗਵੰਤ ਮਾਨ ਉਹਨੂੰ ਇੰਪਲੀਮੈਂਟ ਕਿਸ ਤਰ੍ਹਾਂ ਕਰਦਾ, ਸਕਾਰਾਤਮਕ ਨਤੀਜੇ ਕਿਸ ਤਰ੍ਹਾਂ ਦੇ ਦਿੰਦਾ, ਉਹ ਚੀਜ਼ਾਂ ਮਾਇਨੇ ਰੱਖਦੀਆਂ। ਜੀ ਜੀ ਮਿੰਟੂ ਜੀ, ਇੱਕ ਕੁਐਸਚਨ ਹੈਗਾ ਜਿਹੜਾ ਹੁਣ ਆਪਾਂ ਗੱਲ ਕੀਤੀ ਲੀਡਰਸ਼ਿਪ ਦੀ ਆਮ ਆਦਮੀ ਪਾਰਟੀ ਦੀ, ਇਸ ਦੇ ਨਾਲ ਜਿਹੜੀ ਵਿਰੋਧੀ ਪਾਰਟੀਆਂ ਦੀ ਲੀਡਰਸ਼ਿਪ ਹੈ, ਇਹਨਾਂ ਦੇ ਉੱਤੇ ਜਿਵੇਂ ਤੁਸੀਂ ਕਿਹਾ ਕਿ ਪੂਰੀ ਕੈਬਨਿਟ ਹਾਰ ਦੀ ਕਗਾਰ ਦੇ ਉੱਤੇ ਖੜੀ ਹੈ। ਕਾਂਗਰਸ ਪਾਰਟੀ ਅੱਗੇ ਹੀ ਲੀਡਰਸ਼ਿਪ ਦੇ ਮਸਲਿਆਂ ਤੇ ਖੇਰੂ ਹੋਈ ਪਈ ਸੀ। ਇਸ ਦੇ ਵਿੱਚ ਤੁਸੀਂ ਕੋਈ ਬਦਲਾਵ ਦੇਖਦੇ ਹੋ? ਤੇ ਸੇਮ ਅਕਾਲੀ ਦਲ ਦੇ ਵਿੱਚ? ਨਹੀਂ, ਦੇਖੋ ਅਕਾਲੀ ਦਲ ਦਾ ਤਾਂ ਮੈਨੂੰ ਪਤਾ ਨਹੀਂ। ਅਕਾਲੀ ਦਲ 'ਚ ਵੀ ਮੇਰੇ ਖਿਆਲ ਦੇ ਨਾਲ ਉਤਲ ਪੁਤਲ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ। ਔਰ ਸਭ ਤੋਂ ਵੱਡੀ ਉਤਲ ਪੁਤਲ ਹੁਣ ਹੋਣ ਜਾ ਰਹੀ ਹੈ ਕਾਂਗਰਸ ਦੇ ਵਿੱਚ। ਕਾਂਗਰਸ ਦੀ ਪਹਿਲੀ ਗੱਲ ਤੇ ਕਿ ਰਿਸਪੌਂਸਿਬਿਲਿਟੀ ਕੌਣ ਲਏਗਾ ਹਾਰ ਦੀ? ਪਹਿਲਾਂ ਤੇ ਚੰਨੀ ਕਹਿੰਦਾ ਸੀ ਮੈਂ ਕਰ ਰਿਹਾ, ਤੇ ਸਿੱਧੂ ਕਹਿੰਦਾ ਸੀ ਮੈਂ ਕਰਵਾ ਰਿਹਾ। ਹੁਣ ਜ਼ਿੰਮੇਵਾਰੀ ਕੌਣ ਲਏਗਾ? ਔਰ ਜਿਹੜਾ ਜ਼ਿੰਮੇਵਾਰੀ ਲਏਗਾ ਗਿਆ ਕੰਮ ਤੋਂ। ਸੋ ਇਹੀ ਹਾਲ ਹੋਏਗਾ। ਅਕਾਲੀ ਦਲ ਦੇ ਵਿੱਚ ਵੀ ਸਵਾਲ ਉੱਠਣਗੇ, ਚਾਹੇ ਉਹ ਗੁੱਜੇ ਹੋਣ, ਚਾਹੇ ਉਹ ਮਤਲਬ ਕਿ ਜਾਰਾ ਹੋਣ, ਕਿ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਸਵਾਲ ਉੱਠੇਗਾ। ਹੁਣ ਉਹ ਸਵਾਲ ਬਵਾਲ ਦਾ ਰੂਪ ਧਾਰਨ ਕਰਦਾ, ਜਾਂ ਵੰਡ ਹੁੰਦੀ ਆ ਅਕਾਲੀ ਦਲ ਚੱਕੀ ਜਾ ਕੇ, ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਨੋਕਲਪਿਤ ਹੈ। ਪਰ ਗੱਲ ਇਹ ਆ ਕਿ ਇੱਕ ਜਿੱਦਾਂ ਕਹਿ ਲਓ ਕਿ ਮੌਕਾ ਬਣ ਜਾਂਦਾ ਹੁੰਦਾ ਕਈ ਵਾਰ ਕਿ ਕੋਈ ਸੰਕਟ ਐਸਾ ਖੜਾ ਕਰ ਦਿੱਤਾ ਜਾਵੇ ਰਲ ਮਿਲਾ ਕੇ, ਕਿਉਂਕਿ ਰਵਾਇਤੀ ਪਾਰਟੀਆਂ ਅਕਸਰ ਇਹ ਮਿਲ ਕੇ ਖੇਡ ਲੈਂਦੀਆਂ ਨੇ ਕਿ ਭਾਈ ਰਵਾਇਤੀ। ਹੁਣ ਫਰਜ਼ ਕਰੋ ਭਗਵੰਤ ਮਾਨ ਸੀਐਮ ਬਣਦਾ, ਇਹ ਵੀ ਹੁਣ ਮਨੋਕਲਪਿਤ ਗੱਲ ਹੈ, ਜਦੋਂ ਆਪਾਂ ਮਨੋਕਲਪਿਤ ਗੱਲ ਕਰਦੇ ਹਾਂ। ਪਰ ਜਦੋਂ ਤੁਸੀਂ ਇਹ ਸਵਾਲ ਕੀਤਾ ਤਾਂ ਮੈਂ ਉਹਦਾ ਇੱਕ ਮਿਸਾਲੀ ਜਵਾਬ ਦੇ ਰਿਹਾ ਵਾਂ। ਮਿਸਾਲੀ ਜਵਾਬ ਕੀ ਹੈ ਕਿ SYL ਦਾ ਮੁੱਦਾ ਸ਼ੁਰੂ ਕੇਜਰੀਵਾਲ ਫਸ ਜਾਏਗਾ ਉੱਤੇ ਬੈਠਾ, ਕਿਉਂਕਿ ਉਹਦੀ ਅੱਖ ਹੁਣ ਹਰਿਆਣੇ ਤੇ ਆ। ਪੰਜਾਬ ਤੋਂ ਬਾਅਦ ਉੱਥੇ ਇਲੈਕਸ਼ਨ ਦੀਆਂ ਤਿਆਰੀਆਂ ਹੋ ਜਾਣੀਆਂ ਹੋਰ 6 ਮਹੀਨੇ ਸਾਲ ਨੂੰ। ਫਸ ਗਿਆ ਕਸੂਤਾ ਤਾਂ ਉੱਤੇ ਸੈਂਟਰ 'ਚ ਗਵਰਨਮੈਂਟ ਭਾਜਪਾ ਦੀ ਆ, ਵਿਰੋਧੀ ਧਿਰਾਂ ਇੱਥੇ ਅਕਾਲੀ ਦਲ ਤੇ ਕਾਂਗਰਸ ਭਾਜਪਾ ਵਾਲੀਆਂ। ਤਾਂ ਤੁਸੀਂ ਦੇਖੋ ਕਿ ਕਿੱਡਾ ਵੱਡਾ ਸੰਕਟ ਬਣ ਜਾਏਗਾ, ਉਹ ਸੂਰਤ 'ਚ ਕੀ ਹੋਏਗਾ। ਸੋ ਇਸ ਕਰਕੇ ਜੇ ਇਹ ਸੰਕਟ 'ਚ ਮਤਲਬ ਕਿ ਅੱਜ ਮਹਿਸੂਸ ਕਰਦੇ ਆ ਰਵਾਇਤੀ ਦਲ, ਔਰ ਇਹ ਸੰਕਟ 'ਚੋਂ ਨਿਕਲਣਾ ਚਾਹੁੰਦੇ, ਤੇ ਕਾਮਨਾ ਕਰਨਗੇ ਜਾਂ ਕੋਸ਼ਿਸ਼ ਕਰਨਗੇ ਕਿ ਇਹਨਾਂ ਦੇ ਖਿਲਾਫ ਵੀ ਇੱਕ ਵੱਡਾ ਸੰਕਟ ਖੜਾ ਹੋ ਜਾਵੇ। ਸੋ ਇਸ ਕਰਕੇ ਇਹਨਾਂ ਦੀ ਫੇਲੀਅਰ ਤੇ ਹੀ ਉਹਨਾਂ ਦਾ ਹੁਣ ਭਵਿੱਖ ਹੈ। ਤੇ ਇਹਨਾਂ ਦੀ ਆਪਸ ਦੇ ਵਿੱਚ ਕਿਸ ਤਰ੍ਹਾਂ ਦੀ ਅੰਡਰਸਟੈਂਡਿੰਗ ਰਹਿੰਦੀ ਆ। ਜੇ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਵਧੀਆ ਗਵਰਨੈਂਸ ਮਾਡਲ ਦੇ ਦਿੰਦੇ ਆ ਤਾਂ ਤੁਸੀਂ ਦੇਖੋ ਲੇਲੜੀਆਂ ਕੱਢ ਕੇ ਇੱਧਰ ਭਾਜਪਾ ਚੋਂ ਆ ਜਾਣਗੇ, ਕਾਂਗਰਸ ਚੋਂ ਆ ਜਾਣਗੇ, ਅਕਾਲੀਆਂ ਚੋਂ ਆ ਜਾਣਗੇ। ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇੱਧਰੋਂ ਸਾਡੀ ਖੇਡ ਖਤਮ ਹੋ ਗਈ ਹੈ। ਬਹੁਤ ਸਾਰੇ ਲੀਡਰ ਜਿਹੜੇ ਉਹ ਦਲ ਬਦਲੀਆਂ ਕਰ ਲੈਣਗੇ। ਜੀ ਤੇ ਮਿੰਟੂ ਜੀ, ਆਪਾਂ ਕੁਝ ਦਿਨ ਪਹਿਲਾਂ ਇੱਕ ਗੱਲ ਕੀਤੀ ਸੀ ਵੀ ਜੇ ਨਤੀਜੇ ਨਹੀਂ ਅਨੁਕੂਲ ਰਹੇ ਤੇ ਸਿੱਧੂ ਸੰਨਿਆਸ ਵੱਲ ਜਾ ਸਕਦਾ ਆ। ਕੀ ਲੱਗਦਾ ਅੱਜ ਦੇ ਨਤੀਜੇ ਉਸ ਨੂੰ ਸੰਨਿਆਸ ਵੱਲ ਧੱਕ ਦੇਣਗੇ? ਕਿਸ ਦੀ ਗੱਲ ਕਰ ਰਹੇ? ਨਵਜੋਤ ਸਿੱਧੂ ਦੀ।
ਨਹੀਂ, ਨਵਜੋਤ ਸਿੰਘ ਸਿੱਧੂ ਦਾ ਤਾਂ ਹੁਣ ਦੇਖੋ ਮੇਰੇ ਖਿਆਲ ਦੇ ਨਾਲ ਔਖਾ ਹੈ ਜੀ, ਕਾਂਗਰਸ ਦੇ ਵਿੱਚ ਤਾਂ ਬਹੁਤ ਔਖਾ। ਹਾਂ, ਚੰਨੀ ਜੇ ਦੋਨਾਂ ਸੀਟਾਂ ਤੋਂ ਹਾਰ ਜਾਂਦੇ ਆ ਤਾਂ ਉਹ ਜਿੱਤ ਜਾਂਦੇ ਆ, ਫਿਰ ਤਾਂ ਇੱਕ ਮੌਕਾ ਬਣਦਾ ਹੈ ਨਾ, ਫਿਰ ਤਾਂ ਕਹਿ ਸਕਦਾ ਕਿ ਦੇਖੋ ਮੈਨੂੰ ਤੁਸੀਂ ਜਿੰਨੀ ਕੁ ਜ਼ਿੰਮੇਵਾਰੀ ਦਿੱਤੀ ਸੀ ਭਾਈ ਮੈਂ ਨਿਭਾ ਦਿੱਤੀ ਹੈ। ਪਰ ਪਾਰਟੀ ਪ੍ਰਧਾਨ ਤਾਂ ਉਹ ਸੀਗਾ ਜੀ, ਇਲੈਕਸ਼ਨ ਲੜਾਉਣ ਦੇ ਵਿੱਚ ਉਹਦਾ ਵੀ ਰੋਲ ਸੀ, ਤਾਂ ਇਖਲਾਕੀ ਤੌਰ ਤੇ ਜ਼ਿੰਮੇਵਾਰੀ ਤੇ ਉਹਦੀ ਵੀ ਹੋਏਗੀ, ਪ੍ਰੈਸ਼ਰ ਉਹਦੇ ਤੇ ਵੀ ਬਣੇਗਾ। ਸੋ ਹੋ ਸਕਦਾ ਉਸ ਪ੍ਰੈਸ਼ਰ ਦੇ ਚੱਲਦੇ ਆ ਜਾਂ ਆਪਣੇ ਭਵਿੱਖ ਨੂੰ ਵੇਖਦੇ ਆ ਸਿੱਧੂ ਕੁਝ ਐਸਾ ਫੈਸਲਾ ਲੈ ਲਵੇ। ਔਰ ਹਾਲ ਦੀ ਘੜੀ ਤੇ ਇਹ ਵੀ ਹੈ ਨਾ, ਇਹ ਵੀ ਇੱਕ ਬੜੀ ਵੱਡੀ ਗੱਲ ਹੋਏਗੀ ਕਿ ਆਮ ਆਦਮੀ ਪਾਰਟੀ ਲੈਂਦੀ ਕਿਹਨੂੰ ਆ। ਆਮ ਆਦਮੀ ਪਾਰਟੀ ਜਣੇ ਖੜੇ ਨੂੰ ਆਪਦੇ ਵਿੱਚ ਸ਼ਾਮਲ ਵੀ ਨਹੀਂ ਨਾ ਕਰੇਗੀ, ਲੜਾਈ ਤਾਂ ਉਹਨਾਂ ਨੇ ਜਿੱਤ ਲਈ ਹੈ। ਇਹ ਤਾਂ ਲੜੀ ਕੱਟਣਗੇ, ਇਹ ਤਾਂ ਸਾਫ਼ ਹੈ ਕਿ ਹੁਣ ਇੱਧਰ ਉੱਧਰ ਭੱਜਣਗੇ। ਕਾਂਗਰਸ ਟੁੱਟ ਭੱਜ ਜਿਹੜੀ ਹੈ, ਹੁਣ ਦੇਖਦੇ ਆ ਲੈਟਸ ਸੀ ਕਿ ਸਿੱਧੂ ਦਾ ਰਿਜ਼ਲਟ ਕੀ ਰਹਿੰਦਾ, ਫਿਰ ਉਸ ਤੋਂ ਬਾਅਦ ਸੰਭਾਵਨਾਵਾਂ ਤੇ ਖੇਡਿਆ ਜਾ ਸਕਦਾ ਹੈ ਕਿ ਕੀ ਸੰਭਾਵਨਾ ਬਣੇਗੀ, ਕੀ ਪੋਸੀਬਿਲਿਟੀ ਬਣੇਗੀ ਕਿ ਕੀ ਉਹ ਐਮਐਲਏ ਤੌਰ ਤੇ ਵਿਚਰਨਾ ਚਾਹੁੰਦਾ ਹੈ ਜਾਂ ਕੁਝ ਹੋਰ ਕਰਨਾ ਚਾਹੁੰਦਾ, ਉਹ ਤੇ ਬਾਅਦ ਦੀ ਗੱਲ ਹੈ। ਹਾਲ ਦੀ ਘੜੀ ਤੇ ਰਿਜ਼ਲਟ ਤੇ ਕਿਉਂਕਿ ਉੱਥੇ ਵੀ ਫਾਈਟ ਕਾਫੀ ਜ਼ਬਰਦਸਤ ਹੋ ਰਹੀ ਹੈ। ਜੀ ਜੀ, ਬਿਲਕੁਲ ਬਿਲਕੁਲ ਜੀ। ਤੇ ਹਰਵਿੰਦਰ ਜੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ? ਜੀ ਨਹੀਂ, ਸੋ ਜਿਹੜੇ ਰਿਜ਼ਲਟ ਆ ਹੁਣ ਉਹਨਾਂ ਦੀ ਕਾਊਂਟ ਅਸੀਂ ਦੇਖੀਏ ਤਾਂ ਤਕਰੀਬਨ 90 ਨੂੰ ਗਿਣਤੀ ਪਹੁੰਚ ਰਹੀ ਆ ਜੀ, 88 ਤੋਂ 90 ਵੇਰੀ ਕਰਦੀ ਪਈ ਆ। ਸੋ ਬਾਕੀ ਇਹਨਾਂ ਹੁੰਜਾ ਫੇਰ ਜਿਹੜੀ ਜਿੱਤ ਆ ਸ਼ਾਇਦ ਅਣਕਿਆਸੀ ਸੀ, ਅਨਐਕਸਪੈਕਟਡ ਸੀ ਜੀ। ਸੋ ਮਿੰਟੂ ਜੀ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਤੇ ਬਾਕੀ ਸਵੇਰ ਨੂੰ ਫਿਰ ਆਪਾਂ ਖਬਰ ਤੇ ਨਜ਼ਰ ਮਾਰਾਂਗੇ, ਫਿਰ ਕੌਣ ਕੀ ਕੁਝ ਵਾਪਰਿਆ ਆਂਕੜੇ ਤੇ ਨਜ਼ਰ ਆਏਗੀ। ਸ਼ੁਕਰੀਆ, ਧੰਨਵਾਦ ਜੀ। ਹਾਂਜੀ, ਪਹਾੜਾਂ ਤੇ ਵਾਪਰ ਗਿਆ ਜੀ, ਹੁਣ ਦੇਖਦੇ ਬਸ ਹੁਣ ਕਿਤਾਬਾਂ ਤੇ ਲਿਖ ਕੇ ਦੱਸਾਂਗੇ ਕੀ ਕਿੱਧਰ ਵਾਪਰਿਆ। ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਪਿਛਲੀ ਵਾਰੀ ਇੱਕ ਚੀਜ਼ ਹਰਵਿੰਦਰ ਜਗਮੋਹਨ ਆਪਾਂ ਦੇਖਦੇ ਸੀਗੇ, ਆਮ ਆਦਮੀ ਪਾਰਟੀ ਨੂੰ ਇਦਾਂ ਲੱਗ ਰਿਹਾ ਸੀਗਾ ਵੀ ਸਾਡੀ ਹਨੇਰੀ ਝੁੱਲ ਰਹੀ ਆ ਜੀ, ਤੇ ਹਰ ਇੱਕ ਜਾਣਾ ਆਪੋ ਆਪਣੇ ਆਪ ਨੂੰ ਮੁੱਖ ਮੰਤਰੀ ਐਲਾਨ ਰਿਹਾ ਸੀ ਜਾਂ ਸਮਝ ਰਿਹਾ ਸੀ, ਜਾਂ ਕੈਬਨਿਟ ਮੰਤਰੀ ਤੋਂ ਘੱਟ ਦਾ ਕੋਈ ਵੀ ਜਿਹੜਾ ਹੁਕਮ ਨਹੀਂ ਸੀ ਰਿਹਾ। ਇਸ ਵਾਰ ਆਈ ਥਿੰਕ ਆਮ ਆਦਮੀ ਪਾਰਟੀ ਦਾ ਇਸ ਦੇ ਉੱਤੇ ਥੋੜਾ ਜਾਬਤਾ ਰਿਹਾ ਹੈ, ਕੰਟਰੋਲ ਜਿਹੜਾ ਇਸ ਦੇ ਉੱਤੇ ਰਹੇ ਆ। ਜਿਹੜਾ ਇਹਨਾਂ ਨੇ ਆਈ ਥਿੰਕ ਸਿਆਣੀ ਗੱਲ ਕੀਤੀ, ਆਪਾਂ ਕਹਿ ਦਈਏ ਵੀ ਇੱਕ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਪਹਿਲਾਂ ਐਲਾਨ ਦਿੱਤਾ ਤਾਂ ਕਿ ਉਸ ਦੇ ਵਿੱਚ ਕੋਈ ਰੇੜਕਾ ਨਾ ਰਵੇ ਵੀ ਕੌਣ ਆ ਵੀ ਕੌਣ ਨਹੀਂ ਆ। ਤੇ ਆਈ ਥਿੰਕ ਜੇ ਕੋਈ ਹੋਰ ਐਲਾਨ ਦੇ ਤਾਂ ਸ਼ਾਇਦ ਇਹ ਨਤੀਜਾ ਪਤਾ ਨਹੀਂ, ਚਲੋ ਇਹ ਤਾਂ ਜੇ ਤਾਂ ਹੁਣ ਕਿਸੇ ਦੇ ਹੱਥ ਜਿਹੜੀ ਉਹ ਨਹੀਂ ਆਵੇਗੀ। ਵੱਡੇ ਜਿਹੜੇ ਆ ਇਹਨਾਂ ਦੇ ਮੋਹਰੇ ਦਰਪੇਸ਼ ਮਸਲੇ ਹੈਗੇ ਆ, ਜਿੱਦਾਂ ਮਿੰਟੂ ਹੁਣਾਂ ਨੇ ਦੱਸਿਆ ਆ, ਕਿੰਨਾ ਕੁ ਸਮਾਂ ਲੋਕ ਦੇਣਗੇ ਇਹਨਾਂ ਨੂੰ ਵੀ ਹਾਂ ਵੀ ਅਜੇ ਇਹਨਾਂ ਨੂੰ ਥੋੜ੍ਹਾ ਵਕਤ ਦਈਏ ਤਾਂ ਜੋ ਦੇਖੀਏ ਵੀ ਹਾਂ ਇਹ ਕੁਛ ਕਰਦੇ ਆ ਜਾਂ ਨਹੀਂ ਕਰਦੇ। ਇਹ ਹੁਣ ਵੱਡੇ ਜਿਹੜੇ ਉਹ ਸਵਾਲ ਰਹਿਣਗੇ। ਜਿਸ ਹਿਸਾਬ ਦੇ ਨਾਲ ਇਸ ਟਾਈਮ ਚੱਲ ਰਿਹਾ ਹੈ ਕੰਮ, ਤਾਂ ਆਮ ਆਦਮੀ ਪਾਰਟੀ 99 ਸੀਟਾਂ ਦੇ ਉੱਤੇ ਜਿਹੜੀ ਆ ਉਹ ਅੱਗੇ ਚੱਲ ਰਹੀ ਆ। ਪਿਛਲੀ ਵਾਰ ਦੇ ਮੁਕਾਬਲੇ 69 ਸੀਟਾਂ ਜਿਹੜੀਆਂ ਉਸ ਨਾਲੋਂ ਵੱਧ ਨੇ। 63 ਸੀਟਾਂ ਦਾ ਘਾਟਾ ਜਿਹੜਾ ਆ ਉਹ ਕਾਂਗਰਸ ਖਾ ਰਹੀ ਆ, 5 ਸੀਟਾਂ ਦਾ ਅਕਾਲੀ ਜਿਹੜਾ ਉਹ ਘਾਟਾ ਜਿਹੜਾ ਉਹ ਖਾ ਰਹੇ ਆ, ਤੇ ਇੱਕ ਜਿਹੜੇ ਆਜ਼ਾਦ ਸੀਗੇ ਜਿਹੜੇ ਉਹ ਇੱਕ ਘਾਟਾ ਖਾ ਰਹੇ ਤੇ ਜਿਹੜਾ ਤੇ ਭਾਜਪਾ 3 ਦੀਆਂ 3 ਉੱਥੇ ਹੀ ਆ ਬਰਾਬਰੀ। ਇੱਕ ਅਪਡੇਟ ਆਪਾਂ ਦਿੰਦੇ ਜਾਈਏ ਅੰਮ੍ਰਿਤਸਰ ਈਸਟ ਦੀ, ਫਿਰ ਤੋਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਤੀਜੇ ਤੇ ਚੱਲ ਰਹੇ ਸੀ ਉਹ ਜੰਪ ਮਾਰ ਕੇ ਇਸ ਟਾਈਮ ਦੂਜੇ ਦੇ ਉੱਤੇ ਆ ਚੁੱਕੇ ਨੇ। 10,000 ਵੋਟ ਦੇ ਉੱਤੇ ਜਿਹੜੇ ਚੱਲ ਰਹੇ ਨੇ ਨਵਜੋਤ ਸਿੰਘ ਸਿੱਧੂ ਤੇ ਜੀਵਨਜੋਤ ਕੌਰ 12,000 ਵੋਟ ਦੇ ਨਾਲ, ਤੇ 8800 ਵੋਟ ਦੇ ਉੱਤੇ ਬਿਕਰਮ ਸਿੰਘ ਮਜੀਠੀਆ। ਜੀ, ਉਹ ਇੱਕ ਤਾਂ ਪਹਿਲਾਂ ਹੀ ਜੇਲ੍ਹ 'ਚ ਨੇ, ਉਤੋਂ ਆ ਵੀ ਤੀਜੇ ਤੇ ਰਹੇ ਆ, ਸੋ ਸ਼ਾਇਦ ਝਟਕਾ ਜਿਹੜਾ ਉਹ ਵੱਧ ਨਾ ਲੱਗ ਜੇ। ਬਲਜਿੰਦਰ ਜੀ ਆਪਣੇ ਨਾਲ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਜੀ ਹੋਲਡ ਕਰਨ ਦੇ ਲਈ ਲੰਮਾ ਸਮਾਂ। ਇੰਨਾ ਕੋਈ ਚੱਕਰ ਨਹੀਂ ਭਾਈ। ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਮੈਂ ਆਸਟ੍ਰੇਲੀਆ ਤੋਂ ਬੋਲਦਾ। ਮੈਂ ਡੇਰਾ ਬਾਬਾ ਨਾਨਕ ਤੇ ਕਾਦੀਆਂ ਬਾਰੇ ਪੁੱਛਣਾ ਹੈ ਭਾਜੀ। ਜੀ, ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਜਿਹੜੇ ਰੰਧਾਵਾ ਸਾਹਿਬ ਆ ਬੜੇ ਥੋੜੇ ਜਿਹੇ ਮਾਰਜਨ ਦੇ ਨਾਲ ਅੱਗੇ ਚੱਲ ਰਹੇ ਆ, ਤੇ ਕਾਦੀਆਂ ਤੋਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਉਹ ਅੱਗੇ ਚੱਲ ਰਹੇ ਆ। ਜੀ, ਦੂਜੇ ਨੰਬਰ ਤੇ ਕੌਣ ਚੱਲ ਰਿਹਾ ਭਾਈ ਡੇਰਾ ਬਾਬਾ ਨਾਨਕ ਤੋਂ? ਜੀ, ਕਾਦੀਆਂ ਦਾ ਮੈਂ ਤੁਹਾਨੂੰ ਪਹਿਲਾਂ ਪੂਰਾ ਦੱਸ ਦਈਏ। ਪ੍ਰਤਾਪ ਸਿੰਘ ਬਾਜਵਾ 14,822, ਗੁਰਿਕਬਾਲ ਸਿੰਘ ਮਾਹਲ ਅਕਾਲੀ ਦਲ 14,392, ਤੇ ਜਗਰੂਪ ਸਿੰਘ ਸੇਖਵਾਂ ਆਮ ਆਦਮੀ ਪਾਰਟੀ 11,686 ਦੇ ਉੱਤੇ। ਇਹ ਕਾਦੀਆਂ ਦੀ ਰਿਪੋਰਟ। ਡੇਰਾ ਬਾਬਾ ਨਾਨਕ ਤੋਂ ਸੁਖੀ ਰੰਧਾਵਾ ਜਿਹੜੇ ਉਪ ਮੁੱਖ ਮੰਤਰੀ ਸੀ 15,540 ਵੋਟਾਂ ਦੇ ਨਾਲ ਨੰਬਰ 1 ਤੇ ਉੱਤੇ ਚੱਲ ਰਹੇ, ਤੇ ਨਾਲ ਹੀ ਰਵੀਕਰਨ ਕਾਲੋਂ ਅਕਾਲੀ ਦਲ ਦੇ 14,238।
ਸੋ ਤਕਰੀਬਨ 1300 ਵੋਟਾਂ ਦੇ ਫਰਕ ਨਾਲ ਪਿੱਛੇ। ਤੇ ਉਹਨਾਂ ਤੋਂ ਪਿੱਛੋਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਤਕਰੀਬਨ 10,608 ਵੋਟ ਦੇ ਨਾਲ ਜੇਤੂ ਨਹੀਂ, ਮੈਂ ਚਾਹੁੰਦਾ ਨੰਬਰ 1 ਤੋਂ ਤਕਰੀਬਨ 5,000 ਦੇ ਫਰਕ ਦੇ ਨਾਲ ਪਿੱਛੇ ਰਹੇ ਜੀ। ਥੈਂਕ ਯੂ ਬਲਜਿੰਦਰ ਜੀ, ਮਿਹਰਬਾਨੀ। ਥੈਂਕ ਯੂ ਜੀ। ਗੁਰਪ੍ਰੀਤ ਜੀ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆ ਦੱਸੋ ਜੀ ਕਿੱਦਾਂ ਬੀਬੀ ਭੱਠਲ ਦਾ ਕੀ ਹਾਲ ਆ, ਬਲਵਿੰਦਰ ਸਿੰਘ ਭੂੰਦੜ ਦਾ ਤੇ ਪ੍ਰੋਫੈਸਰ ਆਪਣੇ ਚੰਦੂ ਮਾਜਰਾ ਜੀ। ਸੋ ਤੁਸੀਂ ਇਹਨਾਂ ਜੇ ਹਲਕਾ ਹੋਏ ਤੇ ਉਹ ਹਲਕਾ ਤੁਸੀਂ ਮੈਨੂੰ ਦੱਸ ਦਿਓ ਜੀ। ਜਿਹੜਾ ਸਰਦੂਲਗੜ੍ਹ ਆ ਜੀ ਬਲਵਿੰਦਰ ਸਿੰਘ ਭੂੰਦੜ ਦਾ ਤੇ ਬੀਬੀ ਰਜਿੰਦਰ ਕੌਰ ਭੱਠਲ ਦਾ ਲਹਿਰਾ ਗਾਗਾ ਤੇ ਇਹ ਆਪਣਾ ਪ੍ਰੋਫੈਸਰ ਸਾਹਿਬ ਆਪਣੇ ਹੈਗੇ ਇੱਧਰੋਂ ਮੈਨੂੰ ਲੱਗਦਾ ਜਿਹੜੇ ਕੀ ਉਹਨਾਂ ਦਾ ਨਾਂ ਠੀਕ ਹੈ। ਤੁਹਾਨੂੰ ਲਹਿਰਾ ਗਾਗਾ ਦੇ ਜਿਹੜੇ ਆਪਾਂ ਦੱਸਦੇ ਜਾਈਏ, ਆਮ ਆਦਮੀ ਪਾਰਟੀ ਦੇ ਬਰਿੰਦਰ ਕੁਮਾਰ ਗੋਇਲ ਜਿਹੜੇ ਵਕੀਲ ਨੇ 40,000 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ ਤੇ 8 ਰਾਊਂਡ ਦੀ ਗਿਣਤੀ ਜਿਹੜੀ ਜੀ ਇੱਥੇ ਹੋ ਚੁੱਕੀ ਹੈ। ਤਕਰੀਬਨ ਅੱਧੇ ਤੋਂ ਜ਼ਿਆਦਾ ਰਾਊਂਡ ਆਪਾਂ ਕਹਿ ਦਈਏ ਇੱਥੋਂ ਦੇ ਪੂਰੇ ਹੋ ਚੁੱਕੇ ਆ ਤੇ ਜਿੱਤ ਦੇ ਤਰਫ ਨੂੰ ਵੱਧ ਚੁੱਕੇ ਨੇ। ਤੇ ਰਜਿੰਦਰ ਕੌਰ ਭੱਠਲ ਜਿਹੜੇ ਹੈਗੇ ਉਹ 11,000 ਵੋਟਾਂ ਦੇ ਨਾਲ ਦੂਜੇ ਨੰਬਰ 'ਤੇ, ਤੀਸਰੇ ਨੰਬਰ ਦੇ ਉੱਤੇ 18,000 ਵੋਟਾਂ ਦੇ ਨਾਲ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਜੀ ਅਕਾਲੀ ਦਲ ਦੇ ਦੂਜੇ ਨੰਬਰ ਦੇ ਉੱਤੇ। ਤੁਸੀਂ ਪ੍ਰੋਫੈਸਰ ਸਿੰਘ ਗੱਜਣ ਮਾਜਰਾ ਦੀ ਗੱਲ ਕਰਦੇ ਸੀ? ਨਹੀਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੀ। ਸੋ ਤੁਸੀਂ ਸਰਦੂਲਗੜ੍ਹ ਦੀ ਵੀ ਗੱਲ ਕੀਤੀ। ਸਰਦੂਲਗੜ੍ਹ ਦੇ ਵਿੱਚੋਂ ਦਲਰਾਜ ਸਿੰਘ ਜਿਹੜੇ ਭੂੰਦੜ ਜਿਹਨਾਂ ਤੁਸੀਂ ਗੱਲ ਕਰ ਰਹੇ ਸੀ ਉਹ ਤੀਜੇ ਨੰਬਰ ਦੇ ਉੱਤੇ ਚੱਲ ਰਹੇ ਅਕਾਲੀ ਦਲ ਦੇ। ਨੰਬਰ 1 ਦੇ ਉੱਤੇ ਗੁਰਪ੍ਰੀਤ ਸਿੰਘ ਬਨਵਾਲੀ ਜਿਹੜੇ ਆਮ ਆਦਮੀ ਪਾਰਟੀ ਦੇ 33,000 ਵੋਟਾਂ ਦੇ ਨਾਲ ਕਾਫੀ ਫਰਕ ਦੇ ਨਾਲ ਅੱਗੇ ਚੱਲ ਰਹੇ ਆ। ਤੇ ਦੂਜੇ ਨੰਬਰ ਤੇ ਬਿਕਰਮ ਸਿੰਘ ਕਾਂਗਰਸ ਦੇ 13,000 ਵੋਟਾਂ ਲੈ ਕੇ ਦੂਜੇ ਨੰਬਰ ਤੇ। ਪ੍ਰੇਮ ਸਿੰਘ ਚੰਦੂ ਮਾਜਰਾ ਅਨੰਦਪੁਰ ਸਾਹਿਬ ਤੋਂ ਨੇ ਸ਼ਾਇਦ ਉਹ ਤੇ ਜੀ। ਉਹਦੇ ਵਿੱਚ ਜੇ ਤੁਹਾਨੂੰ ਦੱਸਦੇ ਜਾਈਏ 5 ਰਾਊਂਡ ਦੀ ਜਿਹੜੀ ਕਾਊਂਟ ਹੋ ਗਈ ਆ ਤੇ 12,002 ਵੋਟ ਦੇ ਨਾਲ ਟੀਨੂ ਪਵਨ ਕੁਮਾਰ ਜੀ ਨਹੀਂ ਅਨੰਦਪੁਰ ਸਾਹਿਬ ਤੋਂ ਹਰਜੋਤ ਸਿੰਘ ਬੈਂਸ ਆਮ ਆਦਮੀ ਪਾਰਟੀ ਦੇ ਕਾਫੀ ਅੱਗੇ ਚੱਲ ਰਹੇ 47,516। ਇੱਥੇ 10 ਰਾਊਂਡ ਦੀ ਜਿਹੜੀਆਂ ਉਹ ਕਾਊਂਟਿੰਗ ਹੋ ਚੁੱਕੀ ਆ। ਇਹ ਜਿੱਤ ਗਏ ਨੇ ਸੀਟ ਆਪਾਂ ਕਹਿ ਸਕਦੇ ਹਾਂ ਜਿੱਤ ਕਿਉਂਕਿ ਟੋਟਲ 17 ਰਾਊਂਡ ਆ। ਤੇ ਕਾਂਗਰਸ ਤੇ ਕੰਵਰਪਾਲ ਸਿੰਘ 22,000 ਤੇ ਨੰਬਰ 3 ਦੇ ਉੱਤੇ ਡਾਕਟਰ ਪਰਮਿੰਦਰ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ। ਧੰਨਵਾਦ ਜੀ, ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੇ ਕਾਲਰ ਬਲਜੀਤ ਕੌਰ। ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਾਂ ਸਾਰੀ ਰਾਤ ਅਸੀਂ ਵੀ ਨਹੀਂ ਸੌਣਾ ਹੈਗਾ। ਪਿਛਲੀ ਵਾਰ ਤਾਂ ਤੁਹਾਨੂੰ ਦੱਸਦੇ ਆ ਵੀ ਸਾਡਾ ਅਸੀਂ ਆਟਾ ਭਟੂਰਿਆਂ ਦਾ ਆਟਾ ਗੁੰਨ ਲਿਆ ਵੀ ਖਵਾਉਣੇ ਆ ਸਵੇਰ ਨੂੰ। ਉਧਰ ਤਾਂ ਜਾਨੀ ਐ ਲੱਗੇ ਵੀ ਇੱਕ ਦੂਜੇ ਦੇ ਗਲ ਲੱਗ ਕੇ ਰੋਈਏ। ਵਾਰੀ ਹੋ ਗਈ ਸੀਗੀ ਜਾਈ ਮਤਲਬ ਜਦੋਂ ਬੰਦੇ ਨੂੰ ਐ ਹੁੰਦਾ ਵੀ ਸਾਡੀ ਪਾਰਟੀ ਆ ਅਸੀਂ ਉਹਦੇ ਲਈ ਕੁਛ ਕਰ ਰਹੇ ਹਾਂ ਉਹ ਸਾਡੇ ਲਈ ਕਰੂਗੀ। ਵੀ ਹੁਣ ਅੱਜ ਜਿਹੜੀ ਬਹੁਤ ਖੁਸ਼ੀ ਦੇ ਅੱਖਾਂ ਤੋਂ ਹੰਝੂ ਆ ਰਹੇ ਨੇ। ਤੇ ਮੈਂ ਪੁੱਛਣਾ ਸੀਗਾ ਕਿ ਮੈਨੂੰ ਬਾਗੇ ਪੁਰਾਣੇ ਦਾ ਪਤਾ ਚਾਹੀਦਾ ਇੱਕ ਮੋਗੇ ਦਾ। ਜੀ ਠੀਕ ਹੈ ਜੀ। ਜੀ ਬਾਗੇ ਪੁਰਾਣੇ ਦੇ ਵਿੱਚ 7 ਰਾਊਂਡ ਦੀ ਗਿਣਤੀ ਪੂਰੀ ਹੋਈ ਹੈ ਜਿਹਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ 36,000 ਵੋਟਾਂ ਨਾਲ। ਤੇ ਉਸ ਤੋਂ ਅੱਧੋ ਅੱਧ ਦੇ ਫਾਸਲੇ ਦੇ ਉੱਤੇ ਦੂਜੇ ਨੰਬਰ 'ਤੇ ਤੀਰਥ ਸਿੰਘ ਮਾਲਾ ਸ਼੍ਰੋਮਣੀ ਅਕਾਲੀ ਦਲ ਦੇ 18,000 ਵੋਟਾਂ ਨਾਲ। ਜੀ ਮੋਗੇ ਦੇ ਵਿੱਚ ਡਾਕਟਰ ਅਮਨਦੀਪ ਅਰੋੜਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ 15,784 ਵੋਟ ਦੇ ਨਾਲ ਪਹਿਲੇ 'ਤੇ ਆ। ਦੂਜੇ ਦੇ ਉੱਤੇ 9,053 ਵੋਟ ਦੇ ਨਾਲ ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ ਜਿਹੜੀ ਉਹ ਕਾਂਗਰਸ ਦੀ ਦੂਜੇ ਨੰਬਰ 'ਤੇ ਚੱਲ ਰਹੀ ਹੈ। ਅੱਛਾ ਥੈਂਕ ਯੂ ਜੀ। ਤੀਜੇ ਨੰਬਰ 'ਤੇ ਅਕਾਲੀ ਦਲ ਦੇ ਮੱਖਣ ਬਰਾੜ ਹੋਣੀ। ਹਾਂਜੀ ਜਸਵੀਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਅੱਛਾ ਜੀ ਅੱਜ ਵੈਸੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਜਦੋਂ ਪਹਿਲੀ ਇਲੈਕਸ਼ਨ ਹੋਈ ਸੀ ਆਮ ਆਦਮੀ ਦੀ ਉਦੋਂ 20-22 ਸੀਟਾਂ ਵੜ ਗਿਆ। ਮੈਂ ਕਿਹਾ ਹਜੇ ਤਾਂ ਸਟਾਰਟਿੰਗ ਆ, ਜਿੱਤੇ ਹਾਰੇ ਨਹੀਂ ਜਿੱਤੇ ਹੀ ਸਮਝ ਲਓ। ਪਰ ਮੈਂ ਕਹਿਣਾ ਚਾਹੁੰਦਾ ਸੀ ਇੱਕ ਤਾਂ ਜਿਹੜਾ ਝੂਠਾ ਸਾਧ ਛੱਡਿਆ ਸੀ ਉਹਦਾ ਕੋਈ ਬੈਨੀਫਿਟ ਹੋਇਆ ਨਹੀਂ ਕਿਸੇ ਨੂੰ ਤੇ ਬਦਨਾਮੀ ਵਾਧੂ ਹੀ ਕਰਾਈ ਨਾ 3 ਵੀਕਾਂ ਤੇ ਆ ਕੇ। ਜੀ ਜੀ ਕੋਈ ਫਾਇਦਾ ਤਾਂ ਹੋਇਆ ਨਹੀਂ ਨਾ ਲੱਗਦਾ ਤਾਂ ਨਹੀਂ ਜੀ। ਸਿਰ 'ਚ ਸਵਾਹ ਇਹਨਾਂ ਨੇ ਬੀਜੇਪੀ ਨਹੀਂ ਪਵਾ ਲਈ ਤੇ ਜਿਹੜੇ ਨਾਲ ਚਮਚੇ ਉਹਨਾਂ ਨੇ ਪਵਾ ਲਈ ਨਾ ਜੀ। ਤੇ ਦੂਜਾ ਮੈਂ ਕਹਿੰਦਾ ਵਿਅਕਤੀ ਵਧੀਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੇ ਜਿਹੜੀ ਬੇਅਦਬੀ ਕੀਤੀ ਉਹਦਾ ਰਿਜ਼ਲਟ ਮਿਲ ਗਿਆ। ਬਾਦਲ ਨੂੰ ਜੀਦੇ ਨੂੰ ਮਿਲ ਗਿਆ ਤੇ ਦੋਆਂ ਨੂੰ ਮਿਲ ਜਾਣਾ। ਮੂੰਹ ਤੇ ਚਪੇੜ ਨੇ ਬਹੁਤ ਵੱਡੀ ਆ ਜੀ। ਥੈਂਕ ਯੂ ਜੀ। ਜੇ ਇਹੋ ਜਿਹਾ ਕੋਈ ਵੀ ਕੰਮ ਕਰੇ ਜੇ ਗੁਰੂ ਸਾਹਿਬ ਨਾਲ ਮੱਥਾ ਲਾਉਣਾ ਫਿਰ ਐਂਡ ਤੇ ਏਦਾਂ ਹੋਣਾ ਨਾ ਜੀ।
ਜੀ ਬਿਲਕੁਲ ਤੇ ਮੇਰੇ ਖਿਆਲ ਖੁੱਲ ਕੇ 5 ਸਾਲ ਦੇਣੇ ਚਾਹੀਦੇ, ਆਮ ਆਦਮੀ ਨੂੰ ਮੌਕਾ ਪੂਰਾ ਦੇਣਾ ਚਾਹੀਦਾ। ਏਦਾਂ ਨਹੀਂ ਹੈ ਵੀ ਗਲਤ ਕਰਨ ਲੱਗੇ ਕਿ 70 ਸਾਲ ਆਪਾਂ ਖਾਧਾ ਹੀ ਆ ਇੰਨਾ ਕੁਛ, ਤੇ ਇਹਨਾਂ ਨੂੰ 5 ਸਾਲ ਦੇਣ ਵਿਚਾਰਿਆਂ ਨੂੰ ਕੋਈ ਨਹੀਂ, ਚੰਗਾ ਹੀ ਕਰਨਗੇ ਜੋ ਕਰਨਗੇ ਨਾ ਜੀ। ਥੈਂਕ ਯੂ ਜੀ। ਕੋਈ ਨਹੀਂ, ਐਰਕਾ ਤਾਂ ਪੱਕਾ ਮੌਕਾ ਮਿਲ ਗਿਆ ਜੀ। ਤੇ ਬਹੁਤ ਸਾਰੇ ਜਿਹੜੇ ਸਾਡੇ ਫੇਸਬੁੱਕ ਵਾਲੇ ਪੁੱਛ ਰਹੇ ਆ, ਅਮਰਗੜ੍ਹ ਹਲਕੇ ਦੀ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਬਾਰੇ ਜੇ ਅਪਡੇਟ ਕਰਦੇ ਜਾਈਏ। ਪਹਿਲੇ ਨੰਬਰ ਦੇ ਉੱਤੇ ਉੱਥੇ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ, ਉਹ ਚੱਲ ਰਹੇ ਨੇ 15,965 ਵੋਟ ਦੇ ਨਾਲ। ਦੂਜੇ ਨੰਬਰ ਦੇ ਉੱਤੇ ਸਿਮਰਨਜੀਤ ਸਿੰਘ ਮਾਨ 10,388 ਵੋਟ, ਤੇ ਜਿਹੜੀਆਂ ਥੋੜ੍ਹੀਆਂ ਹੀ ਜਿਹੜੀਆਂ 16 ਵੋਟਾਂ ਦੇ ਨਾਲ ਉਹਨਾਂ ਦੇ ਮਗਰ ਇਕਬਾਲ ਸਿੰਘ ਜਿਹੜੇ ਜੁੰਡੀਆਂ ਆ, ਉਹ 10,372 ਵੋਟ ਦੇ ਨਾਲ ਉਹ ਤੀਜੇ ਨੰਬਰ ਤੇ ਚੱਲ ਰਿਹਾ। ਤ੍ਰਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਪਰ ਜਿਹੜੇ ਗੱਜਣ ਮਾਜਰਾ ਹੋਣੀ ਆ ਹਾਲ ਦੀ ਘੜੀ ਜਿਹੜੀ 5500 ਵੋਟ ਦੇ ਨਾਲ ਕਹਿ ਸਕਦੇ ਆ ਆਪਣੇ ਨੇੜੇ ਸਿਮਰਨਜੀਤ ਸਿੰਘ ਮਾਨ ਤੋਂ ਅੱਗੇ ਜਿਹੜੇ ਉਹ ਚੱਲ ਰਹੇ ਆ। ਇੱਥੇ ਦੀਪ ਸਿੱਧੂ ਦਾ ਜਿਹੜਾ ਫੈਕਟਰ ਆ ਜ਼ਰੂਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਆ ਵੀ ਜਿਹੜੇ ਸਿਮਰਨਜੀਤ ਸਿੰਘ ਮਾਨ ਹੋਣਾ ਦੀਆਂ ਅਦਰਵਾਈਜ਼ ਵੋਟਾਂ ਦੇ ਵਿੱਚ ਪਹਿਲੋਂ ਦੇ ਨਾਲੋਂ ਜਿਹੜਾ ਆ ਉਹ ਕਾਫੀ ਜਿਹੜਾ ਆ ਇਜ਼ਾਫਾ ਹੈ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ ਹੈਗਾ ਆ ਜੀ। ਤੇ ਅਗਲੇ ਜਿਹੜੇ ਕਾਲਰ ਉਹਨਾਂ ਨਾਲ ਜੇ ਗੱਲ ਕਰੀਏ, ਰਾਜ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਰਾਜ ਜੀ। ਇੰਦਰਜੀਤ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣੇ ਦੂਜੇ ਦਾ ਮੰਜਾ ਢਿੱਲਾ ਕਸਣ ਕਰਨ ਵਾਲੇ ਤੇ ਇੱਧਰ ਬੱਕਰੀ ਵਾਲੇ ਬੰਦਿਆਂ ਲਈ ਕੋਈ ਬੱਕਰੀ ਉਹਨਾਂ ਨੇ ਕੋਈ ਖੋਲ ਕੇ ਲੈ ਗਿਆ ਜਾਂ ਕਿਵੇਂ ਉਹਨਾਂ ਨੇ ਮੰਜੇ ਢਿੱਲਾ ਹੋਇਆ ਕਿ ਨਹੀਂ? ਇੱਕ ਇਹ ਦੱਸਿਓ ਜੀ। ਇੱਕ ਗੁਰੂ ਸਾਹਿਬ ਦੀ ਬੇਨਤੀ ਕਰਨ ਵਾਲੇ ਆ ਜਿਹੜੇ ਬਾਦਲ ਕੇ, ਇਹਨਾਂ ਦੀ ਕੋਈ ਕਿਵੇਂ ਬੇਇੱਜ਼ਤੀ ਬੂਝਤੀ ਜਿਵੇਂ ਹੋਈ ਕਿ ਗੁਰੂ ਸਾਹਿਬ ਦੀ ਤਾਂ ਇਹਨਾਂ ਨੇ ਬਹੁਤ ਬੇਇੱਜ਼ਤੀ ਕੀਤੀ, ਇਹਨਾਂ ਨੇ ਆਪਦੀ ਵੀ ਬੇਇੱਜ਼ਤੀ ਹੋ ਰਹੀ ਹੈ ਕਿ ਨਹੀਂ ਜੀ? ਤੇ ਦੂਜਾ ਇੱਕ ਸਵਾਲ ਹੋਰ ਸੀਗਾ, ਜਿਹੜਾ ਕੈਪਟਨ ਕਹਿੰਦਾ ਸੀਗਾ ਮੇਰੀ ਕਾਂਗਰਸ ਵਿੱਚ ਮੇਰੀ ਬੇਇੱਜ਼ਤੀ ਹੋਈ ਆ, ਤੇ ਹੁਣ ਤੂੰ ਗੁਰੂ ਸਾਹਿਬ ਦੀ ਬੇਇੱਜ਼ਤੀ ਕਰਕੇ ਗੁਰਦੁਆਰਾ ਸਾਹਿਬ ਦੀ ਸਹੁੰ ਚੱਕ ਕੇ ਬੇਇੱਜ਼ਤੀ ਕਰਾ ਕੇ ਉਦੋਂ ਗੁਰੂ ਸਾਹਿਬ ਦੀ ਬੇਇੱਜ਼ਤੀ ਨਹੀਂ ਹੋਈਗੀ, ਜਦੋਂ ਹੁਣ ਤੇਰੀ ਬੇਇੱਜ਼ਤੀ ਹੋਈ ਤਾਂ ਤੈਨੂੰ ਪਤਾ ਲੱਗਿਆ। ਤੇ ਸਾਡੀ ਸੰਗਤ ਨੇ ਇਹਨਾਂ ਦੀ ਬੇਇੱਜ਼ਤੀ ਕੀਤੀ ਕਿ ਨਹੀਂ ਕੀਤੀ ਕੈਪਟਨ ਦੀ? ਥੈਂਕ ਯੂ ਜੀ। ਥੈਂਕ ਯੂ ਜੀ। ਉਹਦੇ ਵਿੱਚ ਇਹ ਵੇਖੇ ਕਿ ਅਸੀਂ ਪਟਿਆਲਾ ਤੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਲੋਕ ਕਾਂਗਰਸ ਪਾਰਟੀ ਦੇ 15,000 ਵੋਟਾਂ ਲੈ ਕੇ ਦੂਜੇ ਨੰਬਰ ਤੇ ਚੱਲ ਰਹੇ ਤੇ, ਜਦਕਿ ਪਹਿਲੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਅਜੀਤਪਾਲ ਸਿੰਘ ਕੋਹਲੀ 26,000 ਦੇ ਫਰਕ ਨਾਲ, ਸੋ ਤਕਰੀਬਨ 11,000 ਦੇ ਫਰਕ ਦੇ ਨਾਲ ਅੱਗੇ ਚੱਲ ਰਹੇ। 7 ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ, ਟੋਟਲ 13 ਰਾਊਂਡ। ਇਹ ਗੈਪ ਕੱਢਣਾ ਥੋੜਾ ਜਿਹਾ ਔਖਾ। ਜੀ। ਸੋ ਇੱਕ ਚੀਜ਼ ਆਪਾਂ ਰਾਈਟ ਨਾਓ ਮੈਂ ਦੇਖ ਰਿਹਾ ਹਾਂ, ਆਮ ਆਦਮੀ ਪਾਰਟੀ ਹੁਣ ਲੀਡ ਤੇ ਰਿਜ਼ਲਟਸ ਦੇ ਵਿੱਚ 91 ਦੇ ਉੱਤੇ ਪਹੁੰਚ ਗਈ ਆ। 90 ਦੇ ਆંકੜੇ ਨੂੰ ਉਹਨਾਂ ਨੇ ਪਾਰ ਜਿਹੜਾ ਉਹ ਕਰ ਲਿਆ ਆ। ਕਾਂਗਰਸ 14 ਦੇ ਉੱਤੇ, ਅਕਾਲੀ ਦਲ ਬਸਪਾ 8, ਭਾਜਪਾ 3 ਤੇ ਆਜ਼ਾਦ ਉਮੀਦਵਾਰ 1 ਜਿਹੜੇ ਆ ਉਹ ਇਸ ਟਾਈਮ ਚੱਲ ਰਹੇ ਆ। ਸੁਲਤਾਨਪੁਰ ਲੋਧੀ ਤੋਂ ਗੁਰਜੀਤ ਸਿੰਘ ਸੋਢੀ ਦੇ ਜੀ। ਸੋ ਉਹਦੇ ਵਿੱਚ ਇੱਕ ਜ਼ਰੂਰੀ ਇਹ ਹੈ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਸੀ, ਜਦੋਂ ਮੈਂ ਹੁਣੇ ਦੇਖਿਆ, ਉਹ ਹੁਣ ਬੀਬੀ ਜਗੀਰ ਕੌਰ। ਤੇ ਆਪਣੇ ਅਗਲੇ ਜਿਹੜੇ ਕਾਲਰ ਨੇ ਸੁਦਰਸ਼ਨ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਫਤਿਹ। ਕਿਹੜਾ ਰਾਣਾ? ਗੁਰਜੀਤ ਸਿੰਘ ਰਾਣਾ ਧਰਮਕੋਟ ਸੀਗਾ, ਤੇ ਆਪਣੇ ਇੱਕ ਲੱਖਾ ਸਧਾਣਾ ਦਾ ਤੇ ਇੱਕ ਲੁਧਿਆਣੇ ਵਾਲੀ ਜਿਹੜੇ ਬੈਂਸ ਸਾਹਿਬ ਤਾਂ ਕਾਫੀ ਪਿੱਛੇ ਚੱਲ ਰਹੇ ਆ ਜੀ, ਉਹਨਾਂ ਦੀ ਜਿਹੜੀ ਗਿਣਤੀ। ਹਾਂਜੀ, ਸੋ ਧਰਮਕੋਟ ਦੇ ਉੱਤੇ ਅਸੀਂ ਗੱਲ ਕਰਦੇ ਹਾਂ ਤੇ ਧਰਮਕੋਟ ਦੇ ਉੱਤੇ ਨੰਬਰ 1 ਦੇ ਉੱਤੇ ਆਮ ਆਦਮੀ ਪਾਰਟੀ ਦੇ ਦਵਿੰਦਰਜੀਤ ਸਿੰਘ ਲਾਡੀ, ਉਹ ਤਕਰੀਬਨ 30,000 ਵੋਟਾਂ ਦੇ ਉੱਤੇ ਚੱਲ ਰਹੇ ਆ। ਤੇ ਨੰਬਰ 2 ਦੇ ਉੱਤੇ ਜਿਹੜੇ ਕਹਿ ਲਓ ਕਿ ਕੰਪੀਟੀਸ਼ਨ ਹੀ ਆ, ਜਥੇਦਾਰ ਤੋਤਾ ਸਿੰਘ ਅਕਾਲੀ ਦਲ ਤੇ ਕਾਂਗਰਸ ਦੇ ਸੁਖਜੀਤ ਸਿੰਘ ਕਾਕਾ ਲੋਹਗੜ੍ਹ, ਤਕਰੀਬਨ ਦੋਹਾਂ ਦੀ 16,000 ਦੇ ਕਰੀਬ ਵੋਟਾਂ ਵਾ। ਪਰ ਇਹਦੇ ਤੋਂ ਕਿਉਂਕਿ 7 ਰਾਊਂਡ ਹੁਣ ਤੱਕ ਜਾ ਚੁੱਕੇ ਆ ਤੇ ਉਹਨਾਂ ਦੇ ਵਿੱਚ ਜਿਹੜਾ ਲੀਡ ਆ ਉਹ ਕਾਫੀ ਜ਼ਿਆਦਾ ਆਮ ਆਦਮੀ ਪਾਰਟੀ ਦੀ ਲੈ ਗਈ ਹੈ। ਸੋ ਲੱਗਦਾ ਕਿ ਇੱਥੋਂ ਆਮ ਆਦਮੀ ਪਾਰਟੀ ਇਹ ਸੀਟ ਕੱਢ ਜਾਏਗੀ ਜੀ। ਤੇ ਮੌੜ ਲੱਖਿਆ ਸਧਾਣਾ ਉਹ ਪਿੱਛੇ ਰਹਿ ਗਿਆ, ਉਹ ਦੂਜੇ ਨੰਬਰ ਤੇ ਹੀ ਆ ਹੈ ਤਾਂ, ਪਰ ਫਰਕ ਬਹੁਤ ਜ਼ਿਆਦਾ ਪੈ ਗਿਆ ਆ। 9,000 ਵੋਟ ਦਾ ਫਰਕ ਉਹ ਪਿੱਛੇ ਆ। ਸੁਖਵੀਰ ਸਿੰਘ ਆਮ ਆਦਮੀ ਪਾਰਟੀ 17,373 ਤੇ ਲੱਖਾ ਸਧਾਣਾ 8714 ਵੋਟ ਜਿਹੜੀ ਉਹ ਦੂਜੇ ਨੰਬਰ ਤੇ ਆ। ਇੱਕ ਜੀ ਫਰਕ ਜ਼ਿਆਦਾ ਪੈ ਗਿਆ ਜੀ। ਇੱਕ VIP ਸੀਟ ਜਿਹੜੀ ਜਲਾਲਾਬਾਦ ਦੀ, ਉਸਦੀ ਅਪਡੇਟ ਦਿੰਦੇ ਜਾਈਏ ਕਿ 5ਵੇਂ ਰਾਊਂਡ ਦੇ ਵਿੱਚ ਹੁਣ ਕਾਫੀ ਪਿਛੜਦੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ 16,000 ਵੋਟ ਤੇ 23,000 ਵੋਟਾਂ ਦੇ ਉੱਤੇ ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੀ ਲੀਡ ਕਰ ਰਹੇ ਨੇ ਜੀ। ਜੀ ਸੋ
ਜ਼ਿਆਦਾ ਹੀ ਫਰਕ ਜਿਹੜਾ ਉਹ ਪੈਂਦਾ ਜਾ ਰਿਹਾ ਹੈ, ਅਨਲੈਸ ਇਹਨਾਂ ਦੇ ਕੋਈ ਅਜਿਹੇ ਬੂਥ ਪਏ ਨੇ ਜਿੱਥੇ ਬਹੁਤ ਜ਼ਿਆਦਾ ਵੋਟ ਇਹਨਾਂ ਦੀ ਜਿਹੜੀ ਆਵਾਜ਼ ਜੀ ਆਵੇ। ਜਲਾਲਾਬਾਦ ਹਲਕੇ ਦੇ ਟੋਟਲ 18 ਰਾਊਂਡ ਹਜੇ ਦਿਖਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ 5 ਆਏ ਨੇ। ਸੋ ਹਜੇ ਕਾਫੀ ਇੰਤਜ਼ਾਰ ਇੱਥੇ ਕਰਨਾ ਕਰਨਾ ਪੈ ਸਕਦਾ ਹੈ ਜੀ। ਪਰਮਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਪਰਮਿੰਦਰ ਜੀ ਸਤਿ ਸ਼੍ਰੀ ਅਕਾਲ। ਜੀ। ਠੀਕ ਹੈ ਜੀ। ਸੋ ਜੇ ਤੁਹਾਨੂੰ ਪਹਿਲਾਂ ਨਕੋਦਰ ਦਾ ਆਪਾਂ ਦੱਸਦੇ ਜਾਈਏ ਤਾਂ ਨਕੋਦਰ ਦੇ ਵਿੱਚ 6 ਰਾਊਂਡ ਕੰਪਲੀਟ ਹੋਏ ਆ। ਉੱਥੇ ਫਸਵਾਂ ਮੁਕਾਬਲਾ ਇਸ ਟਾਈਮ ਆ। ਸ਼੍ਰੋਮਣੀ ਅਕਾਲੀ ਦਲ ਦੇ ਵਡਾਲਾ ਜਿਹੜੇ ਨੇ ਉਹ ਇਸ ਟਾਈਮ ਅੱਗੇ ਚੱਲ ਰਹੇ ਨੇ 13,756 ਵੋਟ। ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਇੰਦਰਜੀਤ ਕੌਰ ਮਾਨ 13,083। ਸੋ 650 ਵੋਟ ਦਾ ਇੱਥੇ ਫਰਕ ਆ। ਨਵਜੋਤ ਸਿੰਘ ਦਾਹੀਆ ਕਾਂਗਰਸ ਦੇ 12,241। ਇਹ ਪੂਰਾ ਤ੍ਰਿਕੋਣਾ ਮੁਕਾਬਲਾ ਜਿਹੜਾ ਇਸ ਟਾਈਮ ਇੱਥੇ ਦੇਖਣ ਨੂੰ ਮਿਲ ਰਿਹਾ। ਇੱਥੇ ਕੋਈ ਵੀ ਬਾਜੀ ਜਿਹੜਾ ਉਹ ਮਾਰ ਸਕਦਾ ਹੈ ਜੀ। ਨਾਲ ਫਲੋਰ ਹਲਕੇ ਦੇ ਉੱਤੇ ਕਾਂਗਰਸ ਅੱਗੇ ਚੱਲ ਰਹੀ ਹੈ 18,714 ਵੋਟਾਂ ਦੇ ਨਾਲ। ਤੇ ਨੰਬਰ 2 ਦੇ ਉੱਤੇ ਪ੍ਰੇਮ ਕੁਮਾਰ ਆਮ ਆਦਮੀ ਪਾਰਟੀ ਦੇ ਤਕਰੀਬਨ 14,000 ਤੇ ਬਲਦੇਵ ਸਿੰਘ ਖਹਿਰਾ ਸ਼੍ਰੋਮਣੀ ਅਕਾਲੀ ਦਲ 13,000। ਸੋ ਚੌਧਰੀ ਸਾਹਿਬ ਵਿਕਰਮਜੀਤ ਸਿੰਘ ਕਾਂਗਰਸ ਦੇ ਤਕਰੀਬਨ 4,000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਮੈਂ ਵੀ ਜਿੱਦਾਂ ਆਪਣੇ ਜੇ ਅਗਰ ਤੁਹਾਨੂੰ ਲੋੜ ਹੋਊਗੀ ਤਾਂ ਮੈਂ ਤੁਹਾਡੇ ਲਈ ਕੰਮ ਕਰ ਸਕਦਾ ਹਾਂ ਤੇ ਜੀ ਤੁਸੀਂ ਚਾਹੋਗੇ ਤਾਂ ਮੈਂ ਤੁਸੀਂ ਆਫਲਾਈਨ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਸੋ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ ਜੀ। ਭਾਜੀ ਨਾਲ ਦੇ ਨਾਲ ਅਸੀਂ ਆਫਲਾਈਨ ਗੱਲ ਕਰਦੇ ਹਾਂ ਜੀ। ਆਪਣੇ ਨਾਲ ਅਗਲੇ ਕਾਲਰ ਨੇ ਵਿਕ। ਆਪਣਾ ਕਪੂਰਥਲੇ ਬਾਰੇ ਪੁੱਛਣਾ ਜੀ, ਕਪੂਰਥਲੇ ਦਾ ਕੀ ਹਾਲ ਹੈ ਜੀ? ਕਪੂਰਥਲੇ ਦੀ ਅਸੀਂ ਗੱਲ ਕਰਦੇ ਹਾਂ ਤੇ ਉੱਥੇ ਆਲਮੋਸਟ ਜਿਹੜੀ ਗਿਣਤੀ ਆ ਉਹ ਖਤਮ ਹੋ ਚੱਲੀ ਹੈ। 14 ਚੋਂ 13 ਰਾਊਂਡ ਜਿਹੜੇ ਆ ਉਹ ਕਾਊਂਟ ਹੋ ਚੁੱਕੇ ਆ। ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਜਿਹੜੇ 40,000 ਵੋਟਾਂ ਦੇ ਲੈ ਕੇ ਸਭ ਤੋਂ ਅੱਗੇ ਆ। ਸੋ ਆਲਮੋਸਟ ਜਿੱਤੇ ਹੀ ਸਮਝੋ, ਕਿਉਂਕਿ ਇੱਕ ਰਾਊਂਡ ਰਹਿ ਗਿਆ। ਨੰਬਰ 2 ਦੇ ਉੱਤੇ ਆਮ ਆਦਮੀ ਪਾਰਟੀ ਦੇ ਮੰਜੂ ਰਾਣਾ ਹੈਗੇ ਉਹ 6,000 ਵੋਟਾਂ ਤੋਂ ਪਿੱਛੇ ਚੱਲ ਰਹੇ। ਸੋ ਇੱਥੋਂ ਜੀ ਰਾਣਾ ਗੁਰਜੀਤ ਸਿੰਘ ਆਪਣੀ ਜਿੱਤ ਆਲਮੋਸਟ ਦਰਜ ਕਰਾ ਚੁੱਕੇ ਆ। ਥੈਂਕ ਯੂ ਜੀ। ਸੋ ਚੱਲਦੇ ਆਪਾਂ ਆਪਣੇ ਨੈਕਸਟ ਕਾਲਰ ਦੇ ਵੱਲ। ਆਪਾਂ ਦੱਸਦੇ ਜਾਈਏ ਜੀ ਇੱਕ ਹਾਲ ਥੋੜ੍ਹਾ ਜਿਹਾ ਨੇੜ ਦੀਆਂ ਜਿਹੜੇ ਜੇ ਰਾਜ ਉਹਨਾਂ ਦਾ ਵੀ ਉੱਤਰ ਪ੍ਰਦੇਸ਼ ਜਿਹੜਾ ਕਿ ਭਾਰਤ ਦਾ ਸਭ ਤੋਂ ਵੱਡਾ ਸੂਬਾ ਵੋਟਾਂ ਦੇ ਸੀਟਾਂ ਦੇ ਪੱਖੋਂ 272 ਸੀਟਾਂ ਦੇ ਨਾਲ ਬੀਜੇਪੀ ਉੱਥੇ ਜਿਹੜੀ ਜੀ ਲੀਡ ਕਰ ਰਹੀ ਹੈ। 118 ਦੇ ਉੱਤੇ ਦੂਜੀ ਸਮਾਜਵਾਦੀ ਪਾਰਟੀ ਤੇ ਪੰਜਾਬ ਨੂੰ ਛੱਡ ਕੇ ਲਗਭਗ ਹਰੇਕ ਜਿੰਨੀਆਂ ਵੀ ਸਟੇਟਸ ਦੇ ਵਿੱਚ ਹੋਰ ਵੋਟਾਂ ਸੀਗੀਆਂ ਬੀਜੇਪੀ ਜਿਹੜੀ ਜਿੱਤ ਦੀ ਨਜ਼ਰ ਆ ਰਹੀ ਹੈ। ਤੇ ਆਮ ਆਦਮੀ ਪਾਰਟੀ ਗੋਆ ਦੇ ਵਿੱਚ ਵੀ ਇਸ ਵਾਰੀ ਖਾਤਾ ਖੋਲ੍ਹਦੀ ਹੋਈ ਨਜ਼ਰ ਆ ਰਹੀ ਹੈ। 2 ਸੀਟਾਂ ਦੇ ਉੱਤੇ ਉਹ ਅੱਗੇ ਚੱਲ ਰਹੀ ਹੈ ਤੇ ਸਰਕਾਰ ਉੱਥੇ ਗੋਆ ਦੇ ਵਿੱਚ ਹੰਗ ਅਸੈਂਬਲੀ ਵੱਲ ਨੂੰ ਜਿਹੜੇ ਨਤੀਜੇ ਇਸ ਟਾਈਮ ਵਧ ਰਹੇ ਨੇ। ਤੇ ਮਨੀਪੁਰ ਜਿਹੜੀ ਇੱਕ ਹੈਗੀ ਆ ਇੱਕ ਕਾਫੀ ਈਸਟ ਵਾਲਾ ਜਿਹੜੀ ਸਟੇਟ ਹੈ ਉੱਥੇ ਬੀਜੇਪੀ ਲਗਭਗ ਸਰਕਾਰ ਬਣਾਉਣ ਦੇ ਕਰੀਬ। ਜੀ। ਜਿਹੜੀ ਹੰਗ ਅਸੈਂਬਲੀ ਹੁੰਦੀ ਉੱਥੇ ਆਪਾਂ ਲਿਖ ਲਿਆ ਕਰੀਏ ਵੀ ਭਾਜਪਾ ਦੀ ਵੀ ਬਣਨੀ ਆ। ਜੀ ਬਿਲਕੁਲ, ਕਿਉਂਕਿ ਵੱਡੀ ਪਾਰਟੀ ਉਹਨਾਂ ਦੀ ਹੈ। ਉੱਥੇ ਜਿਨ੍ਹਾਂ ਦੀ ਮੈਜੋਰਟੀ ਹੁੰਦੀ ਆ ਉਹਨਾਂ ਨੂੰ ਪਿੱਛੇ ਕਰਕੇ ਆਪਣੀ ਬਣਾ ਜਾਂਦੇ ਆ। ਇਹਦੇ ਵਿੱਚ ਤਾਂ ਫਿਰ ਵੱਡੀ ਪਾਰਟੀ ਦੇ ਤੌਰ ਦੇ ਉੱਤੇ ਉੱਭਰ ਕੇ ਜਿਹੜੇ ਉੱਥੇ ਆ ਰਹੇ ਆ। ਜੋਗੀ ਦਾ ਜਿਹੜਾ ਆ ਉਹ ਚੱਲਿਆ ਵੋਟਾਂ ਸੀਟਾਂ ਭਾਵੇਂ ਉਹਦੀਆਂ ਥੋੜ੍ਹੀਆਂ ਜਿਹੀਆਂ ਘਟੀਆਂ ਪਹਿਲਾਂ ਦੇ ਮੁਕਾਬਲੇ, ਪਰ ਉੱਥੇ ਦੇ ਵੋਟਰ ਨੇ ਹਿੰਦੂਤਵ ਦੇ ਪੱਤੇ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਉਹ ਮੋਹਰ ਲਾਈ ਆ। ਜਿਹੜਾ ਕਿਸਾਨੀ ਦਾ ਜਿਹੜਾ ਸੀਗਾ ਉਸ ਦਾ ਵੀ ਕੋਈ ਬਹੁਤਾ ਅਸਰ ਜਿਹੜਾ ਆ ਉਹ ਦੇਖਣ ਨੂੰ ਸ਼ਾਇਦ ਕੁਝ ਕਹਿ ਨਹੀਂ ਸਕਦੇ। ਕੁਝ ਸੀਟਾਂ ਤੇ ਮੇ ਵੀ ਪਿਆ ਹੋ ਸਕਦਾ। ਇਹਨੂੰ ਅਸੀਂ ਜਦੋਂ ਕੈਲਕੂਲੇਟ ਕਰਾਂਗੇ ਈਸਟ ਯੂਪੀ ਤੇ ਵੈਸਟ ਉੱਤੇ ਸ਼ਾਇਦ ਆਪਾਂ ਨੂੰ ਇਹਦੀ ਜਾਣਕਾਰੀ ਵੈਸਟਰਨ ਇਲਾਕੇ ਦੇ ਵਿੱਚੋਂ ਹੀ ਮੇ ਵੀ ਇਹਨਾਂ ਦੀਆਂ ਕੁਝ ਸੀਟਾਂ ਜਿਹੜੀਆਂ ਗਈਆਂ ਹੋਣ। ਸੀਟਾਂ ਸਮਾਜਵਾਦੀ ਪਾਰਟੀ ਦੀਆਂ ਆਈਆਂ ਦਿਸ ਰਹੀਆਂ ਦੀ ਜਿਹੜਾ ਆਪਣਾ ਉੱਤਰੀ ਜਿਹੜਾ ਆਪਾਂ ਕਹਿ ਦਈਏ ਵੈਸਟਰਨ ਵਾਲਾ ਉੱਤਰਾਖੰਡ ਦੇ ਪਾਸੇ ਆ। ਜੀ ਬਿਲਕੁਲ ਪੰਜਾਬ ਵੱਲ ਨੂੰ ਲੱਗਦਾ ਪਾਸਾ ਆਪਾਂ ਕਹਿ ਸਕਦੇ ਹਾਂ। ਤੇ ਜੇ ਆਪਾਂ ਵੈਸੇ ਪੰਜਾਬ ਦਾ ਜਿਹੜਾ ਨਕਸ਼ਾ ਵੀ ਵੇਖਦੇ ਹਾਂ ਪੋਲੀਟੀਕਲ ਮੈਪ ਆਪਾਂ ਕਹਿ ਦਈਏ ਇਸ ਟਾਈਮ ਤੇ ਉਹ ਪੂਰਾ ਆਮ ਆਦਮੀ ਪਾਰਟੀ ਦੇ ਨਾਲ ਭਰਿਆ ਹੋਇਆ ਤੇ ਇਸ ਦੇ ਵਿੱਚ ਲਾਈਕ ਪਿਛਲੇ ਆਪਾਂ ਰਿਜ਼ਲਟਸ ਦੇ ਨਾਲ ਕੰਪੇਅਰ ਜਦੋਂ ਕਰਦੇ ਹਾਂ ਤੇ ਮਾਝਾ ਹਲਕੇ ਦੇ ਵਿੱਚ ਕਾਫੀ ਆਮ ਆਦਮੀ ਪਾਰਟੀ ਨੇ ਕਵਰ ਕੀਤੀ ਹੈ। ਬਿਲਕੁਲ ਜੀ।
ਦੁਆਬਾ ਹਲਕਾ ਜਿਹੜਾ ਵੇਖੀਏ ਉਸ ਦੇ ਵਿੱਚ ਕਾਂਗਰਸ ਜਾਂ ਅਕਾਲੀ ਦਲ ਇਹ ਜ਼ਿਆਦਾਤਰ ਜਿਹੜੇ ਨਜ਼ਰ ਆ ਰਹੇ ਨੇ ਸੀਟਾਂ। ਸੋ ਤਕਰੀਬਨ ਮਾਝੇ ਦੇ ਵਿੱਚ ਤਾਂ ਗੇਨ ਹੀ ਕੀਤਾ ਹੈ ਇਹਨਾਂ ਨੇ। ਮਾਝੇ 'ਚ ਪਿਛਲੀ ਵਾਰੀ ਇਹਨਾਂ ਦੀ ਸ਼ਾਇਦ ਕੋਈ ਵੀ ਸੀਟ ਨਹੀਂ ਸੀ, ਸ਼ਾਇਦ ਇੱਕ ਜਾਂ ਕੋਈ ਵੀ ਨਹੀਂ ਸੀਗੀ, ਤੇ ਦੁਆਬੇ 'ਚ ਵੀ ਘੱਟ ਸੀਗੀ। ਜਿਹੜੀ ਕਾਂਗਰਸ ਨੂੰ ਕੁਛ ਵੋਟਾਂ ਸੀਟਾਂ ਜਿਹੜੀਆਂ ਆਈਆਂ ਉਹ ਦੁਆਬੇ 'ਚ ਹੀ ਆਈਆਂ ਆ। ਮਾਲਵੇ ਦੇ ਵਿੱਚ ਪੂਰਾ ਸੂਫੜਾ ਸਾਫ਼ ਹੋ ਗਿਆ ਇਹਨਾਂ ਦਾ, ਕਾਂਗਰਸ ਦਾ ਕੁਛ ਵੀ ਜਿਹੜਾ ਮਿਲਿਆ ਨਹੀਂ। ਮਾਝੇ ਤੇ ਦੁਆਬੇ ਦੇ ਵਿੱਚ ਕੁਝ ਕੁ ਸੀਟਾਂ ਹਾਸਲ ਕਰਨ 'ਚ ਕਾਮਯਾਬ ਜਿਹੜੇ ਉਹ ਰਹੇ ਨੇ ਜੀ। ਇੱਕ ਮਾਲਵੇ ਦੀ ਸੀਟ ਜਿਹੜੀ ਬੱਲੂਆਣਾ ਜੀ, ਉੱਥੇ ਬੀਜੇਪੀ ਇਸ ਟਾਈਮ ਲੀਡ ਕਰ ਰਹੀ ਹੈ, ਤੇ ਇਹ ਆਈ ਥਿੰਕ ਇਹ ਇੱਧਰ ਹਰਿਆਣਾ ਰਾਜਸਥਾਨ ਬਾਰਡਰ ਦੇ ਉੱਤੇ ਜਿਹੜਾ ਲੱਗਦਾ ਰਾਜਸਥਾਨ ਦੇ ਨਾਲ ਬਾਰਡਰ ਤੇ ਤੇ ਇਹਦਾ ਆਪਾਂ ਹੁਣੇ ਗੱਲਬਾਤ ਕੀਤੀ ਸੀ ਕਿ ਡੇਰਾ ਸਾਹਿਬ ਦਾ ਕੋਈ ਅਸਰ ਪਿਆ। ਸੋ ਇਹੋ ਜਿਹੜੇ ਬਾਰਡਰ ਦਾ ਜਿਹੜੀ ਇਹ ਕੌਂਸਟੀਟਿਊਂਸੀ ਸੀਗੀ, ਇਸ ਦੇ ਨਾਲ ਸਿੱਧਾ ਅਸਰ ਹੋ ਸਕਦਾ ਜੇ ਅੱਗੇ ਜਿੱਤ ਦੇ ਤੌਰ ਦੇ ਉੱਤੇ ਬਣਾਉਂਦੇ ਆ। ਬਾਕੀ ਇਸ ਟਾਈਮ ਉਹ ਲੀਡ ਦੇ ਉੱਤੇ ਚੱਲ ਰਹੇ ਨੇ। ਸੋ ਇੱਕ ਨੈਰੇਟਿਵ ਸਿਰਜਿਆ ਜਾਂਦਾ ਕਿ ਡੇਰੇ ਦੀ ਵੋਟਾਂ ਦਾ ਬਹੁਤ ਫਰਕ ਪੈਂਦਾ। ਅਸੀਂ ਪਰ ਪਿਛਲੇ 3 ਇਲੈਕਸ਼ਨਾਂ ਅਸੈਂਬਲੀ ਦੀਆਂ ਤੇ ਇੱਕ ਜਿਹੜੀ ਆ MP ਇਲੈਕਸ਼ਨ ਜਿਹੜੀ ਕੇਂਦਰ ਦੀ ਇਲੈਕਸ਼ਨ, ਇਹਦੇ ਵਿੱਚ ਇਹ ਦੇਖਿਆ ਕਿ ਜਿੱਧਰ ਡੇਰਾ ਭੁਗਤਿਆ ਜਿੱਤਿਆ ਉਸ ਤੋਂ ਆਪੋਜ਼ਿਟ ਵਾਲਾ। ਪਰ ਬਾਰ-ਬਾਰ ਇਹ ਨੈਰੇਟਿਵ ਸਿਰਜਿਆ ਜਾਂਦਾ ਕਿ ਡੇਰੇ ਦੀ ਵੋਟਾਂ ਦਾ ਇੰਪੈਕਟ ਬਹੁਤ ਆ। ਸੋ ਇਹ ਜਿਹੜੇ ਨੰਬਰਸ ਆ ਉਹ ਕਮੈਂਟਰੀ ਦੇ ਨਾਲ ਕੁਝ ਮੈਚ ਨਹੀਂ ਕਰਦੇ। ਅਸੀਂ 3 ਵਾਰੀ ਦੇਖ ਲਿਆ ਹੁਣ। ਨਹੀਂ, ਇਹ ਬਿਲਕੁਲ ਤੁਹਾਡੀ ਜਿਹੜੀ ਇਹ ਸਹੀ ਗੱਲ ਹੈਗੀ ਆ। ਸੋ ਦੇਖੋ ਅੱਗੇ ਜਿਹੜਾ ਉਹ ਕੀ ਬਣਦਾ। ਤੇ ਆਪਾਂ ਜਿਹੜੇ ਆਪਣੇ ਅਗਲੇ ਕਾਲਰਸ ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਬਿਲ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਟੋਟਲ ਕਿੰਨੇ ਰਾਉਂਡ ਹੁੰਦੇ ਆ ਜੀ? ਇਹ ਹਲਕਾਵਾਰ ਹੁੰਦੇ ਆ ਜੀ, ਕਿਸੇ ਦੇ ਜ਼ਿਆਦਾ ਕਿਸੇ ਦੇ ਘੱਟ। 7 ਰਾਉਂਡ ਤੋਂ ਲੈ ਕੇ ਤੇ 18 ਰਾਉਂਡ ਤੱਕ ਵੋਟਾਂ ਦੇ ਉੱਤੇ ਡਿਪੈਂਡ ਕਰਦਾ ਕਿੰਨੇ ਬੂਥ, ਕਿੰਨੀਆਂ ਵੋਟਾਂ ਹਰ ਇੱਕ ਜਿਹੜੇ ਹਲਕੇ ਦੇ ਵਿੱਚ ਉਸ ਹਿਸਾਬ ਦੇ ਨਾਲ ਹੁੰਦਾ ਹੈ ਜੀ। ਰੋਪੜ ਤੋਂ ਜੀ ਦੱਸਣਾ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇ ਮੁੱਲਾਪੁਰ ਦਾਖਾਂ ਤੋਂ ਨੀਟੂ ਸ਼ਟਰਾਂ ਵਾਲਾ ਖੜਾ। ਕੀ ਪੋਜੀਸ਼ਨ ਨੀਟੂ ਸ਼ਟਰਾਂ ਵਾਲੇ ਦੀ? ਕਿਹੜਾ ਸੀ ਉਹਦਾ? ਮੁੱਲਾਪੁਰ ਦਾ ਦਾਖੇ ਹਲਕੇ ਤੋਂ। ਸੋ ਪਹਿਲਾਂ ਮੁੱਲਾਪੁਰ ਦਾਖਾ ਜੀ। ਸੋ ਸਭ ਤੋਂ ਪਹਿਲਾਂ ਅਸੀਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ। ਉੱਥੇ ਜਿੱਦਾਂ ਪਹਿਲਾਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਹਰਜੋਤ ਸਿੰਘ ਬੈਂਸ ਕਾਫੀ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਆ। ਪਹਿਲਿਆਂ ਦੇ ਵਿੱਚੋਂ ਲੀਡਰ ਉਹ ਕਾਫੀ ਜ਼ਿਆਦਾ ਲੀਡ ਦੇ ਨਾਲ ਅੱਗੇ ਚੱਲ ਰਹੇ ਆ। 47,516 10 ਰਾਊਂਡ ਦੀ ਉੱਥੇ ਕਾਊਂਟਿੰਗ ਹੋ ਚੁੱਕੀ ਹੈ। ਟੋਟਲ 17 ਰਾਊਂਡ ਆ। ਤੇ ਨੰਬਰ 2 ਦੇ ਉੱਤੇ ਉੱਥੇ ਚੱਲ ਰਿਹਾ ਜੀ ਕਾਂਗਰਸ ਦੇ ਕੰਵਰਪਾਲ ਸਿੰਘ 22,299 ਵੋਟਾਂ ਦੇ ਨਾਲ ਜੀ। ਤੇ ਜੇ ਦਾਖੇ ਦਾ ਦੱਸਦੇ ਜਾਈਏ, ਨਿਊਟੀ ਸ਼ਟਰਾਂ ਵਾਲਿਆਂ ਨੇ 214 ਵੋਟਾਂ ਖਰਾਬ ਕਰਤੀਆਂ ਲੋਕਾਂ ਦੀਆਂ, ਆਪਾਂ ਇਹੀ ਕਹਿ ਸਕਦੇ ਹਾਂ। ਸੋ ਇਹ ਓਵਰਆਲ ਉਹਦੀਆਂ 214 ਵੋਟਾਂ। ਇਸ ਵਾਰ ਲੱਗਦਾ ਉਹਦੇ ਪਰਿਵਾਰ ਵਾਲਿਆਂ ਨੇ ਵੋਟਾਂ ਪਾਤੀਆਂ, ਨਹੀਂ ਤਾਂ ਉਹਨੇ ਲੀੜੇ ਪਾੜ ਦੇਣੇ ਸੀਗੇ। ਫਿਰ ਉਹੀ ਕੰਮ ਕਰਦਾ ਹੈ ਉਹ। ਉੱਥੇ ਇਆਲੀ ਹੁਣੀ ਜਿਹੜੇ ਉਹ ਹਾਲ ਦੀ ਘੜੀ ਅੱਗੇ ਚੱਲ ਰਹੇ, ਉੱਥੇ ਵੀ ਮੁਕਾਬਲਾ ਤ੍ਰਿਕੋਣਾ ਆ। 31,725 ਵੋਟ ਦੇ ਉੱਤੇ ਇਆਲੀ ਆ। ਦੂਜੇ ਨੰਬਰ ਦੇ ਉੱਤੇ ਡਾਕਟਰ ਕੰਗ 27,951 ਤੇ ਕੈਪਟਨ ਸੰਦੀਪ ਸੰਧੂ ਕਾਂਗਰਸ ਦੇ ਉਹ 26,014 ਵੋਟ। ਠੀਕ ਹੈ ਜੀ। ਰੋਪੜ ਤੋਂ ਜੀ? ਸੋ ਰੋਪੜ ਦੇ ਰਿਜ਼ਲਟ ਆ ਜੀ ਰੂਪਨਗਰ ਜੀ। ਉੱਥੇ ਅੱਜ ਸਿਰਫ 3 ਰਾਊਂਡ ਦੀਆਂ ਕਾਊਂਟ ਹੋਈਆਂ। 3 ਰਾਊਂਡ ਦੇ ਵਿੱਚ ਨੰਬਰ 1 ਦੇ ਉੱਤੇ ਦਿਨੇਸ਼ ਕੁਮਾਰ ਚੱਡਾ ਆਮ ਆਦਮੀ ਪਾਰਟੀ ਦੇ ਨੰਬਰ 1 ਦੇ ਉੱਤੇ 10,000 ਵੋਟਾਂ 10,876 ਵੋਟਾਂ ਦੇ ਨਾਲ। ਤੇ ਨੰਬਰ 2 ਦੇ ਉੱਤੇ ਬਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ 7182 ਵੋਟਾਂ ਜੀ। ਥੈਂਕ ਯੂ ਜੀ, ਮਿਹਰਬਾਨੀ ਜੀ। ਜੀ ਅਗਲੇ ਕਾਲਰ ਗੋਲਡੀ। ਹੈਲੋ, ਹਾਂਜੀ ਗੋਲਡੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਐਕਚੁਅਲੀ ਮੈਂ ਨਾ ਲਾਈਵ ਸੁਣ ਰਿਹਾ ਜਲੰਧਰ ਤੋਂ ਤੇ ਲੁਧਿਆਣਾ, ਮੇਰੀਆਂ ਭੈਣਾਂ ਸੁਣ ਰਹੀਆਂ ਲਾਈਵ, ਤੇ ਮੈਂ ਪੁੱਛਣਾ ਚਾਹੁੰਦਾ ਜਲੰਧਰ ਤੋਂ ਤੇ ਲੁਧਿਆਣਾ ਤੋਂ ਕੌਣ ਜਿੱਤ ਰਿਹਾ ਜੀ? ਸੀ ਜਲੰਧਰ ਦੇ ਮਲਟੀਪਲ ਆ। ਤੁਸੀਂ ਕੈਂਟ, ਸੈਂਟਰਲ, ਨਾਰਥ ਵੈਸਟ, ਕਿਹੜੇ ਜਲੰਧਰ ਦਾ? ਜਲੰਧਰ ਜ਼ਿਲ੍ਹਾ ਜਲੰਧਰ ਜੀ। ਕੌਣ ਆਪਣਾ ਪ੍ਰਗਟ ਸਿੰਘ ਵਾਲਾ? ਹਾਂਜੀ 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 ਜੀ। ਪ੍ਰਗਟ ਸਿੰਘ ਵਾਲੇ ਹਲਕੇ ਦੇ ਵਿੱਚ 6 ਰਾਊਂਡ ਦੀ ਕੰਪਲੀਟ ਹੋਈ ਹੈ 16 ਦੇ ਵਿੱਚੋਂ। ਤੇ ਨੰਬਰ 1 ਦੇ ਉੱਤੇ ਸੁਰਿੰਦਰ ਸਿੰਘ ਸੋਢੀ ਆਮ ਆਦਮੀ ਪਾਰਟੀ ਦੇ ਚੱਲ ਰਹੇ। ਪ੍ਰਗਟ ਸਿੰਘ ਹੁਣ ਨੰਬਰ 2 ਦੇ ਉੱਤੇ ਆ। 13,567 ਪ੍ਰਗਟ ਸਿੰਘ ਹੋਣਾ ਦੀਆਂ, ਸੋਢੀ ਹੋਣਾ ਦੀਆਂ 15,634 ਆ। ਸੋ ਤਕਰੀਬਨ 2,000 ਵੋਟਾਂ ਦੇ ਨਾਲੋਂ ਪਿੱਛੇ ਚੱਲ ਰਹੇ। ਤੇ 3 ਨੰਬਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਸਰਬਜੀਤ ਸਿੰਘ ਮੱਕੜ ਜੀ। ਤੇ ਲੁਧਿਆਣੇ ਚ ਕਿਹੜੇ ਵਾਲਾ ਜੀ? ਲੁਧਿਆਣੇ ਚ ਆਪਣਾ ਕਿਹੜੀਆਂ ਲੁਧਿਆਣੇ ਚ ਹੁਣ ਖਾਸ ਲੁਧਿਆਣਾ ਜਿਹੜਾ
ਦੇਖੋ ਜੀ, ਇਹ ਹੁਣ ਈਸਟ ਵੈਸਟ ਨਾਰਥ ਸਾਊਥ ਸੈਂਟਰਲ 5 ਨੇ ਉੱਥੇ ਦੀਆਂ ਸੀਟਾਂ। ਸੈਂਟਰਲ 'ਚ 4 ਰਾਊਂਡ ਹੋਏ ਆ ਜੀ, ਤੇ ਉੱਥੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਅਸ਼ੋਕ ਪ੍ਰਾਸ਼ਰ ਉਹ ਅੱਗੇ ਚੱਲ ਰਹੇ ਨੇ 9400 ਤੇ 59 ਵੋਟਾਂ ਦੇ ਨਾਲ। ਦੂਜੇ ਨੰਬਰ ਤੇ ਚੱਲ ਰਹੇ ਨੇ ਗੁਰਦੇਵ ਸ਼ਰਮਾ ਦੇਬੀ ਭਾਜਪਾ ਦੇ 8700 ਤੇ 79 ਵੋਟਾਂ ਦੇ ਨਾਲ। ਥੈਂਕ ਯੂ ਜੀ, ਮਿਹਰਬਾਨੀ ਸ਼ੁਕਰੀਆ। ਇੱਕ ਜਿਹੜਾ ਜੀ ਦੱਸਦੇ ਜੀ ਆਪਾਂ ਇੱਕ ਹੋਰ ਖਾਸ ਸੀਟ ਦੀ ਅਪਡੇਟ ਬੋਰ ਦੀ, ਜਿੱਥੋਂ ਕਿ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਜਾਖੜ ਹੋਰਾਂ ਦੇ ਪਰਿਵਾਰ 'ਚੋਂ ਸੰਦੀਪ ਜਾਖੜ ਜਿਹੜੇ ਜੀ ਪਹਿਲਾਂ ਲੀਡ 'ਤੇ ਚੱਲ ਰਹੀ ਸੀ, ਇਸ ਟਾਈਮ ਉਹ ਪਿੱਛੇ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਦੀਪ ਕੰਬੋਜ ਉਹ ਲੀਡ ਕਰ ਰਹੇ ਨੇ। ਫਾਸਲਾ ਸਿਰਫ 200 ਵੋਟਾਂ ਦਾ ਇਹਨਾਂ ਦਾ 5 ਰਾਊਂਡ ਤੋਂ ਬਾਅਦ ਜੀ। ਆਪਾਂ ਕੁਝ ਫੇਸਬੁੱਕ ਵਾਲੇ ਜਿਹੜੇ ਸਾਡੇ ਮਿੱਤਰ ਉਹਦੇ ਉੱਤੇ ਫੇਸਬੁੱਕ ਉੱਤੇ ਜਿਹੜੇ ਨੇ ਪੁੱਛ ਰਹੇ ਨੇ ਨਕੋਦਰ ਦਾ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਬਟਾਲੇ ਦਾ ਤੇ ਫਰੀਦਕੋਟ ਦਾ ਜੀ। ਤੇ ਆਪਾਂ ਜੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਜਾਈਏ ਬਟਾਲੇ ਦਾ, ਜੇ ਮੈਂ ਤੁਹਾਨੂੰ ਦੱਸਦਾ ਜਾਵਾਂ 7 ਰਾਊਂਡ ਉੱਥੇ ਕੰਪਲੀਟ ਹੋ ਗਏ ਨੇ। ਉੱਥੇ ਤਕਰੀਬਨ ਸ਼ਹਿਰੀ ਕਲਸੀ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਆਮ ਆਦਮੀ ਪਾਰਟੀ ਵੱਲੋਂ ਨੇ ਜਿੱਤ ਮਿਲਾ ਦਾ ਉਸ ਵੱਲ ਵੱਧ ਰਹੇ ਆ। 13000 ਵੋਟ ਦਾ ਜਿਹੜਾ ਫਰਕ ਹੈਗਾ ਆ ਇਸ ਟਾਈਮ ਉਹਨਾਂ ਨੂੰ ਹੁਣ ਤੱਕ 27665 ਵੋਟ ਪੈ ਗਈ ਆ। ਅਸ਼ਵਨੀ ਸੇਖੜੀ ਜਿਹੜੇ ਕਾਂਗਰਸ ਦੇ ਉਹ ਦੂਜੇ ਨੰਬਰ 'ਤੇ ਆ, ਕਾਫੀ ਪਿੱਛੇ ਆ 14649, ਤੇ ਫਤਿਹ ਜੰਗ ਬਾਜਵਾ ਜਿਹੜਾ ਹੋਰ ਵੀ ਪਿੱਛੇ ਆ 10031 ਵੋਟ ਦੇ ਨਾਲ। ਤੇ ਛੋਟੇਪੁਰ ਸਾਹਿਬ ਹੋਰ ਵੀ ਪਿੱਛੇ ਲੱਗਦੇ ਆ। ਛੋਟੇ ਸਾਹਿਬ ਹਾਂਜੀ ਉਹ 7573 ਤੇ ਉਹ ਇੰਨਾ ਕੁ ਪਿੱਛੇ ਆ, ਕਈ ਵਾਰੀ ਬੰਦੇ ਦਾ ਨਾਮ ਹੀ ਭੁੱਲ ਜਾਂਦਾ ਆ। ਅੱਛਾ, ਉਸ ਤੋਂ ਬਾਅਦ ਫਰੀਦਕੋਟ ਦੀ ਗੱਲ ਕੀਤੀ ਤੇ ਫਰੀਦਕੋਟ ਤੋਂ ਗੁਰਤੇਜ ਸਿੰਘ ਸੇਖੋਂ ਆਮ ਆਦਮੀ ਪਾਰਟੀ ਦੇ 19747, ਕਿੱਕੀ ਢਿੱਲੋਂ ਕੁਸ਼ਲਦੀਪ ਸਿੰਘ ਕਾਂਗਰਸ ਤੇ ਉਹਨਾਂ ਦੇ 14000 ਵੋਟਾਂ, ਤੇ ਨੰਬਰ 3 ਤੇ ਪਰਮਬੰਦ ਸਿੰਘ ਬੰਟੀ ਰੁਮਾਣਾ ਇਹ ਜਿਹੜੇ 16224। ਸੋ ਜਿਹੜੀ ਸੈਕਿੰਡ ਜਨਰੇਸ਼ਨ ਸੀ ਕਾਕਿਆਂ ਦੀ, ਇਹਨੂੰ ਬੜੇ ਕਾਕੇ ਕਿਹਾ ਜਾਂਦਾ ਨਾ ਜਿਹੜੇ ਦੇ ਨਿਆਣੇ ਹੁੰਦੇ ਆ ਜੀ। ਸੋ ਦੋਨੋਂ ਕਾਕੇ ਜਿਹੜੇ ਇੱਥੇ ਹਾਰ ਰਹੇ ਆ ਜੀ, ਕਾਕੇ ਪਿੱਛੇ ਨੇ ਜੀ। ਤੇ ਅਮਰਗੜ੍ਹ ਤੋਂ ਜਿਹੜੀ ਆਪਾਂ ਅਪਡੇਟ ਉਸ ਤੋਂ ਦਿੰਦੇ ਜਾਈਏ ਕਿ ਪਹਿਲੇ ਨੰਬਰ ਦੇ ਉੱਤੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਹੋਣੀ ਆਮ ਆਦਮੀ ਪਾਰਟੀ ਦੇ, ਤੇ ਦੂਜੇ ਨੰਬਰ ਦੇ ਉੱਤੇ ਇਸ ਟਾਈਮ ਜਿਹੜੇ ਚੱਲ ਰਹੇ ਨੇ ਸਿਮਰਨਜੀਤ ਸਿੰਘ ਮਾਨ। ਸੋ ਸਿਰਫ ਆਈ ਥਿੰਕ ਦੇਖੀਏ ਜੇ ਸਿਰਫ 16 ਸੀਟਾਂ ਦਾ ਫਾਸਲਾ ਜਿਹੜਾ ਹੈਗਾ ਇਹਨਾਂ ਦਾ ਵੋਟਾਂ ਦਾ। ਤੀਸਰੇ ਨੰਬਰ 'ਤੇ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ, ਤੇ ਇਹ 5 ਰਾਊਂਡ ਦੀ ਇੱਥੇ ਵੋਟਿੰਗ ਜਿਹੜੀ ਜੀ ਹੁਣ ਰਿਜ਼ਲਟ ਆ ਚੁੱਕੇ ਨੇ ਜੀ। ਮੌੜ ਦੇ ਵਿੱਚ ਜਿਹੜੇ ਪੁੱਛ ਰਹੇ ਸੀਗੇ ਉੱਥੇ ਆਮ ਆਦਮੀ ਪਾਰਟੀ ਦੇ ਸੁਖਵੀਰ ਸਿੰਘ 21648 ਵੋਟ ਦੇ ਨਾਲ, ਕਾਫੀ ਫਰਕ ਨਾਲ 10000 ਵੋਟ ਦਾ ਫਰਕ ਆ ਲੱਖੇ ਸਿਧਾਣੇ ਦੇ ਨਾਲ। ਲੱਖਾ ਸਿਧਾਣਾ ਦੂਜੇ ਨੰਬਰ 'ਤੇ ਆ 11000 ਤੇ 152 ਵੋਟਾਂ ਦੇ ਨਾਲ ਜੀ। ਤੇ ਹੁਣ ਆਪਾਂ ਕਾਲਸ ਵੱਲ ਵੱਧਦੀ ਹੈ। ਪੰਜਾਬ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਇੱਕ ਤਾਂ ਚੰਦੂ ਮਾਜਰਾ ਸਾਹਿਬ ਦਾ ਦੱਸ ਰਹੇ ਸੀ, ਉਹਦਾ ਘਨੌਰ ਹਲਕਾ ਜੀ ਚੰਦੂ ਮਾਜਰਾ ਸਾਹਿਬ ਦਾ ਲੱਭਦੇ ਨਹੀਂ ਸੀ, ਪਤਾ ਨਹੀਂ ਕਿੱਥੇ ਗਏ ਆ। ਲੱਭਦੇ ਨਹੀਂ ਆ, ਉਹਨਾਂ ਦਾ ਘਨੌਰ ਹਲਕਾ ਉਹ ਪੁੱਛ ਰਹੇ ਸੀ ਨਾ ਪਹਿਲਾਂ। ਤੇ ਦੂਜਾ ਨੰਬਰ ਇਹ ਆ ਵੀ ਇਹ ਆਪਣੀ ਜਿੰਨੀ ਵੀ ਆਪਣਾ ਅੱਜ ਜਿੱਤ ਰਹੇ ਨੇ, ਇਹ ਬੜੀ ਵਧੀਆ ਗੱਲ ਹੈ, ਸਾਰਾ ਕੁਝ ਜਿੱਤ ਰਹੇ ਨੇ। ਪਰ ਇਸ ਤੋਂ ਅੱਗੇ ਵਧਣ ਵਾਲੀ ਗੱਲ ਇਹ ਆ ਵੀ ਇਹਨਾਂ ਨੂੰ ਰੋਟੀ ਵਾਲਾ ਡੱਬਾ ਆਪਣੀ ਸਵੇਰੇ ਘਰੋਂ ਰੋਟੀ ਪਾ ਕੇ ਹੁਣ ਆ ਕੇ ਗਰਾਊਂਡ 'ਚ ਕੰਮ ਕਰਨਾ ਪਊਗਾ, ਤਾਂ ਕੁਛ ਬਣਨਾ ਆਪਣਾ ਸਟੇਟ ਦਾ। ਨਹੀਂ ਤੇ ਜਿਸ ਤਰ੍ਹਾਂ ਇਹ ਅੰਦਰ ਵੜ ਕੇ 4.5 ਸਾਲ ਬਹਿ ਕੇ ਕੁੱਕੜ ਭੁੰਨਦੇ ਰਹੇ ਨੇ, ਜੇ ਇਹਨਾਂ ਨੇ ਭੁੰਨੇ ਤੇ ਅੱਗੇ ਨੂੰ ਤੇ ਇਹ ਹਿਸਾਬ ਲਾ ਲਓ ਵੀ ਇੱਕ ਤੇ ਲਾਗੇ ਨੇੜੇ ਕੁਛ ਨਹੀਂ ਲੱਭਣਾ ਹੈਗਾ ਇਹਨਾਂ ਨੂੰ। ਆ ਕੇ ਗਰਾਊਂਡ ਤੇ ਸਾਡੀ ਰਿਕੁਐਸਟ ਹੈ ਵੀ ਗਰਾਊਂਡ ਤੇ ਆ ਕੇ ਰੋਟੀ 'ਚ ਡੱਬਾ ਪਾ ਕੇ 8 ਦਿਨ ਜਿਵੇਂ ਮਜ਼ਦੂਰ ਕੰਮ ਕਰਨ ਜਾਂਦਾ, ਇਹ ਸਾਡੇ ਨੌਕਰ ਬਣੇ ਨੇ ਹੁਣ ਸਾਰੇ, ਇਹ ਆ ਕੇ ਲੋਕਾਂ ਦੀ ਭਲਾਈ ਵਾਸਤੇ ਆ ਕੇ ਕੰਮ ਕਰਨ ਗਰਾਊਂਡ ਦੇ ਉੱਤੇ ਜੀ, ਤਾਂ ਕੰਮ ਚੱਲਣਾ। ਤੇ ਇੱਕ ਜੁੜਤਾ ਦਿਖਾਉਣ, ਇਹ ਨਾ ਵੀ ਮਾੜੀ ਜਿਹੀ ਕੋਈ ਗੱਲ ਹੋਈ ਤੇ ਰੁੱਸ ਕੇ ਕੋਈ ਉਧਰ ਨੂੰ ਭੱਜ ਜੇ, ਕੋਈ ਰੁੱਸ ਕੇ ਉਧਰ ਭੱਜ ਜੇ, ਕੋਈ ਰੁੱਸੇ ਤੇ ਉਹਦੀ ਆ ਕੇ ਅੰਦਰ ਬਹਿ ਕੇ ਆਪਣੀ ਗੱਲ ਮਟੇਣ, ਨਾ ਕਿ ਇਹ ਭੱਜਣ ਦੀ ਗੱਲ ਕਰਨ ਤੇ 20 ਤੋਂ ਜਿਹੜੇ 8 ਰਹਿ ਗਏ ਸੀ ਉਹ ਗੱਲ ਨਾ ਕਰਨ, ਤਾਂ ਜਾ ਕੇ ਇਹਨਾਂ ਦੀ ਮੈਜੋਰਟੀ ਤੇ ਤਾਂ ਜਾ ਕੇ ਇਹਨੂੰ ਆਪਣਾ ਕੁਝ ਬਣਨਾ। ਨਹੀਂ ਤੇ ਆਪਣਾ ਸਾਰਾ ਜੋ ਪਹਿਲਾਂ ਇਹ ਕਰਦੇ ਰਹੇ ਨੇ ਉਹੀ ਆਪਣੇ ਨਾਲ ਫੇਰ ਹੋਣ ਦੀ ਸੰਭਾਵਨਾ ਨਾ ਬਣ ਜੇ। ਅਸੀਂ ਤਾਂ ਰਿਕੁਐਸਟ ਕਰਾਂਗੇ ਇਹਨਾਂ ਸਾਰਿਆਂ ਨੂੰ ਜੀ। ਥੈਂਕ ਯੂ ਜੀ। ਖਾਲਸਾ ਵੇ ਜੀ ਕੁੱਕੜ ਭੁੰਨਣ ਵਾਲੀ ਗੱਲ ਹੁਣ ਦੇਖੀ ਆ, ਕੁੱਕੜ ਹੀ ਭੁੱਜਣ ਡੇ ਬਾਕੀਆਂ ਦੇ। ਪਰ ਇੱਕ ਗੱਲ ਇਹ ਵੀ ਮੈਂ ਦੱਸਦਾ, ਜਦੋਂ ਪਾਵਰ ਦੇ ਵਿੱਚ ਹੁੰਦੇ ਆ ਫਿਰ ਲੜਾਈਆਂ ਘੱਟ ਹੁੰਦੀਆਂ, ਕਿਉਂਕਿ ਚੇਅਰਮੈਨੀਆਂ ਹੁੰਦੀਆਂ, ਕਈ ਕੁਛ ਹੁੰਦੇ, ਕਈ ਅਹੁਦੇਦਾਰੀਆਂ ਜਿਹੜੀਆਂ ਨਾਲ ਇਸ ਵਾਰ ਭੱਜਣ ਭਜਾਉਣ ਵਾਲਾ ਕੰਮ ਨਹੀਂ ਹੋਊਗਾ।
ਹੁਣ ਕੰਮ ਅਸਲ ਵਿੱਚ ਉਹ ਮੂਰਖ ਹੋਊਗਾ ਜਿਹੜਾ ਇੰਨੀ ਵੱਡੀ ਬਹੁਮਤ ਦੇ ਵਿੱਚੋਂ ਛੱਡ ਕੇ ਜਿਹੜੀ ਆ ਕਿਸੇ ਹੋਰ ਪਾਰਟੀ ਦੇ ਵਿੱਚ ਜਾਊਗਾ, ਉਹਨੂੰ ਉਧਰ ਜਾ ਕੇ ਜਿਹੜਾ ਉਹ ਕੀ ਮਿਲਣਾ ਆ। ਹੁਣ ਤਾਂ ਇਸ ਸਾਈਡ ਨੂੰ ਜੰਪ ਵੱਜਣਗੇ। ਹੁਣ ਬੜਿਆਂ ਦੇ ਜਿੱਦਾਂ ਮਿੰਟੂ ਨਹੀਂ ਦੱਸਦੇ ਸੀ ਵੀ ਇਹ ਪੱਲੇ ਝਾੜ ਕੇ ਇੱਧਰ ਨੂੰ ਜਿਹੜੇ ਆਉਣੇ। ਚੰਦੂ ਮਾਜਰੇ ਦਾ ਹੁਣਾਂ ਦਾ ਵੀ ਜਿਹੜਾ ਦੱਸ ਹੀ ਦਈਏ ਕਿੱਲਾ ਜਿਹੜਾ ਦਾ ਫਸਿਆ ਸੀ ਘਨੌਰ ਤੋਂ, ਉੱਥੇ ਵੀ ਆਮ ਆਦਮੀ ਪਾਰਟੀ ਦੇ ਗੁਰਲਾਲ ਘਨੌਰ ਜਿਹੜੇ ਉਹ ਗਾਂਹ ਚੱਲ ਰਹੇ ਆ 29,139 ਵੋਟ। ਦੂਜੇ ਨੰਬਰ ਤੇ ਮਦਨ ਲਾਲ ਕਾਂਗਰਸ ਦੇ 14,426 ਤੇ ਤੀਜੇ ਨੰਬਰ ਤੇ ਰਹਿ ਗਏ ਨੇ ਜੀ ਚੰਦੂ ਮਾਜਰਾ ਹੁਣੀ ਅਕਾਲੀ ਦਲ ਵਾਲੇ 9902 ਵੋਟ ਦੇ ਨਾਲ ਜਿਹੜੇ ਇਸ ਟਾਈਮ ਚੱਲ ਰਹੇ। ਉੱਥੇ 7 ਰਾਊਂਡ ਹੋ ਗਏ ਨੇ, ਅੱਧੇ ਰਾਊਂਡਸ ਹੋ ਗਏ ਆ, 15 ਰਾਊਂਡ ਟੋਟਲ ਜਿਹੜੀ ਗਿਣਤੀ ਉੱਥੇ ਹੋਣੀ ਆ। ਜੇ ਭਲੱਥ ਦੀ ਗੱਲ ਕਰਦੇ ਤੇ ਭਲੱਥ ਦੇ ਵਿੱਚੋਂ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਉਹ ਅੱਗੇ ਚੱਲ ਰਹੇ ਆ ਬੀਬੀ ਜਗੀਰ ਕੌਰ ਦੇ ਤੋਂ, ਉਹਨਾਂ ਜਿਹੜੀ ਬਾਜੀ ਮਾਰ ਲਈ ਆ। ਸੋ ਭਲੱਥ ਹਲਕੇ ਤੋਂ ਮੈਂ ਮਾਫੀ ਚਾਹੁੰਦਾ 8 ਰਾਊਂਡ ਹੁਣ ਤੱਕ ਹੋ ਚੁੱਕੇ ਆ ਤੇ ਲੀਡ ਜਿਹੜੀ ਸੁਖਪਾਲ ਸਿੰਘ ਖਹਿਰਾ ਲਗਾਤਾਰ ਬਣਾਈ ਜਾਂਦੇ ਆ। ਤਾਂ ਹੁਣ 23,494 ਤੇ ਬੀਬੀ ਜਗੀਰ ਕੌਰ ਦੇ 19,265 ਜੀ। ਸੋ ਫਰਕ ਪੈ ਰਿਹਾ ਹੌਲੀ 4,000 ਵੋਟਾਂ ਦਾ ਫਰਕ ਜੀ। ਮਨਜੀਤ ਕੌਰ ਜੀ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਭਾਜੀ। ਮੋਗੇ ਦੇ ਵਿੱਚ ਆਮ ਪਾਰਟੀ ਦਾ ਤੇ ਕਾਂਗਰਸ ਦਾ ਖਿਆਲ ਦੱਸੋ ਪਲੀਜ਼। ਜੀ ਸੋ ਮੋਗੇ ਦਾ ਜੇ ਦੱਸਦੇ ਜਾਈਏ 5 ਰਾਊਂਡ ਕਾਊਂਟ ਹੋਏ ਆ, ਉੱਥੇ ਵੀ ਜਿਹੜੀ ਇਸ ਟਾਈਮ ਆਮ ਆਦਮੀ ਪਾਰਟੀ ਅੱਗੇ ਆ। ਡਾਕਟਰ ਅਮਨਦੀਪ ਅਰੋੜਾ ਉਹ 20,600 ਵੋਟ ਦੇ ਨਾਲ ਪਹਿਲੇ ਤੇ ਚੱਲ ਰਹੀ ਆ। ਦੂਜੇ ਦੇ ਉੱਤੇ ਮਾਲਵਿਕਾ ਸੂਦ ਆ 10,891 ਤੇ ਬਰਜਿੰਦਰ ਮੱਖਣ ਬਰਾੜ ਤੀਜੇ ਨੰਬਰ ਅਕਾਲੀ ਦਲ 10,200 ਅਤੇ 79 ਦੇ ਉੱਤੇ 69 ਦੇ ਉੱਤੇ ਸਾਰੇ। ਹਾਂਜੀ ਕਾਂਗਰਸ ਦਾ ਵੀ ਦੱਸਿਓ ਭਾਜੀ। ਕਾਂਗਰਸ ਦਾ ਦੱਸਦਾ ਜੀ ਸੂਦ ਜਿਹੜੀ ਮਾਲਵਿਕਾ ਸੂਦ ਕਾਂਗਰਸ ਦੀ ਉਹ ਦੂਜੇ ਨੰਬਰ ਤੇ ਚੱਲ ਰਹੀ ਹੈ ਜੀ 10,891 ਤੇ। ਠੀਕ ਹੈ ਜੀ, ਥੈਂਕ ਯੂ ਭਾਜੀ। ਥੈਂਕ ਯੂ। ਸਖਤ ਮੁਕਾਬਲਾ ਡੇਰਾ ਬਾਬਾ ਨਾਨਕ ਚੱਲਦਾ ਪਿਆ ਕਾਫੀ। ਉੱਥੇ 21,000 ਤੇ ਸੁਖਜਿੰਦਰ ਰੰਧਾਵਾ 21,835 ਤੇ 20,545 ਤੇ ਰਵੀ ਕਾਲੋਂ ਅਕਾਲੀ ਦਲ ਦੇ। ਹੁਣ ਆਪਾਂ ਜੇ ਗੱਲ ਕਰੀਏ ਹਰਵਿੰਦਰ ਕੰਗ ਤੇ ਜਗਮੋਹਨ, ਐਡੀ ਹਨੇਰੀ ਦੇ ਵਿੱਚ ਜਿਹੜੇ ਕੋਈ ਆਪਣੀਆਂ ਸੀਟਾਂ ਬਚਾਉਣ ਵਾਲੇ ਆ, ਉਹਨਾਂ ਦੀ ਪਾਰਟੀ ਦੇ ਵਿੱਚ ਕੀ ਦਾਅਵੇਦਾਰੀਆਂ ਰਹਿੰਦੀਆਂ ਨੇ? ਇਹ ਉਹੀ ਜਿਹੜਾ ਕੁਐਸਚਨ ਆਪਾਂ ਪੁੱਛ ਰਹੇ ਸੀਗੇ ਕਿ ਜਿਹੜੇ ਹੁਣ ਪਾਰਟੀਆਂ ਹਾਰੀਆਂ ਤੇ ਇਹਨਾਂ ਦੇ ਵੱਡੇ ਵੱਡੇ ਥੰਬ ਜਿਹੜੇ ਡਿੱਗਣਗੇ, ਇਹਨਾਂ ਦੀ ਲੀਡਰਸ਼ਿਪ ਤੇ ਜਿਹੜੇ ਉਹੀ ਤੁਸੀਂ ਕਿਹਾ ਜਿਨ੍ਹਾਂ ਨੇ ਆਪਣੀਆਂ ਸੀਟਾਂ ਬਚਾਈਆਂ ਕਿ ਉਹ ਸਵਾਲ ਚੁੱਕਣਗੇ ਵੀ ਭਾਈ ਹੁਣ ਜੇ ਆਲੀ ਜਿੱਦਾਂ ਅੱਗੇ ਚੱਲ ਰਿਹਾ ਜਿੱਤ ਰਿਹਾ, ਉਹ ਕੱਲਾ ਵੀ ਜਿੱਥੇ ਏਡੇ ਬਾਦਲ ਹਾਰ ਗਏ, ਹਰ ਤਰ੍ਹਾਂ ਦਾ ਬਾਦਲ ਹਾਰ ਗਿਆ, ਮੁੱਖ ਮੰਤਰੀ ਹਾਰੀ ਜਾਂਦੇ ਆ, ਵੀ ਉਹਨਾਂ ਦਾ ਪਤਾ ਹੀ ਨਹੀਂ ਲੱਗਣ ਦਿਆ ਹੋਣ ਕੀ ਡਿਆ ਆ। ਆਈ ਥਿੰਕ ਸਵਾਲ ਤਾਂ ਜਾਇਜ਼ ਆ ਉਹਨਾਂ ਦੇ। ਸਵਾਲ ਤੇ ਜਾਇਜ਼ ਆ ਜੀ, ਵੇਖਿਆ ਜਾਏ ਜਾਇਜ਼ ਨੇ ਜੀ। ਇੱਕ ਪਰ ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਇੱਕ ਪਾਰਟੀ ਤੱਕ ਹੀ ਸੀਮਤ ਨਹੀਂ, ਇੱਕ ਟ੍ਰੈਂਡ ਜਿਹਾ ਬਣ ਗਿਆ ਪੰਜਾਬ ਦੇ ਵਿੱਚ, ਇੰਡੀਆ ਵਿੱਚ ਹੀ ਕਹਿ ਲਓ, ਫੈਨ ਫੋਲੋਇੰਗ ਦਾ। ਤੇ ਮੈਨੂੰ ਲੱਗਦਾ ਕਿਸੇ ਹੱਦ ਤੱਕ ਇਹ ਬਾਦਲ ਤੋਂ ਸ਼ੁਰੂ ਹੋਇਆ ਸੀ ਕਿ ਕੋਈ ਬਾਦਲ ਨੂੰ ਸਵਾਲ ਨਹੀਂ ਪੁੱਛ ਸਕਦਾ। ਫਿਰ ਕੈਪਟਨ ਵਰੀਏ ਚੱਲਿਆ ਹੈ ਨਾ, ਫਿਰ ਤੇ ਇਹ ਚੀਜ਼ ਇਹ ਹੁੰਦੀ ਕਿ ਵੀ ਕੈਪਟਨ ਬਾਦਲ ਸਾਹਿਬ ਸਰਮੌਰ ਆ ਜੀ, ਹੈ ਨਾ, ਜੋ ਪ੍ਰਧਾਨ ਸਾਹਿਬ ਨੇ ਕਹਿ ਦਿੱਤਾ ਉਹੀ ਹੋਊਗਾ। ਇਹ ਵੀ ਹੋ ਸਕਦਾ ਕਿ ਬਾਦਲ ਸਾਹਿਬ ਵਾਸਤੇ ਸੀਟ ਖਾਲੀ ਕਰ ਦਿੱਤੀ ਜਾਵੇ ਵੀ ਤੁਸੀਂ ਜਿੱਤ ਕੇ ਕਰੀ ਫਿਰ ਚੱਲ ਜਾਓ। ਹਾਂਜੀ, ਵੀ ਕੋਈ ਰਹਿ ਨਾ ਜਾਵੇ ਤੁਹਾਡੀ ਪੈਨਸ਼ਨ ਲੈਣੀ। ਸੋ ਇਹ ਜਿਹੜਾ ਮੈਨੂੰ ਲੱਗਦਾ ਕਿ ਜਿਹੜੇ ਹੁਣ ਜਿੱਦਾਂ ਆਮ ਆਦਮੀ ਪਾਰਟੀ ਨੂੰ ਇੰਨੀ ਜ਼ਿਆਦਾ ਬਹੁਮਤ ਮਿਲੀ ਹੈ ਇੱਥੇ, ਸੋ ਜਿਹੜੇ ਉਹਨਾਂ ਦੇ ਫਸਟ ਸੈਕਿੰਡ ਲੈਵਲ ਦੇ ਵਰਕਰ ਹੁੰਦੇ ਆ, ਉਹਨਾਂ ਨੂੰ ਇਹ ਹੁਣ ਧਿਆਨ ਰੱਖਣ ਦੀ ਲੋੜ ਆ ਕਿ ਉਹ ਲੀਡਰ ਦੇ ਬਿਲਕੁਲ ਫੈਨ ਫੋਲੋਅਰ ਵੀ ਨਾ ਬਣਨ, ਉਹਨਾਂ ਦੀ ਜਵਾਬਦੇਹੀ ਜਿਹੜੀ ਆ ਉਹ ਜਾਰੀ ਰੱਖਣ ਉਸੇ ਤਰ੍ਹਾਂ। ਸੋ ਉਹਦੇ ਨਾਲ ਇਹ ਥੋੜ੍ਹਾ ਜਿਹਾ ਜਿਹੜੀ ਪਾਰਟੀ ਹੁੰਦੀ ਆ ਉਹ ਲਾਈਨ ਦੇ ਉੱਪਰ ਰਹਿੰਦੀ ਆ, ਜਾਂ ਪਾਰਟੀ ਲੀਡਰ ਜਿਹੜੇ ਉਹ ਲਾਈਨ ਦੇ ਉੱਪਰ ਰਹਿੰਦੇ ਆ। ਜੀ ਆਪਣੇ ਨਾਲ ਗੁਰਸ਼ਨ ਸਿੰਘ ਜੀ ਜੁੜ ਚੁੱਕੇ ਨੇ। ਹਾਂਜੀ, ਇੱਕ ਵਾਰੀ ਫਿਰ ਸਵਾਗਤ ਹੈ ਜੀ ਆਇਆਂ ਨੂੰ ਜੀ। ਧੰਨਵਾਦ ਜੀ। ਜੀ ਸੋ ਕੀ ਤੁਹਾਨੂੰ ਲੱਗ ਰਿਹਾ ਵੀ ਇਹ ਜਿਹੜੇ ਨਤੀਜਿਆਂ ਦਾ ਕੀ ਤੁਸੀਂ ਕਰਦੇ ਹੋ ਜੀ? ਇਹ ਪੰਜਾਬ ਦੇ ਲੋਕਾਂ ਨੇ ਇਸ ਵਾਰ ਬਦਲਾਅ ਦੇ ਉੱਤੇ ਵੋਟਾਂ ਪਾਈਆਂ ਜੀ, ਕਿਉਂਕਿ ਉਹਨਾਂ ਨੇ ਦੋਵਾਂ ਧਿਰਾਂ ਨੂੰ, ਅਕਾਲੀਆਂ ਨੂੰ ਵੀ ਤੇ ਕਾਂਗਰਸ ਨੂੰ ਦੇਖ ਲਿਆ ਸੀਗਾ। ਕਿਉਂਕਿ ਪਿਛਲੇ ਸਮੇਂ ਦੇ ਲੋਕਾਂ ਦੇ ਵਿੱਚ ਜਿਉਂ-ਜਿਉਂ ਜਾਗਰਤੀ ਆਈ ਕਿਸਾਨ ਅੰਦੋਲਨ ਕਰਕੇ, ਉਹਦੇ ਨਾਲ ਇਹ ਵੀ ਲੋਕਾਂ ਨੂੰ ਕਲੀਅਰ ਹੋ ਗਿਆ ਸੀਗਾ ਵੀ ਇਹ ਰਲ ਕੇ ਖੇਡ ਰਿਹਾ ਗੇਮ। ਤੇ ਇਸ ਕਰਕੇ ਜਿਨ੍ਹਾਂ ਲੋਕਾਂ ਦੀ ਨਿਖੇਧੀ ਲੋਕ ਆ, ਜਿੱਦਾਂ ਇਹ ਸਾਰੀਆਂ ਪਾਰਟੀਆਂ BJP, ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਕੈਪਟਨ ਵਾਲੇ, ਜਾਂ ਸਾਰੀਆਂ ਪਾਰਟੀਆਂ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਨਿਖੇਧੀ ਕਰਦੀਆਂ ਸੀਗੀਆਂ, ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਮੌਕਾ ਹੀ ਨਹੀਂ ਮਿਲਿਆ ਅਜੇ ਤੱਕ ਪੰਜਾਬ ਵਿੱਚ ਰਾਜ ਕਰਨ ਦਾ, ਤੇ ਇਹਨਾਂ ਦੀ ਨਿਖੇਧੀ ਕਿਉਂ ਕਰਦੇ ਆ। ਤੇ ਨਾਲੇ ਦਿੱਲੀ ਦਾ ਲੋਕਾਂ ਨੇ ਜਿਸ ਤਰ੍ਹਾਂ ਸੁਣਿਆ ਸੀਗਾ ਵੀ ਉੱਥੇ ਸਿੱਖਿਆ ਤੇ ਸਿਹਤ ਵਾਸਤੇ ਬਹੁਤ ਜ਼ਿਆਦਾ ਧਿਆਨ ਦਿੰਦੇ ਆ, ਲੋਕਾਂ ਨੇ ਸਮਝਿਆ ਵੀ ਇਹੋ ਹੀ ਦੋ ਚੀਜ਼ਾਂ ਮਹੱਤਵਪੂਰਨ ਆ
ਕਿਉਂਕਿ ਆਮ ਤੌਰ 'ਤੇ ਜਿੱਦਾਂ ਆਪਣੇ ਬੱਚੇ ਪੰਜਾਬ ਦੇ ਬਾਹਰ ਆ ਰਹੇ ਆ, ਉਹ ਸਿਹਤ ਸਿੱਖਿਆ ਵੀ ਇਹਦੇ ਵਿੱਚ ਹੈਗੀ ਆ, ਅਤੇ ਜਿਹੜੀਆਂ ਬਹੁਤ ਸਾਰੀਆਂ ਸੇਵਾਵਾਂ ਵਾ ਉਹ ਔਨਲਾਈਨ ਕਰਦੇ ਆ, ਲੋਕਾਂ ਦੇ ਘਰ ਪਹੁੰਚਦੀਆਂ ਚੀਜ਼ਾਂ। ਲੋਕ ਚਾਹੁੰਦੇ ਵੀ ਉਹੋ ਜਿਹਾ ਬਦਲਾਅ ਆਵੇ, ਅਤੇ ਲੋਕਾਂ ਨੇ ਇਸ ਵਾਰ ਬਦਲਾਅ ਦੇ ਉੱਤੇ ਵੋਟਾਂ ਪਾਈਆਂ। ਕਿਸੇ ਦੀ ਨਹੀਂ ਸੁਣੀ, ਹਰ ਇੱਕ ਨੂੰ ਜੀ ਆਏ ਕਹਿੰਦੇ ਰਹੇ ਆ, ਪਰ ਵੋਟਾਂ ਨੇ ਆਪਣੀ ਮਰਜ਼ੀ ਨਾਲ ਬਦਲਾਅ ਦੇ ਵਿੱਚ ਪਾ ਕੇ ਇਹ ਗੱਲ ਸਾਬਤ ਕਰ ਦਿੱਤੀ ਆ ਵੀ ਪੰਜਾਬ ਵਾਲੇ ਲੋਕ ਦੂਜਿਆਂ ਨਾਲੋਂ ਵੱਖਰੇ, ਸਾਰੇ ਦੇਸ਼ ਨਾਲੋਂ ਵੱਖਰੇ ਤੌਰ 'ਤੇ। ਜੀ ਇਹ ਆਪਾਂ ਬਾਰ-ਬਾਰ ਜਿਹੜਾ ਆ ਉਹ ਦੇਖਿਆ ਹੈਗਾ ਆ, ਅਤੇ ਵੀ ਪੰਜਾਬ ਹਮੇਸ਼ਾ ਹੀ ਜਿਹੜੀ ਵਗਦੀ ਗੰਗਾ ਹੈ ਉਹ ਤੋਂ ਉਲਟੀ ਚੱਲਦਾ ਹੈ। ਬਿਲਕੁਲ ਸਹੀ ਗੱਲ ਆ। ਇਹ ਹਮੇਸ਼ਾ ਜੇ ਸਾਰੇ ਦੇਸ਼ ਦੇ ਵਿੱਚ BJP ਦਾ ਰਾਜ ਚੱਲਦਾ ਜਾਂ BJP ਦੀ ਹਵਾ ਵਗਦੀ ਆ, ਤੇ ਪੰਜਾਬ ਵਾਲਿਆਂ ਨੇ ਤਾਂ ਕਾਂਗਰਸ ਨੂੰ ਜਿਤਾਇਆ ਸੀ। ਪੁੱਠਾ ਇੱਕ ਇਹਦੇ 'ਚ ਹੈਰਾਨੀ ਦੀ ਗੱਲ ਇਹ ਹੈ ਕਿ ਲਖੀਮਪੁਰ ਖੀਰੀ ਦੀ ਗੱਲ ਕਰਦੇ ਹਾਂ। ਲਖੀਮਪੁਰ ਖੀਰੀ ਦੇ ਵਿੱਚ BJP ਅੱਗੇ ਚੱਲਦੀ ਪਈ ਆ। ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਚਲੋ ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਐਨਾਲਿਸਿਸ ਕਰਾਂਗੇ ਵੈਸਟਰਨ ਯੂਪੀ ਦੇ ਵਿੱਚ ਕੀ ਹੋਇਆ, ਪਰ ਜਿਹੜਾ ਹਿੰਦੂਤਵ ਦਾ ਜਿਹੜਾ ਕਾਰਡ, ਜਿੱਦਾਂ ਪਹਿਲੇ ਗੱਲ ਕਰਦੇ ਆ ਕਿ ਉਹ ਯੂਪੀ ਦੇ ਵਿੱਚ ਕਾਫੀ ਜਿਹੜਾ ਉਹਨੇ ਜ਼ੋਰ ਫੜਿਆ। ਜੀ ਬਿਲਕੁਲ। ਡੇਰਾ ਬਾਬਾ ਨਾਨਕ ਦਾ ਜਿਹੜਾ ਉਹ ਪੁੱਛ ਰਹੇ ਸੀਗੇ, ਉੱਥੇ ਜਿਹੜੇ ਸੁਖੀ ਰੰਧਾਵਾ 21,835 ਵੋਟ ਦੇ ਨਾਲ ਪਹਿਲੇ ਨੰਬਰ 'ਤੇ ਆ। ਪਿੱਛੇ ਥੋੜ੍ਹਾ ਹੀ ਫਰਕ ਦੇ ਨਾਲ ਰਵੀਕਰਨ ਸਿੰਘ ਕਾਹਲੋਂ ਅਕਾਲੀ ਦਲ ਵਾਲੇ ਜੀ 20,545, ਅਤੇ ਗੁਰਦੀਪ ਸਿੰਘ ਆਮ ਆਦਮੀ ਪਾਰਟੀ 13,303। ਇਹਦੇ ਵਿੱਚ ਤਾਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਾਸੇ ਪਿੱਛੇ ਜਿਹੜੇ ਉਹ ਰਹਿ ਗਏ ਹੈਗੇ ਆ ਜੀ। ਅਤੇ ਵੱਡੇ ਪਿੱਪਲ ਜਿਹੜੇ ਇਹ ਪੱਟ 'ਤੇ ਆਏ ਇਸ ਤੂਫਾਨ ਨੇ, ਇਹਦੇ ਵਿੱਚ ਜਿਹੜੀਆਂ ਉਹ ਕੋਈ ਦੋ ਰਾਵਾਂ ਨਹੀਂ। ਆਪਾਂ ਕਾਲਰਸ ਵੀ ਲਈਏ। ਮੋਹਨ ਲਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਨਵੀਂ ਲਾਹੌਰ ਬਦਲ ਰਿਹਾ ਜੀ ਐਤਕੀ ਜੀ। ਸਭ ਨੂੰ ਹਾਂਜੀ ਜੀ, ਥੈਂਕ ਯੂ ਜੀ। ਗੜ ਸਿੰਘ ਦਾ ਤੇ ਫਗਵਾੜੇ ਦਾ ਪਤਾ ਕਰਨਾ ਜੀ, ਤੇ ਮਾਲਪੁਰ ਨਹੀਂ ਇੱਥੇ ਫਲੋਰ ਦਾ ਜੀ, ਤਿੰਨਾਂ ਥਾਵਾਂ ਦਾ ਜੀ। ਠੀਕ ਹੈ ਜੀ। ਸੋ ਜੇ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੇ ਤੁਹਾਨੂੰ ਗੜ ਸ਼ੰਕਰ ਦਾ ਆਪਾਂ ਦੱਸਦੇ ਜਾਈਏ ਤਾਂ ਇੱਦਾਂ ਲੱਗ ਰਿਹਾ ਜੀ ਇਸ ਟਾਈਮ ਕਈ ਥਾਵਾਂ ਦੇ ਉੱਤੇ ਨਾ ਵੈਬਸਾਈਟਾਂ ਵੀ ਜਿਹੜੀਆਂ ਉਹ ਹੋ ਜਾਂਦੀਆਂ ਨੇ, ਪ੍ਰੋਬਲਮ ਆ ਜਾਂਦੀ ਆ, ਅਤੇ ਜਿੱਦਾਂ ਹੀ ਆਪਣੇ ਕੋਲ ਆਉਂਦੀ ਆ ਉਹਦੀ 'ਤੇ ਆਪਾਂ ਗੜ ਸ਼ੰਕਰ ਦਾ ਤੁਹਾਨੂੰ ਜਿਹੜਾ ਉਹ ਜਲਦ ਹੀ ਇਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ, ਚਲੋ ਜੀ। ਹਾਂਜੀ ਠੀਕ ਹੈ ਜੀ। ਅਤੇ ਹੋਰ ਗੜ ਸ਼ੰਕਰ ਦਾ ਲਓ ਜੀ ਖੋਲ੍ਹ ਗਿਆ ਸ਼ਾਇਦ, ਅਤੇ ਆਪਾਂ ਹਰਵਿੰਦਰ ਤੁਹਾਡੇ ਕੋਲ ਹੈ ਅਪਡੇਟ ਇਹਨਾਂ ਦੇ ਵਿੱਚੋਂ ਕਿਸੇ ਦੇ ਕੋਲ ਬਾਰੇ? ਜੀ, ਮੈਨੂੰ ਲੱਗਦਾ ਕਿ ਜਿਹੜੀ ਇਲੈਕਸ਼ਨ ਕਮਿਸ਼ਨ ਆ ਉਹਨਾਂ ਦੇ ਜਿਹੜੇ ਰਿਜ਼ਲਟ ਵਾਲੇ ਇਨਫੋਰਮੇਸ਼ਨ ਉਹਦੇ ਉੱਤੇ ਕਾਫੀ ਪ੍ਰੈਸ਼ਰ ਪਿਆ। ਆਪਾਂ ਉਹ ਡਾਊਨ ਚੱਲਦੀ ਪਈ ਆ, ਪਰ ਜੋ ਵੀ ਇਨਫੋਰਮੇਸ਼ਨ ਆਪਾਂ ਆਉਂਦੀ ਆ ਤਾਂ ਮੈਂ ਜ਼ਰੂਰ ਸ਼ੇਅਰ ਕਰਦਾ ਜੀ। ਫਗਵਾੜੇ ਦੱਸਣੇ, ਫਗਵਾੜੇ ਦਾ ਜੀ ਜੀ ਇਹ ਨਾ ਸਾਰੀ ਵੈਬਸਾਈਟ ਹੀ ਡਾਊਨ ਆ। ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਹੁਣੇ ਸ਼ੇਅਰ ਕਰਦੇ ਆ ਐਜ਼ ਸੂਨ ਐਜ਼ ਇਹ ਵੈਬਸਾਈਟ ਅਪ ਹੁੰਦੀ ਆ। ਠੀਕ ਹੈ ਜੀ। ਠੀਕ ਹੈ ਜੀ। ਫਗਵਾੜਾ ਵੀ ਡਾਊਨ ਆ ਜੀ? ਫਗਵਾੜਾ ਵੀ? ਹਾਂਜੀ, ਸਾਰੀ ਪੰਜਾਬ ਦੀ ਜੀ, ਸਾਰੇ ਪੰਜਾਬ ਦੀ ਇਸ ਟਾਈਮ ਡਾਊਨ ਹੋਈ ਪਈ ਆ ਜੀ। ਸੋ ਭਾਰ ਥੋੜ੍ਹਾ ਜ਼ਿਆਦਾ ਉੱਤੇ ਪੈ ਗਿਆ, ਪਰ ਕੋਈ ਨਹੀਂ, ਚਲੋ ਆਪਾਂ ਤੁਹਾਨੂੰ ਜ਼ਰੂਰ ਜਿਹੜੀਆਂ ਜਾਣਕਾਰੀਆਂ ਆ ਜਲਦ ਹੀ ਜਿਹੜਾ ਉਹ ਤੁਹਾਨੂੰ ਆਪਾਂ ਦੱਸ। ਰਾਜਕਰਨ ਸਿੰਘ ਜੀ, ਮੈਨੂੰ ਇੱਦਾਂ ਲੱਗਦਾ ਵੀ ਜਿਨ੍ਹਾਂ ਹਲਕਿਆਂ ਦੇ ਵਿੱਚ 50% ਕਾਊਂਟਿੰਗ ਹੋ ਚੁੱਕੀ ਆ ਜੀ, ਅਤੇ ਜਿੱਥੇ ਫਰਕ 7,000 ਦਾ ਆ ਗਿਆ, ਉੱਥੇ ਜਿਹੜੀ ਸਥਿਤੀ ਬਦਲਣ ਦੀ ਬਹੁਤ ਘੱਟ ਸੰਭਾਵਨਾ ਵਾ। ਜੀ, ਇਹ ਤਾਂ ਗੱਲ ਠੀਕ ਆ। ਕਿਉਂ ਕਈਆਂ ਹਲਕਿਆਂ ਦੇ ਵਿੱਚ ਤੇ ਮੈਂ ਸੁਣ ਰਿਹਾ ਸੀਗਾ ਵੀ 10,000 ਦਾ ਵੀ ਫਰਕ ਆ ਗਿਆ ਜੀ। ਬਿਲਕੁਲ। ਹਾਂ, ਇਸ ਕਰਕੇ ਉੱਥੇ ਸਥਿਤੀ ਬਦਲਣੀ ਬਹੁਤ ਔਖੀ ਆ। ਹੁਣੇ ਲੰਬੀ ਦਾ ਦੇਖ ਰਹੇ ਸੀਗੇ ਤਾਂ ਇੱਥੇ ਤਕਰੀਬਨ 7,000 ਦਾ ਫਰਕ ਆ ਗਿਆ। ਬਾਦਲ ਸਾਹਿਬ ਦਾ ਤੇ ਗੁਰਮੀਤ ਸਿੰਘ ਖੁੱਡੀਆ ਦਾ 7,000 ਦਾ ਫਰਕ ਆ ਗਿਆ। ਜਿਹੜੇ 5 ਵਾਰ ਦੇ ਮੁੱਖ ਮੰਤਰੀ ਆ ਉਹ 7,000 ਵੋਟ ਦੇ ਪਿੱਛੇ ਚੱਲ ਰਿਹਾ ਗੁਰਮੀਤ ਸਿੰਘ ਖੁੱਡੀਆ ਦਾ। ਸੋ ਇਸ ਟਾਈਮ ਦੇ ਉੱਤੇ ਆਪਾਂ ਟੋਟਲ ਜਿਹੜੀ ਟੈਲੀ ਆ ਹੁਣ ਤੱਕ ਦੀ ਦੇਖੀ ਜਾਏ ਤਾਂ ਆਮ ਆਦਮੀ ਪਾਰਟੀ 90 ਤੇ ਆ ਜੀ। ਸੋ 90 ਸੀਟਾਂ ਤੇ ਅੱਗੇ ਚੱਲ ਰਹੀ ਆ, ਪਿਛਲੀ ਵਾਰ ਨਾਲੋਂ 70 ਵੱਧ। ਕਾਂਗਰਸ 16 ਦੇ ਉੱਤੇ, ਪਿਛਲੀ ਵਾਰ ਨਾਲੋਂ 61 ਘੱਟ, ਤੇ ਅਕਾਲੀ ਬਸਪਾ ਸਿਰਫ 6 ਸੀਟਾਂ ਦੇ ਉੱਤੇ ਆ, ਤੇ ਵੱਡੇ ਉਹਨਾਂ ਦੇ ਜਿਹੜੇ ਦਿੱਗਜ ਕੈਂਡੀਡੇਟ ਆ ਉਹ ਹਾਰ ਰਹੇ ਆ, ਪਿਛਲੀ ਵਾਰ ਨਾਲੋਂ 9 ਘੱਟ। BJP ਪੰਜਾਬ ਦੇ ਵਿੱਚ 1 ਵੱਧ ਲੈ ਕੇ ਜਾ ਰਹੀ ਆ, ਤੇ ਬਾਕੀ ਜਿਹੜੇ ਆ ਉਹ 1। ਬਾਕੀਆਂ ਦੇ ਵਿੱਚ ਸੁਲਤਾਨਪੁਰ ਲੋਧੀ ਤੋਂ ਮੈਨੂੰ ਲੱਗਦਾ ਜਿਹੜਾ ਰਾਣਾ ਗੁਰਜੀਤ ਸਿੰਘ ਦੇ ਆਪਣੇ ਸਪੁੱਤਰ ਨੂੰ ਉੱਥੋਂ ਟਿਕਟ ਦਵਾਈ ਸੀ ਇੰਡੀਪੈਂਡੈਂਟਲੀ, ਉਹੀ ਅੱਗੇ ਜਾ ਰਹੇ ਆ ਜਾਂ ਆਲਮੋਸਟ ਜਿੱਤ ਦੇ ਵੱਲ ਆ। ਪਰ ਉਹਦੇ ਤੋਂ ਬਿਨਾਂ ਆਮ ਆਦਮੀ ਪਾਰਟੀ ਇੱਕ ਬੜੀ ਸਪਸ਼ਟ ਬਹੁਮਤ ਦੇ ਨਾਲ 90 ਸੀਟਾਂ 'ਤੇ, ਮੈਨੂੰ ਲੱਗਦਾ ਨਹੀਂ ਕਿ ਇੰਨੀ ਜ਼ਿਆਦਾ ਬਹੁਮਤ ਅਸੀਂ ਪਿਛਲੇ 20 ਸਾਲਾਂ ਦੇ ਵਿੱਚ ਕਿਤੇ ਵੀ ਦੇਖੀ ਆ। ਨਹੀਂ ਦੇਖੀ। ਪਿਛਲੀ ਵਾਰੀ ਵੀ ਜਦ 77 ਸੀਟਾਂ ਜਿਹੜੀਆਂ ਕਾਂਗਰਸ ਦੀਆਂ ਆਈਆਂ ਸੀ,
ਉਹ ਵੀ ਇਦਾਂ ਲੱਗਦਾ ਸੀਗਾ ਵੀ ਬਹੁਤ ਹੁੰਜਾ ਫੇਰ ਵੀ ਬੜੀ ਤਗੜੀ ਹਨੇਰੀ ਚੱਲੀ ਆ। ਸੋ ਜੇ ਉਹ ਹਨੇਰੀ ਸੀ ਤੇ ਫਿਰ ਇਹ ਤਾਂ ਹਰੀਕੇਨ ਸੁਨਾਮੀ ਜਿਹੜੀ ਆ ਉਹ ਉਹਦੇ ਹਿਸਾਬ ਦੇ ਨਾਲ, ਉਹਦੇ ਲਿਹਾਜ਼ ਨਾਲ ਜਿਹੜਾ ਇਸ ਨੂੰ ਆਖਿਆ ਜਾ ਸਕਦਾ ਆ। ਗੜ੍ਹਸ਼ੰਕਰ ਦਾ ਜਿਹੜਾ ਪੁੱਛ ਰਹੇ ਸੀ ਉਸ ਦੇ ਵਿੱਚ ਅਮਰਜੀਤ ਸਿੰਘ ਲਾਲੀ ਕਾਂਗਰਸ ਦੇ ਜਿਹੜੇ ਆ ਉਹ ਅੱਗੇ ਜਿਹੜੇ ਉੱਥੇ ਚੱਲ ਰਹੇ ਹੈਗੇ ਆ ਜੀ। ਤੇ ਆਪਾਂ ਜਿਹੜੇ ਅਗਲੇ ਕਾਲਰ ਉਹਨਾਂ ਨਾਲ ਜਿਹੜੀ ਗੱਲ ਕਰਦੇ ਆ, ਸਤਨਾਮ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੁਬਾਰਾ ਸਾਰੇ ਵੀਰਾਂ ਨੂੰ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇੱਕ ਵੀਰ ਦੱਸਿਓ ਆਪਣੇ ਚੱਬੇਆਲ ਦਾ ਸਿਚੁਏਸ਼ਨ, ਇੱਕ ਆਪਣੇ ਹਰਸਿਮਰਤ ਕੌਰ ਬਾਦਲ ਬਾਰੇ ਵੀ ਦੱਸਿਓ ਥੋੜਾ ਜਿਹਾ। ਹਰਸਿਮਰਤ ਕੌਰ ਬਾਦਲ ਉਹ MP ਦੀ ਇਲੈਕਸ਼ਨ ਲੜਦੀ, ਉਹ MLA ਦੀ ਇਲੈਕਸ਼ਨ ਨਹੀਂ ਲੜਦੀ। ਸੋ ਉਹ ਇਹਨਾਂ ਜਿਹੜੀ ਇਲੈਕਸ਼ਨਾਂ ਚੋਣਾਂ 'ਚ ਨਹੀਂ ਸੀ ਖੜੀ। ਤੇ ਜਿਹੜਾ ਤੁਸੀਂ ਚੱਬੇਵਾਲ ਦਾ ਜਿਹੜਾ ਤੁਸੀਂ ਪੁੱਛ ਰਹੇ ਹੈਗੇ ਆ, ਉੱਥੇ ਆਈ ਥਿੰਕ ਡਾਕਟਰ ਰਾਜਕੁਮਾਰ ਜਿਹੜੇ ਸੀਗੇ ਉਹ ਅੱਗੇ ਜਿਹੜੇ ਉਹ ਚੱਲ ਰਹੇ ਸੀਗੇ। ਠੀਕ ਹੈ ਜੀ। ਹਾਂਜੀ, ਰਾਈਟ ਨਾਓ ਉਹ ਵਾਲੇ ਆંકੜੇ ਸਾਡੇ ਕੋਲ ਨਹੀਂ ਹੈਗੇ, ਮਾਫੀ ਚਾਹੁੰਦੇ ਹਾਂ। ਪਰ ਇਹ ਹੈ ਵੀ ਜਿਹੜੇ ਉੱਥੇ ਡਾਕਟਰ ਰਾਜਕੁਮਾਰ ਉਹ ਹਾਲ ਦੀ ਘੜੀ ਕਾਂਗਰਸ ਵੱਲੋਂ ਉਹ ਉੱਥੇ ਅੱਗੇ ਚੱਲ ਰਹੇ, ਉਹ ਹੋਲਡ ਕਰ ਰਹੇ ਆ। ਉਹ ਪਿਛਲੀ ਵਾਰੀ ਵੀ ਉੱਥੋਂ ਜੇਤੂ ਸੀ। ਠੀਕ ਹੈ, ਥੈਂਕ ਯੂ ਜੀ। ਥੈਂਕ ਯੂ ਜੀ। ਅਗਲੇ ਕਾਲਰ ਰਾਜ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਬਦਲਾਅ ਦੇਖਣ ਨੂੰ ਮਿਲਿਆ ਜੀ ਪੰਜਾਬ ਦੇ ਵਿੱਚ। ਦੂਜੀ ਗੇੜਾ ਪਹਿਲਾਂ ਕਿਸਾਨੀ ਮੋਰਚੇ ਦੇ ਦੂਜਾ ਕਿਲਾ ਇਹ ਫਤਿਹ ਕੀਤਾ ਇਹਨਾਂ ਨੇ। ਤੇ ਇਹਦੇ ਨਾਲ ਨਾਲ ਇੱਕ ਜਿਹੜੇ ਆਪਣੇ ਹਰੇਕ ਦੇ ਵਿੱਚੋਂ ਸਿਆਸਤ ਵੋਟਾਂ ਲੱਭਦੇ ਆ, ਉਹਨਾਂ ਲਈ ਵੀ ਮੇਰੇ ਖਿਆਲ ਦਾ ਇਹ ਇੱਕ ਮੂੰਹ ਤੇ ਚਪੇੜਾ ਤੇ ਲੋਕਾਂ ਨੂੰ ਸਿੱਖਿਆ ਮਿਲੂ ਵੀ ਹਰੇਕ ਥਾਂ ਤੇ ਪੋਲੀਟਿਕਸ, ਜਿਵੇਂ ਹੁਣ ਲੱਖਾ ਸਿਧਾਣਾ ਜਾਂ ਆਪਾਂ ਕਿਸਾਨੀ ਮੋਰਚੇ 'ਚ ਇਹਨਾਂ ਇੰਨੀ ਵਧੀਆ ਲੋਕਾਂ ਨੇ ਇਹਨਾਂ ਦਾ ਫੁੱਲਾਂ ਦਾ ਸਵਾਗਤ ਕੀਤਾ ਤੇ ਉਦੋਂ ਬਾਅਦ 'ਚ ਇਲੈਕਸ਼ਨ ਵੱਲ ਤੁਰ ਪਏ। ਤੇ ਜਾਣੀ ਅੱਗੇ ਵਾਸਤੇ ਸੇਧ ਮਿਲੂਗੀ ਵੀ ਹਰੇਕ ਕੰਮ ਵੱਲ ਧਿਆਨ ਦੇਣਗੇ, ਜਾਣੀ ਕਿ ਆਪਦੀ ਪੋਲੀਟਿਕਸ ਦੀ ਲੋਕ ਕਰਨਗੇ ਇਹਦੇ ਵਿੱਚੋਂ ਇੱਕ। ਤੇ ਦੂਜੀ ਜਿਹੜਾ ਮੇਰੇ ਹਿਸਾਬ ਨਾਲ ਆਪਾਂ ਦੇਖਿਆ ਜਾਵੇ, ਲੋਕੀ ਅੰਧ ਵਿਸ਼ਵਾਸਾਂ ਤੇ ਧਾਗੇ ਤਵੀਤਾਂ ਤੇ ਨਗਾਂ ਤੇ ਜਾਂ ਕੱਟੇ ਦੇਣ ਤੇ ਹਾਂਜੀ ਹਾਂਜੀ। ਤੇ ਦੇਖਿਆ ਜਾਵੇ ਜੀ, ਸਭ ਤੋਂ ਜ਼ਿਆਦਾ ਪੈਸਾ ਜਿਵੇਂ ਸਿੱਧੂ ਨੇ ਜਾਂ ਹੋਰ ਇਹਨਾਂ ਨੇ ਕਿੰਨਾ ਪੈਸਾ ਪੰਡਤਾਂ ਦੇ ਦਿੱਤਾ ਹੋਊਗਾ, ਆਮ ਬੰਦਾ ਨਹੀਂ ਦੇ ਸਕਦਾ। ਜੇ ਇਹਨਾਂ ਦਾ ਫਿਊਚਰ ਨਹੀਂ ਬਣਾ ਸਕੇ ਤੇ ਉਹ ਆਪਣੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਆ ਵੀ ਜੇ ਕੰਮ ਕਰੋਗੇ ਉਹ ਜਿਹਾ ਤੁਹਾਨੂੰ ਕਰਮ ਉੱਦਾਂ ਦਾ ਹੀ ਹੋਣਾ ਵਾ। ਵੀ ਇਹਨਾਂ ਦੇ ਪਿੱਛੇ ਜਾਣ ਦੀ ਵੀ ਇਹਨਾਂ ਦੇ ਜਦੋਂ ਇਹ ਨਹੀਂ ਵੋਟਾਂ ਦੇ ਜਿੱਤ ਸਕੇ ਵੀ ਪੰਡਤਾਂ ਬਾਹਮਣਾ ਤੇ ਵਿਸ਼ਵਾਸ ਕਰਨੋਂ ਹਟੋ। ਜੀ ਥੈਂਕ ਯੂ ਜੀ, ਮਿਹਰਬਾਨੀ। ਸੋ ਕਿਸਾਨੀ ਮੋਰਚੇ ਦੀ ਗੱਲ ਕਰਦੇ ਸੀ, ਬਲਬੀਰ ਸਿੰਘ ਰਾਜੇਵਾਲ ਉੱਥੋਂ ਖੜੇ ਸੀ। ਸੋ ਉਹਦੇ ਵਿੱਚ ਇਹ ਦੱਸਦੇ ਜੇ ਕਿ ਬਲਬੀਰ ਸਿੰਘ ਰਾਜੇਵਾਲ ਨੂੰ ਟੋਟਲ ਸਮਰਾਲਾ ਤੋਂ 2025 ਵੋਟ ਪਈ ਆ। ਸੋ ਇੰਨੀ ਜ਼ਿਆਦਾ। ਸੋ ਉਹਨਾਂ ਤੋਂ ਅੱਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਹੋਣਾ ਦੇ ਕੈਂਡੀਡੇਟ, ਉਹਨਾਂ ਤੋਂ ਅੱਗੇ ਤਕਰੀਬਨ ਡਬਲ ਵੋਟ 36,061 ਵੋਟ। ਉੱਤੋਂ ਗਾਂ ਇੰਡੀਪੈਂਡੈਂਟ ਵੀ 4415 ਵੋਟ ਜਿਹੜੀ ਉਹ ਲੈ ਕੇ ਬਲਬੀਰ ਸਿੰਘ ਰਾਜੇਵਾਲ, ਜਿਨ੍ਹਾਂ ਦਾ ਜਿੱਦਾਂ ਭਾਈ ਸਾਹਿਬ ਨੇ ਕਿਹਾ ਸੀ ਵੱਡਾ ਨਾਂ ਸੀ, ਪਰ ਮੈਨੂੰ ਲੱਗਦਾ ਕਿ ਲੋਕ ਸੰਘਰਸ਼ ਕਰਨੇ ਤੇ ਇਲੈਕਸ਼ਨਾਂ ਲੜਨੀਆਂ ਦੋ ਵੱਖੋ ਵੱਖਰੀ ਚੀਜ਼ਾਂ। ਬਿਲਕੁਲ। ਇੱਕ ਟਾਈਮ ਦੇ ਉੱਤੇ ਆਪਾਂ ਦੇਖਿਆ ਵੀ ਰਾਜੇਵਾਲ ਦੀ ਪੂਰੀ ਚੜ੍ਹਤ ਹੋ ਗਈ ਜੀ। ਸ਼ਾਇਦ ਜਿਹੜੇ ਵੱਡੇ ਇਕੱਠ ਆ, ਆਈ ਥਿੰਕ ਅਜੇ ਤੱਕ ਵੀ ਜਿਹੜੇ ਬਹੁਤ ਸਾਰੇ ਇਹ ਲੀਡਰ ਜਿਹੜੇ ਬਣਦੇ ਆ ਉਹ ਇਹ ਸਬਕ ਨਹੀਂ ਸਿੱਖ ਸਕੇ ਵੀ ਜਦੋਂ ਕੋਈ ਮੁਹਿੰਮ ਚੱਲ ਰਹੀ ਹੁੰਦੀ ਆ ਜਾਂ ਜਦੋਂ ਕੋਈ ਲੋਕ ਇਕੱਠੇ ਹੋਏ ਹੁੰਦੇ, ਉਹ ਸਾਰੀਆਂ ਵੋਟਾਂ ਨਹੀਂ ਹੁੰਦੀਆਂ ਤੁਹਾਡੀਆਂ। ਜੀ। ਇਹ ਉਹ ਉਸ ਮੁੱਦੇ ਦੇ ਨਾਲ, ਕਾਜ਼ ਦੇ ਨਾਲ ਜਿਹੜੇ ਉਹ ਜੁੜੇ ਹੁੰਦੇ, ਉਹਦੇ ਵਿੱਚ ਹਰ ਤਰ੍ਹਾਂ ਦਾ ਇਨਸਾਨ ਹੁੰਦਾ ਹੈ। ਹਰ ਪਾਰਟੀ ਨੂੰ ਜਿਹੜਾ ਉਹ ਬਿਲੋਂਗ ਕਰਨ ਵਾਲਾ ਬੰਦਾ ਹੈ ਉਸ ਕਾਜ਼ ਦੇ ਨਾਲ ਜੁੜਿਆ ਹੁੰਦਾ ਆ, ਉਹ ਪਾਰਟੀ ਕਰਕੇ ਨਹੀਂ ਜੁੜਿਆ ਹੁੰਦਾ। ਸ਼ਾਇਦ ਉਹਨਾਂ ਨੂੰ ਲੱਗਦਾ ਵੀ ਖੌਰੇ ਜਿੰਨੇ ਜਾਣੇ ਮੇਰੇ ਪਿੱਛੇ ਆ ਰਹੇ ਉਹ ਸਾਰੀਆਂ ਮੇਰੀਆਂ ਵੋਟਾਂ ਹੀ ਤੁਰੀਆਂ ਫਿਰਦੀਆਂ ਆ। ਤੇ ਰਾਜੇਵਾਲ ਨੇ ਜਿੰਨਾ ਵੀ ਕਹਿ ਲਓ ਵੀ ਉਸਨੇ ਆਪਣਾ ਕੱਦ ਬਣਾਇਆ ਸੀ, ਉਹ ਸਾਰੇ ਦਾ ਸਾਰਾ ਜਿਹੜਾ ਆ ਉਹ ਠੱਪ ਹੋ ਗਿਆ, ਉਹ ਦੱਬ ਹੋ ਗਿਆ। ਉਹਨੇ ਇਸ ਮੁਹਿੰਮ 'ਚ ਜੋ ਖੱਟਿਆ ਸੀ ਉਹ ਤੋਂ ਵੱਧ ਗਵਾ ਲਿਆ। ਬਿਲਕੁਲ ਜੀ, ਬਿਲਕੁਲ ਜੀ। ਕਿਉਂਕਿ ਇਹ ਸਿਆਸਤ ਚੀਜ਼ ਹੀ ਇਹੋ ਜਿਹੀ ਆ, ਇਹਦੇ ਵਿੱਚ ਇੱਕ ਵੀ ਕਦਮ ਗਲਤ ਪੁੱਟਿਆ ਗਿਆ, ਤੁਹਾਡਾ ਸਾਰਾ ਜੋ ਹੁਣ ਤੱਕ ਦੀ ਕਮਾਈ ਆ ਸਿਆਸੀ ਤੌਰ ਦੇ ਉੱਤੇ ਜਾਂ ਤੁਸੀਂ ਲੋਕਾਂ ਦੇ ਵਿੱਚ ਸਮਾਜ ਸੇਵਾ ਤੌਰ ਦੇ ਉੱਤੇ ਕੀਤੀ ਹੁੰਦੀ, ਉਹ ਸਾਰੀ ਖੂਜ ਪੈ ਜਾਂਦੀ। ਭੁੱਲ ਜਾਂਦੇ ਨੇ ਜੀ ਲੋਕ, ਬਸ ਫਿਰ ਇਹੀ ਗੱਲ। ਜਿਸ ਤਰ੍ਹਾਂ ਹੁਣ ਵੇਖ ਰਹੇ ਆਪਾਂ, ਜਿੱਦਾਂ 4 ਜ਼ਿਲ੍ਹਿਆਂ ਦੇ ਭਾਰਤੀ ਕਿਸਾਨ ਯੂਨੀਅਨ ਜਿਹੜੇ ਰਾਜੇਵਾਲ ਗਰੁੱਪ ਦੇ ਬੰਦੇ ਸੀਗੇ, ਉਹਨਾਂ ਨੇ ਇਹਨੂੰ ਛੱਡ ਦਿੱਤਾ। ਜੀ।
ਪੁੱਛ ਰਹੇ ਸੀ ਸੁਖਬੀਰ ਬਾਦਲ ਕਿੰਨਾ ਕੁ ਪਿੱਛੇ ਜਿਹੜਾ ਉਹ ਚੱਲ ਰਿਹਾ ਜੀ, ਉਹ ਤਕਰੀਬਨ 9000 ਵੋਟ ਦੇ ਨਾਲ ਹਾਲ ਦੀ ਘੜੀ 6ਵੇਂ ਰਾਊਂਡ ਤੋਂ ਬਾਅਦ 'ਚ ਉਹ ਪਿੱਛੇ ਆ। ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੇ 28051 ਵੋਟ, ਸੁਖਬੀਰ ਬਾਦਲ 19714 ਵੋਟ ਦੇ ਨਾਲ ਜਿਹੜੇ ਉਹ ਦੂਜੇ ਨੰਬਰ ਦੇ ਉੱਤੇ ਉੱਥੇ ਚੱਲ ਰਹੇ ਆ। ਕੁਛ ਕੁ ਕਾਲਰਸ ਹੋਰ ਲੈਣੇ ਆਪਣੇ ਨਾਲ। ਬੱਲ ਜੀ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਰਾਜਕਰਨ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ ਤੁਹਾਡੇ ਰਾਜਕਰਨ ਤੁਹਾਨੂੰ ਤੇ ਤੁਹਾਡੇ ਸਾਥੀਆਂ ਨੂੰ ਸ਼ੁਭ ਸ਼ਾਮ। ਸਤਿ ਸ਼੍ਰੀ ਅਕਾਲ। ਮੇਰਾ ਇੱਕ ਕੁਐਸਚਨ ਹੈਗਾ ਕਿ ਮੈਨੂੰ ਯਾਦ ਹੈ ਇੱਕ ਵਾਰੀ ਭਗਵੰਤ ਮਾਨ ਦੀ ਇੰਟਰਵਿਊ ਆ ਰਹੀ ਸੀ, ਕੋਈ ਆਪਣਾ ਪੱਤਰਕਾਰ ਹੀ ਲੈ ਰਿਹਾ ਸੀਗਾ ਤੇ ਉਹਨਾਂ ਨੇ ਪੁੱਛਿਆ ਤੁਸੀਂ ਕਿੰਨੇ, ਕਹਿੰਦੇ ਜੀ 100 ਤੋਂ ਉੱਪਰ ਹੀ ਹੋਊਗੀ ਤੇ ਉਹਨਾਂ ਕਿਹਾ ਜੀ ਤੁਸੀਂ ਆਪਣੀ ਔਕਾਤ ਵੇਖ ਕੇ ਤੇ ਗੱਲ ਕਰੋ। ਕਹਿੰਦਾ ਤੁਸੀਂ ਵੀ ਆਪਣੀ ਬਾਤ ਵੇਖ ਕੇ ਗੱਲ ਕਰੋ ਨਾ। ਤੇ ਮੇਰਾ ਖਿਆਲ ਆ ਕਿ ਐਸੀ ਉਮੀਦ ਨਹੀਂ ਸੀ ਵੀ ਭਗਵੰਤ ਜਾਂ ਆਮ ਆਦਮੀ ਇੰਨੀ ਅੱਗੇ ਲੰਘ ਜੂ, ਇਹ ਤੇ ਉਮੀਦ ਹੈ ਸੀ ਵੀ ਜਿੱਤ ਜੂਗੀ, ਪਰ ਫਿਰ ਵੀ ਉਹਨਾਂ ਨੂੰ ਸ਼ੁਭ ਸ਼ਾਮ ਮੇਰੇ ਵੱਲੋਂ। ਤੇ ਮੈਂ ਇਹ ਚਾਹੁੰਦਾ ਕਿ ਜਿਹੜੀ ਵੀ ਗੌਰਮੈਂਟ ਆਵੇ ਪੰਜਾਬ ਦੇ ਭਲੇ ਲਈ ਚਾਹੇ, ਉਹਨਾਂ ਨੂੰ ਪਤਾ ਵੀ ਬੁਰੇ ਕਰਨ ਵਾਲੇ ਕਿਹੜੇ ਹੈਗੇ ਆ, ਉਹਨਾਂ ਦਾ ਹੋਇਆ ਕਿਉਂ ਜੀ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਜੀ। ਅਗਲੇ ਕਾਲਰ ਮੱਖਣ ਸਿੰਘ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਇੱਕ ਨਵਾਂ ਸ਼ਹਿਰ ਬੰਗਾ ਤੇ ਇੱਕ ਅੰਮ੍ਰਿਤਸਰ ਉੱਤਰੀ ਤੋਂ ਜਿਹੜੇ ਕੰਵਰ ਵਿਜੇ ਪ੍ਰਤਾਪ ਸਿੰਘ ਜੀ ਸੀਗੇ, ਉਹਨਾਂ ਬਾਰੇ ਦੱਸਣਾ ਪਲੀਜ਼ ਜੀ। ਸੋ ਕੰਵਰ ਵਿਜੇ ਪ੍ਰਤਾਪ ਜਿਹੜੇ ਆ ਉਹ ਅੱਗੇ ਚੱਲ ਰਹੇ ਸੀ, ਮੈਂ ਤੁਹਾਨੂੰ ਦੱਸ ਜੀ। ਮੈਂ ਉਹਦਾ ਦੱਸਦਾ ਜਾਵਾਂ, ਉਹ ਲੱਗਦਾ ਸੀਟ ਜਿਹੜੀ ਉਹ ਕੱਢ ਹੀ ਜਾਣਗੇ 30,199 ਵੋਟ ਉਹਨਾਂ ਨੂੰ ਹੁਣ ਤੱਕ ਪੈ ਚੁੱਕੀ ਆ। ਉਹ ਪਹਿਲੇ ਤੇ ਚੱਲ ਰਹੇ ਆ। ਦੂਜੇ ਨੰਬਰ ਤੇ ਅਨਿਲ ਜੋਸ਼ੀ ਅਕਾਲੀ ਦਲ ਦੇ ਤੇ 17,292। ਇਹ ਭਾਜਪਾ ਤੋਂ ਆਏ ਸੀ ਇੱਧਰ ਅਨਿਲ ਜੋਸ਼ੀ। ਹਾਂਜੀ ਭਾਜਪਾ ਤੋਂ ਅਕਾਲੀ ਦਲ ਚ ਆਏ। ਭਾਜਪਾ ਤੋਂ ਅਕਾਲੀ ਦਲ ਦੇ ਵਿੱਚ ਆਏ ਸੀ। ਇਹ ਚੱਲ ਰਹੇ ਆ ਜੀ ਦੂਜੇ ਨੰਬਰ ਦੇ ਉੱਤੇ। ਉੱਥੇ ਭਾਜਪਾ ਦਾ ਜਿਹੜਾ ਵੀ ਉਹਦੀ ਥਾਂ ਤੇ ਪਿੰਟੂ ਜਿਹੜਾ ਖਿਲਾ ਰਿਹਾ ਆ, ਉਹ ਤਾਂ ਕਾਫੀ ਪਿੱਛੇ ਚੌਥੇ ਨੰਬਰ ਤੇ ਆ। ਸੁਨੀਲ ਦੱਤੀ ਜਿਹੜੇ ਆ ਕਾਂਗਰਸ ਦੇ, ਉਹ 10,319 ਵੋਟ ਦੇ ਉੱਤੇ ਮੇਅਰ ਰਹੇ ਅੰਮ੍ਰਿਤਸਰ ਦੇ ਜੀ ਜੀ। ਸੋ ਦੂਸਰੀ ਨਾ ਭਾਜੀ ਹੁਣ ਬੰਗੇ ਦਾ ਪੁੱਛਿਆ। ਬੰਗੇ ਤੋਂ ਸੁਖਵਿੰਦਰ ਕੁਮਾਰ ਸੁਖੀ, ਡਾਕਟਰ ਸੁਖੀ, ਉਹ ਸਭ ਤੋਂ ਅੱਗੇ 13,733 ਨੰਬਰ 2 ਦੇ ਉੱਤੇ। ਕਾਂਗਰਸ ਦੇ ਤਰਲੋਚਨ ਸਿੰਘ 11,890 ਤੇ ਕੁਲਜੀਤ ਸਿੰਘ ਸਰਾਲ ਆਮ ਆਦਮੀ ਪਾਰਟੀ ਦੇ ਉਹ ਤੀਜੇ ਨੰਬਰ ਤੇ, ਬਹੁਤਾ ਪਿੱਛੇ ਨਹੀਂ, 10,888 ਵੋਟਾਂ ਦੇ ਨਾਲ। ਸੋ ਤ੍ਰਿਕੋਣਾ ਮੁਕਾਬਲਾ ਇੱਥੇ ਜੀ। ਜੀ ਥੈਂਕ ਯੂ ਜੀ। ਤੇ ਨਵਾਂ ਸ਼ਹਿਰ ਜੀ। ਸੋ ਨਵੇਂ ਸ਼ਹਿਰ ਦਾ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਨਵੇਂ ਸ਼ਹਿਰ ਦੇ ਵਿੱਚ 5 ਰਾਊਂਡ ਹੀ ਹੋਏ ਆ ਜੀ ਅਜੇ, ਤੇ ਇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਲਿਤ ਮੋਹਨ ਬੱਲੂ ਉਹ 13,097 ਵੋਟ ਦੇ ਨਾਲ ਜਿਹੜੇ ਉਹ ਚੱਲ ਰਹੇ ਨੇ ਜੀ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਡਾਕਟਰ ਨਛੱਤਰਪਾਲ ਬਸਪਾ ਦੇ 10,384। ਤੀਜੇ ਨੰਬਰ ਦੇ ਉੱਤੇ ਆਜ਼ਾਦ ਉਮੀਦਵਾਰ ਅੰਗਦ ਸਿੰਘ ਜਿਹੜੇ ਆ ਉਹ ਚੱਲ ਰਹੇ ਨੇ ਤਕਰੀਬਨ 9,000 ਵੋਟਾਂ ਉਸ ਤੇ। ਥੈਂਕ ਯੂ ਜੀ। ਥੈਂਕ ਯੂ। ਕਾਂਗਰਸ ਚੋਂ ਆਏ ਸੀਗੇ। ਠੀਕ ਹੈ ਜੀ। ਥੈਂਕ ਯੂ ਜੀ। ਸੋ ਰਾਜਕਰਨ ਜੀ ਇੱਥੇ ਇੱਕ ਗੱਲ ਦੱਸੀਏ ਕਿ ਲਹਿਰਾ ਜਦੋਂ ਮਸ਼ਹੂਰ ਸੀ, ਉਹ ਇਸ ਲਈ ਮਸ਼ਹੂਰ ਸੀ ਕਿਉਂਕਿ ਉੱਥੋਂ ਰਜਿੰਦਰ ਕੌਰ ਭੱਠਲ ਸੀ, ਉੱਥੋਂ ਗੋਬਿੰਦ ਸਿੰਘ ਲੌਂਗੋਵਾਲ ਸੀ ਸ਼੍ਰੋਮਣੀ ਕਮੇਟੀ ਦੇ ਪਹਿਲਾਂ ਪ੍ਰਧਾਨ ਰਹੇ ਆ, ਤੇ ਪਰਮਿੰਦਰ ਸਿੰਘ ਢੀਂਡਸਾ। ਇਹ ਤਿੰਨੇ ਹੀ ਹਾਰ ਰਹੇ ਆ ਤੇ ਜਿਹੜੇ ਜਿੱਤ ਰਿਹਾ ਆਲਮੋਸਟ ਜਿੱਤ ਹੀ ਗਿਆ ਸਮਝੋ, ਉਹ ਬਰਿੰਦਰ ਕੁਮਾਰ ਗੋਇਲ ਵਕੀਲ ਆਮ ਆਦਮੀ ਪਾਰਟੀ ਹੁਣ ਤੱਕ 52,000 ਵੋਟਾਂ ਲੈ ਕੇ। ਇਹ ਨਹੀਂ ਜੀ ਕੁਛ ਨਹੀਂ ਜਿਹੜਾ ਜੀ ਇਸ ਦਾ ਹੁਣ ਕਰ ਸਕਦੇ। 11 ਰਾਊਂਡ ਦੀ ਵੋਟਿੰਗ ਹੋ ਗਈ, 3 ਰਾਊਂਡ ਰਹਿ ਗਏ ਆ ਮਗਰ ਉੱਤੇ, ਤੇ ਇਹ ਨਹੀਂ, ਇਹ ਕੱਢ ਗਏ ਜੀ ਸੀਟ। ਇਹ ਆਪਾਂ ਅਨਾਉਂਸ ਕਰਦੇ ਹਾਂ ਨਾ, ਐਸੋਸੀਏਟ ਪ੍ਰੈਸ ਵਾਲੇ ਨਹੀਂ ਕਰਦੇ ਜੀ, ਇਹ ਐਲਾਨ ਕਰਤੀ ਜੀ ਸੀਟ ਇਹਨਾਂ ਵੱਲ। ਅੱਜ ਇੱਥੇ ਫਰਕ ਜ਼ਿਆਦਾ ਆ ਗਿਆ, ਉੱਥੇ ਨਿਕਲੀ ਜਾਣੀ ਜੀ। ਓਮਕਾਰ ਸਿੰਘ ਜੀ। ਹਾਂਜੀ ਓਮਕਾਰ ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਕਿਹਾ ਜੀ ਇੱਕ ਤਾਂ ਅੱਗੇ 2 ਸਰੋਤਿਆਂ ਨੇ ਪੁੱਛਿਆ ਸੀਗਾ ਵੀ ਚੰਦੂ ਮਾਜਰਾ ਉਹ ਘਨੌਰ ਤੋਂ, ਮਾੜਾ ਦੱਸਿਓ ਜੀ ਘਨੌਰ ਤੋਂ ਤੇ ਰਾਜਪੁਰੇ ਤੇ ਦੱਸਿਓ। ਤੇ ਬਾਕੀ ਮੈਂ ਪੁੱਛਣਾ ਸੀਗਾ ਵੀ ਆਮ ਆਦਮੀ ਦੇ ਪਾਸ਼ਕ ਬਲਤੇਜ ਪੰਨੂ ਜੀ ਨੇ ਅੱਜ ਦਿਖੇ ਵੀ ਕਿਤੇ ਆਪਣੇ ਭਗਵਾਨ ਮਾਨ ਕੋ ਤਾਂ ਨਹੀਂ ਜਾ ਕੇ ਬੈਠੇ ਹੋਏ ਜੀ, ਅੱਜ ਉਹ ਆਏ ਨਹੀਂ ਗਈ ਜੀ। ਸੋ ਘਨੌਰ ਦੇ ਜੇ ਆਪਾਂ ਗੱਲ ਕਰਦੇ ਜਾਈਏ ਤਾਂ ਗੁਰਲਾਲ ਘਨੌਰ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਅੱਗੇ ਚੱਲ ਰਹੇ ਆ 29,139 ਦੇ ਉੱਤੇ। ਮਦਨ ਲਾਲ ਹੁਣੀ ਜਿਹੜੇ ਉਹ ਕਾਂਗਰਸ ਦੇ ਦੂਜੇ ਨੰਬਰ ਤੇ 14,426 ਦੇ ਉੱਤੇ। ਆਮ ਆਦਮੀ ਪਾਰਟੀ ਦੀ ਰਾਜਪੁਰੇ ਤੋਂ ਗੱਲ ਕਰੀਏ ਤੇ ਉਹ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਉੱਥੋਂ 38,021। ਜਗਦੀਸ਼ ਕੁਮਾਰ ਜੱਗਾ ਉਹ ਭਾਰਤੀ ਜਨਤਾ ਪਾਰਟੀ ਦੇ ਨੰਬਰ 2 ਦੇ ਉੱਤੇ ਚੱਲ ਰਹੇ ਆ, ਤੇ ਕਾਂਗਰਸ ਦੇ ਤੀਜੇ ਨੰਬਰ ਤੇ 21,000। ਹਰਦਿਆਲ ਸਿੰਘ ਕੰਬੋਜ ਤੇ ਚਰਨਜੀਤ ਸਿੰਘ ਬਰਾੜ ਅਕਾਲੀ ਦਲ
ਦੇ ਸਿਰਫ 10,311 ਵੋਟਾਂ ਲੈ ਕੇ ਚੌਥੇ ਤੇ ਚੱਲ ਰਹੇ ਆ ਜੀ। ਚਲੋ ਇਹਨਾਂ ਨੇ ਭਗਵੰਤ ਮਾਨ ਦੀ ਗੱਲ ਕੀਤੀ ਸੀ, ਉਹ ਵੀ ਧੂਰੀ ਦੀ ਸੀਟ ਤਕਰੀਬਨ ਤੈਅ ਹੀ ਆ। 50,573 ਵੋਟ ਜਿਹੜੀ ਆ ਹੁਣ ਤੱਕ ਭਗਵੰਤ ਮਾਨ ਨੂੰ ਜਿਹੜੀ ਉਹ ਪੈ ਚੁੱਕੀ ਆ 8ਵੇਂ ਰਾਊਂਡ ਤੋਂ ਬਾਅਦ 'ਚ, ਅਤੇ ਦੂਜੇ ਨੰਬਰ 'ਤੇ ਪਿੱਛੇ ਜਿਹੜਾ ਗੋਲਡੀ ਆ ਉਹ 15,780 ਦੇ ਉੱਤੇ। ਸੋ ਇਹ ਵੀ ਜਿੱਤੀ ਨਿਕਲ ਗਈ ਸੀ 35,000 ਵੋਟ ਦਾ ਫਰਕ ਪੈ ਗਿਆ ਜੀ। ਬਿਲਕੁਲ। ਸੋ ਆਪਣੇ ਅਗਲੇ ਕਾਲਰ ਨੇ ਸੁਦਰਸ਼ਨ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਰਾ ਤਾਂ ਇਹੀ ਕਹਿਣਾ ਵੀ ਆਪਾਂ ਖੁਸ਼ੀਆਂ ਘੱਟ ਹੀ ਮਨਾਈਏ, ਅੱਗੇ ਵੇਖੀਏ ਹੁੰਦਾ ਕੀ ਕੁਛ ਆ। ਤੇ ਬਾਕੀ ਮੈਂ ਪੁੱਛਦਾ ਵੀ ਧਰਮਕੋਟ ਵਾਲੀ ਸੀਟ ਤੇ ਇੱਕ ਲੱਖੇ ਸਿਧਾਣੇ ਦੀ ਸੀਟ ਤੇ ਇੱਕ ਬੈਸ ਸਾਹਿਬ ਦੀ ਸੀਟ ਜਿਹੜੀ ਲੁਧਿਆਣੇ ਤੋਂ ਆ, ਉਹਦਾ ਦੱਸੋ ਰਿਜ਼ਲਟ ਕੀ ਹੈ ਜੀ। ਧਰਮਕੋਟ ਤੋਂ ਜੀ ਇਸ ਟਾਈਮ ਦੇ ਉੱਤੇ ਦਵਿੰਦਰਜੀਤ ਸਿੰਘ ਆਮ ਆਦਮੀ ਪਾਰਟੀ, ਉਹ ਤਕਰੀਬਨ 40,000 ਵੋਟ, ਤੇ ਬਾਕੀ ਦੋਹੇ ਅਕਾਲੀ ਦਲ ਤੇ ਕਾਂਗਰਸ ਵਾਲੇ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਤੇ ਜਿਸ ਦਾ ਤੋਤਾ ਸਿੰਘ, ਉਹ ਤਕਰੀਬਨ 20,000 ਵੋਟਾਂ। ਸੋ ਅੱਧਾ ਫਰਕ ਇੱਥੇ ਚੱਲ ਰਿਹਾ ਜੀ ਆਪਣਾ। ਉਹਦਾ ਫਿਰ ਹਾਰ ਗਏ। ਹਾਰ ਗਏ। ਹਾਂ, ਤੇ ਅਗਲੀ ਜਿਹੜੀ ਆ ਲੱਖੇ ਸਿਧਾਣੇ ਦਾ, ਉਹਦਾ ਕੀ ਹਾਲ ਆ? ਉਹ ਵੀ ਪਿੱਛੇ ਆ, ਉਹ ਵੀ 10,000 ਵੋਟ ਦੇ ਨਾਲ ਪਿੱਛੇ ਦੂਜੇ ਨੰਬਰ ਦੇ ਉੱਤੇ ਚੱਲ ਰਿਹਾ ਸੀ ਉੱਥੇ ਵੀ। ਤੇ ਬੈਸ ਸਾਹਿਬ ਉਹ ਤਾਂ ਜੀ ਬਹੁਤ ਪਿੱਛੇ ਚੱਲ ਰਹੇ ਆ। ਲੁਧਿਆਣਾ ਨਾਰਥ ਸੀ ਉਹਨਾਂ ਦਾ, ਲੁਧਿਆਣਾ ਈਸਟ, ਆਤਮਨਗਰ ਲੁਧਿਆਣਾ ਆਤਮਨਗਰ ਕਨਸਟੀਚੁਐਂਸੀ। ਬੈਸ ਸਾਹਿਬ ਬਹੁਤ ਪਿੱਛੇ ਆ ਜੀ। ਉਹਦੇ ਤਕਰੀਬਨ 6,000 ਵੋਟ ਦੇ ਫਿਰਦੇ, ਦੂਜਾ ਤੇ 15,000 ਵੋਟ ਤੇ ਚਲੇ ਗਿਆ ਕਾਲੀ ਆਪਣੇ ਆਮ ਆਦਮੀ ਪਾਰਟੀ ਦਾ। ਅੱਛਾ, ਕੰਮ ਤਾਂ ਬੈਸ ਸਾਹਿਬ ਨੇ ਬਹੁਤ ਚੰਗੇ ਕੀਤੇ, ਪਰ ਪਤਾ ਨਹੀਂ ਕਿਉਂ ਲੋਕਾਂ ਨੇ ਕੀ ਕੀਤਾ। ਅਸਲ ਦੇ ਵਿੱਚ ਲੋਕਾਂ ਦੀ ਇਹ ਆਵਾਜ਼ ਆ ਵੀ ਜਿਹੜੇ ਹੁਣ ਪੁਰਾਣੇ ਬੰਦੇ ਨੇ ਇਹ ਪਾਸੇ ਹੋ ਜਾਣ, ਕਿਉਂ ਇਹਨਾਂ ਦੀ ਸਿਆਸਤ ਉਹਨਾਂ ਨੇ ਵੇਖ ਲਈ ਵੀ ਇਹ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੇਡਦੇ ਆ। ਇੱਥੇ ਤੂੰ ਸਾਨੂੰ ਵੋਟਾਂ ਪਾ ਦੇ, ਇੱਥੇ ਤੂੰ ਸਾਨੂੰ ਪਾ ਦੇ, ਇੱਥੇ ਸਾਡਾ ਕੌਂਸਲਰ ਜਿਤਾ ਦੇ, ਮੈਂ ਤੈਨੂੰ MLA ਦੀ ਸੀਟ 'ਤੇ ਵੋਟਾਂ ਪਾ ਦੂੰਗਾ। ਇਹ ਕਰਦੇ ਆ ਖੇਡ ਖੜਈਏ ਦੇ ਵਿੱਚੋਂ। ਲੋਕਾਂ ਚਾਹੁੰਦੇ ਵੀ ਨਿਕਲੀਏ ਬਾਹਰ। ਇੱਕ ਬੈਂਸ ਸਾਹਿਬ ਜਿਹੜੇ ਸਿਮਰਜੀਤ ਸਿੰਘ ਬੈਂਸ, ਉਹਨਾਂ ਨੋ ਡਾਊਟ ਕੰਮ ਤਾਂ ਬਹੁਤ ਕੀਤੇ, ਪਰ ਇੱਕ ਚੀਜ਼ ਉਹਨਾਂ ਨੂੰ ਇਸ ਵਾਰੀ ਲੈ ਗਈ, ਉਹ ਇਹ ਹੈ ਕਿ ਉਹ ਕਿਤੇ ਨੇ ਕਿਤੇ BJP ਨਾਲ ਕੋਲੈਬੋਰੇਸ਼ਨ ਵੀ ਕਰਨਾ ਚਾਹੁੰਦੇ ਸੀ। 5 ਤਰੀਕ ਵਾਲੀ ਭਾਪ ਗਏ ਸੀ। ਨਹੀਂ, 5 ਤਰੀਕ ਵਾਲੀ ਰੈਲੀ ਦੇ ਵਿੱਚ ਉਹਨਾਂ ਨੂੰ ਆਲਮੋਸਟ ਤੈਅ ਹੀ ਸੀ ਵੀ ਉਹਨਾਂ ਜਾਣਾ, ਕਿਉਂਕਿ ਉਹਨਾਂ ਦੇ ਬਿਆਨ ਵੀ ਇਦਾਂ ਦੇ ਸੀ ਆ ਗਏ ਸੀ, ਪਰ ਉਹ ਰੈਲੀ ਫਲॉप ਹੋਣ ਕਰਕੇ ਬੜੇ ਬੰਦੇ BJP ਜਾਣੂ ਰੁਕ ਗਏ। ਲੋਕ ਇਨਸਾਫ ਪਾਰਟੀ ਦੇ ਇਹ ਇਸ ਟਾਈਮ ਉੱਥੇ ਤੀਜੇ ਨੰਬਰ ਤੇ ਚੱਲਦੇ ਆ। 5,000 ਵੋਟ ਨਹੀਂ ਹੋਈ ਇਹਨਾਂ ਦੀ, 4672 ਵੋਟ ਦੇ ਉੱਤੇ ਜੀ, ਤੇ 15,000 ਵੋਟ ਦੇ ਉੱਤੇ 10,000 ਵੋਟ ਦਾ ਫਰਕ ਹੋ ਗਿਆ ਜੀ। ਸੋ ਇਹ ਜਿਹੜਾ ਸੀਗਾ, ਤੇ ਇੱਥੇ ਆਪਾਂ ਇੱਕ ਬ੍ਰੇਕ ਲੈਂਦੇ ਹਾਂ, ਤੇ ਇੱਦਾਂ ਹੀ ਸਰੋਤਿਓ ਤੁਸੀਂ ਜੁੜੇ ਰਹੋ, ਤੇ ਬ੍ਰੇਕ ਤੋਂ ਬਾਅਦ 'ਚ ਅਸੀਂ ਮੁੜ ਕੇ ਫਿਰ ਵਾਪਸ ਜਿਹੜਾ ਉਹ ਹਾਜ਼ਰ ਜਿਹੜਾ ਹੁੰਦੇ ਆ, ਤੇ ਇੱਦਾਂ ਹੀ ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ। ਫਰਨੀਚਰ ਟਾਈਮ ਸੈਕਰਾਮੈਂਟੋ, ਜਿਨ੍ਹਾਂ ਦੇ ਕੋਲ ਪੂਰੇ ਘਰ ਦਾ ਬਹੁਤ ਹੀ ਵਾਜਿਬ ਕੀਮਤਾਂ ਦੇ ਉੱਤੇ ਫਰਨੀਚਰ ਮੌਜੂਦ ਹੈ। ਇਹਨਾਂ ਦੀ ਇਨਵੈਂਟਰੀ ਪੂਰੀ ਫੁੱਲ ਹੈ। ਪੂਰਾ ਫਲੋਰ ਫਰਨੀਚਰ ਦੇ ਨਾਲ ਭਰਿਆ ਪਿਆ ਹੈ। ਓਪਨ ਐਵਰੀਡੇ 10 ਤੋਂ 7 ਵਜੇ ਤੱਕ। ਪੂਰੇ ਘਰ ਦੇ ਫਰਨੀਚਰ ਦੇ ਉੱਤੇ ਚੱਲ ਰਹੀ ਹੈ ਸਪੈਸ਼ਲ ਸੇਲ। ਨਿਊ ਕਲੈਕਸ਼ਨ ਅਤੇ ਇਹਨਾਂ ਦਾ ਪੂਰਾ ਫਲੋਰ ਅਤੇ ਗੋਡਾਊਨ ਫਰਨੀਚਰ ਦੇ ਨਾਲ ਭਰਿਆ ਪਿਆ ਹੈ। ਪੰਜਾਬੀ ਰੇਡੀਓ USA ਦਾ ਹਵਾਲਾ ਦੇਣ ਤੇ 20% ਤੱਕ ਦਾ ਡਿਸਕਾਊਂਟ। ਸੈਕਰਾਮੈਂਟੋ ਅਤੇ ਯੂਬਾ ਸਿਟੀ ਦੇ ਇਲਾਕੇ ਦੇ ਵਿੱਚ ਫ੍ਰੀ ਡਿਲੀਵਰੀ ਵੀ ਕਰਦੇ ਹਨ। ਅੱਜ ਹੀ ਪਹੁੰਚੋ ਫਰਨੀਚਰ ਟਾਈਮ ਸੈਕਰਾਮੈਂਟੋ, 4717 ਮੈਡੀਸਨ ਐਵਨਿਊ ਸੈਕਰਾਮੈਂਟੋ। ਹੋਰ ਜਾਣਕਾਰੀ ਲਈ ਕਾਲ 9165500758 9165500758। ਫਰਨੀਚਰ ਟਾਈਮ ਸੈਕਰਾਮੈਂਟੋ। ਇਹਨਾਂ ਦੀ ਇਨਵੈਂਟਰੀ ਦੀ ਸ਼ਿਪਮੈਂਟ ਪਹੁੰਚ ਚੁੱਕੀ ਹੈ। ਗੋਡਾਊਨ ਅਤੇ ਫਲੋਰ ਫਰਨੀਚਰ ਦੇ ਨਾਲ ਭਰਿਆ ਪਿਆ ਹੈ। ਅੱਜ ਹੀ ਪਹੁੰਚੋ ਫਰਨੀਚਰ ਟਾਈਮ ਸੈਕਰਾਮੈਂਟੋ, 4717 ਮੈਡੀਸਨ ਐਵਨਿਊ ਸੈਕਰਾਮੈਂਟੋ, 9165500758। ਜੇਕਰ ਤੁਸੀਂ ਵਿਆਹ ਦੇ ਬੇਸ ਤੇ ਇਮੀਗ੍ਰੇਸ਼ਨ, ਫੈਮਿਲੀ ਬੇਸਡ ਇਮੀਗ੍ਰੇਸ਼ਨ ਜਾਂ ਗ੍ਰੀਨ ਕਾਰਡ ਦੇ ਸੰਬੰਧ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕਾਨੂੰਨਨ ਸੇਵਾਵਾਂ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਗਲੋਬਲ ਅਲਾਈਅੰਸ ਲਾ ਫਰਮ LLP ਨੂੰ। ਇਹ ਫੈਮਿਲੀ ਬੇਸਡ ਇਮੀਗ੍ਰੇਸ਼ਨ, ਵਿਆਹ ਦੇ ਬੇਸ ਦੇ ਉੱਤੇ ਇਮੀਗ੍ਰੇਸ਼ਨ, ਗ੍ਰੀਨ ਕਾਰਡ, ਸਿਟੀਜ਼ਨਸ਼ਿਪ ਦੇ ਸੰਬੰਧ ਵਿੱਚ ਹਰ ਤਰ੍ਹਾਂ ਦੀਆਂ ਸੇਵਾਵਾਂ ਦਿੰਦੇ ਹਨ। ਇਹਨਾਂ ਦੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਦਾ ਮੁੱਲ $1,000 ਤੋਂ ਘੱਟ ਹੈ। ਕਾਲ 916 806 70।
ਫਿਰ ਭੁੱਲਿਓ ਨਾ ਆਪਣੀ ਅਮਰੀਕਾ ਵਾਲੀ ਚੱਕੀ ਤੋਂ ਪੀਸਿਆ ਹੋਇਆ ਹਾਥੀ ਬ੍ਰਾਂਡ ਕੌਰਨਫਲੋਰ। Altamira Urgent Care 3033 El Camino Avenue Sacramento ਜਿੱਥੇ ਡਾਕਟਰ ਜਸਵੰਤ ਵਿਰਕ MD ਇੰਟਰਨਲ ਮੈਡੀਸਨ ਦੀ ਨਿਗਰਾਨੀ ਹੇਠ ਸਿਹਤ ਸੇਵਾਵਾਂ ਦਿੰਦੇ ਹਨ। PCR ਕੋਵਿਡ ਟੈਸਟ ਕਿਸੇ ਵੀ ਮੁਲਕ ਦੇ ਵਿੱਚ ਟਰੈਵਲ ਕਰਨ ਦੇ ਲਈ 2 ਘੰਟਿਆਂ ਵਿੱਚ ਰਿਜ਼ਲਟ, ਕੋਵਿਡ ਐਂਟੀਜਨ ਐਂਟੀਬਾਡੀ ਟੈਸਟ, ਲੈਬੋਰੇਟਰੀ ਟੈਸਟ, ਐਕਸ-ਰੇ, ECG, ਅਲਟਰਾਸਾਊਂਡ ਫॉर ਪ੍ਰੈਗਨੈਂਟ ਵੂਮਨ, ਹਰ ਤਰ੍ਹਾਂ ਦੇ ਐਗਜ਼ਾਮੀਨੇਸ਼ਨ, ਬਾਡੀ ਇੰਜਰੀ, ਸਪੋਰਟਸ ਮੈਡੀਸਨ, ਲੈਸਰੇਸ਼ਨ ਰਿਪੇਅਰ, ਬ੍ਰੋਕਨ ਬੋਨਸ ਕਾਸਟਿੰਗ ਦੀਆਂ ਸੇਵਾਵਾਂ ਦਿੰਦੇ ਹਨ। ਕਾਲ 9165159194 916 515 9194। Altamira Urgent Care 3033 El Camino Avenue Sacramento। ਤੁਸੀਂ ਸੁਣ ਰਹੇ ਹੋ ਪੰਜਾਬੀ ਰੇਡੀਓ USA। ਮੈਂ ਕਿਹਾ ਜੀ ਸੁਣੋ, ਲੱਕੀ ਦੇ ਬਰਥਡੇ ਪਾਰਟੀ ਤੇ 50 ਤੋਂ 60 ਗੈਸਟ ਹੋ ਜਾਣੇ ਆ। ਮੇਰੇ ਕੋਲੋਂ ਨਹੀਂ ਘਰ 'ਚ ਖਾਣਾ ਬਣਦਾ, ਤੁਸੀਂ ਕਿਸੇ ਰੈਸਟੋਰੈਂਟ ਤੋਂ ਹੀ ਖਾਣਾ ਆਰਡਰ ਕਰ ਦਿਓ। ਨਾਲੇ ਲਾਸਟ ਈਅਰ ਜਿਹੜਾ ਆਪਾਂ ਖਾਣਾ ਆਰਡਰ ਕੀਤਾ ਸੀ ਨਾ, ਉਹ ਡਿਨਰ ਟਾਈਮ ਤੱਕ ਤਾਂ ਠੰਡਾ ਹੀ ਹੋ ਗਿਆ ਸੀ। ਇਸ ਵਾਰ ਕਿਸੇ ਹੋਰ ਜਗ੍ਹਾ ਤੋਂ ਆਰਡਰ ਕਰਿਓ। ਓ ਪੰਮੀ ਤੂੰ ਫਿਕਰ ਨਾ ਕਰ, ਫੋਨ ਚੱਕ ਤੇ ਕਾਲ ਕਰ ਇੰਡੀਅਨ ਕਿਚਨ ਕੇਟਰਿੰਗ ਸਰਵਿਸਿਜ਼ ਵਾਲਿਆਂ ਨੂੰ। ਉਹਨਾਂ ਦੀ ਟੀਮ ਫਰੈਸ਼ ਫੂਡ ਔਨ ਸਾਈਟ ਬਣਾਉਂਦੀ ਹੈ। ਉਹ ਲਾਈਵ ਕੇਟਰਿੰਗ ਕਰਦੇ ਆ, ਭਾਵੇਂ ਗੈਸਟ 50 ਹੋਣ ਜਾਂ 500, ਉਹ ਸਾਰਾ ਕੰਮ ਆਪੇ ਹੀ ਸਾਂਭ ਲੈਂਦੇ ਆ। ਤੈਨੂੰ ਟੈਨਸ਼ਨ ਦੀ ਲੋੜ ਨਹੀਂ। ਜੇ ਤੁਹਾਡੇ ਘਰ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ ਤਾਂ ਫਿਰ ਤੁਸੀਂ ਵੀ ਕਾਲ ਕਰਿਓ ਇੰਡੀਅਨ ਕਿਚਨ ਕੇਟਰਿੰਗ ਸਰਵਿਸਿਜ਼। ਐਨੀਵੇਅਰ ਇਨ ਨਾਰਥ ਕੈਲੀਫੋਰਨੀਆ, ਭਾਵੇਂ ਸੈਕਰਾਮੈਂਟੋ ਹੋਵੇ ਜਾਂ ਪੇ ਏਰੀਆ ਜਾਂ ਫਿਰ ਮੈਡਿਸਟੋ ਏਰੀਆ, ਉਹ ਆਪਣੀ ਟੀਮ ਨਾਲ ਲਿਜਾ ਕੇ ਲਾਈਵ ਕੇਟਰਿੰਗ ਕਰਦੇ ਨੇ। ਫਰੈਸ਼ ਫੂਡ ਤੇ ਫਰੈਸ਼ ਨਾਨ। ਅੱਜ ਹੀ ਕਾਲ ਕਰੋ ਮਨੀ 916 505 0185, ਗੁਰਵਿੰਦਰ 209 222 7860। ਪ੍ਰਾਈਡ ਟਰੱਕ ਸੇਲਜ਼ ਵਾਲਿਆਂ ਨੇ ਫੌਂਟੈਨਾ, ਸਟਾਕਟਨ ਅਤੇ ਫ੍ਰੈਜ਼ਨੋ ਤੋਂ ਬਾਅਦ ਆਪਣੀ ਨਵੀਂ ਬ੍ਰਾਂਚ ਖੋਲ ਦਿੱਤੀ ਹੈ ਡੈਲਸ ਟੈਕਸਸ ਦੇ ਵਿੱਚ। ਇਹਨਾਂ ਕੋਲ ਹਰ ਮੇਕ ਅਤੇ ਮਾਡਲ ਦੇ ਟਰੱਕ ਟ੍ਰੇਲਰਸ ਦੀ ਇਨਵੈਂਟਰੀ ਹੈ। ਇਨ ਹਾਊਸ ਫਾਈਨੈਂਸਿੰਗ, ਜ਼ੀਰੋ ਡਾਊਨ ਜਾਂ ਲੋ ਡਾਊਨ ਤੇ ਵੀ। ਛੋਟੀਆਂ ਜਾਂ ਵੱਡੀਆਂ ਫਲੀਟ ਦੇ ਲਈ ਬੈਸਟ ਫਾਈਨੈਂਸ ਰੇਟਸ ਅਵੇਲੇਬਲ। 2017, 18, 19 ਦੇ ਟਰੱਕ 2 ਲੱਖ ਮੀਲ ਤੋਂ ਘੱਟ ਸਟਾਕ ਵਿੱਚ ਹਨ, ਉਹ ਵੀ ਫੈਕਟਰੀ ਵਾਰੰਟੀ ਦੇ ਨਾਲ। ਇਹਨਾਂ ਦੀ ਟੀ-ਪਾਈਨ ਲੀਜ਼ਿੰਗ ਸਰਵਿਸ ਦੇ ਨਾਲ ਤੁਹਾਨੂੰ ਨਵੇਂ ਵੋਲਵੋ ਅਤੇ ਫ੍ਰੇਟਲਾਈਨਰ ਦੇ ਟਰੱਕ ਮਿਲਣਗੇ, ਫੁੱਲ ਮੇਨਟੇਨੈਂਸ included। ਹਰ ਸਾਲ ਨਵਾਂ ਟਰੱਕ। ਫੌਂਟੈਨਾ ਦੇ ਲਈ ਕਾਲ 1866-252-8494, ਸਟਾਕਟਨ ਦੇ ਲਈ ਕਾਲ 1866-252-8781, ਫ੍ਰੈਜ਼ਨੋ ਦੇ ਲਈ ਕਾਲ 1855-524-7723, ਡੈਲਸ ਟੈਕਸਸ ਲਈ ਕਾਲ 2099056600, 209-905-6600। ਪ੍ਰਾਈਡ ਟਰੱਕ ਸੇਲਜ਼। मेरे तो सुनो माँ दी कहानी, दिन पर रहे ए व्यस्त ए है कर दी रानी। कदी महफिल दी तैयारी, कदी घर दी सफाई। मैं छोटी उम्र दा बच्चा माँ दी मदद भी नहीं कर सकता, पर अपने हथों शेर आटे तो बनी सॉफ्ट रोटी ता खवा सकदा हा। शेर आटे दी रोटी रहे सॉफ्ट, सो सॉफ्ट। शेर आटा घर लाओ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਆਪਣਾ ਹੈ ਇਸਤਾਮੀ ਫਰਮ ਦ UK। ਸੁਣਦੇ ਰਹਿਣਾ।
ਬ੍ਰੇਕ ਤੋਂ ਬਾਅਦ ਬਹੁਤ-ਬਹੁਤ ਸਵਾਗਤ ਆ ਫਿਰ ਇੱਕ ਵਾਰੀ ਪੰਜਾਬੀ ਰੇਡੀਓ USA ਦੇ ਸਾਰੇ ਹੀ ਮਾਧਿਅਮ ਦੇ ਰਾਹੀਂ ਜੁੜੇ ਆਪਣੇ ਸਰੋਤਿਆਂ ਦੇ ਨਾਲ, ਤੇ ਅਸੀਂ ਗੱਲਬਾਤ ਕਰ ਰਹੇ ਹਾਂ ਪੰਜਾਬ ਦੇ ਜਿਹੜੇ ਇਲੈਕਸ਼ਨ ਦੇ ਰਿਜ਼ਲਟ ਆ ਉਹਦੀ ਜਿਹੜੀ ਹੁਣ ਤੱਕ ਦੀ ਟੈਲੀ ਆ ਉਹਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ। ਹਰਜੋਤ ਜੀ ਤੇ ਗੁਰਸ਼ਰਨ ਸਿੰਘ ਜੀ, ਅਸੀਂ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਜੀ ਆਇਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਆਮ ਆਦਮੀ ਪਾਰਟੀ ਦਾ ਜਿਹੜਾ ਅੰਕੜਾ ਉਹ 90 ਤੇ ਪਹੁੰਚ ਗਿਆ ਹੁਣ, 70 ਪਿਛਲੀ ਵਾਰੀ ਨਾਲੋਂ ਵੱਧ। ਕਾਂਗਰਸ 18 ਦੇ ਉੱਤੇ, ਪਿਛਲੀ ਵਾਰੀ ਨਾਲ ਤਕਰੀਬਨ 60 ਘੱਟ। ਅਕਾਲੀ ਦਲ ਦਾ ਜਿਹੜਾ ਨੁਕਸਾਨ ਆ ਉਹ 9 ਸੀਟਾਂ ਦਾ ਹੋਇਆ। BJP ਦਾ ਵੀ ਜਿਹੜਾ ਪਹਿਲਾਂ ਲੱਗਦਾ ਸੀ ਕਿ 5 ਸੀਟਾਂ ਲੈ ਜਾਏਗੀ, 2 ਦੇ ਉੱਤੇ ਰਹਿ ਗਈ ਪਿਛਲੀ ਵਾਰੀ ਨਾਲੋਂ 1 ਘੱਟ। ਤੇ ਅਦਰਸ ਜਿਹੜੇ ਪਿਛਲੀ ਵਾਰੀ 2 ਬੈਂਸ ਬ੍ਰਦਰ ਸੀ, ਇਸ ਵਾਰੀ ਜਿਹੜੀ 1 ਸੀਟ ਰਾਣਾ ਗੁਰਜੀਤ ਸਿੰਘ ਉਹਦੇ ਬੇਟੇ ਨੇ ਸੁਲਤਾਨਪੁਰ ਲੋਧੀ ਤੋਂ, ਸ਼ਾਇਦ ਉਹ ਅਦਰ। ਸੋ ਪਿਛਲੀ ਵਾਰੀ ਨਾਲੋਂ 2 ਇੰਡੀਪੈਂਡੈਂਟ ਇਸ ਵਾਰੀ 1 ਪਿਛਲੀ ਵਾਰੀ ਨਾਲੋਂ ਘਟਿਆ। ਸੋ ਇਹਦੇ ਵਿੱਚ ਹਰਵਿੰਦਰ ਜੀ ਤੇ ਭਾਜੀ ਗੱਲ ਇਹ ਆ ਵੀ ਭਗਵੰਤ ਮਾਨ ਇੱਕ ਬਹੁਤ ਵੱਡਾ ਫੈਕਟਰ ਰਿਹਾ ਇਸ ਲਈ, ਬਿਲਕੁਲ ਜੇ ਦੇਖਿਆ ਜਾਵੇ। ਉਹਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਵੀ ਸ਼ਰਾਬੀ ਆ ਜੀ, ਭੰਡ ਆ ਜੀ, ਇਹ ਤਾਂ ਜੀ ਇੱਥੇ ਇਦਾਂ ਦੇ ਇਹਨੂੰ ਕਿੱਦਾਂ ਚਲਾ ਲੂਗਾ ਆਪਣਾ ਜਿਹੜਾ ਸਟੇਟ ਨੂੰ, ਹੈ ਨਾ ਜੀ। ਤੇ ਪਰ ਲੋਕਾਂ ਨੇ ਇਹਨੂੰ ਕੇਅਰ ਨਹੀਂ ਕੀਤੀ ਵੀ ਜੇ ਪੀਂਦਾ ਕਹਿੰਦੇ ਸਾਰੇ ਪੀਂਦੇ ਆ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਹੈ ਨਾ। ਸੋ ਇਹ ਬਹੁਤ ਵੱਡਾ ਫੈਕਟਰ ਭਗਵੰਤ ਮਾਨ ਦਾ ਪਿਆ। ਤੇ PTC ਨਿਊਜ਼ ਵੀ ਅੱਜ ਕਹਿ ਰਹੀ ਆ ਵੀ ਅਕਾਲੀ ਦਲ ਹਾਰ ਰਿਹਾ। ਸੋ ਹੁਣ ਤੇ ਵੱਡੇ ਜਿਹੜੇ ਥੰਮ ਸੀਗੇ, ਤਕਰੀਬਨ ਸਾਰੇ ਵੱਡੇ ਥੰਮ ਤੁਸੀਂ ਕਹਿ ਲਓ, ਚੰਨੀ, ਮਜੀਠੀਆ, ਬਾਦਲ, ਹਨਾ, ਅਮਰਿੰਦਰ ਸਿੰਘ, ਸਾਰੇ ਹੀ ਜਿਹੜੇ ਹਾਰ ਗਏ। ਬਾਦਲ ਕਹਿੰਦੇ ਕਿ ਬਾਦਲ ਪਰਿਵਾਰ ਦੇ ਜਿਹੜੇ 5 ਕੈਂਡੀਡੇਟ ਸੀ ਉਹਨਾਂ ਦੇ ਵਿੱਚੋਂ 4 ਜਿਹੜੇ ਆ ਉਹ ਹਾਰ ਰਹੇ ਆ ਜੀ। ਸੋ ਤੇ ਕਿਸਾਨ ਜਿਹੜੇ ਸੀ ਉਹ ਆਪਣੇ ਆਪ ਨੂੰ ਬਹੁਤ ਸਮਝਦੇ ਸੀ, ਰਾਜੇਵਾਲ ਖਾਸ ਕਰਕੇ ਜੀ, ਜਿਸ ਤਰ੍ਹਾਂ, ਕਿਉਂਕਿ ਉਸ ਟਾਈਮ ਕਿਸਾਨ ਮੋਰਚੇ ਕਰਕੇ ਸਾਰੇ ਲੋਕ ਚੁੱਪ ਸੀਗੇ ਵੀ ਨਹੀਂ ਆਪਾਂ ਉਲਟ ਨਹੀਂ ਬੋਲਣਾ। ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਸੀ ਉਸ ਟਾਈਮ, ਖਾਸ ਕਰਕੇ ਬਾਹਰ ਵਾਲੇ ਲੋਕਾਂ ਦੇ ਉਲਟ ਵੀ ਜੀ ਖਾਲਿਸਤਾਨ ਬਣਾਉਣਾ, ਬਾਹਰ ਬਣਾ ਲਓ, ਅਮਰੀਕਾ 'ਚ ਬਣਾ ਲਓ, ਹੈ ਨਾ। ਸੋ ਹੁਣ ਦੇਖੋ ਰਾਜੇਵਾਲ ਦੀ 2000 ਵੋਟ ਆਈ ਹੈ ਸਭ ਤੋਂ ਥੱਲੇ, ਹੈ ਨਾ ਜੀ, ਸਭ ਤੋਂ ਥੱਲੇ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਕਿੱਥੇ ਆ। ਕੱਟੇ ਦੀ ਬਲੀ ਵੀ ਕੰਮ ਨਹੀਂ ਆਈ ਕੈਪਟਨ ਅਮਰਿੰਦਰ ਸਿੰਘ ਦੇ, ਤੇ ਬੱਕਰੀ ਚੋਈ ਵੀ ਕੰਮ ਨਹੀਂ ਆਈ ਜੀ। ਸੋ ਕਹਿੰਦੇ ਵੀ ਪਹਿਲਾਂ ਦੇਖੋ ਕਿੰਨਾ ਰੌਲਾ ਪੈਂਦਾ ਸੀ, ਦੇਖੋ ਵੀ BJP ਅਕਾਲੀ ਦਲ ਗੱਠਜੋੜ ਹੋ ਸਕਦਾ ਆ, ਕਾਂਗਰਸ ਅਕਾਲੀ ਦਲ ਗੱਠਜੋੜ ਹੋ ਸਕਦਾ ਆ, ਤੇ ਹੁਣ ਲੱਗਦਾ ਵਿਰੋਧੀ ਧਿਰ ਦਾ ਹੀ ਗੱਠਜੋੜ ਹੋਣਾ ਪਊਗਾ। ਵਿਰੋਧੀ ਧਿਰ ਦਾ ਗੱਠਜੋੜ ਵੀ ਨਹੀਂ ਕੋਈ ਕਰ ਸਕਦਾ ਜੀ। ਹੁਣ ਜਿਹੜਾ ਲੋਕਾਂ ਦੇ ਮਨ ਵਿੱਚ ਇੱਕ ਖਦਸ਼ਾ ਸੀਗਾ ਵੀ ਜਿਹੜੇ ਬੰਦੇ ਆਮ ਆਦਮੀ ਪਾਰਟੀ ਤੋਂ ਜਿੱਤਣਗੇ ਤੇ ਉਧਰ ਚੱਲ ਜਾਣਗੇ, ਹੁਣ ਇਦਾਂ ਮਹਿਸੂਸ ਹੁੰਦਾ ਵੀ ਜਿੱਦਾਂ 90 ਸੀਟਾਂ ਦੇ ਵਿੱਚੋਂ ਕਿੰਨੇ ਕੁ ਬੰਦੇ ਚੱਲ ਜਾਣਗੇ, ਜਸਟ ਲਾਈਏ ਤੇ ਫਿਰ ਵੀ 60 ਬੰਦੇ ਆ, 30 ਬੰਦੇ ਥੋੜੀ ਚੱਲੇ। ਕੋਈ ਨਹੀਂ ਜਾਏਗਾ, ਜਿਹੜਾ ਜਾਏਗਾ ਆਪਣਾ ਨੁਕਸਾਨ ਕਰਾਏਗਾ। ਲੋਕਾਂ ਨੇ ਉਹਨਾਂ ਦੇ ਗਲਾਂ 'ਚ ਛਿੱਤਰਾਂ ਦੇ ਹਾਰ ਪਾਉਣੇ ਆ, ਪਲੱਸ ਇਹਨਾਂ ਨੂੰ ਇੱਥੇ ਫਿਰ ਵੀ ਸੰਭਾਵਨਾ ਹੈਗੀ ਸਾਨੂੰ ਕੋਈ ਨਾ ਕੋਈ ਮਿਲੇਗਾ, ਕੋਈ ਸਰਕਾਰ ਦੇ ਵਿੱਚ ਰਹਿਣਾ। ਜੇ ਬੰਦੇ ਆਪੋਜੀਸ਼ਨ ਦੇ ਵਿੱਚ ਚੱਲ ਗਏ ਇਹਨਾਂ ਨੂੰ ਕੀ ਲੱਭਣਾ। ਬਿਲਕੁਲ। ਸੋ ਜਿਹੜੇ ਖੈਰਾ, ਕਮਾਲੂ, ਰੂਬੀ, ਮਨਸ਼ਾਈਆ, ਜੱਗਾ, ਇਹ ਸਾਰੇ ਹੁਣ ਦੇਖ ਲਓ ਵੀ ਜੇ ਆਮ ਆਦਮੀ ਪਾਰਟੀ 'ਚ ਹੁੰਦੇ ਕਿੱਥੇ ਹੁੰਦੇ। ਸਭ ਤੋਂ ਜਿਹੜਾ ਦੁੱਖ ਸਿੱਖਾਂ ਨੂੰ ਆ, ਖਾਸ ਕਰਕੇ ਮੈਨੂੰ ਵੀ ਆ, ਵੀ 1920 ਦੀ ਬਣੀ ਹੋਈ ਸ਼੍ਰੋਮਣੀ ਅਕਾਲੀ ਦਲ, ਉਹਦਾ ਅੱਜ ਬਾਦਲਾਂ ਨੇ ਭੋਗ ਪਵਾਇਆ ਜੀ। ਬਿਲਕੁਲ ਭੋਗ ਪਵਾਇਆ। ਅਸਲ ਦੇ ਵਿੱਚ ਹਰਜੋਤ ਸਿੰਘ ਜੀ ਦੇ ਕੰਗ ਸਾਹਿਬ ਇਹ ਗੱਲ ਆ ਵੀ ਆਪਣੇ ਮੂੰਹ ਹੀ ਕਹਿੰਦੇ ਹੁੰਦੇ ਵੀ ਜਿਹਨਾਂ ਬੰਦਿਆਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ। ਤੇ ਜਦੋਂ ਬੰਦਾ ਵੇਖੋ ਇੱਕ ਲਾਸਟ ਸਟੇਜ ਤੇ ਆ ਵੱਡੇ ਬਾਦਲ ਸਾਹਿਬ, ਵੀ ਉਹ ਵੀ ਵੇਖੋ ਵੀ ਕਦੀ ਜ਼ਿੰਦਗੀ ਇਹਨਾਂ ਇਲੈਕਸ਼ਨ ਹਾਰੀ ਨਹੀਂ ਜੀ। ਉਹਨਾਂ ਦਾ ਵੀ ਇੱਕ ਸਿਆਸੀ ਤੌਰ ਦੇ ਉੱਤੇ ਅੰਤ ਹੁੰਦਾ ਵਾ, ਅੰਤ ਹੋ ਗਿਆ ਜੀ। ਅਸਲ ਦੇ ਵਿੱਚ ਭਾਵੇਂ ਉਹਦੇ ਮੁੰਡੇ ਨੇ ਜਾਂ ਨਹੁੰ ਨੇ, ਸੁਖਬੀਰ ਬਾਦਲ ਨੇ ਤੇ ਹਰਸਿਮਰਤ ਕੌਰ ਬਾਦਲ ਨੇ ਇਲੈਕਸ਼ਨ ਇਸ ਕਰਕੇ ਲੜਾਈ ਵੀ ਆਪ ਸਾਡੀ ਸਰਕਾਰ ਆ ਜਾਣਗੀ, ਦੋਵੇਂ ਜਣੇ ਜਿੱਤ ਜਾਣਗੇ। ਜੇ ਬਾਪੂ ਨੂੰ ਕੁਝ ਹੋ ਗਿਆ ਤੇ ਆਪਾਂ ਆਪਣੇ ਮੁੰਡੇ ਨੂੰ, ਪੋਤੇ ਨੂੰ ਖਿਲਾਰ ਕੇ ਤੇ ਗਾੜੀ ਜਿੱਤ ਜਾਵਾਂਗੇ, ਜਾਂ ਕੁੜੀ ਨੂੰ ਖਿਲਾਰ ਕੇ ਜਿੱਤ ਲਾਂਗੇ ਜੀ। ਪਰ ਕਈ ਵਾਰ ਜਿਹੜਾ ਲੋਕਾਂ ਦੇ ਮਨ ਵਿੱਚ ਜੋ ਹੁੰਦਾ ਵਾ, ਲੋਕੀ ਵੇਖੋ ਇਸ ਵਾਰ ਇਹ ਨਹੀਂ ਵੀ ਕੋਈ ਇੱਕ ਥਾਂ 'ਤੇ ਜਿੱਤਿਆ ਜਾਂ ਇੱਕ ਅਸੈਂਬਲੀ ਹਲਕੇ ਜਿੱਤਿਆ, ਸਾਰੇ ਪੰਜਾਬ ਦੇ ਵਿੱਚ ਹੀ ਲੋਕਾਂ ਦੇ ਮਨ ਵਿੱਚ ਪਹਿਲਾਂ ਹੀ ਸੀਗਾ ਵੀ ਯਾਰ ਕੀ ਬਦਲਾਅ ਹੀ ਲਿਆਉਣਾ ਵਾ, ਕਿ ਪੁਰਾਣੇ ਸਿਆਸਤਦਾਨ ਜਿਹੜੇ ਇੱਕ ਦੂਜੇ ਨਾਲ ਰਲ ਕੇ ਖੇਡਦੇ ਆ ਇਹਨਾਂ ਨੂੰ ਪਾਸੇ ਕਰਨਾ। ਲੋਕੀ ਚਾਹੁੰਦੇ ਵੀ ਨੌਜਵਾਨਾਂ ਦੀ ਟੀਮ ਜਾਂ ਜਿਹੜੀ ਨਵੀਂ ਸੋਚ ਵਾਲੇ ਲੋਕ ਅੱਗੇ ਆਉਣ ਤੇ ਪੰਜਾਬ ਦਾ ਕੋਈ ਭਲਾ ਹੋ ਸਕੇ। ਕਿਉਂਕਿ ਜਿਹੜੇ ਲੋਕ ਜਿੱਦਾਂ ਆਪਾਂ ਨੂੰ ਕਈ ਵਾਰ ਜਿੱਦਾਂ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੇ ਉੱਤੇ ਵੀ ਬੜੀਆਂ ਖਾਲਿਸਤਾਨੀ ਸੰਸਥਾਵਾਂ ਵੱਲੋਂ ਵੀ ਕੇਜਰੀਵਾਲ ਨੂੰ ਬੜਾ ਨੁਕਤਾਚੀਨੀ ਕੀਤੀ ਗਈ, ਜਾਂ ਹੋਰ ਵੀ ਬਹੁਤ ਸਾਰਿਆਂ ਬੰਦਿਆਂ ਨੇ ਕੀਤੀ ਗਈ। ਪਰ ਉਹ ਜੇ ਸਿਹਤ ਤੇ ਸਿੱਖਿਆ, ਜੇ ਸਿੱਖਿਆ ਸਾਡੇ ਵਿੱਚ ਹੋਊਗੀ ਤਾਂ ਅਸੀਂ ਸਾਡੇ ਮਨ ਦੇ ਵਿੱਚ ਉਤੇਜਨਾ ਕ੍ਰੀਏਟਿਵ ਸਿਹਤ ਤੇ ਸਿੱਖਿਆ, ਜੇ ਸਿਹਤ ਸਾਡੀ ਠੀਕ ਆ, ਸਿੱਖਿਆ ਸਾਨੂੰ ਹੈਗੀ, ਅਸੀਂ ਕੁਐਸਚਨ ਪੁੱਟਣ ਜੋਗੇ ਹੋਵਾਂਗੇ ਜੀ। ਇਸ ਕਰਕੇ ਕਿਸਾਨ ਮੋਰਚੇ ਨੇ ਵੀ ਇਸ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਂਦੀ। ਮੈਂ ਤੁਹਾਨੂੰ ਗੱਲ ਦੱਸਾਂ, ਪਿਛਲੇ 1 ਹਫ਼ਤੇ ਦੇ ਵਿੱਚ ਮੇਰੇ ਇੱਕ ਸਾਥੀ ਨਾਲ ਗੱਲ ਹੋਈ,
ਉਹ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦਾ ਭੋਗ ਪਾ ਦਿੱਤਾ। ਮੈਂ ਕਿਹਾ ਵੀ ਉਹ ਕਿੱਦਾਂ, ਕਿਉਂਕਿ ਉਹ ਅਕਾਲੀ ਦਲ BSP ਦੇ ਵਿੱਚ ਇੱਕ ਚੰਗੀ ਘੜੀ ਰੱਖਦਾ ਸੀ, ਹਾਂ ਅਹੁਦਾਦਾਰ ਸੀਗਾ, ਅਤੇ ਉਹ ਕਹਿੰਦਾ ਵੀ ਅਸੀਂ ਜਿਸ ਤਰ੍ਹਾਂ ਪਿਛਲੀਆਂ, ਮੈਂ ਕਿਹਾ ਪਿਛਲੀਆਂ ਪਿਛਲੇ 3 ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਤਾ। ਕਹਿੰਦੇ ਐਰਕੀ ਵੀ ਇਸ ਤਰ੍ਹਾਂ ਹੀ ਕੀਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਹਰਾ ਦਿੱਤਾ ਪਿਛਲੇ 3 ਦਿਨਾਂ ਵਾਂਗ, ਐਰਕੀ ਵੀ ਪਿਛਲੇ 3 ਦਿਨਾਂ ਹੀ ਹਰਾ ਦਿੱਤਾ ਜੀ। ਮੈਂ ਕਿਹਾ ਚਲੋ ਸਮਾਂ ਦੱਸੇਗਾ, ਸਮੇਂ ਦੀ ਗਰਭ ਵਿੱਚ ਆ ਹੁਣ, ਸਮੇਂ ਦਾ ਗਰਭ ਜਿਹੜਾ ਉਹ ਸਾਹਮਣੇ ਆ ਗਿਆ ਵੀ ਲੋਕਾਂ ਨੇ ਕਿਹਾ ਵੀ ਚਲੋ ਤੁਸੀਂ ਕਿੰਨੀਆਂ ਕੁ ਪਵਾ ਲਓਗੇ, ਉੱਧਰ ਪਵਾ ਲਓਗੇ, ਇੱਕ ਦੂਜੇ ਨਾਲ ਰਲ ਕੇ ਵੀ ਪਵਾ ਲਓਗੇ, ਪਵਾਈਆਂ ਵੀ ਆ, ਖੈਰ ਇਹ ਨਹੀਂ ਪਵਾਉਂਦੇ ਨਹੀਂ ਕਿ ਪਾਉਂਦੇ ਆ, ਸਭ ਕੁਝ ਕਰਦੇ ਆ, ਪਰ ਫਿਰ ਵੀ ਲੋਕਾਂ ਨੇ ਸਪਸ਼ਟ ਕਰ ਦਿੱਤਾ ਵੀ ਅਸੀਂ ਬਦਲਾਅ ਚਾਹੁੰਦੇ ਹਾਂ, ਸਾਨੂੰ ਤੁਹਾਡੀ ਲੋੜ ਨਹੀਂ, ਪੁਰਾਣੇ ਬੰਦੇ ਹੋ ਜਾਓ ਤੁਸੀਂ ਆਪਣਾ ਕੰਮ। ਜੀ ਸੋ ਹਰਜੋਤ ਜੀ ਬਿਲਕੁਲ ਸੁਪਰ ਮੈਜੋਰਟੀ ਬਣੀ ਆ। ਜਿੰਨੀਆਂ ਵੀ ਹੁਣ ਜੇ ਦੱਸਦੇ ਜਾਈਏ, ਆਮ ਆਦਮੀ ਪਾਰਟੀ 90 ਸੀਟਾਂ ਤੇ ਅੱਗੇ ਜਾ ਰਹੀ ਆ, ਕਾਂਗਰਸ 18 ਤੇ, ਅਕਾਲੀ ਦਲ ਸਿਰਫ 6 ਦੇ ਉੱਤੇ। ਅਕਾਲੀ ਦਲ ਦੇ ਸਾਰੇ ਵੱਡੇ ਜਿਹੜੇ ਅਹੁਦੇਦਾਰ ਆ ਉਹ ਡਿੱਗ ਪਏ ਹੈਗੇ ਆ। ਈਵਨ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਭਤੀਜਾ ਮਨਪ੍ਰੀਤ ਬਾਦਲ ਜੋ ਕਾਂਗਰਸ ਸੀ ਉਹ ਵੀ ਹਾਰ ਗਿਆ, ਤੇ BJP ਸਿਰਫ 2 ਸੀਟਾਂ ਤੇ ਆ ਹੁਣ ਜੀ। ਉਹਨਾਂ 'ਚੋਂ ਵੀ ਇੱਕ ਸੀਟ ਤੁਸੀਂ ਸੋਚ ਨਹੀਂ ਸਕਦੇ BJP ਉੱਥੇ ਲੈ ਕਿੱਦਾਂ ਗਈ, ਰਾਈਟ। ਉਹ ਮੋਸਟਲੀ ਉਹ ਡੇਰੇ ਵਾਲੀਆਂ ਵੋਟਾਂ ਨੇ ਪਾਈ ਆ, ਉਹ ਪਿੰਡੂ ਏਰੀਆ ਹੈਗਾ ਜਿੱਥੇ ਉਹ ਇੱਕ BJP ਸੀਟ ਜਿੱਤੀ ਆ। ਬਿਲਕੁਲ ਜੀ ਜੀ। ਸੋ ਉਹਦੇ ਵਿੱਚ ਇੱਕ ਚੀਜ਼ ਨੋਟ ਕਰਨੇ ਵਾਲੀ ਕਿ ਹੁਣੇ ਖਬਰ ਆਈ ਕਿ ਕੈਪਟਨ ਅਮਰਿੰਦਰ ਸਿੰਘ ਆਪਣੀ ਸੀਟ ਤੋਂ ਹਾਰ ਚੁੱਕੇ ਆ ਜੀ। ਸੋ ਜਦੋਂ ਅਸੀਂ ਬਾਦਲਾਂ ਦੀ ਗੱਲ ਕਰਦੇ ਤੇ ਕੈਪਟਨ ਨੇ ਵੀ ਉਹੀ ਕੰਮ ਕੀਤਾ ਸੀ, ਬਾਦਲਾਂ ਨਕਸ਼ੇ ਕਦਮ ਤੇ ਚੱਲਦੇ ਹੋਏ ਕਿ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ। ਸੋ ਉਹਦੇ ਜਿਹੜੇ परिणाम सामने आ गए, परिणाम सामने आ। सो अपने अपने चलते हैं कॉलर्स दे वाल। सुदर्शन सिंह जी सत श्री अकाल जी, लगता हो ऑफलाइन चले गए। प्यारा सिंह जी सत श्री अकाल जी, तुसी ऑन एयर हो जी। हेलो जी, हेलो, हाँ जी, तुसी ऑन एयर हो जी। एक हल्का भलाथ ता नकोदर दा दसना जी। ਠੀਕ ਆ ਜੀ, ਹੁਣੇ ਤੁਹਾਨੂੰ ਦੱਸ ਦਿੰਦੇ ਆ। ਭਲੱਥ ਦਾ ਹਰਵਿੰਦਰ ਸਿੰਘ ਤੁਸੀਂ ਚੈੱਕ ਕਰੋ, ਨਕੋਦਰ ਦਾ ਮੈਂ ਚੈੱਕ ਕਰਦਾ ਹਾਂ ਜੀ ਜੀ। ਸੋ ਜੇ ਭੁਲੱਥ ਦੀ ਗੱਲ ਕਰੀਏ ਤੇ ਉੱਥੇ ਇਸ ਟਾਈਮ ਤੇ 7 ਰਾਉਂਡ ਜਿਹੜੇ ਆ, ਟੋਟਲ 9 ਰਾਉਂਡ ਆ। ਸੋ ਆਲਮੋਸਟ ਡਿਸੀਜਨ ਤੇ ਉੱਤੇ ਹੀ ਆ। 7 ਰਾਉਂਡ ਦੇ ਰਿਜ਼ਲਟ ਆ ਚੁੱਕੇ, ਉਹਦੇ ਵਿੱਚੋਂ ਨਕੋਦਰ ਦੇ ਵਿੱਚ ਬੜਾ ਫਸਵਾਂ ਮੁਕਾਬਲਾ ਚੱਲ ਰਿਹਾ। ਹਰਵਿੰਦਰ ਸਿੰਘ, ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਦੇ 21,328 ਵੋਟਾਂ ਨਾਲ ਅੱਗੇ ਆ, ਤੇ ਦੂਜੇ ਨੰਬਰ ਤੇ ਗੁਰਪ੍ਰਤਾਪ ਸਿੰਘ ਬਡਾਲਾ ਸ਼੍ਰੋਮਣੀ ਅਕਾਲੀ ਦਲ ਦੇ ਵਧੀਆ ਬੰਦੇ ਹੈਗੇ ਆ, ਇਮਾਨਦਾਰ ਬੰਦੇ ਗਿਣੇ ਜਾਂਦੇ ਆ, ਕਾਬਲ ਸਿੰਘ ਬਡਾਲਾ ਉਹਨਾਂ ਦੇ ਸਪੁੱਤਰ ਆ, ਤੇ ਉਹ ਦੂਜੇ ਨੰਬਰ ਤੇ ਆ 20,303 ਵੋਟਾਂ ਲੈ ਕੇ। ਤੇ ਡਾਕਟਰ ਨਵਜੋਤ ਸਿੰਘ ਦਾਹੀਆ ਜਿਹੜੇ ਇਹ ਕਾਂਗਰਸ ਦੇ ਆ, ਉਹ 18,161 ਵੋਟਾਂ ਦੇ ਤੀਜੇ ਨੰਬਰ ਤੇ ਚੱਲ ਰਿਹਾ। ਸੋ ਫਰਕ ਬੜਾ ਥੋੜਾ ਹੈਗਾ, 67,241 ਵੋਟਾਂ ਹੁਣ ਤੱਕ ਕਾਊਂਟ ਹੋ ਚੁੱਕੀਆਂ ਹੈਗੀਆਂ ਜੀ। ਤੇ ਭੁਲੱਥ ਦੀ ਗੱਲ ਕਰੀਏ ਤੇ ਉੱਥੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਕਾਫੀ ਫਰਕ ਪਾ ਚੁੱਕੇ ਆ, ਬੀਬੀ ਜਗੀਰ ਕੌਰ ਨਾਲੋਂ ਤਕਰੀਬਨ 7,000 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਆ। ਤੇ ਇੱਥੇ 10 ਰਾਉਂਡ ਦੇ ਰਿਜ਼ਲਟ ਆ ਚੁੱਕੇ ਆ, ਟੋਟਲ 13 ਰਾਉਂਡ ਆ। ਸੋ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹਨਾਂ ਦੀ ਜਿੱਤ ਆਲਮੋਸਟ ਇੱਥੇ ਯਕੀਨੀ ਆਈ। ਇੱਕ ਵੀਰ ਜੀ ਓਵਰਆਲ ਯੂਪੀ ਦਾ ਕਿੱਦਾਂ? ਯੂਪੀ 'ਚ BJP ਮੈਜੋਰਟੀ ਨਾਲ ਜਿੱਤ ਗਈ ਜੀ, ਜਿੱਤ ਗਈ ਜੀ। ਓ ਮਾਈ ਗੁੱਡਨੈਸ। ਠੀਕ ਹੈ ਜੀ, ਥੈਂਕ ਯੂ ਕਾਲ ਕਰਨ ਦੇ ਲਈ। ਸੋ ਆਪਾਂ ਚੱਲਦੇ ਹਾਂ ਮਹੇਸ਼ਿੰਦਰ ਹੁਣਾਂ ਕੋਲੇ ਜੀ। ਤੁਸੀਂ ਆਉਣੇ ਰਹੋ ਮਹੇਸ਼ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ। ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਗੱਲ ਕਰਦੇ ਸੀਗੇ ਵੀ ਜੇ 60-65 ਸੀਟਾਂ ਤੱਕ ਲੈ ਕੇ ਜਾਂਦੀ ਹੈ ਆਮ ਆਦਮੀ ਪਾਰਟੀ ਜੀ, ਤਾਂ ਫਿਰ ਸੰਭਾਵਨਾ ਹੋ ਸਕਦੀ ਸੀ ਵੀ ਕੋਈ ਛਾਲਾ ਮਾਰਦੇ ਇੱਧਰ ਉੱਧਰ ਬੰਦੇ ਜਿਹੜੇ ਸੀਗੇ, ਜਾਂ ਕਾਂਗਰਸ ਤੋੜਨ ਦੀ ਕੋਸ਼ਿਸ਼ ਕਰਦੀ। ਪਰ ਹੁਣ ਸੀਟਾਂ ਬਹੁਤ ਜ਼ਿਆਦਾ ਆ ਗਈਆਂ, 90 ਸੀਟਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਜੀ। ਤੇ ਇਹ ਜਿਹੜਾ ਫਰਕ ਪਿਆ ਨਾ ਜੀ, ਇਹਦੇ ਚ ਵੱਡਾ ਇੱਕ ਫਰਕ ਤਾਂ ਇਹ ਰਿਹਾ ਵੀ ਅਕਾਲੀ ਦਲ ਨੇ 10 ਸਾਲ ਸਰਕਾਰ ਚਲਾਈ ਜੀ, ਬੇਅਦਬੀ ਕੀਤੀ, ਗੋਲੀ ਚਲਾਈ। ਉਹ ਅਕਾਲੀ ਦਲ ਨੂੰ ਤਾਂ ਦੇਖੋ ਲੋਕ ਚਾਹੁੰਦੇ ਹੀ ਨਹੀਂ ਸੀਗੇ। ਤੇ ਜਿਹੜਾ ਫਰਕ ਪਿਆ ਦੂਜਾ ਕਾਂਗਰਸ ਦਾ, ਕਾਂਗਰਸ ਨੂੰ ਦੀ ਜਿਹੜੀ ਆਪਸ ਚ ਲੜਾਈ ਸੀ ਇਹਨੇ ਵੀ ਮਾਰਿਆ, ਪਰ ਜਿਹੜਾ ਕੈਪਟਨ ਸਾਹਿਬ ਨੇ ਉਹ ਚੀਕੂ ਵਾਲਾ ਤੇ ਸੀਤਾਫਲ ਵਾਲਾ ਕੰਮ ਸੀਸਮਾ ਮਹਿਲ ਚ ਬਹਿ ਕੇ ਕੀਤਾ 4.5 ਸਾਲ, ਉਹਨੇ ਜ਼ਿਆਦਾ ਇਹਨਾਂ ਨੂੰ ਜਿਹੜਾ ਹੈਗਾ ਸੈੱਟ ਬਾਤ ਮਾਰੀ ਹੈ ਕਾਂਗਰਸ ਨੂੰ। ਨਹੀਂ 18 ਸੀਟਾਂ ਕਾਂਗਰਸ ਦੀਆਂ ਹੋਣੀਆਂ ਤਾਂ ਬਹੁਤ ਮਾੜੀ ਗੱਲ ਹੈ। ਤੇ ਇਹ ਸਭ ਤੋਂ ਵੱਡਾ ਫੈਕਟਰ। ਇੱਕ ਤੁਹਾਡੇ ਜਿਹੜੇ ਕਾਲਰ ਆ, ਕਈ ਮਤਲਬ ਕਿ ਕਾਲ ਕਰਦੇ ਆ, ਹਰੇਕ ਬੰਦੇ ਦਾ ਆਪਦਾ ਓਪੀਨੀਅਨ ਹੁੰਦਾ। ਜਿਹੜਾ ਤੁਸੀਂ ਗੱਲ ਕਰਦੇ ਵੀ ਬੱਚੇ ਬਾਹਰ ਜਾ ਰਹੇ ਆ ਜੀ, ਦੇਖੋ ਬਾਹਰ ਜਾਣ ਤੋਂ ਬੱਚਿਆਂ ਦਾ ਜਿਹੜਾ ਇਹ ਫੈਕਟਰ ਹੈ ਨਾ ਜੀ, ਇਹ ਟੋਟਲੀ ਡਿਫਰੈਂਟ ਹੈ।
ਬਾਹਰ ਜਾਣ ਤੋਂ ਤੁਸੀਂ ਰੋਕ ਨਹੀਂ ਸਕਦੇ। ਪੰਜਾਬ ਦੇ ਵਿੱਚ ਹਵਾ ਹੀ ਹੈ ਵੀ ਬੱਚਿਆਂ ਨੇ ਆਈਲੈਟਸ ਕੀਤਾ, ਅਗਲਾ ਕਹਿੰਦਾ ਚੰਗੇ ਭਵਿੱਖ ਵਾਸਤੇ ਬਾਹਰ ਜਾਈਏ, ਕਿਉਂਕਿ ਉੱਥੇ ਕੁਝ ਦਿਸਦਾ ਨਹੀਂ। ਜਿਹੜਾ ਕੇਜਰੀਵਾਲ ਜਾਂ ਭਗਵੰਤ ਮਾਨ ਦਾ ਇਹਨਾਂ ਦਾ ਆਉਣਾ ਹੈ, ਇਹ ਤੁਹਾਨੂੰ ਠੀਕ ਹੈ ਸਕੂਲ ਵਧੀਆ ਬਣਾ ਸਕਦੇ ਨੇ, ਤੁਹਾਡੇ ਸਿਹਤ ਸਿੱਖਿਆਵਾਂ ਦੇ ਸਕਦੇ ਨੇ। ਅੱਜ ਜਿਵੇਂ ਸਿਹਤ ਦੀ ਗੱਲ ਕੀਤੀ ਇਹਨਾਂ ਨੇ ਵੀ ਚਲੋ ਜੀ ਮੁਹੱਲਾ ਕਲੀਨਿਕ ਬਣਾਤੇ, ਐਂ ਬਣਾਤਾ, ਉਹ ਬਣਾਤਾ ਜੀ। ਜਿਹੜਾ ਰੁਜ਼ਗਾਰ ਦੇਣਾ ਨਾ ਜੀ, ਉਹ ਬਹੁਤ ਵੱਡੀ ਗੱਲ ਹੈ। ਰੁਜ਼ਗਾਰ ਵਾਸਤੇ ਤੁਹਾਨੂੰ ਫੈਕਟਰੀਆਂ ਲਾਉਣੀਆਂ ਪੈਣਗੀਆਂ, ਰੁਜ਼ਗਾਰ ਵਾਸਤੇ ਤੁਹਾਨੂੰ ਰੁਜ਼ਗਾਰ ਪੈਦਾ ਕਰਨੇ ਪੈਣਗੇ। ਤੁਸੀਂ ਕਿੰਨੇ ਬੰਦਿਆਂ ਨੂੰ ਦਿਓਗੇ? ਕਿਉਂਕਿ ਜਿਹੜੀ ਪਾਪੂਲੇਸ਼ਨ ਹੈ ਨਾ ਜੀ, ਉਹਨੂੰ ਕੋਈ ਸਟਾਪ ਨਹੀਂ ਕਰਦੀ। ਪਾਪੂਲੇਸ਼ਨ ਹਿੰਦੁਸਤਾਨ ਦੀ ਵੱਧ ਰਹੀ ਹੈ, ਇਸ ਕਰਕੇ ਜਿਹੜੇ ਰੁਜ਼ਗਾਰ ਆ ਉਹ ਇੰਨੇ ਪੈਦਾ ਨਹੀਂ ਕੀਤੇ ਜਾ ਸਕਦੇ। ਜੇ ਕੇਜਰੀਵਾਲ ਮੈਂ ਕਹਿੰਦਾ 20 ਸਾਲ ਵੀ ਲੱਗਿਆ ਰਹੇ ਜਾਂ ਮੋਦੀ ਲੱਗਿਆ ਰਹੇ, ਤੁਸੀਂ ਰੁਜ਼ਗਾਰ ਇੰਨੇ ਨਹੀਂ ਦੇ ਸਕਦੇ ਜਿੰਨੀ ਉੱਥੇ ਪਾਪੂਲੇਸ਼ਨ ਵੱਧ ਰਹੀ ਹੈ। ਬੱਚੇ ਸਕੂਲਾਂ ਚੋਂ ਪਾਸ ਆਊਟ ਹੋ ਕੇ ਨਿਕਲਦੇ ਆ, ਉਹਨਾਂ ਨੂੰ ਅੱਗੇ ਕੁਝ ਦਿਸਦਾ ਨਹੀਂ। ਦਿੱਲੀ 'ਚ ਕਿੰਨੇ ਕੁ ਰੁਜ਼ਗਾਰ ਦਿੱਤੇ ਆ ਜੀ ਕੇਜਰੀਵਾਲ ਨੇ? 4 ਗੱਲਾਂ ਤੇ ਜਿਹੜੀਆਂ ਵੱਡੀਆਂ ਸੀ, 4 ਗੱਲਾਂ ਦੀ ਉੱਥੇ ਗੱਲ ਖੜੀ ਸੀ। ਇੱਕ ਮੁਹੱਲਾ ਕਲੀਨਿਕ ਤੇ, ਇੱਕ ਸਕੂਲਾਂ ਤੇ ਜੀ ਅਸੀਂ ਸਕੂਲ ਦਿੱਤੇ ਜੀ ਅਸੀਂ ਮੁਹੱਲਾ, ਇੱਕ ਬਿਜਲੀ ਦੇ ਬਿੱਲ ਮਾਫ ਕੀਤੇ ਤੇ ਪਾਣੀ ਦੇ ਬਿੱਲ ਮਾਫ ਕੀਤੇ, ਤੇ ਪੰਜਵੀਂ ਉਹ ਕਹਿੰਦੇ ਸੀ ਜੀ ਅਸੀਂ ਆਨਲਾਈਨ ਕਰਤਾ ਸਾਰਾ ਕੁਝ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹਨਾਂ ਨੇ ਇਫੈਕਟ ਕੀਤਾ 5 ਚੀਜ਼ਾਂ ਨੇ। ਜਿਹੜਾ ਬਾਹਰ ਜਾਣ ਦੇ ਬੱਚਿਆਂ ਦੀ ਗੱਲ ਹੈ ਜੀ, ਉਹਨੂੰ ਕੋਈ ਵੀ ਸਰਕਾਰ ਨਹੀਂ ਰੋਕ ਸਕਦੀ। ਉਹ ਲੋਕਾਂ ਨੇ ਉਵੇਂ ਹੀ ਜਾਣਾ, ਤੁਸੀਂ ਦੇਖੋ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਬਾਹਰ ਜਾ ਕੇ ਜਿਹੜਾ ਡਾਲਰ ਆ ਉਹ ਕਨਵਰਟ ਹੋ ਜਾਂਦਾ ਰੁਪਈਆਂ ਦੇ ਵਿੱਚ, ਕਿੰਨੇ ਉਹਦੇ ਬਣ ਜਾਂਦੇ ਆ, ਤਾਂ ਕਿ ਅਸੀਂ ਉੱਥੇ ਜਾ ਕੇ ਜੇ ਲੇਬਰ ਦੀ ਜੌਬ ਵੀ ਕਰਦੇ ਆ ਤਾਂ ਇੱਥੋਂ ਨਾਲੋਂ ਇੰਡੀਆ ਨਾਲੋਂ ਚੰਗੇ ਆ। ਇੱਥੇ ਤਾਂ ਹੁਣ ਦੇਖੋ ਕਿੰਨੀ ਸਨੈਚਿੰਗ ਹੋ ਰਹੀ ਹੈ ਜੀ, ਕਦੇ ਕੋਈ ਚੇਨ ਖੋਹ ਕੇ ਲੈ ਗਿਆ, ਕਦੇ ਕੋਈ ਕੁਛ ਖੋਹ ਕੇ ਲੈ ਗਿਆ। ਇੰਡੀਆ ਦੇ ਵਿੱਚ ਕੀ ਹਾਲਤ ਹੈ ਜੀ ਉੱਥੇ। ਇਸ ਕਰਕੇ ਬਾਹਰ ਜਾਣ ਵਾਲਾ ਫੈਕਟਰ ਹੈ, ਉਹਨੂੰ ਤੁਸੀਂ ਵੋਟਾਂ ਦੇ ਨਾਲ ਨਹੀਂ ਜੋੜ ਸਕਦੇ। ਉਹ ਬੱਚਿਆਂ ਨੇ ਬਾਹਰ ਜਾਣਾ ਹੀ ਜਾਣਾ, ਜਿੰਨਾ ਮਰਜ਼ੀ ਉਹ ਹੋਵੇ। ਤੇ ਬਾਕੀ ਇਹ ਹੈ ਵੀ ਹਾਂ, ਇਹ ਚੀਕੂ ਦੇ ਸੀਤਾਫਲ ਵਾਲੀ ਗੱਲ ਨੇ ਜ਼ਰੂਰ ਮਰਵਾਇਆ ਕਾਂਗਰਸ ਨੂੰ, ਤੇ ਅਕਾਲੀਆਂ ਨੂੰ ਤਾਂ ਖੈਰ ਵੋਟ ਪੈਣੀ ਵੀ ਨਹੀਂ ਚਾਹੀਦੀ ਸੀ, ਕਿ ਨਾ ਹੀ ਪੈਣੀ ਚਾਹੀਦੀ। ਉਹਦੇ 'ਚ ਹੁਣ ਸਮੀਕਰਨ ਹੋ ਸਕਦਾ ਬਦਲ ਜਾਣ ਕਾਂਗਰਸ ਦੇ ਵੀ ਤੇ ਅਕਾਲੀਆਂ ਦੇ। ਜੀ ਧੰਨਵਾਦ ਜੀ। ਸੋ ਬਿਲਕੁਲ ਮਹੇਸ਼ਿੰਦਰ ਸਿੰਘ ਉਹਨਾਂ ਦੀ ਗੱਲ ਇਹ ਵੀ ਸਹੀ ਹੈ, ਪਰ ਦੂਸਰੇ ਪਾਸੇ ਹਰਵਿੰਦਰ ਜੀ ਗੱਲ ਇਹ ਆ ਵੀ ਜੋ ਲੋਕ 20-25 ਸਾਲ ਪਹਿਲਾਂ ਆਏ ਅਮਰੀਕਾ ਕੈਨੇਡਾ 'ਚ, ਉਹ ਹਮੇਸ਼ਾ ਪੈਸੇ ਪਿੱਛੇ ਵਾਪਸ ਭੇਜਦੇ ਸੀ ਜੀ। ਵੀ ਜੀ ਘਰ ਨਾਲ ਦਾ ਖੇਤ ਲੈ ਲਓ, ਕੋਠੀ ਬਣਾ ਲਓ, ਮਕਾਨ ਬਣਾ ਲਓ, ਟਿਊਬਵੈੱਲ ਨਵਾਂ ਲਵਾ ਲਓ, ਡੂੰਘਾ ਲਵਾ ਲਓ। ਹੁਣ ਜੋ ਪਿਛਲੇ 10-15 ਸਾਲਾਂ 'ਚ ਆਉਂਦੇ, ਕੋਈ ਪੈਸਾ ਨਹੀਂ ਭੇਜਦਾ। ਠੀਕ ਆ, ਜਿਨ੍ਹਾਂ ਨੂੰ ਨਹੀਂ ਜੌਬ ਮਿਲਦੀ, ਜੌਬਸ ਨਹੀਂ ਹੈਗੀਆਂ, ਉਹਨਾਂ ਨੇ ਤਾਂ ਆਉਣਾ ਹੀ ਆਉਣਾ ਆ। ਪਰ ਤੁਸੀਂ ਇਹ ਦੇਖੋ ਵੀ ਹਰ ਇੱਕ ਪੋਲੀਟੀਸ਼ੀਅਨ ਦਾ ਨਿਆਣਾ, ਹਰ ਇੱਕ IAS ਆਫੀਸਰ ਦਾ ਨਿਆਣਾ, ਹਰ ਇੱਕ IPS ਦਾ, ਜਿਹੜਾ ਵੀ ਕਿਸੇ ਵੀ ਪੋਜੀਸ਼ਨ 'ਤੇ ਆ, ਹਾਲਾਂਕਿ ਉਹਨਾਂ ਨੂੰ ਤਾਂ ਪਤਾ ਵੀ ਉਹ ਕਿਸੇ ਨਾਲ ਹੁੱਕ ਐਂਡ ਕਰੁੱਕ ਤਰੀਕੇ ਨਾਲ ਨਿਆਣਿਆਂ ਨੂੰ ਜੌਬ ਦਵਾ ਸਕਦੇ ਆ, ਪਰ ਉਹ ਵੀ ਆਪਣੇ ਨਿਆਣਿਆਂ ਨੂੰ ਬਾਹਰ ਕੱਢ ਰਹੇ ਆ। ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਪ੍ਰੋਬਲਮ ਪੰਜਾਬ ਦੀ ਡਰੱਗ ਦੀ ਹੈਗੀ ਆ। ਐਜੂਕੇਸ਼ਨ ਸਿਸਟਮ ਦਾ ਸਾਡਾ ਉਹਨੇ ਖਰਾਬ ਕਰੇ ਦਿੱਤਾ ਨਾ, ਉਹ ਤਾਂ ਭੱਠਾ ਪੂਰੀ ਤਰ੍ਹਾਂ ਬਿਠਾਲ ਦਿੱਤਾ ਹੈ। ਆਪਾਂ ਦੇਖਿਆ ਹੀ ਆ ਕਿਸ ਤਰ੍ਹਾਂ ਉਹਨੇ ਭੱਠਾ ਬਿਠਾਲਿਆ। ਸੋ ਉਸ ਚੀਜ਼ ਨੂੰ ਵੀ ਬਚਣ ਲਈ ਜਿਹੜੇ ਆ ਲੋਕ ਕਹਿੰਦੇ ਵੀ ਚੱਲ ਹੋਰ ਨਹੀਂ ਤਾਂ ਘੱਟੋ ਘੱਟ ਨਿਆਣਾ ਬਾਹਰ ਚਲ ਜੂਗਾ, ਬਚ ਜੂਗਾ, ਉਹਨੂੰ ਬਾਹਰ ਹੀ ਕੱਢੋ, ਜਿੱਦਾਂ ਮਰਜ਼ੀ ਕੱਢੋ। ਸੋਸ਼ਲ ਸਟਰਕਚਰ ਜਿਹੜਾ ਉਹ ਕਾਫੀ ਹੱਦ ਤੱਕ ਖਰਾਬ ਹੋਇਆ। ਸੋ ਆਪਾਂ ਗਗਨਦੀਪ ਹੋਣਾ ਦੇ ਨਾਲ ਗੱਲ ਕਰਦੇ ਹਾਂ। ਜੀ ਗਗਨਦੀਪ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਬਹੁਤ ਸੋਹਣਾ ਪ੍ਰੋਗਰਾਮ ਦਿੰਦੇ ਹੋ, ਮੈਂ ਸੁਣਦਾ ਆ ਰਿਹਾ ਬਹੁਤ ਚਿਰ ਤੋਂ। ਤੇ ਮੈਨੂੰ ਇੱਕ ਅਮਰਗੜ੍ਹ ਤੋਂ ਸਿਮਰਜੀਤ ਮਾਨ ਸਾਹਿਬ, ਇੱਕ ਦਿੜਬਾ ਹਲਕਾ, ਇੱਕ ਸੁਨਾਮ ਤੇ ਇੱਕ ਸਮਾਣਾ। ਜੀ ਸੁਨਾਮ ਤੋਂ ਤਾਂ ਅਮਨ ਅਰੋੜਾ ਜਿੱਤ ਗਏ ਆਲਰੇਡੀ। ਹਾਂ ਉਹ ਜਿੱਤ ਚੁੱਕੇ, ਪਹਿਲਾਂ ਉਹਦੀ ਸੀਟ ਡਿਕਲੇਅਰ ਹੋ ਚੁੱਕੀ ਹੈ। ਸੋ ਅਮਰਗੜ੍ਹ ਤੋਂ ਗੱਲ ਕਰਦੇ ਤੇ ਅਮਰਗੜ੍ਹ ਦੇ ਉੱਤੇ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਨੰਬਰ 1 ਦੇ ਉੱਤੇ 18,731 ਵੋਟਾਂ ਲੈ ਕੇ, ਤੇ ਨੰਬਰ 2 ਦੇ ਉੱਤੇ ਸਿਮਰਨਜੀਤ ਸਿੰਘ ਮਾਨ 13,253 ਵੋਟਾਂ ਦੇ ਨਾਲ ਨੰਬਰ 2 ਦੇ ਉੱਤੇ ਚੱਲ ਰਹੇ, ਤੇ ਨੰਬਰ 3 ਦੇ ਉੱਤੇ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਉਹ 11,695 ਵੋਟਾਂ ਲੈ ਕੇ ਤੀਜੇ ਨੰਬਰ ਦੇ ਉੱਤੇ ਚੱਲ ਰਹੇ। ਤੇ ਸਮਾਣਾ ਤੇ ਦਿੜਬਾ ਜੀ ਸਮਾਣਾ ਦੇ ਉੱਤੇ ਇਸ ਟਾਈਮ ਦੇ ਉੱਤੇ ਕਾਫੀ ਵੋਟਾਂ ਜਿੱਥੇ ਕਾਊਂਟ ਹੋਣ ਵਾਲੀਆਂ ਪਈਆਂ, ਪਰ ਦਿੜਬਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਆ, ਹਰਪਾਲ ਸਿੰਘ ਚੀਮਾ ਜੀ, ਤੇ ਗੁਲਜ਼ਾਰ ਸਿੰਘ ਮੂਨਕ ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਨੰਬਰ ਤੇ ਆ, ਅਜੈਬ ਸਿੰਘ ਰਟੋਲਨ ਇਹ ਕਾਂਗਰਸ ਦੇ ਤੀਜੇ ਨੰਬਰ ਤੇ। ਜੀ ਲੱਗਦਾ ਇੱਥੇ ਵੀ ਜਿੱਤ ਜਾਊਗੇ ਹਰਪਾਲ ਸਿੰਘ ਚੀਮਾ ਜੀ। ਤੇ ਸਮਾਣਾ ਦੀ ਗੱਲ ਕਰੀਏ ਤੇ ਉੱਥੇ ਚੇਤਨ ਸਿੰਘ ਜੋੜੇ ਮਾਜਰਾ ਜਿਹੜੇ ਆ ਉਹ ਕਾਫੀ ਵੋਟਾਂ ਲੈ ਕੇ ਆਮ ਆਦਮੀ ਪਾਰਟੀ ਦੇ ਨੰਬਰ 1 ਦੇ ਉੱਤੇ 27,977 ਤਕਰੀਬਨ 28,000 ਵੋਟਾਂ ਲੈ ਕੇ, ਤੇ ਜਿਹੜੇ ਨੰਬਰ 2 ਦੇ ਉੱਤੇ ਉਸ ਟਾਈਮ ਤੇ ਸੁਰਜੀਤ ਸਿੰਘ ਰੱਖੜਾ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਾਫੀ ਪਿੱਛੇ ਤਕਰੀਬਨ 11,500 ਵੋਟਾਂ ਦੇ ਉੱਤੇ ਚੱਲ ਰਹੇ ਆ। ਇਹ ਵੀ ਸੀਟ ਨਿਕਲ ਜਾਣੀ, ਇਹ ਵੀ ਸੀਟ ਨਿਕਲ ਜਾਣੀ, ਪਰ ਅਜੇ ਜਿਹੜੀ ਵੋਟਾਂ ਬਹੁਤ ਘੱਟ ਕਾਊਂਟ ਹੋਈਆਂ ਟੋਟਲ। ਉਹ ਸੋਨਾ ਜੀ ਚੇਤਨ ਜੀ ਸਾਡਾ ਇੱਕ ਕਰੀਜੀ ਦੋਸਤ ਹੈ ਜੀ,
ਜੀ ਤੇ ਬਾਕੀ ਦਿੜਬਾ ਮੇਰਾ ਹਲਕਾ ਵਾ ਸ਼ਹਿਰ, ਮੈਂ ਦਿੜਬੇ ਸ਼ਹਿਰ ਦੇ ਨਾਲ ਰਹਿੰਦਾ, ਮੈਂ ਜ਼ਰੂਰੀ ਸੁਣਨਾ ਚਾਹੁੰਦਾ ਸੀ ਜੀ। ਧੰਨਵਾਦ ਜੀ। ਮਾਨ ਸਾਹਿਬ ਦਾ ਬਹੁਤ ਵਧੀਆ ਫੈਕਟ ਪਿਆ ਹੈ ਕਿ ਦੀਪ ਸਿੱਧੂ ਕਰਕੇ, ਭਾਜੀ ਕਰਕੇ। ਜੀ ਬਿਲਕੁਲ, ਬਹੁਤ ਫਰਕ ਪਿਆ। ਚਲੋ ਬਾਕੀ ਦੇਖਦੇ ਹਾਂ ਅੱਗੇ ਕੀ ਹੁੰਦਾ ਜੀ। ਥੈਂਕ ਯੂ ਜੀ। ਥੈਂਕ ਯੂ ਜੀ। ਧੰਨਵਾਦ ਜੀ। ਗਗਨਦੀਪ ਜੀ। ਜਸਕੇਲ ਜੀ। ਸਤਿ ਸ਼੍ਰੀ ਅਕਾਲ ਜੀ। ਜਸਕੇਲ ਜੀ ਤੁਸੀਂ ਆਉਣੇ ਰਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਦੁਬਾਰਾ ਆਇਆ। ਮੈਂ ਪੁੱਛਣਾ ਸੀ ਹਲਕੇ ਖੇਮਕਰਨ ਦੇ ਵਿੱਚ ਕੀ ਤਸ਼ੀਹ ਚੱਲਦੀ ਹੈ ਜੀ? ਜੀ ਖੇਮਕਰਨ ਦੇ ਵਿੱਚ 9 ਰਾਊਂਡ ਜਿਹੜੇ ਆ ਉਹ ਕਾਊਂਟ ਹੋ ਚੁੱਕੇ ਆ ਤੇ 9 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਭ ਤੋਂ ਅੱਗੇ ਆ। 30,000 ਤਕਰੀਬਨ 31,987 37 ਵੋਟਾਂ ਲੈ ਕੇ ਨੰਬਰ 1 ਦੇ ਉੱਤੇ, ਤੇ ਨੰਬਰ 2 ਦੇ ਉੱਤੇ ਵਿਰਸਾ ਸੇਵਲ ਟੂਆ ਸ਼੍ਰੋਮਣੀ ਅਕਾਲੀ ਦਲ 22,780 ਵੋਟਾਂ ਦੇ ਉੱਤੇ ਨੰਬਰ 2 ਦੇ ਉੱਤੇ, ਤੇ ਸੁਖਪਾਲ ਭੁੱਲਰ 8,000 ਦਾ ਫਰਕ ਹੈ ਜੀ, ਹੈ ਨਾ? ਹਾਂਜੀ ਤਕਰੀਬਨ 8,000। ਥੈਂਕ ਯੂ। ਆਮ ਆਦਮੀ ਪਾਰਟੀ ਨੇ ਅੱਗ ਲਾਤੀ, ਮਜ਼ਾ ਆ ਗਿਆ। ਲਾਤੀ ਹੁਣ ਜਾਂ ਫਿਰ ਜੇਟਾ ਆਮ ਆਦਮੀ ਪਾਰਟੀ ਇਸ ਟਾਈਮ ਦੇ ਉੱਤੇ 90 ਸੀਟਾਂ ਜਿੱਤ ਰਹੀ, ਕਾਂਗਰਸ 18, ਅਕਾਲੀ ਦਲ 6, ਬੀਜੇਪੀ 2 ਤੇ ਆਜ਼ਾਦ ਉਮੀਦਵਾਰ ਜਿਹੜਾ ਉਹ 1 ਵੋਟ ਦੇ ਉੱਤੇ ਆ। ਸੋ ਹਰਜੋਤ ਜੀ ਅਸੀਂ ਗੱਲ ਕਰਦੇ ਹਾਂ ਕਿ 2022 ਆਇਆ ਤੇ 1921 ਦੇ ਵਿੱਚ ਅਕਾਲੀ ਲਹਿਰ ਚੱਲਦੀ ਆ। 1901 ਦੇ ਵਿੱਚ ਜ਼ਿਆਦਾ ਮੋਰਚੇ ਲੱਗਦੇ ਆ, ਚਾਬੀਆਂ ਦਾ ਮੋਰਚਾ ਹੁੰਦਾ, ਨਨਕਾਣਾ ਸਾਹਿਬ ਦਾ ਸਾਕਾ ਹੁੰਦਾ, ਤੇ 1900 ਉਦੋਂ ਕੋ ਅਕਾਲੀ ਦਲ ਹੋਣ ਦੇ ਵਿੱਚ ਆ ਜਾਂਦਾ। 100 ਸਾਲ 1920 ਦਾ ਅਕਾਲੀ ਦਲ ਹੋਣ ਜੀ, ਤੇ 100 ਸਾਲ ਵਿੱਚ ਹੀ ਉਹਨੇ ਆਪਣਾ ਜਿਹੜਾ ਪੰਥ ਆ ਉਹ ਮੁਕਾਇਆ। ਵੈਸੇ ਤਾਂ ਕਹਿੰਦੇ ਕਿ ਜਦੋਂ 1997 ਦੇ ਵਿੱਚ ਬਾਦਲ ਐਂਡ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਪਾਰਟੀ ਦਾ ਐਲਾਨ ਦਿੱਤਾ ਸੀ, ਅਕਾਲੀ ਦਲ ਦਾ ਭੋਗ ਪੈ ਗਿਆ ਸੀ 1997 ਦੇ ਵਿੱਚ ਮੋਗਾ ਕਾਨਫਰੰਸ ਦੇ ਵਿੱਚ, ਪਰ ਰਹਿੰਦੀ ਖੁੰਦੀ ਜਿਹੜੇ ਉਹਦੇ ਅਸਰ ਸੀ ਉਹ ਅਸੀਂ 20 ਸਾਲ ਬਾਅਦ ਹੁਣ ਦੇਖ ਰਹੇ ਹਾਂ। ਜੀ ਤਕਰੀਬਨ ਸਮਾਪਤੀ ਹੀ ਆ ਸ਼੍ਰੋਮਣੀ ਅਕਾਲੀ। ਸੋ ਆਰਟ ਫੀਲਡ ਦੇ ਨਾਲ ਜੇ ਦੇਖਿਆ ਜਾਵੇ, ਹਰਵਿੰਦਰ ਜੀ ਕਹਿੰਦੇ ਪਈ ਸਭ ਤੋਂ ਪਹਿਲਾਂ ਗੁਰਮੁਖ ਸਿੰਘ ਮੁਸਾਫਰ ਜਿਹੜੇ ਚੀਫ ਮਿਨਿਸਟਰ ਰਹੇ ਆ ਉਹ ਕਹਾਣੀਕਾਰ ਸੀਗੇ ਜੀ। ਸੋ ਦੂਸਰੇ ਜੇ ਹੁਣ ਚੀਫ ਮਿਨਿਸਟਰ ਬਣ ਜਾ ਰਹੇ ਆ ਭਗਵੰਤ ਮਾਨ, ਇਹ ਆਰਟਿਸਟ ਆ। ਸੋ ਪੰਜਾਬ ਦੀ ਹਿਸਟਰੀ 'ਚ ਦੂਜੀ ਵਾਰੀ ਜੇ ਕੋਈ ਆਰਟਿਸਟ ਚੀਫ ਮਿਨਿਸਟਰ ਬਣ ਜਾ ਰਿਹਾ ਤੇ ਉਹ ਭਗਵੰਤ ਮਾਨ ਹੈ। ਦੇਖੋ ਭਗਵੰਤ ਮਾਨ ਦੀ ਪਰਫਾਰਮੈਂਸ ਦੇਖੀਏ ਐਜ MP ਦੇ, ਇਹ ਵੀ ਰਿਕਾਰਡ ਤੋੜ ਆ। ਬਾਕੀ ਜਿੰਨੇ ਵੀ MP ਜਿੱਤ ਕੇ ਜਾਂਦੇ ਕਦੀ ਕੁਝ ਬੋਲਦਾ ਹੀ ਨਹੀਂ। ਇਹ ਵੇਖੋ ਭਗਵੰਤ ਮਾਨ ਨੇ ਜਿੱਦਾਂ ਹੁਣ ਇਲੈਕਸ਼ਨ ਚੱਲਦੀ ਸੀ ਉਹਦੇ ਵਿੱਚੋਂ ਵੀ ਟਾਈਮ ਕੱਢ ਕੇ ਉੱਥੇ ਪਾਰਲੀਮੈਂਟ ਜਾ ਕੇ ਫਿਰ ਵੀ ਇਹਨੇ ਸਾਰੀਆਂ ਗੱਲਾਂ ਕੀਤੀਆਂ। ਫਿਰ ਇੱਕ ਇਮਾਨਦਾਰ ਆ, ਫਿਰ ਇਸ ਦੀ ਆਮਦਨ ਘਟੀ ਆ, ਇਹ ਸਾਰੀਆਂ ਗੱਲਾਂ ਕਾਊਂਟ ਕਰਦੀਆਂ। ਨਾਲੇ ਪਿਛਲੇ 2 ਇਲੈਕਸ਼ਨਾਂ ਜਿੱਤ ਚੁੱਕੇ ਆ। ਆਮ ਆਦਮੀ ਪਾਰਟੀ ਦਾ ਚਿਹਰਾ ਤੇ ਹੋਈ ਸੀਗਾ ਜੀ। ਸੋ ਇਸੇ ਲਈ ਭਗਵੰਤ ਮਾਨ ਦੀ ਤਸਵੀਰ ਕੇਜਰੀਵਾਲ ਨੇ ਦੋਨਾਂ ਦੀ ਜੱਫੀ ਪਾ ਕੇ ਸਾਂਝੀ ਹੁਣੇ ਕੁਛ ਮਿੰਟ ਪਹਿਲਾਂ ਇਸ਼ੂ ਕੀਤੀ ਆ। ਉਹ 'ਚ ਕਿਹਾ ਵੀ ਇਸ ਇਨਕਲਾਬ ਲਈ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਹੈ। ਜੀ ਆਪਣੇ ਨਾਲ ਇਸ ਟਾਈਮ ਪੰਜਾਬ ਤੋਂ ਜੁੜ ਚੁੱਕੇ ਨੇ ਪ੍ਰਵੀਨ ਸ਼ਰਮਾ ਜੀ। ਪ੍ਰਵੀਨ ਜੀ, ਜੀਆਂ ਨੂੰ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ, ਸਾਰੇ ਸਰੋਤੇ ਜਿੰਨੇ ਵੀ ਵਿਸ਼ਵ ਭਰ ਦੇ ਵਿੱਚ ਸਾਨੂੰ ਦੇਖ ਰਹੇ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਪ੍ਰਵੀਨ ਜੀ, ਕੀ ਤਾਜ਼ਾ ਹਾਲਾਤ ਨੇ ਹੁਣ? ਤਕਰੀਬਨ ਕਹਿ ਸਕਦੇ ਆ ਵੀ ਕੰਧ ਤੇ ਲਿਖਿਆ ਗਿਆ। ਹਾਂਜੀ ਬਿਲਕੁਲ ਰਾਜੀ, ਇਹ ਬਿਲਕੁਲ ਸਟੀਕ ਹੈ ਕਿ ਕੰਧ ਤੇ ਲਿਖਿਆ ਗਿਆ ਆਮ ਆਦਮੀ ਪਾਰਟੀ ਬੜੇ ਵੱਡੇ ਮੈਂਡੇਟ ਦੇ ਨਾਲ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਆ ਰਹੀ ਹੈ। ਔਰ ਤੁਸੀਂ ਦੇਖੋ ਵੀ ਇਸ ਇਲੈਕਸ਼ਨ ਨੇ ਕਈ ਵੱਡੇ ਚਿਹਰਿਆਂ ਨੂੰ, ਮੈਂ ਉਹ ਚਰਚਾ ਪਹਿਲਾਂ ਵੀ ਕਰ ਰਹੇ ਸੀ ਆਪਾਂ, ਕਈ ਵੱਡੇ ਚਿਹਰਿਆਂ ਨੂੰ ਧੂਲ ਚਟਾ ਦਿੱਤੀ ਹੈ। ਤੁਸੀਂ ਜ਼ਿਕਰ ਕਰ ਲਓ ਮਨਪ੍ਰੀਤ ਬਾਦਲ ਦਾ, ਪੰਜਾਬ ਦੇ ਖਜ਼ਾਨਾ ਮੰਤਰੀ ਨੇ, ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਬਣਦੇ ਨੇ 30,000 ਵੋਟ ਦੇ ਨਾਲ ਪਛੜੇ ਨੇ। 30,000 ਵੋਟ ਦਾ ਫਰਕ ਥੋੜਾ ਨਹੀਂ ਹੁੰਦਾ, ਔਰ ਉਹਨਾਂ ਨੂੰ ਉਹੀ ਬੰਦਾ ਇਸ ਵੇਲੇ ਟ੍ਰੇਲ ਕਰ ਰਿਹਾ ਜਿਹੜੇ ਬੰਦੇ ਉਹਨਾਂ ਦੇ ਨਾਲ ਸੀ। ਗਿੱਲ ਸਾਹਿਬ ਨੇ ਕਦੇ ਕਾਂਗਰਸ ਦੇ ਵਿੱਚ ਸੀਗੇ, ਕੁਝ ਅਹੁਦਿਆਂ ਨੂੰ ਲੈ ਕੇ ਗਿੱਲ ਸਾਹਿਬ ਰੁੱਸਦੇ ਨੇ, ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਤਾਂ ਅੱਜ ਮਨਪ੍ਰੀਤ ਸਿੰਘ ਬਾਦਲ ਮੌਜੂਦਾ ਖਜ਼ਾਨਾ ਮੰਤਰੀ ਜਿਹੜੇ ਕਿ ਫਾਰਮਰ ਹੋ ਜਾਣਗੇ ਥੋੜੇ ਦਿਨਾਂ ਤੱਕ, ਉਹਨਾਂ ਨੂੰ 30,000 ਵੋਟ ਦੇ ਨਾਲ। ਚੰਨੀ ਸਾਹਿਬ ਦੇ ਹਾਲਾਤ ਵੀ ਕੋਈ ਬਹੁਤੇ ਵੱਖਰੇ ਨਹੀਂ। ਭਦੌੜ ਤੋਂ ਚੰਨੀ ਸਾਹਿਬ ਨੂੰ ਬਹੁਤ ਤਕੜੀ ਫਾਈਟ ਮਿਲ ਰਹੀ ਹੈ, ਤਕਰੀਬਨ 15 ਤੋਂ 16,000 ਦੇ ਫਰਕ ਦੇ ਨਾਲ ਪਿੱਛੇ ਨੇ। ਜੇਕਰ ਆਮ ਆਦਮੀ ਪਾਰਟੀ ਦੀ ਜਿੱਤ ਦੀਆਂ ਗੱਲਾਂ ਕੀਤੀਆਂ ਜਾਣ, ਭਗਵੰਤ ਮਾਨ ਜਿੱਤ ਚੁੱਕੇ ਨੇ, ਸਰਬਜੀਤ ਕੌਰ ਮਾਣੂਕੇ ਰਿਪੀਟ ਹੋਏ ਨੇ ਜਗਰਾਵਾਂ ਤੋਂ, ਇਸੇ ਤਰ੍ਹਾਂ ਅਮਨ ਅਰੋੜਾ ਰਿਪੀਟ ਹੋ ਚੁੱਕੇ ਨੇ ਸੁਨਾਮ ਤੋਂ। ਕਾਂਗਰਸ ਦੇ ਖਾਤੇ 'ਚ ਦੂਜੀ ਜਿੱਤ ਆਈ ਹੈ ਜੀ, ਹਲੇ ਤੱਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿੱਤੇ ਨੇ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਪਰ ਜਿੱਤ ਜਾਂਦੇ ਨੇ। ਰਾਣਾ ਗੁਰਜੀਤ, ਜਿਨ੍ਹਾਂ ਨੂੰ ਸੁਖਪਾਲ ਖਹਿਰਾ ਨੇ ਕੈਬਨਿਟ ਤੋਂ ਉਤਰਾਤਾ ਸੀਗਾ ਇੱਕ ਵਾਰੀ, ਜਦੋਂ ਤੁਹਾਨੂੰ ਯਾਦ ਹੋਣਾ ਖੱਡਾਂ ਦਾ ਰੌਲਾ ਪਿਆ, ਆਮ ਆਦਮੀ ਪਾਰਟੀ 'ਚ ਅਪੋਜੀਸ਼ਨ ਲੀਡਰ ਸੀਗੇ ਸੁਖਪਾਲ ਖਹਿਰਾ,
ਤਾਂ ਰਾਣਾ ਗੁਰਜੀਤ ਦੀ ਕੈਪਟਨ ਅਮਰਿੰਦਰ ਸਿੰਘ ਦੀ ਕੈਬਨਿਟ ਤੋਂ ਛੁੱਟੀ ਹੁੰਦੀ ਹੈ ਤਾਂ ਉਹ ਰਾਣਾ ਗੁਰਜੀਤ ਸਿੰਘ ਅੱਜ ਜਿੱਤ ਚੁੱਕੇ ਨੇ। ਹਾਲਾਂਕਿ ਸੁਖਪਾਲ ਖਹਿਰਾ ਜਿਹੜੇ ਕਿ ਉਦੋਂ ਲੀਡਰ ਆਫ ਆਪੋਜੀਸ਼ਨ ਸੀਗੇ, ਉਹ ਅੱਜ ਜਦੋਜਹਿਦ ਕਰ ਰਹੇ ਨੇ। ਕੈਪਟਨ ਅਮਰਿੰਦਰ ਜਿਹੜੇ ਕਿ ਸ਼ਤਰੰਜ ਦੀ ਵਿਸਾਤ ਵਿਛਾ ਕੇ ਮੈਸੇਜ ਦੇਣਾ ਚਾਹੁੰਦੇ ਸੀਗੇ ਕਿ ਚੀਜ਼ਾਂ ਬਦਲ ਰਹੀਆਂ ਨੇ, ਪਰ ਲੋਕਾਂ ਨੇ ਬਦਲਤੀਆਂ। ਕੈਪਟਨ ਅਮਰਿੰਦਰ ਸਿੰਘ 13,000 ਵੋਟ ਦੇ ਫਰਕ ਦੇ ਨਾਲ ਹਾਰ ਗਏ ਨੇ। ਉਹਨਾਂ ਨੂੰ ਪਟਿਆਲਾ ਸ਼ਹਿਰੀ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸੇ ਤਰ੍ਹਾਂ ਬੀਜੇਪੀ ਨੂੰ ਅਸ਼ਵਨੀ ਸ਼ਰਮਾ ਨੇ ਥੋੜੀ ਰਾਹਤ ਦਿੱਤੀ ਹੈ। ਬੀਜੇਪੀ 2 ਸੀਟਾਂ ਤੇ ਅੱਗੇ ਚੱਲ ਰਹੀ ਹੈ। ਬੀਜੇਪੀ ਨੂੰ ਅਸ਼ਵਨੀ ਸ਼ਰਮਾ ਦੀ ਆਪਣੀ ਇੱਕ ਕਹਾਣੀ ਹੈ। ਇੱਕ ਸਮਾਂ ਸੀ ਜਦੋਂ ਅਸ਼ਵਨੀ ਸ਼ਰਮਾ ਪੰਜਾਬ ਬੀਜੇਪੀ ਪੋਲਿਟਿਕਸ ਦੇ ਵਿੱਚ ਆਪਣੀ ਸਪੇਸ ਦੇ ਲਈ ਵੀ ਜਦੋਜਹਿਦ ਕਰ ਰਹੇ ਸੀ, ਪਰ ਹੁਣ ਥੋੜੀ ਜਿਹੀ ਰਾਹਤ ਮਹਿਸੂਸ ਹੋਊਗੀ। ਇੱਥੇ ਆਪਾਂ ਇੱਕ ਚੀਜ਼ ਨੂੰ ਹੋਰ ਅਪਡੇਟ ਕਰੀਏ ਰਾਜੀ ਕਿ ਜਿਹੜਾ ਪਠਾਨਕੋਟ ਹੁਸ਼ਿਆਰਪੁਰ ਦੇ ਕੁਝ ਬੈਲਟ ਨੇ ਉੱਥੇ ਬੀਜੇਪੀ ਲਗਾਤਾਰ ਹੋਲਡ ਦੇ ਵਿੱਚ ਰਹੀ ਹੈ। ਤਾਂ ਇਹ ਚੀਜ਼ਾਂ ਨੇ। ਆਮ ਆਦਮੀ ਪਾਰਟੀ ਹੁਣ 90 ਸੀਟਾਂ ਜਿਹਦੇ ਵਿੱਚੋਂ 3 ਜਿੱਤ ਚੁੱਕੀ ਹੈ, ਉਹ ਉਹਨਾਂ ਦੇ ਹੱਕ ਦੇ ਵਿੱਚ ਨੇ। 17 ਸੀਟਾਂ ਤੇ ਕਾਂਗਰਸ ਹੈ ਜਿਹਦੇ ਵਿੱਚ 2 ਜਿੱਤ ਚੁੱਕੀ ਹੈ, 15 ਤੇ ਕਾਊਂਟਿੰਗ ਜਾਰੀ ਹੈ। ਅਕਾਲੀ ਦਲ ਦੇ ਬਾਰੇ ਚਰਚਾ ਕਰਨੀ ਚਾਹਾਂਗੇ। ਅਕਾਲੀ ਦਲ ਨੇ 11-12 ਦਾ ਅੰਕੜਾ ਕ੍ਰਾਸ ਨਹੀਂ ਕੀਤਾ ਜਦੋਂ ਤੋਂ ਕਾਊਂਟਿੰਗ ਸ਼ੁਰੂ ਹੋਈ ਹੈ। ਤਾਂ ਕਾਊਂਟਿੰਗ ਹੁਣ ਤਕਰੀਬਨ 7ਵੇਂ ਫੇਜ਼ ਦੇ ਵਿੱਚ ਦਾਖਲ ਹੋ ਚੁੱਕੀ ਹੈ। ਅਕਾਲੀ ਦਲ ਲਈ ਕੋਈ ਚੰਗਾ ਸੁਨੇਹਾ ਕਿਤੋਂ ਵੀ ਨਹੀਂ ਆਇਆ। ਜਿਹੜਾ ਅਕਾਲੀ ਦਲ 12 ਸੀਟਾਂ ਤੇ ਲੀਡ ਹਾਸਲ ਕਰ ਰਿਹਾ ਸੀਗਾ, ਉਹ ਹੁਣ 6 ਤੇ ਹੈ। ਤੇ ਅਕਾਲੀ ਦਲ ਦੇ 3-4 ਵੱਡੇ ਚਿਹਰੇ ਬਿਕਰਮ ਮਜੀਠੀਆ, ਜੀਵਨਜੋਤ ਕੌਰ ਤੋਂ ਹਾਰਦੇ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਗੋਲਡੀ ਕੰਬੋਜ ਤੋਂ ਹਾਰਦੇ ਦਿਖਾਈ ਦੇ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਉਹ ਗੁਰਮੀਤ ਸਿੰਘ ਖੁੱਡੀਆਂ ਤੋਂ ਸੰਘਰਸ਼ ਕਰ ਰਹੇ ਨੇ। ਤਾਂ ਅਕਾਲੀ ਦਲ ਦੇ ਤਕਰੀਬਨ ਸਾਰੇ ਵੱਡੇ ਚਿਹਰੇ ਜਿਹੜੇ ਆ ਉਹ ਇਸ ਵੇਲੇ ਸਿਆਸੀ ਹਾਰ ਦੀ, ਬਹੁਤ ਵੱਡੀ ਹਾਰ ਦੇ ਇੱਕ ਸਾਹਮਣਾ ਕਰਨ ਦੇ ਮੈਂ ਕਹਿਣਾ ਪਊਗਾ ਸਮਰੱਥਾ ਹੋਣਾ ਪੈਣਾ ਵਾ, ਸਾਨੂੰ ਕਹਿਣਾ ਪੈਣਾ ਵਾ, ਪਰ ਬਹੁਤ ਵੱਡੀ ਹਾਰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਜੀ ਰਾਜ ਜੀ। ਜੀ ਬਿਲਕੁਲ ਪ੍ਰਵੀਨ ਜੀ। ਸੋ ਹਾਲਾਤ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਲਈ ਇਸ ਵਾਰ ਮਾੜੇ ਜਿਹੜੇ ਉਹ ਰਹੇ ਨੇ। ਸੋ ਵੱਡੇ ਪੱਧਰ ਦੇ ਉੱਤੇ ਜਿਹੜੀ ਹਾਰ ਆ ਉਸ ਨੂੰ ਜਿਹੜਾ ਉਹ ਝੱਲਣਾ ਪਿਆ ਆ। ਇਹ ਕੋਈ ਸੌਖਾ ਜਿਹੜਾ ਉਹ ਕੰਮ ਨਹੀਂ ਹੈਗਾ। ਸੋ ਆਪਾਂ ਇਹ ਵੀ ਜਿਹੜਾ ਕਹਿ ਸਕਦੇ ਹਾਂ ਜਿਹੜੇ ਕਿਸਾਨ ਅੰਦੋਲਨ ਚੋਂ ਨਿਕਲੇ ਸੀ ਰਾਜੇਵਾਲ ਹੁਣੀ, ਉਹਨਾਂ ਨਾਲ ਤਾਂ ਨੀਟੂ ਸ਼ਟਰਾਂ ਵਾਲੇ ਨਾਲ ਵੀ ਮਾੜੀ ਹੋਈ ਹੈ ਕਿਤੇ। ਹਾਂਜੀ ਬਿਲਕੁਲ, ਰਾਜੇਵਾਲ ਜੀ ਨੂੰ ਬਹੁਤ ਘੱਟ ਵੋਟਾਂ, ਮੇਰਾ ਖਿਆਲ ਹੈ ਕਿ 2000 ਵੋਟ ਵੀ ਨਹੀਂ ਉਹਨਾਂ ਨੂੰ ਪੋਲ ਹੋਈ। ਔਰ ਰਾਜੇਵਾਲ ਜੀ ਦੇ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਸ਼ੁਰੂ ਤੋਂ ਹੀ ਸਿਆਸੀ ਛਾਵਾਂ, ਪੋਲੀਟੀਕਲ ਡਿਜ਼ਾਇਰਸ ਪਾਲ ਰੱਖੀਆਂ ਸੀ। 40 ਸਾਲਾਂ ਦਾ ਉਹਨਾਂ ਦਾ ਸੰਘਰਸ਼ ਕਰਨ ਦਾ ਇੱਕ ਆਪਣਾ ਕਾਰਜਕਾਲ ਹੈ, ਜਾਂ ਸੰਘਰਸ਼ ਕਰਨ ਦਾ ਇੱਕ ਉਹਨਾਂ ਦਾ ਸਫ਼ਰ ਆ ਰਾਜ ਜੀ। ਪਰ ਜਦੋਂ ਕਿਸਾਨੀ ਕਾਨੂੰਨ ਮਾਫ ਹੁੰਦੇ ਨੇ, ਜਦੋਂ ਸਰਕਾਰ ਉਹਨਾਂ ਨੂੰ ਵਾਪਸ ਲੈਂਦੀ ਹੈ, ਤਾਂ ਰਾਜੇਵਾਲ ਇੱਕ ਕੌਮੀ ਚਿਹਰਾ ਬਣ ਕੇ ਉੱਭਰਦੇ ਨੇ। ਕੌਮੀ ਚਿਹਰਾ, ਕਿਸਾਨੀ ਅੰਦੋਲਨ ਦਾ ਕੌਮੀ ਚਿਹਰਾ ਬਣ ਕੇ ਰਾਜੇਵਾਲ ਉੱਭਰਦੇ ਨੇ। ਨੈਗੋਸ਼ੀਏਸ਼ਨ ਹੁੰਦੀਆਂ ਨੇ ਸਰਕਾਰ ਦੇ ਨਾਲ, ਤਾਂ ਰਾਜੇਵਾਲ ਉਸ ਨੈਗੋਸ਼ੀਏਸ਼ਨ ਦੇ ਵਿੱਚੋਂ ਜਿੱਤ ਕੇ ਆਉਂਦੇ ਨੇ। ਤਾਂ ਪਰ ਜਦੋਂ ਪੰਜਾਬ ਪੋਲਿਟਿਕਸ ਦੇ ਵਿੱਚ ਕਿਸਮਤ ਅਜ਼ਮਾਉਂਦੇ ਨੇ ਤਾਂ ਰਾਜੇਵਾਲ ਜੀ ਦੇ ਪੱਲੇ ਨਿਰਾਸ਼ਾ ਪੈਂਦੀ ਹੈ। ਉਹਨਾਂ ਦੇ ਬਹੁਤ ਸਾਰੇ ਜਿਹੜੇ ਨੇੜਲੇ ਨੇ ਉਹ ਕਹਿੰਦੇ ਕਿ ਅਸੀਂ ਬਹੁਤ ਵਾਰ ਰਾਜੇਵਾਲ ਸਾਹਿਬ ਨੂੰ ਸਮਝਾਇਆ ਕਿ ਜ਼ਮੀਨ ਤੇ ਸੰਘਰਸ਼ ਕਰਨਾ, ਜ਼ਮੀਨ ਲਈ ਸੰਘਰਸ਼ ਕਰਨਾ ਇੱਕ ਹੋਰ ਚੀਜ਼ ਹੈ, ਸਿਆਸਤ ਦੇ ਵਿੱਚ ਸੰਘਰਸ਼ ਕਰਨਾ ਇੱਕ ਹੋਰ ਚੀਜ਼ ਹੈ। ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਰਾਜੇਵਾਲ ਸਾਹਿਬ ਨੇ ਤਾਂ ਸਿੱਖ ਹੀ ਲਈਆਂ ਹੈ, ਪਰ ਸਿੱਧੂ ਮੂਸੇਵਾਲਾ ਤੇ ਮਾਲਵਿਕਾ ਸੂਦ ਦੇ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਕਾਫੀ ਕੰਮ ਆਉਣਗੀਆਂ। ਜੀ ਜੀ ਦੇਖੋ ਹੁਣ ਬੰਦਾ ਅਗਲਾ ਗੀਤ ਵੀ ਗਾਉਂਦਾ ਆ, ਖਾੜੇ ਵੀ ਲਾਉਂਦਾ ਆ, ਜਾਂ ਫਿਰ ਚਿੱਟੇ ਕੁੜਤੇ ਪਜਾਮੇ ਪਾਉਂਦਾ ਆ। ਇਹ ਜਿਹੜਾ ਉਹ ਦੇਖਣ ਵਾਲੀ ਗੱਲ। ਤਾਜ਼ਾ ਅਪਡੇਟ ਆਪਣੇ ਦਰਸ਼ਕਾਂ, ਆਪਣੇ ਸਰੋਤਿਆਂ ਦੇ ਨਾਲ ਸਾਂਝੀ ਕਰਦੇ ਚੱਲੇ ਗਏ ਜੀ। ਰਜੀਸ਼ ਕੁਮਾਰ ਦਹੀਆ ਫਿਰੋਜ਼ਪੁਰ ਦੇ ਹਾਤੀ ਤੋਂ ਰਜੀਸ਼ ਕੁਮਾਰ ਦਹੀਆ ਜਿੱਤ ਚੁੱਕੇ ਨੇ ਆਮ ਆਦਮੀ ਪਾਰਟੀ ਦੇ। ਆਸ਼ੂ ਬਾਂਗੜ ਨੂੰ ਟਿਕਟ ਮਿਲਦੀ ਸੀ, ਆਸ਼ੂ ਬਾਂਗੜ ਟਿਕਟ ਛੱਡ ਕੇ ਜਾਂਦੇ ਨੇ ਆਮ ਆਦਮੀ ਪਾਰਟੀ ਦੀ। ਉਹਨਾਂ ਤੋਂ ਬਾਅਦ ਥੋੜੇ ਹੀ ਦਿਨ ਪਹਿਲਾਂ ਰਜਨੀਸ਼ ਦਾਹੀਏ ਨੂੰ ਟਿਕਟ ਮਿਲਦੀ ਹੈ ਫਿਰੋਜ਼ਪੁਰ ਦੇ ਹਾਤੀ ਤੋਂ, ਤਾਂ ਰਜਨੀਸ਼ ਦਾਹੀਆ ਜਿੱਤ ਚੁੱਕੇ ਨੇ। ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਹਾਲਤ ਇਹ ਆ ਵੀ 91 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, 87 ਤੇ ਉਹ ਅੱਗੇ ਚੱਲ ਰਹੇ ਨੇ, 4 ਉਹ ਜਿੱਤ ਚੁੱਕੇ ਨੇ। ਜੀ ਰਾਜ ਜੀ ਜੀ ਬਿਲਕੁਲ। ਸੋ ਇਸ ਵਾਰ ਰਿਕਾਰਡ ਤੋੜ ਜਿਹੜੀ ਇਹ ਜਿੱਤ ਪ੍ਰਾਪਤ ਜਿਹੜੀ ਹੋਈ ਆ, ਨਵਜੋਤ ਸਿੱਧੂ ਨੇ ਹੁਣੇ ਆਮ ਆਦਮੀ ਪਾਰਟੀ ਨੂੰ ਵਧਾਈ ਦਿੱਤੀ ਆ। ਸੋ ਉਹਨਾਂ ਦਾ ਭਵਿੱਖ ਵੀ ਜਿਹੜਾ ਉਹ ਦਾਅ ਆ। ਹੁਣੇ ਨਹੀਂ ਪਤਾ ਵੀ ਉਹ ਕੀ ਕਰਨਗੇ, ਹੋ ਸਕਦਾ ਵੀ ਸੰਨਿਆਸ ਵੀ ਜਿਹੜਾ ਉਹ ਲੈ ਜਾਣ। ਇਹ ਸੰਭਾਵਨਾ ਜਿਹੜੀ ਉਹ ਜ਼ਿਆਦੀ ਆ ਵੀ ਬੰਬੇ ਦਾ ਉਹ ਰੁੱਖ ਕਰਨਗੇ ਤੇ ਹਾਸੇ ਠੱਠੇ ਜਿਹੜੇ ਉਹ ਜਾ ਕੇ ਲਾਉਣਗੇ। ਪਤਾ ਨਹੀਂ ਕੀ ਜਿਹੜਾ ਉਹ ਬਣਾਉਣਾ। ਅੱਜ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਤੇ ਵਗੈਰਾ ਸੱਦੀ ਸੀਗੀ, ਸ਼ਾਇਦ ਚੰਨੀ ਹੁਣੀ ਬੱਕਰੀ ਦਾ ਚੋਇਆ ਹੋਇਆ ਦੁੱਧ ਲੈ ਜਾਣ ਵੀ ਭਾਈ ਸੈੱਲ ਨਾ ਘਟਾ ਲਿਓ,
ਥੋੜਾ ਥੋੜਾ ਘੁੱਟ ਪੀ ਲਓ। ਹਾਂਜੀ ਸੋ ਸਿਆਸਤ ਤੋਂ ਸੰਨਿਆਸ ਹੀ ਲੈਣਗੇ ਕੱਲ 11:30 ਵਜੇ ਹੋਣੀ ਹੈ ਜੀ ਮੀਟਿੰਗ ਕੈਬਨਿਟ ਦੀ, ਤੇ ਤੁਸੀਂ ਦੇਖੋ ਵੀ ਇਹ ਕੈਬਨਿਟ ਦੇ ਵਿੱਚ ਜਿਹੜੇ ਲੱਡੂ ਖਵਾਉਣ ਵਾਲੇ ਆ ਉਹ ਥੋੜੇ ਹੀ ਹੋਣਗੇ, ਤੇ ਲੱਡੂ ਜਿਨ੍ਹਾਂ ਦੇ ਲੰਘਣਾ ਨਹੀਂ ਉਹਨਾਂ ਦੀ ਗਿਣਤੀ ਬਹੁਤ ਹੋਣੀ ਹੈ, ਕਿਉਂਕਿ ਵੇਰਕਾ ਸਾਹਿਬ ਤੋਂ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ, ਗਿੱਦੜਬਾਹ ਤੋਂ ਲੈ ਕੇ ਅੰਮ੍ਰਿਤਸਰ, ਇਧਰੋਂ ਫਿਰੋਜ਼ਪੁਰ ਤੋਂ ਲੈ ਕੇ ਤੇ ਉਧਰ ਆਪਣੇ ਸ਼ੰਭੂ ਬਾਰਡਰ ਤੱਕ ਕਾਂਗਰਸ ਦੀ ਹਾਲਤ ਬਹੁਤ ਮਾੜੀ ਹੈ। ਓਪੀ ਸੋਨੀ ਤੀਕਰ ਸਾਰੇ ਸੰਘਰਸ਼ ਕਰ ਰਹੇ ਨੇ। ਕਾਂਗੜ ਸਾਹਿਬ ਹੋਰਾਂ ਦਾ ਜ਼ਿਕਰ ਹੀ ਨਹੀਂ ਆਇਆ ਹਾਲੇ ਤੱਕ ਕਾਊਂਟਿੰਗ ਦੇ ਵਿੱਚ, ਜਿਨ੍ਹਾਂ ਨੂੰ ਬਦਲਿਆ ਗਿਆ ਸੀ। ਬਲਬੀਰ ਸਿੱਧੂ ਜਿਹੜੇ ਕਿ 3 ਵਾਰ ਦੇ MLA ਨੇ, ਉਹ ਮੋਹਾਲੀ ਤੋਂ ਬਲਬੀਰ ਸਿੱਧੂ ਇਸ ਵੇਲੇ 17,000 ਤਕਰੀਬਨ 17,000 ਵੋਟ ਮਾਰਜਨ ਦੇ ਨਾਲ ਪਿੱਛੇ ਨੇ। ਕੈਬਨਿਟ ਦੇ ਵਿੱਚ ਫਾਈਨਾਂਸ ਮਿਨਿਸਟਰ ਦੂਜੇ ਨੰਬਰ ਤੇ ਹੁੰਦਾ ਹੈ, ਫਾਈਨਾਂਸ ਮਿਨਿਸਟਰ 30,000 ਦੇ ਨਾਲ ਪਿੱਛੇ ਹੈ ਜੀ। ਖਾਲੇ ਖਜ਼ਾਨੀ ਮੰਤਰੀ ਦੇ ਵੋਟਾਂ ਵੀ ਜਿਹੜੀਆਂ ਖਾਲੀ ਨਿਕਲੀਆਂ, ਮਸ਼ੀਨਾਂ ਜਿਹੜੀਆਂ ਉਹ ਵੀ ਖਾਲੀ ਜਿਹੜੀਆਂ ਉਸਦੀਆਂ ਨਿਕਲੀਆਂ ਆ। ਸੋ ਪ੍ਰਵੀਨ ਜੀ, ਲੱਗਦਾ ਤੁਹਾਨੂੰ ਵੀ ਜਿਹੜੀ ਆਪ ਦੀ ਹਨੇਰੀ ਆਈ ਹੈ ਇਹਦੇ ਨਾਲ ਜਿਹੜੇ ਆ ਜਿੰਨੇ ਬਜ਼ੁਰਗ ਟਾਈਪ ਲੀਡਰ ਸੀ ਫਿਰ ਕੋਈ ਰਿਟਾਇਰਮੈਂਟ ਲਊਗੇ ਕਿ ਨਹੀਂ? ਰਾਜੇਵਾਲ ਹੋ ਗਿਆ, ਬਾਦਲ ਸਾਹਿਬ ਹੋ ਗਏ, ਨਹੀਂ ਲੋਕਾਂ ਨੇ ਤਾਂ ਦੇ ਦਿੱਤੀ ਹੈ ਜੀ ਇਹਨਾਂ ਨੂੰ ਰਿਟਾਇਰਮੈਂਟ। ਜੇ ਲੋਕਾਂ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਇਹਨਾਂ ਨੂੰ ਰਿਟਾਇਰਮੈਂਟ ਦੇ ਹੀ ਦਿੱਤੀ ਹੈ। ਬਟ ਤੁਸੀਂ ਦੇਖੋ ਵੀ ਇੱਕ ਰੈਵੋਲੂਸ਼ਨਰੀ ਪੰਜਾਬ ਦੀ ਜਨਤਾ ਨੇ ਫਤਵਾ ਦਿੱਤਾ। ਹਾਲਾਂਕਿ ਜਦੋਂ ਸਾਨੂੰ ਵੀ ਸਵਾਲ ਹੋ ਰਹੇ ਨੇ ਲਗਾਤਾਰ ਕਿ ਭਗਵੰਤ ਮਾਨ ਏਦਾਂ ਰਨ ਕਰ ਪਾਉਣਗੇ, ਤਾਂ ਇਹ ਬਹੁਤ ਵੱਡੇ ਸਵਾਲ ਨੇ ਹਰਜੋਤ ਜੀ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਭਗਵੰਤ ਮਾਨ ਚਲਾਉਣਗੇ, ਅਰਵਿੰਦ ਕੇਜਰੀਵਾਲ ਚਲਾਉਣਗੇ। ਪਰ ਤੁਸੀਂ ਦੇਖੋ ਵੀ ਜਿਹੜੀਆਂ ਰਵਾਇਤੀ ਧਿਰਾਂ ਸੀ ਉਹਨਾਂ ਨੇ ਵੋਟਰ ਦੇ ਨਾਲ ਸਲੂਕ ਕੀ ਕੀਤਾ। ਇੱਕ ਰਵਾਇਤੀ ਧਿਰ ਕਹਿੰਦੀ ਅਸੀਂ ਨੋਟਾਂ ਦੇ ਟਰੱਕ ਭਰ ਕੇ ਲਿਆਵਾਂਗੇ ਜਦੋਂ ਅਸੀਂ ਆਉਂਦੀ ਵਾਰ ਸੱਤਾ ਦੇ ਵਿੱਚ ਆਵਾਂਗੇ। ਉਹ ਕਹਿੰਦੇ ਅਸੀਂ 25 ਸਾਲ ਰਾਜ ਕਰਾਂਗੇ। ਰਾਜ ਤੁਸੀਂ ਨਹੀਂ ਤੈਅ ਕਰਨਾ ਕਿਹਨੇ ਕਰਨਾ ਹੈ, ਰਾਜ ਵੋਟਰ ਤੈਅ ਕਰੇਗਾ। ਇੱਕ ਧਿਰ ਆਉਂਦੀ ਜਿਹੜੀ ਕਹਿੰਦੀ ਸੀ ਮੈਂ ਹੀ ਪੰਜਾਬ ਆ, ਮੈਂ ਹੀ ਪੰਥ ਆ ਤੇ ਮੈਂ ਹੀ ਪ੍ਰਕਾਸ਼ ਸਿੰਘ ਬਾਦਲ ਆ। ਇੱਕ ਧਿਰ ਉਦੋਂ ਬਾਅਦ ਆਉਂਦੀ ਹੈ ਜਿਹੜੀ ਧਿਰ 10 ਸਾਲ ਰਾਜ ਕਰਕੇ ਜਾਂਦੀ ਹੈ। 2017 ਦੇ ਵਿੱਚ ਉਹਨਾਂ ਦਾ ਹਸ਼ਰ ਮਾੜਾ ਹੁੰਦਾ ਹੈ, 77 ਸੀਟਾਂ ਜਿੱਤ ਕੇ ਕੈਪਟਨ ਅਮਰਿੰਦਰ ਸਿੰਘ ਆਉਂਦੇ ਨੇ, ਪਰ ਸਿਸਵਾ ਫਾਰਮ ਤੋਂ ਬਾਹਰ ਨਹੀਂ ਨਿਕਲਦੇ, 13,000 ਦੇ ਨਾਲ ਹਾਰ ਜਾਂਦੇ ਨੇ। ਤੇ ਇਹ ਚੀਜ਼ਾਂ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਵੀ ਨੋਟ ਕਰਕੇ ਰੱਖ ਲੈਣ ਵੀ ਜੇ ਤੁਸੀਂ ਵਾਅਦੇ ਕਰਕੇ ਤੁਸੀਂ ਕਹੋ ਕਿ ਪਰਫਾਰਮੈਂਸ ਦਿਖਾਈਏ ਨਾ, ਤਾਂ ਅੱਜ ਜਿਨ੍ਹਾਂ ਨੇ ਪਰਫਾਰਮੈਂਸ ਨਹੀਂ ਦਿੱਤੀ ਉਹਨਾਂ ਦਾ ਹਸ਼ਰ ਜ਼ਰੂਰ ਦੇਖ ਲਿਓ। ਆਪਣੀਆਂ ਖੁਸ਼ੀਆਂ ਦੇ ਮਨਾਉਣ ਦੇ ਨਾਲ ਨਾਲ ਨਾ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਤੇ, ਘਰ ਘਰ ਰੁਜ਼ਗਾਰ ਦਿਆਂਗੇ, 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਾਂਗੇ, ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ, ਤਾਂ ਜਿਨ੍ਹਾਂ ਨੇ ਕੱਖ ਨਹੀਂ ਕੀਤਾ ਅੱਜ ਉਹ ਹਾਰ ਕੇ ਬੈਠੇ ਨੇ। 12 ਵਜੇ ਦੇ ਨਾਲ ਲੋਕਾਂ ਨੇ ਘਰੇ ਤੋਰਤੇ ਜੀ। ਜੀ ਨਹੀਂ ਬਿਲਕੁਲ ਜੀ। ਸੋ ਬਹੁਤ ਵਧੀਆ ਤੇ ਬਹੁਤ ਸ਼ੁਕਰੀਆ ਪ੍ਰਵੀਨ ਜੀ, ਬਹੁਤ ਧੰਨਵਾਦ ਤੇ ਫਿਰ ਮਿਲਦੇ ਹਾਂ ਜੀ ਕੁਛ ਚਿਰ ਬਾਅਦ ਤੁਹਾਨੂੰ। ਜੀ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਬਿਲਕੁਲ ਜਿੱਦਾਂ ਇਹਨਾਂ ਨੇ ਜਿਹੜਾ ਉਹ ਦੱਸਿਆ ਹੀ ਆ ਵੀ ਲੋਕਾਂ ਨੇ ਜਿੱਤ ਤਾਂ ਹੁਣ ਦੇ ਦਿੱਤੀ ਆ, ਹੁਣ ਇਹ ਆਮ ਆਦਮੀ ਪਾਰਟੀ ਦੇ ਉੱਤੇ ਹੈਗਾ ਆ ਵੀ ਇਹਨਾਂ ਨੇ ਇਸ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਵਰਤਣਾ ਹੈ, ਲੋਕਾਂ ਦਾ ਕਿੱਦਾਂ ਜਿਹੜਾ ਉਹ ਭਲਾ ਜਿਹੜਾ ਉਹ ਕਰ ਸਕਦੇ ਆ। ਇਹ ਇਸ ਟਾਈਮ ਵੱਡੀ ਜਿਹੜੀ ਆ ਉਹਨਾਂ ਦੇ ਲਈ ਇੱਕ ਜਿੱਦਾਂ ਵੱਡੇ ਲੀਡਰ ਹਾਰ ਗਏ, ਬੈਂਸ ਵੀ ਹਾਰ ਗਏ ਸਾਰੇ, ਖਹਿਰਾ ਸਾਹਿਬ ਲੱਗਦੇ ਆ ਵੀ ਸ਼ਾਇਦ ਜਿੱਤ ਜਾਣ। ਸੁਖਪਾਲ ਸਿੰਘ ਖਹਿਰਾ ਇਸ ਵੇਲੇ ਭੁਲੱਥ ਸੀਟ ਤੋਂ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਆ 32,772 ਵੋਟਾਂ ਨਾਲ। ਹੁਣ ਤੱਕ 12 ਰਾਊਂਡ ਕਾਊਂਟ ਹੋ ਚੁੱਕੇ ਆ ਤੇ ਦੂਜੇ ਨੰਬਰ ਤੇ ਬੀਬੀ ਜਗੀਰ ਕੌਰ ਆ 25,157 ਵੋਟਾਂ ਨਾਲ। ਸੋ 7,7500 ਵੋਟ ਦਾ ਫਰਕ ਆ। ਤੀਜੇ ਨੰਬਰ ਤੇ ਰਣਜੀਤ ਸਿੰਘ ਰਾਣਾ ਆ, ਉਹ 10,759 ਵੋਟਾਂ ਤੇ ਆ। ਸੋ ਟੋਟਲ 78,914 ਵੋਟਾਂ ਕਾਊਂਟ ਹੋ ਚੁੱਕੀਆਂ। ਹਾਂ, ਇੱਕ ਅੱਧਾ ਰਾਊਂਡ ਹੀ ਆ ਹੁਣ ਜੀ, ਇੱਕ ਰਾਊਂਡ ਰਹਿੰਦਾ ਬਸ। 13 ਲੈ ਗਿਆ ਫਿਰ ਜੀ ਬਿਲਕੁਲ। ਤੇ ਆਓ ਆਪਾਂ ਜਿਹੜੇ ਕੁਝ ਕਾਲਰਸ ਉਹਨਾਂ ਨਾਲ ਵੀ ਕਰਦੇ ਹਾਂ ਜੀ ਗੱਲਬਾਤ। ਆਪਣੇ ਨਾਲ ਜੁੜੇ ਨੇ ਪ੍ਰਤੀਕ ਜੀ। सबसे पहले तो सबको सत श्री अकाल। सत श्री अकाल जी। हाँ जी गुप्ता जी, सत श्री अकाल जी। सत श्री अकाल जी। अरे राज भाई, अंकल जी, सत श्री अकाल जी। सत श्री अकाल और बहुत बहुत बधाइयाँ। इस बार तो पूरा साफ ही कर दिया पंजाब जो है। सबको सारा जो पुराना जो राजनीति थी वो सब खत्म। अब देखो जी नए से ये काम जो आप पहले कह रहे थे परफॉर्मेंस मैटर करेगी, तो होपफुली ये अपना जैसे दिल्ली में काम अच्छा हुआ है ऐसे ही पंजाब में करेंगे और अपने यूपी में। पर थोड़ी स्टेट नहीं है मन्नी, थोड़ी स्टेट फिर मोदी को चल गई। अंकल जी अपने हम तो पंजाब से ही अपना दिल बहला रहे हैं आज। जी ठीक है। थैंक यू सो मच। आपका शो बहुत अच्छा है और ये वीडियो पॉडकास्ट तो बहुत ही बढ़िया है अंकल जी। ठीक है जी, थैंक यू जी। धन्यवाद जी प्रतीक गुप्ता जी, बहुत बहुत धन्यवाद। थैंक यू जी, बड़ी मेहरबानी, शुक्रिया जी। सत श्री अकाल। सत श्री अकाल जी। ਤੇ ਅਗਲੇ ਜਿਹੜੇ ਕਾਲਰ ਨੇ ਆਪਣੇ ਨਾਲ ਸੁਦਰਸ਼ਨ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਭਾਈ? ਜੀ
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਨਾ ਹਲੇ ਬੜੀ ਸਿਫਤ ਨਹੀਂ ਕਰਨੀ ਚਾਹੀਦੀ, ਆਉਣ ਵਾਲੀਆਂ ਪਾਰਟੀਆਂ ਦਾ ਵੇਖਣਾ ਚਾਹੀਦਾ ਵੀ ਕੀ ਸਟੈਂਡ ਹੈ, ਕੀ ਕੁਛ ਹੈ, ਠੀਕ ਹੈ ਨਾ। ਜੀ ਪਰ ਸਿਫਤ ਤਾਂ ਆਪਾਂ ਕੋਈ ਵੀ ਨਹੀਂ ਕਰ ਰਿਹਾ ਕਿਸੇ ਦੀ ਵੀ ਨਹੀਂ, ਆਪਾਂ ਤਾਂ ਸਿਰਫ ਜੋ ਰਿਜ਼ਲਟ ਆ ਰਿਹਾ ਉਹ ਦੱਸ ਰਹੇ ਹਾਂ। ਹਾਂ, ਇੱਕ ਕਿ ਮੈਂ ਧਰਮਕੋਟ ਦਾ ਰਿਜ਼ਲਟ ਪੁੱਛਣਾ ਚਾਹੁੰਦਾ ਤੇ ਆਪਣੇ ਦਾ ਬੈਂਸ ਸਾਹਿਬ ਦਾ ਪੁੱਛਣਾ ਚਾਹੁੰਦਾ ਲੁਧਿਆਣੇ ਤੋਂ, ਤੇ ਲੱਖੇ ਸੁਧਾਣੇ ਦਾ। ਜੀ ਲਓ ਜੀ, ਤੁਹਾਨੂੰ ਜੇ ਪਹਿਲਾਂ ਦਸੀਏ ਆਤਮ ਨਗਰ ਬੈਂਸ ਸਾਹਿਬ ਦਾ, ਬੈਂਸ ਸਾਹਿਬ ਬਹੁਤ ਪਿਛੜੇ ਨੇ, ਉਹਨਾਂ ਦੀ ਸਿਰਫ 5700 ਵੋਟ ਆ ਤੇ 1 2 ਤੀਜੇ ਨੰਬਰ ਦੇ ਉੱਤੇ ਚੱਲ ਰਹੇ ਨੇ। ਪਹਿਲੇ ਤੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੱਧੂ ਜਿਹੜੇ ਉਹ ਉੱਥੇ ਚੱਲ ਰਹੇ ਨੇ। ਤੇ ਸਿਧਾਣੇ ਦਾ ਏਰੀਆ ਮੌੜ ਜੀ, ਮੌੜ ਮੰਡੀ ਤੋਂ ਜਿਹੜਾ ਲੱਖਾ ਸਿਧਾਣਾ ਆ ਉਹ ਵੀ ਦੂਜੇ ਨੰਬਰ ਤੇ ਹੀ ਆ ਜੀ। ਪਹਿਲੇ ਤੇ ਆਮ ਆਦਮੀ ਪਾਰਟੀ ਦੇ ਸੁਖਬੀਰ ਸਿੰਘ 30,966, ਲੱਖਾ ਸਿਧਾਣਾ ਆਜ਼ਾਦ ਉਮੀਦਵਾਰ 15,331 ਦੇ ਨਾਲ ਜਿਹੜਾ ਆ ਬਹੁਤ ਫਰਕ ਆ ਜਿਹੜਾ ਦੂਜੇ ਨੰਬਰ ਤੇ। ਹੋਰ ਕਿਹੜੀ ਪੁੱਛੀ ਸੀ ਤੁਸੀਂ? ਧਰਮਕੋਟ ਦੀ ਸੀਟ ਪੁੱਛੀ ਸੀ ਜੀ। ਧਰਮਕੋਟ ਦਾ ਜੇ ਤੁਹਾਨੂੰ ਦੱਸਦੇ ਜਾਈਏ, ਉੱਥੇ 48,474 ਦੇ ਨਾਲ ਦਵਿੰਦਰਜੀਤ ਸਿੰਘ ਲਾਡੀ ਉਹ ਜਿਹੜੇ ਆ ਪਹਿਲੇ ਤੇ ਆ। ਦੂਜੇ ਤੇ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਕਾਂਗਰਸ 26,109 ਤੇ ਜਥੇਦਾਰ ਤੋਤਾ ਸਿੰਘ ਅਕਾਲੀ ਦਲ 23,600 ਦੇ ਨਾਲ ਤੀਜੇ ਨੰਬਰ ਤੇ ਆ। ਠੀਕ ਹੈ ਜੀ, ਥੈਂਕ ਯੂ ਜੀ ਤੁਹਾਡਾ। ਧੰਨਵਾਦ ਜੀ, ਮਿਹਰਬਾਨੀ ਜੀ। ਓਕੇ, ਬਹੁਤ ਮਿਹਰਬਾਨੀ ਜੀ। ਸ਼ਿੰਦਰਪਾਲ ਜੀ ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ ਵੀਰ ਜੀ, ਬਹੁਤ ਖੁਸ਼ੀ ਹੋਈ ਹੈ ਜਿਹੜੀ ਸਰਕਾਰ ਬਦਲੀ ਆ, ਭਗਵੰਤ ਮਾਨ ਦੀ ਜਿੱਤ ਹੋਊਗੀ। ਹੁਣ ਆਪਾਂ ਇਹਨਾਂ ਨੂੰ ਵੀ ਦੇਖਾਂਗੇ, ਇਹੀ ਰਹਿ ਗਏ ਸੀ ਦੇਖਣ ਵਾਲੇ। ਬਿਲਕੁਲ ਜੀ, ਬਿਲਕੁਲ ਜੀ। ਹਾਂ, ਇਹ ਤਾਂ ਚੰਗਾ ਹੀ ਕਰਨ, ਨਹੀਂ ਤਾਂ ਆਪਣੇ ਪੰਜਾਬ ਦਾ ਹਾਲ ਬਹੁਤ ਖਰਾਬ ਆ। ਜੀ ਜੀ, ਇਹ 'ਚ ਕੋਈ ਦੋਰਾਵਾ ਨਹੀਂ। ਥੈਂਕ ਯੂ ਜੀ। ਹਾਂਜੀ, ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਅਜੇ ਤੱਕ ਇਹਨਾਂ ਨੇ ਕੋਈ ਵੀ ਸੀਟ ਜਿਹੜੀ ਉਹ ਡਿਕਲੇਅਰ ਨਹੀਂ ਕੀਤੀ, ਪਰ ਇਹ ਆ ਵੀ ਕਈ ਥਾਵਾਂ ਦੇ ਉੱਤੇ ਲੀਡ ਇੰਨੀ ਕਿ ਜ਼ਿਆਦਾ ਹੈ ਵੀ ਉਨੀਆਂ ਵੋਟਾਂ ਰਹਿ ਵੀ ਨਹੀਂ ਗਈਆਂ, ਵੀ ਉਹ ਜਿਹੜੀਆਂ ਕਦੀ ਜਿਹੜੀਆਂ ਪੂਰੀਆਂ ਹੋ ਸਕਣ। ਲੇਟੈਸਟ ਫਿਰ ਇੱਕ ਵਾਰੀ ਇੱਕ ਸੀਟ ਹੋਰ ਜਿਹੜਾ ਨਾ ਉਹ ਕਰ ਦਿੰਦਾ ਅਗਲੇ ਜੀ, ਇੱਕ ਸੀਟ ਹੋਰ ਆਮ ਆਦਮੀ ਪਾਰਟੀ ਦੀ ਵੱਧ ਗਈ 91। ਹੁਣ 91 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਆ। ਕਾਂਗਰਸ 17 ਤੇ, ਅਕਾਲੀ 6 ਤੇ, ਬੀਜੇਪੀ 2 ਤੇ ਅਦਰ 1 ਤੇ। ਠੀਕ, ਭਾਜਪਾ ਨੇ ਵੀ 1 ਲੂਜ਼ ਕਰ ਲਈ ਆ, ਪਿਛਲੀ ਦੀ 3 ਸੀਗੀਆਂ ਸ਼ਾਇਦ ਇਹਨਾਂ ਦੀਆਂ। ਤੇ ਅਕਾਲੀ ਦਲ ਨੇ 9 ਲੂਜ਼ ਕੀਤੀਆਂ, ਕਾਂਗਰਸ ਨੇ 60 ਲੂਜ਼ ਕੀਤੀਆਂ ਜੀ, ਤੇ ਆਮ ਆਦਮੀ ਪਾਰਟੀ ਨੇ 71 ਗੇਨ ਕੀਤੀਆਂ ਜੀ। ਬਿਲਕੁਲ। ਅਗਲੇ ਕਾਲਰ ਸਤਨਾਮ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਪ੍ਰੋਗਰਾਮ ਬਹੁਤ ਵਧੀਆ। ਤੇ ਸਾਰਿਆਂ ਤੋਂ ਵੱਡੀ ਤਾਂ ਇਹ ਖੁਸ਼ੀ ਆ ਵੀ ਜਿਹੜੇ ਆ ਵੱਡੇ ਵੱਡੇ ਸਮਝਦੇ ਵੀ ਸਾਡੇ ਤੋਂ ਬਿਨਾ ਪੰਜਾਬ ਹੀ ਨਹੀਂ ਖਰੇ ਚੱਲਣਾ, ਇਹ ਜਿਹੜੇ ਬੋਰਡ ਅੱਡੇ ਗਏ, ਮੈਨੂੰ ਬੜੀ ਖੁਸ਼ੀ ਹੋ ਰਹੀ ਆ। ਤੇ ਸ਼ਾਇਦ ਹੁਣ ਸਾਡਾ ਪੰਜਾਬ ਬਚ ਜਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਕਈ ਲੀਡਰ ਜਿੱਦਾਂ ਪ੍ਰਵੀਨ ਸ਼ਰਮਾ ਜੀ ਵੀ ਕਹਿ ਕੇ ਗਏ ਵੀ ਮੈਂ ਹੀ ਪੰਥ ਹਾਂ ਤੇ ਮੈਂ ਹੀ ਜਿਹੜਾ ਪੰਜਾਬ ਆ, ਮੇਰੇ ਤੋਂ ਬਗੈਰ ਸ਼ਾਇਦ ਕੁਛ ਨਹੀਂ ਆ। ਤੁਸੀਂ ਵੀ ਪਹਿਲਾਂ ਗੱਲ ਕਰ ਰਹੇ ਸੀਗੇ ਵੀ ਸਿਆਸੀ ਸੁਸਾਈਡ ਜਿਹੜੇ ਉਹ ਕਰਕੇ ਅੰਤ ਦੇ ਵਿੱਚ ਜਾ ਰਹੇ ਆ। ਲੋਕਾਂ ਨੇ ਭਾਵੇਂ 5 ਵਾਰੀ ਉਹ ਮੁੱਖ ਮੰਤਰੀ ਰਹੇ ਹੋਣ, ਉਹ ਘੱਟ ਯਾਦ ਰੱਖਣਾ, ਇਹ ਯਾਦ ਰੱਖਣਾ ਆ ਰਹੀ ਸੀਗੇ ਵੀ। ਸੋ ਗੱਲ ਇਹ ਆ ਰਾਜਕਰਵੀਰ ਸਿੰਘ ਜੀ, ਦੇਖੋ ਵੀ ਜਿੰਨੇ ਵੀ ਸਾਡੇ ਕਾਲਰਸ ਆਏ ਆ ਸ਼ਾਮ ਦੇ ਲੱਗੇ ਆ, ਹਰ ਇੱਕ ਦਾ ਪੰਜਾਬ ਪ੍ਰਤੀ ਦਰਦ ਆ। ਕੋਈ ਇਹ ਨਹੀਂ ਕਹਿ ਰਿਹਾ ਵੀ ਕਿਹੜੀ ਪਾਰਟੀ ਜਿੱਤ ਰਹੀ, ਉਹ ਕਹਿ ਰਿਹਾ ਵੀ ਇਹਨਾਂ ਨੇ ਇੰਨਾ ਪੱਠਾ ਪਠਾਲਿਆ, ਹਾਰੇ ਵਧੀਆ ਹੋਇਆ ਜੀ। ਉਹ ਕਹਿੰਦੇ ਵੀ ਇੱਕ ਵਾਰੀ ਚਾਂਸ ਦੇਖੋ, ਚਾਂਸ ਤਾਂ ਇਹਨਾਂ ਨੂੰ ਕਦੀ ਨਹੀਂ ਮਿਲਿਆ। ਇੱਥੇ ਵਿਰੋਧੀ ਧੁਰ ਦੇ ਵਿੱਚ ਜਿਹੜੇ ਉਹ ਜ਼ਰੂਰ ਰਹੇ ਨੇ, ਸਵਾਲ ਹੈਗੇ ਨੇ। ਇਹ ਨਹੀਂ ਆ ਵੀ ਇਹ ਕੋਈ ਬਹੁਤ ਸਾਰੇ ਜਾਣੇ ਦੁੱਧ ਧੋਤੇ ਆ ਵੀ ਇਹਦੇ ਵਿੱਚ ਜਿਹੜਾ ਵੀ ਕਿਤੇ ਅਜਿਹਾ ਰਾਜ ਆਪਾਂ ਨੂੰ ਦੇਖਣ ਨੂੰ ਕੋਈ ਮਿਲ ਜੂਗਾ ਵੀ ਕੋਈ ਫਰਕ ਹੀ ਜਿਹੜਾ ਉਹ ਨਹੀਂ ਪੈਣਾ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਇਹ ਆ ਵੀ ਚਲੋ ਹੁਣ ਲੋਕਾਂ ਨੇ ਮੌਕਾ ਦੇ ਕੇ ਦੇਖ ਲਿਆ। ਪਰ ਇਹ ਇੱਕ ਚੀਜ਼ ਜਿਹੜੀ ਹਰਜੋਤ ਸਿੰਘ ਜੀ, ਇਹ ਆ ਵੀ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਤੇ ਜੇ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਲਈ ਕੁਛ ਨਹੀਂ ਕਰ ਸਕਦੀ ਤੇ ਫਿਰ ਪੰਜਾਬ ਦਾ ਹੋਣਾ ਕੱਖ ਨਹੀਂ ਜੀ। ਇਹ ਕੰਧ ਤੇ ਲਿਖੀ ਹੋਈ ਚੀਜ਼ ਇਹ ਵੀ ਨਾਲ ਜਿਹੜੀ ਉਹ ਪੜ੍ਹਨੀ ਪੈਣੀ ਆ ਲੋਕਾਂ ਨੂੰ। ਕਿੰਨੇ ਕੁ ਮੌਕੇ ਜਿਹੜੇ ਆ ਉਹ ਤੁਸੀਂ ਹੋਰ ਦੇ ਸਕੋਗੇ ਕਿ ਇਸ ਦੇ ਨਾਲ ਪੰਜਾਬ ਦਾ ਅਸਲ ਦੇ ਵਿੱਚ ਭਵਿੱਖ ਸਵਾਰਿਆ ਜਾ ਸਕੂਗਾ, ਚਾਹੇ ਮੌਕਾ ਤੁਸੀਂ ਦੇ ਦਿੱਤਾ ਆ। ਇਹ ਬਹੁਤ ਵੱਡੇ ਸਵਾਲ ਆ। ਇਸ ਸਵਾਲਾਂ ਦੇ ਜਿਹੜੇ ਜਵਾਬ ਭਵਿੱਖ ਦੇ ਗਰਭ 'ਚ ਆ। ਅਸੀਂ ਤਾਂ ਅਰਦਾਸ ਹੀ ਇਹ ਕਰਦੇ ਹਾਂ ਵੀ ਚਲੋ ਹੋਵੇ ਠੀਕ,
ਪਰ ਭਗਵੰਤ ਮਾਨ ਦੇ ਲਈ ਵੀ ਕੋਈ ਰਾਹ ਕੋਈ ਸੌਖਾ ਨਹੀਂ ਆ। ਅੱਜ ਕਹਿ ਲਓ ਵੀ ਕਿੱਲਾਂ ਦੇ ਨਾਲ ਭਰਿਆ ਪਿਆ ਆ, ਤੇ ਜਿਹੜੇ ਉਸ ਨੂੰ ਜਿਹੜਾ ਕੋਲਿਆਂ ਦੇ ਉੱਤੇ ਤੁਰਨਾ ਪੈਣਾ ਆ। ਹਜ਼ਾਰਾਂ ਹੀ ਕਰੋੜਾਂ ਰੁਪਈਆਂ ਦਾ ਜਿਹੜਾ ਉਹ ਕਰਜ਼ਾ, ਹਜ਼ਾਰਾਂ ਹੀ ਕਰੋੜਾਂ ਰੁਪਈਆਂ ਦੇ ਜਿਹੜੇ ਆ ਬਿੱਲ ਜਿਹੜੇ ਉਹ ਦੇਣ ਵਾਲੇ ਪਏ ਨੇ। ਕਈ ਕੁਛ ਜਿਹੜਾ ਉਹ ਹੈਗਾ ਆ, ਕਿੱਥੋਂ ਫੜੂਗਾ, ਕਿੱਥੋਂ ਸਵਾਰਨਾ ਸ਼ੁਰੂ ਕਰੂਗਾ, ਇਹ ਉਸ ਦੇ ਲਈ ਬਹੁਤ ਵੱਡੀ ਜਿਹੜੀ ਚੁਣੌਤੀ ਆ। ਲੋਕ ਕਿੰਨਾ ਕੁ ਚਿਰ ਜਿਹੜਾ ਉਹ ਸਬਰ ਕਰਕੇ ਇਹਨਾਂ ਨੂੰ ਸਮਾਂ ਦੇਣਗੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਵੀ ਬੋਲਣਾ ਸ਼ੁਰੂ ਕਰਨਗੇ। ਵਿਰੋਧੀ ਧਿਰ ਨੇ ਤਾਂ ਜਿਹੜੀ ਉਹ ਟਰਾਈ ਜਿਹੜੀ ਉਹ ਕਰਨੀ ਆ, ਚਾਹੇ ਅਕਾਲੀ ਦਲ ਆ ਅਤੇ ਚਾਹੇ ਉਹ ਜਿਹੜੀ ਆ ਉਹ ਕਾਂਗਰਸ ਜਿਹੜੀ ਉਹ ਹੈਗੀ ਆ। ਆਫੀਸ਼ੀਅਲੀ ਰਾਜਕਨਵੀਰ ਸਿੰਘ ਜੀ ਹਜੇ ਤੱਕ ਕੋਈ ਰਿਜ਼ਲਟ ਡਿਕਲੇਅਰ ਨਹੀਂ ਕੀਤਾ ਗਿਆ ਵਿਨਰ, ਪਰ ਅਨਆਫੀਸ਼ੀਅਲੀ ਭਗਵੰਤ ਮਾਨ ਹਲਕਾ ਧੂਰੀ ਤੋਂ ਜਿੱਤੇ ਡਿਕਲੇਅਰ ਕਰ ਦਿੱਤੇ ਗਏ ਆ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ ਭਦੌੜ ਤੋਂ ਹਾਰ ਗਏ ਆ। ਸੁਖਬੀਰ ਬਾਦਲ ਨੂੰ ਜਿਹੜਾ ਆ ਉਹ ਹਾਰਿਆ ਹੋਇਆ ਘੋਸ਼ਿਤ ਕਰ ਦਿੱਤਾ ਗਿਆ ਹੈ। ਸੋ ਜਲਾਲਾਬਾਦ ਤੋਂ ਆਪਾਂ ਕਹਿ ਸਕਦੇ ਹਾਂ ਵੀ ਇਸ ਵਾਰ ਜਿਹੜਾ ਵੀ ਵੱਖਰੀ ਕਿਸਮ ਦਾ ਜਿਹੜਾ ਨਤੀਜਾ ਹੈ ਉਹ ਆਪਾਂ ਨੂੰ ਦੇਖਣ ਨੂੰ ਜਿਹੜਾ ਮਿਲਿਆ। 10,000 11,000 ਵੋਟ ਦੇ ਨਾਲ ਉਹ ਅਜੇ ਵੀ ਪਿੱਛੇ ਆ ਜਗਦੀਪ ਕੰਬੋਜ ਤੋਂ, ਆਮ ਆਦਮੀ ਪਾਰਟੀ ਤੋਂ। ਉਹ ਆਈ ਥਿੰਕ ਮੈਂ ਇੱਕ ਥਾਂ ਦੇ ਉੱਤੇ ਦੇਖ ਰਿਹਾ ਸੀ ਵੀ ਉਹਨਾਂ ਨੂੰ ਲਾਸਟ ਸੁਖਬੀਰ ਬਾਦਲ ਲਾਸਟ ਜਿਹੜਾ ਆ ਉਹ ਦੱਸਿਆ ਜਿਹੜਾ ਜਾ ਰਿਹਾ। ਕੁਲਤਾਰ ਸਿੰਘ ਸਿੱਧਵਾਂ ਜਿਹੜੇ ਆ ਕੋਟਕਪੂਰਾ ਤੋਂ, ਉਹ ਵੀ ਜਿਹੜੇ ਉਹ ਜਿੱਤ ਰਹੇ ਹੈਗੇ ਆ। ਪ੍ਰਕਾਸ਼ ਬਾਦਲ ਜਿਹੜਾ ਆ ਉਹ ਲੰਬੀ ਤੋਂ ਉਹ ਹਾਰ ਰਹੇ ਹੈਗੇ ਆ। ਖੁੱਡੀਆਂ ਜਿਹੜੇ ਨੇ ਉਹ ਉੱਥੇ ਜਿੱਤ ਰਹੇ ਨੇ। ਭਗਵੰਤ ਮਾਨ ਦੇ ਘਰ ਦੇ ਅੱਗੇ ਡੀਜੇ ਚੱਲ ਰਿਹਾ, ਵਿਆਹ ਵਾਲਾ ਮਾਹੌਲ ਉੱਥੇ ਬਣਿਆ ਹੋਇਆ ਆ। ਉਹਨਾਂ ਦੇ ਪਿੰਡ ਦੇ ਪਹਿਲਾਂ ਤੋਂ ਉਹਨਾਂ ਨੂੰ ਬਹੁਤ ਆਸ ਸੀ ਕਿ ਸਾਡਾ ਮੁੰਡਾ ਜਿਹੜਾ ਆ ਉਹ ਚੀਫ ਮਿਨਿਸਟਰ ਬਣਨ ਜਾ ਰਿਹਾ ਜੀ। ਜੋਹਲ ਵਿਆਨਾ ਤੋਂ, ਆਸਟਰੀਆ ਤੋਂ, ਸਤਿ ਸ਼੍ਰੀ ਅਕਾਲ ਜੀ। ਭਾਜੀ ਆਪਣੇ ਸਾਰੇ ਟੀਮ ਨੂੰ ਜੀ, ਆਪਣੇ USA ਆਪਣਾ ਰਾੜੇ ਟੱਬਰ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਸਾਨੂੰ ਇਹ ਬੜੀ ਖੁਸ਼ੀ ਆ ਜੀ, ਇਹ ਡਸਟ ਸੀ ਨਾ ਪੰਜਾਬ ਦਾ ਹੁੰਜਿਆ ਗਿਆ ਜੀ, ਇਹ ਚੱਕ ਕੇ ਸਾਈਡ ਤੇ ਕਰਤਾ, ਬਹੁਤ ਖੁਸ਼ੀ ਆ ਜੀ। ਚਲੋ ਆਪਾਂ ਕਹਿੰਦੇ ਆ ਜੀ, ਦੇਖੋ ਮੈਂ ਰਹਿਣ ਵਾਲਾ ਹਰਿਆਣੇ ਦਾ, ਜਨਮ ਮੇਰਾ ਪੰਜਾਬ ਦਾ, ਪਰ ਮੇਰਾ ਜਿਹੜਾ ਦਿਲ ਧੜਕਦਾ ਉਹ ਹਰਦਮ ਪੰਜਾਬ ਲਈ ਧੜਕਦਾ ਨਾ। ਜਵਾਨੀ ਰੁਲਦੀ ਦੇਖੀ ਆਪਾਂ, ਅਸੀਂ ਉਹ ਪ੍ਰੋਗਰਾਮ ਦੇਖਿਆ ਜਿੱਥੇ ਲਾਲੋ ਸਾਹਿਬ ਤੋਂ ਤਿੰਨ ਪੁੱਤਰ ਮਾਵਾਂ ਦੇ ਚੱਕ ਕੇ ਕੋਹ ਕੇ ਮਾਰਤੇ ਸੀ। ਦੁੱਖ ਕਿੰਨਾ ਹੁੰਦਾ ਸੀ ਵੀ ਕੀ ਬਣਿਆ ਨਾ। ਹਾਲਾਤ ਸਾਡੇ ਅੱਜ ਵੀ ਉਹੋ ਜਿਹਾ ਬਾਲੇ ਸੁਧਰੇ ਨਹੀਂ ਹੈਗੇ, ਪਰ ਅਸੀਂ ਅਰਦਾਸ ਇਹ ਕਰਦੇ ਹਾਂ ਵੀ ਇੱਕ ਹੱਲਾ ਪੰਜਾਬ ਵਾਲੇ ਹੋਰ ਮਾਰ ਦੇਣ। ਆ ਜਿਹੜਾ ਆਪਣੇ ਧਾਮਾਂ ਤੇ ਕਬਜ਼ਾ ਕੀਤਾ ਨਾ ਇਹਨਾਂ ਨੇ, ਜੇ ਇਹ ਵੀ ਕਿਤੇ ਗੰਦ ਹੁੰਜਿਆ ਜਾਵੇ ਤੇ ਸ਼ਾਇਦ ਸਾਡੀ ਸਿੱਖ ਕੌਮ ਔਰ ਸਾਡਾ ਪੰਜਾਬ ਜਿਹੜਾ ਆ ਉਹ ਉਦਾਂ ਦਾ ਬਣਿਆ ਬਣਾਇਆ ਰਹਿ ਜਾਊਗਾ। ਇਹ ਅਰਦਾਸ ਕਰਦੇ ਹਾਂ ਭਾਜੀ। ਬਾਕੀ ਬਹੁਤ ਸੋਹਣਾ ਪ੍ਰੋਗਰਾਮ ਚੱਲਦਾ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਹੁਣ ਤੁਸੀਂ ਦੇਖੋ ਵੀ ਇਹ ਜੌਲ ਸਾਹਿਬ ਸਾਡੇ ਰੇਡੀਓ ਦੇ ਸਰੋਤੇ ਆ ਬਹੁਤ ਲੰਮੇ ਸਾਲਾਂ ਤੋਂ, ਤੇ ਮੈਨੂੰ ਅੱਜ ਪਤਾ ਲੱਗਾ ਕਹਿੰਦੇ ਵੀ ਹਰਿਆਣੇ ਦੇ ਜੰਮੇ ਆ ਤੇ ਪੰਜਾਬ ਪ੍ਰਤੀ ਦਰਦ ਆ ਤੇ ਰਹਿੰਦੇ ਆਸਟਰੀਆ 'ਚ ਜੀ। ਦੇਖੋ ਸੋ ਬੜਾ ਤਰਕੋਣਾ ਇਹਨਾਂ ਦਾ ਵੀ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ ਆ। ਸੋ ਬਹੁਤ ਵਧੀਆ ਆ ਜੀ। ਮੈਂ ਸਮਝਦਾ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਸਹੁੰ ਚੁੱਕੇਗੀ, ਜਿਸ ਤੇ ਪੰਜਾਬ ਦੀ ਅਫਸਰਸ਼ਾਹੀ ਜਿਸ ਤਰ੍ਹਾਂ ਵਿਗੜੀ ਆ, ਜਾਂ ਪੰਜਾਬ ਦੇ ਘਾਕ ਸਿਆਸਤਦਾਨ ਆ, 1 ਸਾਲ ਤੇ ਇਹਨਾਂ ਦੇ ਪੈਰ ਨਹੀਂ ਉਹਨਾਂ ਲੱਗਣ ਦੇਣੇ ਘੱਟੋ ਘੱਟ, ਜੋ ਅਸੀਂ ਸਮਝਦੇ ਹਾਂ। ਬਾਕੀ ਦੇਖੋ ਵੀ ਅਰਵਿੰਦ ਕੇਜਰੀਵਾਲ ਉਹ ਇੱਕ ਅਸਿਸਟੈਂਟ ਕਮਿਸ਼ਨਰ ਇਨਕਮ ਟੈਕਸ ਦਾ ਰਹਿ ਕੇ ਤੇ ਸਿਆਸਤ ਵਿੱਚ ਗੰਦ ਹੁੰਜਣ ਆਇਆ। ਉਹ ਕਿਸ ਤਰ੍ਹਾਂ ਦੀ ਸੇਧ ਦਿੰਦਾ ਭਗਵੰਤ ਮਾਨ ਨੂੰ, ਭਗਵੰਤ ਮਾਨ ਜੀ ਕਿਸ ਤਰ੍ਹਾਂ ਚੱਲਦੇ ਨੇ ਜਾਂ ਕਿਸ ਤਰ੍ਹਾਂ ਇਹ ਬੈਲੈਂਸ ਬਣਾ ਕੇ ਚੱਲਦੇ ਨੇ, ਇਹ ਇੱਕ ਬੜਾ ਤਕੜਾ ਸਵਾਲ ਹੈ ਸਾਡੇ ਵਿੱਚ ਮਨ ਦੇ ਵਿੱਚ ਰਹਿਣਾ। ਕਿਉਂਕਿ ਜਿਹੜੇ ਘਾਕ ਸਿਆਸਤਦਾਨਾਂ ਅਤੇ ਜਿਹੜੇ ਰਿਸ਼ਵਤਖੋਰ ਅਫਸਰਸ਼ਾਹੀ ਆ, IAS ਲੋਬੀ ਆ, ਉਹਨਾਂ ਨੂੰ ਬੜੀ ਤਕਲੀਫ ਹੋਣੀ ਆ ਵੀ ਇਹ ਕੀ ਬਣ ਗਿਆ। ਵੀ ਸਾਡਾ ਰੀਅਲ estate ਤੇ ਵੀ ਸਾਡਾ ਹੱਕ ਆ, ਬੜੇ ਵੱਡੇ ਠੇਕਿਆਂ ਦੇ ਸ਼ਰਾਬ ਦੇ ਵਿੱਚ ਵੀ ਸਾਡਾ ਹੱਕ ਆ, ਵੀ ਸਾਰਿਆਂ ਦੇ ਵਿੱਚ ਹੀ ਆਪਣੇ ਆਪ ਨੂੰ ਇਹਨਾਂ ਨੇ ਇਨਵੋਲਵ ਕੀਤਾ, ਸਾਰਿਆਂ ਦੇ ਵਿੱਚ ਹੀ ਕਰ ਰਹੇ। ਇਸ ਕਰਕੇ ਇਹਨਾਂ ਲੋਕਾਂ ਨੇ ਪਹਿਲਾਂ ਇਹਨਾਂ ਦੇ ਪੈਰ ਨਹੀਂ ਲੱਗਣ ਦੇਣੇ, ਫਿਰ ਇਹਨਾਂ ਨੇ ਛੱਡ ਭੱਜਣਾ ਵੀ ਆ। ਸੈਂਟਰ ਦੇ ਵਿੱਚ ਵੀ ਕਈਆਂ ਨੇ ਡੈਪੂਟੇਸ਼ਨ 'ਤੇ ਜਾਣਾ ਜਾਂ ਆਪਣੀਆਂ ਸਟੇਟਾਂ ਬਦਲਣਗੇ। ਇਸ ਕਰਕੇ ਕੰਡਿਆਂ ਭਰੀ ਸੇਜ ਆ। ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਵੀ ਜੇ ਤੁਹਾਨੂੰ ਪੰਜਾਬ ਦਾ ਚਾਰਜ ਮਿਲਿਆ ਜਾਂ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਤੁਸੀਂ ਵੱਧ ਤੋਂ ਵੱਧ ਜਿਸ ਤਰ੍ਹਾਂ ਲੋਕਾਂ ਨੇ ਤੁਹਾਡੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ, ਤੁਸੀਂ ਉਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਵਿੱਚ ਆਓ। ਜਿਸ ਤਰ੍ਹਾਂ ਦੇ ਤੁਸੀਂ ਵਾਅਦੇ ਕੀਤੇ ਆ, ਸਿਹਤ ਤੇ ਸਿੱਖਿਆ ਪਹਿਲਾਂ ਲਿਆਓ, ਫਿਰ ਲੋਕਾਂ ਨੂੰ ਆਪਣੀ ਸੋਚਣੀ ਦੇ ਵਿੱਚ ਲੈ ਕੇ ਆਓ, ਤਾਂ ਕਿ ਜਿਹੜਾ ਪੰਜਾਬ ਦਾ ਭਵਿੱਖ ਜਿਹੜਾ ਉਹ ਚੰਗਾ ਹੋ ਸਕੇ। ਨਵਜੋਤ ਸਿੰਘ ਸਿੱਧੂ ਨੇ ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਆਲਰੇਡੀ
ਆਮ ਆਦਮੀ ਪਾਰਟੀ ਨੂੰ ਵਧਾਈਆਂ ਦੇ ਦਿੱਤੀਆਂ ਹੈਗੀਆਂ ਆ ਜੀ। ਸੋ ਕੁਝ ਕੁ ਫੇਸਬੁੱਕ ਤੇ ਸਵਾਲ ਜਿਹੜੇ ਆਪਾਂ ਨੂੰ ਉਹ ਪੁੱਛ ਰਹੇ ਨੇ ਜਿਹੜੇ ਹਲਕਿਆਂ ਦੇ ਬਾਰੇ। ਅਮਰਗੜ੍ਹ ਹਲਕੇ ਦੀ ਜੇ ਤੁਹਾਨੂੰ ਅਪਡੇਟ ਦੱਸਦੇ ਜਾਈਏ, ਉੱਥੇ ਇਸ ਮੌਕੇ ਜਿਹੜੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਉਹ ਅੱਗੇ ਚੱਲ ਰਹੇ ਨੇ 21,109 ਵੋਟ ਦੇ ਨਾਲ। ਸਿਮਰਨਜੀਤ ਸਿੰਘ ਮਾਨ ਨੇ ਥੋੜ੍ਹਾ ਜਿਹਾ ਇਸ ਦੇ ਵਿੱਚ ਰਿਕਵਰ ਕੀਤਾ ਹੈ, ਇਸ ਟਾਈਮ ਦੂਜੇ ਨੰਬਰ 'ਤੇ ਹੀ ਆ। 16,933 ਜਿਹੜੀ ਵੋਟ ਦੇ ਨਾਲ ਉਹ ਦੂਜੇ ਨੰਬਰ ਦੇ ਉੱਤੇ ਆ। ਫਰਕ ਅਜੇ ਵੀ ਜਿਹੜਾ 4,000 ਵੋਟ ਦਾ ਤਕਰੀਬਨ ਹੈਗਾ ਆ। ਤੀਜੇ ਨੰਬਰ 'ਤੇ ਇਕਬਾਲ ਸਿੰਘ ਹੈਗੇ ਨੇ ਅਕਾਲੀ ਦਲ ਵਾਲੇ 12,982 ਵੋਟ ਦੇ ਨਾਲ। ਥੋੜ੍ਹੇ ਤੁਸੀਂ ਰੀਫਰੈਸ਼ ਨਹੀਂ ਕੀਤਾ, ਥੋੜ੍ਹਾ ਅਪਡੇਟ ਕਰਦਾ ਜਾਵਾਂ ਮੈਂ ਅਮਰਗੜ੍ਹ ਦਾ। ਅਤੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ 24,743 ਵੋਟ ਆ ਉਹਨਾਂ ਦੀ। ਅਤੇ ਸਿਮਰਨਜੀਤ ਸਿੰਘ ਮਾਨ 19,092 ਅਤੇ ਉਸ ਤੋਂ ਬਾਅਦ 14,238 ਇਕਬਾਲ ਸਿੰਘ ਝੁੰਡਾ ਜੀ ਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਆ ਜੀ। ਬਿਲਕੁਲ ਜੀ। ਸੋ 8 ਜਿਹੜੇ ਉੱਥੇ ਰਾਊਂਡ ਹੋ ਗਏ ਨੇ ਜਿਹੜੇ ਉੱਥੇ ਗਿਣਤੀ ਦੇ। ਸੋ ਬਿਲਕੁਲ ਸੋ ਕਮੈਂਟ ਕਰ ਰਹੇ ਨੇ ਜੀ ਲੋਕ। ਸਨੀ ਗਰੇਵਾਲ ਕਹਿੰਦੇ ਨੇ ਵੀ ਸੁਖਵੀਰ ਬਾਦਲ ਜਿਹੜਾ ਉਹ ਹਾਰ ਗਿਆ, ਨਜ਼ਾਰਾ ਆ ਗਿਆ। ਭਗਵੰਤ ਮਾਨ ਧੂਰੀ ਤੋਂ ਜਿਹੜੇ ਉਹ ਜਿੱਤ ਗਏ ਆ। ਮੈਨੂੰ ਲੱਗਦਾ ਇਸ ਵਾਰੀ ਰਾਜਕਨਵੀਰ ਸਿੰਘ ਜੀ ਤੇ ਭਾਜੀ ਵੀ ਇਹ ਗੱਲ ਇਹ ਆ ਵੀ ਲੋਕ ਜਿਹੜੇ ਐਡੇ ਖੁੰਡ ਬਾਬੇ ਆ ਉਹਨਾਂ ਦੇ ਹਾਰਨ ਤੋਂ ਜ਼ਿਆਦਾ ਖੁਸ਼ ਆ ਕਿਸੇ ਦੇ ਜਿੱਤਣ ਨਾਲੋਂ। ਬਿਲਕੁਲ ਇਹਦੇ ਵਿੱਚ ਕੋਈ ਦੋ ਰਾਹ ਨਹੀਂ। ਇਹ ਲੋਕ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਆ ਇਹਨਾਂ ਸਿਆਸਤਦਾਨਾਂ ਤੋਂ, ਇੰਨੇ ਕੁ ਜ਼ਿਆਦਾ ਵੀ ਉਹ ਕਹਿੰਦੇ ਵੀ ਤੂੰ ਲਾਗੇ ਨਾ ਲੱਗ, ਜੇ ਆਏ ਤਾਂ ਜਿਹੜਾ ਵੀ ਪਤਾ ਨਹੀਂ ਕੀ ਹਾਲ ਕਰ ਦੇਣਾ, ਮੌਕਾ ਨਹੀਂ ਮਿਲਿਆ। ਜਿਸ ਹਿਸਾਬ ਦੇ ਨਾਲ ਆਪਾਂ ਦੇਖਿਆ ਆ ਵੀ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦਿੱਤੇ, ਭਜਾਏ ਆ ਅੱਗੇ ਲਾ ਕੇ ਜਿਹੜੇ ਉਹ ਭਜਾਏ ਆ। ਇਹ ਉਹੀ ਚੀਜ਼ ਜਿਹੜੀ ਉਹ ਦੇਖਣ ਨੂੰ ਜਿਹੜੀ ਉਹ ਮਿਲੀ ਆ ਉਸ ਟਾਈਮ ਦੇ ਉੱਤੇ। ਮੈਂ ਕਹੂੰਗਾ ਵੀ ਆਮ ਆਦਮੀ ਪਾਰਟੀ ਵਾਲਿਆਂ ਨੇ ਨਾ ਕੋਈ ਰੈਲੀਆਂ ਕਰਕੇ ਆਪਣੇ ਆਪ ਨੂੰ ਬਚਾ ਲਿਆ। ਜੇ ਉਦੋਂ ਉਹ ਸ਼ਾਇਦ ਉਹ ਵੀ ਕੰਮ ਦੂਜੀਆਂ ਪਾਰਟੀਆਂ ਨੂੰ ਕਰਨ ਦੀ ਕੋਸ਼ਿਸ਼ ਕਰਦੇ ਤਾਂ ਸ਼ਾਇਦ ਮਾਰ ਉਹਨਾਂ ਨੂੰ ਵੀ ਪੈਣੀ ਸੀਗੀ। ਬੀਜੇਪੀ ਨੂੰ ਵੀ ਪਤਾ ਲੱਗ ਗਿਆ ਵੀ ਜਿਹੜੀ ਪੰਜਾਬੀਆਂ ਦੀ ਮਾਨਸਿਕ ਸੋਚ ਆ ਨਾ, ਜਿਹੜੀ ਸੋਚ ਆ ਟੋਟਲੀ ਡਿਫਰੈਂਟ ਹੈਗੀ ਆ। ਤੇ ਦੇਖੋ ਵੀ ਉਹ ਇੱਕ ਸੀਟ ਲੂਜ਼ ਕਰ ਰਹੇ ਆ ਪਿਛਲੀ ਵਾਰੀ ਨਾਲੋਂ। ਕਹਿੰਦੇ ਸੀ ਵੀ ਅਸੀਂ ਸਰਕਾਰ ਬਣਾਵਾਂਗੇ ਪੰਜਾਬ ਦੀ। ਹਾਂਜੀ ਜੀ। ਪਰ 2 ਦਿਨ ਪਹਿਲਾਂ ਤੋਂ ਜਿੱਦਾਂ ਦੀਆਂ ਠੰਡੀਆਂ ਸੁਰਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਜਾਂ ਬਾਕੀਆਂ ਦੀਆਂ ਆ, ਸੋ ਉਹ ਇਹੀ ਦੱਸ ਰਿਹਾ। ਟਾਂਡਾ ਉਰਮੜ ਦੀ ਜਿਹੜੀ ਆਪਾਂ ਜੇ ਗੱਲ ਦੱਸਦੇ ਜਾਈਏ 36,585 ਵੋਟ ਦੇ ਨਾਲ ਜਸਵੀਰ ਰਾਜਾ ਗਿੱਲ ਆਮ ਆਦਮੀ ਪਾਰਟੀ ਦਾ ਪਹਿਲੇ ਤੇ ਇਸ ਟਾਈਮ ਚੱਲ ਰਿਹਾ। ਪਿੱਛੇ ਜਿਹੜਾ 7,000 ਵੋਟ ਦੇ ਫਰਕ ਦੇ ਨਾਲ ਦੂਜੇ ਨੰਬਰ 'ਤੇ ਸੰਗਤ ਸਿੰਘ ਗਿਲਜੀਆਂ ਕਾਂਗਰਸ ਦਾ 29,046 ਵੋਟ, ਅਤੇ ਲਖਵਿੰਦਰ ਸਿੰਘ ਬਸਪਾ ਦੇ ਜਿਹੜੇ ਆ ਉਹ 14,490 ਦੇ ਉੱਤੇ ਜਿਹੜੇ ਉਹ ਚੱਲ ਰਹੇ ਆ ਜੀ। ਆਪਣੇ ਅਗਲੇ ਕਾਲਰ ਲੈਂਦੇ ਆ ਜੀ ਵਿਕ। ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਤਾਂ ਪੰਜਾਬੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ ਕਹੂੰਗਾ ਵੀ ਤੁਸੀਂ ਵਧਾਈ ਦੇ ਪਾਤਰ ਹੋ, ਜਿਹੜਾ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਬਹੁਤ ਵਧੀਆ ਕੀਤਾ, ਬੜੀ ਸੋਚ ਸਮਝ ਦੇ ਨਾਲ ਚੱਲੇ ਆ ਤੇ ਬਹੁਤ ਵਧੀਆ ਕੀਤਾ। ਤੇ ਇੱਕ ਆਪਾਂ ਹੰਬਲਾ ਹੋਰ ਜੇ ਮਾਰ ਲਈਏ ਆਪਣੇ ਭੈਣਾਂ ਭਰਾਵਾਂ ਨੂੰ ਕਹਿ ਕੇ, ਜੇ ਕੋਈ ਅਪਰੋਚ ਹੁੰਦੀ ਆ, ਤੇ ਇਹ ਜਿਹੜਾ ਹੈਗਾ ਜ਼ਰੂਰੀ ਕੰਮ ਆ ਵੀ ਜਿਹੜੇ ਸਾਡੇ ਭੈਣ ਭਰਾ ਜੇਲ੍ਹਾਂ 'ਚ ਬੈਠੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਬਾਰੇ ਵੀ ਆਪਾਂ ਕੁਛ ਕਰੀਏ ਨਾ, ਤੇ ਬਹੁਤ ਹੀ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਬਿਲਕੁਲ ਸਹੀ ਗੱਲ। ਤੇ ਬਸ ਇੰਨੀ ਬੇਨਤੀ ਕਰਨੀ ਹੈ ਜੀ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਅਸੀਂ ਤਾਂ ਆਪ ਇਹ ਕਹਾਂਗੇ ਵੀ ਹੁਣ ਦੇਖੋ, ਜੇ ਆਮ ਆਦਮੀ ਪਾਰਟੀ ਪਹਿਲਾਂ ਡਰਦੀ ਵੀ ਸੀ ਵੀ ਜੀ ਸ਼ਾਇਦ ਸਾਨੂੰ ਹਿੰਦੂ ਵੋਟ ਨਾ ਪਾਣ, ਔਰ ਇਹ ਉਹਨਾਂ ਨਾਲ ਹੋਇਆ ਵੀ ਆ ਪਿਛਲੀ ਵਾਰੀ ਜਦੋਂ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਕੇਜਰੀਵਾਲ ਇੱਕ ਆਪਣੇ ਖਾੜਕੂ ਸਿੰਘ ਪਰਿਵਾਰ ਦੇ ਘਰ ਚਲੇ ਗਏ ਤੇ ਉਹਨਾਂ ਨੂੰ ਬਦਨਾਮ ਬੜਾ ਕੀਤਾ ਗਿਆ। ਤੇ ਹੁਣ ਵੀ ਕੁਮਾਰ ਵਿਸ਼ਵਾਸ ਜਿਹੜਾ ਉਹਨਾਂ ਦੇ ਨਾਲ ਹੁੰਦਾ ਸੀ ਉਹਨੂੰ ਕਿੰਨਾ ਬਦਨਾਮ ਕੀਤਾ, ਇਹ ਖਾਲਿਸਤਾਨੀਆਂ ਦਾ ਸਪੋਰਟਰ ਆ ਜੀ, ਇਹ ਐਂਟੀ ਇੰਡੀਆ ਹੈਗਾ, ਵੀ ਖਾਲਿਸਤਾਨ ਦਾ ਇਹਨੇ ਪ੍ਰਾਈਮ ਮਿਨਿਸਟਰ ਬਣਨਾ ਸੀ। ਸੋ ਉਹ ਡਰਦੇ ਸੀ। ਸੋ ਹੁਣ ਵੋਟਾਂ ਪੈ ਹਟੀਆਂ, ਉਹ ਜਿੱਤ ਗਏ ਆ। ਤੇ ਅਸੀਂ ਚਾਹਾਂਗੇ ਵੀ ਹਰ ਇੱਕ ਜਿਹੜਾ ਆਪਣਾ ਕੋਈ ਸਿੱਖ ਭੈਣ ਭਰਾ ਆ ਜੇਲ੍ਹਾਂ 'ਚ ਬੰਦ ਆ, ਹੁਣ ਉਹਨਾਂ ਨੂੰ ਛੱਡਣ ਤੇ ਆਪਣੇ ਜਿਹੜੇ ਸਿੱਖ ਆ ਉਹਨਾਂ ਦੀ ਹਮਦਰਦੀ ਵੀ ਲੈਣ। ਜੀ ਬਿਲਕੁਲ ਗੱਲ ਸਿੱਖੀ ਕਿਉਂ ਵੀ ਜਿਨ੍ਹਾਂ ਨੇ ਵੀ ਸਜ਼ਾਵਾਂ ਪੂਰੀਆਂ ਕੀਤੀਆਂ, ਚਾਹੇ ਕਿਸੇ ਵੀ ਧਰਮ ਦੇ ਨੇ, ਚਾਹੇ ਕਿਸੇ ਵੀ ਧਰਮ ਦੇ ਨੇ, ਪਰ ਹੈ ਤਾਂ ਆਪਣੇ ਫਸੇ ਹੋਆ ਹਜੇ ਆਪਾਂ ਦੇਖਦੇ ਹੀ ਆ। ਜੀ ਹਾਂਜੀ ਸਾਰੇ ਪਾਸੇ ਹੀ ਆ। ਆਪਣੇ ਵੀ ਜੇ ਬਾਕੀ ਵੀ ਕਰਨਗੇ ਤਾਂ ਆਪਣੇ ਵੀ ਨਾਲ ਹੀ ਆ, ਜੇ ਇਹਨਾਂ ਨੂੰ ਕਰਨਗੇ ਤੇ ਦੂਜੇ ਵੀ ਜਿਹੜਾ ਉਹ ਨਾਲ ਹੀ ਆ। ਹੁਣੇ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਜਿਹੜਾ ਉਹ ਦੱਸ ਕੇ ਹਟੇ ਸੀ, ਕੁਛ ਚਿਰ ਬਾਅਦ ਆਪਾਂ ਫੇਰ ਉਹਨਾਂ ਦੀ ਅਪਡੇਟ ਆ ਉਹ ਦੱਸ ਦੇਵਾਂਗੇ। ਜਸਵੀਰ ਸੰਘਾ ਸਤਿ ਸ਼੍ਰੀ ਅਕਾਲ।
ਹਾਂਜੀ ਸਤਿ ਸ੍ਰੀ ਅਕਾਲ ਜੀ ਹਰਜੋਤ ਭਾਜੀ ਤੇ ਹਾਂਜੀ ਤੇ ਰਾਜਕਰਵੀਰ ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ। ਸਤਿ ਸ੍ਰੀ ਅਕਾਲ ਜੀ। ਹਾਂਜੀ ਸਭ ਤੋਂ ਪਹਿਲਾਂ ਤਾਂ ਇੱਕ ਦੇਖਿਓ ਆ ਹਲਕਾ ਕਰਤਾਰਪੁਰ ਦੇ ਵਿੱਚੋਂ ਕੌਣ ਜਿੱਤ ਰਿਹਾ, ਤੇ ਦੂਜਾ ਫਿਰ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਨਿੱਕੀ ਜਿਹੀ ਗੱਲ ਹੋਰ ਕਰਨੀ ਆ ਜੀ। ਕਰਤਾਰਪੁਰ ਦੇ ਵਿੱਚ ਬਲਕਾਰ ਸਿੰਘ ਆਮ ਆਦਮੀ ਪਾਰਟੀ ਦੇ 40,572 ਵੋਟਾਂ ਨਾਲ ਅੱਗੇ ਆ। ਦੂਜੇ ਨੰਬਰ ਤੇ ਚੌਧਰੀ ਸੁਰਿੰਦਰ ਸਿੰਘ ਆ ਕਾਂਗਰਸ ਦੇ 36,561 ਤੇ ਤੀਜੇ ਤੇ ਹੈਗੇ ਐਡਵੋਕੇਟ ਬਲਵਿੰਦਰ ਕੁਮਾਰ ਬਹੁਜਨ ਸਮਾਜ ਪਾਰਟੀ ਦੇ 33,073 ਵੋਟਾਂ ਨਾਲ। ਸੋ ਟੋਟਲ 1,22,078 ਵੋਟਾਂ ਜਿਹੜੀਆਂ ਆ ਕਾਊਂਟ ਹੋ ਚੁੱਕੀਆਂ ਆ। ਇੱਕ ਹੀ ਰਾਊਂਡ ਰਹਿ ਗਿਆ, ਸੋ ਆਪਾਂ ਕਹਿ ਸਕਦੇ ਵੀ ਤਕਰੀਬਨ ਬਲਕਾਰ ਸਿੰਘ ਜਿਹੜੇ ਜਿੱਤ ਵੱਲ ਨੂੰ ਜਿਹੜੇ ਉਧਰ ਵੱਧ ਰਹੇ। ਇਹ ਰਿਟਾਇਰਡ ਐਸਪੀ ਨੇ। ਚਲੋ ਬਹੁਤ ਵਧੀਆ। ਜਿਵੇਂ ਨਾ ਆਪਾਂ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਆ ਨਾ, ਸਾਰਿਆਂ ਨੂੰ ਆਪਾਂ ਨੂੰ ਇਸ ਗੱਲ ਦੀ ਕਿ ਜਿਹੜੇ ਵੱਡੇ ਜਿੱਦਾਂ ਤੁਸੀਂ ਹੁਣੇ ਪਹਿਲਾਂ ਕਹਿ ਕੇ ਹਟੇ ਆ, ਇਹ ਜਿੰਨੇ ਵੱਡੇ ਲੀਡਰ ਸੀ ਜਿਨ੍ਹਾਂ ਨੂੰ ਬਾਹਲਾ ਜ਼ਿਆਦਾ ਹੰਕਾਰ ਸੀ, ਇਹ ਸਾਰਿਆਂ ਨੂੰ ਆਪਾਂ ਨੂੰ ਖੁਸ਼ੀ ਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਵੋਟ ਦੀ ਜਿਹੜੀ ਕਿੰਨੀ ਪਾਵਰ ਹੁੰਦੀ ਆ, ਲੋਕ ਵੱਡੇ ਨੂੰ ਬੜਾ ਹੰਕਾਰ ਸੀ। ਹਾਂ ਬਿਲਕੁਲ। ਔਰ ਦੂਸਰਾ ਮੈਂ ਇਹ ਬਹੁਤ ਹੀ ਇਸ ਗੱਲ ਦੀ ਖੁਸ਼ੀ ਆ ਜਦੋਂ ਇਹ ਸਾਰਿਆਂ ਨੂੰ ਆਪਾਂ ਨੂੰ ਜਿੰਨੇ ਵੀ ਈਵਨ ਬਾਹਰ ਬੈਠੇ ਜਾਂ ਈਵਨ ਇੰਡੀਆ 'ਚ ਜਿੱਥੇ ਵੀ ਆਪਣੇ ਪੰਜਾਬੀ ਆ। ਦੂਜਾ ਹੁਣ ਆਪਣਾ ਇਹ ਕੰਮ ਚੰਗੇ ਹੁਣ ਗਾਹ ਜਿਵੇਂ ਆਪਾਂ ਕਹਿ ਹੀ ਰਹੇ ਹਾਂ ਸਾਰੇ ਜਣੇ ਕਿ ਜੇ ਕੰਮ ਕਰਕੇ ਦਿਖਾ ਲੈਣਗੇ ਤੇ ਅਗਲੇ 5 ਸਾਲ ਫਿਰ ਵੀ ਇਹ ਜਿੱਤ ਜਾਣਗੇ ਜੇ ਕਰਕੇ ਦਿਖਾ ਲੈਣਗੇ ਜੀ। ਤੇ ਦੂਸਰੀ ਗੱਲ ਇਹ ਹੈ ਕਿ ਸਾਰਿਆਂ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਸਾਰਿਆਂ ਦੇ ਪ੍ਰਤੀ ਠੀਕ ਰਹਿਣ, ਸਾਰਿਆਂ ਨਾਲ ਬਰਾਬਰ ਕਰਨ, ਜਿਹਨਾਂ ਧੱਕਾ ਰਾਹ ਕਰਨਗੇ ਤਾਂ ਬਹੁਤ ਵਧੀਆ ਗੱਲ ਆ। ਤੇ ਦੂਸਰਾ ਜੇ ਸਿਮਰਜੀਤ ਮਾਨ ਜਿੱਤ ਜਾਣ, ਉਹ ਭਾਵੇਂ 21 ਸੀਟ ਜਿੱਤ ਜਾਣ ਤੇ ਉਹ ਵੀ ਇੱਕ ਬਹੁਤ ਵਧੀਆ ਗੱਲ ਹੋਊਗੀ। ਧੰਨਵਾਦ ਜੀ। ਬਾਕੀ ਹਾਂਜੀ ਓਕੇ ਜੀ, ਸਤਿ ਸ਼੍ਰੀ ਅਕਾਲ। ਸੋ ਬਿਲਕੁਲ ਇਹ ਦੇਖੋ ਵੀ ਇਹ ਬਹੁਤ ਚਿਰ ਦਾ ਕੇਜਰੀਵਾਲ ਟਰਾਈ ਕਰ ਰਿਹਾ ਸੀ ਵੀ ਮੇਰੇ ਕੋਲ ਇੱਕ ਸਟੇਟ ਆਵੇ ਜਿਹਦੇ 'ਚ ਸਾਰੀ ਪਾਵਰ ਹੋਵੇ ਤਾਂ ਕਿ ਮੈਂ ਉਹਨੂੰ ਗੁੱਡ ਐਡਮਿਨਿਸਟਰ ਕਰ ਸਕਾਂ ਤੇ ਫਿਰ ਇੰਡੀਆ ਦੇ ਵਿੱਚ ਵੱਧ ਕੇ ਅਲਟੀਮੇਟਲੀ ਉਹਦੀ ਅੱਖ ਤਾਂ ਪ੍ਰਾਈਮ ਮਿਨਿਸਟਰ ਦੀ ਸੀਟ ਤੇ ਆ। ਬਿਲਕੁਲ ਸਹੀ ਗੱਲ। ਸੋ ਕਿਉਂਕਿ ਦਿੱਲੀ 'ਚ ਉਹਦੇ ਕੋਲ ਪਾਵਰਾਂ ਬਹੁਤ ਘੱਟ ਸੀਗੀਆਂ। ਜੀ ਜੀ ਜੀ। ਸੋ ਮੈਨੂੰ ਲੱਗਦਾ ਵੀ ਕੰਮ ਤਾਂ ਉਹ ਕਰੂਗੇ, ਜੇ ਨਾ ਕਰੂਗੇ ਉਹਨਾਂ ਨੂੰ ਪਤਾ ਹੀ ਆ ਉਹ ਜਿੱਤੇ ਕਾਹਤੇ ਆ, ਕਿਉਂਕਿ ਦੂਜਿਆਂ ਨੇ ਕੀਤਾ ਕੁਛ ਨਹੀਂ, ਇਸ ਕਰਕੇ ਹੀ ਉਹ ਜਿੱਤੇ ਹੈਗੇ ਆ। ਤੇ ਬਾਕੀ ਦੇਖਦੇ ਆ ਵੀ ਕੀ ਕਰਦੇ ਆ। ਪਰ ਇੱਕ ਗੱਲ ਜ਼ਰੂਰ ਆ ਇਹਨਾਂ ਦੇ ਵਿੱਚ, ਜੇ ਕੋਈ ਜਿਹੜੇ ਕਰਪਟ ਵੀ ਹੋਊਗੇ, ਬਹੁਤ ਵਾਰ ਸੀਗਾ ਵੀ ਹੋਰ ਪਾਰਟੀਆਂ 'ਚੋਂ ਆ ਗਏ ਪੜ੍ਹੇ ਲਿਖੇ ਬੰਦੇ ਵੀ, ਕਨਵਰ ਵਿਜੇ ਪ੍ਰਤਾਪ ਵਰਗੇ IPS ਆਫੀਸਰ, ਬਲਕਾਰ ਸਿੰਘ ਵਰਗੇ ਹੋਰ ਬੰਦੇ ਵੀ ਬਹੁਤ ਜ਼ਿਆਦਾ, SSP ਸੋਢੀ, ਸਤਿੰਦਰ ਸਿੰਘ ਸੋਢੀ ਜੀ। ਅਗਲੇ ਕਾਲਰ ਆਪਣੇ ਨਾਲ ਜੁੜੇ ਨੇ ਓਂਕਾਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮਿਲਾਦਾ ਜੀ ਲਾਊਡ ਸਪੀਕਰ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਮੈਂ ਖਾਲਸਾ ਜੀ ਨੂੰ ਪੁੱਛਣਾ ਚਾਹੁੰਦਾ, ਕਾਫੀ ਸਰੋਤਿਆਂ ਨੇ ਆਪਣੇ ਮਾਨ ਸਾਹਿਬ ਬਾਰੇ ਪੁੱਛਿਆ ਜੀ, ਤਾਂ ਖਾਲਸਾ ਜੀ ਦਾ ਤੁਹਾਨੂੰ ਪਤਾ ਮਾਨ ਦੇ ਇੱਥੇ ਕਾਫੀ ਪੋਲੀਟੀਕਲ ਸਟੇ ਦੇ ਕੇਸ ਬਹੁਤ ਆਪਣੇ ਭੈਣ ਭਰਾ ਪੱਕੇ ਹੋਏ ਉਹਨਾਂ ਦੇ ਅੰਦਰ, ਤੇ ਉਹ ਇੱਥੇ ਆਏ ਵੀ ਕਈ ਵਾਰੀ ਤੇ ਕਾਫੀ ਪੈਸੇ ਵੀ ਉਹਨਾਂ ਨੇ ਇਕੱਠੇ ਕੁੱਠੇ ਕੀਤੇ, ਮੈਂ ਵੀ ਇੱਕ ਵਾਰ ਦਿੱਤੇ ਸੀਗੇ, ਤਾਂ ਉੱਥੇ ਵੀ ਕੋਈ ਜੇ ਲੈਟਰ ਲੂਟਰ ਲੈਣਾ ਪੈਂਦਾ ਸੀ ਤੇ ਪੈਸੇ ਦੇਣੇ ਪੈਂਦੇ ਸੀ। ਕਿ ਉਹਨਾਂ ਨੇ ਕੋਈ ਉੱਥੇ ਕੋਈ ਧਰਮ ਗਰਮ ਦੇ ਕਾਰਜ ਕੀਤੇ ਹੋਏ ਨੇ ਜੀ, ਮਤਲਬ ਕੋਈ ਸੰਸਥਾ ਵਗੈਰਾ ਜਿੱਦਾਂ ਜਿਸ ਹਿਸਾਬ ਨਾਲ ਉਹਨਾਂ ਨੂੰ ਪੈਸਾ ਇੱਥੋਂ ਗਿਆ, ਇੱਥੋਂ ਲੈ ਕੇ ਗਏ ਆ, ਕਿ ਉਹਨਾਂ ਨੇ ਕੋਈ ਉੱਥੇ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਜੇ ਕੋਈ ਹੈਗੇ ਤਾਂ ਦੱਸਿਓ ਜੀ। ਤੇ ਬਾਕੀ ਮੈਨੂੰ ਨਵਾਂ ਸ਼ਹਿਰ ਦੀ ਅਪਡੇਟ ਦੇ ਦਿਓ ਜੀ ਪਲੀਜ਼। ਜੀ ਦੇਖੋ ਕਈ ਵਾਰ ਇਹ ਨਹੀਂ ਹੁੰਦਾ ਵੀ ਬੰਦੇ ਨੇ ਇੱਕ ਵਾਰੀ ਕੁਰਬਾਨੀ ਕੀਤੀ ਤਾਂ ਸਾਰੀ ਉਮਰ ਉਹਨੂੰ ਫਿਰ ਭੱਠੀ 'ਚ ਬੈਠਾ ਰਹਿਣਾ, ਠੀਕ ਹੈ ਕਿ ਨਹੀਂ। ਸੋ ਠੀਕ ਆ, ਜੇ ਪੈਸੇ ਇਕੱਠੇ, ਆਪਾਂ ਨੂੰ ਪਤਾ ਕਿੰਨੇ ਕੁ ਪੈਸੇ ਦਿੰਦੇ ਆ ਲੋਕ, ਹੈ ਨਾ। ਆਪਾਂ ਬਹੁਤ ਵਾਰ ਰੇਡੀਓ 'ਤੇ ਦੱਸ ਚੁੱਕੇ ਹਾਂ ਵੀ ਅਮਰੀਕਾ ਦੇ ਵਿੱਚ ਅੱਜ ਦੀ ਡੇਟ 'ਚ 5ਵੇਂ ਨੰਬਰ 'ਤੇ ਪੰਜਾਬੀ ਆ ਜਿਹੜੇ ਪੋਲੀਟੀਕਲ ਅਸਾਈਲਮ ਲੈ ਰਹੇ ਆ, 5ਵੇਂ ਨੰਬਰ 'ਤੇ ਕੋਈ ਕੌਮ ਜਿਹੜੀ ਹੈ ਪੋਲੀਟੀਕਲ ਅਸਾਈਲਮ, ਅਤੇ ਮੋਰ ਦੈਨ 90% ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਾਮ 'ਤੇ ਲੈ ਰਹੇ ਆ। ਅਤੇ ਸਭ ਤੋਂ ਜ਼ਿਆਦਾ ਜਿਹੜੇ ਬੰਦੇ ਹੈਰਾਨੀ ਉਹ ਗੱਲ ਦੀ ਹੁੰਦੀ ਆ ਵੀ ਜਦੋਂ ਉਹਨਾਂ ਨੂੰ ਮਿਲ ਜਾਂਦਾ ਫਿਰ ਉਹ ਕਹਿ ਦਿੰਦੇ ਜੀ ਸਿਮਰਨਜੀਤ ਸਿੰਘ ਮਾਨ ਜਿਹੜਾ ਉਹ ਤਾਂ ਕਮਲਾ ਆ, ਉਹ ਕਿਰਪਾਨ ਪਿੱਛੇ ਲੜ ਪਿਆ, ਆਹ ਹੋ ਗਿਆ। ਸੋ ਇਹ ਸਾਡੀ ਜਿਹੜੀ ਮੈਂਟੈਲਿਟੀ ਹੈਗੀ ਆ। ਸੋ ਇਹ ਨਹੀਂ ਹੁੰਦਾ ਵੀ ਜੇ ਬੰਦੇ ਨੇ ਇੱਕ ਵਾਰੀ ਐਡੀ ਵੱਡੀ ਕੁਰਬਾਨੀ ਦਿੱਤੀ ਆ ਅਤੇ ਉਹ ਬਾਰ-ਬਾਰ ਫਿਰ ਇਹੀ ਕਰਦਾ ਰਹੇ। ਪਾਰਟੀ ਹੁੰਦੀ ਆ, ਹੁਣ ਆਪਾਂ ਦੇਖਦੇ ਹੀ ਆ ਨਾ, ਆਮ ਆਦਮੀ ਪਾਰਟੀ ਕਹਿੰਦੇ ਸਭ ਤੋਂ ਇਮਾਨਦਾਰ ਆ, ਅਤੇ ਉਹਨੇ ਇੱਦਾਂ ਦੇ ਬੰਦੇ ਵੀ ਲਏ ਆ ਜਿਹੜੇ ਜਦੋਂ ਪਿਛਲੀ ਵਾਰੀ ਉਹਨੇ ਰਾਜ ਸਭਾ ਦੀ ਮੈਂਬਰ ਬਣਾਈ ਆ, ਕਿੰਨੇ ਉਹਨਾਂ ਤੋਂ। ਸੋ ਉਹਨਾਂ ਨੂੰ ਫੰਡਿੰਗ ਵੀ ਚਾਹੀਦੀ ਹੁੰਦੀ ਆ, ਜਿਹੜੀ ਜਿੱਥੇ ਵੀ ਉਹਨਾਂ ਨੇ ਇਲੈਕਸ਼ਨ ਕਰਨੀ ਆ, ਆਪਾਂ ਨੂੰ ਪਤਾ ਹੀ ਆ ਕਿੰਨੇ ਕੁ ਲੋਕ ਜਿਹੜੇ ਪੈਸੇ ਦਿੰਦੇ ਹੈਗੇ ਆ। ਜੀ ਬਿਲਕੁਲ। ਸੋ ਜੇ ਕਹੀਏ ਵੀ ਐਗਜ਼ੈਕਟਲੀ ਉਹਨਾਂ ਦਾ ਕਿੱਦਾਂ ਚੱਲਦਾ ਹੈ ਕੰਮਕਾਰ, ਉਹਦੇ ਬਾਰੇ ਨਹੀਂ ਜਿਹੜਾ ਉਹ ਆਪਾਂ ਨੂੰ ਪੈਸੇ ਜੇ ਉੱਦਾਂ ਦੇਖਿਆ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਬਹੁਤ ਅਮੀਰ ਬੰਦਾ ਆ, ਇੱਦਾਂ ਦੀ ਕੋਈ ਨਹੀਂ ਗੱਲ ਹੈਗੀ ਵੀ ਉਹ ਕੈਪਟਨ ਸਾਹਿਬ ਦਾ ਸਾਂਢੂ ਆ। ਜੀ ਕੈਪਟਨ ਅਮਰਿੰਦਰ ਸਿੰਘ ਦਾ ਸਾਂਢੂ ਆ। ਜੀ ਜੀ ਬਿਲਕੁਲ। ਅਤੇ ਉਹਨਾਂ ਨੇ ਇੱਕ ਹੋਰ ਸੀਟ ਦੇ ਬਾਰੇ ਪੁੱਛਿਆ ਸੀ ਪਹਿਲਾਂ ਤਾਂ, ਚਲੋ ਅਮਰਗੜ੍ਹ ਦੀ ਜਿਹੜਾ ਦੱਸਦੇ ਜਾਈਏ
ਤਾਂ ਉਸ ਦੇ ਵਿੱਚ ਹੁਣ 9ਵੇਂ ਰਾਊਂਡ ਦੀ ਜਿਹੜੀ ਉਹ ਹੋ ਚੁੱਕੀ ਹੈ 27635 ਦੇ ਨਾਲ ਗੱਜਣ ਮਾਜਰਾ, ਪ੍ਰੋਫੈਸਰ ਗੱਜਣ ਮਾਜਰਾ ਉਹ ਪਹਿਲੇ ਤੇ ਆ, ਤੇ ਪਿੱਛੇ ਹੀ ਜਿਹੜੇ ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਆ ਰਹੇ ਨੇ ਦੂਜੇ ਨੰਬਰ ਤੇ 22547। ਸੋ ਇੱਥੇ ਜਿਹੜੀਆਂ ਵੋਟਾਂ ਦਾ ਫਰਕ ਜਿਹੜਾ ਉਹ ਹੌਲੀ ਘਟ ਰਿਹਾ ਹੈਗਾ ਜੀ, ਘਟ ਰਿਹਾ ਹੈਗਾ। ਸੋ ਇਹ ਗੱਲ ਜ਼ਰੂਰ ਆ ਵੀ ਇਸ ਵਾਰੀ ਇਲੈਕਸ਼ਨ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੂੰ ਦੀਪ ਸਿੱਧੂ ਦਾ ਜਿਹੜਾ ਫੈਕਟਰ ਆ ਨਾ ਉਹ ਬਹੁਤ ਵੱਡਾ ਪਿਆ ਜੀ। ਵੋਟਾਂ ਪਰਸੈਂਟੇਜ ਉਹਨਾਂ ਦੀ ਵਧੀ। ਉਹਨਾਂ ਨੇ ਕਿਹੜੀ ਸੀਟ ਦਾ ਜਿਹੜਾ ਪੁੱਛਿਆ ਸੀ, ਜੇ ਕਿਸੇ ਨੂੰ ਯਾਦ ਸੀਗਾ, ਮੈਂ ਭੁੱਲ ਗਿਆ ਵੀ ਉਹਨਾਂ ਨੇ ਨਵਾਂ ਸ਼ਹਿਰ। ਸੋ ਜੇ ਨਵਾਂ ਸ਼ਹਿਰ ਦੀ ਸੀਟ ਦਾ ਜੇ ਤੁਹਾਨੂੰ ਆਪਾਂ ਦੱਸਦੇ ਜਾਈਏ ਜੀ, ਉਹਦੇ 'ਚ ਡਾਕਟਰ ਇੱਕ ਲਲਿਤ ਮੋਹਨ ਬਾਲੂ ਆਮ ਆਦਮੀ ਪਾਰਟੀ ਦੇ ਅੱਗੇ ਆ 19036 ਵੋਟਾਂ ਨਾਲ, ਤੇ ਡਾਕਟਰ ਨਛੱਤਰਪਾਲ ਇਹ ਬਹੁਜਨ ਸਮਾਜ ਪਾਰਟੀ ਦੇ ਦੂਜੇ ਨੰਬਰ ਤੇ ਆ 18397। ਇਹ ਲਾਗੇ ਦਾ ਬਹੁਤ ਲਾਗੇ ਹੈਗੇ ਆ ਜਿਹੜੇ ਦਾ ਮੁਕਾਬਲਾ ਹੈ। ਹਾਂਜੀ, ਇੰਡੀਪੈਂਡੈਂਟ ਇੱਕ ਅੰਗਦ ਸਿੰਘ 15622। ਇਹ ਕਾਂਗਰਸ ਦਾ ਆ, ਸਾਬਕਾ ਇਹਨੂੰ ਸੀਟ ਨਹੀਂ ਦਿੱਤੀ, ਟਿਕਟ ਨਹੀਂ ਮਿਲੀ, ਤੇ ਸਤਵੀਰ ਪਾਲੀ ਨੂੰ ਦਿੱਤੀ ਸੀ ਟਿਕਟ, ਉਹਨੂੰ ਸਿਰਫ 3902 ਵੋਟਾਂ ਆ ਦੇਖੋ। ਸੋ ਉੱਥੇ ਇਦਾਂ ਜਿਹੜਾ ਉਹਨਾਂ ਦਾ ਰਿਹਾ ਹੈਗਾ ਆ। ਅਗਲੇ ਕਾਲਰ ਜਿਹੜੇ ਆਪਣੇ ਨਾਲ ਜੁੜੇ ਨੇ ਕਰਮ ਸਿੰਘ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲੰਬੀ ਤੋਂ ਪੁੱਛਣਾ ਚਾਹੋ ਗੁਰਮੀਤ ਸਿੰਘ ਖੁੱਡੀਆਂ ਕਿੰਨੇ ਦੇ ਲੀਡ ਕਰ ਰਿਹਾ ਜੀ? ਜੀ ਜਿਹੜੇ ਗੁਰਮੀਤ ਖੁੱਡੀਆਂ ਤਕਰੀਬਨ 9-10 ਹਜ਼ਾਰ ਵੋਟ ਦੇ ਨਾਲ ਜਿਹੜੇ ਉਹ ਲੀਡ ਕਰ ਰਹੇ ਆ। ਸੋ ਲੰਬੀ ਦੇ ਵਿੱਚ 46813 ਖੁੱਡੀਆਂ ਤੇ ਬਾਦਲ 37339। ਠੀਕ ਹੈ ਜੀ, ਲੈ ਲੇਗਾ 10000 ਦਾ ਫਰਕ ਰਹਿ ਗਿਆ। 10000 ਦਾ ਜਿਹੜਾ ਹੈਗਾ ਉਹ ਤਾਂ 100% ਵਿਨਰ ਲੈ ਜਾਣਾ ਜੀ। 4 ਰਾਊਂਡ ਰਹਿ ਗਏ ਨੇ ਹੋਰ ਕਾਊਂਟਿੰਗ ਦੇ, ਉੱਥੇ ਸਿਰਫ ਜ਼ਿਆਦਾ ਕਾਊਂਟ ਜਿਹੜੇ ਉਹ ਨਹੀਂ ਬਚੇ। ਬਲਕਾਰ ਸਿੰਘ, ਤੁਸੀਂ ਵੀ ਸੋਤੇ ਕਾਲ ਕਰ ਸਕਦੇ ਹੋ ਜੇ ਤੁਸੀਂ ਵੀ ਕੋਈ ਹਲਕੇ ਬਾਰੇ ਪੁੱਛਣਾ ਆ ਜਾਂ ਕੋਈ ਆਪਣਾ ਵਿਚਾਰ ਦੇਣਾ ਚਾਹੁੰਦੇ ਆ। ਬਿਲਕੁਲ, ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ 408 272 5200 ਤੇ ਲਾਈਵ ਪ੍ਰੋਗਰਾਮ ਚੱਲ ਰਿਹਾ, ਆਪਣੇ ਵਿਚਾਰ ਦੇ ਸਕਦੇ ਹੋ। ਆਪਾਂ ਕੋਈ ਕਿਸੇ ਪਾਰਟੀ ਦੇ ਸਪੋਰਟਰ ਨਹੀਂ, ਆਪਾਂ ਦਾ ਜੋ ਰਿਜ਼ਲਟ ਆ ਰਹੇ ਆ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹੈਗੇ ਆ ਜੀ। 408 272 5200 ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਹਾਂਜੀ, ਹੈਲੋ ਜੀ ਬਲਕਾਰ ਜੀ। ਹਾਂਜੀ, ਮੈਂ ਤਰਨਤਾਰਨ ਸਾਹਿਬ ਔਰ ਪੱਟੀ ਦਾ ਪੁੱਛਣਾ ਚਾਹੁੰਦਾ ਸੀ ਜੀ। ਕੱਟਿਓ ਨਾ। ਤਰਨਤਾਰਨ ਸਾਹਿਬ ਰਾਜਕਾਂ ਦੱਸਦੇ ਆ, ਪੱਟੀ ਦਾ ਮੈਂ ਲੱਭਦਾ ਜੀ। ਸੋ ਤਰਨਤਾਰਨ ਦਾ ਤਾਂ ਨਤੀਜਾ ਤਕਰੀਬਨ ਤੈਅ ਹੀ ਜਿਹੜਾ ਉਹ ਹੈਗਾ ਆ, ਤੇ ਉਸ ਦੇ ਵਿੱਚ ਜੇ ਦੱਸਦੇ ਜਾਈਏ ਤਾਂ 46790 ਵੋਟ ਦੇ ਨਾਲ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸੋਹਲ ਅੱਗੇ ਚੱਲ ਰਹੇ ਆ। ਦੂਜੇ ਨੰਬਰ ਦੇ ਉੱਤੇ ਅਕਾਲੀ ਦਲ ਦੇ ਹਰਮੀਤ ਸੰਧੂ 33664 ਦੇ ਨਾਲ ਜਿਹੜਾ ਉਹ ਦੂਜੇ ਤੇ ਚੱਲ ਰਿਹਾ ਜੀ। ਪੱਟੀ ਦਾ ਜੇ ਰਿਜ਼ਲਟ ਦੱਸਦੇ ਜਾਈਏ, ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਇਹ ਪਹਿਲੇ ਨੰਬਰ ਤੇ ਆ 25645 ਵੋਟਾਂ ਨਾਲ, ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਨੰਬਰ ਤੇ ਆ 18399 ਵੋਟਾਂ ਨਾਲ, ਤੇ ਹਰਮਿੰਦਰ ਸਿੰਘ ਗਿੱਲ ਕਾਂਗਰਸ ਦੇ ਤੀਜੇ ਨੰਬਰ ਤੇ 12853। ਸੋ ਇਹ ਵੀ ਮੈਨੂੰ ਲੱਗਦਾ ਵੀ ਸਾਰੇ ਰਾਊਂਡ ਕਾਊਂਟ ਹੋ ਚੁੱਕੇ ਹੈਗੇ ਆ। ਟੋਟਲ 60368 ਵੋਟਾਂ ਜਿਹੜੀਆਂ ਆ ਹੁਣ ਤੱਕ ਕਾਊਂਟ ਹੋ ਚੁੱਕੀਆਂ ਜੀ। ਮਿਹਰਬਾਨੀ ਜੀ, ਮੈਂ ਆਪ ਤੇ ਸੁਣਦਾ ਜੀ ਹੁਣ ਬਾਕੀ। ਥੈਂਕ ਯੂ ਜੀ। ਆਪਣੇ ਨਾਲ ਜੁੜੇ ਨੇ ਵਿਕ। ਹਾਂਜੀ, ਮੈਂ ਪੁੱਛਣਾ ਸੀ ਨਾਭਾ ਹਲਕੇ ਤੋਂ ਕੀ ਰਿਪੋਰਟ ਹੈ ਜੀ ਨਾਭਾ ਦੀ? ਜੀ ਠੀਕ ਹੈ, ਮੈਂ ਤਾਂ ਸੋਚਿਆ ਤਾਂ ਤੁਸੀਂ ਨਾਭਾ ਹੀ ਕਹਿਣ ਲੱਗੇ ਆ ਵੀ ਸ਼ਾਇਦ। ਨਾਭੇ ਤੋਂ ਜੀ ਆਮ ਆਦਮੀ ਪਾਰਟੀ ਗੁਰਦੇਵ ਸਿੰਘ ਮਾਨ 57000 ਵੋਟਾਂ ਦੇ ਨਾਲ ਅੱਗੇ ਚੱਲ ਰਹੇ। ਜੇਤੀ ਸਮਝੋ ਉਹਨਾਂ ਦੀ, ਜੇਤੀ ਸਮਝੋ ਜੀ। ਠੀਕ ਹੈ ਜੀ, ਮਿਹਰਬਾਨੀ। ਧੰਨਵਾਦ। ਸਤਨਾਮ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੇ ਖਾਤਾ ਜੀ ਸਭ ਤੋਂ ਪਹਿਲਾਂ ਤਾਂ ਦੱਸੋ ਕੋਈ ਖਾਦਾ ਪੀਤਾ ਵੀ ਨਹੀਂ, ਤਾਂ ਭੁੱਖੇ ਲੱਗੇ ਹੋ ਆ? ਨਹੀਂ, ਪੀਜ਼ਾ ਖਾ ਕੇ ਹਟੇ ਆ ਜੀ। ਚਾਹ ਮੋਰੇ ਪਈ ਆ, ਇਹ ਹੱਥ ਲਾਗੇ ਨਹੀਂ ਕਰ ਰਹੇ, ਇਹਨਾਂ ਨੂੰ ਚਾਹ ਦਾ ਕੱਪ ਲਾਗੇ ਕਰੋ ਜੀ। ਅੱਛਾ, ਦੂਜਾ ਆਪਣੇ ਸ਼ਾਮ 84 ਦਾ ਕੀ ਹਾਲ ਚਾਲ ਆ ਸਾਡੇ ਏਰੀਏ ਦਾ? ਹੁਣ ਤਾਂ ਜੀ ਉੱਥੇ ਵੀ ਸ਼ਾਮ ਹੀ ਪੈ ਗਈ ਹੋਣੀ ਆ। ਸ਼ਾਮ 84 ਮਹਿੰਦਰ ਕੌਰ ਜੋ ਸੀ ਉਹ ਤਾਂ ਪਹਿਲਾਂ ਅਕਾਲੀਆਂ ਨੇ ਪਰੇ ਕਰਤੀ ਸੀ, ਤੇ ਉਹ ਤਾਂ ਚਾਹੀਦੀ ਵੀ ਨਹੀਂ। ਹਾਂਜੀ। ਤੇ ਸ਼ਾਮ 84 ਦੇ ਵਿੱਚ ਦੇਖੋ ਡਾਕਟਰ ਰਵਜੋਤ ਸਿੰਘ, ਮੈਂ ਉਹਨਾਂ ਨੂੰ ਜਾਣਦਾ, ਬਹੁਤ ਵਧੀਆ ਡਾਕਟਰ ਹੈਗੇ, ਬਹੁਤ ਨਾਈਸ ਪਰਸਨ ਆ, ਬਹੁਤ ਹੀ ਵਧੀਆ ਸੇਵਾਦਾਰ ਆ, ਬਹੁਤ ਸੇਵਾ ਕਰਦੇ। ਉਹ 51526 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਆ, ਤੇ ਪਵਨ ਕੁਮਾਰ ਉਹ ਦੂਜੇ ਨੰਬਰ ਤੇ ਹੈਗੇ 30653 ਵੋਟਾਂ ਨਾਲ। ਸੋ ਇੱਥੇ ਡਾਕਟਰ ਰਵਜੋਤ ਸਿੰਘ 100% ਉਹ ਵਿਨਰ ਹੀ ਆ ਜੀ। ਇਹ ਆਪਣੇ ਸੂਸਾਂ ਤੋਂ ਆ ਮੇਰਾ ਖਿਆਲ ਸ਼ਾਇਦ, ਹੈ ਨਾ ਡਾਕਟਰ ਨਹੀਂ ਉਦਾਂ? ਹਾਂਜੀ ਜੀ।
ਓਕੇ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਅਕਾਲੀ ਤਾਂ ਚਾਹੀਦੇ ਨਹੀਂ, ਇਹਨਾਂ ਨੇ ਤਾਂ ਸਾਡੇ ਪਿੰਡ ਦੀ ਜ਼ਮੀਨ 2-3 ਬੰਦਿਆਂ ਦੇ ਨਾਂ ਕਰਵਾਤੀ 82 ਕਨਾਲੀ। ਜੀ ਥੈਂਕ ਯੂ ਜੀ, ਧੰਨਵਾਦ ਜੀ। ਇਹ ਇੰਨੇ ਚੰਗੇ, ਇਹਨਾਂ ਦਾ ਧੰਨਵਾਦ, ਸਗੋਂ ਉੱਜੜਨ ਚੰਗੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਲੋਕਾਂ ਨੂੰ ਇੰਨੀ ਖੁਸ਼ੀ ਨਹੀਂ ਆ ਆਮ ਆਦਮੀ ਪਾਰਟੀ ਦੇ ਜਿੱਤਣ ਦੀ ਜਿੰਨੀ ਇਹਨਾਂ ਦੇ ਹਾਰਨ ਦੀ ਆ, ਜਿੰਨੀ ਅਕਾਲੀਆਂ ਦੇ, ਕਾਂਗਰਸ ਦੇ, ਬੀਜੇਪੀ ਦੇ ਹਾਰਨ ਦੀ ਆ, ਹਨਾ। ਪਰ ਮੈਨੂੰ ਤਾਂ ਕਹੇ ਬੀਜੇਪੀ ਵਾਲੇ 2 ਸੀਟਾਂ ਵੀ ਕਾਹਦੇ ਲਿਜਾ ਰਹੇ ਹਨਾ, ਵੀ ਜਿੰਨਾ ਇੰਨਾ ਜ਼ੁਲਮ ਹੋਇਆ ਸੀ ਕਿਸਾਨਾਂ ਤੇ। ਇੱਕ ਜਿਹੜਾ ਪਠਾਨਕੋਟ ਵਾਲਾ ਇਲਾਕਾ ਆ, ਹਾਂਜੀ, ਉਧਰ ਉਹਦਾ ਤਾਂ ਗੜ੍ਹ ਹੈਗਾ ਆ, ਹਾਂਜੀ, ਜਿੱਥੇ ਸਨੀ ਦਿਓਲ MP ਆ ਉਧਰਲੇ ਪਾਸੇ, ਤੇ ਇੱਕ ਜਿੱਥੇ ਡੇਰੇ ਵਾਲਾ ਵਾਲੇ ਦਾ ਹੋਇਆ, ਉਹ ਬਿਲਕੁਲ ਖੂੰਜੇ ਤੇ। ਕਿਹੜੀ ਸੀ? ਮਾਲਵੇ ਦੇ ਵਿੱਚ ਆਈ ਥਿੰਕ ਉੱਥੇ ਦੁਬਾਰਾ ਜਿਹੜੀ ਲੀਡ ਦੂਸਰੀ ਆਮ ਆਦਮੀ ਪਾਰਟੀ ਲੈ ਗਈ ਆ ਜੀ। ਚਲੋ ਇਹ ਵੀ ਚੰਗੀ ਗੱਲ ਆ ਜੀ। ਤੇ ਉੱਥੇ ਭਾਜਪਾ ਨਹੀਂ ਜਿੱਤਣੀ ਚਾਹੀਦੀ, ਜਿਹੜੀ ਉਹ ਦੁਆਬੇ ਦੇ ਵਿੱਚ ਮੁਕੇਰੀਆਂ ਤੋਂ ਆ, ਜੰਗੀ ਲਾਲ ਮਹਾਜਨ, ਉਹ ਭਾਜਪਾ ਦੇ ਜਿਹੜੇ ਆ ਦੁਆਬੇ ਦੇ ਇਲਾਕੇ 'ਚ ਮੁਕੇਰੀਆਂ ਦੀ ਸੀਟ ਆ, ਉਹਦੇ ਤੋਂ ਲੀਡ ਜਿਹੜੀ ਉਹ ਕਰ ਰਹੇ ਹੈਗੇ ਆ ਜੀ। ਮਾਲਵੇ ਦੀ ਜਿਹੜੀ ਇੱਕ ਬੱਲੂਆਣੇ ਦੀ ਸੀਟ ਜਿੱਤੇ ਗਈ, ਕੁਛ ਕੁ ਦੇਰ ਬੀਜੇਪੀ ਲੀਡ ਤੇ ਰਹੀ ਸੀ, ਉਹਦਾ ਇੱਕ ਰੀਜ਼ਨ ਇਹ ਵੀ ਰਿਹਾ, ਉੱਥੇ ਅਕਾਲੀ ਦਲ ਨੇ ਜਿਹੜੀ ਸੀਟ ਬਦਲਤੀ ਸੀ ਤੇ ਉਹਨਾਂ ਦੇ ਬੰਦੇ ਨੇ ਫਿਰ ਬੀਜੇਪੀ ਨੂੰ ਜਿਹੜੀ ਜੀ ਵੋਟਾਂ ਕਾਫੀ ਉੱਤੇ ਪਠਾਨਕੋਟ ਜਿਹੜਾ ਮਾਝੇ 'ਚ ਪੈਂਦਾ, ਅਸ਼ਵਨੀ ਕੁਮਾਰ ਸ਼ਰਮਾ, ਉਹ ਆਪਣੀ ਜਿਹੜੀ ਸੀਟ ਆ ਉੱਥੇ ਕੱਢ ਗਏ ਹੈਗੇ ਜੀ। ਸੋ ਟੋਟਲ ਦੱਸਦੀ ਜਾਈਏ 91 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਆ, ਪਿਛਲੀ ਇਲੈਕਸ਼ਨ ਨਾਲੋਂ 71 ਸੀਟਾਂ ਤੇ ਅੱਗੇ ਆ। ਕਾਂਗਰਸ 17 ਸੀਟਾਂ ਤੇ ਅੱਗੇ ਚੱਲ ਰਹੀ ਆ, 60 ਸੀਟਾਂ ਲੂਜ਼ ਕਰ ਰਹੀ ਆ। ਅਕਾਲੀ ਦਲ 6 ਸੀਟਾਂ ਤੇ ਅੱਗੇ ਆ, 9 ਸੀਟਾਂ ਇਹਨੀ ਪਿਛਲੀ ਇਲੈਕਸ਼ਨ ਨਾਲੋਂ ਲੂਜ਼ ਕੀਤੀਆਂ। ਬੀਜੇਪੀ 2 ਸੀਟਾਂ ਤੇ ਅੱਗੇ ਆ, 1 ਸੀਟ ਲੂਜ਼ ਕੀਤੀ ਹੈਗੀ। ਅਦਰਸ ਜਿਹੜੇ ਇੰਡੀਪੈਂਡੈਂਟ ਆ, ਇਹ 1 ਸੀਟ ਦੇ ਉੱਤੇ ਅੱਗੇ ਹੈਗੇ ਆ ਜੀ। ਸਨੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਸਤਿ ਸ੍ਰੀ ਅਕਾਲ ਜੀ ਭਾਈ। ਪਹਿਲਾਂ ਤਾਂ ਜੀ ਸਾਰੇ ਹੀ ਪੰਜਾਬ ਵਾਸੀਆਂ ਨੂੰ, ਇੱਧਰ ਵਸਦੇ ਵੀ ਸਾਰੇ ਪੰਜਾਬੀਆਂ ਨੂੰ, ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਵੀ ਸਾਰਿਆਂ ਨੂੰ ਸੋਚ ਬਾਬਾ ਜੀ ਨੇ ਚੰਗੀ ਬਖਸ਼ੀ ਆ, ਤਾਂ ਕਿ ਇਹ ਜਿਹੜੀ ਹੁਣ ਆਮ ਆਦਮੀ ਪਾਰਟੀ ਆਵੇ ਸਾਡੇ ਪੰਜਾਬ ਦੇ ਵਿੱਚ। ਅਸੀਂ ਤਾਂ ਇੱਥੇ ਰਹਿੰਦੇ ਹਾਂ ਭਾਜੀ, ਸਾਡਾ ਤਾਂ ਹਿਆਂ ਵੀ ਨਹੀਂ ਪੈਂਦਾ ਸੀਗਾ ਪੰਜਾਬ ਜਾਣ ਨੂੰ, ਸਹੀ ਦੱਸੀਏ ਤਾਂ ਜੀ। ਡਰ ਹੀ ਲੱਗਦਾ ਸੀਗਾ ਚਾਰੇ ਪਾਸੇ ਇਹਨਾਂ ਲੋਕਾਂ ਦੀਆਂ ਦੇਖਦੇ ਆ, ਜਿਹੜੇ ਪੁਰਾਣੇ ਖੁੰਡ ਸੀਗੇ, ਇਹਨਾਂ ਦੀਆਂ ਹੋਰਡਿੰਗ ਲੱਗੀਆਂ, ਕਿਤੇ ਚਲੇ ਜਾਓ, ਕੋਈ ਇੰਪਰੂਵਮੈਂਟ ਨਹੀਂ ਹੈਗੀ, ਠੀਕ ਹੈ ਜੀ। ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਤਾਂ ਇੱਧਰ ਨਾਰਥ ਕੈਰੋਲਾਈਨਾ ਆ, ਇੱਧਰ 3 ਵੱਜ ਗਏ ਮੇਰੇ ਵੱਲ, ਪਰ ਮੈਂ ਸਟਿਲ ਰਾਤ ਦੇ ਸੁਣ ਲੱਗਿਆ ਤੁਹਾਡਾ ਪ੍ਰੋਗਰਾਮ। ਥੈਂਕ ਯੂ ਸੋ ਮਚ। ਥੈਂਕ ਯੂ। ਤੇ ਇੱਦਾਂ ਵੀ ਭਾਜੀ ਹੁਣ ਬਸ ਇਹੀ ਆ ਵੀ ਸਾਰਾ ਕੁਝ ਠੀਕ ਹੋਵੇ, ਹਨਾ ਜੀ। ਆਪਣੇ ਜਿੱਦਾਂ ਜਿੱਦਾਂ ਪੈਰਵਾਈਆਂ ਇਹਨਾਂ ਨੇ ਕਰਨੀਆਂ ਆ, ਉਹ ਹੁੰਦੀਆਂ ਰਹਿਣ ਸਹੀ ਤਰੀਕੇ ਦੇ ਨਾਲ। ਹਾਂ ਠੀਕ ਹੈ, ਜੇ ਕੋਈ ਫੇਮਸ ਹੁੰਦਾ ਉਹਨੂੰ ਡੀਫੇਮ ਕਰਨ ਵਾਲੇ ਵੀ ਬਥੇਰੇ ਆ ਜਾਂਦੇ ਆ, ਹਨਾ ਜੀ। ਜੀ ਜੀ ਜੀ। ਪਰ ਇਹੀ ਆ ਜੀ, ਬਸ ਜਿਹੜਾ ਵੀ ਹੁਣ ਜੋ ਵੀ ਉਹ ਅੱਗੇ ਕਰਨੀ ਹੈ ਉਹਨਾਂ ਨੇ ਕਾਰਵਾਈ, ਕੋਈ ਵੀ ਚੰਗੇ ਭਵਿੱਖ ਲਈ। ਕਿਉਂਕਿ ਅੱਜ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਦਾ ਸੀ, ਮੇਰੇ ਫਾਦਰ ਸਾਹਿਬ ਨੇ 35 ਸਾਲ ਜੀ ਆਪਣਾ ਜੌਬ ਕੀਤਾ, ਜੌਬ ਨਹੀਂ ਸਾਡੀ ਦੁਕਾਨ ਸੀਗੀ ਬਜਾਜੀ ਦੀ, ਤੇ ਅੱਜ ਉਹਨਾਂ ਨੇ ਜੀ ਅੱਕ ਕੇ ਉਹਨਾਂ ਨੂੰ ਬੰਦ ਕਰਨੀ ਪਈ ਆ। ਕਿਉਂ? ਕਿਉਂਕਿ ਹਾਲਾਤ ਹੀ ਇੱਦਾਂ ਦੇ ਬਣੇ ਪਏ ਆ ਜੀ, ਠੀਕ ਆ। ਉਹ ਕਿਸੇ ਹੋਰ ਜਗ੍ਹਾ ਅਪਰੋਚ ਕਰਦੇ ਆ, ਉੱਥੇ ਨਹੀਂ ਕੋਈ ਸੁਣਵਾਈ ਹੈਗੀ, ਠੀਕ ਆ। ਕੋਈ ਆਪਣੇ ਮੂਹਰੇ ਦੁੱਖ ਦੱਸੀ ਜਾਂਦੇ ਆ, ਕੋਈ ਜਿਹੜਾ ਆਮ ਮਾਤੜ ਬੰਦਾ ਸਾਡੇ ਵਰਗਾ, ਉਹਦੀ ਤਾਂ ਕੋਈ ਵੈਸੇ ਨਹੀਂ ਸੁਣਦਾ, ਹਨਾ ਜੀ। ਤੇ ਹੋਪਫੁਲੀ ਇਹ ਕੁਛ ਚੰਗੀ ਸੋਚ ਲੈ ਕੇ ਆਉਣ, ਚੰਗੇ ਕੰਮ ਕਰਨ ਸਾਡੇ ਪੰਜਾਬ ਲਈ ਵੀ, ਹਨਾ ਜੀ। ਪੰਜਾਬ ਲਈ ਕਿਉਂ, ਸਾਰੇ ਮੁਲਕ ਲਈ ਕਰਨ। ਤੇ ਜਿਹੜਾ ਹੁਣ ਸਾਡਾ ਇੰਡੀਆ ਪਛੜਿਆ ਆ, ਉਹ ਅੱਗੇ ਜਾਵੇ, ਹਨਾ ਜੀ। ਇੱਦਾਂ ਦੇ ਕ੍ਰਾਈਸਿਸ ਆਉਂਦੇ ਆ, ਇਕਨੋਮੀ ਦੇਖ ਲਓ ਕਿੱਥੇ ਚਲੀ ਗਈ ਆ, ਸੋ ਮੈਨੀ ਥਿੰਗਸ ਟੂ ਡੂ, ਹਨਾ ਜੀ। ਬਟ ਥੈਂਕ ਯੂ ਭਾਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। YouTube ਤੋਂ ਕੁਛ ਜਿਹੜੇ ਕਮੈਂਟਸ ਆ ਉਹਨਾਂ ਦਾ ਜੇ ਆਪਾਂ ਜਵਾਬ ਦਿੰਦੇ ਜਾਈਏ। ਅਨੰਦਪੁਰ ਸਾਹਿਬ ਤੋਂ ਪੁੱਛ ਰਹੇ ਸੀ, ਹਰਜੋਤ ਸਿੰਘ ਬੈਂਸ ਉੱਥੇ ਆਮ ਆਦਮੀ ਪਾਰਟੀ ਦੇ ਲੀਡ ਕਰ ਰਹੇ ਆ। ਤੇ ਹਰਵਿੰਦਰ ਜੀ, ਤੁਸੀਂ ਜਿਹੜਾ ਆ ਅਗਲੀ ਜਿਹੜੀ ਸੀਟ ਆ, ਇੱਕ ਜਿਹੜੇ ਅਮਰਗੜ੍ਹ ਆ ਉਸ ਦਾ, ਡੇਰਾ ਬਾਬਾ ਨਾਨਕ ਤੇ ਗੜ੍ਹ ਸ਼ੰਕਰ, ਇਹ ਜਿਹੜੀਆਂ ਤੁਸੀਂ ਜਿਹੜੀ ਅੱਗੇ ਨਾਲ ਜਗਮੋਹਨ ਜੀ ਤੇ ਉਹ ਤੁਸੀਂ ਕਰਕੇ ਰੱਖੋ। ਸੋ ਜੇ ਅਨੰਦਪੁਰ ਸਾਹਿਬ ਦਾ ਜੇ ਮੈਂ ਕੰਪਲੀਟਲੀ ਪੂਰਾ ਦੱਸਦਾ ਜਾਵਾਂ, ਹਰਜੋਤ ਸਿੰਘ ਬੈਂਸ ਆਪਾਂ ਇਸ ਦੇ ਵਿੱਚ ਜੇਤੂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, 67,883 ਵੋਟ। ਦੂਜੇ ਨੰਬਰ 'ਤੇ ਕੰਵਰਪਾਲ ਕਾਂਗਰਸ 30,646 ਵੋਟ, ਤੇ ਡਾਕਟਰ ਪਰਮਿੰਦਰ ਸ਼ਰਮਾ ਭਾਜਪਾ 10,164 ਵੋਟ ਦੇ ਉੱਤੇ ਆ ਜੀ। ਨਾਲ ਦੀ ਨਾਲ ਅਸੀਂ ਅਮਰਗੜ੍ਹ ਹਲਕੇ ਦੀ ਗੱਲ ਕਰੀ, ਉੱਥੇ ਕਾਫੀ ਇੰਟਰਸਟ ਆ ਲੋਕਾਂ ਦਾ। ਸੋ ਉਹਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਦੇ ਬਾਰੇ ਜ਼ਿਆਦਾ ਪੁੱਛ ਰਹੇ। ਸੋ ਉਹਨਾਂ ਦੀ ਉਹ ਦੂਜੇ ਨੰਬਰ 'ਤੇ ਚੱਲ ਰਹੇ, ਤਕਰੀਬਨ 5,000 ਵੋਟ ਦੇ ਫਰਕ ਦੇ ਨਾਲ।
22,547 ਵੋਟਾਂ ਸਿਮਰਨਜੀਤ ਸਿੰਘ ਮਾਨ ਹੋਣਾ ਦੀਆਂ ਅਤੇ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ 27,635 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ। ਅਤੇ ਬਾਕੀ ਜਿਹੜੇ ਅਕਾਲੀ ਦਲ ਅਤੇ ਕਾਂਗਰਸ ਦੇ ਕੈਂਡੀਡੇਟ ਆ ਉਹ ਕਾਫੀ ਪਿੱਛੇ ਇਹਨਾਂ ਤੋਂ ਚੱਲ ਰਹੇ 16 ਕ੍ਰਮਵਾਰ 16,000 ਅਤੇ 11,000 ਸੀਟਾਂ ਦੇ ਨਾਲ। ਅਤੇ ਨਾਲ ਅਸੀਂ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਅਤੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਮੁਕਾਬਲਾ ਉਹ ਕਾਫੀ ਫਸਵਾਂ ਵਾ ਅਕਾਲੀ ਦਲ ਅਤੇ ਕਾਂਗਰਸ ਦੇ ਵਿੱਚ ਹੀ। ਸੁਖੀ ਰੰਧਾਵਾ ਜਿਹੜੇ ਉਪ ਮੁੱਖ ਮੰਤਰੀ ਸੀ ਉਹ ਇਸ ਟਾਈਮ ਦੇ ਉੱਤੇ ਅਜੇ ਵੀ ਲੀਡ ਕਰ ਰਹੇ ਆ 33,580 ਵੋਟਾਂ ਦੇ ਨਾਲ ਅਤੇ ਰਵੀ ਕਾਲੋਂ ਸ਼੍ਰੋਮਣੀ ਅਕਾਲੀ ਦਲ ਦੇ 32,882 ਵੋਟਾਂ ਦੇ ਹਿਸਾਬ ਦੇ ਨਾਲ। ਸੋ ਤਕਰੀਬਨ ਜਿਹੜਾ ਇਹਨਾਂ ਦਾ ਫਰਕ ਆ ਕੋਈ 700 ਵੋਟਾਂ ਦਾ ਹੋ ਗਿਆ। ਸੋ ਤਿੰਨ ਮਾਰਜਨ ਕਾਫੀ ਫਸਵਾ ਸ਼ੁਰੂ ਤੋਂ ਹੀ ਫਸਵਾ ਚੱਲਦਾ ਰਿਹਾ। ਪਹਿਲਾਂ ਰਵੀਕਰਨ ਕਾਲੋਂ ਅੱਗੇ ਚੱਲਦੇ ਰਹੇ ਆ ਅਤੇ ਹੁਣ ਇਹ ਅਜੇ ਵੀ ਕਾਫੀ ਇਹਦੇ ਵਿੱਚ ਵੋਟਾਂ ਜਿਹੜੀਆਂ ਉਹ ਗਿਣਨੇ ਵਾਲੀਆਂ ਪਈਆਂ। 11ਵੇਂ ਰਾਊਂਡ ਦੇ ਉੱਤੇ ਚੱਲ ਰਹੇ ਅਤੇ ਟੋਟਲ 18 ਰਾਊਂਡ ਆ ਜੀ। ਬਿਲਕੁਲ। ਅਤੇ ਗੜ੍ਹਸ਼ੰਕਰ ਦੀ ਰਾਜਕਰਨ ਵੀਰ ਸਿੰਘ ਜੀ ਆਪਾਂ ਗੱਲ ਕਰੀ ਤਾਂ ਅਮਰਪ੍ਰੀਤ ਸਿੰਘ ਲਾਲੀ ਪਹਿਲੇ ਨੰਬਰ ਦੇ ਉੱਤੇ ਚੱਲ ਰਹੇ ਨੇ 17,195 ਵੋਟਾਂ ਦੇ ਉੱਤੇ ਅਤੇ ਦੂਸਰੇ ਨੰਬਰ ਦੇ ਉੱਤੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਜੈ ਕ੍ਰਿਸ਼ਨ ਜੀ। ਆਪਣੇ ਅਗਲੇ ਕਾਲਰ ਜਿਹੜੇ ਉਹਨਾਂ ਨਾਲ ਕਰਦੇ ਹਾਂ ਜੀ ਕਾਲ। ਕੁਲਵੰਤ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਨੀਲਾ ਫਿਲੀਪੀਨ ਜੀ। ਹਾਂਜੀ ਆਇਆਂ ਨੂੰ ਜੀ, ਆਇਆਂ ਨੂੰ ਜੀ, ਜੀ ਆਇਆਂ ਨੂੰ ਫਿਲੀਪੀਨਸ ਵਾਲਿਓ। ਮੈਂ ਸਾਰੇ ਆਪਣੇ ਸਾਧ ਸੰਗਤ ਦੇ ਤਹਿ ਦਿਲੋਂ ਕੋਟ ਕੋਟ ਬੰਦ ਧੰਨਵਾਦ ਕਰਦਾ ਤੁਹਾਡਾ ਵੀ ਸਾਰਿਆਂ ਦਾ, ਜਿਨ੍ਹਾਂ ਨੇ ਇੰਨਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੇ ਕੇ ਆਪਾਂ ਨੂੰ ਸਾਰਿਆਂ ਨੂੰ ਬਰਾਬਰ ਤੇ ਲੈ ਕੇ ਆਂਦਾ। ਤੇ ਮੈਂ ਹੁਣ ਤੁਹਾਡੇ ਆਪਣੇ ਸਾਰਿਆਂ ਪਰਿਵਾਰ ਲਈ ਇੱਕ ਚੜ੍ਹਦੀ ਕਲਾ ਲਈ ਇੱਕ ਜਕਾਰਾ ਛੱਡਦਾ। ਉਹਨਾਂ ਆਪਣੀ ਜਿਹੜੀ ਅੱਜ ਤੋਂ ਆਪਣੀ ਚੜ੍ਹਦੀ ਕਲਾ ਦੀ ਸ਼ੁਰੂਆਤ ਹੋਊਗੀ। ਜਵਾਬ ਜ਼ਰੂਰ ਦੇਣਾ ਜੀ। ਬੋਲੇ ਸਤਿ ਸ੍ਰੀ ਅਕਾਲ। ਥੈਂਕ ਯੂ ਜੀ, ਥੈਂਕ ਯੂ ਕੁਲਵੰਤ ਜੀ, ਮਿਹਰਬਾਨੀ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫੇਸਬੁੱਕ ਤੇ ਦੁੱਖ ਸਿੰਘ ਜੀ। ਜੀ ਜੀ, ਥੈਂਕ ਯੂ ਜੀ, ਥੈਂਕ ਯੂ ਜੀ, ਮਿਹਰਬਾਨੀ ਮਨੀਲਾ ਤੋਂ ਇੰਨੀ ਦੂਰੋਂ ਜੁੜਨ ਲਈ ਸਾਡੇ ਨਾਲ। ਥੈਂਕ ਯੂ, ਬੜੀ ਸ਼ੁਕਰੀਆ। ਬੜੀ ਦੇਖੋ ਭਾਵਨਾਵਾਂ ਨੇ ਜੀ ਲੋਕਾਂ ਦੀਆਂ ਆਪੋ ਆਪਣੀਆਂ। ਕੋਈ ਕਿਸੇ ਤਰੀਕੇ ਦੇ ਨਾਲ ਪ੍ਰਗਟ ਕਰਦਾ, ਕੋਈ ਕਿਸੇ ਤਰੀਕੇ ਦੇ ਨਾਲ। ਹਰਜਿੰਦਰ ਜੀ। ਹਾਂਜੀ ਭਾਈ, ਮਾੜੀ ਜਿਹਾ ਆਦਮਪੁਰ ਦੀ ਸੀਟ ਦੱਸੋਗੇ ਜੀ। ਆਦਮਪੁਰ ਦਾ ਜੇ ਦੱਸਦੇ ਜਾਈਏ 11 ਰਾਊਂਡ ਦੀ ਕਾਊਂਟਿੰਗ ਉੱਥੇ ਹੋ ਚੁੱਕੀ ਹੈ। ਉੱਥੇ ਵੀ ਮੁਕਾਬਲਾ ਫਸਵਾਂ ਹੀ ਆ। ਇੱਥੇ ਕਾਂਗਰਸ ਤੇ ਅਕਾਲੀ ਦਲ ਦੇ ਦਰਮਿਆਨ ਮੁਕਾਬਲਾ ਜਿਹੜਾ ਉਹ ਜ਼ਿਆਦਾ ਆ। ਕੋਟਲੀ ਸੁਖਵਿੰਦਰ ਕੋਟਲੀ ਕਾਂਗਰਸ ਤੇ ਉਹ ਅੱਗੇ ਚੱਲ ਰਹੇ ਆ 27,605 ਤੇ 25,784 ਦੇ ਨਾਲ ਪਵਨ ਕੁਮਾਰ ਟੀਨੂ ਅਕਾਲੀ ਦਲ ਵਾਲੇ ਦੂਜੇ ਤੇ ਆ। ਤੀਜੇ ਤੇ ਆਮ ਆਦਮੀ ਪਾਰਟੀ ਦੇ ਭੱਟੀ ਹੁਣੀ ਜਿਹੜੇ ਆ 20,681 ਤੇ ਆ। ਥੈਂਕ ਯੂ ਭਾਈ, ਮਿਹਰਬਾਨੀ ਜੀ। ਕਾਲ ਕਰਦੇ ਹਰਭਜਨ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਸਤਿ ਸ਼੍ਰੀ ਅਕਾਲ। ਇੱਕ ਰਾਮਪੁਰਾ ਸੀਟ ਤੋਂ ਮਲੂਕੇ ਦਾ ਪੁੱਛਣਾ ਸੀਗਾ ਜੀ, ਕਿੱਥੇ ਕਿ ਜਾ ਰਹੇ ਹੈਗੇ ਆ, ਹਾਰਨਗੇ ਕਿ ਨਹੀਂ ਹਾਲੇ? ਰਾਮਪੁਰਾ ਫੂਲ ਜੀ ਸਿਕੰਦਰ ਸਿੰਘ ਮਲੂਕਾ ਜਿਹੜੇ ਇਸ ਟਾਈਮ 21,000 ਵੋਟਾਂ ਦੇ ਉੱਤੇ ਚੱਲ ਰਹੇ ਨੇ। ਐਕਚੁਅਲੀ ਉਹ ਜਿੱਤ ਰਹੇ ਆ ਜੀ। ਅਤੇ ਫਾਸਲਾ ਸਿਰਫ 1000 ਕੁ ਵੋਟਾਂ ਦਾ ਹੀ ਇਸ ਟਾਈਮ ਚੱਲ ਰਿਹਾ। ਬਲਕਾਰ ਸਿੰਘ ਸਿੱਧੂ ਉਹਨਾਂ ਤੋਂ 1000 ਕੁ ਵੋਟ ਜਿਹੜਾ ਪਿੱਛੇ ਚੱਲ ਰਿਹਾ। ਉੱਦਾਂ ਇਹ ਆ ਵੀ ਅਜੇ 6 ਰਾਊਂਡ ਇੱਥੇ ਰਿਪੋਰਟ ਹੋਏ ਨੇ। ਸੋ ਇਹ ਅਚਨਚੇਤ ਹੀ ਅੱਗੇ ਪਿੱਛੇ ਹੋ ਜਾਣੇ। ਮੈਨੂੰ ਲੱਗਦਾ 2-3 ਰਾਊਂਡ ਇਕੱਠੇ ਹੀ ਅਪਡੇਟ ਕਰਨਗੇ, ਕਿਤੇ ਨਹੀਂ ਆ, ਕਿਉਂਕਿ ਬਾਕੀਆਂ ਦੇ ਤਾਂ ਤੇਜ਼ੀ ਦੇ ਨਾਲ ਜਿਹੜੇ ਕਾਊਂਟਿੰਗ ਅੱਗੇ ਚੱਲ ਰਹੀ ਹੈਗੀ ਆ। ਕਈ ਵਾਰੀ ਇੱਦਾਂ ਵੀ ਜੀ। ਥੈਂਕ ਯੂ ਜੀ। ਨਹੀਂ ਤਾਂ ਬਲਕਾਰ ਵੀਰ ਨੂੰ ਕਿਹਾ ਵੀ ਜੇਕਰ ਇਹ ਡਿੱਗੇ ਕੰਮ ਤੁਸੀਂ ਕਾਲ ਕਰਕੇ ਦੇਖ ਲਓ, ਸ਼ਾਇਦ ਉਹਨਾਂ ਕੋਲ ਜ਼ਿਆਦਾ ਲੇਟੈਸਟ ਅਪਡੇਟ ਜਿਹੜੀ ਉਹ ਹੋਵੇ। ਬਾਕੀ ਕਈ ਵਾਰੀ ਕਈ ਮਸਲੇ ਆ ਜਾਂਦੇ ਆ ਜਦੋਂ EVM ਨੂੰ ਉਹ ਕਾਊਂਟ ਕਰਦੇ ਨੇ। ਹੋ ਸਕਦਾ ਕਿਸੇ ਦਾ ਇਨਕਰੈਕਟ ਕਾਊਂਟ ਹੋਵੇ ਜਾਂ ਕੋਈ ਮਸ਼ੀਨ ਨੂੰ ਕੋਈ ਪ੍ਰੋਬਲਮ ਆ ਜੇ। ਸੋ ਜਿਹੜਾ ਵੀ ਪ੍ਰੋਸੀਜਰ ਉਹਨਾਂ ਨੇ ਉੱਥੇ ਵਰਤਣਾ ਹੈ, ਸੋ ਉਹਦੇ ਹਿਸਾਬ ਦੇ ਨਾਲ ਉਹਨਾਂ ਨੂੰ ਫਿਰ ਇੰਤਜ਼ਾਰ ਵੀ ਕਰਨਾ ਪੈਂਦਾ ਹੈ। ਸੋ ਕਾਲ ਵੀ ਸਰੋਤੇ ਤੁਸੀਂ ਕਰ ਸਕਦੇ ਹੋ, ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ, ਅਤੇ ਚਾਹੇ ਤੁਸੀਂ ਜਿਹੜੇ ਕਿਸੇ ਹਲਕੇ ਬਾਰੇ ਪਤਾ ਕਰਨਾ ਚਾਹੁੰਦੇ ਹੋ 408-272-52-100 ਦੇ ਉੱਤੇ। ਸੋ ਗੁਰਪ੍ਰੀਤ ਜੀ। ਜੀ, ਇੱਕ ਗੁਰਦਾਸਪੁਰ ਸੀਟ ਦਾ ਬਹੁਤ ਹੀ ਹੁਣ ਤੱਕ ਦਾ ਜਿਹੜਾ ਫਸਵਾਂ ਮੁਕਾਬਲਾ ਚੱਲਦਾ ਆਉਣ ਡਿਆ,
ਤੇ ਉਹਦੇ ਵਿੱਚ ਮੈਂ ਦੱਸਦਾ ਕਿ ਗੁਰਬਚਨ ਸਿੰਘ ਬੱਬੇਹਾਲੀ ਜਿਹੜੇ ਅਕਾਲੀ ਦਾ ਉਹ ਮੁੱਖ ਮੁਕਾਬਲਾ ਉੱਥੇ ਅਕਾਲੀ ਦਲ ਤੇ ਕਾਂਗਰਸ ਦਾ। ਸੋ ਬੱਬੇਹਾਲੀ ਜਿਹੜੇ ਆ ਉਹਨਾਂ ਨੂੰ 12,371 ਸੀਟਾਂ ਤੇ ਜਿਹੜੇ ਵੋਟਾਂ, ਤੇ ਜਿਹੜੇ ਬਰਿੰਦਰਮੀਤ ਪਾੜਾ ਉਹਨਾਂ ਨੂੰ 12,337 ਵੋਟਾਂ। ਸੋ ਜਿਹੜਾ ਮੁਕਾਬਲਾ ਸਿਰਫ ਤੇ ਸਿਰਫ 34 ਵੋਟਾਂ ਦਾ ਫਰਕ ਆ ਸਿਰਫ ਜੀ। ਅਜੇ ਉੱਥੇ 4 ਰਾਊਂਡ ਹੀ ਕਾਊਂਟ ਹੋਏ ਆ। ਇਹ ਬੜੀ ਹੈਰਾਨੀ ਵਾਲੀ ਜਿਹੜੀ ਆ ਵੈਸੇ ਉੱਥੇ ਗੱਲ ਹੈਗੀ ਆ। 16 ਰਾਊਂਡ ਜਿਹੜੇ ਅਜੇ ਹੋਣੇ ਆ ਟੋਟਲ ਜਿਹੜੇ ਆ। ਸੋ 8 ਪਏ ਨੇ। ਗੁਰਪ੍ਰੀਤ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਪੁੱਛਣਾ ਸੀਗਾ ਖਰੜ ਹਲਕੇ ਦੀ ਕੀ ਅਪਡੇਟ ਹੈ, ਕਿੰਨੇ ਰਾਊਂਡ ਵਗੈਰਾ ਸਾਰਾ ਜੇ ਤੁਸੀਂ ਦੱਸ ਸਕਦੇ ਹੋ। ਕਿਹੜਾ ਦੱਸਿਆ ਜੀ ਤੁਸੀਂ? ਖਰੜ ਦੇ ਵਿੱਚ ਤਾਂ ਮੈਨੂੰ ਲੱਗਦਾ ਜਿੱਤ ਗਈ ਆ ਜੀ ਉਹ। ਤੂੰ ਸਮਝੋ ਤੁਸੀਂ ਅਨਮੋਲ ਨਹੀਂ, ਉਹ ਜਿੱਤ ਹੀ ਗਈ ਆ ਜੀ। 72,337 ਵੋਟ ਉਸ ਨੂੰ ਹੁਣ ਤੱਕ ਪੈ ਚੁੱਕੀ ਆ ਅਨਮੋਲ ਗਗਨ ਮਾਨ ਨੂੰ। ਉਸ ਦੇ ਲਾਗੇ ਛਾਗੇ ਜਿਹੜਾ ਵੀ ਹੈਗਾ ਜੀ ਰਣਜੀਤ ਗਿੱਲ ਅਕਾਲੀ ਦਲ, ਉਹ 37,752। ਸੋ 2 ਰਾਊਂਡ ਰਹਿ ਗਏ ਨੇ ਕਾਊਂਟਿੰਗ ਦੇ। ਸੋ ਉਹ ਜਿੱਤੀ ਸਮਝੋ। ਠੀਕ ਹੈ, ਥੈਂਕ ਯੂ ਸੋ ਮਚ ਜੀ। ਪਰਮਿੰਦਰ ਜੀ ਸਰ ਫਗਵਾੜੇ ਦੀ ਬਰਾੜੀ ਖੋਲਿਓ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਫਗਵਾੜੇ ਦੇ ਅੰਦਰ ਕੀ ਹੈਗਾ ਆ ਅਜੇ ਤਾਂ? ਫਗਵਾੜੇ ਦੇ ਵਿੱਚ ਆਲਮੋਸਟ ਸਮਝੋ ਰਿਜ਼ਲਟ ਆ ਗਿਆ। 17 ਰਾਊਂਡ ਦੀ ਵੋਟਿੰਗ ਹੋਈ ਹੈ, ਬਟ ਪਹਿਲੇ ਨੰਬਰ ਤੇ ਚੱਲ ਰਹੇ ਨੇ ਬਲਵਿੰਦਰ ਸਿੰਘ ਢਾਲੀਵਾਲ 37,000 ਤੇ ਦੂਜੇ ਤੇ 34,000 ਦੇ ਉੱਤੇ ਜੋਗਿੰਦਰ ਸਿੰਘ ਮਾਨ। ਤੇ ਓਕੇ ਜੀ ਸਰ, ਥੈਂਕ ਯੂ ਜੀ, ਥੈਂਕ ਯੂ ਜੀ। ਸੋ ਇੱਥੇ ਕਾਂਗਰਸ ਜਿੱਤ ਰਹੀ ਹੈਗੀ ਆ ਜੀ। ਇਹ ਅਖੀਰਲੇ ਰਾਊਂਡ ਦੀਆਂ ਜਿਹੜੀਆਂ ਆਪਾਂ ਜਗਮੋਹਨ ਜੀ ਕਾਊਂਟ ਕਰੀਏ ਤਾਂ ਤਿੰਨੇ ਹੀ ਜਿਹੜੇ ਆ ਉਹ ਪਾਰਟੀਆਂ ਨੂੰ 400 ਹੀ ਵੋਟ ਜਿਹੜੀ ਉਹ ਪਈ ਹੈ, ਤਕਰੀਬਨ ਬਰਾਬਰ। ਜੇ ਅਖੀਰਲੇ ਰਾਊਂਡ 'ਚ ਵੀ ਇਦਾਂ ਹੀ ਰਹਿੰਦਾ ਹੈ ਤਾਂ ਫਿਰ ਢਾਲੀਵਾਲ ਹੁਣੇ ਲੱਗਦਾ ਸੀਟ ਕੱਢ ਜਾਣਗੇ ਇਸ ਦੇ ਵਿੱਚ ਜਿਹੜੀ। ਸੋ ਇਹ ਜਿਹੜੀ ਇਸ ਟਾਈਮ ਸਥਿਤੀ ਜਿਹੜੀ ਆ ਉਹ ਬਣੀ ਪਈ ਹੈਗੀ ਆ ਜੀ। ਤੇ ਇਸ ਦੇ ਨਾਲ ਆਪਾਂ ਥੋੜ੍ਹੀ ਜੀ ਦੱਸਦੇ ਜਾਈਏ ਕਿ ਬਾਕੀ ਸੂਬਿਆਂ 'ਚ ਕੀ ਹਾਲ ਆ। ਬਾਕੀ ਸੂਬਿਆਂ ਦੇ ਵਿੱਚ ਵੈਸੇ ਤਾਂ ਆਲਮੋਸਟ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਬੀਜੇਪੀ ਸਰਕਾਰ ਬਣਾ ਰਹੀ ਹੈ। 271 ਯੂਪੀ ਦੇ ਵਿੱਚ, 100 ਬੀਜੇਪੀ ਤੇ 124 ਸਮਾਜਵਾਦੀ ਪਾਰਟੀ। ਤੇ ਕਾਂਗਰਸ ਦਾ ਉੱਥੇ ਵੀ ਬਹੁਤ ਬੁਰਾ ਹਾਲ, ਸਿਰਫ 2 ਸੀਟਾਂ ਜਿਹੜੀ ਜੀ ਉਹ ਲੀਡ ਲੈ ਰਹੀ ਹੈ। ਇੱਕ ਹੋ ਗਈ ਬਸ। ਤੇ ਉੱਤਰਾਖੰਡ ਦੇ ਵਿੱਚ ਕਾਂਗਰਸ ਹਰੀਸ਼ ਰਾਵਤ ਜਿਹੜੇ ਕਿ ਪੰਜਾਬ ਦੇ ਵੀ ਪਹਿਲਾਂ ਸੂਬਾ ਪ੍ਰਧਾਨੀ ਇੰਚਾਰਜ ਲਾਏ ਗਏ ਸੀਗੇ, ਉਹ ਆਪਦੀ ਸੀਟ ਤੋਂ ਪਿੱਛੇ ਚੱਲ ਰਹੇ ਨੇ। ਤੇ ਗੋਆ ਦੇ ਵਿੱਚ ਥੋੜਾ ਹੰਗ ਅਸੈਂਬਲੀ ਦੇ ਵੱਲ ਨੂੰ ਵੱਧ ਰਿਹਾ, ਪਰ ਬੀਜੇਪੀ ਇੱਕ ਵੱਡੀ ਪਾਰਟੀ ਉੱਥੇ ਬਣ ਕੇ ਉੱਭਰ ਕੇ ਆ ਰਹੀ ਹੈ। ਤੇ ਜਿਹੜੇ ਆਪਾਂ ਅਮਰ ਸ਼ਾਹ ਉਧਰ ਰਵਾਨਾ ਹੋਣਗੇ ਜੀ, ਬਿਲਕੁਲ, ਕਿਉਂਕਿ ਉੱਥੇ 4 ਜਿਹੜੇ ਅਦਰਸ ਜਿੱਤ ਰਹੇ ਨੇ ਤੇ ਉਹ ਅਦਰਸ ਨਹੀਂ 3 ਆਮ ਆਦਮੀ ਪਾਰਟੀ ਵਾਲੇ ਆ, 4 ਟ੍ਰਿਬਿਊਨਲ ਜਿਹੜੇ ਕਾਂਗਰਸ ਵਾਲੇ ਆ ਤੇ 3 ਜਿਹੜੇ ਅਦਰ ਜੀ। ਉਹ ਅਦਰਸ ਫਿਰ ਆਪਾਂ ਨੂੰ ਬੀਜੇਪੀ 'ਚ ਜਾਂਦੇ ਦੇ ਸਕਦੇ 8 ਤੇ 18 ਤੇ 3 21 ਹੀ ਬਣਦੇ ਆ, 21 ਹੀ ਚਾਹੀਦੇ ਆ। ਸੋ ਹੋ ਹੀ ਜਾਣਾ ਇਹਨਾਂ ਦਾ ਕੰਮ ਜਿਹੜਾ ਆ ਉਹ ਲਾ ਕੇ। ਜੇ ਥੋੜ੍ਹਾ ਬਹੁਤਾ ਫਰਕ ਹੁੰਦਾ ਤਾਂ ਸ਼ਾਇਦ ਕਾਂਗਰਸ, ਤ੍ਰਿਣਮੂਲ ਕਾਂਗਰਸ ਤਾਂ ਆਮ ਆਦਮੀ ਪਾਰਟੀ ਵਾਲੇ ਗੱਠ ਜੋੜ ਜਿਹੜਾ ਉਹ ਲਾ ਲੈਂਦੇ, ਪਰ ਨੰਬਰ ਜਿਹੜੇ ਉਹਨਾਂ ਦਾ ਸਾਥ ਨਹੀਂ ਦੇ ਰਹੇ ਹੈਗੇ। ਸੋ ਦੇਖੋ ਕੀ ਬਣਦਾ ਹੈਗਾ ਆ। ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਨੇ 52 ਸੀਟਾਂ ਜਿਹੜੀਆਂ ਰਾਈਟ ਨਾਲ ਲੂਜ਼ ਕਰ ਰਹੀ ਹੈ ਪਿਛਲੀ ਵਾਰ ਦੇ ਮੁਕਾਬਲੇ। ਇਹ ਹੁਣ ਦੇਖਣਾ ਪੈਣਾ ਵੀ ਕਿਹੜੇ ਪਾਸੇ ਨੂੰ ਲੂਜ਼ ਕੀਤੀਆਂ ਉਹਨਾਂ ਜੀ। ਇਹਦਾ ਜਿਹੜਾ ਥੋੜੀਆਂ ਜਿਹੀਆਂ ਸੀਟਾਂ ਦੇਖੀਏ ਤਾਂ ਲੂਜ਼ ਇਹਨਾਂ ਨੇ ਥੋੜੀਆਂ ਹੀ ਕੀਤੀਆਂ। ਵੈਸਟ ਯੂਪੀ ਦੇ ਵਿੱਚ ਮੋਸਟਲੀ ਜੇ ਦੇਖਿਆ ਜਾਵੇ ਤਾਂ ਭਾਜਪਾ ਨੇ ਹੋਲਡ ਹੀ ਕੀਤੀਆਂ, ਕੁਝ ਕਿਸੇ ਕੋ ਗੇਨ ਵੀ ਕੀਤੀਆਂ ਨੇ ਉਹਦੇ ਵਿੱਚ। ਈਸਟ ਸਾਈਡ ਤੇ ਜਿੱਧਰ ਕਿ ਯੋਗੀ ਦਾ ਥਿੰਕ ਗੜਗ ਮੰਨਿਆ ਜਾਂਦਾ, ਉਸ ਸਾਈਡ ਨੂੰ ਬਿਲਕੁਲ ਨਾਲ ਤਾਂ ਨਹੀਂ, ਬਟ ਉਸ ਸਾਈਡ ਨੂੰ ਥੋੜ੍ਹੀਆਂ ਜਿਹੀਆਂ ਸਮਾਜਵਾਦੀ ਪਾਰਟੀ ਗੇਨ ਕਰ ਦਿੰਦੀ, ਵਿਚਾਲੇ ਜਿਹੜੀਆਂ ਉਹ ਕੀਤੀਆਂ। ਕਾਂਗਰਸ ਦਾ ਉੱਥੇ ਪੂਰੀ ਤਰ੍ਹਾਂ ਸਫਾਇਆ ਹੋ ਗਿਆ ਜੀ, ਪੂਰੀ ਤਰ੍ਹਾਂ ਝਾੜੂ ਵਿਚਾਰਿਆਂ ਦਾ ਉੱਥੇ ਫਿਰ ਗਿਆ ਉਹਨਾਂ ਦੇ ਉੱਤੇ ਕਾਂਗਰਸ ਦਾ। ਇੱਥੇ ਤਾਂ ਜਿਹੜਾ ਫਿਰਿਆ ਸੀਗਾ ਉਹ ਘੱਟਾ ਉੱਧਰ ਦਾ ਵੀ ਜਿਹੜਾ ਉਹ ਝਾੜ ਗਏ ਨਾਲ। ਬਸਪਾ ਦਾ ਵੀ ਬਹੁਤ ਬੁਰਾ ਹਾਲ ਰਿਹਾ। ਇਹਨਾਂ ਦੀਆਂ ਜਿਹੜੀਆਂ ਪਿਛਲੀ ਵਾਰੀ ਥੋੜ੍ਹੀਆਂ ਬਹੁਤੀਆਂ ਸੀਟਾਂ ਸੀ ਉਹ ਵੀ ਲੂਜ਼ ਕਰਕੇ 3 ਦੇ ਉੱਤੇ ਆ ਗਏ ਆ। ਪੰਜਾਬ 'ਚ ਵੀ ਇਹਨਾਂ ਨੇ ਜਿਹੜਾ ਉਹ ਰਹਿ ਗਿਆ। ਦੇਖੋ ਹੁਣ ਸਭ ਨੂੰ ਹੀ ਪਤਾ ਆ ਵੀ ਜਿਹੜੀ ਹੁਣ ਇਹਨਾਂ ਦੀ ਸੁਪਰੀਮੋ ਹੈਗੀ ਆ ਮਾਇਆਵਤੀ, ਉਹ ਕਿਸ ਤਰੀਕੇ ਦੇ ਨਾਲ ਚੱਲ ਰਹੀ ਆ। ਉਹ ਇੱਦਾਂ ਹੀ ਜਿਹੜਾ ਹੁਣ ਸਾਰੇ ਜਾਣੇ ਇਸ ਹਿਸਾਬ ਦੇ ਨਾਲ ਹੀ ਉਸ ਦੇ ਬਾਰੇ ਆਖਦੇ ਆ ਵੀ ਜਿੱਧਰੋਂ ਵੀ ਪੈਸਾ ਜਿਹੜਾ ਉਹ ਜ਼ਿਆਦਾ ਮਿਲ ਜਾਂਦਾ ਉਸ ਦੇ ਨਾਲ ਉਹ ਗੱਠਜੋੜ ਉਹ ਕਰ ਲੈਂਦੀ ਆ। ਅਤੇ ਆਧਾਰ ਪਤਾ ਨਹੀਂ ਕਿੰਨਾ ਕੁ ਜਿਹੜਾ ਹੈ ਉਹਨਾਂ ਦਾ ਹੁਣ
ਰਹਿ ਗਿਆ ਹੈ, ਹੌਲੀ ਹੌਲੀ ਉਹ ਵੀ ਜਿਹੜਾ ਇਹਨਾਂ ਦਾ ਖਿਸਕਦਾ ਜਾਂਦਾ ਹੈ। ਬਿਲਕੁਲ ਪਿਛਲੀ ਵਾਰੀ ਵੀ ਇਹਨਾਂ ਦੀ ਜਿਹੜੀ ਸੀਟਾਂ ਦੀ ਗਿਣਤੀ ਘੱਟ ਸੀ ਪਰ ਵੋਟ ਪਰਸੈਂਟੇਜ ਕਾਫੀ ਸੀਗਾ ਤੇ ਉਹ ਇਸ ਵਾਰੀ ਦੇਖਣ ਤੇ ਪਤਾ ਲੱਗੂਗਾ ਕਿ ਉੱਥੇ ਬਸਪਾ ਦਾ ਕੀ ਵੋਟਿੰਗ ਪਰਸੈਂਟੇਜ ਰਹਿੰਦਾ। ਤੇ ਸੇਮ ਆਪਾਂ ਗੱਲ ਕਰੀਏ ਜਿਵੇਂ ਇੱਧਰ ਪੰਜਾਬ ਦੇ ਵਿੱਚ ਵੀ ਆਪਾਂ ਕਈ ਵਾਰੀ ਗੱਲ ਕਰ ਰਹੇ ਸੀ ਕਿ ਪੋਲੀਟਿਕਸ ਹੁਣ ਕਿਸ ਦਿਸ਼ਾ ਦੇ ਵੱਲ ਨੂੰ ਵਧੂਗੀ, ਵਿਪਕਸ਼ੀ ਜਿਹੜੇ ਆ ਵਿਰੋਧੀ ਧਿਰ ਦੀਆਂ ਪਾਰਟੀਆਂ ਇਹਨਾਂ ਦੀਆਂ, ਤੇ ਇਹ ਵੀ ਵੋਟ ਪਰਸੈਂਟੇਜ 'ਤੇ ਵੀ ਬਹੁਤ ਡਿਪੈਂਡ ਕਰੂਗਾ। ਜੀ ਜੀ ਬਿਲਕੁਲ। ਸੋ ਇੱਕੋ ਇੱਕ ਬਾਈ ਇਲੈਕਸ਼ਨ ਹੋਣੀ ਸੀਗੀ ਅਸਾਮ ਦੇ ਵਿੱਚ, ਉੱਥੇ ਭਾਜਪਾ ਵਾਲੇ ਜਿਹੜੇ ਉਹ ਲੀਡ ਕਰ ਰਹੇ ਹੈਗੇ ਆ। ਸੋ ਜੀ ਆਪਾਂ ਤੁਹਾਨੂੰ ਉਹ ਵੀ ਦੱਸਦੇ ਜਾਈਏ। ਤੁਸੀਂ ਵੋਟ ਪਰਸੈਂਟੇਜ ਦੀ ਜਗਮੋਹਨ ਜੀ ਗੱਲ ਕਰ ਰਹੇ ਸੀਗੇ। ਸੋ ਹੁਣ ਤੱਕ ਜਿੰਨੀ ਕਾਊਂਟਿੰਗ ਹੋਈ ਆ 42% 42% ਵੋਟ ਆਮ ਆਦਮੀ ਪਾਰਟੀ ਨੂੰ ਜਿਹੜੀ ਉਹ ਪਈ। ਇਹ ਬਹੁਤ ਰਿਕਾਰਡ ਤੋੜ ਵੋਟ ਆ ਇਹ, ਨਹੀਂ ਤਾਂ ਯੂਜਲੀ ਜਿੱਤਣ ਵਾਲੀ ਪਾਰਟੀ 30-32-33% ਵੋਟ ਦੇ ਉੱਤੇ ਜਿਹੜੀ ਉਹ ਰਹਿੰਦੀ ਹੈ। ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ, ਰਿਕਾਰਡ ਤੋੜ ਜਿਹੜੀ ਹੈ ਇਸ ਵਾਰ ਇਹਨਾਂ ਨੂੰ ਜਿਹੜੀ ਇਹ ਵੋਟ ਪਈ ਆ। ਅਕਾਲੀ ਦਲ, ਭਾਜਪਾ ਉਹ ਕਾਫੀ ਪਿੱਛੇ ਰਹਿ ਗਏ। ਦੂਜੇ ਨੰਬਰ ਦੇ ਉੱਤੇ ਜਿਹੜੀ ਅਕਾਲੀ ਦਲ ਆਈ ਥਿੰਕ ਫਿਰ ਵੀ ਜਿਹੜੀ ਉਹ ਮੈਂ ਬੜਾ ਹੈਰਾਨ ਆ ਵੀ ਉਹ ਉਹਨਾਂ ਦੀ ਆਈ ਹੈਗੀ ਆ। ਉਹ 18% ਵੋਟ ਜਿਹੜੀ ਉਹ ਲੈ ਗਏ ਨੇ, 22% ਸੌਰੀ ਕਾਂਗਰਸ ਵਾਲੇ ਲੈ ਗਏ ਨੇ, ਅਤੇ 18% ਜਿਹੜੇ ਅਕਾਲੀ ਦਲ ਵਾਲੇ ਜਿਹੜੇ ਆ ਉਹ ਵੋਟ ਲੈ ਗਏ ਨੇ। 5 ਕਰੋੜ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ, 50 ਲੱਖ ਵੋਟ ਆਮ ਆਦਮੀ ਪਾਰਟੀ ਨੂੰ, 27 ਲੱਖ ਵੋਟ ਕਾਂਗਰਸ ਨੂੰ ਅਤੇ 21 ਲੱਖ ਵੋਟ ਜਿਹੜੀ ਆ ਅਕਾਲੀ ਦਲ ਨੂੰ ਹੁਣ ਤੱਕ ਜਿਹੜੀ ਪੈ ਚੁੱਕੀ ਆ। ਜੀ ਮਾਝਾ ਬ੍ਰਿਗੇਡ ਦੇ ਵਿੱਚੋਂ ਫਤਿਹਗੜ੍ਹ ਚੂੜੀਆਂ ਤੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਲਮੋਸਟ ਕੀ ਜਿੱਤ ਡਿਕਲੇਅਰ ਹੀ ਉਹਨਾਂ ਦੀ ਹੋ ਗਈ ਹੈ। 17 ਰਾਊਂਡ ਦੀ ਜਿਹੜੀ ਰਿਜ਼ਲਟ ਸੀ ਉਹ ਕਾਊਂਟ ਹੋ ਗਿਆ। ਉਹਨਾਂ ਦੇ 46,148 ਵੋਟਾਂ ਜਿਹੜੀਆਂ। ਸੋ ਮਾਝਾ ਬ੍ਰਿਗੇਡ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਚੱਲਦੇ ਹੁੰਦੇ ਜਿਹੜੇ ਮਾਝੇ ਦੇ ਮੈਂਬਰ ਸੀ, ਉਹਨਾਂ ਵਿੱਚ ਆਪਣੇ ਬਾਜਵੇ ਹੁਣੀ, ਤ੍ਰਿਪਤ ਰਜਿੰਦਰ ਬਾਜਵਾ, ਸੁਖੀ ਰੰਧਾਵਾ ਅਤੇ ਇੱਕ ਬਰਿੰਦਰਮੀਤ ਸਿੰਘ ਪਾੜਾ। ਬਰਿੰਦਰਮੀਤ ਸਿੰਘ ਪਾੜਾ ਬਹੁਤ ਥੋੜ੍ਹੀ ਵੋਟਾਂ ਨਾਲ ਪਿੱਛੇ ਚੱਲ ਰਹੇ, ਪਰ ਤ੍ਰਿਪਤ ਰਜਿੰਦਰ ਬਾਜਵਾ ਜਿੱਤ ਚੁੱਕੇ ਆ ਅਤੇ ਨਾਲ ਦੀ ਨਾਲ ਫਤਿਹਗੜ੍ਹ ਚੂੜੀਆਂ ਦਾ ਸੁਖੀ ਰੰਧਾਵਾ ਜਿਹੜੇ ਆ ਉਹ ਥੋੜ੍ਹੀ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ। ਜੀ ਅਤੇ ਅਗਲੇ ਆਪਣੇ ਕਾਲਰ ਉਹਨਾਂ ਨਾਲ ਗੱਲ ਕਰਦੇ ਹਾਂ। ਗੁਰਮੁਖ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ। ਮੈਂ ਸ੍ਰੀ ਹਰਗੋਬਿੰਦਪੁਰ ਬਾਰੇ ਪੁੱਛਣਾ ਸੀਗਾ ਕੀ ਪੋਜੀਸ਼ਨ ਆ ਉੱਥੇ ਜਲੰਧਰ ਕੈਂਟ ਦੀ। ਜੀ ਉੱਥੇ ਜੀ 11 ਰਾਊਂਡ ਦੀ ਵੋਟਿੰਗ ਹੋ ਗਈ ਆ। 11 ਰਾਊਂਡ ਦੀ ਰਿਜ਼ਲਟ ਆ ਚੁੱਕੇ, ਕਾਊਂਟਿੰਗ ਹੋ ਚੁੱਕੀ ਆ। ਮਾਫੀ ਚਾਹੁੰਦਾ, ਕਾਫੀ ਟਾਈਮ ਹੋ ਗਿਆ, ਲੇਟ ਹੋ ਗਿਆ ਨਾ ਹੁਣ ਥੋੜਾ ਜੀ। ਉੱਥੇ 17 ਟੋਟਲ ਰਾਊਂਡ ਆ, ਉਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ 35,684 ਵੋਟਾਂ ਦੇ ਨਾਲ ਅਮਰਪਾਲ ਸਿੰਘ ਸ਼੍ਰੀ ਹਰਗੋਬਿੰਦਪੁਰ ਤੋਂ ਅੱਗੇ ਆ। ਨੰਬਰ 2 ਦੇ ਉੱਤੇ ਰਾਜਨਵੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ 25,000 ਫਰਕ ਬਹੁਤ ਜ਼ਿਆਦਾ 10,000 ਦਾ ਵਾ, ਅਤੇ ਮਨਦੀਪ ਸਿੰਘ ਇੰਡੀਅਨ ਨੈਸ਼ਨਲ ਕਾਂਗਰਸ ਸਿਰਫ 17,000 ਵੋਟ ਲੈ ਕੇ ਤੀਜੇ ਨੰਬਰ ਦੇ ਉੱਤੇ ਚੱਲ ਰਿਹਾ। ਕੈਂਟ ਦੀ ਸਥਿਤੀ ਬਹੁਤ ਜਿਹੜੇ ਸਿੰਘ ਫਸੇ ਨੇ, 500 ਵੋਟ ਦਾ ਸਿਰਫ ਫਰਕ ਆ ਪ੍ਰਗਟ ਸਿੰਘ ਅਤੇ ਸੁਰਿੰਦਰ ਸਿੰਘ ਸੋਢੀ ਉਹਨਾਂ ਦਾ। ਸੋਢੀ ਹੁਣੀ 500 ਵੋਟ ਦੇ ਨਾਲ ਉਹਨਾਂ ਤੋਂ ਜਿਹੜਾ ਤਕਰੀਬਨ ਲੀਡ ਕਰ ਰਹੇ ਆ। 23,643 ਜਿਹੜੇ ਆ ਸੁਰਿੰਦਰ ਸਿੰਘ ਸੋਢੀ ਆਮ ਆਦਮੀ ਪਾਰਟੀ, ਅਤੇ ਪ੍ਰਗਟ ਸਿੰਘ ਪਵਾਰ ਇੰਡੀਅਨ ਨੈਸ਼ਨਲ ਕਾਂਗਰਸ 23,160 ਦੇ ਉੱਤੇ ਚੱਲ ਰਹੇ ਆ। ਇੱਕ ਅੰਮ੍ਰਿਤਸਰ ਈਸਟ, ਹਾਂਜੀ ਸਿੱਧੂ ਅੰਮ੍ਰਿਤਸਰ ਤੋਂ, ਹਾਂਜੀ ਉਹੀ ਦੱਸ ਰਹੇ ਸੀ। ਅੰਮ੍ਰਿਤਸਰ ਈਸਟ ਤੋਂ 9ਵੇਂ ਰਾਊਂਡ ਦੀ ਜਿਹੜੇ ਅਜੇ ਤੱਕ ਗਿਣਤੀ ਹੋ ਚੁੱਕੀ ਹੈ, ਜਿਸ ਦੇ ਵਿੱਚ ਜੀਵਨਜੋਤ ਕੌਰ 28,000 ਵੋਟ, ਅਤੇ ਉਸ ਤੋਂ 5,000 ਵੋਟ ਪਿੱਛੇ 23,000 ਦੇ ਉੱਤੇ ਨਵਜੋਤ ਸਿੰਘ ਸਿੱਧੂ, ਅਤੇ ਉਸ ਤੋਂ 5,000 ਵੋਟ ਪਿੱਛੇ ਬਿਕਰਮ ਸਿੰਘ ਮਜੀਠੀਆ। ਜੀ 19,000 ਵੋਟ। ਮਿਹਰਬਾਨੀ ਜੀ, ਮਿਹਰਬਾਨੀ। ਅਮਨ ਸ਼ਰਮਾ। ਭਾਈ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਂ ਪੁੱਛਣਾ ਖੰਨੇ ਤੇ ਪਹਿਲ ਦਾ ਦੱਸ ਸਕਦੇ ਜ਼ਰੂਰ ਦੱਸਦੇ ਹਾਂ ਜੀ। ਖੰਨੇ ਦਾ ਤੇ ਹੋਰ ਕਿਸ ਦਾ? ਪਾਇਲ ਤੋਂ ਉੱਤੋਂ ਜੀ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰ ਉਹ ਜਿੱਤ ਰਹੇ ਸੀ। ਸੋ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇੱਕ ਹਿਸਾਬ ਦੇ ਨਾਲ ਯਕੀਨੀ ਮੰਨੀ ਜਾਵੇ। ਤਰੁਣਪ੍ਰੀਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ 58,624 ਵੋਟ ਦੇ ਨਾਲ ਲੀਡ ਕਰ ਰਹੇ ਆ। 13 ਰਾਊਂਡ ਕਾਊਂਟ ਹੋ ਗਏ ਆ ਅਤੇ 14ਵਾਂ ਕਾਊਂਟ ਇੱਕ ਰਾਊਂਡ ਰਹਿ ਗਿਆ ਸਿਰਫ ਗਿਣਨ ਵਾਲਾ, ਉਹਦੇ ਵਿੱਚ ਇੰਨੀ ਵੋਟ ਤਾਂ ਨਹੀਂ ਨਿਕਲੂਗੀ। ਅਤੇ ਦੂਜੇ ਨੰਬਰ 'ਤੇ ਜਸਦੀਪ ਕੌਰ ਸ਼੍ਰੋਮਣੀ ਅਕਾਲੀ ਦਲ ਵਾਲੇ ਜਿਹੜੇ 24,747 ਦੇ ਆ। ਸੋ
ਅਸੀਂ ਗੱਲ ਕਰਦੇ ਹਾਂ ਹੁਣ ਪਾਇਲ ਹਲਕੇ ਦੀ, ਤੇ ਉੱਥੋਂ ਮਨਵਿੰਦਰ ਸਿੰਘ ਗਿਆਸਪੁਰ ਕਾਫੀ ਗਿਣਤੀ ਦੇ ਨਾਲ ਅੱਗੇ ਚੱਲ ਰਹੇ ਆ। ਸੋ ਟੋਟਲ 15 ਰਾਊਂਡ ਦੇ ਵਿੱਚੋਂ 10 ਰਾਊਂਡ ਕਾਊਂਟ ਹੋ ਚੁੱਕੇ ਆ, ਜਿਨ੍ਹਾਂ ਵਿੱਚ ਉਹ 43,500 ਵੋਟ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਪਈ ਆ। ਅਤੇ ਜਿਹੜੇ ਨੰਬਰ 2 ਦੇ ਉੱਤੇ ਕਾਫੀ ਪਿੱਛੇ ਹੀ ਉਹਨਾਂ ਤੋਂ ਚੱਲ ਰਹੇ ਆ, ਉਹ ਹੈਗੇ ਆ ਲਖਵੀਰ ਸਿੰਘ ਕਾਂਗਰਸ ਦੇ, ਅਤੇ ਤੀਜੇ ਨੰਬਰ 'ਤੇ ਜਿੱਤਿਆ ਸੀ ਜੀ ਜੀ। ਸੋ ਇਹ ਵੀ ਦੱਸ ਦਈਏ ਕਿ ਜਿਹੜੇ ਗਿਆਸਪੁਰਾ ਉਹੀ ਆ ਜਿਨ੍ਹਾਂ ਨੇ ਹੋਂਦ ਚਿੱਲੜ ਜਿਹੜਾ ਕਾਂਡ ਸੀ 1984 ਦੇ ਵਿੱਚ ਹਰਿਆਣੇ ਦੇ ਵਿੱਚ ਗੁੜਗਾਉਂ ਜ਼ਿਲ੍ਹੇ ਦੇ ਵਿੱਚ ਸਿੱਖਾਂ ਦਾ ਪਿੰਡ ਸੀ, ਉਹ ਸਾਰਾ ਹੀ ਦਸਤਾਵੇਜ਼ੀ ਜਿਹੜੇ ਆ ਉਹ ਲੈ ਕੇ ਆਏ ਸੀਗੇ ਵੀ ਉਹਨਾਂ ਨੇ ਕੀਤਾ ਸੀਗਾ ਕਿਸ ਤਰੀਕੇ ਨਾਲ ਉੱਥੇ ਦੇ ਪਿੰਡ ਦੇ ਲੋਕਾਂ ਨੂੰ 84 ਦੇ ਵਿੱਚ ਕਤਲੇਆਮ ਉੱਥੇ ਕੀਤਾ ਗਿਆ ਸੀ ਜੀ। ਅਗਲੇ ਕਾਲਰ ਰਣਜੀਤ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਆਪਣੇ ਸ਼ਾਹਕੋਟ ਦਾ ਦੱਸੋ ਮਾੜਾ ਜਿਹਾ। ਤਾਂ ਇੱਕ ਖਹਿਰਾ ਸਾਹਿਬ ਵੀ ਜਿੱਤ ਗਿਆ 9,838 ਵੋਟਾਂ ਦੇ ਨਾਲ। ਜੀ ਜੀ ਬਿਲਕੁਲ, ਭਲੱਥ ਦਾ ਜਿੱਦਾਂ ਆ ਉਹ ਆ ਗਿਆ ਜੀ ਫੈਸਲਾ, ਤੁਸੀਂ ਸਹੀ ਗੱਲ ਆਖੀ ਆ। 37,000 ਤੇ 99 ਵੋਟ ਜਿਹੜੀ ਆ ਇਹ ਪਈ ਆ ਸੁਖਪਾਲ ਖਹਿਰਾ ਨੂੰ। ਬੀਬੀ ਜਗੀਰ ਕੌਰ ਨੂੰ ਜਿਹੜੇ 27,885 ਦੇ ਉੱਤੇ ਜਿਹੜੀ ਉਹ ਦੂਜੇ ਨੰਬਰ ਦੇ ਉੱਤੇ ਜਿਹੜੀ ਉਹ ਰਹੀ। ਤੇ ਰਹੀ ਗੱਲ ਸ਼ਾਹਕੋਟ ਦੀ, ਤੁਸੀਂ ਸ਼ਾਹਕੋਟ ਦੀ ਗੱਲ ਕੀਤੀ, ਸ਼ਾਹਕੋਟ ਦੇ ਵਿੱਚ ਹਰਦੇਵ ਸਿੰਘ ਲਾਡੀ ਕਾਂਗਰਸ ਦੇ ਉਹ ਕਾਫੀ ਅੱਗੇ ਚੱਲ ਰਹੇ। ਸੋ 40,000 ਦੇ ਕਰੀਬ ਵੋਟ ਉਹਨਾਂ ਕੋਲ, ਅਤੇ ਨੰਬਰ 2 ਦੇ ਉੱਤੇ ਬਚਿੱਤਰ ਸਿੰਘ ਘੁਆੜ ਅਕਾਲੀ ਦਲ ਦੇ 30,000 ਵੋਟ ਲੈ ਕੇ ਦੂਜੇ ਨੰਬਰ ਤੇ। ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਰਤਨ ਸਿੰਘ ਚੱਲ ਰਹੇ ਆ 22,000 ਵੋਟ। ਠੀਕ ਹੈ ਜੀ, ਥੈਂਕ ਯੂ ਜੀ। ਜੀ ਜੀ ਸਰੋਤਿਓ, ਤੁਸੀਂ ਵੀ ਕਾਲ ਕਰ ਸਕਦੇ ਹੋ 408 272 5200 4082725200। ਸੋ ਰਾਜਗਰ ਜੀ, ਇੱਕ ਚੀਜ਼ ਇਹਦੇ 'ਚ ਵੇਖਣ ਵਾਲੀ ਹੈ ਕਿ ਹੁਣ ਅਸੀਂ 3 ਪਿਛਲੀਆਂ ਇਲੈਕਸ਼ਨਾਂ ਦੇਖ ਲਈਆਂ, ਉਹਦੇ ਵਿੱਚ ਵਿਧਾਨ ਸਭਾ ਦੀਆਂ ਜਿਹੜੇ ਆਜ਼ਾਦ ਉਮੀਦਵਾਰ ਉਹਨਾਂ ਦਾ ਜੋ ਕੁਛ ਰਿਹਾ ਨਹੀਂ ਪਿਛਲੀ। ਉਹ ਜਿਹੜਾ ਕਿਹਦਾ ਮੁੰਡਾ ਸੋਢੀ ਦਾ ਕਿ ਰਾਣੇ ਦਾ, ਉਹ ਤਾਂ ਚਲੋ ਹੁਣ ਰਾਣਾ ਸੋਢੀ ਦੀ ਗੱਲ ਆ ਨਾ ਜੀ, ਗੁਰਜੀਤ। ਉੱਦਾਂ ਨਹੀਂ ਕਿਸੇ ਦਾ ਆਧਾਰ ਜਿਹੜਾ ਆ ਉਹ ਬਹੁਤ ਘੱਟ ਜਿਹੜਾ ਆਪਾਂ ਕਹਿ ਸਕਦੇ। ਇੱਕ ਉਹਦਾ ਕਾਰਨ ਇਹ ਵੀ ਮੰਨਿਆ ਜਾ ਸਕਦਾ ਕਿਉਂਕਿ ਸਾਰੇ ਕਹਿੰਦੇ ਕਿ ਇਲੈਕਸ਼ਨਾਂ ਲੜਨੀਆਂ ਪੰਜਾਬ ਦੇ ਵਿੱਚ ਮਹਿੰਗੀਆਂ ਹੀ ਬਹੁਤ ਆ। ਮੈਂ ਨਾ ਵੀ ਕਿਤੇ ਵੀ ਹੁਣ ਮਹਿੰਗੀਆਂ ਬਹੁਤ ਆ, ਪਰ ਇਸ ਵਾਰ ਜਿਸ ਹਿਸਾਬ ਨਾਲ ਹਨੇਰੀ ਚੱਲੀ ਆ ਕਈਆਂ ਦਾ ਉੱਦਾਂ ਵੀ ਦਾ ਲੱਗਾ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ। ਪਰ ਇੰਡੀਪੈਂਡੈਂਟ ਤਾਂ ਬਹੁਤ ਔਖਾ, ਹੁਣ ਜਿੱਦਾਂ ਆਪਾਂ ਮੋੜ ਦੀ ਗੱਲ ਕਰਦੇ ਹੁਣ ਲੱਖੇ ਦੀ ਕਰਦੇ ਸੀ, ਜ਼ੋਰ ਇਹਨਾਂ ਹੋਣ ਦੇ ਬਾਵਜੂਦ ਵੀ ਲੱਖੇ ਸਿਧਾਣੇ 19,000 ਵੋਟਾਂ ਪਈਆਂ, ਜਦ ਕਿ ਜਿਹੜਾ ਨੰਬਰ 1 ਦੇ ਉੱਤੇ ਚੱਲ ਰਿਹਾ ਉਹਦੀ ਲੀਡ ਹੀ ਬਹੁਤ ਜ਼ਿਆਦਾ, ਉਹਦੀ 40,000 ਦੇ ਕਰੀਬ ਲੀਡ ਆ ਜੀ। ਸੋ 20,000 ਦਾ ਜਿਹੜਾ ਹੁਣ ਫਰਕ ਤੋੜਨਾ ਉਹ ਤੇ ਨਾਮੁਮਕਿਨ ਜੀ। ਗਰੇਵਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਆਪਣੇ ਹਲਕਾ ਨਕੋਦਰ ਤੋਂ ਆਪਣੇ ਨਵਜੋਤ ਦਈਆ ਖੜੇ ਸੀਗੇ, ਉਹਨਾਂ ਦਾ ਵੀ ਕਿਸ ਤਰ੍ਹਾਂ ਕੀ ਬਣਿਆ ਜੀ? ਨਕੋਦਰ ਤੋਂ ਜੀ ਇਸ ਟਾਈਮ ਤੇ 13 ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ 18 ਦੇ ਵਿੱਚੋਂ, ਤੇ 13 ਰਾਊਂਡ ਦੇ ਵਿੱਚੋਂ ਇੰਦਰਜੀਤ ਕੌਰ ਮਾਨ ਆਮ ਆਦਮੀ ਪਾਰਟੀ ਦੇ 30,000 ਵੋਟਾਂ ਲੈ ਕੇ ਅੱਗੇ, ਪਰ ਬਿਲਕੁਲ ਹੀ ਨਾਲ ਹੀ ਉਹਨਾਂ ਦੇ ਪਿੱਛੇ ਗੁਰਪ੍ਰਤਾਪ ਸਿੰਘ ਵਡਾਲਾ ਅਕਾਲੀ ਦਲ ਦੇ 29,186 ਵੋਟਾਂ। ਸੋ ਤਕਰੀਬਨ ਕੋਈ 1,500 ਵੋਟ ਦੇ ਫਰਕ ਨੇ, 2,000 ਦੇ ਫਰਕ ਦੇ ਨਾਲ ਪਿੱਛੇ ਚੱਲ ਰਹੇ। ਨਵਜੋਤ ਦਾਈਆ ਜਿਹੜੇ ਉਹ ਤੀਜੇ ਨੰਬਰ ਤੇ 26,000 ਦੇ ਵੋਟਾਂ ਦੇ ਨਾਲ ਚੱਲ ਰਹੇ ਆ ਜੀ। ਓਕੇ ਜੀ ਭਾਜੀ, ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ। ਮਨਦੀਪ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਾਈ ਮੈਂ ਦੋ ਬੰਦੇ ਦਾ ਪੁੱਛਣਾ ਸੀਗਾ, ਲੱਖੇ ਸਿਧਾਣੇ ਦਾ ਤੇ ਸਿੱਧੂ ਮੂਸੇਵਾਲੇ ਦਾ ਜੀ, ਕੀ ਬਣਿਆ ਜੀ? ਜੀ ਦੋਹੇ ਪਿੱਛੇ ਚੱਲ ਰਹੇ ਆ। ਲੱਖਾ ਸਿਧਾਣਾ 19,000 ਵੋਟਾਂ ਦੇ ਨਾਲ ਮੌੜ ਮੰਡੀ ਤੋਂ, ਤੇ ਜਿਹੜਾ ਪ੍ਰਾਇਮਰੀ ਉਹ 20,000 ਦਾ ਫਰਕ ਆ ਜੀ ਫਸਟ ਵਾਲੇ ਨਾਲੋਂ ਜੀ। ਤੇ ਆਲਮੋਸਟ ਤੁਸੀਂ ਸਮਝੋ ਕਿ ਮਾਨਸਾ ਹਲਕੇ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਆਮ ਆਦਮੀ ਪਾਰਟੀ ਦੇ ਜਿੱਤ ਹੀ ਜਾਣਗੇ ਕਿਉਂਕਿ 76,000 ਤੇ ਚੱਲ ਰਹੇ ਨੇ, ਤੇ ਦੂਜੇ ਨੰਬਰ ਤੇ ਸਿੱਧੂ ਮੂਸੇਵਾਲਾ 28,000 ਵੋਟ ਤੋਂ, ਤੇ 12 ਰਾਊਂਡ ਜਿਹੜੇ ਜੀ ਇੱਥੇ ਹੋ ਚੁੱਕੇ ਆ, ਸਿਰਫ 4 ਰਾਊਂਡ ਬਚੇ। ਡਾਕਟਰ ਵਿਜੇਂਦਰ ਸਿੰਗਲਾ ਜਿੱਤੇ ਸਮਝੋ। ਧੰਨਵਾਦ ਜੀ। ਥੈਂਕ ਯੂ ਜੀ। ਅਵਤਾਰ ਸਿੰਘ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਸਾਹਨੇਵਾਲ ਦਾ ਪੁੱਛਣਾ ਚਾਹੁੰਦਾ ਸੀ ਵਿਦ ਕਾਊਂਟਿੰਗ। ਸਾਹਨੇਵਾਲ ਦਾ ਜੀ ਸਾਹਨੇਵਾਲ ਦਾ 14 ਰਾਊਂਡ ਹੋ ਗਏ ਨੇ ਜੀ, ਗਿਣਤੀ ਹੋਈ ਆ। ਹਰਦੀਪ ਸਿੰਘ ਮੁੰਡੀਆਂ ਆਮ ਆਦਮੀ ਪਾਰਟੀ 42,733, ਵਿਕਰਮ ਸਿੰਘ ਬਾਜਵਾ ਕਾਂਗਰਸ 30,040, ਤੇ ਸ਼ਰਨਜੀਤ ਢਿੱਲੋਂ ਅਕਾਲੀ ਦਲ 28,729। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਜਿਹੜੇ ਗਰਚਾ ਆ ਹਰਪ੍ਰੀਤ ਸਿੰਘ, ਉਹ ਵੀ 10,755 ਵੋਟ ਲੈ ਗਏ ਨੇ ਜੀ। ਮਿਹਰਬਾਨੀ ਜੀ। ਓਕੇ ਜੀ, ਥੈਂਕ ਯੂ। ਇੱਕ ਅਪਡੇਟ ਵੈਸੇ ਦੇ ਰਹੇ ਹਾਂ, ਰਾਊਂਡ 11 ਦੀ ਰਿਜ਼ਲਟ ਆਏ ਹੈ ਗਿੱਦੜਬਾਹਾ
ਰਾਜਾ ਵੜਿੰਗ ਤੇ ਹਰਦੀਪ ਸਿੰਘ ਡਿੰਪੀ ਉਹਨਾਂ ਦਾ ਮੁਕਾਬਲਾ ਜਿਹੜਾ ਇੱਥੇ ਚੱਲ ਰਿਹਾ ਤੇ ਪਿਛਲੇ ਕੁਛ ਰਾਊਂਡਾਂ ਦੇ ਵਿੱਚ ਰਾਜਾ ਵੜਿੰਗ ਕਾਫੀ ਲੀਡ ਲੈ ਕੇ ਆਏ ਨੇ ਤੇ ਹਜੇ ਦੂਸਰੇ ਨੰਬਰ ਤੇ ਨਹੀਂ, ਪਰ ਫਰਕ ਸਿਰਫ 400 ਵੋਟ ਦਾ ਇਹ ਤਾਂ ਕਾਫੀ ਗਹਿ ਵਿੱਚ ਮੁਕਾਬਲਾ ਚੱਲਦਾ ਬਿਲਕੁਲ ਜੀ ਬਿਲਕੁਲ। ਇਹ ਹੁਣ ਦੇਖੋ ਜੀ ਅੱਗੇ ਕੀ ਬਣਦਾ ਅਗਲੇ 2 ਰਾਊਂਡ ਕਿੱਧਰ ਨੂੰ ਭੁਗਤਦੇ ਆ ਇਸ ਤੇ ਕਾਫੀ ਡਿਪੈਂਡ ਕਰੂ ਜੀ। ਸੋ ਜਿਹੜੇ ਬੈਂਸ ਭਰਾ ਸੀ ਇਸ ਵਾਰੀ ਉਹ ਤਕਰੀਬਨ ਆਜ਼ਾਦ ਕਾਫੀ ਸਮੇਂ 2 ਵਾਰੀਆਂ ਤੋਂ ਆਜ਼ਾਦ ਜਿੱਤਦੇ ਰਹੇ ਆ, ਪਰ ਇਸ ਵਾਰੀ ਉਹਨਾਂ ਦੋਹਾਂ ਦਾ ਜਿਹੜਾ ਰਿਕਾਰਡ ਆ ਉਹ ਬਾਹਲਾ ਹੀ ਪਿੱਛੇ ਚਲਾ ਗਿਆ। ਸੋ ਤੀਜੇ ਨੰਬਰ ਅਜਨਾਲੇ ਦਾ ਦੱਸਣਾ ਜੀ, ਅਜਨਾਲੇ ਦਾ ਜੀ ਮੁੰਡੇ ਅਜਨਾਲੇ ਵਾਲ ਦੇ ਤੇ ਇਹ ਜਿਹੜੀ ਆ 34,548 ਵੋਟ ਦੇ ਨਾਲ ਕੁਲਦੀਪ ਢਾਲੀਵਾਲ ਆਮ ਆਦਮੀ ਪਾਰਟੀ ਦਾ ਅੱਗੇ ਚੱਲਦਾ। ਦੂਜੇ ਤੇ ਅਮਰਪਾਲ ਬੋਨੀ ਅਜਨਾਲਾ 28,739 ਵੋਟ ਦੂਜੇ ਨੰਬਰ ਤੇ। ਥੈਂਕ ਯੂ ਜੀ। ਸੋ ਅਮਰਗੜ੍ਹ ਹਲਕੇ ਦੀ ਦੁਬਾਰਾ ਗੱਲ ਕਰੀਏ, ਉੱਥੇ ਕਾਊਂਟਿੰਗ ਹੋਰ ਵਧੀਆ। ਸੋ 10 ਰਾਊਂਡ ਹੋ ਚੁੱਕੇ ਉੱਥੇ। ਸੋ 25,756 ਵੋਟ ਸਿਮਰਨਜੀਤ ਸਿੰਘ ਮਾਨ ਨੂੰ ਤੇ 31,482। ਸੋ ਜਿਹੜਾ ਫਰਕ ਆ ਤਕਰੀਬਨ 6,000 ਵੋਟ ਜੀ। ਮੱਖਣ ਸਿੰਘ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਆਪਣੇ ਇੱਕ ਤਾਂ ਬੇਨਤੀ ਕਰਨੀ ਚਾਹੁੰਦਾ, ਪੁੱਛਣਾ ਚਾਹੁੰਦਾ ਵੀ ਇਹ ਆਪੋਜੀਸ਼ਨ ਵੀ ਕੁਝ ਹੋਊਗੀ ਜੋ ਕੌਣ ਬਣੂਗਾ, ਕਿਹਦੀ ਆਪੋਜੀਸ਼ਨ ਹੋਊਗੀ ਜੀ? ਇਸ ਵੇਲੇ ਤਾਂ ਕਾਂਗਰਸ ਹੀ ਲੱਗ ਰਹੀ ਹੈ, ਪਰ ਬੜੀ ਵੀਕ ਆਪੋਜੀਸ਼ਨ ਆ ਜੀ। ਬਹੁਤ ਵੀਕ ਹੋਊਗੀ ਜੀ ਮੇਰੇ ਹਿਸਾਬ ਨਾਲ ਤਾਂ। 12-13 ਸੀਟਾਂ ਦੇ ਨਾਲ ਤੇ ਕੀ ਉਹਨਾਂ ਨੇ ਅਪੋਜ਼ ਕੀ ਇਸ ਚੀਜ਼ ਨੂੰ ਜਿਹੜਾ ਉਹ ਕਰ ਲੈਣਾ। ਇਹ ਤਾਂ ਜਿੱਦਾਂ ਜੋਗੀ ਦਾ ਰਾਜ ਚੱਲਿਆ ਜੀ, ਮਰਜ਼ੀ ਚੱਲਦੀ ਆ ਉੱਥੇ। ਇਹ ਹੁਣ ਦੇਖੋ, ਇਹ ਤੋਂ ਸੁਨਹਿਰੀ ਮੌਕਾ ਵੀ ਜੇ ਵੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਮਿਲਣਾ ਨਹੀਂ। ਜੇ ਆਪਾਂ ਦੇਖਿਆ ਜਾਵੇ ਵੀ ਜਿਹੜਾ ਵੀ ਬਿੱਲ ਪਾਸ ਕਰਨਾ ਚਾਹੁੰਦੇ ਆ ਜਾਂ ਜੋ ਵੀ ਪਾਲਿਸੀ ਜਿਹੜੀ ਉਹ ਲਿਆਉਣਾ ਚਾਹੁੰਦੇ ਆ, ਸੋ ਉਹਨਾਂ ਦੇ ਕੋਲ ਮੌਕਾ ਜਿਹੜਾ ਹੈ ਉਹ ਕਾਫੀ ਭਰਪੂਰ ਹੈਗਾ ਆ। ਲਾਈਕ ਬਹੁਤ ਹੀ ਤਗੜੀ ਜਿਹੜੀ ਮੈਜੋਰਟੀ ਜਿਹੜੀ ਇਹਨਾਂ ਕੋਲ 2/3 ਤੋਂ ਉੱਤੇ ਦਾ ਬਹੁਮਤ ਜਿਹੜਾ ਹੈਗਾ ਤੇ ਕੋਈ ਵੀ ਇਹਨਾਂ ਨੂੰ ਬਿੱਲ ਪਾਸ ਕਰਨ ਦੇ ਵਿੱਚ ਮੁਸ਼ਕਲ ਨਹੀਂ ਹੋਣੀ ਚਾਹੀਦੀ ਜੀ। ਸੋ ਇਹਦੇ ਨਾਲ ਹੀ ਨਵਾਂ ਸ਼ਹਿਰ ਦਾ ਜੀ ਦੱਸਦੇ ਹਾਂ ਜੀ। ਸੋ ਜਦੋਂ ਤੱਕ ਤੁਸੀਂ ਨਵੇਂ ਸ਼ਹਿਰ ਦਾ ਸਰਚ ਕਰਦੇ ਹੋ, ਸੁਖਬੀਰ ਬਾਦਲ ਜਲਾਲਾਬਾਦ ਤੋਂ ਹਾਰ ਚੁੱਕੇ ਆ ਜੀ। ਲਓ ਜੀ, ਇਹ ਤਾਂ ਕਈਆਂ ਨੂੰ ਬਹੁਤ ਖੁਸ਼ੀ ਜਿਹੜੀ ਇਸ ਦੇ ਵਿੱਚ ਜਿਹੜੀ ਉਹ ਹੋਣੀ ਆ। 10 ਰਾਊਂਡ ਹੋਏ ਜੀ ਨਵਾਂ ਸ਼ਹਿਰ ਦੇ ਵਿੱਚ ਤੇ ਇੱਥੇ ਮੁਕਾਬਲਾ ਕਾਫੀ ਜਿਹੜਾ ਫਸਵਾਂ ਆ। ਬਹੁਜਨ ਸਮਾਜ ਪਾਰਟੀ ਦੇ ਇਸ ਟਾਈਮ ਡਾਕਟਰ ਨਛੱਤਰਪਾਲ ਉਹ ਅੱਗੇ ਚੱਲ ਰਹੇ ਨੇ 24,271। 22,544 ਵੋਟ ਦੇ ਨਾਲ ਆਮ ਆਦਮੀ ਪਾਰਟੀ ਦੇ ਲਲਿਤ ਬਾਲੂ ਇਹ ਜਿਹੜੇ ਚੱਲ ਰਹੇ ਨੇ। ਤੁਸੀਂ ਆਜ਼ਾਦ ਉਮੀਦਵਾਰ ਦੀ ਗੱਲ ਕਰ ਰਹੇ ਸੀ, ਇੱਥੇ ਆਜ਼ਾਦ ਉਮੀਦਵਾਰ ਕਾਂਗਰਸ 'ਚੋਂ ਜਿਹੜਾ ਛੇਕਿਆ ਹੋਇਆ ਕਹਿ ਲਓ ਵੀ ਕੱਢਿਆ ਹੋਇਆ ਅੰਗਦ ਸਿੰਘ, ਉਹ ਤੀਜੇ ਨੰਬਰ ਤੇ 20,971 ਵੋਟਾਂ ਦੇ ਨਾਲ ਜਿਹੜਾ ਉਹ ਚੱਲ ਰਿਹਾ ਹੈਗਾ। ਉਧਰ ਟਿਕਟ ਨਹੀਂ ਮਿਲੀ ਸੀ ਜੀ। ਆਮ ਆਦਮੀ ਪਾਰਟੀ ਦਾ ਬੱਲੂ ਆ ਜੀ, ਬਾਲੂ ਨਹੀਂ ਬੱਲੂ ਜੀ, ਲਲਿਤ ਮੋਹਨ ਬੱਲੂ ਜੀ। ਹਾਂਜੀ। ਮਿਹਰਬਾਨੀ ਜੀ। ਥੈਂਕ ਯੂ। ਸੁਖਮਿੰਦਰ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਸੁਖਮਿੰਦਰ ਜੀ। ਹਾਂਜੀ, ਆਪਣੇ ਚੰਨੀ ਸਾਹਿਬ ਦੀ ਕਿੰਨੀਆਂ ਮਿਲੀਆਂ ਉੱਥੇ ਵੋਟਾਂ? ਬੱਕਰੀਆਂ ਪੁੱਛਦੇ ਸੀਗੇ, ਵੋਟਾਂ ਪੁੱਛਦੇ ਸੀਗੇ। ਭਦੌੜ ਤੋਂ ਠੀਕ ਹੈ ਜੀ। ਭਦੌੜ ਤੋਂ ਜੀ ਕਾਫੀ ਪਿੱਛੇ ਰਹਿ ਗਿਆ। ਭਦੌੜ ਤੋਂ 21,838 ਵੋਟਾਂ ਉਹਨਾਂ ਨੂੰ ਮਿਲੀਆਂ ਸਿਰਫ, ਜਦ ਕਿ ਲਾਭ ਸਿੰਘ ਉਗੋ ਕੇ ਆਮ ਆਦਮੀ ਪਾਰਟੀ 52,000 ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੈ। ਚਮਕੌਰ ਸਾਹਿਬ ਤੋਂ ਵੀ ਉਹ 4,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਆਪਣੀ ਫਿਰ ਨਵੀਂ ਚਰਨਜੀਤ ਸਿੰਘ ਤੋਂ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ ਉੱਥੇ, ਤੇ ਦੂਸਰੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਹੋ ਰਹੀ ਜਿਹੜੇ ਚੱਲ ਰਹੇ ਨੇ। ਹੁਣ ਇਹ ਨਹੀਂ ਪਤਾ ਵੀ ਚਰਨਜੀਤ ਸਿੰਘ ਦੇ ਨਾਂ ਦੇ ਇੱਧਰੋਂ ਵੋਟ ਉੱਧਰ ਕਿੰਨੀ ਪਈ ਤੇ ਉੱਧਰੋਂ ਵੋਟ ਇੱਧਰ ਕਿੰਨਿਆਂ ਨੂੰ ਭੁਲੇਖਾ ਜਿਹੜਾ ਵੀ ਪਿਆ ਹੋਣਾ ਵੀ ਨਾ ਤਕਰੀਬਨ ਸੇਮ ਆ ਜੀ। ਥੈਂਕ ਯੂ ਜੀ। ਥੈਂਕ ਯੂ ਜੀ। ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ। ਹਰਮਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਆਮ ਸੌਰੀ ਮੈਂ ਦੁਬਾਰਾ ਆਇਆ, ਕੋਈ ਪਾਬੰਦੀ ਨਹੀਂ ਹੈਗੀ? ਨਾ ਜੀ ਨਾ, ਕੋਈ ਪਾਬੰਦੀ ਨਹੀਂ ਜੀ, ਜਿੰਨੀ ਦੀ ਮਰਜ਼ੀ ਆਓ ਤੁਸੀਂ ਪੁੱਛ ਕੇ ਫਿਰ ਦੁਬਾਰਾ ਉਸੇ ਵੇਲੇ ਆ ਜਾਓ, ਕੋਈ ਚੱਕਰ ਨਹੀਂ। ਆਹੋ, ਮੈਂ ਰਾਜਕਰਪੀ ਜੀ ਇੱਥੇ ਟੈਕਸਸ ਦੇ ਵਿੱਚ ਅਮਰੀਲੋ ਟਰੱਕ ਸਟਾਪ ਤੇ ਰੁਕਿਆ, 2:11 ਹੋ ਗਏ। ਜੀ ਪ੍ਰੋਗਰਾਮ ਸੁਣਦੇ ਆ, ਬਹੁਤ ਧੰਨਵਾਦ ਹੈ ਤੁਹਾਡਾ। ਠੀਕ ਨਾ, ਥੈਂਕ ਯੂ। ਪੁੱਛਣਾ ਚਾਹੁੰਦਾ ਸੀ ਵੀ ਜਿੱਦਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਨਾ ਜੀ, ਹਨਾ, ਪਰਮਾਤਮਾ ਚਾਹੇ, ਜਿਹੜਾ ਮਜੀਠੀਆ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ ਇੰਟਰ ਹੋਇਆ ਨਾ, ਉਹਦਾ ਪਤਾ ਸਾਰਿਆਂ ਨੇ ਦੇਤਾ ਵੀ ਇੱਥੇ ਦਾਖਲ ਹੈ ਨਾ ਜੀ। ਹੁਣ ਕੱਲ ਨੂੰ ਉਹ ਫਿਰ ਨਿਕਲੂਗਾ ਕਿ ਬਾਹਰ, ਕਿ ਜਦੋਂ ਕੀ ਹੋਊਗਾ ਮਸਲਾ ਉਹਦਾ, ਕਿ ਉਹ ਬਾਹਰ ਜ਼ਮਾਨਤ ਤੇ ਆ ਜਾਊਗਾ ਜਾਂ ਉਹ ਅੰਦਰ ਹੋਊਗਾ? ਭਗਵੰਤ ਮਾਨ
ਸੀਐਮ ਬਣ ਜਾਂਦਾ ਜਾਂ ਉਹ ਐਕਸ਼ਨ ਲੈਂਦਾ ਤਾਂ ਉਹਦੇ ਬਾਰੇ ਦੱਸਿਓ ਮੈਨੂੰ ਮਾੜਾ ਵਿੱਚ ਜੀ। ਆਈ ਥਿੰਕ ਇਹਦੇ ਵਿੱਚ ਹਰਵਿੰਦਰ ਜਗਮੋਹਨ ਭਗਵੰਤ ਮਾਨ ਦਾ ਕੋਈ ਏਡਾ ਰੋਲ ਨਹੀਂ ਹੋਊਗਾ ਜਿੱਦਾਂ ਹੁਣ, ਕਿਉਂਕਿ ਜੁਡੀਸ਼ਰੀ ਦੇ ਵਿੱਚ ਜਿਹੜਾ ਇਹ ਕੇਸ ਚੱਲ ਰਿਹਾ, ਅਦਾਲਤਾਂ ਨੇ ਜਿਹੜੇ ਫੈਸਲੇ ਲੈਣੇ ਨੇ, ਗਵਾਹਾਂ ਨੂੰ ਸੁਣ ਕੇ, ਦਸਤਾਵੇਜ਼ਾਂ ਨੂੰ ਦੇਖ ਕੇ, ਸਬੂਤਾਂ ਨੂੰ ਜਿਹੜਾ ਉਹ ਦੇਖ ਕੇ 22 ਤਰੀਕ ਤੱਕ ਤਾਂ ਆਲਰੇਡੀ ਉਸ ਦੀ ਜਿਹੜੀ ਉਹ ਜੇਲ੍ਹ ਦੇ ਵਿੱਚ ਅੰਦਰ ਰਹੂਗਾ। ਫਿਰ ਅਗਲੀ ਦੇਖੋ ਜਿਹੜੀ ਤਰੀਕ ਪੈਂਦੀ ਹੈ, ਅਤੇ ਫਿਰ ਉਸ ਦੇ ਉੱਤੇ ਕੀ ਬਣਦਾ ਹੈਗਾ ਆ। ਇਹ ਜ਼ਰੂਰ ਹੁੰਦਾ ਵੀ ਜਦੋਂ ਸੱਤਾਧਾਰੀ ਪਾਰਟੀ ਨਹੀਂ ਹੁੰਦੀ ਇੱਦਾਂ ਦੇ ਕੇਸਾਂ ਦੇ ਵਿੱਚ ਕਹਿ ਲਓ ਵੀ ਜੱਜ ਵੀ ਚਲੋ ਇਨਸਾਨ ਹੀ ਨੇ, ਉਹਨਾਂ ਨੂੰ ਵੀ ਦਿਸਦਾ ਹੀ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਸ਼ਾਇਦ ਉਸ ਚੀਜ਼ ਦਾ ਜਿਹੜਾ ਅਸਰ ਹੁੰਦਾ ਹੋਵੇ। ਜੀ, ਆਉਣ ਵਾਲੇ ਜੁਡੀਸ਼ਰੀ ਵੀ ਚਲੋ ਕੋਈ ਇੰਡੀਪੈਂਡੈਂਟ ਨਹੀਂ ਹੁੰਦੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਉੱਠ ਪੈਂਦਾ ਸਿਆਸਤ ਦਾ, ਉਧਰ ਨੂੰ ਪਤਾ ਲੱਗੂਗਾ ਕੀ। ਬਾਕੀ ਜੁਡੀਸ਼ਰੀ ਦੇ ਉੱਤੇ ਇਹਨਾਂ ਦੇ ਤਬਾਦਲੇ ਤਾਂ ਫਿਰ ਸਿਆਸਤਦਾਨਾਂ ਦੇ ਹੱਥ ਦੇ ਵਿੱਚ ਹੀ ਹੁੰਦੇ ਆ। ਆਪਾਂ ਦੇਖਿਆ ਪਿਛਲੇ ਵੀ ਕਈ ਸਮਿਆਂ ਦੇ ਵਿੱਚ ਕਈ ਅਹਿਮ ਮੌਕਿਆਂ ਦੇ ਉੱਤੇ ਜੱਜਾਂ ਦੇ ਜਿਹੜੇ ਤਬਾਦਲੇ ਇੱਕੋਦਮ ਕਰ ਦਿੱਤੇ ਹੋ ਜਾਂਦੇ ਰਹੇ ਆ। ਮਾਝੇ ਵਾਲੇ ਭਾਊ ਕੁਛ ਪੁੱਛਦੇ ਨੇ ਬਾਬਕਾਲਾ ਸਾਹਿਬ ਦਾ ਜੇ ਦੱਸਦੇ ਜਾਈਏ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਦਲਬੀਰ ਸਿੰਘ ਟੌਂਗ ਨੇ 8 ਰਾਊਂਡ ਦੀ ਕਾਊਂਟਿੰਗ ਤੋਂ ਬਾਅਦ ਦੇ ਵਿੱਚ 25,592 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਦੇ ਉੱਤੇ ਕਾਂਗਰਸ ਦੇ ਭਲਾਈਪੁਰ ਸੰਤੋਖ ਸਿੰਘ ਭਲਾਈਪੁਰ 16,016 ਵੋਟ ਦੇ ਨਾਲ ਦੂਜੇ ਨੰਬਰ ਦੇ ਉੱਤੇ ਚੱਲ ਰਹੇ ਨੇ। ਅਤੇ ਖਡੂਰ ਸਾਹਿਬ ਦਾ ਜੇ ਤੁਸੀਂ ਦੋਨਾਂ 'ਚ ਕੋਈ ਇੱਕ ਜਾਣਾ ਦੱਸ ਦੇਵੇ। ਖਡੂਰ ਸਾਹਿਬ ਦੇ ਉੱਤੇ 9 ਰਾਊਂਡ ਦੀ ਵੋਟ ਕਾਊਂਟਿੰਗ ਜਿਹੜੀ ਹੋ ਚੁੱਕੀ ਆ, ਅਤੇ ਉਹਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਆ, ਅਤੇ ਬਾਕੀ ਰਣਜੀਤ ਸਿੰਘ ਬ੍ਰਹਮਪੁਰਾ ਅਕਾਲੀ ਦਲ ਦੇ ਅਤੇ ਰਮਨਜੀਤ ਸਿੰਘ ਸਿੱਕੀ ਜਿਹੜੇ ਆ ਕਾਂਗਰਸ ਦੇ, ਉਹਨਾਂ ਦਾ ਆਪਸ ਕੰਪੀਟੀਸ਼ਨ 21,000 ਦੇ ਉੱਤੇ ਚੱਲਦਾ ਪਿਆ ਜੀ। ਸੋ ਚੰਡੀਗੜ੍ਹ ਦੇ ਵਿੱਚ ਕਹਿੰਦੇ ਵੀ ਆਮ ਆਦਮੀ ਪਾਰਟੀ ਵਾਲੇ ਹੋਏ ਨੇ ਇਕੱਠੇ, ਰਾਘਵ ਹੁਣੀ ਚੱਡਾ ਅਤੇ ਜਰਨੈਲ ਸਿੰਘ ਅਤੇ ਹੋਰ ਆਮ ਆਦਮੀ ਪਾਰਟੀ ਦੇ ਸਮਰਥਕ ਇਸ ਟਾਈਮ ਇਕੱਠੇ ਨੇ। ਨਾਅਰੇ ਉੱਥੇ ਲੱਗ ਰਹੇ ਆ, ਭਗਵੰਤ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਇਹ ਇਸ ਟਾਈਮ ਜਿਹੜੇ ਆ ਉਹ ਹਾਲਾਤ ਜਿਹੜੇ ਉਹ ਦੇਖੇ ਜਾ ਰਹੇ ਹੈਗੇ ਆ। ਉੱਧਰ ਹੁਣ ਦੇਖੋ ਸਾਰੇ ਜਣੇ ਆਪੋ ਆਪਣੇ ਬਿਆਨ ਜਿਹੜੇ ਉਹ ਦੇਣਗੇ। ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦੇਣ ਲਈ ਪੰਜਾਬ ਦੇ ਲੋਕਾਂ ਦਾ ਧੰਨਵਾਦ। ਇਹ ਜਿਹੜੇ ਹੋਰਡਿੰਗ ਆ ਉਹ ਹੁਣ ਭਗਵੰਤ ਮਾਨ ਹੁਣਾਂ ਦੇ ਬਾਹਰ ਜਿਹੜੇ ਉਹ ਕਹਿ ਲਓ ਵੀ ਉਹਨਾਂ ਦੇ ਘਰ ਦੇ ਜਾਂ ਉਹਨਾਂ ਦੀ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਜਿਹੜੇ ਉਹ ਲੱਗੇ ਨੇ। ਸੋ ਪਹਿਲਾਂ ਹੀ ਕਹਿੰਦੇ ਵੀ ਉਹਨਾਂ ਨੇ ਪੋਸਟਰ ਆ ਇਹ ਐਡਾ ਵੱਡਾ ਬੋਰਡ ਜਿਹੜਾ ਉਹ ਲਾ ਦਿੱਤਾ ਸੀਗਾ, ਅਜੇ ਸਹੁੰ ਚੱਕਣੀ ਆ, ਅਜੇ ਪੁਸ਼ਟੀ ਜਿਹੜੀ ਆ ਨਤੀਜਿਆਂ ਦੀ ਉਹ ਹੋਣੀ ਹੈਗੀ ਆ। ਸੋ ਅਜੇ ਤੱਕ ਕੋਈ ਸੀਟ ਅਜੇ ਤੱਕ ਜੇ ਆਪਾਂ ਦੇਖਿਆ ਜਾਵੇ ਤਾਂ ਡਿਕਲੇਅਰ ਹੋਣੀਆਂ ਸ਼ੁਰੂ ਹੋਈਆਂ। 5 ਸੀਟਾਂ ਡਿਕਲੇਅਰ ਕੀਤੀਆਂ ਗਈਆਂ ਨੇ, 3 ਆਮ ਆਦਮੀ ਪਾਰਟੀ ਦੇ ਹੱਕ 'ਚ, 1 ਭਾਜਪਾ ਦੇ ਹੱਕ 'ਚ ਅਤੇ 1 ਕਾਂਗਰਸ ਦੇ ਹੱਕ 'ਚ ਜੀ ਹੁਣ ਤੱਕ ਜਿਹੜੀ ਉਹ ਹੋਈ ਆ। 91 ਦੇ ਉੱਤੇ ਆਮ ਆਦਮੀ ਪਾਰਟੀ, ਬਸਪਾ 1, ਭਾਜਪਾ 2, ਆਜ਼ਾਦ 1, ਕਾਂਗਰਸ 18 ਅਤੇ ਅਕਾਲੀ ਦਲ ਦਾ ਹਾਲ ਇਸ ਵਾਰ ਹੋਰ ਵੀ ਮਾੜਾ 4 ਦੇ ਉੱਤੇ ਜਿਹੜੇ ਉਹ ਆ ਗਏ ਨੇ। ਸੋ ਅਕਾਲੀ ਦਲ ਦੀ ਆਪਾਂ 4 ਸੀਟਾਂ ਦੇਖਦੇ ਹਾਂ ਜੀ, ਕਿਹੜੀਆਂ ਇਹ ਲੱਭਣੀਆਂ ਪੈਣੀਆਂ ਹੁਣ 117 ਦੇ ਵਿੱਚੋਂ। ਗਿੱਦੜਬਾਹਾ ਦੀ, ਡਿੰਪਾ ਹੋਰਾਂ ਦੀ, ਅਤੇ ਜਿਹੜੀ ਫਸਵੇਂ ਮੁਕਾਬਲੇ 'ਤੇ ਚੱਲ ਰਹੀ ਹੈ ਰਾਜਾ ਵੜਿੰਗ ਦੇ ਨਾਲ, ਇੱਕ ਮਜੀਠਾ ਜੀ, ਮਜੀਠੇ ਵਾਲੀ ਗਨੀਵ ਜਿਹੜੀ ਆ ਉਹਨਾਂ ਦੀ ਵਾਈਫ ਜਿਹੜੀ ਮਜੀਠੇ ਦੀ, ਠੀਕ ਹੈ ਜੀ। ਸੋ ਉਹ ਜਿਹੜੀ ਇਸ ਟਾਈਮ ਉੱਥੇ ਚੱਲ ਰਿਹਾ। ਸੋ ਬਹੁਤ ਘੱਟ ਥਾਵਾਂ ਦੇ ਉੱਤੇ ਇਸ ਟਾਈਮ ਰਹੇ ਨੇ। ਹੁਣ ਭਾਰ ਕਿਹਦੇ ਸਿਰ ਡਿੱਗਦਾ ਆ ਕਾਂਗਰਸ ਦੀ ਇਹ ਹਾਰ ਦਾ? ਜਿਹੜੇ ਆ ਉਹ ਚੰਨੀ ਸਾਹਿਬ ਦੇ ਉੱਤੇ ਸੁੱਟੀ ਜਾਊਗੀ ਜਾਂ ਫਿਰ ਜਿਹੜੀ ਆ ਸਿੱਧੂ ਦੇ ਉੱਤੇ ਜਿਹੜੀ ਉਹ ਡਿੱਗੇਗੀ? ਵੈਸੇ ਡਿੱਗਣੀ ਤਾਂ ਚਾਹੀਦੀ ਹੈ ਕੈਪਟਨ ਅਮਰਿੰਦਰ ਸਿੰਘ ਤੇ, ਜਿਹੜੇ 4.5 ਸਾਲ ਉਹਦਾ ਆਪ ਡਿੱਗ ਪਿਆ। ਇੱਕ ਹੋਰ ਇਸ ਦੇ ਵਿੱਚ ਆਪਾਂ ਵੇਖੀਏ, ਇੱਕ ਛੋਟਾ ਪੋਲੀਟੀਕਲ ਮੈਸੇਜ ਜਿਹੜਾ ਆਇਆ ਸੀ ਜਾਖੜ ਸਾਹਿਬਾਂ ਦਾ, ਜਿਹੜੇ ਸਾਬਕਾ ਪ੍ਰਧਾਨ ਰਹੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਬਹੁਤ ਸਾਰੇ ਜਿਹੜੇ MLAs ਨੇ ਮੇਰੇ ਨਾਮ ਦੀ ਪੁਸ਼ਟੀ ਕੀਤੀ ਸੀ, ਪਰ ਅੱਗੇ ਹਾਈ ਕਮਾਂਡ ਨੇ ਆਈ ਥਿੰਕ ਮੋਹਰ ਨਹੀਂ ਲਾਈ ਜਾਂ ਜੋ ਵੀ ਆ। ਉਹ ਉੱਧਰ ਹਬੋਰ ਹਲਕੇ ਦੇ ਵਿੱਚ ਆਪਣਾ ਜਿਹੜਾ ਸੀਟ ਕੱਢ ਕੇ ਉਹਨਾਂ ਦਾ ਮੁੰਡਾ ਆਈ ਥਿੰਕ ਰਹੇ ਨੇ। ਹਾਂਜੀ, ਉਹਨਾਂ ਦੇ ਪਰਿਵਾਰ 'ਚੋਂ ਕੋਈ ਐਗਜ਼ੈਕਟ ਆਪਾਂ ਨੂੰ ਮੈਨੂੰ ਰਿਲੇਸ਼ਨਸ਼ਿਪ ਨਹੀਂ ਪਤਾ। ਹਾਂਜੀ, ਬਟ
ਉਹ ਆਈ ਥਿੰਕ ਇਹ ਕੋਈ ਪੰਜਾਬ ਕਾਂਗਰਸ ਦੇ ਵਿੱਚ ਤਾਂ ਘੱਟੋ ਘੱਟ ਫਿਰ ਕੋਈ ਨਾ ਕੋਈ ਹਲਚਲ ਹੋਣੀ ਹੋਣਗੀ। ਉਹ ਸੰਦੀਪ ਜਾਖੜ ਜਿਹੜੇ ਆ ਉਹ ਉੱਥੇ ਜਿੱਤ ਰਹੇ ਨੇ, 42,060 ਵੋਟ ਇਸ ਟਾਈਮ ਉਹਨਾਂ ਨੂੰ ਪਈ ਆ। ਉਹ ਜਿਹੜਾ ਪਿੱਛੇ ਹੀ ਆ ਆਮ ਆਦਮੀ ਪਾਰਟੀ ਵਾਲੇ ਜਿਹੜੇ ਦੀਪ ਕੰਬੋ ਜਿਹੜੇ ਹੈਗੇ ਨੇ 40,077 ਵੋਟ ਦੇ ਨਾਲ। ਜੀ ਨਾਲ ਦੀ ਨਾਲ ਗੁਰਦਾਸਪੁਰ ਤੋਂ ਪਲਟ ਗਿਆ ਕੰਮ, ਗੁਰਬਚਨ ਸਿੰਘ ਬੱਬੇਹਾਲੀ ਹੁਣ ਪਿੱਛੇ ਚੱਲ ਰਹੇ ਆ, ਵਰਿੰਦਰਮੀਤ ਸਿੰਘ ਪਾੜਾ ਕਾਂਗਰਸ ਤਾਂ ਹੀ ਅਕਾਲੀ ਦਲ ਵਾਲੀਆਂ 4 ਸੀਟਾਂ ਰਹਿ ਗਈਆਂ ਨਾ, ਹੌਲੀ ਹੌਲੀ ਉਹਨਾਂ ਦੀਆਂ ਜਿਹੜੀਆਂ ਉਹ ਇਸੇ ਕਰਕੇ ਜਿਹੜੀਆਂ ਆਪਾਂ ਫਲਿੱਪ ਹੋਈ ਹੈ ਇੱਕ ਸੀਟ ਫਲਿੱਪ ਜਿਹੜੀ। ਸੋ ਇਹਦਾ ਮਤਲਬ ਇਹ ਆ ਵੀ ਕੁਛ ਕੁ ਸੀਟਾਂ ਦੇ ਫੈਸਲੇ ਜਿਹੜੇ ਅਖੀਰ ਤੱਕ ਆਉਣਗੇ, ਅਖੀਰ ਤੱਕ ਚੱਲਦੇ ਰਹਿਣਗੇ। ਕੁਛ ਕੁ ਜਿਹੜੀਆਂ ਸੀਟਾਂ ਆ ਉਹ ਆਪਾਂ ਕਹਿ ਸਕਦੇ ਹਾਂ ਵੀ ਉਹ ਡਨ ਆ ਜੀ। ਅੰਮ੍ਰਿਤਸਰ ਈਸਟ ਦੇ ਵਿੱਚ ਫਾਸਲਾ ਥੋੜਾ ਜਿਹਾ ਜੀਵਨਜੀਤ ਕੌਰ ਤੇ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਘਟਿਆ ਕੁਝ 100 ਸੀਟਾਂ ਦੇ ਨਾਲ, ਪਰ ਬਿਕਰਮ ਸਿੰਘ ਮਜੀਠੀਆ ਹੁਣ ਰੇਸ ਦੇ ਵਿੱਚ ਕਾਫੀ ਪਿੱਛੇ, ਉਹ ਤਾਂ ਹਾਰ ਗਿਆ ਜੀ, ਉਹਨੂੰ ਕਹਿ ਦਿੱਤਾ ਗਿਆ ਕਿ ਉਹ ਹਾਰ ਗਿਆ ਸੀਟ। ਤੇ ਹਜੇ 3 ਰਾਊਂਡ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਹਿਣ ਦੇ ਮੁਤਾਬਕ ਪਏ ਆ ਹਜੇ, ਤੇ ਜਿਸ ਦੇ ਵਿੱਚ ਜਿਹੜੀਆਂ ਮੇਜਰ ਆਪਾਂ ਪਿਛਲੀ ਵੇਖੀਏ ਤਾਂ ਤਕਰੀਬਨ 2900 ਵੋਟਾਂ ਜਿਹੜੀਆਂ ਆਈਆਂ ਜੀਵਨਜੋਤ ਕੌਰ ਤੇ 2800 ਵੋਟਾਂ ਨਵਜੋਤ ਸਿੰਘ ਸਿੱਧੂ। ਫਾਸਲਾ 4000 ਦਾ ਦੇਖੋ ਜੇ ਕਵਰ ਕਰਦੇ ਜਾਂ ਫਿਰ ਜੀਵਨਜੋਤ ਕੌਰ ਜਿਹੜੀ ਇੱਥੋਂ ਜੇਤੂ ਹੋਲਡ ਕਰ ਰੱਖੂਗੀ। ਜੀ ਹਰਦੀਪ ਸਿੰਘ, ਹਾਂਜੀ ਹਰਦੀਪ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਤੁਸੀਂ ਦੱਸੋ ਖਡੂਰ ਸਾਹਿਬ ਤੇ ਬਾਬਾ ਕਾਲਾ ਸਾਹਿਬ ਦਾ। ਤੇ ਇੱਕ ਮੇਰਾ ਕੁਐਸਚਨ ਹੈ ਵੀ ਇਹ ਭਗਵੰਤ ਮਾਨ ਜੀ ਸੀਐਮ ਬਣ ਜਾਣਾ ਉਹਨਾਂ ਨੂੰ ਫ੍ਰੀ ਹੈਂਡ ਮਿਲੂਗਾ ਕਿ ਦਿੱਲੀ ਦਾ ਵੀ ਬੰਦਾ ਸੁਪਰ ਸੀਐਮ ਬਣੂਗਾ? ਇਹ ਤਾਂ ਜੀ ਆਉਣ ਵਾਲਾ ਸਮਾਂ ਹੀ ਦੱਸੇਗਾ, ਆਪਾਂ ਨੂੰ ਥੋੜਾ ਸਮਾਂ ਦੇਣਾ ਪੈਣਾ ਹੈ। ਉਸ ਤੋਂ ਪਹਿਲਾਂ ਨਹੀਂ ਆਪਾਂ ਕੁਝ ਵੀ ਕਹਿ ਸਕਦੇ, ਜੇ ਸਹੁੰ ਚੱਕ ਲੈਂਦੀ ਹੈ ਰਾਘਵਾ ਚੱਡਾ ਨਾ ਬਣ ਜੇ ਸੁਪਰ ਸੀਐਮ। ਨਹੀਂ ਫਿਰ ਚੱਡਾ ਵੀ ਕਿਉਂ ਬਣੂ? ਜੇ ਸੁਪਰ ਸੀਐਮ ਬਣਨਾ ਫਿਰ ਕੇਜਰੀਵਾਲ ਆਪੇ ਬਣੂ, ਉਹ ਚੱਡੇ ਨੂੰ ਵੀ ਵਿੱਚ ਕਿਉਂ ਰੱਖੂ? ਨਹੀਂ ਉਹ ਤੁਸੀਂ ਸੁਣੀ ਨਹੀਂ ਇੱਕ ਆਈਡੀਓ ਜੀ ਇੱਥੇ ਲੀਕ ਹੋਈ ਉਹਨਾਂ ਦੀ ਪਿਛੇ। ਹਾਂਜੀ ਚਲੋ ਉਹ ਤਾਂ ਜੀ ਆਉਣ ਵਾਲਾ ਸਮਾਂ ਦੱਸੂਗਾ, ਕੋਈ ਨਹੀਂ, ਆਪਾਂ ਇਹਦੇ ਉੱਤੇ ਗੱਲਬਾਤ ਕਰਦੇ ਰਹਿਣਾ। ਬਾਬਾ ਬਕਾਲੇ ਦੀ ਗੱਲ ਕੀਤੀ ਸੀ, ਉੱਥੇ ਦਲਬੀਰ ਸਿੰਘ ਟੌਂਗ ਆਮ ਆਦਮੀ ਪਾਰਟੀ ਦੇ ਕਾਫੀ ਅੱਗੇ ਚੱਲ ਰਹੇ ਆ, ਤੇ ਨੰਬਰ 2 ਦੇ ਉੱਪਰ ਉੱਥੇ ਸੰਤੋਖ ਸਿੰਘ ਭਲਾਈਪੁਰ ਕਾਂਗਰਸ ਤੇ 16,000 ਤੇ ਦਲਬੀਰ ਸਿੰਘ ਟੌਂਗ 25,000, ਪਰ ਤਕਰੀਬਨ ਸਿਰਫ 8 ਹੀ ਰਾਊਂਡ ਇੱਥੇ ਅਜੇ ਤੱਕ ਕਾਊਂਟ ਹੋਏ ਆ ਤੇ 17 ਦੇ ਵਿੱਚੋਂ, ਪਰ ਫਾਸਲਾ ਕਾਫੀ ਜ਼ਿਆਦਾ, ਸੋ ਲੱਗਦਾ ਕਿ ਵੀ ਆਮ ਆਦਮੀ ਦੇ ਪਾਰਟੀ ਦੇ ਜਾ ਸਕਦੀ ਆ, ਕੋਲੀ ਜਾਊਗੀ। ਖਡੂਰ ਸਾਹਿਬ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਉਹ ਅੱਗੇ ਚੱਲ ਰਹੇ 31,337 ਵੋਟਾਂ ਦੇ ਨਾਲ। ਰਣਜੀਤ ਸਿੰਘ ਬ੍ਰਹਮਪੁਰਾ ਜਿਹੜੇ ਆ 21,780 ਤੇ ਰਮਨਜੀਤ ਸਿੰਘ ਸਹੋਤਾ ਸਿੱਕੀ ਇਹ ਕਾਂਗਰਸ ਵਾਲੇ 21,684। ਇਹਨਾਂ ਨੇ ਜਦੋਂ ਬਰਗਾੜੀ ਕਾਂਡ ਤੋਂ ਬਾਅਦ ਅਸਤੀਫਾ ਵੀ ਦਿੱਤਾ ਸੀ ਸ਼ਾਇਦ ਜੀ। ਸੋ ਇਹ ਬ੍ਰਹਮਪੁਰਾ ਹੁਣੀ ਉਹੀ ਨੇ ਜਿਨ੍ਹਾਂ ਨੇ ਵੱਖਰਾ ਵੀ ਅਕਾਲੀ ਦਲ ਜਿਹੜਾ ਬਣਾਇਆ ਸੀ, ਫਿਰ ਘਰ ਵਾਪਸੀ, ਫਿਰ ਘਰ ਵਾਪਸੀ ਵੀ ਜਿਹੜੀ ਉਹ ਹੋ ਗਈ ਸੀ। ਬੜਾ ਕੁਛ ਇਹਨਾਂ ਨੇ ਕੀਤਾ, ਪਰ ਗੱਲ ਜੀ ਇਹਨਾਂ ਦੀ ਬਣੀ ਨਹੀਂ। ਅੰਤ ਨੂੰ ਜਿਹੜੀ ਉਹ ਹਾਰ ਹੀ ਜਿਹੜੀ ਉਹ ਗੱਲ ਇਹਨਾਂ ਨੂੰ ਲਾਉਣੀ ਪੈ ਰਹੀ ਆ। ਭੁਪਿੰਦਰ ਸਿੰਘ, ਹਾਂਜੀ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ ਮਕੇਰੀਆਂ ਤੇ ਦਸੂਆ ਦਾ ਦੱਸਿਆ ਜੀ। ਸੋ ਮਕੇਰੀਆਂ ਤੇ ਦਸੂਆ ਵਿੱਚ ਇਹ ਇੱਕ ਇਹਨਾਂ ਚੋਂ ਸੀਟ ਹੈ ਜਿਸ ਚੋਂ ਬੀਜੇਪੀ ਮਕੇਰੀਆਂ ਦੇ ਵਿੱਚ ਆਈ ਥਿੰਕ ਚੱਲ ਰਹੇ ਸੀਗੇ ਭਾਜਪਾ ਵਾਲੇ ਜਿਹੜੇ ਉਹ ਅੱਗੇ। ਸੋ ਆਮ ਆਦਮੀ ਪਾਰਟੀ ਦੇ ਕਰਮਵੀਰ ਸਿੰਘ ਦਸੂਆ ਤੋਂ ਅੱਗੇ ਚੱਲ ਰਹੇ ਜੀ 40,000 ਵੋਟਾਂ ਦੇ ਨਾਲ, ਤੇ ਨੰਬਰ 2 ਤੇ ਅਰੁਣ ਡੋਗਰਾ ਕਾਂਗਰਸ ਤੇ 31,000, ਤੇ ਬਹੁਜਨ ਸਮਾਜ ਪਾਰਟੀ ਦੇ ਸੁਸ਼ੀਲ ਕੁਮਾਰ ਸ਼ਰਮਾ 21,000 ਦੇ ਉੱਤੇ, ਤੇ ਰਘੁਨੰਦਨ ਸਿੰਘ ਰਾਣਾ ਭਾਰਤੀ ਜਨਤਾ ਪਾਰਟੀ ਦੇ 22,000 22,500 ਦੇ ਉੱਤੇ। ਜੀ ਮਕੇਰੀਆਂ ਦੀ ਸੀਟ ਬੜੀ ਕਲੋਜ਼ ਰਹੀ ਹੈ, 1 ਰਾਊਂਡ ਦੀ ਰਹਿ ਗਈ ਹੈ ਉੱਥੇ ਵੋਟਿੰਗ। 1,500 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ ਜਿਹੜੇ ਜੰਗੀ ਲਾਲ ਮਹਾਜਨ ਭਾਜਪਾ ਦੇ 38,080 ਵੋਟ ਆ, ਤੇ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਮੁਲਤਾਨੀ ਜਿਹੜੇ ਨੇ ਉਹ 36,408 ਵੋਟ ਦੇ ਉੱਤੇ ਆ। ਸੋ ਇੱਥੇ ਅਕਾਲੀ ਦਲ ਤੇ ਕਾਂਗਰਸ ਦੋਨਾਂ ਨੇ 27,000 ਵੋਟ ਜਿਹੜੀ ਉਹ ਹਾਸਲ ਕੀਤੀ ਆ। ਸੋ ਇਹ ਬਹੁਤ ਹੀ ਕਲੋਜ਼ ਜਿਹੜੀ ਗੇਮ ਇੱਥੇ ਜਿਹੜੀ ਹੋ ਰਹੀ ਹੈ, ਕਾਫੀ ਡਿਸਾਈਸਿਵ ਇਸ ਦੇ ਵਿੱਚ ਹੋਊਗਾ, ਕਿਉਂਕਿ ਪਿਛਲੇ ਰਾਊਂਡ ਇੱਥੇ ਇੱਕ ਮਿਲਦਾ ਵੀ ਸ਼ਾਇਦ ਕੰਟਰੀਬਿਊਟਿੰਗ ਫੈਕਟਰ ਪਰਮਿੰਦਰ ਸਿੰਘ ਜਿਹੜੇ ਉਹ ਰਹੇ ਹੋ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 3100 ਵੋਟ ਉਹਨਾਂ ਨੂੰ ਪਈ ਆ। ਸੋ ਇਹ ਹੁਣ ਇਹ ਨਹੀਂ ਪਤਾ ਵੀ ਕਿਹੜੇ ਵਾਲੀ ਵੋਟ ਕਿੱਧਰ ਨੂੰ ਜਿਹੜੀ ਇੱਥੇ ਭੁਗਤੀ ਆ ਤੇ ਕਿਹਨੂੰ ਫਾਇਦਾ ਤੇ ਕਿਹਨੂੰ ਨੁਕਸਾਨ ਜਿਹੜਾ ਹੋਇਆ, ਕਿਉਂਕਿ ਆਪਾਂ ਦੇਖਦੇ ਹਾਂ ਵੀ ਅਕਸਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਬਹੁਤ ਘੱਟ ਵੋਟ ਪੈਂਦੀ, ਪਰ ਆਪਾਂ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਦੀਪ ਸਿੱਧੂ ਦਾ ਜਿਹੜਾ ਆ ਉਹ ਫੈਕਟਰ ਆ, ਉਹ ਕਿਤੇ ਨਾ ਕਿਤੇ ਸਾਰੀਆਂ ਸੀਟਾਂ ਦੇ ਉੱਤੇ ਕੰਮ ਕੀਤਾ। ਇਸ ਵਾਰ ਇਹਨਾਂ ਦੀ ਵੋਟ ਪਰਸੈਂਟੇਜ ਜ਼ਰੂਰ ਵਧੀ ਹੈ। ਇੱਕ ਅਮਰਗੜ੍ਹ ਜਿਹੜੀ ਜੀ ਕਾਫੀ ਆਪਾਂ ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹਨਾਂ ਦੇ ਵੱਲੋਂ ਮਹੱਤਵਪੂਰਨ ਸੀਟ ਹੈਗੀ ਹੈ ਇਸ ਵਾਰੀ,
ਇਸ ਦੇ ਵਿੱਚ ਹੁਣ 29,455 ਤੇ ਸਿਮਰਨਜੀਤ ਸਿੰਘ ਮਾਨ, ਤੇ ਲਾਸਟ ਰਾਊਂਡ ਦੇ ਵਿੱਚ ਇਹਨਾਂ ਨੇ 700 ਵੱਧ ਸੀਟਾਂ ਜਿਹੜੀਆਂ ਜੀ ਸੀਟਾਂ ਸੌਰੀ ਵੋਟਾਂ ਸੌਰੀ ਹੁਣ ਤਾਂ ਇਹ ਨਹੀਂ ਪਤਾ ਲੱਗਦਾ ਕੀ ਹੁੰਦੇ ਆ ਜੀ ਲਈਆਂ ਪ੍ਰੋਫੈਸਰ ਜਸਵੰਤ ਸਿੰਘ ਗੱਜਨ ਮਾਜਰਾ ਤੋਂ। ਪਰ ਫਰਕ ਇਹਨਾਂ ਦੇ ਵਿੱਚ ਹਜੇ ਵੀ ਤਕਰੀਬਨ 5000 ਵੋਟਾਂ ਦਾ ਹੈਗਾ, ਤੇ 4 ਰਾਊਂਡ ਪਏ ਆ। 4 ਰਾਊਂਡ ਪਏ ਆ ਜੀ। ਸੋ ਪਿਛਲੇ ਰਾਊਂਡ 'ਚ ਸਭ ਤੋਂ ਵੱਧ ਜਿਹੜੀਆਂ ਵੋਟਾਂ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਮਿਲੀਆਂ, ਤਕਰੀਬਨ 3700, ਤੇ ਗੱਜਨ ਮਾਜਰਾ ਹੋਣਾ ਨੂੰ 3246। ਅਗਲੇ ਆਉਣ ਵਾਲੇ 4 ਰਾਊਂਡ ਦੇ ਵਿੱਚ ਜੇ 1000 ਤੋਂ ਵੱਧ ਦੇ ਡਿਫਰੈਂਸ ਨਾਲ ਲੈ ਕੇ ਜਾਂਦੇ ਨੇ ਤੇ ਪਲਟ ਸਕਦੇ ਨਤੀਜਾ, ਨਹੀਂ ਤਾਂ ਇਸ ਟਾਈਮ ਇਹ ਥੋੜਾ ਜਿਹਾ ਟਾਈਟ ਹੋ ਗਿਆ ਜੀ ਹੁਣ ਅਮਰਗੜ੍ਹ ਜੀ। ਉਹ ਪਜਾਮੀ ਦਾ ਵੀ ਦੱਸ ਦਿਓ ਜੀ, ਪਜਾਮੀ ਮੰਤਰੀ ਜਿਹੜੇ ਸਿਸਮਾ ਵਾਲੇ ਉਹ ਗਏ ਜੀ, ਹਾਰ ਗਿਆ। ਉਹ ਹੋ ਗਿਆ ਜੀ ਕੰਮ ਉਹਨਾਂ ਦਾ, ਉਹ ਸਿਸਮਾ ਪਹੁੰਚ ਗਏ ਨੇ। ਹਾਂਜੀ, ਉਹਨਾਂ ਜਿਹੜੀ ਗੁਟਕੇ ਦੇ ਉੱਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਉਹਨਾਂ ਦੀ। ਬਿਲਕੁਲ ਜੀ, ਗੁਰੂ ਸਾਹਿਬ ਦੇਖਦੇ ਨੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ, ਉਹ ਕਿਤੇ ਨਾ ਕਿਤੇ ਉਹਦਾ ਬਦਲਾ ਜਿਹੜਾ ਕਹਿ ਲਓ, ਜਦੋਂ ਕਹਿੰਦੇ ਵੀ ਰੱਬ ਦੀ ਸੋਟੀ ਵੱਜਦੀ ਆਵਾਜ਼ ਨਹੀਂ ਆਉਂਦੀ, ਪਰ ਇਹਨਾਂ ਦੀਆਂ ਚੀਕਾਂ ਨਿਕਲਣਗੀਆਂ, ਇਹ ਨਿਕਲ ਰਹੀਆਂ ਨੇ ਜੀ। ਰੱਬ ਲੱਤ ਨਹੀਂ ਮਾਰਦਾ, ਮਾਤੀ ਮਾਰਦਾ ਇਹਨਾਂ ਦੀ ਮਾਤੀ ਵੱਜੀ ਸੀ ਇਹ ਸਾਰੀਆਂ ਜਿਹੜੀਆਂ ਇਹਨਾਂ ਪਾਰਟੀਆਂ ਦੀ। ਗੁਰਲਾਲ ਸਿੰਘ ਹੈਲੋ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਂ ਜੀ ਆਪਣਾ ਭਲੱਖ ਤੋਂ ਪੁੱਛਣਾ ਸੀ, ਸੁਖਪਾਲ ਖਹਿਰਾ ਜਿੱਤ ਗਏ ਜੀ ਉੱਥੇ, ਉਹ ਜਿੱਤ ਗਏ। ਅੱਛਾ ਜੀ, ਥੈਂਕ ਯੂ ਜੀ, ਥੈਂਕ ਯੂ। ਲੰਬੀ ਹਲਕੇ ਤੋਂ ਵੀ ਪ੍ਰਕਾਸ਼ ਸਿੰਘ ਬਾਦਲ ਲਗਭਗ ਜਿਹੜੇ ਜੀ ਇਹਨਾਂ ਦੀ ਹਾਰ ਸਮਝੋ, ਕਿਉਂਕਿ 11 ਰਾਊਂਡ ਦਾ ਫੈਸਲਾ ਆ ਗਿਆ ਤੇ 2 ਰਾਊਂਡ ਰਹੇ ਨੇ, ਤੇ ਫਾਸਲਾ ਜਿਹੜਾ ਤਕਰੀਬਨ 11000 ਦਾ ਜਿਹੜਾ ਪੂਰਾ ਹੋਣਾ। ਲਿਖਦੇ ਨਹੀਂ ਆ, ਕਹਿੰਦੇ ਵੀ ਚਲੋ ਪੂਰੀ ਤਰ੍ਹਾਂ ਹੋ ਹੀ ਲੈਣ ਦਿਓ ਇਹਨਾਂ ਨੂੰ, ਚੰਗੀ ਤਰ੍ਹਾਂ ਹਾਰ ਲਓ ਫੇਰ ਹੀ ਲਿਖਦੇ, ਕਹਿੰਦੇ ਕੰਧ ਦੇ ਉੱਤੇ ਇਹਨਾਂ ਨੂੰ ਜੀ। ਸੋ ਜਲਾਲਾਬਾਦ ਦੀ ਵੀ ਗੱਲ ਕਰੀਏ, 10 ਰਾਊਂਡ ਦੇ ਉੱਤੇ ਹੋ ਚੁੱਕੀ ਆ, ਤੇ ਸੁਖਬੀਰ ਸਿੰਘ ਬਾਦਲ ਕਾਫੀ ਪਿੱਛੇ ਚੱਲ ਰਹੇ ਆ। ਆਮ ਆਦਮੀ ਪਾਰਟੀ ਦੇ ਜਗਦੀਪ ਕੰਬੋਜ ਨੂੰ 46744 ਵੋਟ, ਸੁਖਬੀਰ ਸਿੰਘ ਬਾਦਲ ਨੂੰ 32196 ਵੋਟ ਪਈ। ਜਦੋਂ ਪਿਛਲੀ ਵਾਰੀ ਜਗਮੋਹਨ ਹਰਵਿੰਦਰ, ਜਦੋਂ ਇਲੈਕਸ਼ਨਾਂ ਵੋਟਾਂ ਦੀ ਗਿਣਤੀ ਜਦੋਂ ਚੱਲ ਰਹੀ ਸੀ ਨਾ, ਉਦੋਂ ਚਾਹੇ ਆਪਾਂ ਕਹਿ ਰਹੇ ਸੀ ਵੀ ਬਹੁਤ ਹਨੇਰੀ ਆ, ਉਦੋਂ ਆਹ ਬੰਦਿਆਂ ਤੇ ਕਦੇ ਵੀ ਹਾਰਨ ਦੀ ਉਮੀਦ ਤਾਂ ਵੀ ਨਹੀਂ ਸੀ, ਕਿਉਂਕਿ ਹੁਣ ਜੇ 5 ਸਾਲ ਪਿੱਛੇ ਨੂੰ ਮੁੜ ਕੇ ਵੇਖੀਏ ਤੇ ਉਦੋਂ ਉਸ ਟਾਈਮ ਇਸ ਸਮੇਂ ਦੀ ਕਾਂਗਰਸ ਤੇ ਅਕਾਲੀ ਦਲ ਦੀ ਕੋਲੈਬੋਰੇਸ਼ਨ ਰਹੀ ਆ। ਉਹਦੇ ਵਿੱਚ ਉਹਨਾਂ ਰਲ ਕੇ ਸਰਦਾਰ ਜਰਨੈਲ ਸਿੰਘ ਨੂੰ ਤੇ ਭਗਵੰਤ ਮਾਨ ਨੂੰ ਦੋਹਾਂ ਸੀਟਾਂ ਤੋਂ ਹਰਾਇਆ ਸੀ। ਕੈਪਟਨ ਰਵਨੀਤ ਬਿੱਟੂ ਬਾਦਲ, ਛੋਟਾ ਬਾਦਲ, ਸਾਰੇ ਦੇਖਿਆ ਜਾਏ ਤੇ 4 ਸਾਲ 5 ਸਾਲ ਉਹਨਾਂ ਰਲ ਕੇ ਦੋਹਾਂ ਸਰਕਾਰ ਚਲਾਈ। ਜਿਹੜੀ ਚੀਜ਼ ਯਾਰਕਾਂ ਲੋਕਾਂ ਦੇਖ ਲਈ, ਮੈਨੂੰ ਲੱਗਦਾ ਤਾਂ ਹੀ ਕਰਕੇ ਉਹਨਾਂ ਕਹਿੰਦੇ ਵੀ ਇਸ ਵਾਰ ਆਪਾਂ ਕਿਸੇ ਦੀ ਨਹੀਂ ਸੁਣਨੀ, ਆਪਾਂ ਜੋ ਵੀ ਕਰਨਾ ਆ ਵੀ ਫਿਰ ਇਸ ਵਾਰ ਮੌਕਾ ਦੇ ਕੇ ਦੇਖ ਹੀ ਲਓ। ਮਨਜੀਤ ਜੀ। ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਆਮ ਆਦਮੀ ਪਾਰਟੀ ਜਿੱਤ ਰਹੀ ਆ ਜੀ। ਤੇ ਮੈਂ ਹੁਸ਼ਿਆਰਪੁਰ ਬਾਰੇ ਪੁੱਛਣਾ ਚਾਹੁੰਦਾ ਸੀਗਾ, ਤੇ ਦੂਜਾ ਮੈਂ ਇੱਕ ਕਮੈਂਟ ਕਰਨਾ ਚਾਹੁੰਦਾ ਨਾ, ਆਪਣੇ ਸ਼ਾਮ 84 ਵਾਲਾ ਬਾਈ ਆਇਆ ਸੀ ਨਾ ਇੱਕ, ਉਹ ਕਹਿੰਦਾ ਸੀ ਵੀ ਆਪਣੇ ਅਕਾਲੀ ਦਲ ਉੱਜੜ ਜਾਣ ਤਾਂ ਵਧੀਆ, ਉਹਨਾਂ ਕਹੋ ਇਹਨਾਂ ਨੂੰ ਉੱਜੜਨਾ ਨਹੀਂ ਕਹਿਣਾ, ਇਹਨਾਂ ਨੂੰ ਕਹੋ ਇਹ ਵੱਸਦੇ ਰਹਿਣ, ਇਹ ਉੱਜੜ ਕੇ ਤਾਂ ਵੀ ਹੋਰ ਜਾ ਕੇ ਗੰਦ ਪਾਣਗੇ, ਜਿਹੜੇ ਇੱਦਾਂ ਦੇ ਬੰਦੇ ਉਹ ਵੱਸਦੇ ਰਹਿਣ, ਜਿਹੜੇ ਬੰਦੇ ਵਧੀਆ ਆ ਉਹ ਉੱਜੜਨ, ਹੋਰ ਜਾ ਕੇ ਚੰਗੇ ਕੰਮ ਕਰਨਗੇ। ਜਿੱਦਾਂ ਜੀ ਜੀ ਉਲਟਾ ਕਹਿ ਗਿਆ। ਚੰਨੀ ਸਾਹਿਬ ਨੂੰ ਤਾਂ ਕਹਿੰਦੇ ਗ੍ਰਹਿਣ ਲੱਗ ਗਿਆ ਹੈ ਜੀ, ਬੜਾ ਚੋਇਆ ਬੜਾ ਕੁਛ, ਬੱਕਰੀ ਬੁਕਰੀ ਵੀ ਚੋਈ, ਬੜਾ ਕੁਛ ਕੀਤਾ, ਪਰ ਗੱਲ ਜੀ ਬਣੀ ਨਹੀਂ ਉਹਨਾਂ ਤੋਂ ਕੁਛ। ਹਾਂਜੀ, ਤੇ ਉਧਰ ਕੱਟਾ ਵੀ ਗਿਆ ਵਿਚਾਰਾ, ਕੱਟੇ ਤੋਂ ਵੀ ਜਿਹੜਾ ਹੋ ਗਿਆ। ਕੱਟੇ ਤੋਂ ਚਲੋ ਟਾਈਮ ਮਿਲ ਗਿਆ ਚੀਕੂ ਤੇ ਸੀਤਾਫਲ ਲਿਆਉਣ ਦਾ। ਸੋ ਤੁਸੀਂ ਹੁਸ਼ਿਆਰਪੁਰ ਦੀ ਗੱਲ ਕੀਤੀ, ਉੱਥੋਂ ਬ੍ਰਹਮ ਸ਼ੰਕਰ ਆਮ ਆਦਮੀ ਪਾਰਟੀ ਦੇ ਕਾਫੀ ਜ਼ਿਆਦਾ ਨਹੀਂ ਜਿੱਤ ਗਏ ਜੀ। 16 ਰਾਊਂਡ ਦੀ ਕਾਊਂਟਿੰਗ ਹੋ ਗਈ ਆ, ਸੋ ਆਪਾਂ ਕਹਿ ਸਕਦੇ ਹਾਂ ਵੀ ਜਿੱਤ ਇਹਨਾਂ ਦੀ ਹੋ ਗਈ, ਮੋਹਰ ਲੱਗ ਗਈ, ਕਾਊਂਟਿੰਗ ਡਨ ਆ, ਤੇ 50,733 ਵੋਟ ਜਿਹੜੀ ਹੁਣ ਤੱਕ ਉਹਨਾਂ ਨੂੰ ਪਈ ਆ। ਮੈਂ ਵੀ ਜੇ ਕੋਈ ਥੋੜੀ ਬਹੁਤੀ ਰਹਿ ਗਈਆਂ ਹੋਣ ਗਿਣਨ ਵਾਲੀਆਂ ਤਾਂ ਠੀਕ ਆ, ਹੁਣ 13,000 ਦਾ ਫਰਕ ਤਾਂ ਅਖੀਰਲੇ ਰਾਊਂਡ 'ਚ ਨਹੀਂ ਨਿਕਲਦਾ ਜੀ। ਨਹੀਂ, ਤੇ ਇੱਕ ਅਪਡੇਟ ਦਿੰਦੇ ਜਾਈਏ ਗਿੱਦੜਬਾਹਾ ਸੀਟ ਦੀ, ਅਮਰਿੰਦਰ ਸਿੰਘ ਰਾਜਾ ਵੜਿੰਗ ਹੁਣ ਅੱਗੇ ਚੱਲ ਰਹੇ ਨੇ ਤਕਰੀਬਨ 1000 ਵੋਟ ਦੇ ਨਾਲ। ਇਹ ਵੀ ਲੁਕਣ ਮੀਟੀ ਚੱਲ ਰਹੀ ਹੈ ਇਹਨਾਂ ਦੀ ਪੂਰੀ। ਇੱਕ ਹੀ ਰਾਊਂਡ ਜਿਹੜਾ ਜੀ ਬਚਿਆ, ਤੇ ਪਿਛਲੇ 2-3 ਰਾਊਂਡਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਇਹਨਾਂ ਨੇ ਕਾਫੀ ਲੀਡ ਖਿੱਚੀ ਹੈ ਜੀ। ਅਜੇ ਦੇਖਿਆ ਜਾਵੇ ਤਾਂ ਆਪਣੇ ਨੇੜਲੇ ਜਿਹੜੇ ਡਿੰਪੀ ਢਿੱਲੋਂ ਤੋਂ ਉਹਨਾਂ ਨੇ 1300 ਵੋਟ ਵੱਧ ਖੜੀ ਹੈ ਪਿਛਲੇ ਰਾਊਂਡ ਦੇ ਵਿੱਚ ਜੀ। ਸੋ 48,795 900 ਵੋਟ 900 ਜਿਹੜੀ ਵੋਟ ਆ ਜਿਹੜੀ ਚਲੋ, ਤੇ 48,795 ਦੇ ਉੱਤੇ ਵੜਿੰਗ, ਤੇ ਡਿੰਪੀ ਢਿੱਲੋਂ 47,888 ਦੇ ਉੱਤੇ। ਸੋ ਲਗਭਗ ਅਕਾਲੀ ਦਲ ਜਿਹੜਾ ਆਪਣਾ ਮਾਲਵਾ ਹਲਕਾ ਪੂਰੀ ਤਰ੍ਹਾਂ ਲੂਜ਼ ਕਰ ਗਿਆ। ਇਸ ਵਾਰ ਤਾਂ ਬਚਿਆ ਹੀ ਕੱਖ ਨਹੀਂ, ਹੁਣ ਤੁਸੀਂ ਜਿੱਧਰ ਮਰਜ਼ੀ ਹੱਥ ਲਾ ਕੇ ਦੇਖ ਲਓ, ਤੁਹਾਨੂੰ ਆਮ ਆਦਮੀ ਪਾਰਟੀ ਹੋਈ ਦਿਖਣੀ ਆ। ਮਾਝੇ 'ਚ ਜਿਹੜੀਆਂ ਕੁਛ ਕੁ ਸੀਟਾਂ ਆਪਾਂ ਕਹਿ ਸਕਦੇ ਹਾਂ
ਵੀ ਉਹ ਇਹਨਾਂ ਦੇ ਹੱਥ ਕਾਂਗਰਸ ਦੇ ਜਿਹੜੇ ਉਹ ਹੱਥ ਮਾਝਾ ਬ੍ਰਿਗੇਡ ਕੋਲ ਰਹੀ ਆ। ਹਾਂਜੀ, ਉਹ ਉਹਨਾਂ ਕੋਲ ਰਹੀ ਆ ਤੇ ਦੁਆਬੇ ਦੇ ਵਿੱਚ ਜਿਹੜੀਆਂ ਆ ਉਹ ਕਾਂਗਰਸ ਜਿਹੜੀਆਂ ਸੀਟਾਂ ਲੈਣ ਦੇ ਵਿੱਚ ਕਾਮਯਾਬ ਜਿਹੜੀ ਉਹ ਰਹੀ ਆ। ਇੱਕ ਹੋਰ ਸੀਟ ਜਿੱਥੇ ਕਿ ਸਿਕੰਦਰ ਸਿੰਘ ਮਲੂਕਾ ਕਾਫੀ ਟਾਈਮ ਤੋਂ ਅੱਗੇ ਚੱਲ ਰਹੇ ਸੀ ਤੇ ਹੁਣ ਥੋੜਾ ਜਿਹਾ ਉਹ ਪਿੱਛੇ ਹੋਏ ਨੇ ਬਲਕਾਰ ਸਿੰਘ ਸਿੱਧੂ ਹੋਰਾਂ ਤੋਂ 8ਵੇਂ ਰਾਊਂਡ ਦੀ ਗਿਣਤੀ ਤੋਂ ਬਾਅਦ। ਤੇ ਬਾਕੀ ਕੁਝ ਖਾਸ ਫਰਕ ਨਹੀਂ, ਸਿਰਫ ਆਈ ਥਿੰਕ 60-70 ਸੀਟਾਂ ਦਾ ਵੋਟਾਂ ਦਾ ਫਰਕ ਹੈ ਤੇ ਹਜੇ ਕਾਫੀ ਰਾਊਂਡ ਪਏ ਨੇ ਤੇ 6-7 ਰਾਊਂਡ। ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਆ ਉਹ ਹਾਰ ਗਏ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਜੀ ਉਹ ਹਾਰ ਰਹੇ ਆ। ਤੇ ਭਗਵੰਤ ਮਾਨ ਦੀ ਭੈਣ ਨੇ ਆਲਰੇਡੀ ਪੰਜਾਬੀਆਂ ਨੂੰ ਵਧਾਈਆਂ ਜਿਹੜੀਆਂ ਉਹ ਦਿੱਤੀਆਂ, ਧੰਨਵਾਦ ਜਿਹੜਾ ਉਹਨਾਂ ਨੇ ਕੀਤਾ ਹੈਗਾ ਆ। ਸੋ ਗਿੱਦੜਬਾਹਾ ਤੋਂ ਕਿਹਾ ਜਾ ਰਿਹਾ ਹੈ ਆਲਰੇਡੀ ਕਈ ਥਾਵਾਂ ਦੇ ਉੱਤੇ ਰਾਜਾ ਵੜਿੰਗ ਨੂੰ ਜੇਤੂ ਘੋਸ਼ਿਤ ਕਰ ਦਿੱਤਾ ਗਿਆ ਹੈ, ਵੀ ਹੋ ਸਕਦਾ ਹੈ ਵੀ ਉਹ ਅਪਡੇਟ ਜਿਹੜੀ ਉਹ ਹੋਣ ਹੀ ਵਾਲੀ ਹੋਵੇ। ਜੀ ਸੋ ਮੈਨੂੰ ਲੱਗਦਾ ਵੀ ਸ਼ਾਇਦ ਉੱਥੇ ਜਿਹੜੀ ਉਹ ਉਧਰ ਨੂੰ ਜਿਹੜਾ ਜਿੱਤ ਵੱਲ ਨੂੰ ਜਿਹੜਾ ਉਹ ਤੇ ਮੰਡੀ ਤੋਂ ਜੀ 92 ਸੀਟਾਂ ਦੇ ਉੱਤੇ ਟੋਟਲ ਜਿਹੜਾ ਜੀ ਹੁਣ ਆਪਾਂ ਦੇਖ ਰਹੇ ਹਾਂ ਲੀਡ ਆਮ ਆਦਮੀ ਪਾਰਟੀ ਦੀ। ਸੋ ਲੱਖਾ ਸਿਧਾਣਾ ਕਾਫੀ ਪਿੱਛੇ ਰਹਿ ਗਿਆ। ਸੋ 23,144 ਵੋਟਾਂ ਦੇ ਨਾਲ ਨੰਬਰ 2 ਦੇ ਉੱਪਰ ਤੇ ਨੰਬਰ 1 ਜਿਹੜੇ ਸੁਖਵੀਰ ਸਿੰਘ ਆਮ ਆਦਮੀ ਪਾਰਟੀ ਦੇ ਆ ਉਹ 50,000 ਵੋਟ ਲੈ ਚੁੱਕੇ। ਫਰੀਦਕੋਟ ਦਾ ਸਾਨੂੰ ਪੁੱਛਿਆ ਜਾ ਰਿਹਾ ਤੇ ਉਸ ਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਆਮ ਆਦਮੀ ਪਾਰਟੀ ਦੇ ਆਸਾਨੀ ਦੇ ਨਾਲ ਜਿੱਤ ਵੱਲ ਨੂੰ ਵੱਧ ਰਹੇ ਨੇ। 44,524 ਵੋਟ ਉਹਨਾਂ ਨੂੰ ਹੁਣ ਤੱਕ ਪੈ ਚੁੱਕੀ ਹੈ। ਦੂਜੇ ਨੰਬਰ ਦੇ ਉੱਤੇ ਚੱਲ ਰਹੇ ਨੇ ਬੰਟੀ ਰਮਾਣਾ ਅਕਾਲੀ ਦਲ 31,594 ਤੇ ਜਿਹੜਾ ਕਿੱਕੀ ਢਿੱਲੋਂ ਆ ਕਾਂਗਰਸ ਦਾ ਉਹ 28,468 ਦੇ ਉੱਤੇ ਜਿਹੜਾ ਉਹ ਚੱਲ ਰਿਹਾ ਹੈ। ਫੇਸਬੁੱਕ ਦੇ ਉੱਤੇ ਸਤਨਾਮ ਸਿੰਘ ਰੰਧਾਵਾ ਜੀ ਕਹਿ ਰਹੇ ਆ ਚਾਹ ਵੀ ਵੀਰ ਜੀ ਚਾਹ ਵੀ ਪੀ ਲਓ। ਥੈਂਕ ਯੂ ਜੀ ਬਹੁਤ ਬਹੁਤ। ਚਾਹ ਦੇ ਅਸੀਂ ਇੱਕ ਰਾਊਂਡ ਲਾ ਲਿਆ। ਸੋ ਪਰ ਜਿਹੜੇ ਅਗਲੇ ਜਿਹੜੇ ਸਾਡੇ ਫੇਸਬੁੱਕ ਫੈਨ ਪੇਜ ਦੇ ਉੱਪਰੋਂ ਹੀ ਰਾਜਵੀਰ ਕੌਰ ਅਮਰਗੜ੍ਹ ਬਾਰੇ ਪੁੱਛ ਰਹੇ ਆ। ਸੋ ਅਮਰਗੜ੍ਹ ਬਾਰੇ ਜਿੱਦਾਂ ਪਹਿਲਾਂ ਦੱਸਿਆ ਸੀ ਕਿ ਤਕਰੀਬਨ 5,000 ਦਾ ਫਰਕ ਸਿਮਰਨਜੀਤ ਸਿੰਘ ਮਾਨ ਦਾ ਚੱਲ ਰਿਹਾ ਸੀ, ਦੂਜਿਆਂ ਦੇ ਨਾਲੋਂ ਅਸੀਂ ਅਪਡੇਟ ਦੇ ਦਿੰਦੇ ਹਾਂ। ਸੋ ਉਹ ਵੀ ਤਕਰੀਬਨ ਇੰਨਾ ਹੀ ਫਰਕ ਆ, ਪਰ ਲਾਸਟ ਰਾਊਂਡ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਕਰੀਬਨ 450 ਵੋਟ ਜਿਹੜੀ ਆ ਵੱਧ ਲੈ ਕੇ ਗਏ ਦੂਜੇ ਕੈਂਡੀਡੇਟ ਨਾਲੋਂ, ਪਰ ਫਰਕ ਅਜੇ ਵੀ ਤਕਰੀਬਨ 5200 ਵੋਟ ਦਾ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਤੋਂ ਹੈਗਾ ਜੀ। ਸੋ ਆਪਾਂ ਹਰਵਿੰਦਰ ਇਸ ਚੀਜ਼ ਦੇ ਵਿੱਚ ਆਪਾਂ ਇਹ ਵੀ ਚੀਜ਼ ਜਿਹੜੀ ਦੇਖ ਰਹੇ ਹੈਗੇ ਆ ਵੀ ਫਰਕ ਸਗੋਂ ਹੁਣ ਦੂਜੀ ਵਾਰੀ ਵੱਧ ਗਿਆ ਹੈਗਾ ਆ। ਪਹਿਲੋਂ ਇਹ 4,000 ਦੇ ਉੱਤੇ ਜਿਹੜਾ ਉਹ ਪਹੁੰਚ ਗਿਆ ਸੀਗਾ, ਇਹ ਮੁੜ ਦੁਬਾਰਾ ਜਿਹੜਾ ਆ ਉਹ 5,000 ਵੱਲ ਨੂੰ 5-6,000 ਵੱਲ ਨੂੰ ਜਿਹੜਾ ਉਹ ਵਧਿਆ ਆ। ਸੋ ਇਹ ਸਾਰਾ ਕੁਛ ਜਿਹੜਾ ਉਹ ਇਸ ਟਾਈਮ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਆ। ਸੋ ਦੇਖੋ ਕੀ ਬਣਦਾ, ਪਰ ਹੁਣ ਇਹ ਤਕਰੀਬਨ ਤੈਅ ਹੀ ਹੈ ਜੀ। ਇਸ ਵਾਰ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣ ਜਾ ਰਹੀ ਹੈਗੀ ਆ। ਸੋ ਇਸ ਦੇ ਵਿੱਚ ਤਾਂ ਮੈਨੂੰ ਲੱਗਦਾ ਹੁਣ ਕੋਈ ਦੋ ਰਾਵਾਂ ਨਹੀਂ ਰਹਿ ਗਈਆਂ ਹੋਣਗੀਆਂ। ਇੱਕ ਵਾਰ ਫਾਈਨਲ ਕਾਊਂਟ ਅਸੀਂ ਫਿਰ ਦੇਖ ਲਈ ਰਾਜਕਰਨ ਜੀ ਜ਼ਰੂਰ। ਸੋ ਜੇ ਆਪਾਂ ਫਾਈਨਲ ਕਾਊਂਟ ਦੇਖਦੇ ਜਾਈਏ, ਸੋ ਅਜੇ ਵੀ ਇਹਨਾਂ ਵਿੱਚੋਂ ਜੇ ਦੇਖਿਆ ਜਾਵੇ ਤਾਂ ਸਾਰੇ ਨਤੀਜੇ ਨਹੀਂ ਆਏ ਹੈਗੇ। ਇਹ ਕੁਛ ਕੁ ਨਤੀਜੇ ਨੇ ਅਤੇ ਕੁਛ ਕੁ ਜਿਹੜੇ ਉਹ ਰੁਝਾਨ ਨੇ। ਜੇ ਨਤੀਜਿਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਦੇ ਨਾਲ ਦੱਸਿਆ ਜਾਵੇ 8 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਚੁੱਕੀ ਆ ਅਤੇ ਭਾਜਪਾ, ਕਾਂਗਰਸ ਅਤੇ ਇੰਡੀਪੈਂਡੈਂਟ ਇਹ ਇੱਕ ਸੀਟ ਜਿਹੜੀ ਉਹ ਜਿੱਤ ਚੁੱਕੇ ਨੇ। ਅਤੇ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਦੇ ਨਾਲ 92 ਸੀਟਾਂ ਜਿਹੜੀਆਂ ਉਹ ਲੈ ਰਹੀ ਆ 8 ਦੇ ਵਿੱਚ, ਜਿਹਦੇ 'ਚੋਂ ਜਿੱਤ ਚੁੱਕੀ ਹੈ 84 ਤੇ ਲੀਡ ਆ ਜੀ। ਜਿਹੜੀ ਬਸਪਾ ਵਾਲੇ ਉਹ ਇੱਕੋ ਇੱਕ ਦੇ ਉੱਤੇ ਲੀਡ ਕਰ ਰਹੇ ਆ, ਭਾਜਪਾ ਵਾਲੇ ਦੋਵਾਂ ਦੇ ਉੱਤੇ ਸੀਗੇ, ਇੱਕ 'ਚ ਜਿੱਤ ਗਏ ਆ ਅਤੇ ਇੱਕ 'ਚ ਲੀਡ ਕਰ ਰਹੇ ਆ। ਜਿਹੜਾ ਆਜ਼ਾਦ ਆ ਉਹ ਜਿਹੜੀ ਆਪਣੀ ਸੀਟ ਆ ਉਹ ਜਿੱਤ ਚੁੱਕਾ ਆ ਅਤੇ ਕਾਂਗਰਸ ਜਿਹੜੀ ਆ 18 ਕੁੱਲ, ਇੱਕ 'ਤੇ ਜਿੱਤ ਚੁੱਕੀ, 17 ਤੇ ਲੀਡ ਆ ਅਤੇ ਜਿਹੜੇ ਅਕਾਲੀ ਦਲ ਵਾਲੇ ਅਜੇ ਜਿੱਤੇ ਕੋਈ ਨਹੀਂ ਆ, 3 ਦੇ ਉੱਤੇ ਲੀਡ ਦੇ ਉੱਤੇ ਜਿਹੜੇ ਉਹ ਚੱਲ ਰਹੇ ਹੈਗੇ ਆ। 3 ਰਹਿ ਗਈ ਸਿਰਫ ਅਕਾਲੀ ਦਲ ਕੋਲ। ਇਹ ਤਾਂ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਜਿਹੜੀ ਹੈਗੀ। ਪਰ ਇਹ ਆ ਵੀ ਦੇਖੋ ਜਿੱਦਾਂ ਆਪਾਂ ਬਾਰ-ਬਾਰ ਸੁਣਿਆ, ਲੋਕਾਂ ਦੇ ਮੂੰਹੋਂ ਵੀ ਸੁਣਿਆ, ਆਪਣੇ ਵੀ ਮਨ ਦੇ ਵਿੱਚ ਕਈਆਂ ਦੇ ਵਿੱਚ ਭਾਵਨਾ ਜਿਹੜੀ ਉਹ ਦੇਖੀ ਆਪਾਂ ਵੀ ਜੋ ਗੁਰੂ ਸਾਹਿਬ ਦੇ ਨਾਲ ਇੱਦਾਂ ਕਰਦਾ ਆ, ਆਪਣੇ ਮੂੰਹੋਂ ਕਹਿੰਦੇ ਰਹੇ ਵੀ ਜਿਹੜੇ ਆ ਬੇਅਦਬੀਆਂ ਕਰਾਉਣ ਵਾਲੇ, ਉਹਨਾਂ ਦਾ ਇਨਸਾਫ ਨਾ ਦੇਣ ਵਾਲੇ ਆ, ਉਹਨਾਂ ਦਾ ਕੱਖ ਨਾ ਰਵੇ। ਤਾਂ ਇਹ ਕੱਖਾਂ ਤੋਂ ਵੀ ਹੌਲੇ ਜਿਹੜੇ ਆ ਉਹ ਗੁਰੂ ਸਾਹਿਬ ਨੇ ਕਰ ਦਿੱਤੇ ਆ। ਜੇ ਹੁਣ ਵੀ ਇਹਨਾਂ ਨੂੰ ਅਕਲ ਨਹੀਂ ਆਈ ਤਾਂ ਕਦੀ ਵੀ ਨਹੀਂ ਆਉਣੀ।
ਆਈ ਥਿੰਕ ਹੁਣ ਤਾਂ ਸੈਂਟਰ ਨੂੰ ਵੀ ਚਾਹੀਦਾ ਵੀ ਇੱਕ ਵਾਰੀ ਇਲੈਕਸ਼ਨਾਂ ਕਰਾ ਹੀ ਦੇਣ ਹੁਣ SGPC ਦੀਆਂ, ਉੱਥੇ ਟਰਾਈ ਮਾਰ ਕੇ ਦੇਖ ਲੈਣ। ਇਹਨਾਂ ਨੂੰ ਲਾਂਭੇ ਕਰਕੇ ਤਾਂ ਉਹਨਾਂ ਨੇ ਤਾਂ ਟਰਾਈ ਕਰਨੀ ਵੀ ਆਪਣੇ ਬੰਦੇ ਜਿਹੜੇ ਉਹ ਐਡਜਸਟ ਜਿਹੜੇ ਉਹ ਕਰ ਦਿੱਤੇ ਜਾਣ। ਸੋ ਢੀਂਡਸੇ ਦਾ ਕੀ ਬਣਿਆ ਸੱਚ? ਢੀਂਡਸਾ ਜੀ ਹਾਰਿਆ ਜੀ। ਅੱਛਾ, ਉਹ ਕਿਹੜੇ ਹਲਕੇ ਤੁਸੀਂ ਜੇ ਤੁਹਾਨੂੰ ਯਾਦ ਹੋਵੇ ਤਾਂ? ਸੋ ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਪਰ ਨਾਲ ਦੀ ਨਾਲ ਹੀ ਫਲਿੱਪ ਹੋ ਗਿਆ। ਜਿਵੇਂ ਇੱਕ ਹੋਰ ਦੱਸਦੇ ਕਿ ਆਮ ਆਦਮੀ ਪਾਰਟੀ ਹੁਣ 93 ਦੇ ਉੱਤੇ ਆ ਗਈ। ਲਓ ਜੀ, ਇਹਨਾਂ ਨੇ ਛੱਡਣਾ ਕੱਖ ਨਹੀਂ ਇੱਦਾਂ ਲੱਗਦਾ। ਸੋ ਸ਼੍ਰੋਮਣੀ ਅਕਾਲੀ ਦਲ ਦੀ 3 ਤੇ 3 ਦੇ ਵਿੱਚ ਹੀ ਇੱਕ ਗਨੀਵ ਕੌਰ ਦੀ ਸੀਟ ਆ, ਤੇ ਇੱਕ ਮੈਂ ਬੜਾ ਔਖੇ ਹੋ ਕੇ ਲੱਭਣਾ ਪੈ ਰਿਹਾ, ਲੱਭ ਨਹੀਂ ਰਹੇ। ਦੇਖੋ ਇੱਦਾਂ ਦੇ ਜਿਹੜੇ ਆ ਉਹ ਦਿਨ ਆਏ ਪਏ ਆ। ਜਾਂ ਥੋੜ੍ਹਾ ਜਿਹਾ ਦੁੱਖ ਵੀ ਲੱਗਦਾ, ਜਿੱਦਾਂ ਅਸੀਂ ਪਹਿਲਾਂ ਗੱਲ ਕਰਦੇ ਸੀ ਕਿ ਤਕਰੀਬਨ ਜਿਹੜੇ ਅਸੀਂ ਪਿੰਡਾਂ ਤੋਂ ਲੋਕ ਆ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਟਾਈਮ ਦੇ ਉੱਤੇ ਦਿਲੋਂ ਜੁੜੇ ਸੀ। ਸਾਡੇ ਵੱਡੇ ਵਡੇਰਿਆਂ ਨੇ ਬਹੁਤ ਜੇਲ੍ਹਾਂ ਕੱਟੀਆਂ। ਮੇਰੇ ਆਪਣੇ ਦਾਦਾ ਜੀ ਨੇ ਕੋਈ ਸੂਬੇ ਦੀ ਪੰਜਾਬੀ ਸੂਬਾ ਮੋਰਚਾ ਹੋ ਗਿਆ, ਬਾਪੂ ਜੀ ਹੋਣਾ, ਜਾਂ ਧਰਮ ਯੁੱਧ ਮੋਰਚਾ, ਉਹਦੇ ਵਿੱਚ ਜੇਲ੍ਹਾਂ ਬਹੁਤ ਕੱਟੀਆਂ, ਬਹੁਤ ਕੁੱਟ ਖਾਧੀ ਆ, ਤਸ਼ੱਦਦ ਵੀ ਬਹੁਤ ਸਿਆ ਵਾ। ਪਰ ਅੱਜ ਜੋ ਅਕਾਲੀ ਦਲ ਦਾ ਹਾਲ ਆ, ਮਿਕਸਡ ਫੀਲਿੰਗ ਹੀ ਆ ਵੀ ਇੱਕ ਬੰਨੇ ਦੁੱਖ ਲੱਗਦਾ ਕਿ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਦਾ ਆਹ ਹਾਲ ਹੋ ਰਿਹਾ ਵੀ ਗਿਣ ਕੇ 3 ਸੀਟਾਂ ਲੱਭਣੀਆਂ ਪੈ ਰਹੀਆਂ ਕਿਹੜੀਆਂ। ਅਤੇ ਪਰ ਨਾਲ ਦੀ ਨਾਲ ਇਹੀ ਹੈ ਕਿ 1997 ਦੀ ਮੋਗਾ ਕਾਨਫਰੰਸ ਦੇ ਉੱਤੇ ਜਦੋਂ ਉਹਨਾਂ ਪੰਜਾਬੀ ਪਾਰਟੀ ਬਣਾ ਕੇ ਸਿੱਖ ਪਾਰਟੀ ਦਾ ਭੋਗ ਪਾ ਦਿੱਤਾ ਸੀ, ਸੋ ਉਹ ਤਾਂ ਉੱਥੇ ਹੀ ਖਤਮ ਹੋ ਗਿਆ। ਸੋ ਜੀ ਹਰਜੋਤ ਜੀ, ਆਮ ਆਦਮੀ ਪਾਰਟੀ 93 ਸੀਟਾਂ ਦੇ ਉੱਤੇ ਚੱਲ ਰਹੀ ਹੈ, ਜਿਹਦੇ ਵਿੱਚੋਂ 8 ਦੇ ਉੱਤੇ ਵਿਨਰ ਡਿਕਲੇਅਰ ਆ ਅਤੇ 85 ਉੱਤੇ ਲੀਡ ਕਰ ਰਹੀ ਆ। ਅਤੇ ਅਕਾਲੀ ਦਲ ਦੀਆਂ 3 ਸੀਟਾਂ ਦੀ ਗੱਲ ਕਰ ਰਹੇ, 3 ਵੀ ਲੱਭਣੀਆਂ ਪੈ ਰਹੀਆਂ ਕਿਹੜੀਆਂ? ਇੱਕ ਮੈਨੂੰ ਲੱਗਦਾ ਯਾਲੀ ਆ ਜੀ। ਸੋ ਉਹਦੇ ਵਿੱਚ ਅਸੀਂ 3 ਸੀਟਾਂ, ਇੱਕ ਗਨੀਵ ਕੌਰ ਵਾਲੀ ਮਜੀਠੀਏ ਦੀ ਅਤੇ ਇੱਕ ਮਨਪ੍ਰੀਤ ਸਿੰਘ ਯਾਲੀ ਦੀ ਸੀਟ ਆ, ਅਤੇ ਇੱਕ ਜਿਹੜੀ ਆ ਉਹ ਸੀਟ ਆਪਾਂ ਹੋਰ ਦੇਖਦੇ ਹਾਂ। ਸੋ ਅਗਲਾ ਜਿਹੜਾ ਸਾਨੂੰ ਕੁਐਸਚਨ ਆ ਉਹ ਹੈਗਾ ਕਿ ਅਸੀਂ ਜਲੰਧਰ ਨਾਰਥ ਦੀ ਜਿਹੜੀ ਸੀਟ ਆ ਉਹਦੇ ਬਾਰੇ ਦੇਖਦੇ ਹਾਂ। ਸੋ ਜਲੰਧਰ ਨਾਰਥ ਦੇ ਉੱਤੋਂ ਜਿਹੜੇ ਤਕਰੀਬਨ ਸਾਰੇ ਰਾਊਂਡ ਦੀਆਂ ਜੀ ਮੈਂ ਮਾਫੀ ਚਾਹੁੰਦਾ, ਵੈਬਸਾਈਟ ਦੀ ਵੀ ਬੱਸ ਹੋ ਜਾਂਦੀ ਹੈ ਜੀ ਇਹਦੇ ਵਿੱਚ। 11 ਰਾਊਂਡ ਦੀ ਜਿਹੜੀ ਗਿਣਤੀ ਆ ਹੋ ਚੁੱਕੀ ਆ, ਅਤੇ 11 ਰਾਊਂਡ ਦੇ ਵਿੱਚ ਅਵਤਾਰ ਸਿੰਘ ਜੂਨੀਅਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੇ ਅੱਗੇ ਚੱਲ ਰਹੇ 37,000 ਵੋਟਾਂ ਦੇ ਨਾਲ। ਸੋ ਬਿਲਕੁਲ ਹਰਵਿੰਦਰ ਜੀ ਤੇ ਰਾਜਕਾਂਤ ਜੀ, ਮੈਨੂੰ ਲੱਗਦਾ ਕਲੀਨ ਸਵੀਪ ਆ। ਇੰਨੀ ਮੈਜੋਰਟੀ 'ਚ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕੋਈ ਪਾਰਟੀ ਕਦੇ ਜਿੱਤੀ ਹੋਈ ਹੋ। ਨਹੀਂ ਯਾਦ ਜੀ, ਬਿਲਕੁਲ ਲੱਗਦਾ ਨਹੀਂ ਵੀ ਜਿੰਨੀ ਇੰਨੀ ਜ਼ਿਆਦਾ ਮੈਜੋਰਟੀ ਦੇ ਵਿੱਚ ਜਿਹੜੀ ਸੀਟਸ ਉਹ ਲੈ ਕੇ ਗਏ ਹੈਗੇ ਆ। ਸੋ ਭਗਵੰਤ ਮਾਨ ਹੁਣੀ ਵੀ ਅੱਜ ਬੋਲੇ ਹੈਗੇ, ਉਹਨਾਂ ਨੇ 2-4 ਮੁੱਦਿਆਂ 'ਤੇ ਗੱਲਬਾਤ ਕੀਤੀ ਆ ਵੀ ਮੈਂ ਕਰਪਸ਼ਨ ਨੂੰ ਖਤਮ ਕਰੂੰਗਾ, ਪਿੰਡਾਂ ਦੇ ਵਿੱਚ ਸਪੋਰਟਸ ਕੰਪਲੈਕਸ, ਤਾਂ ਕਿ ਜਿਹੜੇ ਮੁੰਡੇ ਆ ਉਹ ਫੌਜ ਵਿੱਚ ਪੁਲਿਸ ਵਿੱਚ ਭਰਤੀ ਹੋ ਸਕਣ। ਸੋ ਇੱਦਾਂ ਦੀਆਂ ਉਹਨਾਂ ਨੇ ਕੁਛ ਕੁ ਗੱਲਾਂ ਜਿਹੜੀਆਂ ਕੀਤੀਆਂ ਹੈਗੀਆਂ। ਜੀ ਬਿਲਕੁਲ। ਸੋ ਦੇਖੋ ਵੀ ਬੰਦੇ ਦਾ ਭਗਵੰਤ ਮਾਨ ਜਦੋਂ ਐਕਟਿੰਗ ਕਰਦਾ ਸੀ ਅਤੇ ਉੱਦਾਂ ਦੇ ਰੋਲ ਚੀਫ ਮਿਨਿਸਟਰ ਵਾਲੇ, ਮੰਤਰੀ ਵਾਲੇ, ਸੋ ਦੇਖੋ ਵੀ ਉਹ ਹੁਣ ਐਜ਼ ਰੀਅਲ ਚੀਫ ਮਿਨਿਸਟਰ ਬਣ ਜਾ ਰਿਹਾ। ਦੇਖੋ ਜ਼ੈਲੈਂਸਕੀ ਦਾ ਆਪਾਂ ਦੇਖ ਰਹੇ ਹਾਂ। ਦੇਖੋ ਅੱਜ ਦੇ ਜਿਹੜਾ ਯੁੱਗ ਦੇ ਵਿੱਚ ਕਦੋਂ ਕਿਸ ਬੰਦੇ ਕਿਹੜੇ ਜਿਹੜੇ ਉਹ ਪੱਖ ਦੇ ਵਿੱਚ ਚਲੇ ਜਾਣਾ ਜੀ। ਜ਼ੈਲੈਂਸਕੀ ਨੇ ਉੱਥੇ ਨਾਟਕ ਚਲਾਇਆ ਸੀ। ਆਪਾਂ ਜ਼ੈਲੈਂਸਕੀ ਉਹ ਗੱਲ ਕਰ ਰਹੇ ਹਾਂ ਜਿਹੜਾ ਯੂਕਰੇਨ ਦਾ ਇਸ ਟਾਈਮ ਮੌਜੂਦਾ ਰਾਸ਼ਟਰਪਤੀ ਆ, ਪ੍ਰੈਜ਼ੀਡੈਂਟ ਜਿਹੜਾ ਉਹ ਹੈਗਾ ਆ, ਸਰਵੈਂਟ ਆਫ ਦਾ ਨੇਸ਼ਨ। ਉਹਨੇ ਇੱਕ ਪ੍ਰੋਗਰਾਮ ਜਿਹੜਾ ਉਹ ਚਲਾਇਆ ਸੀ ਜਿਸ ਦੇ ਵਿੱਚ ਉਹ ਰੋਲ ਨਿਭਾ ਰਿਹਾ ਸੀ ਰਾਸ਼ਟਰਪਤੀ ਦਾ। ਉਹ ਇੰਨਾ ਕੁ ਜ਼ਿਆਦਾ ਪਾਪੂਲਰ ਉੱਥੇ ਉਹ ਹੋਇਆ ਤਾਂ ਲੋਕਾਂ ਨੇ ਉਸ ਨੂੰ ਪ੍ਰੈਜ਼ੀਡੈਂਟ ਜਿਹੜਾ ਆ ਉਹ ਬਣਾ ਦਿੱਤਾ। ਅੱਜ ਉਹ ਪ੍ਰੈਜ਼ੀਡੈਂਟ ਬਣਿਆ ਆ। ਦੇਖੋ ਅਦਾਕਾਰ ਦੇ ਤੌਰ 'ਤੇ ਹੋਰ ਆ, ਉਹਦੀਆਂ ਨੀਤੀਆਂ ਕਿੱਦਾਂ ਦੀਆਂ ਸੀ, ਕਿਵੇਂ ਸੀਗੀਆਂ, ਉਹਦੇ ਬਾਰੇ ਤਾਂ ਹੁਣ ਚਲੋ ਆਪਾਂ ਨੂੰ ਉੱਥੋਂ ਦੀ ਪੋਲੀਟਿਕਸ ਦੇ ਬਾਰੇ ਬਹੁਤਾ ਨਹੀਂ ਪਤਾ। ਪਰ ਇਸ ਟਾਈਮ ਹਾਲਾਤ ਯੂਕਰੇਨ ਦੇ ਉੱਤੇ ਜਿਹੜਾ ਰੂਸ ਨੇ ਧਾਵਾ ਬੋਲਿਆ ਹੈਗਾ ਆ ਵੀ ਉਹਨਾਂ ਦੇ ਲਈ ਮਾੜੇ ਹੋਏ ਪਏ ਆ, ਪਰ ਉਹ ਫਿਰ ਵੀ ਬੜੀ ਬਹਾਦਰੀ ਦੇ ਨਾਲ ਲੱਗਾ ਹੋਇਆ ਆ। ਸਟੈਂਡ ਦੇਖੋ, ਆਪਣਾ ਮੁਲਕ ਛੱਡ ਕੇ ਨਹੀਂ ਗਿਆ, ਮੁਲਕ ਛੱਡ ਕੇ ਨਹੀਂ ਜਾ ਰਿਹਾ। ਈਵਨ ਹੁਣ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਵੀ ਇੱਥੇ ਆ ਕੇ ਪਾਰਲੀਮੈਂਟ ਨੂੰ ਐਡਰੈਸ ਕਰ, ਤੇ ਉਹ ਕਹਿੰਦਾ ਮੈਂ ਸੋਚ ਕੇ ਦੱਸੂਗਾ। ਸੋ ਚਾਹੁੰਦਾ ਨਹੀਂ ਵੀ ਮੈਂ ਆਪਣਾ ਮੁਲਕ ਛੱਡ ਕੇ ਜਾਵਾਂ ਜੀ। ਸੋ ਬਿਲਕੁਲ। ਸੋ ਜੀ
ਜਿੱਦਾਂ ਚੋ ਜੀ ਤੁਸੀਂ ਗੱਲ ਕੀਤੀ ਕਿ ਸ਼ਾਇਦ ਇੰਨੀ ਕਲੀਨ ਸਵੀਪ ਕਦੇ ਨਹੀਂ ਮਿਲੀ ਜੀ। ਇਹਦੇ ਵਿੱਚ 1992 ਦੀ ਇਲੈਕਸ਼ਨ ਦੇ ਵਿੱਚ ਜਿਹਦੇ ਵਿੱਚ ਕਹਿੰਦੇ ਕੋਈ 8% ਕੋਈ 13% ਵੋਟਾਂ ਪਈਆਂ ਸੀ, ਜਿਹਦੇ ਵਿੱਚ ਬਾਈਕਾਟ ਕੀਤਾ ਸੀ ਜ਼ਿਆਦਾਤਰ ਲੋਕਾਂ ਨੇ, ਉਹਦੇ ਵਿੱਚ ਵੀ 87 ਵੋਟਾਂ ਕਾਂਗਰਸ ਨੂੰ ਮਿਲੀਆਂ ਸੀ। ਪਰ 92-93 ਤੱਕ ਤੇ ਸ਼ਾਇਦ ਮੈਨੂੰ ਜਿੱਥੋਂ ਤੱਕ ਯਾਦ ਆ ਸ਼ਾਇਦ ਕਦੇ ਕਿਸੇ ਨੂੰ ਇੰਨੀ ਕਲੀਨ ਸਵੀਪ ਨਹੀਂ ਮਿਲੀ। ਸੋ ਉਹਦਾ ਮੇਨ ਕਾਰਨ ਐਂਟੀ ਇਨਕੰਬੈਂਸੀ ਬਹੁਤ ਆ। ਪਿਛਲੀ ਵਿੱਚ ਅਸੀਂ ਦੇਖੇ ਸਰਕਾਰਾਂ ਦੇ ਵਿੱਚ ਕਿ ਅਕਾਲੀ ਦਲ ਤੇ ਕਾਂਗਰਸ ਦੀ ਕੋਲੈਬੋਰੇਸ਼ਨ ਦੇ ਨਾਲ ਲੋਕਾਂ ਨੂੰ ਲੱਗਿਆ ਕਿ ਸਰਕਾਰ ਚੱਲੀ ਹੈ, ਇਹਨਾਂ ਨੂੰ ਮੌਕਾ ਇਸ ਵਾਰੀ ਦੇਣਾ ਚਾਹੀਦਾ ਜੀ। ਸੋ ਬਿਲਕੁਲ ਸਰੋਤਿਓ, ਹੁਣ ਜੇ ਕਿਸੇ ਨੇ ਆਪਾਂ ਹੁਣ ਪ੍ਰੋਗਰਾਮ ਰੈਪਿਕ ਕਰਨਾ ਆ ਅਤੇ ਕਾਲ ਕਰਨੀ ਆ, ਹਜੇ ਵੀ ਤੁਸੀਂ ਕਾਲ ਕਰ ਸਕਦੇ ਹੋ 408 272 5200 ਪੰਜਾਬੀ ਰੇਡੀਓ USA 'ਤੇ ਲਾਈਵ ਤੁਹਾਨੂੰ ਪ੍ਰੋਗਰਾਮ ਆਪਾਂ ਦਿਖਾ ਰਹੇ ਹਾਂ, ਸੁਣ ਰਹੇ ਹਾਂ। ਇੱਕ ਬੇਨਤੀ ਜ਼ਰੂਰ ਕਰਨੀ ਆ ਪਈ ਮਾਰਚ 17, 18 ਅਤੇ 19 ਨੂੰ ਸਾਡਾ ਰਾਤ ਦਾ ਟਾਈਮ ਹੋਣਾ ਆ ਅਤੇ ਪੰਜਾਬ ਦੇ ਵਿੱਚ ਦਿਨ ਦਾ ਟਾਈਮ ਹੋਣਾ। ਹੋਲਾ ਮਹੱਲਾ ਇਸ ਵਾਰੀ ਤੁਹਾਨੂੰ ਲਾਈਵ ਅਨੰਦਪੁਰ ਸਾਹਿਬ ਤੋਂ ਪੰਜਾਬੀ ਰੇਡੀਓ USA ਦੀ ਟੀਮ ਵੱਲੋਂ ਦਿਖਾਇਆ ਜਾਊਗਾ। ਤੁਸੀਂ YouTube 'ਤੇ Facebook 'ਤੇ ਲਾਈਵ ਦੇਖੋਗੇ, ਰੇਡੀਓ ਦੇ ਉੱਤੇ ਤੁਸੀਂ ਸੁਣ ਸਕਦੇ ਆ। ਸੋ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਪੂਰੇ ਵਰਲਡ 'ਚ ਕਿਤੇ ਵੀ ਹੈਗੇ ਆ, ਉਹਨਾਂ ਨੂੰ ਇਹ ਕਹੋ ਵੀ ਪੰਜਾਬੀ ਰੇਡੀਓ USA ਦਾ YouTube ਚੈਨਲ ਅਤੇ ਪੰਜਾਬੀ ਰੇਡੀਓ USA ਦੀ Facebook ਚੈਨਲ ਉਹਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਸੀਂ ਉਹ ਜਿਹੜੇ ਪ੍ਰੋਗਰਾਮ ਆ, ਬਹੁਤ ਘੱਟ ਪ੍ਰੋਗਰਾਮ ਇੱਦਾਂ ਪੂਰੇ ਦੇ ਪੂਰੇ ਪ੍ਰੋਗਰਾਮ ਜਿਹੜੇ 6-6 7-7 ਘੰਟੇ ਰੋਜ਼ ਲਾਈਵ ਕਿਤੇ ਹੁੰਦੇ ਆ, ਆਪਾਂ ਨਨਕਾਣਾ ਸਾਹਿਬ ਤੋਂ ਪਿਛਲੇ 11 ਸਾਲਾਂ ਤੋਂ ਪ੍ਰੋਗਰਾਮ ਤੁਹਾਨੂੰ ਦਿਖਾ ਰਹੇ ਹੈਗੇ ਆ। ਇਸ ਵਾਰ ਸੋ ਸਾਡੀ ਚਾਹਤ ਸੀ ਵੀ ਆਪਾਂ ਹੋਲਾ ਮਹੱਲਾ ਉੱਥੇ ਨਿਹੰਗ ਸਿੰਘ ਕਿੱਦਾਂ ਦੇ ਜੌਹਰ ਕਰਦੇ ਆ, ਕੀਰਤਨ ਦਰਬਾਰ, ਅਖੰਡ ਪਾਠ ਸਾਹਿਬ, ਸਾਰਾ ਉਹ ਅਨੰਦਪੁਰ ਸਾਹਿਬ ਤੋਂ ਦਿਖਾਇਆ ਜਾਵੇ। ਸੋ ਮਾਰਚ 17, 18 ਅਤੇ 19 ਇੱਥੇ ਰਾਤ ਨੂੰ 9 ਵਜੇ ਦੇ ਕਰੀਬ, ਅਤੇ ਉਹ ਟਾਈਮ ਆਪਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੱਸਾਂਗੇ। ਅਤੇ ਪੰਜਾਬ ਦੇ ਵਿੱਚ ਉਹ ਉਸ ਟਾਈਮ ਦਿਨ ਹੋਣਾ ਨੈਚੁਰਲੀ, ਸੋ ਤੁਹਾਨੂੰ ਪ੍ਰੋਗਰਾਮ ਲਾਈਵ ਦਿਖਾਲੇ ਜਾਊਗੇ ਜੀ। ਸੋ ਫੇਸਬੁੱਕ ਦੇ ਉੱਤੇ ਜਲੰਧਰ ਬਾਰੇ ਬਹੁਤ ਪੁੱਛ ਰਹੇ ਆ, ਜਲੰਧਰ ਕੈਂਟ ਬਾਰੇ, ਤੇ ਉਹਦੇ ਵਿੱਚ ਅਸੀਂ ਦੱਸਦੀ ਕਿ ਇਸ ਟਾਈਮ ਦੇ ਉੱਤੇ ਪ੍ਰਗਟ ਸਿੰਘ ਅੱਗੇ ਚੱਲ ਰਹੇ ਆ, ਪਰ ਮਾਰਜਨ ਬਹੁਤ ਥੋੜਾ 1200 ਵੋਟ ਦਾ ਮਾਰਜਨ ਆ। ਸੁਰਿੰਦਰ ਸਿੰਘ ਸੋਢੀ ਜਿਹੜੇ ਕਿ ਆਮ ਆਦਮੀ ਪਾਰਟੀ ਆ, ਉਹਨਾਂ ਕੋਲ 28,000 ਆ, ਅਤੇ ਜਿਹੜੇ ਪ੍ਰਗਟ ਸਿੰਘ ਉਹਨਾਂ ਕੋਲ 29,398 ਆ, ਅਤੇ 16 ਚੋਂ 12 ਰਾਊਂਡ ਜਿਹੜੇ ਕਾਊਂਟ ਹੋ ਚੁੱਕੇ ਆ ਜੀ। ਸੋ ਸਾਹਨੇਵਾਲ ਦੇ ਵਿੱਚ ਜਿਹੜੇ ਸਾਡੇ ਪੁੱਛ ਰਹੇ ਨੇ, ਉੱਥੇ ਹਰਦੀਪ ਸਿੰਘ ਮੁੰਡੀਆਂ ਆਮ ਆਦਮੀ ਪਾਰਟੀ ਦੇ 52,082 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਜਿੱਤ ਹੀ ਜਿਹੜੀ ਉਹ ਸਮਝ ਸਕਦੇ ਆ। ਵਿਕਰਮ ਸਿੰਘ ਬਾਜਵਾ ਕਾਂਗਰਸ ਦੇ ਉਹ ਦੂਜੇ ਨੰਬਰ 'ਤੇ 35,832 ਦੇ ਉੱਤੇ ਆ। ਪਿਛਲੇ ਰਾਊਂਡ ਦੇ ਵਿੱਚ ਵੀ 3,044 ਵੋਟ ਮੁੰਡੀਆਂ ਹੋਣਾ ਨੂੰ ਪਈ ਸੀ, ਅਤੇ ਬਾਕੀਆਂ ਨੂੰ ਨਾਲ ਦਿਆਂ ਨੂੰ 1900 ਅਤੇ 1800 ਜਿਹੜੀ ਉਹ ਪਈ ਆ। ਸੋ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਇਹ ਉੱਥੇ ਜਿੱਤ ਵੱਲ ਨੂੰ ਜਿਹੜਾ ਉਹ ਵੱਧ ਰਹੇ ਹੈਗੇ ਆ। ਗੁਰਦਾਸਪੁਰ ਤੋਂ ਬਰਿੰਦਰਮੀਤ ਪਾੜਾ ਕਾਂਗਰਸ ਤੇ ਉਹ ਅੱਗੇ ਚੱਲ ਰਹੇ ਆ ਹੁਣ ਬੱਬੇਹਾਲੀ ਤੋਂ 1500 ਦੇ ਵੋਟਾਂ ਦੇ ਫਰਕ ਨਾਲ, ਪਰ ਅਜੇ ਕਾਫੀ ਜਿਹੜੇ ਰਾਊਂਡ ਆ ਕਾਊਂਟ ਹੋਣ ਵਾਲੇ ਆ ਉੱਥੇ ਜੀ। ਆਦਮਪੁਰ ਤੋਂ ਜਿਹੜਾ ਉਹ ਪੁੱਛ ਰਹੇ ਸੀ, ਉੱਥੇ ਕਾਂਗਰਸ ਦੇ ਜਿਹੜੇ ਕੋਟਲੀ ਨੇ ਉਹ ਜਿੱਤ ਰਹੇ ਨੇ, ਉੱਥੇ 34,533 ਵੋਟ ਉਹਨਾਂ ਦੀ ਆ, ਅਤੇ ਪਵਨ ਕੁਮਾਰ ਟੀਨੂ ਅਕਾਲੀ ਦਲ ਉਹ 32,048 ਦੇ ਉੱਤੇ ਆ, ਅਤੇ ਜਿਹੜੇ ਜਿੱਤ ਲਾਲ ਭੱਟੀ ਨੇ ਆਮ ਆਦਮੀ ਪਾਰਟੀ ਦੇ ਉਹ 25,759 ਦੇ ਉੱਤੇ ਜਿਹੜੇ ਉੱਥੇ ਚੱਲ ਰਹੇ ਨੇ। ਅਤੇ ਕੁਛ ਕਾਲਰਸ ਵੀ ਆਪਣੇ ਨਾਲ ਜੁੜੇ ਨੇ। ਸਤਨਾਮ ਸਿੰਘ ਜੀ। ਹਾਂਜੀ, ਰਾਜਸਥਾਨ ਸੀ ਬਾਰੇ ਕੀ ਹੈ ਜੀ? ਰਾਜਾ ਸੰਸੀ ਦਾ ਹੁਣੇ ਤੁਹਾਨੂੰ ਦੱਸਦੇ ਹਾਂ ਜੀ। ਸੋ ਜੀ ਹਰਵਿੰਦਰ ਜੀ ਤੁਸੀਂ ਦੱਸਣ ਲੱਗਿਆ। ਰਾਜਸਥਾਨ ਸੀ ਤੋਂ ਜੀ 13 ਰਾਊਂਡ ਕਾਊਂਟ ਹੋ ਚੁੱਕੇ ਆ, ਪਰ ਟੋਟਲ ਉੱਥੇ 23 ਰਾਊਂਡ ਆ, ਸੋ ਜੇ ਕਾਫੀ ਕਾਊਂਟਿੰਗ ਹੋਣੀ ਆ। ਪਰ ਹੁਣ ਤੱਕ ਦੀ ਕਾਊਂਟ ਅਨੁਸਾਰ ਉੱਥੇ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਕਾਂਗਰਸ ਤੇ 26,638 ਵੋਟਾਂ ਨੇ ਨੰਬਰ 1 ਤੇ ਵੀਰ ਸਿੰਘ ਲੋਪੋ ਕੇ ਸ਼੍ਰੋਮਣੀ ਅਕਾਲੀ ਦਲ ਤਕਰੀਬਨ 25,000 ਵੋਟਾਂ ਦੇ ਨਾਲ। ਸੋ 1600 ਵੋਟ ਦਾ ਜਿਹੜਾ ਡਿਫਰੈਂਸ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਬਲਦੇਵ ਸਿੰਘ ਕਾਫੀ ਮੈਦਾਨ ਚੱਲ ਰਹੇ ਆ ਜੀ, ਉਹ ਪਿੱਛੇ ਨੇ 21,144 ਵੋਟਾਂ ਦੇ ਨਾਲ। ਥੈਂਕ ਯੂ ਜੀ। ਓਕੇ, ਵੈਲ ਥੈਂਕ ਯੂ। ਓਂਕਾਰ ਸਿੰਘ ਜੀ। ਹਾਂਜੀ ਭਾਜੀ, ਨਵੇਂ ਸ਼ਹਿਰ ਦਾ ਹੁਣ ਦੱਸ ਦਿਓ ਜੀ ਜਾਂਦੀ ਵਾਰ ਇੱਕ ਵਾਰੀ ਜੀ। ਸਾਰਿਆਂ ਦਾ ਹੀ ਦੱਸ ਕੇ ਜਾਂਦੇ ਆ ਜੀ, ਜਾਂਦੇ ਇੱਕ ਵਾਰੀ। ਮੈਂ ਕਿਹਾ ਬੜੀ ਤਪੱਸਿਆ ਆਈ ਤੁਹਾਡੀ, ਅੱਜ ਤਾਂ ਵੀ ਦੋ ਹੀ ਵੱਜ ਚੱਲੇ ਆ। ਜੀ ਥੈਂਕ ਯੂ ਜੀ। ਦੋ ਰਜੋਨਾ ਲੱਗਿਆ ਵਜਣ ਤੋਂ ਹੀ। ਠੀਕ ਹੈ ਜੀ, ਚਲਾ ਰਿਹਾ ਹਾਲੇ ਤੱਕ। ਚਲੋ ਖਿੱਚੀ ਚੱਲੋ। ਤੁਹਾਡੇ ਆਸਰੇ ਮੈਂ ਵੀ ਇਸ ਵੇਲੇ ਤੱਕ ਚਲਾਈ ਜਾਂਦਾ ਜੀ। ਬਹੁਤ ਵਧੀਆ। ਇੱਥੇ ਮੁਕਾਬਲਾ
ਕਲੋਜ਼ ਹੀ ਆ ਜੀ। ਡਾਕਟਰ ਨਛੱਤਰਪਾਲ ਹੁਣ ਲੀਡ ਦਾ ਕਰ ਰਹੇ ਨੇ ਬਸਪਾ ਦੇ 28,856। ਲਲਿਤ ਮੋਹਨ ਜਿਹੜੇ ਆਮ ਆਦਮੀ ਪਾਰਟੀ ਦੇ 25,772 ਤੇ ਅੰਗਦ ਸਿੰਘ ਜਿਹੜੇ ਆਜ਼ਾਦ ਸਾਬਕਾ ਕਾਂਗਰਸੀ 25,093 ਦੇ ਉੱਤੇ ਉਹ ਤੀਜੇ ਨੰਬਰ ਤੇ ਚੱਲ ਰਹੇ ਨੇ। ਥੈਂਕ ਯੂ ਜੀ। ਹਰਵਿੰਦਰ ਜੀ, ਇਹ ਆਪਣੇ ਫੇਸਬੁੱਕ ਤੇ ਚੱਬੇਵਾਲ ਦਾ ਵੀ ਪੁੱਛਦੇ ਸੀ ਕੋਈ ਸਰੋਤੇ ਸਾਡੇ ਜੀ। ਸੋ ਚੱਬੇਵਾਲ ਦੀ ਆਪਾਂ ਗੱਲ ਕਰੀਏ ਤੇ ਉੱਥੇ ਜਿਹੜਾ 14 ਰਾਊਂਡ ਚੱਲ ਚੁੱਕੇ ਆ, ਪਰ ਫਰਕ ਕਾਫੀ ਜ਼ਿਆਦਾ ਡਾਕਟਰ ਰਾਜਕੁਮਾਰ ਚੱਬੇਵਾਲ ਦਾ 45,403 ਲੈ ਕੇ 3 ਵੋਟਾਂ ਲੈ ਕੇ ਸਭ ਤੋਂ ਅੱਗੇ ਇੰਡੀਅਨ ਨੈਸ਼ਨਲ ਕਾਂਗਰਸ ਤੇ ਚੱਲ ਰਹੇ ਵੀ ਕਾਂਗਰਸ ਵੱਲੋਂ ਵਿਧਾਇਕ ਸੀਗੇ ਜੀ। ਤੇ ਹਰਮਿੰਦਰ ਸਿੰਘ ਆਮ ਆਦਮੀ ਪਾਰਟੀ ਨੰਬਰ 2 ਦੇ ਉੱਤੇ ਤਕਰੀਬਨ 38,000। ਸੋ ਡਿਫਰੈਂਸ ਇਹਨਾਂ ਦਾ ਤਕਰੀਬਨ 7,000 ਦਾ, ਪਿੱਛੇ 1 ਰਾਊਂਡ ਰਹਿ ਗਿਆ। ਸੋ ਇੱਥੇ ਵੀ ਰਾਜਕੁਮਾਰ ਦੀ ਜਿੱਤ ਯਕੀਨੀ ਸਮਝੋ ਚੱਬੇਵਾਲ ਤੋਂ ਜੀ। ਸੋ ਜੀ ਸੋ ਬਿਲਕੁਲ ਸੋ ਤਕਰੀਬਨ ਤੈਅ ਹੀ ਹੈ ਜੀ। ਹੁਣ ਜਿੱਤ ਪ੍ਰਾਪਤ ਜਿਹੜੀ ਉਹ ਹੋ ਰਹੀ ਹੈ। ਟਾਂਡੇ ਬਾਰੇ ਸਾਨੂੰ ਪੁੱਛ ਰਹੇ ਨੇ ਹੁਣ YouTube ਦੇ ਉੱਤੇ। ਸੋ ਜੇ ਆਪਾਂ ਟਾਂਡਾ ਉੜਮੜ ਤੋਂ ਜੀ 16 ਵਿੱਚੋਂ 15 ਰਾਊਂਡ ਕਾਊਂਟ ਹੋ ਚੁੱਕੇ ਆ ਤੇ ਇਹਨਾਂ ਵਿੱਚ ਜਸਵੀਰ ਸਿੰਘ ਰਾਜਾ ਗਿੱਲ ਆਮ ਆਦਮੀ ਪਾਰਟੀ ਦੇ 41,000 ਜਿੱਤਣਗੇ ਹੀ ਲੱਗਦਾ। ਇਹ ਇਹਨਾਂ ਦੀ ਜਿੱਤ ਯਕੀਨੀ ਸਮਝੋ, ਕਿਉਂਕਿ ਨੰਬਰ 2 ਦੇ ਉੱਤੇ ਸੰਗਤ ਸਿੰਘ ਗਿੱਲ ਜੀ ਕਾਂਗਰਸ ਤੇ ਉਹਨਾਂ ਦਾ 5,000 ਦਾ ਫਰਕ ਹੈ। ਵੈਸੇ ਅਖੀਰਲੇ ਰਾਊਂਡ ਦੇ ਵਿੱਚ ਇਹਨਾਂ ਨੂੰ ਵੋਟ ਬਹੁਤ ਘੱਟ ਪਈ ਆ ਆਮ ਆਦਮੀ ਪਾਰਟੀ ਨੂੰ। ਇਹਨਾਂ ਨੂੰ ਮਹਿਜ 1,046 ਵੋਟ ਆ ਤੇ ਬਸਪਾ ਵਾਲੇ ਨੂੰ ਉਹਨਾਂ ਨੂੰ 2,250 ਤੇ ਗਿਲਜੀਆਂ ਨੂੰ ਜਿਹੜੀ ਆ ਉਹ 2,400 ਵੋਟ ਜਿਹੜੀ ਉਹ ਪਰ ਕਿਉਂਕਿ ਪਿੱਛੇ 1 ਰਾਊਂਡ ਹੀ ਰਹਿ ਗਿਆ, ਸੋ ਉਹਦੇ ਵਿੱਚ ਕੁਝ ਮੈਨੂੰ ਲੱਗਦਾ ਜ਼ਿਆਦਾ ਆਪਾਂ ਨੂੰ ਸ਼ਾਇਦ। ਸੋ ਲੇਟੈਸਟ ਅਪਡੇਟ ਕਰਦੇ ਜਾਈਏ ਤੇ ਆਮ ਆਦਮੀ ਪਾਰਟੀ ਇਸ ਵੇਲੇ 90 ਸੀਟਾਂ ਤੇ ਅੱਗੇ ਆ, ਕਾਂਗਰਸ 17 ਤੇ, ਅਕਾਲੀ ਦਲ 7 ਤੇ, BJP 2 ਤੇ ਅਦਰਸ 1 ਤੇ ਇਲੈਕਸ਼ਨ ਕਮਿਸ਼ਨ ਦੀ ਦੇਖੀ ਜਾਵੇ ਤਾਂ 92 ਤੇ ਆਮ ਆਦਮੀ ਪਾਰਟੀ, ਜਿਨ੍ਹਾਂ ਚੋਂ 11 ਜਿਹੜੀ ਉਹ ਜਿੱਤ ਚੁੱਕੀ ਆ। ਬਸਪਾ 1 ਤੇ ਆ, ਭਾਜਪਾ 1 ਤੇ ਜਿਹੜੀ ਉਹ ਜਿੱਤ ਚੁੱਕੀ ਆ, 1 ਤੇ ਲੀਡ ਆ, ਕੁੱਲ 2। ਆਜ਼ਾਦ 1 ਤੇ, ਕਾਂਗਰਸ 2 ਤੇ ਜਿੱਤ ਚੁੱਕੀ, 16 ਤੇ ਲੀਡ ਆ, 18 ਕੁੱਲ। ਤੇ ਅਕਾਲੀ ਦਲ ਮਹਿਜ 3, 1 ਇਆਲੀ, 1 ਗਨੀਵ ਤੇ ਤੀਜੀ ਪਤਾ ਨਹੀਂ ਲੱਗ ਰਹੀ ਕਿਹੜੀ ਆ। ਸੋ ਇਹ ਜਿਹੜੇ ਹਾਲਾਤ ਇਸ ਟਾਈਮ ਅਕਾਲੀ ਦਲ ਦੇ ਜਿਹੜੇ ਉਹ ਹੋਏ ਪਏ। ਇਕਬਾਲ ਜੀ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ। ਆਪਣੇ ਸ਼ਾਮ 84 ਦਾ ਦੱਸਿਓ ਤੇ ਨਾਲੇ ਮੈਂ ਕਹਿੰਦਾ ਵੀ ਅੱਜ ਜਿੰਨੇ ਖੁੰਦਾਂ ਨਾਲ ਜਿੰਨੀ ਕੁ ਹੋਈ ਆ, ਜੇ ਇਹਨਾਂ ਨੂੰ ਸ਼ਰਮ ਹੋਵੇ ਤਾਂ ਮੁੜ ਕੇ ਸਿਆਸਤ ਵਿੱਚ ਨਾ ਆਉਣ। वाकई ही सही गल है जी। ये शर्म की ते सियासत की शर्म तो हमको आती नहीं है, तो यही कह के सौ जाते हैं रोज रात ਨੂੰ जी। थैंक यू जी। दस्यो जी ਸ਼ਾਮ 84 ਈਵਨਿੰਗ 84 ਸ਼ਾਮ 84 ਆਪਾਂ ਦੱਸਿਆ ਸੀ ਡਾਕਟਰ ਜਿਹੜੇ ਹੈਗੇ ਆ ਰਵੀ ਜੋਤ ਜੀ, ਕਾਫੀ ਵੋਟਾਂ ਦੇ ਨਾਲ ਉਹ ਅੱਗੇ ਹੈਗੇ ਆ, ਸਮਾਜ ਸੇਵਕ ਹੈਗੇ ਆ, ਕਾਫੀ ਵਧੀਆ ਬੰਦੇ ਆ। ਸੋ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਜਿਹੜਾ ਕੋਈ ਟੈਨਸ਼ਨ ਆ ਉੱਥੇ। ਹਾਂਜੀ ਉਹ ਮੈਨੂੰ ਲੱਗਦਾ ਹੀ ਆ ਵੀ ਉਹ ਜਿੱਤ ਜਾਊਗੇ ਜੀ। ਪਿਛਲੀ ਵਾਰੀ ਹਾਰ ਗਏ ਸੀ ਇਲੈਕਸ਼ਨ ਜੀ। ਸੋ ਦੱਸ ਦਿਓ ਜੀ ਜੇ ਐਗਜ਼ੈਕਟਲੀ ਤੁਹਾਡੇ ਕੋਲ ਆંકੜੇ ਹੈਗੇ ਆ ਜੀ। ਸੋ ਹੁਣੇ ਦੱਸਦੇ ਜੀ ਈਵਨਿੰਗ 80 60,000 ਤੇ 202 ਵੋਟ ਦੇ ਨਾਲ ਡਾਕਟਰ ਰਵਜੋਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਉਹ ਇਸ ਟਾਈਮ ਜਿੱਤ ਰਹੇ ਨੇ। ਤੇ ਦੂਜੇ ਨੰਬਰ ਤੇ ਪਵਨ ਕੁਮਾਰ ਅਧੀਆ ਜੀ ਇਹ ਨੇ। ਮੈਂ ਸੋਚਦਾ ਵੀ ਵਾਕਿਆ ਹੀ ਵੀ ਨਾਂ ਸਹੀ ਹੈ ਜਾਂ ਕਿੱਦਾਂ ਆ। ਸੋ ਅੰਗਰੇਜ਼ੀ ਵਿੱਚ ਤਾਂ ਇੱਦਾਂ ਹੀ ਲੱਗ ਰਿਹਾ ਵੀ ਉਹਨਾਂ ਨੇ ਇਹੀ ਲਿਖਿਆ ਆ। 39,211 ਦੇ ਉੱਤੇ ਦੂਜੇ ਤੇ ਆ। ਤੇ ਬਹੁਤ ਹੀ ਪਿੱਛੇ ਜਿਹੜੇ ਆ ਬਸਪਾ ਵਾਲੇ ਮਹਿੰਦਰ ਸਿੰਘ ਸੰਦਰ 13,357। ਸੋ ਇਹਦੇ ਵਿੱਚ ਇਹ ਵੀ ਲੱਗਦਾ ਕਿ ਕਾਂਗਰਸ ਨੇ ਜਿਹੜਾ ਪੱਤਾ ਦਾ ਖੇਡਿਆ ਸੀ ਸ਼ਾਇਦ ਦਲਿਤ ਵੋਟ ਵਾਲਾ, ਉਹਨਾਂ ਦੇ ਹੱਕ ਵਿੱਚ ਬਹੁਤਾ ਭੁਗਤਿਆ ਨਹੀਂ ਜੀ। ਇਹ ਬਿਲਕੁਲ ਤੁਹਾਡੀ ਜਿਹੜੀ ਸਹੀ ਗੱਲ ਆ ਵੀ ਚੰਨੀ ਹੋਣਾ ਨੂੰ ਜਦੋਂ ਇਹਨਾਂ ਨੇ ਮੁੱਖ ਮੰਤਰੀ ਜਿਹੜਾ ਉਹ ਬਣਾਇਆ ਉਸ ਟਾਈਮ ਦੇ ਉੱਤੇ ਦੇਖੋ ਹਰ ਇੱਕ ਨੇ ਐਲਾਨ ਕੀਤਾ। ਕਿਸੇ ਨੇ ਮੁੱਖ ਮੰਤਰੀ ਐਲਾਨ ਕੀਤਾ, ਕਿਸੇ ਨੇ ਜਿਹੜਾ ਡਿਪਟੀ ਮੁੱਖ ਮੰਤਰੀ ਐਲਾਨ ਕੀਤਾ ਵੀ ਅਸੀਂ ਤਾਂ ਭਾਈ ਇਹਨਾਂ ਦੇ ਇਸ ਹਿਸਾਬ ਦੇ ਨਾਲ ਜਿਹੜੇ ਆ ਉਹ ਬਣਾਉਣ ਜਾ ਰਹੇ ਹੈਗੇ ਆ। ਸੋ ਪਰ ਜਿੱਦਾਂ ਤੁਸੀਂ ਕਿਹਾ ਵੀ ਦਾ ਨਹੀਂ ਲੱਗਾ। ਸੋ ਲੋਕਾਂ ਨੇ ਇਸ ਬਾਰੇ ਤੱਕਿਆ ਹੀ ਸੀਗਾ ਵੀ ਨਹੀਂ ਹੁਣ ਆਪਾਂ ਮੌਕਾ ਦੇ ਜਿਹੜਾ ਉਹ ਦੇਣਾ ਹੈ ਕਿਸੇ ਹੋਰ ਨੂੰ। ਪਿਛਲੀਆਂ ਜਿਹੜੀਆਂ 2 ਇਲੈਕਸ਼ਨ ਸੀਗੀਆਂ ਹਰਵਿੰਦਰ ਤੇ ਹਰਜੋਤ ਜੀ, ਜਦੋਂ 2012 ਦੀ ਆਪਾਂ ਪਹਿਲੀ ਦੀ ਇੱਥੇ ਕਵਰੇਜ ਕੀਤੀ ਸੀ, ਉਦੋਂ ਅਕਾਲੀ ਦਲ ਜਿੱਤਿਆ।
ਉਹ ਵੀ ਅਣਕਿਆਸੀ ਜਿੱਤ ਸੀਗੀ ਵੀ ਦੂਜੀ ਵਾਰੀ ਪੰਜਾਬ ਦੇ ਵਿੱਚ ਕਦੀ ਇਤਿਹਾਸ ਦੇ ਵਿੱਚ ਪਹਿਲੀ ਦੀ ਹੋਇਆ ਵੀ ਇੱਕ ਸਰਕਾਰ ਜਿਹੜੀ ਸੇਮ ਪਾਰਟੀ ਦੂਜੀ ਵਾਰੀ ਰਿਪੀਟ ਹੋਈ ਹੋਵੇ। ਉਦੋਂ ਉਹ ਚੀਜ਼ ਅਣਕਿਆਸੀ ਸੀ। ਦੂਜੀ ਵਾਰੀ ਜਿੰਨੀ ਹਨੇਰੀ ਝੱਲਣ ਦੀ ਸੀਗੀ ਆਮ ਆਦਮੀ ਪਾਰਟੀ ਦੀ, ਤੇ ਉਹਦੇ ਵਿੱਚੋਂ ਕਾਂਗਰਸ ਜਿਹੜੀ ਆ ਉਹ ਹੁੰਜਾ ਫੇਰੂ ਜਿੱਤ ਜਿਹੜੀ ਉਹ ਪ੍ਰਾਪਤ ਕਰ ਗਈ, 77 ਸੀਟਾਂ ਜਿਹੜੀ ਉਹ ਲੈ ਗਈ, ਉਹ ਵੀ ਅਣਕਿਆਸੀ ਸੀ। ਇਸ ਵਾਰ ਵੀ ਇੱਕ ਹਿਸਾਬ ਦੇ ਨਾਲ ਅਣਕਿਆਸੀ ਸੀਗੀ। ਕੋਈ ਵੀ ਜਿਹੜੇ ਪੋਲੀਟੀਕਲ ਮਾਹਰ ਨੇ, ਕੋਈ 50, ਕੋਈ 60, ਕੋਈ 70 ਤੱਕ ਜਿਹੜੀਆਂ ਇਹਨਾਂ ਨੂੰ ਸੀਟਾਂ ਦੇ ਰਿਹਾ ਸੀ। ਕੋਈ ਸਰਵੇ ਵਾਲਾ ਸੀਗਾ ਜਿਹੜਾ 100 ਸੀਟ ਵੀ ਇਹਨਾਂ ਨੂੰ ਜਿਹੜਾ ਉਹ ਦੇ ਰਿਹਾ ਸੀਗਾ। ਅਤੇ ਜਿਹੜੇ ਉਹਨਾਂ ਨੇ ਇਵੈਂਚੁਅਲੀ ਜਿਹੜੇ ਆ ਉਹ 90 ਤੱਕ ਜਿਹੜੇ ਉਹ ਗਏ ਨੇ। ਪਰ ਇਹ ਵੀ ਹੁਣ ਸਵੇਰ ਨੂੰ ਆਂਕੜਾ ਜਿਹੜਾ ਉਹ ਬਿਲਕੁਲ ਕਨਫਰਮ ਸਪਸ਼ਟ ਹੋਊਗਾ। ਇਹ 91 ਦੇ 93 ਵੀ ਬਣ ਸਕਦੇ ਆ ਅਤੇ 91 ਦੇ 85 ਵੀ ਰਹਿ ਸਕਦੇ ਆ। ਸੋ ਇਹ ਆਪਾਂ ਕਹਿ ਨਹੀਂ ਸਕਦੇ ਵੀ ਐਂਡ ਕੀ ਹੋਣਾ। ਲੱਗਦਾ ਨਹੀਂ ਕਿ 85 ਤੱਕ ਥੱਲੇ ਜਾ, ਕਿਉਂਕਿ ਜਿਹੜਾ ਮੁਕਾਬਲਾ ਵਾ ਉਹ ਜ਼ਿਆਦਾ ਹੁਣ ਕੰਪੀਟੀਸ਼ਨ ਰਿਹਾ ਨਹੀਂ ਕਾਫੀ ਰਾਊਂਡ ਤੋਂ ਬਾਅਦ। 2-3 ਤਾਂ ਉਹ ਘੱਟ ਸਕਦੇ, ਪਰ 90 ਦੇ ਆਸ-ਪਾਸ ਹੀ ਰਹੇਗਾ ਦੇਖਣ ਨੂੰ ਇੱਦਾਂ ਲੱਗਦਾ। ਸੋ ਇੱਕ ਵਾਰੀ ਬਾਕੀ ਸਾਰੀ ਸਟੇਟਸ ਦਾ ਵੀ ਦੇਖ ਲਈਏ। ਗੋਆ ਦੇ ਵਿੱਚ 40 ਟੋਟਲ ਸੀਟਾਂ ਸੀ। ਸੋ 40 ਦੇ ਵਿੱਚੋਂ ਜਿਹੜੀ BJP ਨੂੰ 20 ਮਿਲ ਗਈਆਂ। ਸੋ BJP ਉੱਥੇ ਗੋਆ ਵਿੱਚ ਲੱਗਦਾ ਸਰਕਾਰ ਬਣਾਏਗੀ। ਮਨੀਪੁਰ ਦੇ ਵਿੱਚ 60 ਸੀਟਾਂ ਦੇ ਵਿੱਚੋਂ ਜਿਹੜੀ BJP ਆ ਉਹਨਾਂ ਨੂੰ 21 ਮਿਲੀ ਆ, ਪਰ ਕੋਲੈਬੋਰੇਸ਼ਨ ਦੇ ਨਾਲ ਮੈਨੂੰ ਲੱਗਦਾ ਉਹਨਾਂ ਉੱਥੇ ਵੀ ਗਵਰਨਮੈਂਟ ਬਣਾ ਲੈਣੀ। ਪੰਜਾਬ ਦੇ ਵਿੱਚ ਸਪਸ਼ਟ ਆਮ ਆਦਮੀ ਪਾਰਟੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਸਪਸ਼ਟ BJP ਆ। BJP ਨੂੰ 244 ਜਿਹੜੀ ਸੀਟਾਂ ਮਿਲੀਆਂ। ਉੱਤਰਾਂਚਲ ਦੇ ਵਿੱਚ ਅਸੀਂ ਆਈਏ ਅਤੇ ਉੱਤਰਾਂਚਲ ਦੇ ਵਿੱਚ ਵੀ BJP ਦੀ ਸਪਸ਼ਟ ਸਰਕਾਰ ਹੀ ਆ। ਸੋ 50 ਦੇ ਕਰੀਬ 49 ਦੇ ਕਰੀਬ ਸੀਟਾਂ ਉਹਨਾਂ ਕੋਲ ਹੈਗੀਆਂ। ਭਗਵੰਤ ਮਾਨ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ। ਅਤੇ ਕਹਿੰਦੇ ਵੀ ਜਾਂ ਭਗਤ ਸਿੰਘ ਹੋਣਾ ਦੀ ਅਤੇ ਜਾਂ ਡਾਕਟਰ ਅੰਬੇਦਕਰ ਹੋਣਾ ਦੀ ਲੱਗੇਗੀ। ਇਹ ਬਹੁਤ ਵਧੀਆ ਡਿਸੀਜਨ ਆ। ਨਹੀਂ ਤਾਂ ਹੁਣ ਆਪਾਂ ਪਿਛਲੀ ਵਾਰੀ ਦੇਖਿਆ ਵੀ ਚੰਨੀ ਸਾਹਿਬ ਦੀ ਫੋਟੋ ਕਹਿੰਦੇ ਦਿੱਲੀ ਏਅਰਪੋਰਟ ਤੋਂ ਸ਼ੁਰੂ ਹੋ ਜਾਂਦੀ ਸੀ। ਕੋਈ ਕੰਧ ਨਹੀਂ ਸੀ ਜਿਹੜੀ ਪੂਰੇ ਪੰਜਾਬ ਹਰਿਆਣੇ ਤੱਕ ਜਿੱਥੇ ਉਹਨਾਂ ਦੀ ਫੋਟੋ ਨਹੀਂ ਸੀ। ਜੀ ਮੈਂ ਜਦੋਂ ਰੀਸੈਂਟਲੀ ਦਸੰਬਰ 'ਚ ਉੱਥੇ ਜਾ ਕੇ ਆਇਆ ਸੀਗਾ, ਚੰਨੀ ਸਾਹਿਬ ਜਿਉਂ ਅੱਖਾਂ 'ਚ ਵੱਜਣੇ ਸ਼ੁਰੂ ਹੁੰਦੇ ਸੀਗੇ, ਘਰ ਤੱਕ ਜਿੰਨੇ ਤੱਕ ਪਹੁੰਚਾ ਨਹੀਂ ਸੀ ਦਿੰਦੇ ਉਹ ਤੁਹਾਨੂੰ ਸੁਰੱਖਿਅਤ ਸੁਰੱਖਿਅਤ ਕਹਿ ਲਓ ਜਾਂ ਕਿੱਦਾਂ ਕਹਿ ਲਓ ਵੀ ਆਪਣੇ ਜਿਹੜੇ ਉਹ ਦਰਸ਼ਨ ਕਰਾਉਂਦੇ ਹੋਏ ਉਹ ਸਾਹ ਨਹੀਂ ਸੀ ਲੈਂਦੇ। ਇਹਨਾਂ ਨੇ ਉਦੋਂ ਫ੍ਰੀ ਦੇ ਵਿੱਚ ਆਪਣੀਆਂ ਜਿਹੜੀਆਂ ਆ ਫੋਟੋਆਂ ਜਿਹੜੇ 3 ਵੀਲਰ ਹੁੰਦੇ ਆ ਉਹਨਾਂ ਨੇ ਉਹ ਬਦਲੇ ਵੀ ਉੱਤੇ ਆਪਣੀ ਫੋਟੋ ਵਾਲਾ ਜਿਹੜਾ ਉਹ ਲਵਾਓ। ਉਹਨਾਂ ਨੇ ਉਹ ਸਾਰਾ ਕੁਛ ਜਿਹੜਾ ਉਹ ਕੀਤਾ। ਬਹੁਤ ਉਹਨਾਂ ਨੇ ਐਡਵਰਟਾਈਜ਼ਮੈਂਟ ਆਪਣੀ ਫੋਟੋ ਜਿਹੜੀ ਉਹ ਲਾ ਕੇ ਕੀਤੀ, ਪਰ ਇਵੈਂਚੁਅਲੀ ਉਹਨਾਂ ਨੂੰ ਉਸ ਚੀਜ਼ ਦਾ ਕੋਈ ਬਹੁਤਾ ਫਾਇਦਾ ਆ ਉਹ ਨਹੀਂ ਹੋਇਆ। ਫਾਇਦਾ ਤਾਂ ਕੀ ਹੋਣਾ ਸੀ, ਮੈਨੂੰ ਲੱਗਦਾ ਆਪਣੀ ਦੋਨੇ ਸੀਟਾਂ ਤੋਂ ਇਸ ਟਾਈਮ ਹਾਰ ਰਹੇ ਆ ਜੀ ਕਾਫੀ ਫਰਕ ਦੇ ਨਾਲ ਹਾਰ ਰਹੇ ਆ। ਸੋ ਭਗਵੰਤ ਮਾਨ ਹੁਣੀ ਕਹਿੰਦੇ ਆ ਵੀ ਆਪਾਂ ਸਹੁੰ ਵੀ ਖਟਖਟ ਕਲਾਂ ਦੇ ਵਿੱਚ ਜਾ ਕੇ ਚੁੱਕਾਂਗੇ। ਸੋ ਇਹ ਉਹਨਾਂ ਨੇ ਕਿਹਾ ਆ। ਸੋ ਚਰਨਜੀਤ ਚੰਨੀ ਕਹਿੰਦੇ ਅੱਜ ਹੋ ਸਕਦਾ ਵੀ ਆਪਣਾ ਅਸਤੀਫਾ ਦੇ ਦੇਣ ਜੀ, ਦੇ ਦੇਣ ਤਾਂ ਚੰਗੇ ਰਹਿਣਗੇ। ਸੋ ਹੁਣ ਅੰਮ੍ਰਿਤਸਰ ਦੀ ਗੱਲ ਕਰੀ ਤਾਂ ਅੰਮ੍ਰਿਤਸਰ ਤੋਂ ਜਿਹੜੀ ਜੀਵਨਜੋਤ ਕੌਰ ਉਹਨਾਂ ਦੀ ਜਿੱਤ ਹੁਣ ਆਲਮੋਸਟ ਪੱਕੀ ਆ, ਕਿਉਂਕਿ ਜਿਹੜਾ ਫਰਕ ਆ ਉਹ ਕੋਈ ਘੱਟ ਦਾ ਨਜ਼ਰ ਨਹੀਂ ਆ ਰਿਹਾ। ਸੋ 5000 ਦਾ ਫਰਕ ਮੇਨਟੇਨ ਹੀ 5100 ਹੋ ਗਿਆ। ਪਿੱਛੇ ਸਿਰਫ 2 ਰਾਊਂਡ ਹੋਰ ਰਹਿ ਗਏ ਆ ਜਿਨ੍ਹਾਂ ਦੀ ਇਲੈਕਸ਼ਨ ਕਮਿਸ਼ਨ ਨੇ ਅਜੇ ਤੱਕ ਰਿਪੋਰਟਿੰਗ ਪੂਰੀ ਨਹੀਂ ਕੀਤੀ। ਜੇ ਸਾਬਕਾ ਮੁੱਖ ਮੰਤਰੀਆਂ ਦਾ ਹਾਲ ਜੇ ਆਪਾਂ ਵਾਰੀ-ਵਾਰੀ ਸਿਰ ਦੱਸਦੇ ਜਾਈਏ, ਚਰਨਜੀਤ ਸਿੰਘ ਚੰਨੀ ਜਿਹੜੇ 2 ਥਾਵਾਂ ਤੋਂ 2 ਹਲਕਿਆਂ ਤੋਂ ਇਲੈਕਸ਼ਨ ਲੜ ਰਹੇ ਸੀ। ਜੇ ਪਹਿਲਾਂ ਭਦੌੜ ਦੀ ਗੱਲ ਕਰੀਏ, ਉੱਥੇ ਜਿਹੜੇ ਲਾਭ ਸਿੰਘ ਉੱਗੋਕੇ ਆਮ ਆਦਮੀ ਪਾਰਟੀ ਦੇ ਉਹ 57,836 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ ਅਤੇ ਇਹ ਦੂਜੇ ਨੰਬਰ 'ਤੇ ਨੇ ਸਾਬਕਾ ਮੁੱਖ ਮੰਤਰੀ 23,991 ਦੇ ਉੱਤੇ। ਅਤੇ ਜੇ ਚਮਕੌਰ ਸਾਹਿਬ ਦੀ ਮੈਂ ਤੁਹਾਨੂੰ ਦੱਸਦਾ ਜਾਵਾਂ ਤਾਂ ਉੱਥੇ 15 ਰਾਊਂਡ ਦੀ ਕਾਊਂਟਿੰਗ ਤੋਂ ਬਾਅਦ 'ਚ 63,336 ਦੇ ਨਾਲ ਉਹਨਾਂ ਦੇ ਹਮਨਾਮ ਚਰਨਜੀਤ ਸਿੰਘ ਆਮ ਆਦਮੀ ਪਾਰਟੀ ਵਾਲੇ ਉਹ ਅੱਗੇ ਨੇ। ਅਤੇ ਜਿਹੜੇ ਮੁੱਖ ਮੰਤਰੀ ਸਾਬਕਾ ਚੰਨੀ ਸਾਹਿਬ ਉਹ 57,003 ਵੋਟ ਦੇ ਨਾਲ ਜਿਹੜੇ ਉਹ ਦੂਜੇ 'ਤੇ ਆ। ਅਤੇ ਜਲਾਲਾਬਾਦ ਦਾ ਦੱਸਿਓ ਜੀ ਕੀ ਹੈਗਾ ਆ। ਸੋ ਜਲਾਲਾਬਾਦ ਦੀ ਅਸੀਂ ਗੱਲ ਕਰੀਏ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਹਾਰੇ ਆ। ਉਹਨਾਂ ਦੀ ਜਿਹੜੀ ਕਾਊਂਟ ਆ ਉਹ ਕਾਫੀ ਪਿੱਛੇ ਆ। ਸੁਖਬੀਰ ਸਿੰਘ ਬਾਦਲ ਕੋਲ ਸਿਰਫ 38,770 ਦੇ ਕਰੀਬ ਵੋਟਾਂ ਉਹਨਾਂ ਕੋਲ ਆ, ਜਦ ਕਿ ਜਿਹੜੇ ਉਹਨਾਂ ਦੇ ਆਪੋਜੀਸ਼ਨ ਦੇ ਵਿੱਚ ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੇ ਉਹਨਾਂ ਕੋਲ 57,440 ਵੋਟਾਂ। ਇੱਕ ਹੋਰ ਸਾਬਕਾ ਮੁੱਖ ਮੰਤਰੀ ਦੀ ਗੱਲ ਕਰਦੇ ਜਾਈਏ ਲੰਬੀ ਤੋਂ, ਤਾਂ ਉੱਥੇ ਪ੍ਰਕਾਸ਼ ਬਾਦਲ ਹਾਰ ਗਏ ਨੇ। ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ 65,717 ਵੋਟ ਉਹਨਾਂ ਨੂੰ ਮਿਲੀ ਆ।
ਤੇ ਪ੍ਰਕਾਸ਼ ਬਾਦਲ ਜਿਹੜੇ ਆ ਅਕਾਲੀ ਦਲ ਵਾਲੇ ਆ, ਸਾਬਕਾ ਮੁੱਖ ਮੰਤਰੀ 5 ਵਾਰ ਦੇ 54,360 ਵੋਟ ਹੀ ਲੈਣ 'ਚ ਸਿਰਫ ਕਾਮਯਾਬ ਉੱਥੇ ਰਹੇ ਨੇ। ਜੀ, ਹੁਣ ਆਉਣ ਵਾਲੇ ਸਮੇਂ 'ਚ ਇਹ ਦੇਖਦੇ ਕਿ ਸ਼੍ਰੋਮਣੀ ਕਮੇਟੀ ਉੱਤੇ ਦਾ ਕੀ ਅਸਰ ਹੁੰਦਾ ਵਾ। ਪਹਿਲਾਂ ਤਾਂ ਇਹ ਦੇਖਣਾ ਪਊਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਦਾ ਕੀ ਅਸਰ ਹੋਊਗਾ। ਜੇ 3 ਐਕਚੁਅਲ ਦੇ ਵਿੱਚ ਇਹਨਾਂ ਦੇ ਰਹਿ ਜਾਂਦੇ ਆ, ਕਿਹਨੂੰ ਜਿਹੜਾ ਉੱਥੇ ਆਪਣਾ ਉਹ ਨੇਤਾ ਬਣਾਉਣਗੇ, ਸਵਾਲ ਤਾਂ ਦੇਖੋ ਜੀ ਬਹੁਤ ਵੱਡੇ ਆ। ਇਹ ਵੀ ਕੀ ਵਾਕਿਆ ਹੀ ਬਾਦਲਾਂ ਦੇ ਹੱਥ ਦੇ ਵਿੱਚ ਬਾਗਡੋਰ ਅਕਾਲੀ ਦਲ ਦੀ ਹੁਣ ਰਹਿਣ ਦੇਣੀ ਚਾਹੀਦੀ ਹੈ ਕਿ ਨਹੀਂ। ਹੁਣ ਅਕਾਲੀ ਦਲ ਜਿਹੜੇ ਜੁੜੇ ਨੇ ਉੱਥੇ ਲੰਮੇ ਸਮੇਂ ਤੋਂ, ਉਸ ਦੇ ਨਾਲ ਅਕਾਲੀ ਦਲ ਨੂੰ ਪੁਰਾਣੀ ਉੱਦਾਂ ਦੀ ਪਾਰਟੀ ਜੇ ਬਣਾਉਣਾ ਚਾਹੁੰਦੇ ਆ, ਤੇ ਆਈ ਥਿੰਕ ਇਹਨਾਂ ਤੋਂ ਵਧੀਆ ਮੌਕਾ ਨਹੀਂ ਮਿਲਣਾ ਹੁਣ ਬਾਦਲਾਂ ਤੋਂ ਖਹਿੜਾ ਛਡਾਉਣ ਦਾ। ਪਰ ਜਿੱਦਾਂ ਬਾਦਲਾਂ ਨੇ ਸ਼ੁਰੂ ਤੋਂ ਹੀ ਕੀਤਾ, ਕੋਈ ਸੈਕਿੰਡ ਲੈਵਲ ਦੀ ਲੀਡਰਸ਼ਿਪ ਬਣਨ ਹੀ ਨਹੀਂ ਦਿੱਤੀ, ਛੱਡੀ ਹੋਈ ਨਹੀਂ, ਤੇ ਹੁਣ ਰਹਿਣ ਹੀ ਨਹੀਂ ਦਿੱਤੀ। ਮੈਨੂੰ ਲੱਗਦਾ ਪਾਰਟੀ ਦਾ ਹੁਣ ਭੋਗ ਹੀ ਪਊਗਾ ਜੀ। ਤੇ ਪਟਿਆਲੇ ਵਾਲਿਆਂ ਦਾ ਦੱਸ ਦਈਏ ਤਾਂ ਉੱਥੇ ਅਜੀਤਪਾਲ ਸਿੰਘ ਕੋਹਲੀ ਉਹ ਜਿੱਤ ਗਏ ਨੇ। 47,704 ਵੋਟ ਉਹਨਾਂ ਨੂੰ ਪਈ ਆ। ਤੇ ਜਿਹੜਾ ਅਮਰਿੰਦਰ ਸਿੰਘ ਪੰਜਾਬ ਲੋਕ ਕਾਂਗਰਸ ਵਾਲਾ 28,007 ਵੋਟ ਦੇ ਨਾਲ ਬੜੀ ਦੂਰ ਦੂਜੇ ਨੰਬਰ ਦੇ ਉੱਤੇ ਜਿਹੜਾ ਉਹ ਰਿਹਾ ਆ। ਤੇ ਹਰਪਾਲ ਜਨੇਜਾ ਸ਼੍ਰੋਮਣੀ ਅਕਾਲੀ ਦਲ 11,725 ਵੋਟਾਂ ਦੇ ਨਾਲ ਤੀਜੇ ਨੰਬਰ ਤੇ। ਅਮਰਗੜ੍ਹ ਦੀ ਗੱਲ ਕਰੀਏ ਤੇ ਅਮਰਗੜ੍ਹ ਦੇ ਵਿੱਚ ਜਿਹੜਾ ਮੁਕਾਬਲਾ ਅਜੇ ਵੀ ਉੱਦਾਂ ਹੀ ਚੱਲ ਰਿਹਾ। ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਤੇ ਜਿਹੜੇ ਪ੍ਰੋਫੈਸਰ ਗੱਜਣ ਮਾਜਰਾ, ਜਸਵੰਤ ਸਿੰਘ, ਉਹਨਾਂ ਨੂੰ ਬਰਾਬਰ ਦੀਆਂ ਵੋਟਾਂ ਰਾਊਂਡਾਂ ਵਿੱਚ ਪੈ ਰਹੀਆਂ। ਇਹਨਾਂ ਨੂੰ 2500, ਉਹਨਾਂ ਨੂੰ 2600 ਵੋਟ ਪਈ। ਸੋ ਫਰਕ ਅਜੇ ਵੀ 5000 ਇਸ ਪਿੱਛੇ ਸਿਰਫ 2 ਰਾਊਂਡ ਰਹਿ ਗਏ ਆ। ਸੋ ਮੈਨੂੰ ਲੱਗਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ਾਇਦ ਇਹ ਸੀਟ ਨਾ ਕੱਢ ਪਾਉਣ। ਪਰ ਇੱਕ ਚੀਜ਼ ਦੇਖਣ ਵਾਲੀ ਹੈ ਕਿ ਮੁਕਾਬਲਾ ਇਹਨਾਂ ਨੇ ਬਹੁਤ ਸਖਤ ਦਿੱਤਾ ਜੀ। ਇਹ ਤੇ ਗੱਲ ਦੀਪ ਸਿੱਧੂ ਕਰਕੇ ਮੈਨੂੰ ਲੱਗਦਾ ਇੰਪੈਕਟ ਕਾਫੀ ਇਹਦਾ ਪਿਆ ਨਹੀਂ। ਬਿਲਕੁਲ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜੇ ਆਪਾਂ ਲਹਿਦੇ ਦੀ ਗੱਲ ਕਰੀਏ, ਜਿੱਥੇ ਭੱਠਲ ਹੁਣੀ ਉਹ ਖੜੇ ਆ, ਉੱਥੇ ਵੀ 14 ਰਾਊਂਡਸ ਦੀ ਕਾਊਂਟਿੰਗ ਡਨ ਹੋ ਚੁੱਕੀ ਆ। ਤੇ ਆਮ ਆਦਮੀ ਪਾਰਟੀ ਦੇ ਬਰਿੰਦਰ ਕੁਮਾਰ ਗੋਇਲ ਵਕੀਲ ਜਿਹੜੇ ਨੇ ਉਹ 59,618 ਵੋਟਾਂ ਦੇ ਨਾਲ ਕਹਿ ਸਕਦੇ ਜੇਤੂ ਰਹੇ ਆ। ਢੀਂਡਸਾ ਵੀ ਉਹਨਾਂ ਨੇ ਉੱਥੇ ਮਾਨਤਾ, ਜਿੱਦਾਂ ਅਕਾਲੀ ਦਲ ਦੇ ਵਿੱਚ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਭਗਵੰਤ ਮਾਨ ਜਿਹੜਾ ਕਹਿੰਦਾ ਹੀ ਹੁੰਦਾ ਸੀਗਾ, ਉਹ ਦੂਜੇ 'ਤੇ ਰਹੇ ਆ। 33,385 ਵੋਟ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇਹ ਸੰਯੁਕਤ ਤੋਂ ਲੜੇ ਸੀਗੇ। ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੂੰ ਮੈਚ 11,976 ਵੋਟ ਪਈ, ਇਹ ਚੌਥੇ 'ਤੇ ਰਹੇ ਆ। ਤੇ ਜਿਹੜੀ ਰਜਿੰਦਰ ਭੱਠਲ ਆ, ਇਹ ਕਾਂਗਰਸ ਵਾਲੀ 20,371 ਵੋਟ ਮਹਿਜ ਜਿਹੜੀ ਇਹਨਾਂ ਨੂੰ ਪਈ। ਸੋ ਇਸ ਇਕੱਲੇ ਹਲਕੇ ਦੇ ਵਿੱਚ ਹੀ ਦੇਖੀਏ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਰਜਿੰਦਰ ਕੌਰ ਭੱਠਲ, ਗੋਬਿੰਦ ਸਿੰਘ ਲੌਂਗੋਵਾਲ, ਪਰਮਿੰਦਰ ਸਿੰਘ ਢੀਂਡਸਾ, ਤਗੜੇ ਜਿਹੜੇ ਨਾਮੀ ਆਗੂ ਉਹ ਰੁਲ ਗਏ ਇੱਥੇ। ਨਾਮ ਦਾ ਜੀ ਕੋਈ ਮਤਲਬ ਹੀ ਨਹੀਂ ਰਿਹਾ ਇਸ ਇਲੈਕਸ਼ਨ ਦੇ ਵਿੱਚ, ਕੋਈ ਮਤਲਬ ਨਹੀਂ ਇਸ ਇਲੈਕਸ਼ਨ ਦੇ ਵਿੱਚ ਨਾਮ ਦਾ ਰਿਹਾ। ਕੋਈ ਸੀਗਾ ਜਿਹੜਾ ਆਪਣੇ ਨਾਮ ਦੇ ਦਮ ਦੇ ਉੱਤੇ ਸ਼ਾਇਦ ਕੋਈ ਆਪਣੀ ਜਿਹੜੀ ਇਲੈਕਸ਼ਨ ਆ ਉਹ ਜਿੱਤ ਗਿਆ ਹੋਵੇ, ਨਹੀਂ ਤਾਂ ਸਾਰਿਆਂ ਨੂੰ ਮੂੰਹ ਦੇ ਮੂੰਹ ਜਿਹੜੀ ਉਹ ਖਾਣੀ ਪਈ ਹੈਗੀ ਆ। ਜੀ, ਆਪਾਂ ਫਿਰ ਥੋੜਾ ਸਮਰਾਈਜ਼ ਕਰ ਲਈ ਅੱਜ ਦੇ ਇਲੈਕਸ਼ਨ ਦੇ ਰਿਜ਼ਲਟ। ਮੈਨੂੰ ਲੱਗਦਾ ਕਿ ਸਮਾਂ ਕਾਫੀ ਹੋ ਗਿਆ ਹੁਣ, ਕਿਉਂਕਿ ਸਪਸ਼ਟ ਵੀ ਹੋ ਗਿਆ ਆਮ ਤੌਰ ਤੇ। ਨਹੀਂ, ਜਿੱਤੇ ਹੀ ਹੈ ਜੀ ਹੁਣ ਤਾਂ, ਕੋਈ ਇਹਦੇ ਵਿੱਚ ਨਹੀਂ। ਜੇ ਆਪਾਂ ਇੱਕ ਇੱਕ ਕਰਕੇ ਸਾਰੀਆਂ ਕੰਸਟੀਚੁਐਂਸੀਜ਼ ਨੂੰ ਆਪਾਂ ਵਾਰੀ ਸਿਰ ਇੱਕ ਵਾਰੀ ਦੱਸ ਦਿੰਦੇ, 117 ਦੇ 17 ਹਲਕਿਆਂ ਦਾ ਵੀ ਕੀ ਅਪਡੇਟ ਰਹੀਆਂ। ਅਬੋਹਰ ਤੋਂ ਸ਼ੁਰੂ ਕਰਦੇ ਹਾਂ ਅਲਫਾਬੈਟਿਕਲੀ, ਜੇ ਆਪਾਂ ਇੰਗਲਿਸ਼ ਦੇ ਹਿਸਾਬ ਦੇ ਨਾਲ ਸ਼ੁਰੂ ਕਰਦੇ ਜਾਈਏ। ਸੋ ਅਬੋਹਰ ਤੋਂ ਜੀ ਜੇ ਅਸੀਂ ਗੱਲ ਕਰੀਏ, ਅਸੀਂ ਜੇਤੂਆਂ ਦਾ ਨਾਂ ਲੈਂਦੇ ਹਾਂ। ਅਬੋਹਰ ਦੇ ਵਿੱਚ ਸੰਦੀਪ ਜਾਖੜ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਹ ਜਿੱਤ ਰਹੇ ਜੀ। ਆਦਮਪੁਰ ਦੇ ਵਿੱਚ ਇੱਕ ਰਾਊਂਡ ਰਹਿੰਦਾ ਆ, ਪਰ ਉੱਥੋਂ ਜੇ ਦੱਸਦੇ ਜਾਈਏ, ਇੰਡੀਅਨ ਨੈਸ਼ਨਲ ਕਾਂਗਰਸ ਦੇ ਸੁਖਵਿੰਦਰ ਸਿੰਘ ਕੋਟਲੀ ਉਹ ਅੱਗੇ ਆ 34,533 ਵੋਟਾਂ ਨਾਲ। ਜੀਤ ਲਾਲ ਭੱਟੀ ਤੀਜੇ ਨੰਬਰ 'ਤੇ 25,759 ਨਾਲ। ਤੇ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਨੰਬਰ 'ਤੇ 32,048 ਦੇ ਨਾਲ। ਸੋ 2500 ਵੋਟ ਦਾ ਫਰਕ ਹੈਗਾ, ਇੱਕ ਰਾਊਂਡ ਇੱਥੇ ਰਹਿੰਦਾ ਹੈ ਜੀ। ਇਸੇ ਤਰ੍ਹਾਂ ਜਨਾਲੇ ਦੇ ਵਿੱਚ ਵੀ 13 ਰਾਊਂਡ ਦੀ ਹੋ ਗਈ, ਇੱਕ ਰਾਊਂਡ ਰਹਿ ਗਿਆ ਆ। ਤੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ 41,396 ਵੋਟ ਦੇ ਨਾਲ ਅੱਗੇ ਚੱਲ ਰਹੇ। ਇਹਨਾਂ ਦੇ ਸਭ ਤੋਂ ਨਾਲ ਦਾ ਜਿਹੜਾ ਆ ਉਹ ਅਕਾਲੀ ਦਲ ਵਾਲਾ ਜਿਹੜਾ ਬੋਨੀ ਅਜਨਾਲਾ ਆ, ਉਹ 33,878 'ਤੇ ਹੀ ਆ ਜੀ। ਸੋ ਇਹਦੇ ਵਿੱਚ ਅਮਰਗੜ੍ਹ ਦਾ ਦੱਸੋ। ਅਮਰਗੜ੍ਹ ਦੀ ਜਿਹੜੀ ਮੈਂ ਗੱਲ ਅੱਗੇ ਕਰ ਰਿਹਾ ਸੀ, ਉਹਦੇ ਵਿੱਚ ਜਿਹੜੇ ਨੰਬਰ 1 ਦੇ ਉੱਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਨੰਬਰ 2 ਦੇ ਉੱਪਰ
ਸਿਮਰਨਜੀਤ ਸਿੰਘ ਮਾਨ 5000 ਦਾ ਉਹਨਾਂ ਦਾ ਤਕਰੀਬਨ ਫਰਕ ਆ। ਅਤੇ ਪਰ ਮੈਨੂੰ ਲੱਗਦਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਸੀਟ ਕੱਢੇਗਾ ਜੀ, ਕਿਉਂਕਿ ਪਿੱਛੇ 2 ਹੀ ਰਾਊਂਡ ਰਹਿ ਗਏ ਆ। ਅਮਲੋਹ ਦੇ ਵਿੱਚ ਜਿਹੜੇ ਗੁਰਿੰਦਰ ਸਿੰਘ ਗੈਰੀ ਬਿਲਡਿੰਗ ਆਮ ਆਦਮੀ ਪਾਰਟੀ ਦੇ 45,598 ਸੀਟਾਂ ਨਾਲ ਪਹਿਲੇ ਨੰਬਰ 'ਤੇ ਆ। ਸ਼੍ਰੋਮਣੀ ਅਕਾਲੀ ਦਲ ਦੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਦੂਜੇ ਨੰਬਰ 'ਤੇ 26,540 ਵੋਟਾਂ ਨਾਲ। ਸੋ ਇਹ ਆਮ ਆਦਮੀ ਪਾਰਟੀ ਤੋਂ ਜਿੱਤ ਗਈ ਹੈ ਜੀ। ਅਤੇ ਉਸ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਸੈਂਟਰ ਵੱਲ ਨੂੰ ਵਧਾ, ਇੱਕ ਕਾਲਰ ਆਪਣੇ ਨਾਲ, ਉਹਨਾਂ ਦੀ ਵੀ ਗੱਲ ਲੈ ਲਈ, ਉਹ ਵੀ ਲੰਮੇ ਚਿਰ ਤੋਂ ਉਡੀਕ 'ਚ ਨੇ। ਮੱਖਣ ਸਿੰਘ ਜੀ। ਹਾਂਜੀ ਹਾਂਜੀ, ਮੈਂ ਬੇਨਤੀ ਕਰਨੀ ਸੀ ਕਿ ਉਹ ਲੱਭਿਆ ਅਕਾਲੀ ਦਲ ਦਾ ਤੀਜਾ ਕੈਂਡੀਡੇਟ ਕਿਹੜਾ ਹੈ ਜੀ ਜਿੱਤ ਰਿਹਾ? ਹੁਣ ਦੇਖਦੇ ਹਾਂ, ਹੁਣ 1 ਬਾਈ 1 ਜਾ ਰਹੇ ਹਾਂ ਅਸੀਂ। 1 ਬਾਈ 1 ਹਾਂਜੀ, ਬੰਗਾ ਤਾਂ ਨਹੀਂ, ਬੰਗਾ ਜੀ, ਬੰਗਾ ਮੋਹਨ ਲਾਲ ਬੰਗਾ ਦੇਖ ਲੈਂਦੇ ਆ ਜੀ। ਉਹ ਹੁਣ ਬੈਟਰੀ ਖਤਮ ਹੋ ਗਈ ਸੀ, ਹੁਣ ਮੰਗਾਈ ਆ, ਮਾਰ ਕੇ ਦੇਖਦੇ ਆ। ਇਹ ਵੀ ਇੱਕ ਗਾਂ ਲਈ ਬੁਝਾਰਤ ਬਣ ਗਈ ਹੈ ਜੀ। ਤੀਜਾ ਕੈਂਡੀਡੇਟ ਕੌਣ? ਤੀਜਾ ਕਿਹੜਾ ਸੀਗਾ ਜੀ? ਜਦੋਂ ਇਹ ਆਲੀ ਗਨੀਵ ਤੇ ਤੀਜਾ ਲੱਭੋ ਇਹ ਜੀ ਗੱਲ ਉਦੋਂ ਕਰਦੇ ਹੁੰਦੇ ਸੀ ਨਾ ਕਿ ਜਦੋਂ ਆਮ ਆਦਮੀ ਪਾਰਟੀ ਦੀ ਪਹਿਲੀ ਵਾਰ ਦਿੱਲੀ 'ਚ ਸਰਕਾਰ ਬਣੀ ਤੇ ਕਾਂਗਰਸ ਤੇ ਬੈਠ ਕੇ ਸਕੂਟਰ ਤੇ ਬੈਠ ਕੇ ਬੜਾ ਕਹਿੰਦੇ ਜੀ ਇਕੱਠੇ ਜਾ ਸਕਦੇ ਆ, ਹੁਣ ਤੇ ਵੀ ਜਾ ਸਕਦੇ। ਚਲੋ ਅੰਮ੍ਰਿਤਸਰ ਸੈਂਟਰਲ ਦੀ ਗੱਲ ਕਰੀਏ ਤਾਂ ਇੱਥੇ ਕਾਊਂਟਿੰਗ ਹੋ ਗਈ ਆ। ਆਮ ਆਦਮੀ ਪਾਰਟੀ ਨੇ ਸੀਟ ਜਿੱਤੀ ਆ। ਅਜੇ ਗੁਪਤਾ 40,748 ਵੋਟਾਂ ਦੇ ਨਾਲ ਕਾਂਗਰਸ ਦਾ ਦੂਜੇ ਨੰਬਰ 'ਤੇ ਰਿਹਾ। ਓਮ ਪ੍ਰਕਾਸ਼ ਸੋਨੀ 26,783 ਅਤੇ ਭਾਜਪਾ ਵਾਲੇ ਕਾਫੀ ਪਿੱਛੇ ਡਾਕਟਰ ਰਾਮ ਚਾਵਲਾ 13,525 ਤੇ। ਅੰਮ੍ਰਿਤਸਰ ਈਸਟ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੂਜੇ ਨੰਬਰ 'ਤੇ 31,716, ਜੀਵਨਜੋਤ ਕੌਰ ਆਮ ਆਦਮੀ ਪਾਰਟੀ 37,258 ਵੋਟਾਂ ਦੇ ਨਾਲ ਨੰਬਰ 1 ਤੇ 1 ਰਾਊਂਡ ਦੀ ਪਈ ਆ, ਪਰ ਮੈਨੂੰ ਲੱਗਦਾ ਇਹ ਡਿਕਲੇਅਰ ਹੀ ਸਮਝੋ। ਇਸੇ ਤਰ੍ਹਾਂ ਅੰਮ੍ਰਿਤਸਰ ਨਾਰਥ ਦੇ ਵਿੱਚ ਕਨਵਰ ਵਿਜੇ ਪ੍ਰਤਾਪ ਸਿੰਘ ਹਾਂਜੀ ਕਨਵਰ 51,720 ਵੋਟਾਂ ਦੇ ਨਾਲ ਅੱਗੇ ਆ ਤੇ ਦੂਜੇ ਨੰਬਰ ਤੇ 27,345 ਸ਼੍ਰੋਮਣੀ ਅਕਾਲੀ ਦਲ। ਸੋ ਇਹ ਇੱਥੇ ਵਿਨ ਰਹੀ ਆ ਕਿਉਂਕਿ ਇੱਕ ਉਹਨਾਂ ਦੀ ਕਾਊਂਟ ਕਰਨੀ ਰਹਿ ਗਈ ਆ ਸਿਰਫ ਜੀ। ਅੰਮ੍ਰਿਤਸਰ ਸਾਊਥ ਦੇ ਵਿੱਚ ਵੀ ਆਮ ਆਦਮੀ ਪਾਰਟੀ ਜੇਤੂ ਰਹੀ ਆ। ਇੱਕ ਰਾਊਂਡ ਦੀ ਰਹਿ ਗਈ। 51,102 ਵੋਟਾਂ ਜਿਹੜੀਆਂ ਇਹਨਾਂ ਨੂੰ ਮਿਲੀਆਂ ਨੇ ਹੁਣ ਤੱਕ। ਇੰਦਰਬੀਰ ਸਿੰਘ ਨੇ ਜਿਸੋ ਅੰਮ੍ਰਿਤਸਰ ਦੀਆਂ ਸਾਰੀਆਂ ਵੋਟਾਂ ਜਿਹੜੀਆਂ ਆ ਆਮ ਆਦਮੀ ਪਾਰਟੀ ਮਿਲਦਾ 10 ਸੀਟਾਂ ਜਿਹੜੀਆਂ ਉਹ ਲੈ ਗਈ ਆ। ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਤਲਬੀਰ ਗਿੱਲ 24,480 ਵੋਟ ਦੇ ਉੱਤੇ ਰਹੇ ਆ। ਤੀਜੇ ਤੇ ਬੁਲਾਰੀਆ ਇੰਦਰਬੀਰ ਬੁਲਾਰੀਆ ਕਾਂਗਰਸ ਦੇ ਜਿਹੜੇ ਉਹ 21,208 ਦੇ ਉੱਤੇ ਆ। ਪਤਾ ਨਹੀਂ ਇਹ ਵਿਚਾਰੇ ਹੁਣ ਸਾਰੇ ਜਣੇ ਕਿੱਥੇ ਮੂੰਹ ਲੁਕਾਉਂਦੇ ਫਿਰਦੇ ਹੋਣੇ ਆ ਵੀ ਬਣਿਆ ਕੀ ਹੈ ਸਾਡੇ ਨਾਲ। ਜੀ ਅੰਮ੍ਰਿਤਸਰ ਵੈਸਟ ਦੀ ਗੱਲ ਕਰੀਏ ਤੇ ਉੱਥੇ ਵੀ ਆਮ ਆਦਮੀ ਪਾਰਟੀ ਦੇ ਡਾਕਟਰ ਜਸਪੀਰ ਸਿੰਘ ਸੰਧੂ 43,894 ਵੋਟਾਂ ਦੇ ਨਾਲ ਨੰਬਰ 1 ਤੇ ਇਹਨਾਂ ਦਾ ਫਰਕ ਹੀ ਕਾਫੀ ਜ਼ਿਆਦਾ ਰਾਜਕੁਮਾਰ ਵੇਰਕਾ ਦੇ ਨਾਲੋਂ। ਉਹਨਾਂ ਦੇ ਕੋਲ ਸਿਰਫ 16,316 ਵੋਟਾਂ ਨੇ। ਅਨੰਦਪੁਰ ਸਾਹਿਬ ਤੇ ਹਰਜੋਤ ਸਿੰਘ ਬੈਂਸ ਆਮ ਆਦਮੀ ਪਾਰਟੀ ਦੇ 78,468 ਵੋਟਾਂ ਨਾਲ ਅੱਗੇ ਆ। ਸਾਰੀਆਂ ਕਾਊਂਟ ਹੋ ਗਈਆਂ। ਕਨਵਰ ਪਾਲ ਸਿੰਘ ਕਾਂਗਰਸ ਦੇ ਦੂਜੇ ਨੰਬਰ ਤੇ 34,983। ਸੋ ਇਹ ਸੀਟ ਵੀ ਆਮ ਆਦਮੀ ਪਾਰਟੀ ਲੈ ਗਈ ਹੈ। ਆਤਮਨਗਰ ਜਿੱਥੇ ਸਿਮਰਜੀਤ ਸਿੰਘ ਬੈਂਸ ਸੀਗਾ ਉਸ ਦੀ ਸੀਟ ਦਾ ਦੱਸਦੀ ਹੈ। ਕੁਲਵੰਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਦੇ 34,423 ਵੋਟਾਂ ਦੇ ਨਾਲ ਅੱਗੇ ਜਿਹੜੇ ਉਹ ਚੱਲ ਰਹੇ। 9 ਰਾਊਂਡ ਹੋਏ ਨੇ, 4 ਰਾਊਂਡ ਹੋਰ ਬਕਾਇਆ ਨੇ ਕਾਊਂਟਿੰਗ ਦੇ, ਪਰ ਲੀਡ ਇਹਨਾਂ ਦੀ ਕਾਫੀ ਆ। ਨਜ਼ਦੀਕੀ ਇਹਨਾਂ ਦੇ ਜਿਹੜੇ ਦੂਜੇ ਨੰਬਰ 'ਤੇ ਆ ਉਹ ਕਾਂਗਰਸ ਦੇ ਨੇ ਕਮਲਜੀਤ ਸਿੰਘ ਕੜਵਾਲ 20,141 ਤੇ ਸਿਮਰਜੀਤ ਬੈਂਸ ਦਾ ਵੀ ਜ਼ਰੂਰ ਦੱਸਦੀ ਹੈ ਲੋਕ ਇਨਸਾਫ ਪਾਰਟੀ 10,000 ਨਹੀਂ ਟੱਪਿਆ ਜੇ 9415 ਤੇ ਚੱਲ ਰਿਹਾ ਜੀ। ਤੇ ਨਾਲ ਦੀ ਨਾਲ ਹੁਣ ਗੱਲ ਕਰਦੇ ਅਟਾਰੀ ਹਲਕੇ ਦੀ। ਉੱਥੋਂ ਆਮ ਆਦਮੀ ਪਾਰਟੀ ਸਪਸ਼ਟ ਬਹੁਮਤ ਦੇ ਨਾਲ ਜਿੱਤੀ ਆ। ਜਸਵਿੰਦਰ ਸਿੰਘ ਤੇ ਨੰਬਰ 2 ਦੇ ਉੱਪਰ ਗੁਲਜ਼ਾਰ ਸਿੰਘ ਰਾਣੀਕੇ ਅਕਾਲੀ ਦਲ ਜੀ। ਬਾਬਾ ਬਕਾਲਾ ਤੋਂ ਹਜੇ 7 ਰਾਊਂਡ ਰਹਿੰਦੇ ਆ ਕਾਊਂਟ ਕਰਨ ਵਾਲੇ, ਪਰ ਆਮ ਆਦਮੀ ਪਾਰਟੀ ਦਲਵੀਰ ਸਿੰਘ ਟੌਂਗ 28,795 ਵੋਟਾਂ ਨਾਲ ਸਭ ਤੋਂ ਅੱਗੇ ਆ ਤੇ ਦੂਜੇ ਨੰਬਰ ਤੇ ਸੰਤੋਖ ਸਿੰਘ ਬਹਿਲਪੁਰੀਆ ਇਹ ਕਾਂਗਰਸ ਦੇ ਆ 17,914 ਵੋਟਾਂ ਦੇ ਨਾਲ ਜੀ। ਬਲਾਚੌਰ ਦੀ ਜੇ ਗੱਲ ਕਰਦੇ ਜਾਈਏ 12 ਰਾਊਂਡ ਹੋ ਗਏ, 3 ਰਾਊਂਡ ਰਹਿ ਗਏ ਆ। ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਸੰਤੋਸ਼ ਕੁਮਾਰੀ ਕਟਾਰੀਆ ਉਹ 33,231 ਵੋਟ ਦੇ ਨਾਲ ਅੱਗੇ ਚੱਲ ਰਹੇ ਨੇ। ਦੂਜੇ ਨੰਬਰ ਦੇ ਉੱਤੇ ਜਿਹੜੇ ਆ ਉਹ ਸੁਨੀਤਾ ਰਾਣੀ ਅਕਾਲੀ ਦਲ 29,508 ਤੇ ਕਾਂਗਰਸ ਦੇ ਜਿਹੜੇ ਦਰਸ਼ਨ ਲਾਲ ਨੇ ਉਹ 25,696 ਦੇ ਉੱਤੇ ਹੈਗੇ ਨੇ ਜੀ। ਆਪਾਂ ਇਹ ਤੋਂ ਅੱਗੇ ਚੱਲਦੇ ਬੱਲੂਆਣਾ ਹਲਕੇ। ਉਹਦੇ ਵਿੱਚ ਅਮਨਦੀਪ ਸਿੰਘ ਮੁਸਾਫਰ ਆਮ ਆਦਮੀ ਪਾਰਟੀ 43,591 ਵੋਟਾਂ ਲੈ ਕੇ ਕਾਫੀ ਅੱਗੇ ਨੇ। 4 ਰਾਊਂਡ ਅਜੇ ਗਿਣਨ ਵਾਲੇ ਹੈਗੇ ਆ, ਪਰ ਡਿਕਲੇਅਰ ਹੀ ਸਮਝੋ ਆਮ ਆਦਮੀ ਪਾਰਟੀ ਨੂੰ। ਤੇ ਨੰਬਰ 2 ਦੇ ਉੱਪਰ ਵੰਦਨਾ ਸੰਗਵਾਲ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ 30,800। ਅਗਲੀ ਕੌਂਸਟੀਚੁਐਂਸੀ ਹੈਗੀ ਭੋਆ ਜਿੱਥੇ ਅਜੇ 6 ਰਾਊਂਡ ਰਹਿੰਦੇ ਆ ਕਾਊਂਟ ਕਰਨ ਵਾਲੇ, ਪਰ ਇੱਥੇ ਇੰਡੀਅਨ ਨੈਸ਼ਨਲ ਕਾਂਗਰਸ ਦੇ
ਜੋਗਿੰਦਰਪਾਲ 28600 ਭੋਆ ਬੰਗਾ ਉਹ ਭੋਆ ਲਿਖਿਆ ਹੈ ਜੀ। ਤੁਸੀਂ ਚਲੋ ਬਾਗਾ ਪੁਰਾਣਾ ਤੋਂ ਬਾਅਦ ਭੋਆ ਨਹੀਂ, ਤੁਸੀਂ ਬੱਲੂਆਣੇ ਤੋਂ ਬਾਅਦ ਜਿਹੜਾ ਚੱਲਣਾ ਸੀਗਾ ਜੀ। ਚਲੋ ਕੋਈ ਨਹੀਂ ਹੁਣ ਬੰਗਾ ਓਕੇ ਬੰਗੇ ਤੇ ਆ ਜਾਂਦੇ ਆ ਜੀ। ਵਾਰੀ ਆ ਗਏ ਹੈਗੇ ਆ 27705 ਸ਼੍ਰੋਮਣੀ ਅਕਾਲੀ ਦਲ ਦੇ ਸੁਖਵਿੰਦਰ ਕੁਮਾਰ ਸੁੱਖੀ ਡਾਕਟਰ। ਸੋ ਇਹ ਇੱਥੇ ਹੋ ਸਕਦਾ ਇਹ ਆ ਤੀਜੇ ਜੀ ਲੱਭ ਗਏ, ਇਹ ਤੀਜੇ ਆ ਤੇ ਦੂਜੇ ਪਰ ਇਹ ਬਾਹਲਾ ਫਰਕ ਨਹੀਂ ਹੈਗਾ। ਦੂਜੇ ਨੰਬਰ ਤੇ ਕੁਲਜੀਤ ਸਿੰਘ ਸਰਾਲ ਆਮ ਆਦਮੀ ਪਾਰਟੀ ਦੇ 24860, ਤੀਜੇ ਤੇ ਤਰਲੋਚਨ ਸਿੰਘ ਕਾਂਗਰਸ ਦੇ 23999। ਹਜੇ 3 ਰਾਊਂਡ ਰਹਿੰਦੇ ਆ, ਸੋ ਇਹ ਬਾਹਲਾ ਡਿਫਰੈਂਸ ਨਹੀਂ ਹੈਗਾ ਹਜੇ ਜੀ। ਤੇ ਅਗਲੀ ਜਿਹੜੀ ਆ ਬਰਨਾਲੇ ਦੀ ਗੱਲ ਕਰੀਏ, 15 ਰਾਊਂਡ ਹੋ ਗਏ ਆ, 1 ਰਾਊਂਡ ਹੀ ਸਿਰਫ ਉੱਥੇ ਬਚਿਆ ਆ। ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਜਿੱਤੇ ਹੀ ਆ ਜੀ, ਜਿੱਤੀ ਗਏ ਸਮਝੋ। 63280 ਵੋਟਾਂ ਦੇ ਨਾਲ ਉਹ ਲੀਡ ਕਰ ਰਹੇ ਆ। ਤੇ ਨਜ਼ਦੀਕੀ ਜਿਹੜਾ ਉਹਨਾਂ ਦਾ ਦੂਜੇ ਨੰਬਰ ਤੇ ਅਕਾਲੀ ਦਲ ਦਾ ਕੁਲਵੰਤ ਸਿੰਘ ਕੀਟੂ 26643 ਤੇ ਕਾਂਗਰਸ ਦਾ ਮਨੀਸ਼ ਬਾਂਸਲ 16567 ਜੀ। ਸੋ ਇਸ ਤੋਂ ਬਾਅਦ ਚੱਲਦੇ ਬੱਸੀ ਪਠਾਣਾ ਵਿੱਚ ਆਮ ਆਦਮੀ ਪਾਰਟੀ ਦੇ ਰੁਪਿੰਦਰ ਸਿੰਘ ਜਿੱਤ ਚੁੱਕੇ 53000 ਵੋਟਾਂ ਦੇ ਨਾਲ। ਤੇ ਨੰਬਰ 2 ਦੇ ਉੱਤੇ ਇੱਥੇ ਚੱਲ ਰਹੇ ਆ ਜੀ ਕਾਂਗਰਸ ਦੇ ਗੁਰਪ੍ਰੀਤ ਸਿੰਘ ਨੰਬਰ 2 ਦੇ ਉੱਤੇ ਰਹਿ ਗਏ। ਇਹਦੇ ਵਿੱਚ ਇੱਕ ਵੱਡੀ ਗੱਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਨੇ 10892 ਵੋਟਾਂ ਇੱਥੋਂ ਲਈਆਂ ਜੀ। ਬਟਾਲਾ 'ਚ ਆਮ ਆਦਮੀ ਪਾਰਟੀ ਦੇ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਇਹ 53666 ਵੋਟਾਂ ਨਾਲ ਜਿੱਤ ਗਿਆ। ਦੂਜੇ ਨੰਬਰ ਤੇ ਅਸ਼ਵਨੀ ਸੇਖਰੀ ਆ ਕਾਂਗਰਸ ਦੇ 26203 ਵੋਟਾਂ ਨਾਲ। ਸੋ ਇੱਥੇ ਆਮ ਆਦਮੀ ਪਾਰਟੀ ਪੱਕੀ ਜਿੱਤ ਗਈ ਹੈਗੀ ਆ। ਸੁੱਚਾ ਸਿੰਘ ਛੋਟੇਪੁਰ ਤੀਜੇ ਨੰਬਰ ਤੇ ਆਏ ਆ 22358 ਵੋਟਾਂ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ। ਤੇ ਆਪਾਂ ਜੇ ਅਗਲੀ ਹੈਗੀ ਆ ਜੀ ਬਟਾਲੇ ਤੋਂ ਬਾਅਦ ਬਠਿੰਡਾ ਰੂਰਲ, 13 ਦੇ 13 ਰਾਊਂਡ ਪੂਰੇ ਹੋ ਗਏ ਆ। ਅਮਿਤ ਰਤਨ ਕੋਟ ਫੱਤਾ ਆਮ ਆਦਮੀ ਪਾਰਟੀ ਤੇ ਇੱਥੇ ਜਿੱਤ ਗਏ ਨੇ 65625 ਵੋਟ। ਹਰਵਿੰਦਰ ਸਿੰਘ ਲਾਡੀ ਕਾਂਗਰਸ ਦੇ ਤੀਜੇ ਨੰਬਰ ਤੇ 22642। ਪ੍ਰਕਾਸ਼ ਸਿੰਘ ਭੱਟੀ ਅਕਾਲੀ ਦਲ 30486। ਉਤੋਂ ਅੱਗੇ ਚੱਲਦੇ ਜੀ ਬਠਿੰਡਾ ਅਰਬਨ ਕਾਫੀ ਭਾਰੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੀਡ ਲਈ। ਜਗਰੂਪ ਸਿੰਘ ਗਿੱਲ 78478 ਵੋਟਾਂ ਲੈ ਕੇ ਸਭ ਤੋਂ ਅੱਗੇ ਚੱਲ ਰਹੇ। ਕੁਛ ਰਾਊਂਡ ਹੈਗੇ ਆ ਪਰ ਡਿਫਰੈਂਸ ਬਹੁਤ ਜ਼ਿਆਦਾ। ਤੇ ਨੰਬਰ 2 ਦੇ ਉੱਤੇ ਇੱਥੇ ਮਨਪ੍ਰੀਤ ਸਿੰਘ ਬਾਦਲ ਸਿਰਫ 24000 ਵੋਟਾਂ ਉਹਨਾਂ ਨੂੰ ਮਿਲੀਆਂ, 25000 ਲਾ ਲਓ, 24864। ਅਗਲਾ ਏਰੀਆ ਹੈਗਾ ਭਦੌੜ ਦਾ। ਇੱਥੇ ਵੀ ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਸੀਗੇ। ਸੋ ਆਮ ਆਦਮੀ ਪਾਰਟੀ ਦੇ ਲਾਭ ਸਿੰਘ ਉਗੋਕੇ 57836 ਵੋਟਾਂ ਨਾਲ ਅੱਗੇ ਆ। ਸਿਰਫ 1 ਰਾਊਂਡ ਦੀਆਂ ਹੀ ਕਾਊਂਟ ਹੋਣ ਵਾਲੀਆਂ। ਦੂਜੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਹੈਗੇ 23991 ਵੋਟਾਂ ਨਾਲ। ਸੋ ਇੱਥੇ ਵੀ ਆਮ ਆਦਮੀ ਪਾਰਟੀ 100% ਜੇਤੂ ਆ। ਚਰਨਜੀਤ ਸਿੰਘ ਚੰਨੀ ਹਾਰ ਗਏ ਆ ਜੀ। ਬਾਘਾ ਪੁਰਾਣਾ ਦੀ ਗੱਲ ਕਰਦੇ ਜਾਈਏ, ਅੰਮ੍ਰਿਤਪਾਲ ਸਿੰਘ ਸੁਖਾਨੰਦ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਜੇਤੂ ਰਹੇ ਨੇ 66859 ਵੋਟਾਂ ਇਹਨਾਂ ਨੂੰ ਮਿਲੀਆਂ। ਤੀਰਥ ਸਿੰਘ ਮਾਲਾ ਅਕਾਲੀ ਦਲ ਦੇ ਇਹ 33305 ਤੇ ਰਹੇ ਨੇ। ਤੇ ਦਰਸ਼ਨ ਸਿੰਘ ਬਰਾੜ ਤੀਜੇ ਨੰਬਰ ਤੇ 18003 ਤੇ ਰਹੇ ਨੇ ਜੀ। ਤੇ ਅੱਗੇ ਚੱਲਦੇ ਆ ਭੋਆ ਕੌਂਸਟੀਚੁਐਂਸੀ। ਉਹਦੀ ਕਾਫੀ ਅਜੇ ਵੋਟਾਂ ਰਾਊਂਡ ਉਹਦੇ ਗਿਣਨੇ ਵਾਲੇ ਪਏ, 6 ਰਾਊਂਡ ਉਹਦੇ ਗਿਣਨ ਵਾਲੇ ਪਏ ਆ। ਕੰਪੀਟੀਸ਼ਨ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ। ਇਸ ਵੇਲੇ ਕਾਂਗਰਸ ਦੇ ਜੋਗਿੰਦਰਪਾਲ ਅੱਗੇ ਚੱਲ ਰਹੇ ਨੇ 32000 ਪਰ ਲਾਲਚੰਦ ਆਮ ਆਦਮੀ ਪਾਰਟੀ ਦੇ ਸਿਰਫ ਉਹਨਾਂ ਨਾਲੋਂ 3000 ਵੋਟਾਂ ਦੇ ਫਰਕ ਨਾਲ ਪਿੱਛੇ ਆ। ਅਗਲੀ ਜਿਹੜੀ ਹੈਗੀ ਆ ਸੁਖਪਾਲ ਸਿੰਘ ਖਹਿਰਾ ਭਲਾਤ ਤੋਂ, ਉਹ ਜਿੱਤ ਗਏ ਹੈਗੇ 37099 ਵੋਟਾਂ ਦੇ ਨਾਲ। ਬੀਬੀ ਜਗੀਰ ਕੌਰ ਦੂਜੇ ਨੰਬਰ ਤੇ ਰਹੇ ਆ 27885 ਵੋਟਾਂ ਦੇ ਨਾਲ, 10000 ਦੇ ਫਰਕ ਨਾਲ ਜੀ। ਆਮ ਆਦਮੀ ਪਾਰਟੀ ਦੇ ਤੀਜੇ ਨੰਬਰ ਤੇ ਰਣਜੀਤ ਸਿੰਘ ਰਾਣਾ 13528। ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ ਰਜਿੰਦਰ ਸਿੰਘ ਫੌਜੀ 7576 ਵੋਟਾਂ ਲੈ ਕੇ ਗਏ ਜੀ। ਭੁੱਚੋ ਮੰਡੀ ਦੀ ਜੇ ਆਪਾਂ ਗੱਲ ਕਰੀਏ, ਜਗਸੀਰ ਸਿੰਘ ਨੇ ਇੱਥੇ ਰਿਕਾਰਡ ਤੋੜ ਵੋਟ ਹਾਸਲ ਕੀਤੀ ਆ 85030 ਵੋਟ ਇਹਨਾਂ ਨੂੰ ਜਿਹੜੀ ਆ ਇੱਥੇ ਪਈ ਆ। ਇਹਨਾਂ ਦਾ ਨਜ਼ਦੀਕੀ ਜਿਹੜਾ ਸੀ ਉਹ ਕਹਿ ਲਓ ਵੀ ਪਿੱਛੇ 50000 ਵੋਟ ਤੋਂ ਪਿੱਛੇ ਜਿਹੜਾ ਹੋ ਰਿਹਾ ਆ। 35366 ਦੇ ਉੱਤੇ ਰਹੇ ਨੇ ਕੋਟ ਫੱਤਾ ਦਰਸ਼ਨ ਸਿੰਘ ਅਕਾਲੀ ਦਲ ਵਾਲੇ। ਤੇ ਕਾਂਗਰਸੀ ਪ੍ਰੀਤਮ ਸਿੰਘ ਕੋਟ ਭਾਈ ਉਹ 20581 ਦੇ ਉੱਤੇ। ਰਾਜਕਰਨ ਜੀ ਉੱਤੋਂ ਵੀ ਅਗਲਾ ਰੈਕਡ ਲੈ ਲਓ। ਅਗਲੇ ਆਪਾਂ ਕੌਂਸਟੀਚੁਐਂਸੀ ਤੇ ਉਹਨੇ ਬੁਢਲਾਡਾ ਦੇ ਬੁੱਧ ਰਾਮ ਨੂੰ 87467 ਪਈ ਆ, ਜਦਕਿ ਉਹਨੇ ਨੀਅਰੈਸਟ ਕੈਂਡੀਡੇਟ ਅਕਾਲੀ ਦਲ ਦੇ
ਨਿਸ਼ਾਨ ਸਿੰਘ ਹਾਕਮ ਵਾਲਾ ਨੂੰ ਸਿਰਫ 36,000 51,000 ਦੇ ਵੋਟਾਂ ਦੇ ਫਰਕ ਨਾਲ ਜਿੱਤੇ ਆ। ਇਹ ਤਾਂ ਹੁਣ ਇਹ ਕੰਪੀਟੀਸ਼ਨ ਚੱਲਣਾ ਆ ਆਮ ਆਦਮੀ ਪਾਰਟੀ ਚੱਬੇਵਾਲ ਜਿਹੜਾ ਚਲ ਜਾਈਏ ਅੱਗੇ ਤੇ ਡਾਕਟਰ ਰਾਜਕੁਮਾਰ ਇਹ ਪਹਿਲਾਂ ਵੀ MLA ਸੀਗੇ ਉੱਥੋਂ ਕਾਂਗਰਸ ਦੇ 45,403 ਵੋਟਾਂ ਨਾਲ ਇਹ ਅੱਗੇ ਆ, ਸਿਰਫ ਇੱਕ ਰਾਊਂਡ ਇਹ ਕਾਊਂਟ ਹੋਣ ਵਾਲਾ। ਦੂਜੇ ਨੰਬਰ ਤੇ ਹਰਮਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਆ 37,917 ਵੋਟਾਂ ਦੇ ਨਾਲ। ਠੰਡਲ ਸਾਹਿਬ ਤੀਜੇ ਨੰਬਰ ਤੇ ਰਹਿ ਗਿਆ 18,000 ਠੰਡੇ ਜੇ ਰਹਿ ਗਏ ਫਿਰ ਜਾਂ ਇਹ ਬੜਾ ਬੰਦਾ ਕਰਪਟ ਬੰਦਾ ਸੀ ਠੰਡਲ, ਫਿਰ ਇਹਨੂੰ ਟਿਕਟ ਦਿੱਤੀ ਉਹ ਸੀ ਸੋਹਣ ਸਿੰਘ ਠੰਡਲ ਨੂੰ। ਤੇ ਇੱਥੋਂ ਲੱਗਦਾ ਵੀ ਰਾਜਕੁਮਾਰ 100% ਵਿਨਰ ਆ ਕਾਂਗਰਸ ਦੇ। ਜੀ ਚਮਕੌਰ ਸਾਹਿਬ ਤੋਂ ਜਿਹੜੇ ਆ ਚਰਨਜੀਤ ਸਾਹਿਬ ਚੰਨੀ ਉਹ ਵੀ ਵਿਚਾਰੇ ਰਹਿ ਗਏ ਨੇ। ਇਹਨਾਂ ਦੇ ਜਿੱਦਾਂ ਆਪਾਂ ਪਹਿਲਾਂ ਕਿਹਾ ਆਮ ਆਦਮੀ ਪਾਰਟੀ ਦੇ ਹਮਨਾਮ ਚਰਨਜੀਤ ਸਿੰਘ ਉਹਨਾਂ ਨੇ ਜਿੱਤ ਇੱਕ ਹਿਸਾਬ ਦੇ ਨਾਲ ਕਹਿ ਲਓ ਵੀ ਪ੍ਰਾਪਤ ਕਰ ਹੀ ਲਈ। 21 ਰਾਊਂਡ ਰਹਿ ਗਿਆ ਆ, 66,988 ਵੋਟ ਦੇ ਨਾਲ ਲੀਡ ਕਰ ਰਹੇ ਆ। ਤੇ ਮੁੱਖ ਮੰਤਰੀ ਚੰਨੀ ਕਾਂਗਰਸ 59,921 ਦੇ ਉੱਤੇ ਜਿਹੜੇ ਉਹ ਰਹਿ ਗਏ ਨੇ। ਤੇ ਇੱਥੇ ਬਸਪਾ ਵਾਲਿਆਂ ਨੂੰ ਖਿਲਾ ਰਿਹਾ ਸੀਗਾ ਹਰਮੋਹਨ ਉਹਨਾਂ ਦਾ ਨਾਂ ਆ, ਤੇ 3588 ਵੋਟ ਦੇ ਨਾਲ ਉਹ ਤੇ ਜਿਹੜਾ ਬਲਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਆ ਲਖਵੀਰ ਸਿੰਘ ਉਹ ਤੀਜੇ ਨੰਬਰ ਤੇ ਇਨਫੈਕਟ ਰਹੇ ਨੇ 6753 ਵੋਟਾਂ ਦੇ ਨਾਲ। ਜੀ ਅੱਗੇ ਚੱਲਦੇ ਅਸੀਂ ਦਾਖਾ ਹਲਕੇ ਤੋਂ, ਉੱਥੋਂ ਮਨਪ੍ਰੀਤ ਸਿੰਘ ਆਲੀ ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਸੀਟ ਮਨਪ੍ਰੀਤ ਸਿੰਘ ਆਲੀ ਤੇ ਉਹ ਤਕਰੀਬਨ 49,741 ਵੋਟਾਂ ਦੇ ਨਾਲ। ਪਰ ਇੱਥੇ ਵੀ ਤਿਕੋਣਾ ਮੁਕਾਬਲਾ ਰਿਹਾ। ਆਮ ਆਦਮੀ ਪਾਰਟੀ ਭਾਵੇਂ ਇੱਥੇ ਤੀਜੇ ਨੰਬਰ ਤੇ ਰਹੀ 42,000 ਵੋਟਾਂ ਦੇ ਨਾਲ, ਤੇ ਕਾਂਗਰਸ ਤੋਂ ਦੂਜੇ ਨੰਬਰ ਤੇ 43,931 ਵੋਟਾਂ ਦੇ ਨਾਲ। ਜੀ ਉੱਥੇ ਐਲਡੀ ਦਾ ਜਿਹੜਾ ਆਪਣਾ ਅਕਸ਼ਾ ਬਹੁਤ ਗੁੱਡ ਆ, ਕਿਉਂਕਿ ਉਹ ਕਾਫੀ ਕੰਮ ਲੋਕਾਂ ਦੇ ਕਰਦਾ, ਹਰ ਇੱਕ ਦੇ ਘਰ ਜਾਂਦਾ ਆਉਂਦਾ ਹੈ। ਤੇ ਇਸ ਤੋਂ ਅੱਗੇ ਦਸੂਹੇ ਦੇ ਵਿੱਚ ਆਮ ਆਦਮੀ ਪਾਰਟੀ 42,617 ਵੋਟਾਂ ਨਾਲ ਅੱਗੇ ਰਹੀ ਆ। ਉੱਥੇ ਟੋਟਲ ਕਾਊਂਟ ਹੋ ਚੁੱਕੀ ਆ। ਦੂਜੇ ਨੰਬਰ ਦੇ ਉੱਤੇ 34,418 ਵੋਟਾਂ ਨਾਲ ਅਰਨ ਡੋਗਰਾ ਇੰਡੀਅਨ ਨੈਸ਼ਨਲ ਕਾਂਗਰਸ ਦੇ ਆ। ਜੀ ਡੇਰਾ ਬਾਬਾ ਨਾਨਕ ਦੀ ਜੇ ਆਪਾਂ ਉੱਥੇ ਗੱਲ ਕਰਦੇ ਜਾਈਏ 2 ਰਾਊਂਡ ਅਜੇ ਬਚੇ ਨੇ ਤੇ ਸੁਖੀ ਰੰਧਾਵਾ ਕਾਂਗਰਸ ਦੇ ਉਹ 48,305 ਵੋਟ ਦੇ ਨਾਲ ਅੱਗੇ ਚੱਲ ਰਹੇ ਆ। ਦੂਜੇ ਨੰਬਰ ਤੇ ਅਕਾਲੀ ਦਲ ਦੇ ਰਵੀ ਕਰਨ ਕਾਲੋਂ ਉਹ 47,156 ਦੇ ਉੱਤੇ ਹੈਗੇ ਆ। ਸਖਤ ਮੁਕਾਬਲਾ ਜਿਹੜਾ ਉੱਥੇ ਬਿਲਕੁਲ ਆਪਾਂ ਇਹ ਕਹਿ ਸਕਦੇ ਹਾਂ 1000 ਵੋਟ ਤੋਂ ਘੱਟ ਦਾ 1000 ਵੋਟ ਦਾ 1200 ਵੋਟ ਦਾ ਜਿਹੜਾ ਇੱਥੇ ਫਰਕ ਹੈਗਾ। ਪਰ 2 ਰਾਊਂਡ ਅਜੇ ਜਿਹੜੇ ਉਹ ਬਕਾਇਆ ਹੈਗੇ ਨੇ। ਪਿਛਲੇ ਰਾਊਂਡ 'ਚ ਵੀ ਇਹਨਾਂ ਦੋਨਾਂ ਨੇ ਤਕਰੀਬਨ ਬਰਾਬਰ ਵੋਟਾਂ ਜਿਹੜੀਆਂ ਉਹ ਖੜੀਆਂ ਸੀਗੀਆਂ। ਸੋ ਅੱਗੇ ਚੱਲਦੇ ਡੇਰਾ ਬੱਸੀ ਦੇ ਉੱਤੇ ਆਲਮੋਸਟ ਜਿੱਤ ਹੀ ਗਏ ਜੀ ਆਮ ਆਦਮੀ ਪਾਰਟੀ ਦੇ ਕੁਲਜੀਤ ਸਿੰਘ ਰੰਧਾਵਾ 61,500 ਵੋਟਾਂ ਲੈ ਕੇ, ਤੇ ਨੰਬਰ 2 ਦੇ ਉੱਤੇ ਅਕਾਲੀ ਦਲ ਤੇ ਕਾਂਗਰਸ ਤੇ ਆਲਮੋਸਟ ਕੰਪੀਟੀਸ਼ਨ ਵਿੱਚ ਹੀ ਆ 41,000 20,000 ਦਾ ਫਰਕ। ਧਰਮਕੋਟ 'ਚ ਆਮ ਆਦਮੀ ਪਾਰਟੀ ਦੇ ਦਵਿੰਦਰਜੀਤ ਸਿੰਘ ਲਾਡੀ ਇਹ 64,992 ਵੋਟਾਂ ਨਾਲ ਜਿੱਤ ਗਏ ਆ। ਦੂਜੇ ਨੰਬਰ ਤੇ ਕਾਂਗਰਸ ਦੇ ਸੁਖਜੀਤ ਸਿੰਘ ਕਾਕਾ ਲੋਹਗੜ੍ਹ 35,300 ਵੋਟ ਨਾਲ ਆਏ ਆ। ਤੇ ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਤੋਤਾ ਸਿੰਘ 30,351 ਵੋਟਾਂ ਨਾਲ ਜੀ ਤੀਜੇ ਨੰਬਰ ਤੇ ਆਏ ਆ। ਧੂਰੀ ਦੀ ਗੱਲ ਕਰੀਏ ਅਗਲੇ ਜਿਹੜੇ ਮੁੱਖ ਮੰਤਰੀ ਦਾ ਜਿਹੜਾ ਉਹ ਹਲਕਾ ਜੇ ਆਪਾਂ ਕਰੀਏ ਭਗਵੰਤ ਮਾਨ ਨੇ ਇੱਥੇ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ ਆ। 82,023 ਵੋਟ ਜਿਹੜੀਆਂ ਉਹਨਾਂ ਨੂੰ ਪਈਆਂ ਨੇ। ਦੂਜੇ ਨੰਬਰ ਤੇ ਜਿਹੜਾ ਗੋਲਡੀ ਸੀ ਕਾਂਗਰਸ ਦਾ ਉਹ 24,306 ਵੋਟਾਂ ਲਈਆਂ ਆ। 57,717 ਦੇ ਫਰਕ ਦੇ ਨਾਲ ਜਿਹੜੀ ਇਹਨਾਂ ਨੇ ਵੱਡੀ ਜਿੱਤ ਭਗਵੰਤ ਮਾਨ ਨੇ ਇੱਥੇ ਪ੍ਰਾਪਤ ਕੀਤੀ ਹੈ। ਹੁਣ ਤੱਕ ਤਾਂ ਸਭ ਤੋਂ ਵੱਧ ਡਿਫਰੈਂਸ ਜਿਹੜਾ ਹੈ ਪਰ ਐਕਚੁਅਲ ਜਿਹੜੀ ਵੋਟਾਂ ਉਹ ਬੁੱਧਰਾਮ ਨੂੰ ਅਜੇ ਤਾਂ ਬੁਢਲਾਡਾ ਦੇ ਵਿੱਚ ਸਭ ਤੋਂ ਵੱਧ ਪਈਆਂ ਜੀ। ਸੋ ਅੱਗੇ ਟੂ ਕਲੋਜ਼ ਟੂ ਕਾਲ ਦੀਨਾਨਗਰ ਅਜੇ ਉੱਥੇ ਕੁਛ ਰਾਊਂਡ 2 ਰਾਊਂਡ ਪਏ ਆ, ਜਦ ਕਿ ਅਰੁਣਾ ਚੌਧਰੀ ਤੇ ਸ਼ਮਸ਼ੇਰ ਸਿੰਘ ਨੈਕ ਟੂ ਨੈਕ ਚੱਲਦੇ ਪਏ ਆ। ਦੋਨਾਂ ਕੋਲ 46,000 ਵੋਟਾਂ ਚੱਲ ਰਹੀਆਂ। ਇੱਕ ਕੋਲ ਅਰੁਣਾ ਚੌਧਰੀ ਕੋਲ ਨੰਬਰ 2 ਦੇ ਉੱਤੇ ਕਾਂਗਰਸ ਵੱਲ 46,168 ਤੇ ਸ਼ਮਸ਼ੇਰ ਸਿੰਘ ਆਮ ਆਦਮੀ ਪਾਰਟੀ ਦੇ 46,400 ਵੋਟਾਂ। ਸੋ ਸਿਰਫ 200-250 ਵੋਟਾਂ ਦਾ ਫਰਕ ਆ। ਅਗਲਾ ਹੈਗਾ ਡਿਰਬਾ ਜਾਂ ਡਿਬੜਾ? ਦਿੜਬਾ ਇੱਥੇ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਦੇ 82,228 ਵੋਟਾਂ ਨਾਲ ਜਿੱਤ ਗਏ ਆ। ਉਹਨਾਂ ਤੋਂ ਬਾਅਦ ਅਕਾਲੀ ਦਲ ਦੇ ਗੁਲਜ਼ਾਰ ਸਿੰਘ ਮੂਨਕ ਸੀਗੇ, ਉਹਨਾਂ ਨੂੰ ਸਿਰਫ 31,899 ਵੋਟਾਂ ਪਈਆਂ ਜੀ। ਫਰੀਦਕੋਟ ਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਆਈ ਥਿੰਕ ਉੱਘੇ ਸਮਾਜ ਸੇਵੀ ਜਿਹੜੇ ਉਹ ਹੈਗੇ ਨੇ। ਸੋ ਇਹਨਾਂ ਦੀ ਜਿਹੜੀ ਜਿੱਤ ਪ੍ਰਾਪਤ ਜਿਹੜੀ ਉਹ ਇਹਨਾਂ ਨੂੰ ਹੋ ਰਹੀ ਹੈ। ਇੱਕ ਉਹਦਾ ਰਾਊਂਡ ਰਹਿ ਗਿਆ ਪਰ ਜਿੱਤੇ ਹੀ ਆਪਾਂ ਸਮਝ ਸਕਦੇ। ਆਮ ਆਦਮੀ ਪਾਰਟੀ ਵੱਲੋਂ ਗੁਰਦਿੱਤ ਸਿੰਘ ਸੇਖੋਂ 52,102 ਵੋਟਾਂ ਜਿਹੜੀਆਂ ਇਹਨਾਂ ਨੂੰ ਹੁਣ ਤੱਕ ਪੈ ਚੁੱਕੀਆਂ ਆ। ਬੰਟੀ ਰਮਾਣਾ ਅਕਾਲੀ ਦਲ ਦਾ ਉਹ ਦੂਜੇ 'ਤੇ ਚੱਲ ਰਿਹਾ 35,928 ਤੇ ਕਿੱਕੀ ਢਿੱਲੋਂ
32,512 ਨਾਲ ਕਾਂਗਰਸ ਵਾਲਾ ਜਿਹੜਾ ਉਹ ਤੀਜੇ ਤੇ ਉੱਤੇ ਚੱਲ ਰਿਹਾ। ਕਾਕੇ 2 ਨੰਬਰ ਤੇ ਚੱਲ ਰਹੇ ਫਿਰ। ਕਾਕੇ ਰਹਿ ਗਏ ਪਿੱਛੇ, ਕਾਕਾ ਦੇ ਵਹਿ ਗਏ ਪਟਾਕੇ ਹੈ। ਫਤਿਹਗੜ੍ਹ ਚੂੜੀਆਂ ਦੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮਾਝਾ ਬ੍ਰਿਗੇਡ ਉਹ ਜਿੱਤ ਗਏ ਆ ਜੀ 46,148 ਵੋਟਾਂ ਦੇ ਨਾਲ, ਜਦ ਕਿ ਉਹਨਾਂ ਦੇ ਜਿਹੜੇ ਰਨਰ ਅਪ ਸੀ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ 35,000 ਤਕਰੀਬਨ 11,000 ਵੋਟਾਂ ਦਾ ਫਰਕ ਨਜ਼ਰ ਗਿਆ। ਫਤਿਹਗੜ੍ਹ ਸਾਹਿਬ ਇੱਕ ਰਾਊਂਡ ਰਹਿ ਗਿਆ ਤੇ ਆਮ ਆਦਮੀ ਪਾਰਟੀ ਦੇ ਲਖਵੀਰ ਸਿੰਘ ਰਾਏ ਇਹ 54,717 ਵੋਟਾਂ ਨਾਲ ਪਹਿਲੇ ਨੰਬਰ ਤੇ ਆ ਤੇ ਦੂਜੇ ਤੇ ਕੁਲਜੀਤ ਸਿੰਘ ਨਾਗਰਾ, ਇਹ ਕਾਂਗਰਸ ਦੇ ਬੜੇ ਉੱਘੇ ਲੀਡਰ ਆ, ਮੇਰਾ ਸੀਨੀਅਰ ਰਿਹਾ ਯੂਨੀਵਰਸਿਟੀ 'ਚ, ਤੇ ਇਹਦੀ 23,963 ਵੋਟਾਂ ਹੈ ਜੀ। ਅਗਲੀ ਫਾਜ਼ਿਲਕਾ ਦੀ ਜੇ ਦੱਸਦੇ ਜਾਈਏ 12 ਰਾਊਂਡ ਹੋ ਗਏ ਨੇ ਇੱਥੇ, ਗਿਣਤੀ ਦੇ 18 ਨੇ ਕੁੱਲ, 6 ਬਚੇ ਨੇ ਤੇ ਆਮ ਆਦਮੀ ਪਾਰਟੀ ਦੇ ਇੱਥੇ ਨਰਿੰਦਰਪਾਲ ਸਿੰਘ ਉਹ ਲੀਡ ਕਰ ਰਹੇ ਨੇ 44,871 ਦੇ ਨਾਲ। ਸੁਰਜੀਤ ਕੁਮਾਰ ਜਿਆਣੀ ਭਾਜਪਾ ਦੇ 22,032 ਦੇ ਨਾਲ ਦੂਜੇ ਤੇ ਦਵਿੰਦਰ ਸਿੰਘ ਗਵਾਇਆ ਕਾਂਗਰਸ ਦੇ 17,930 ਦੇ ਉੱਤੇ ਤੀਜੇ ਨੰਬਰ ਤੇ ਚੱਲ ਰਹੇ ਜੀ। ਇਸ ਤੋਂ ਬਾਅਦ ਚੱਲਦੇ ਆ ਆਪਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਰਣਬੀਰ ਸਿੰਘ ਆਮ ਆਦਮੀ ਪਾਰਟੀ ਦੇ 1 ਰਾਊਂਡ ਭਾਵੇਂ ਇੱਥੇ ਪਿਆ ਪਰ ਉਹਨਾਂ ਦਾ 47,672 ਵੋਟਾਂ ਲੈ ਕੇ ਉਹ ਜਿੱਤੇ ਹੀ ਖੜੇ ਉੱਥੋਂ। ਫਿਰੋਜ਼ਪੁਰ ਰੂਰਲ ਜਿਹੜਾ ਪੇਂਡੂ ਏਰੀਆ ਆ ਉੱਥੇ ਰਜਨੀਸ਼ ਕੁਮਾਰ ਦਈਆ 74,891 ਵੋਟਾਂ ਨਾਲ ਉਹ ਜਿੱਤ ਗਏ ਆਮ ਆਦਮੀ ਪਾਰਟੀ ਦੇ। ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਆ ਜੋਗਿੰਦਰ ਸਿੰਘ ਜਿੰਦੂ, ਉਹਨਾਂ ਨੂੰ ਵੀ ਕਾਫੀ ਵੋਟਾਂ ਪਈਆਂ 47,434। ਗੜਸ਼ੰਕਰ ਟੂ ਕਲੋਜ਼ ਟੂ ਕਾਲ ਅਜੇ ਹੈਗੀ ਆ 13 ਰਾਊਂਡ ਉੱਥੇ ਹੋ ਗਏ ਨੇ, 4 ਰਾਊਂਡ ਉੱਥੇ ਬਚੇ ਨੇ। ਚੁਕਾਉਣਾ ਮੁਕਾਬਲਾ ਇੱਥੇ ਇਸ ਟਾਈਮ ਦੇਖਣ ਨੂੰ ਮਿਲ ਰਿਹਾ ਆ। ਪਹਿਲੇ ਤੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਜੈ ਕ੍ਰਿਸ਼ਨ 24,854, ਦੂਜੇ ਤੇ ਕਾਂਗਰਸ ਦੇ ਅਮਰਪ੍ਰੀਤ ਲਾਲੀ 23,775, ਤੀਜੇ ਤੇ ਜਿਹੜੇ ਸੁਰਿੰਦਰ ਸਿੰਘ ਹੀਰ ਅਕਾਲੀ ਦਲ 21,395 ਤੇ ਨਮੀਸ਼ਾ ਮਹਿਤਾ ਭਾਜਪਾ ਦੀ ਉਹ 20,725। ਸੋ ਇੱਥੇ ਜਿਹੜਾ ਕੜਾ ਮੁਕਾਬਲਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਜੀ। ਅੱਗੇ ਚੱਲਦੇ ਅਸੀਂ ਘਨੌਰ ਹਲਕੇ ਦੇ ਉੱਤੇ। ਘਨੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਲਾਲ ਘਨੌਰ ਕਾਫੀ ਵੱਡੀ ਲੀਡ ਲੈ ਕੇ 53,562 ਵੋਟਾਂ ਲੈ ਕੇ ਜਿੱਤ ਚੁੱਕੇ ਨੇ। ਇਹਦੇ ਵਿੱਚ ਮਦਨ ਲਾਲ ਕਾਂਗਰਸ ਦੇ ਨੰਬਰ 2 ਤੇ ਪ੍ਰੇਮ ਸਿੰਘ ਚੰਦੂ ਮਾਜਰਾ ਤੀਜੇ ਨੰਬਰ ਤੇ, ਸਿਰਫ 19,000 ਵੋਟਾਂ ਮਿਲੀਆਂ ਉਹਨਾਂ ਨੂੰ। ਸੋ ਗਿੱਦੜਬਾਹਾ ਦੇ ਵਿੱਚ ਕਦੇ ਕਹਿ ਦਿੰਦੇ ਆ ਅਮਰਿੰਦਰ ਸਿੰਘ ਰਾਜਾ ਬਿਲਡਿੰਗ ਜਿੱਤ ਗਏ, ਕਦੇ ਕਹਿੰਦੇ ਹਾਰ ਗਏ, ਪਰ ਹਜੇ 1 ਰਾਊਂਡ ਉੱਥੇ ਕਾਊਂਟ ਕਰਨ ਨੂੰ ਰਹਿੰਦਾ ਹੈ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ। ਸੋ 50,168 ਵੋਟਾਂ ਅਮਰਿੰਦਰ ਸਿੰਘ ਰਾਜਾ ਬਿਲਡਿੰਗ ਦੀਆਂ ਹੈਗੀਆਂ ਆ ਕਾਂਗਰਸ ਦੀਆਂ, ਤੇ ਦੂਜੇ ਨੰਬਰ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਕੋਲ 48,859 ਆ। ਸੋ 1,600 ਵੋਟ ਦਾ ਫਰਕ ਹੈਗਾ ਆ। ਸੋ ਇਹ ਵੀ ਫਸਵੀਂ ਟੱਕਰ ਆ ਹਜੇ। ਗਿੱਲ ਹਲਕੇ ਦੀ ਗੱਲ ਕਰੀਏ, ਇੱਥੇ ਸਭ ਤੋਂ ਵੱਧ ਵੋਟ ਪਈ ਹੈ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਵਨ ਸਿੰਘ ਸੰਗੋਵਾਲ ਨੂੰ 92,173 ਵੋਟ ਜਿਹੜੀ ਉਹਨਾਂ ਨੂੰ ਇਹ ਪਈ ਆ, ਇਹ ਜਿੱਤ ਗਏ ਨੇ। ਤੇ ਦੂਜੇ ਨੰਬਰ ਦੇ ਉੱਤੇ ਰਹੇ ਨੇ ਇੱਥੇ ਅਕਾਲੀ ਦਲ ਦੇ ਦਰਸ਼ਨ ਸਿੰਘ ਸ਼ਿਵਾਲਿਕ 34,885, ਤੀਜੇ ਤੇ ਕੁਲਦੀਪ ਸਿੰਘ ਵੈਦ ਕਾਂਗਰਸ ਦੇ 33,648, ਸੁੱਚਾ ਸਿੰਘ ਲੱਦੜ ਭਾਜਪਾ ਦੇ 12,751 ਤੇ ਚੌਥੇ ਤੇ ਰਹੇ ਆ। ਸੋ ਇਸ ਹਲਕੇ ਦੇ ਵਿੱਚ ਕਾਫੀ ਜ਼ਿਆਦਾ ਵੋਟਾਂ ਸੀ, 1,83,000 ਕੁੱਲ ਜਿਹੜੀਆਂ ਵੋਟਾਂ ਪੋਲ ਹੋਈਆਂ ਜੀ। ਉਸ ਤੋਂ ਬਾਅਦ ਗੁਰਦਾਸਪੁਰ ਟੂ ਕਲੋਜ਼ ਟੂ ਕਾਲ, ਉਹਦਾ ਕਾਰਨ ਇਹ ਆ ਕਿ ਗੁਰਬਚਨ ਸਿੰਘ ਬੱਬੇ ਵਾਲੀ ਹੁਣ ਪਿੱਛੇ ਚੱਲ ਰਹੇ ਆ 22,000 ਅਕਾਲੀ ਦਲ ਦੇ 22,468 ਤੇ ਜਿਹੜੇ ਵਰਿੰਦਰਪ੍ਰੀਤ ਸਿੰਘ ਪਾੜਾ ਕਾਂਗਰਸ ਦੇ ਅੱਗੇ ਹੋ ਗਏ ਆ 25,000 ਦੇ ਨਾਲ, ਪਰ ਇੱਥੇ ਤਕਰੀਬਨ ਅਜੇ 7 ਰਾਊਂਡ ਪਏ ਆ ਕਾਊਂਟ ਹੋਣ ਵਾਲੇ ਜੀ। ਗੁਰਹਰ ਸਾਹਿ ਫੌਜਾ ਸਿੰਘ 65,458 ਵੋਟਾਂ ਨਾਲ ਆਮ ਆਦਮੀ ਪਾਰਟੀ ਦੇ ਪਹਿਲੇ ਨੰਬਰ ਤੇ ਆ, ਤੇ ਬਰਦੇਵ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ 55,559 ਵੋਟਾਂ ਨਾਲ ਦੂਜੇ ਨੰਬਰ ਤੇ। 1 ਰਾਊਂਡ ਇਹ ਰਹਿੰਦਾ, ਸੋ ਲੱਗਦਾ ਇੱਥੇ ਆਮ ਆਦਮੀ ਪਾਰਟੀ ਇਹਨੂੰ ਲੈ ਗਈ ਆ। ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਗਏ ਨੇ। ਬ੍ਰਹਮ ਸ਼ੰਕਰ ਜਿਹੜੇ ਆ ਉਹ 50,733 ਵੋਟ ਲੈ ਗਏ ਨੇ, ਜਿੱਤੇ ਨੇ। ਦੂਜੇ ਤੇ ਰਹੇ ਨੇ ਸੁੰਦਰ ਸ਼ਾਮ ਅਰੋੜਾ ਕਾਂਗਰਸ ਦੇ 37,080 ਵੋਟ ਦੇ ਨਾਲ। ਭਾਜਪਾ ਦੇ ਜਿਹੜੇ ਆ ਟਿਕਸ਼ਨ ਸੂਦ ਤੀਕਸ਼ਨ ਸੂਦ ਜਿਹਦੇ ਘਰ ਦੇ ਅੱਗੇ ਗੋਆ ਸਿੱਟਿਆ ਸੀ ਜੀ ਜੀ ਜੀ, ਗੋਏ ਨਾਲ ਮਸ਼ਹੂਰ ਹੋਏ ਸੀ 23,833 ਦੇ ਨਾਲ ਜੀ। ਤਾਂ ਅੱਗੇ ਚੱਲਦੇ ਅਸੀਂ ਜਗਰਾਉਂ ਹਲਕੇ ਦੇ ਵਿੱਚ। ਜਗਰਾਉਂ ਹਲਕੇ ਦੇ ਵਿੱਚ ਸਰਬਜੋਤ ਕੌਰ ਮਾਣੂਕੇ ਆਮ ਆਦਮੀ ਪਾਰਟੀ 64,000 ਵੋਟਾਂ ਲੈ ਕੇ ਸਭ ਤੋਂ ਅੱਗੇ, ਤੇ ਨੰਬਰ 2 ਦੇ ਉੱਤੇ SR ਕਲੇਰ ਸ਼੍ਰੋਮਣੀ ਅਕਾਲੀ ਦਲ 25,000 ਵੋਟਾਂ।
ਤੇ ਜੈਤੋ ਜੀ ਹਾਂ, ਉੱਥੇ ਆਮ ਆਦਮੀ ਪਾਰਟੀ ਦੇ ਮੁਲਕ ਸਿੰਘ 59,790 ਵੋਟਾਂ ਨਾਲ ਜਿੱਤ ਗਏ ਹੈਗੇ ਆ। ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਮਨਜੀਤ ਸਿੰਘ ਅਲਿਆਸ ਸੂਬਾ ਸਿੰਘ ਆਏ 27,320 ਵੋਟਾਂ ਨਾਲ। ਜੀ ਜਲਾਲਾਬਾਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੁਣ ਮੁਖੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਡਿਪਟੀ CM ਬਾਦਲ ਜਿਹੜੇ ਉਹ ਸੁਖਬੀਰ ਬਾਦਲ ਹਾਰ ਗਏ ਨੇ। ਜਗਦੀਪ ਕੰਬੋਜ ਉੱਦਾਂ ਇੱਥੇ ਇਲੈਕਸ਼ਨ ਕਮਿਸ਼ਨ ਤੇ ਕਹਿੰਦਾ ਵੀ 13 ਰਾਊਂਡ ਅਜੇ ਹੋਏ ਨੇ। ਜਗਦੀਪ ਕੰਬੋਜ ਆਮ ਆਦਮੀ ਪਾਰਟੀ ਦੇ ਉਹ 62,935 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਆ ਤੇ ਦੂਜੇ ਨੰਬਰ ਤੇ ਸੁਖਬੀਰ ਬਾਦਲ 41,707 ਦੇ ਉੱਤੇ। ਜੀ ਉਹ ਫਿਰ ਤਾਂ ਹਾਰੇ ਹੀ ਸਮਝੋ। ਜਲੰਧਰ ਕੈਂਟ ਦੇ ਉੱਤੋਂ ਜਿਹੜੇ ਪ੍ਰਗਟ ਸਿੰਘ ਆ ਉਹ ਹੁਣ ਅੱਗੇ ਚੱਲ ਰਹੇ ਆ, ਉਹਨਾਂ 3000 ਦੀ ਲੀਡ ਬਣਾ ਲਈ ਆ, ਪਰ ਅਜੇ ਇੱਥੇ 3 ਰਾਊਂਡ ਕਾਊਂਟ ਹੋਣ ਵਾਲੇ ਪਏ ਆ। ਨੰਬਰ 2 ਤੇ ਆਮ ਆਦਮੀ ਪਾਰਟੀ ਦੇ ਸੁਰਿੰਦਰ ਸਿੰਘ ਸੋਢੀ 29,000 ਦੇ ਉੱਤੇ ਆ। ਜੀ ਜਲੰਧਰ ਸੈਂਟਰਲ 'ਚ ਹਜੇ ਡਿਸੀਜਨ ਪਤਾ ਨਹੀਂ ਉਹਨੇ ਦੱਸਿਆ ਕਿ ਨਹੀਂ, ਪਰ ਕਾਊਂਟ ਤਾਂ ਸਾਰੇ ਕਹਿੰਦੇ ਹੋ ਗਿਆ। ਫਰਕ ਬੜਾ ਘੱਟ ਹੈਗਾ। 32,642 ਵੋਟਾਂ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ ਦੇ ਕੋਲ ਆ ਤੇ 32,479 ਵੋਟਾਂ ਕਾਂਗਰਸ ਦੇ ਰਜਿੰਦਰ ਬੇਰੀ ਦੇ ਕੋਲ ਆ। ਸੋ ਬਹੁਤ ਹੀ ਘੱਟ 150 ਵੋਟ ਦਾ ਹੀ ਫਰਕ ਹੈਗਾ ਆ। ਜੀ ਜਲੰਧਰ ਨਾਰਥ ਦੇ ਵਿੱਚ ਅਵਤਾਰ ਸਿੰਘ ਜੂਨੀਅਰ ਹੈਨਰੀ ਦਾ ਜਿਹੜਾ ਇਹ ਮੁੰਡਾ ਕਾਂਗਰਸ ਦੇ ਵੱਲੋਂ ਇਹ ਇੱਥੇ ਜਿੱਤ ਗਿਆ 47,127 ਵੋਟ। ਦੂਜੇ ਨੰਬਰ ਦੇ ਉੱਤੇ ਜਿਹੜਾ ਆ ਭਾਜਪਾ ਦਾ ਭੰਡਾਰੀ KD ਭੰਡਾਰੀ ਉਹ ਜਿਹੜੇ ਹੋ ਰਹੇ ਆ 37,634 ਤੇ ਦਿਨੇਸ਼ ਢਾਲ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਹ 32,467 ਦੇ ਉੱਤੇ। ਜਲੰਧਰ ਵੈਸਟ ਵਿੱਚ BJP ਦਾ ਕਾਫੀ ਜ਼ੋਰ ਲੱਗਾ ਸੀ, ਪਰ ਇੱਥੋਂ ਸ਼ੀਤਲ ਅੰਗਰਾਲ ਆਮ ਆਦਮੀ ਪਾਰਟੀ ਦੇ ਤਕਰੀਬਨ 40,000 ਤੋਂ ਵੋਟਾਂ ਲੈ ਕੇ ਜਿੱਤ ਗਿਆ। ਨੰਬਰ 2 ਦੇ ਉੱਤੇ ਕਾਂਗਰਸ ਦੇ 34,000 ਤੇ ਨੰਬਰ 3 ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ 33,000 ਲੈ ਕੇ ਤੀਜੇ ਨੰਬਰ। ਜੰਡਿਆਲਾ ਤੋਂ ਜੇ ਦੇਖਦੇ ਜਾਈਏ ਆਮ ਆਦਮੀ ਪਾਰਟੀ ਦੇ ਹਰਭਜਨ ਸਿੰਘ ETO ਉਹ 59,301 ਵੋਟਾਂ ਨਾਲ ਆਪਣੀ ਸੀਟ ਜਿੱਤ ਗਏ ਆ। ਦੂਜੇ ਨੰਬਰ ਤੇ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਕਾਂਗਰਸ ਦੇ ਰਹੇ ਆ, ਜਿਨ੍ਹਾਂ ਨੂੰ 34,246 ਵੋਟਾਂ ਆਈਆਂ। ਜੀ ਤੇ ਕਪੂਰਥਲੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਜਿਹੜਾ ਉਹ ਜਿੱਤ ਗਿਆ ਕਾਂਗਰਸ ਦੇ ਵੱਲੋਂ 43,752 ਵੋਟ। ਮੰਜੂ ਰਾਣਾ ਆਮ ਆਦਮੀ ਪਾਰਟੀ ਦਾ ਦੂਜੇ ਤੇ ਜਿਹੜੇ ਉਹ ਰਹੇ ਆ 36,498 ਤੇ। ਕਰਤਾਰਪੁਰ ਤੋਂ ਜੀ ਆਮ ਆਦਮੀ ਪਾਰਟੀ ਦੇ ਬਲਕਾਰ ਸਿੰਘ 41,651 ਲੈ ਕੇ ਵੋਟਾਂ ਲੈ ਕੇ ਜਿੱਤ ਗਏ। ਨੰਬਰ 2 ਦੇ ਉੱਤੇ ਚੌਧਰੀ ਸੁਰਿੰਦਰ ਸਿੰਘ ਕਾਂਗਰਸ ਦੇ ਰਹੇ ਆ। ਜਾਂ ਖਡੂਰ ਸਾਹਿਬ 'ਚ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਲਾਲਪੁਰਾ 45,023 ਵੋਟਾਂ ਨਾਲ ਅੱਗੇ ਆ ਤੇ ਰਣਜੀਤ ਸਿੰਘ ਬ੍ਰਹਮਪੁਰਾ 30,127 ਨਾਲ ਤੀਜੇ ਨੰਬਰ ਤੇ ਆ। ਰਮਨਜੀਤ ਸਿੰਘ ਸਿੱਕੀ 31,126 ਨਾਲ ਦੂਜੇ ਨੰਬਰ ਤੇ ਆ ਤੇ ਹਜੇ 4 ਰਾਊਂਡ ਰਹਿੰਦੇ ਆ, ਪਰ ਫਰਕ ਬਹੁਤ ਆ। ਇੱਥੇ ਲੱਗਦਾ ਆਮ ਆਦਮੀ ਪਾਰਟੀ ਦੇ ਮਨਜਿੰਦਰ ਸਿੰਘ ਲਾਲਪੁਰਾ ਜਿੱਤ ਜਾਣਗੇ। ਜੀ ਖੰਨੇ ਦੇ ਵਿੱਚ ਕਾਊਂਟਿੰਗ ਡਨ ਆ। ਆਮ ਆਦਮੀ ਪਾਰਟੀ ਦੇ ਤਰਨਪ੍ਰੀਤ ਸੌਂਦ ਇੱਥੇ ਜਿੱਤ ਗਏ ਨੇ 61,951 ਵੋਟ। ਦੂਜੇ ਨੰਬਰ ਤੇ ਜਿਹੜੇ ਉਹ ਰਹੇ ਨੇ ਅਕਾਲੀ ਦਲ ਦੇ ਜਸਦੀਪ ਕੌਰ ਜਿਹੜੇ ਆ ਉਹ 26,635 ਤੇ। ਅੱਗੇ ਚੱਲਦੇ ਹਾਂ ਜੀ ਖਰੜ ਦੇ ਵਿੱਚ, ਤੇ ਖਰੜ ਵਿੱਚ ਅਨਮੋਲ ਗਗਨਮਾਨ 78,000 ਵੋਟਾਂ ਦੇ ਨਾਲ ਜਿੱਤ ਗਿਆ ਤੇ ਨੰਬਰ 2 ਦੇ ਉੱਤੇ ਇੱਥੇ ਰਣਜੀਤ ਸਿੰਘ ਗਿੱਲ ਅਕਾਲੀ ਦਲ ਦੇ 40,000 ਤੇ ਕਾਂਗਰਸ ਦੇ 25,000। ਇਹਦੇ ਵਿੱਚ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਆ ਉਹ 7100 ਵੋਟ ਉਹਨਾਂ ਨੂੰ 7200 ਵੋਟ ਤੋਂ ਪਈ ਹੈ। ਖੇਮਕਰਨ ਇੱਥੇ ਵੀ ਵਿਰਸਾ ਸਿੰਘ ਬਲਟੋਹਾ ਅਕਾਲੀ ਦਲ ਦੇ ਬੜੇ ਪੁਰਾਣੇ ਲੀਡਰ ਹੈਗੇ ਆ, ਉਹ ਦੂਜੇ ਨੰਬਰ ਤੇ। ਪਹਿਲੇ ਨੰਬਰ ਤੇ ਲੱਗਦਾ ਆਮ ਆਦਮੀ ਪਾਰਟੀ ਜਿੱਤ ਜਾਊਗੀ। ਸਰਬਣ ਸਿੰਘ ਧੁੰਨ ਉਹਨਾਂ ਨੇ 56,157 ਵੋਟਾਂ ਲਈਆਂ। ਵਿਰਸਾ ਸਿੰਘ ਬਲਟੋਹਾ ਦੇ ਕੋਲ 45,031 ਤੇ ਹਜੇ 3 ਰਾਊਂਡ ਰਹਿੰਦੇ ਆ ਕਾਊਂਟ ਕਰਨ ਲਈ। ਜੀ ਕੋਟਕਪੁਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਲਤਾਰ ਸਿੰਘ ਸੰਧਵਾ ਜਿਹੜੇ ਆ ਉਹ ਜੇਤੂ ਰਹੇ ਨੇ 53,526 ਤੇ ਕਾਂਗਰਸ ਦੇ ਅਜੇਪਾਲ ਸੰਧੂ ਦੂਜੇ ਤੇ 32,799। ਮਗਤਾਰ ਸਿੰਘ ਬਰਾੜ ਅਕਾਲੀ ਦਲ 29,457। ਜੀ ਅੱਗੇ ਆਪਾਂ ਆ ਗਏ ਜੀ ਉਪ ਮੁੱਖ ਮੰਤਰੀ ਸਾਹਿਬ ਦੇ 5 ਵਾਰ ਮੁੱਖ ਮੰਤਰੀ ਸਾਹਿਬ ਦੇ ਹਲਕੇ ਲੰਬੀ ਵਿੱਚ। ਉੱਥੇ ਪੂਰੀ ਕਾਊਂਟਿੰਗ ਖਤਮ ਹੋ ਗਈ ਆ ਤੇ ਪੁਰਾਣੇ ਮੁੱਖ ਮੰਤਰੀ ਸਾਹਿਬ ਨੰਬਰ 2 ਦੇ ਉੱਤੇ 54,000 ਵੋਟਾਂ ਲੈ ਕੇ। ਗੁਰਮੀਤ ਸਿੰਘ ਖੁੱਡੀ ਆਮ ਆਦਮੀ ਪਾਰਟੀ ਤੇ 65,000 ਵੋਟ ਲੈ ਕੇ 11,000 ਦੇ ਫਰਕ ਦੇ ਨਾਲ ਜੇਤੂ ਰਹੇ ਜੀ। ਲਹਿਰਾ ਗਾਗਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਰਿੰਦਰ ਕੁਮਾਰ ਗੋਇਲ ਵਕੀਲ 59,618 ਵੋਟਾਂ ਨਾਲ ਜਿੱਤ ਗਏ ਹੈਗੇ ਆ। ਦੂਜੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸਾ ਆਏ ਸੀ ਸ਼੍ਰੋਮਣੀ ਅਕਾਲੀ ਦਲ
ਸੰਯੁਕਤ ਦੇ 33,385 ਨਾਲ, ਤੇ ਤੀਜੇ ਨੰਬਰ ਤੇ ਰਜਿੰਦਰ ਕੌਰ ਭੱਠਲ 20,371 ਵੋਟਾਂ ਨਾਲ। ਜੀ, ਤੇ ਲੁਧਿਆਣਾ ਸੈਂਟਰਲ ਦੇ ਵਿੱਚ ਮੁਕਾਬਲੇ 'ਚ ਆਮ ਆਦਮੀ ਪਾਰਟੀ ਦੇ ਅਸ਼ੋਕ ਪਰਾਸ਼ਰ ਪੱਪੀ 31,229 ਦੇ ਨਾਲ ਅੱਗੇ ਚੱਲ ਰਹੇ। ਇੱਕ ਰਾਊਂਡ ਰਹਿ ਗਿਆ ਇੱਥੇ ਕਾਊਂਟਿੰਗ ਦਾ। ਕਾਂਗਰਸ ਦੇ ਜਿਹੜੇ ਆ ਉਹ ਸੁਰਿੰਦਰ ਕੁਮਾਰ ਡਾਵਰ 35,541 ਤੇ ਭਾਜਪਾ ਦੇ ਗੁਰਦੇਵ ਸ਼ਰਮਾ ਦੇਬੀ 25,070 ਤੇ ਚੱਲ ਰਿਹਾ। ਜੀ, ਲੁਧਿਆਣਾ ਈਸਟ ਦੀ ਗੱਲ ਕਰੀਏ ਤੇ ਇੱਥੇ ਦਲਜੀਤ ਸਿੰਘ ਗਰੇਵਾਲ ਭੋਲਾ ਆਮ ਆਦਮੀ ਪਾਰਟੀ 52,000 ਵੋਟਾਂ ਲੈ ਕੇ ਜਿੱਤ ਗਿਆ। ਨੰਬਰ 2 ਦੇ ਉੱਤੇ ਕਾਂਗਰਸ ਦੇ ਸੰਜੀਵ ਤਲਵਾਰ ਰਹੇ ਆ। ਜੀ, ਲੁਧਿਆਣਾ ਨਾਰਥ ਦੇ ਵਿੱਚ ਮਦਨ ਲਾਲ ਬੱਗਾ ਹੈ 49,190 ਵੋਟਾਂ ਨਾਲ ਅੱਗੇ ਆ, ਤੇ ਦੂਜੇ ਨੰਬਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਵੀਨ ਬਾਂਸਲ 34,949 ਦੇ ਨਾਲ ਹੈਗੇ। 15,000 ਵੋਟ ਦਾ ਫਰਕ ਆ, ਇੱਕ ਰਾਊਂਡ ਰਹਿੰਦਾ, ਸੋ ਇੱਥੇ ਵੀ ਆਮ ਆਦਮੀ ਪਾਰਟੀ ਜਿੱਤ ਗਈ ਹੈ। ਲੁਧਿਆਣਾ ਸਾਊਥ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਗਏ ਨੇ। ਰਜਿੰਦਰਪਾਲ ਕੌਰ 43,697 ਦੇ ਉੱਤੇ ਜਿਹੜੇ ਉਹ ਜੇਤੂ ਰਹੇ ਨੇ। ਸਤਿੰਦਰਪਾਲ ਸਿੰਘ ਤਾਜਪੁਰੀ ਭਾਜਪਾ ਦੇ ਦੂਜੇ ਨੰਬਰ ਤੇ ਰਹੇ 17,657 ਤੇ। ਜੀ, ਸੋ ਲੁਧਿਆਣਾ ਵੈਸਟ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਪੱਸੀ ਗੋਗੀ 40,000 ਵੋਟਾਂ ਲੈ ਕੇ ਜਿੱਤ ਗਿਆ। ਨੰਬਰ 2 ਤੇ ਭਰਤ ਭੂਸ਼ਣ ਆਸ਼ੂ ਕਾਂਗਰਸ ਤੇ ਹਿੰਦੂ ਚਿਹਰਾ ਪੰਜਾਬ ਦੇ ਵਿੱਚ ਸੀ, ਉਹ ਸਿਰਫ ਉਹਨੂੰ 32,000 ਵੋਟਾਂ ਮਿਲੀਆਂ। ਜੀ, ਅਗਲੀ ਜਿਹੜੀ ਹੈਗੀ ਆ ਮਜੀਠਾ ਤੋਂ, ਤੇ ਮਜੀਠਾ ਦੇ ਵਿੱਚ ਗਨੀਵ ਕੌਰ ਮਜੀਠੀਆ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਵਾਈਫ ਆ, ਸ਼੍ਰੋਮਣੀ ਅਕਾਲੀ ਦਲ ਦੇ 56,839 ਵੋਟਾਂ ਨਾਲ ਉਹ ਜਿੱਤ ਗਏ ਹੈਗੇ ਆ। ਦੂਜੇ ਨੰਬਰ ਤੇ ਸੁਖਜਿੰਦਰ ਸਿੰਘ ਲਾਲੀ ਆਮ ਆਦਮੀ ਪਾਰਟੀ ਦੇ 30,683 ਵੋਟਾਂ ਨਾਲ ਦੂਜੇ ਨੰਬਰ ਤੇ ਆਏ ਆ। ਮਲੇਰਕੋਟਲੇ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਇੱਥੇ ਜਿੱਤ ਹੋਈ ਹੈ। ਮੁਹੰਮਦ ਜਮੀਲੁਰ ਰਹਿਮਾਨ 65,698 ਵੋਟ ਦੇ ਨਾਲ ਜਿਹੜੇ ਉਹ ਜੇਤੂ ਰਹੇ ਨੇ। ਰਜ਼ੀਆ ਸੁਲਤਾਨਾ ਕਾਂਗਰਸ ਦੀ ਜਿਹੜੀ ਆ ਇਹ 44,197 ਦੇ ਉੱਤੇ ਰਹਿ ਕੇ ਹਾਰ ਗਈ। ਜੀ, ਇਸ ਤੋਂ ਅੱਗੇ ਚੱਲਦੇ ਆ ਮਲੋਟ ਦੇ ਵਿੱਚ ਡਾਕਟਰ ਬਲਜੀਤ ਕੌਰ ਆਮ ਆਦਮੀ ਪਾਰਟੀ ਦੇ 76,000 ਵੋਟ ਲੈ ਕੇ ਨੰਬਰ 1 ਦੇ ਉੱਤੇ ਰਹੇ ਆ, ਤੇ ਹਰਪ੍ਰੀਤ ਸਿੰਘ ਅਕਾਲੀ ਦਲ ਦੇ 36,000 ਵੋਟ ਲੈ ਕੇ ਨੰਬਰ 2 ਤੇ ਰਹੇ ਆ। ਮਾਨਸਾ ਦੇ ਵਿੱਚ ਡਾਕਟਰ ਵਿਜੇ ਸਿੰਗਲਾ ਆਮ ਆਦਮੀ ਪਾਰਟੀ ਦੇ 94,020 ਵੋਟਾਂ ਲੈ ਕੇ ਉਹ ਜਿੱਤ ਗਏ ਆ। ਹਜੇ ਇੱਕ ਰਾਊਂਡ ਰਹਿੰਦਾ ਆ, ਪਰ ਫਰਕ ਬਹੁਤ ਆ। ਦੂਜੇ ਨੰਬਰ ਤੇ ਜਿਹੜੇ ਹੈਗੇ ਆ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਇਹ ਕਾਂਗਰਸ ਦੇ ਆ। ਸਿੱਧੂ ਮੂਸੇਵਾਲਾ, ਅੱਛਾ, ਇਹਨਾਂ ਕੋਲ 34,514 ਵੋਟਾਂ, 50,000 ਵੋਟ ਦਾ ਫਰਕ ਹੈਗਾ ਆ। ਸੋ ਹੁਣ ਦੇਖੋ ਵੀ ਉਹਨੇ ਰੱਖਿਆ ਤਾਂ ਮੂਸੇ ਵਾਲੇ ਨੂੰ ਇਹ ਸੀ ਵੀ ਜਿਹਦੇ 10 ਮਿਲੀਅਨ ਜਿਹੜੇ ਆ ਵਿਊ ਹੁੰਦੇ ਆ YouTube ਤੇ, ਇਹ ਨਹੀਂ ਪਤਾ ਵੀ ਪੈਸੇ ਦੇ ਕੇ ਵਿਊ ਹੁੰਦੇ ਹੈਗੇ ਆ। ਨਹੀਂ, ਉਹਨਾਂ ਨੇ ਸੇਫ ਬੰਦਾ ਵੀ ਤਾਂ 20 ਵਾਰੀ ਦੇਖ ਲੈਂਦਾ ਨਾ, ਵੋਟ ਨਹੀਂ ਨਾ ਇੱਦਾਂ ਪੈਂਦੀ। ਜੀ, ਮੌੜ ਦੀ ਜੇ ਆਪਾਂ ਗੱਲ ਕਰਦੇ ਜਾਈਏ, ਰਾਊਂਡ ਉੱਥੇ 2 ਰਹਿ ਗਏ ਨੇ ਸਿਰਫ ਕਾਊਂਟ ਹੋਣ ਵਾਲੇ, ਤੇ ਉੱਥੇ ਜਿਹੜੇ ਸੁਖਵੀਰ ਸਿੰਘ ਮੈਸਰ ਖਾਨਾ ਆਮ ਆਦਮੀ ਪਾਰਟੀ ਦੇ ਇਹ ਜੇਤੂ ਰਹਿਣਗੇ ਲੱਗਦਾ। ਹਾਲ ਦੀ ਘੜੀ 62,547 ਵੋਟ ਦੇ ਨਾਲ ਲੀਡ ਕਰ ਰਹੇ ਆ। ਦੂਜੇ ਨੰਬਰ ਤੇ ਲੱਖਾ ਸਿਧਾਣਾ ਆਜ਼ਾਦ ਉਮੀਦਵਾਰ 27,936 ਤੇ ਆ। ਜਿਹੜੇ ਜਗਮੀਤ ਬਰਾੜ ਅਕਾਲੀ ਦਲ ਵਾਲੇ ਨੂੰ ਉਹਨਾਂ ਨੇ ਜ਼ਰੂਰ ਪਛਾੜਿਆ ਆ, 23,196 ਤੇ ਉੱਤੇ ਜਿੱਤਿਆ। ਜੀ, ਅੱਗੇ ਚੱਲਦੇ ਆ ਤੇ ਮਹਿਲ ਕਲਾਂ ਦੀ ਗੱਲ ਕਰਦੇ ਆ। ਮਹਿਲ ਕਲਾਂ ਦੇ ਵਿੱਚ ਕੁਲਵੰਤ ਸਿੰਘ ਪੰਡੋਰੀ ਆਮ ਆਦਮੀ ਪਾਰਟੀ 53,000 ਲੈ ਕੇ ਜਿੱਤ ਗਿਆ, ਤੇ ਨੰਬਰ 2 ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੰਬਰ 2 ਦੇ ਉੱਪਰ ਰਹੇ ਆ ਜੀ। ਇੱਥੇ 23,335 ਤੇ ਗੁਰਜੰਟ ਸਿੰਘ ਕੱਟੂ। ਅਗਲੀ ਸੀਟ ਮੋਗੇ ਦੀ ਆ। ਮੋਗੇ ਦੇ ਬਹੁਤ ਸਾਰੇ ਬਾਈ ਅਮਰੀਕਾ 'ਚ ਰਹਿੰਦੇ ਆ, ਖਾਸ ਕਰਕੇ ਕੈਲੀਫੋਰਨੀਆ 'ਚ। ਮੋਗੇ ਤੋਂ 58,813 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਡਾਕਟਰ ਅਮਨਦੀਪ ਕੌਰ ਅਰੋੜਾ ਜਿੱਤ ਗਏ ਆ, ਤੇ ਦੂਜੇ ਨੰਬਰ ਤੇ ਕਾਂਗਰਸ ਦੇ ਮਲਵਿਕਾ ਸੂਦ ਜਿਹੜੇ ਸੋਨੂ ਸੂਦ ਸਮਾਜ ਸੇਵਕ ਆ, ਉਹਨਾਂ ਦੀ ਸਿਸਟਰ ਆ। 38,125 ਵੋਟਾਂ ਉਹਨਾਂ ਨੂੰ ਆਈਆਂ। ਸੋ ਕਾਫੀ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਗਈ ਹੈਗੀ। ਮੁਕੇਰੀਆਂ ਜਿਹੜੀ ਆ ਉਹ ਭਾਜਪਾ ਨੇ ਜਿੱਤ ਲਈ ਆ। ਜੰਗੀ ਲਾਲ ਮਹਾਜਨ ਇਹ ਇੱਥੇ ਮੁਕਾਬਲਾ ਜਿਹੜਾ ਆ ਉਹ ਕੜਾ ਜਿਹੜਾ ਹੋ ਰਿਹਾ। ਇੱਥੇ ਇਹਨਾਂ ਨੇ 40,475 ਵੋਟਾਂ ਜਿਹੜੀਆਂ ਖੜੀਆਂ। ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਰਹੇ ਆ। 37,745 ਦੇ ਉੱਤੇ ਉਹ ਦੂਜੇ ਨੰਬਰ ਤੇ ਰਹੇ। ਜੀ, ਗੱਲ ਕਰਦੇ ਹਾਂ ਮੁਕਤਸਰ ਦੀ, ਤੇ ਮੁਕਤਸਰ ਦੇ ਵਿੱਚ ਜਿਹੜੀ ਸਭ ਤੋਂ ਵੱਧ ਵੋਟਾਂ ਲੈ ਕੇ ਜਗਦੀਪ ਸਿੰਘ ਕਾਕਾ ਬਰਾੜਾ ਆਮ ਆਦਮੀ ਪਾਰਟੀ ਦੇ 75,173 ਵੋਟਾਂ ਲੈ ਕੇ ਜੇਤੂ ਰਹੇ, ਤੇ ਨੰਬਰ 2 ਦੇ ਉੱਪਰ ਕੰਵਰਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ 41,000 ਵੋਟਾਂ ਲੈ। ਜੀ, ਨਾਭੇ ਦੇ ਵਿੱਚ ਗੁਰਦੇਵ ਸਿੰਘ ਦੇਵਮਾਨ ਆਮ ਆਦਮੀ ਪਾਰਟੀ ਦੇ 81,710 ਵੋਟਾਂ ਨਾਲ ਜਿੱਤ ਗਏ ਹੈਗੇ ਆ।
ਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਬੀਰ ਦਾਸ 29,339 ਵੋਟਾਂ ਨਾਲ ਆਏ ਆ। ਸੋ 52,000 ਵੋਟਾਂ ਦਾ ਫਰਕ ਆ ਜੀ। ਤੇ ਅਗਲੀ ਜਿਹੜੀ ਆ ਨਕੋਦਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਇੰਦਰਜੀਤ ਕੌਰ ਮਾਨ 42,565 ਵੋਟਾਂ ਦੇ ਨਾਲ ਜਿੱਤ ਗਈ ਆ। ਗੁਰਪ੍ਰਤਾਪ ਵਡਾਲਾ ਅਕਾਲੀ ਦਲ ਵਾਲਾ ਦੂਜੇ ਨੰਬਰ ਤੇ ਰਿਹਾ 39,696 ਜੀ। ਤੇ ਅੱਗੇ ਚੱਲਦੇ ਆ ਅਸੀਂ ਨਵਾਂ ਸ਼ਹਿਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਜਿਹੜੀ ਉਸ ਸੀਟ ਇਹ 2 ਰਾਊਂਡ ਵੈਸੇ ਪਏ ਆ, ਪਰ ਬਹੁਜਨ ਸਮਾਜ ਪਾਰਟੀ ਸੀਟ ਕੱਢਦੀ ਨਜ਼ਰ ਆਉਂਦੀ ਆ, ਜਿਹਦੇ ਕੋਲ 33,000 ਵੋਟਾਂ। ਤੇ ਨੰਬਰ 2 ਦੇ ਉੱਤੇ ਇੱਥੇ ਇੰਡੀਪੈਂਡੈਂਟ ਅੰਗਦ ਸਿੰਘ ਸਾਬਕਾ ਕਾਂਗਰਸੀ ਜੀ, ਉਹ 29,000 ਵੋਟਾਂ ਲੈ ਕੇ ਨੰਬਰ 2 ਦੇ ਉੱਤੇ। ਆਮ ਆਦਮੀ ਪਾਰਟੀ ਇੱਥੇ ਤੀਜੇ ਨੰਬਰ ਤੇ 28,000 ਲੈ ਕੇ ਚੱਲ ਰਹੀ ਹੈ। ਨਿਹਾਲ ਸਿੰਘ ਵਾਲਾ 'ਚ ਮਨਜੀਤ ਸਿੰਘ ਬਿਲਾਸਪੁਰ ਆਮ ਆਦਮੀ ਪਾਰਟੀ ਦੇ 53,012 ਵੋਟਾਂ ਨਾਲ ਪਹਿਲੇ ਨੰਬਰ ਤੇ ਆ। ਤੇ ਦੂਜੇ ਨੰਬਰ ਦੇ ਉੱਤੇ ਕਾਂਗਰਸ ਦੇ ਭੁਪਿੰਦਰ ਸਿੰਘ ਸਾਹੋਕੇ 22,484 ਵੋਟਾਂ ਨਾਲ। 3 ਰਾਊਂਡ ਰਹਿੰਦੇ ਆ, ਪਰ ਫਰਕ ਬਹੁਤ ਜ਼ਿਆਦਾ ਆ। ਸੋ ਇੱਥੇ ਵੀ ਆਮ ਆਦਮੀ ਪਾਰਟੀ ਸੀਟ ਲੈ ਗਈ ਹੈ। ਪਠਾਨਕੋਟ ਦੇ ਵਿੱਚ ਭਾਜਪਾ ਨੇ ਇਹ ਸੀਟ ਜਿੱਤੀ। ਅਸ਼ਵਨੀ ਕੁਮਾਰ ਸ਼ਰਮਾ 42,787 ਜਿਹੜੀ ਇਹਨਾਂ ਨੂੰ ਪਈਆਂ ਨੇ ਵੋਟਾਂ। ਅਮਿਤ ਵਿਜ ਕਾਂਗਰਸ ਦੇ ਜਿਹੜੇ ਉਹ ਦੂਜੇ ਨੰਬਰ ਦੇ ਉੱਤੇ ਰਹੇ ਨੇ 35,159 ਦੇ ਉੱਤੇ ਜੀ। ਤੇ ਇਸ ਤੋਂ ਪਹਿਲਾਂ ਆਪਾਂ ਕੰਟੀਨਿਊ ਜਿਹੜਾ ਉਹ ਆਪਾਂ ਕਰਦੇ ਹਾਂ। ਮੈਂ ਦੇਖ ਰਿਹਾ ਸੀ ਵੀ ਸ਼ਾਇਦ ਆਪਾਂ ਕਿਸੇ ਦੇ ਨਾਲ ਪੰਜਾਬ ਤੋਂ ਜਿਹੜੀ ਉਹ ਗੱਲਬਾਤ ਜਿਹੜੀ ਉਹ ਕਰਦੇ ਹਾਂ। ਤੇ ਆਈ ਥਿੰਕ ਪ੍ਰਵੀਨ ਸ਼ਰਮਾ ਜੀ ਆਪਣੇ ਨਾਲ ਜਲਦ ਹੀ ਜਿਹੜੇ ਉਹ ਜੁੜਨਗੇ ਤੇ ਆਪਾਂ ਉੱਥੋਂ ਦੇ ਤਾਜ਼ੀ ਸਥਿਤੀ ਉਹਨਾਂ ਤੋਂ ਜਿਹੜੀ ਉਹ ਪਤਾ ਕਰਦੇ ਆ। ਤੇ ਆਪਾਂ ਉਹਨਾਂ ਤੇ ਅਗਲੀ ਜਿਹੜੀ ਆ ਜੀ ਪਟਿਆਲੇ ਦੀ ਗੱਲ ਕਰਦੇ ਆ। ਪਟਿਆਲਾ ਤੋਂ ਜਿਹੜੇ ਸਿਸਵਾ ਮਹਿਲ ਵਾਲੇ ਹਾਰ ਗਏ ਨੇ ਕੈਪਟਨ ਸਾਹਿਬ, ਤੇ 28,000 ਵੋਟਾਂ ਮਿਲੀਆਂ ਸਿਰਫ ਉਹਨਾਂ ਨੂੰ। ਤੇ ਜਦ ਕਿ ਆਮ ਆਦਮੀ ਪਾਰਟੀ ਤੇ APS ਕੋਹਲੀ ਅਜੀਤਪਾਲ ਸਿੰਘ ਕੋਹਲੀ ਆਮ ਆਦਮੀ ਪਾਰਟੀ ਦੇ 47,000 ਲੈ ਕੇ ਜਿੱਤ ਗਿਆ। ਪਟਿਆਲਾ ਰੂਰਲ ਜਿਹੜਾ ਪੇਂਡੂ ਏਰੀਆ ਆ, ਉੱਥੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਵੀਰ ਸਿੰਘ 62,670 ਵੋਟਾਂ ਤੇ ਅੱਗੇ ਆ। ਹਜੇ 4 ਰਾਊਂਡ ਰਹਿੰਦੇ, ਪਰ ਫਰਕ ਬਹੁਤ ਆ। ਸੈਕੰਡ ਪੋਜੀਸ਼ਨ ਦੇ ਉੱਤੇ ਕਾਂਗਰਸ ਦੇ ਮੋਹਿਤ ਮਹਿੰਦਰਾ ਆ, ਸਿਰਫ ਉਹਨਾਂ ਕੋਲ 19,784 ਵੋਟਾਂ ਆ ਜੀ। ਤੇ ਹੁਣ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਨੇ ਪ੍ਰਵੀਨ ਸ਼ਰਮਾ ਜੀ। ਹਾਂਜੀ ਪ੍ਰਵੀਨ ਸ਼ਰਮਾ ਜੀ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਰਾਜਕਰਮੀਤ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਪ੍ਰਵੀਨ ਜੀ, ਕੀ ਜਿਹੜੀ ਸਥਿਤੀ ਹੈ ਇਸ ਟਾਈਮ? ਹੁਣ ਤਾਂ ਚਲੋ ਇਹ ਕਲੀਅਰ ਹੈਗਾ ਆ ਵੀ ਅਗਲੇ ਜਿਹੜੇ ਆ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਜਿਹੜੇ ਉਹ ਹੋਣਗੇ। ਸੋ ਕਿੱਦਾਂ ਦਾ ਮਾਹੌਲ ਇਸ ਟਾਈਮ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਉੱਥੇ? ਦੇਖੋ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਸੀਗੇ, ਜਿਹੜੇ ਪਿਛਲੇ 7 ਸਾਲਾਂ ਤੋਂ ਲੋਕਾਂ ਦੇ ਤਾਨੇ ਮਿਹਣੇ ਸੁਣ ਰਹੇ ਸੀਗੇ, ਔਰ ਅਕਾਲੀ ਦਲ ਦਾ ਰਾਜ ਰਿਹਾ, ਕਿਉਂਕਿ 2017 ਤੱਕ ਤੇ 2014 ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ 4 ਸੀਟਾਂ ਜਿੱਤ ਕੇ ਤੇ ਆਪਦਾ ਵਲੰਟੀਅਰ ਕਾਡਰ ਜਿਹੜਾ ਉਹ ਥੋੜਾ ਜਿਹਾ ਸਟਰੋਂਗ ਕਰਦੀ ਆ। ਉਸੇ ਦਰਮਿਆਨ ਬਹੁਤ ਸਾਰੇ ਪਰਚੇ ਹੋਏ ਰਾਜ ਜੀ, ਤੁਸੀਂ ਦੇਖਿਆ ਹੋਣਾ ਪੰਜਾਬ ਦੀਆਂ ਖਬਰਾਂ ਕਵਰ ਕਰਦੇ ਆ, ਤਾਂ ਇੱਕ ਕਿਹੜ ਹੁੰਦੀ ਹੈ ਬੰਦੇ ਦੇ ਮਨ ਦੇ ਵਿੱਚ, ਯਾਰ ਜੇ ਸਾਡਾ ਰਾਜ ਆਵੇ ਨਾ ਤੇ ਅਸੀਂ ਐਂ ਕਰੀਏ। ਤਾਂ ਉਹ ਜਿਹੜਾ ਹੌਸਲਾ ਜੋਸ਼ ਉਹ ਦੇਖਿਆ ਹੀ ਬਣਦਾ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ। ਤੇ ਰਹੀ ਗੱਲ ਦੂਜੀ ਜਿਹੜੀ ਆ ਵੀ ਜਿਹੜੇ ਵੱਡੇ ਧਨਾੜ ਸਿਆਸੀ ਚਿਹਰੇ ਡਿੱਗ ਰਹੇ ਨੇ ਲਗਾਤਾਰ, ਤਾਂ ਉਹਨਾਂ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਵੀ ਐਡ ਕਰ ਸਕਦੇ ਹੋ। ਉਹ ਇਹ ਹੈ ਵੀ ਜਿਹੜੇ ਦਲ ਬਦਲੂ ਸੀਗੇ, ਸੀ ਉਹਨਾਂ ਦੇ ਵੀ ਕੋਈ ਖੈਰੀਅਤ ਨਹੀਂ ਹੈ। ਰੁਪਿੰਦਰ ਰੂਬੀ ਮਲੋੜ ਤੋਂ ਹਾਰ ਗਏ ਨੇ, ਆਮ ਆਦਮੀ ਪਾਰਟੀ ਤੋਂ ਜਿੱਤੇ ਨੇ, ਪਾਰਟੀ ਬਦਲ ਲੈਂਦੇ ਨੇ ਤੇ ਮਲੋੜ ਤੋਂ ਆਪਣੀ ਸੀਟ ਬਚਾਉਣ ਦੇ ਵਿੱਚ, ਹਾਲਾਂਕਿ ਬਠਿੰਡਾ ਸ਼ਹਿਰੀ ਤੋਂ ਜਿੱਤੇ ਸੀਗੇ ਤੇ ਮਲੋੜ ਤੋਂ ਦੁਬਾਰਾ ਲੜਦੇ ਨੇ ਤੇ ਆਪਣੀ ਸੀਟ ਬਚਾਉਣ ਦੇ ਵਿੱਚ ਉਹ ਨਾਕਾਮਯਾਬ ਰਹਿੰਦੇ ਨੇ। ਮੈਨੂੰ ਲੱਗਦਾ ਵੀ ਸੁਖਪਾਲ ਖਹਿਰਾ ਤਾਂ ਜਿੱਤ ਗਏ ਨੇ ਖੈਰ, ਪਰ ਹੋਰ ਬਹੁਤ ਸਾਰੇ ਲੋਕਾਂ ਨੂੰ ਇਹ ਅੱਜ ਮਲਾਲ ਜ਼ਰੂਰ ਹੋਊਗਾ, ਜਿਨ੍ਹਾਂ ਦੇ ਵਿੱਚ ਜਗਦੇਵ ਕਮਾਲੂ ਜੀ, ਪਿਰਮਲ ਖਾਲਸਾ ਜੀ, ਜਾਂ ਹੋਰ ਜਗਦੇਵ ਸਿੰਘ ਜੱਗਾ ਹਿੱਸੋਵਾਲ, ਵੀ ਅਸੀਂ ਪਾਰਟੀ ਛੱਡੀ ਕਿਉਂ। ਬਠਿੰਡਾ ਤੋਂ ਇੱਕ ਖਬਰ ਜਿਹੜੀ ਆ ਉਹ ਬਹੁਤੀ ਚੰਗੀ ਨਹੀਂ ਆ ਰਹੀ, ਪੰਜਾਬ ਦੇ ਖਜ਼ਾਨਾ ਮੰਤਰੀ ਜੀ ਹਾਰ ਗਏ ਨੇ ਜੀ ਜੀ, ਔਰ ਬਹੁਤ ਵੱਡੇ ਮਾਰਜਨ ਦੇ ਨਾਲ ਜੀ। ਇਹ ਉਹਨੇ ਸੁਣਾਏ ਵੀ ਸ਼ੇਰ ਹੀ ਸੀਗੇ, ਹੋਰ ਕੀਤਾ ਵੀ ਕੁਝ ਨਹੀਂ, ਲੱਭਾ ਹੀ ਨਹੀਂ ਸੀ ਜੀ ਕਿਸੇ ਪਾਸੇ ਵੀ ਖਾਲੀ ਖਜ਼ਾਨਾ ਮੰਤਰੀ ਦੀ EVM ਵੀ ਖਾਲੀ ਨਿਕਲੀ। ਆਪਾਂ ਤੇ ਇਹੀ ਆਪਾਂ ਬਾਰ-ਬਾਰ ਕਹਿ ਰਹੇ ਹਾਂ ਵੀ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਸਿਆਸਤ ਦੇ ਐਂਗਲ ਤੋਂ ਜਾਂ ਅਕਾਲੀ ਦਲ ਦੇ ਪ੍ਰੋਸਪੈਕਟ ਤੋਂ ਜੇ ਤੁਸੀਂ ਇਹਨਾਂ ਚੋਣ ਨਤੀਜਿਆਂ ਨੂੰ ਘੋਖੋਗੇ ਤਾਂ ਤੁਸੀਂ ਮਹਿਸੂਸ ਕਰੋ ਵੀ ਅੱਜ ਅਕਾਲੀ ਦਲ ਦੀ ਜੋ ਹਾਲਤ ਹੈ, ਤਾਂ ਲੋਕਾਂ ਨੂੰ ਜਾਂ ਉਹਨਾਂ ਚੀਜ਼ਾਂ ਦੇ ਨਾਲ ਸਹਿਮਤੀ ਹੋਣ ਦੀ ਬਜਾਏ ਲੋਕਾਂ ਨੂੰ ਲੱਗਦਾ ਕਿ ਦੇ ਡਿਜ਼ਰਵਸ, ਕਿ ਉਹਨਾਂ ਨੂੰ ਇਹ ਹੋਣਾ ਚਾਹੀਦਾ ਸੀ। ਅਕਾਲੀ ਦਲ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਏਡੀ ਹੈ ਵੀ 10 ਸਾਲ ਰਾਜ ਕੀਤਾ ਅਕਾਲੀ ਦਲ ਨੇ, ਔਰ ਕਹਿੰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਰਹੇ ਕਿ ਰਾਜ ਕਰਾਂਗੇ 25 ਸਾਲ, ਔਰ ਉਸ ਰਾਜ ਦੇ ਵਿੱਚ ਇਕੱਲਾ ਪੰਜਾਬੀਆਂ ਦੀ, ਇੱਥੋਂ ਦਿਆਂ ਦੀ
ਖੱਜਲ ਖੁਆਰੀ ਨਹੀਂ ਹੋਈ। ਬਹੁਤ ਸਾਰੇ ਪ੍ਰਵਾਸੀਆਂ ਦੀਆਂ ਜ਼ਮੀਨਾਂ ਤੇ ਕਬਜ਼ਿਆਂ ਦੇ ਦੋਸ਼ ਲੱਗੇ, ਪ੍ਰਵਾਸੀ ਭਲਾਈ ਬੋਰਡ ਬਣਦਾ ਹੈ, NRI ਸੰਮੇਲਨ ਹੁੰਦੇ ਨੇ, ਬਿਕਰਮ ਮਜੀਠੀਆ ਨੂੰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨੇ ਕਿ ਸਾਰਾ ਕੁਝ ਤੁਹਾਨੂੰ ਥਾਲੀ 'ਚ ਪਰੋਸ ਕੇ ਮਿਲ ਗਿਆ, ਅਸੀਂ ਜੇਲਾਂ ਕੱਟੀਆਂ। ਅੱਜ ਉਹ ਬਾਦਲ ਸਾਹਿਬ ਹਾਰ ਗਏ ਨੇ, ਬਿਕਰਮ ਮਜੀਠਾ ਬਚਾ ਗਏ ਨੇ। ਸੋ ਅਕਾਲੀ ਦਲ ਦੇ ਪ੍ਰੋਸਪੈਕਟ ਦੇ ਲਿਹਾਜ਼ ਦੇ ਨਾਲ ਵੀ ਇਹ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਯੋਗ ਹੋਣਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਚੋਣ ਹਾਰ ਗਏ ਨੇ, ਪ੍ਰਧਾਨ ਚੋਣ ਹਾਰ ਗਏ ਨੇ, ਹੋਰ ਵੱਡੇ ਚਿਹਰੇ ਸਿਕੰਦਰ ਸਿੰਘ ਮਲੂਕਾ, ਗੁਲਜ਼ਾਰ ਸਿੰਘ ਰਣੀਕੇ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੋਂ ਲੈ ਕੇ ਬਹੁਤ ਵੱਡੀ ਲੇਅਰ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਹਾਰ ਗਈ ਹੈ। ਸ਼ਰਮਾ ਜੀ ਇਹ ਕਹਿੰਦੇ ਵੀ ਆਪ ਦੀ ਹਨੇਰੀ ਦੇ ਵਿੱਚ ਬਾਦਲ ਕਹਿੰਦੇ ਉੱਡ ਗਏ, ਤਿੰਨੇ ਬਾਦਲ, ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੇ ਮਨਪ੍ਰੀਤ ਬਾਦਲ, ਤੇ ਹੁਣ ਉਹਨਾਂ ਦਾ ਸੁਖਬੀਰ ਬਾਦਲ ਦਾ ਸਾਲਾ ਵਿਧਾਨ ਸਭਾ ਤੋਂ ਪੱਕੀਆਂ ਛੁੱਟੀਆਂ, ਤੇ ਉਹਨਾਂ ਦਾ ਜਵਾਈ ਆਦੇਸ਼ ਪ੍ਰਤਾਪ ਸਿੰਘ, ਤੇ ਸਾਰੇ ਉੱਡ ਗਏ ਜੀ। ਜੀ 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 ਬਿਲਕੁਲ। 2022 ਬਾਦਲ ਪਰਿਵਾਰ ਦੇ ਲਈ ਬਹੁਤਾ ਚੰਗਾ ਨਹੀਂ ਰਿਹਾ। ਗਨੀਵ ਕੌਰ ਮਜੀਠੀਆ ਹਾਲਾਂਕਿ ਅੱਗੇ ਚੱਲ ਰਹੇ ਨੇ, ਪਰ ਜੇ ਮੈਂ ਗਲਤ ਨਾ ਹੋਵਾਂ ਤੇ ਗਨੀਵ ਕੌਰ ਮਜੀਠੀਆ ਅੱਗੇ ਜ਼ਰੂਰ ਚੱਲ ਰਹੇ ਨੇ, ਪਰ ਇੱਕ ਉਮੀਦਵਾਰ ਜਿੱਤਿਆ ਇਹਨਾਂ ਦਾ ਮਨਪ੍ਰੀਤ ਆਲੀ ਦਾਖਾ ਤੋਂ। ਉਹ ਜ਼ਿਮਨੀ ਵੀ ਜਿੱਤ ਗਏ ਸੀਗੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ ਜ਼ਿਮਨੀ ਚੋਣ ਲੜੀ ਗਈ ਸੀ, ਜਦੋਂ ਇੱਥੋਂ ਫੂਲਕਾ ਸਾਹਿਬ ਨੇ ਆਪਣੀ ਸੀਟ ਖਾਲੀ ਕੀਤੀ ਸੀ ਤਾਂ ਉਦੋਂ ਉਹ ਜਿੱਤ ਗਏ ਸੀਗੇ। ਪਰ ਹੁਣ ਜੋ ਇਸ ਵੇਲੇ ਟ੍ਰੈਂਡ ਹੈ ਵੀ ਉਹ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ 5 ਸੀਟਾਂ ਤੇ ਅੱਗੇ ਚੱਲ ਰਿਹਾ। 5 ਸੀਟਾਂ ਦੇ ਵਿੱਚੋਂ 1 ਸੀਟ ਤੇ ਜਿੱਤਿਆ। ਡਬਲ ਡਿਜਿਟ ਤੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਹੀਂ ਪਹੁੰਚ ਸਕਿਆ, ਤੇ ਕਾਂਗਰਸ 17 ਤੋਂ 17 ਤੇ ਜਿਹੜੀ ਆ ਜਦੋਜਹਿਦ ਕਰ ਰਹੀ ਆ। ਤਾਂ ਆਮ ਆਦਮੀ ਪਾਰਟੀ ਬੇਸ਼ੱਕ ਅੱਜ ਜਸ਼ਨ ਦੇ ਵਿੱਚ ਡੁੱਬੀ ਹੋਏ, ਰਾਜ ਜੀ, ਹਰਜੋਤ ਜੀ, ਕੰਗ ਸਾਹਿਬ, ਪਰ ਰਾਹ ਸੁਖਾਲਾ ਨਹੀਂ ਹੈ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਕਿ ਜਿਵੇਂ ਸਹੁੰ ਚੁੱਕ ਸਮਾਗਮ ਹੋਣਗੇ, ਬੇਸ਼ੱਕ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਖ ਲਓ, ਲਿਖ ਕੇ ਰੱਖ ਲਓ। ਅਰਵਿੰਦ ਕੇਜਰੀਵਾਲ ਜੀ ਨੇ ਲਿਖ ਕੇ ਦਿੱਤਾ ਸੀ ਨਾ ਵੀ ਤੁਸੀਂ ਚੰਨੀ ਸਾਹਿਬ ਜਿਹੜੇ 2 ਸੀਟਾਂ ਤੋਂ ਹਾਰ ਰਹੇ ਨੇ, ਉਹ ਹਾਰ ਗਏ ਨੇ। ਤਾਂ ਇੱਕ ਅੱਜ ਇਨਫੋਰਮੇਸ਼ਨ ਜਿਹੜੀ ਆ ਪੰਜਾਬੀ ਰੇਡੀਓ USA ਦੇ ਦਰਸ਼ਕ, ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ, ਉਹ ਵੀ ਲਿਖ ਕੇ ਰੱਖ ਲੈਣ ਵੀ 3 ਲੱਖ ਕਰੋੜ ਰੁਪਏ ਦਾ ਕਰਜ਼ਾ ਤੁਸੀਂ ਅਦਾ ਕਰਨਾ, ਉਹਦਾ ਵਿਆਜ ਭਰਨਾ ਬਹੁਤ ਔਖਾ ਹੋ ਜਾਣਾ ਹੈ। ਤੁਹਾਡੇ ਲਈ ਅਸਾਮੀਆਂ ਕ੍ਰੀਏਟ ਕਰਨੀਆਂ, ਬਿਜਲੀ ਜਿਹੜੀ ਪਿਛਲੀ ਵਾਰੀ ਸਾਨੂੰ 16,000 ਮੈਗਾਵਾਟ ਚਾਹੀਦੀ ਹੈ, ਤਾਂ ਅਸੀਂ ਉਹਦੀ ਟਰਾਂਸਮਿਸ਼ਨ ਸਮਰੱਥਾ ਨਹੀਂ ਵਧਾਈ। ਅਸੀਂ ਪਾਵਰ ਕਾਰਪੋਰੇਸ਼ਨ ਦਾ ਦੇਣਾ 12,000 ਕਰੋੜ ਰੁਪਇਆ, ਉਹ ਵੀ ਰੈਡੀ ਰੱਖਣਾ ਪੈਣਾ। ਸੋ ਸ਼ੇਰ ਦੀ ਸਵਾਰੀ ਹੈ ਜੀ, ਜਿਹੜੀ ਪੰਜਾਬ ਦੀ ਸੱਤਾ ਨਾ, ਇਹ ਸ਼ੇਰ ਦੀ ਸਵਾਰੀ ਅੱਜ। ਬੇਸ਼ੱਕ ਤੁਸੀਂ ਜਸ਼ਨ ਦੇ ਵਿੱਚ ਡੁੱਬੇ ਰਹੋ, ਸਹੁੰ ਚੁੱਕ ਸਮਾਗਮ ਕਰ ਲਓ, ਪਰ ਗਵਰਨੈਂਸ ਕਰਨ ਵਾਸਤੇ ਤੁਹਾਨੂੰ ਬਹੁਤ ਵੱਡਾ ਇੱਕ ਵਿੱਤ ਜਿਹੜਾ ਉਹ ਜਨਰੇਟ ਕਰਨਾ ਪੈਣਾ, ਜਿਹੜਾ ਕਿ ਬਹੁਤ ਔਖਾ ਹੈ। ਅਸੰਭਵ ਨਹੀਂ ਹੈ, ਪਰ ਔਖਾ ਬਹੁਤ ਹੈ ਜੀ। ਜੀ ਬਿਲਕੁਲ। ਇਹ ਸੂਫੜਾ ਸਾਫ਼ ਜਿਹੜਾ ਇਹਨਾਂ ਦਾ ਕਰ ਦਿੱਤਾ। ਮੈਂ ਜਿਹੜੇ ਇਲੈਕਸ਼ਨ ਦੇ ਨਤੀਜਿਆਂ ਦੇ ਵਿੱਚ ਦੇਖ ਰਿਹਾ ਪ੍ਰਵੀਨ ਜੀ, ਇੱਥੇ ਤਾਂ 3 ਸੀਟਾਂ ਦਿਖਾ ਰਹੇ ਨੇ ਅਕਾਲੀ ਦਲ ਨੂੰ, ਸਿਰਫ ਮਜੀਠੀਆ, ਦਾਖਾ ਤੇ ਬੰਗਾ, 3 ਥਾਵਾਂ ਦੇ ਉੱਤੇ ਇਹ ਸਿਰਫ ਹੈਗੇ ਨੇ, ਜਿਸ ਚੋਂ 1 ਜਿੱਤ ਲਈ ਆ, 2 ਤੇ ਲੀਡ ਆ। ਮੈਨੂੰ ਲੱਗਦਾ 5 ਤੇ ਵੀ ਇਹਨਾਂ ਨੇ ਸ਼ਾਇਦ ਪਹੁੰਚਣਾ ਨਹੀਂ। ਸੇਮ ਸਿਚੁਏਸ਼ਨ ਆ ਜਦੋਂ ਭਗਵੰਤ ਮਾਨ ਨੂੰ ਤਾਂ ਮਿਲ ਜਾਣਾ ਚੁਟਕਲਾ ਵੀ ਜਿੱਦਾਂ ਦਿੱਲੀ ਦੇ ਵਿੱਚ ਜੀ ਸਕੂਟਰ ਤੇ ਬੈਠ ਕੇ ਚੱਲ ਜਾਓ, ਉਹ ਕਾਂਗਰਸ ਦਾ ਹਾਲ ਹੋਇਆ ਸੀ, ਹੁਣ ਅਕਾਲੀ ਦਲ ਦਾ ਹੋਊਗਾ। ਇਹੀ ਚੀਜ਼ ਜਿਹੜੀ ਉਹ ਬਣਨੀ ਆ। ਸੋ ਲੋਕਾਂ ਦੀ ਕੀ ਜਿਹੜੀ ਪ੍ਰਤੀਕਿਰਿਆ ਇਸ ਟਾਈਮ ਆ ਰਹੀ ਆ, ਕੀ ਜਿਹੜਾ ਉਹ ਆਪਣਾ ਦੇ ਰਹੇ ਆ, ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਆ? ਚਲੋ ਇਹ ਤਾਂ ਹੈ ਨਹੀਂ ਵੀ ਜੇ ਵੀ ਭਗਵੰਤ ਮਾਨ ਨੇ ਸਹੁੰ ਚੁੱਕੀ ਤੇ ਰਾਤੋਂ ਰਾਤ ਸਭ ਕੁਝ ਜਿਹੜਾ ਆ ਉਹ ਬਦਲ ਜਾਊਗਾ। ਲੋਕ ਕਿੰਨਾ ਕੁ ਸਮਾਂ ਜਿਹੜਾ ਆ ਉਹ ਤੁਹਾਨੂੰ ਲੱਗਦਾ ਵੀ ਦੇਣ ਨੂੰ ਤਿਆਰ ਆ? ਹੈ ਵੀ ਸਾਲ ਜਿਹੜਾ ਸਾਲ ਖੰਡ ਜਿਹੜਾ ਇੰਤਜ਼ਾਰ ਕਰਨਗੇ, ਫਿਰ ਕਹਿਣਗੇ ਵੀ ਕੁਛ ਕੀਤਾ ਕਿ ਨਹੀਂ ਕੀਤਾ? ਨਹੀਂ, ਬਿਲਕੁਲ ਲੋਕਾਂ ਦੀਆਂ ਉਮੀਦਾਂ ਰਾਜ ਹੀ ਹੁੰਦੀਆਂ ਨੇ, ਔਰ ਇਹ ਵੀ ਕੋਈ ਵੀ ਚੀਜ਼ ਓਵਰਨਾਈਟ ਨਹੀਂ ਹੁੰਦੀ। ਸੀਡ ਕਾਂਟ ਬੀ ਗਿਵ ਫਰੂਟ ਓਵਰਨਾਈਟ। ਕੋਈ ਵੀ ਬੀਜ ਰਾਤੋਂ ਰਾਤ ਦਰਖਤ ਬਣ ਕੇ ਤੁਹਾਨੂੰ ਫਲ ਨਹੀਂ ਦੇ ਸਕਦਾ। ਪਰ ਹਾਂ, ਇਹ ਚੀਜ਼ਾਂ ਹੁੰਦੀਆਂ ਨੇ ਵੀ ਚੰਨੀ ਸਾਹਿਬ ਦੀ ਹਾਰ ਕਿਉਂ ਹੋਈ, ਕਾਂਗਰਸ ਦੀ ਹਾਰ ਕਿਉਂ ਹੋਈ? ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਕਿ ਤੁਸੀਂ ਪੰਜਾਬ ਦੇ ਇਸ਼ੂਜ਼ ਨੂੰ ਐਡਰੈਸ ਹੀ ਨਹੀਂ ਕੀਤਾ, ਤੁਸੀਂ ਪੰਜਾਬ ਦੀ ਨਬਜ਼ ਨੂੰ ਟਟੋਲ ਹੀ ਨਹੀਂ ਸਕੇ, ਤੁਸੀਂ ਪੰਜਾਬ ਦੇ ਅਨਐਮਪਲੋਇਮੈਂਟ ਨੂੰ, ਪੰਜਾਬ ਦੇ ਕਰਜ਼ੇ ਦੇ ਕ੍ਰਾਈਸਿਸ ਨੂੰ, ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ, ਪੰਜਾਬ ਦੇ ਡਰੱਗ ਦੇ ਇਸ਼ੂ ਨੂੰ, ਤੁਸੀਂ ਉਸ ਬੇਅਦਬੀ ਦੇ ਇਸ਼ੂਜ਼ ਨੂੰ ਤੁਸੀਂ ਉਸ ਹਿਸਾਬ ਨਾਲ ਐਡਰੈਸ ਨਹੀਂ ਕੀਤਾ ਜਿਹੜਾ ਗਵਰਨੈਂਸ ਬੋਡੀ ਨੂੰ ਕਰਨਾ ਚਾਹੀਦਾ। ਸੋ ਇਹ ਸੇਮ ਚੀਜ਼ਾਂ ਨੇ। ਬੇਸ਼ੱਕ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਮੈਂਡੇਟ ਮਿਲਿਆ, ਔਰ ਤੁਸੀਂ ਦੇਖੋ ਆਪੋਜੀਸ਼ਨਸ ਕੋਲੇ ਇੱਕ ਫਿਗਰ ਵੀ ਹੈ ਨਹੀਂਗਾ ਜਿਹੜਾ ਉਹਨਾਂ ਨੂੰ ਚਾਹੀਦਾ ਨਾ। ਕਾਂਗਰਸ ਕੋਲੇ 20 ਸੀਟਾਂ ਘੱਟੋ ਘੱਟ ਚਾਹੀਦੀਆਂ, ਕਾਂਗਰਸ ਵੀ 20 ਤੇ ਨਹੀਂ ਆ, ਹਾਲਾਂਕਿ 19 ਤੇ ਆ। ਔਰ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਵਾ ਉਹ ਤਕਰੀਬਨ ਸਕੂਟਰ ਵਾਲੀ ਗੱਲ ਜਿਵੇਂ ਤੁਸੀਂ ਕਹੀ ਹੈ ਵੀ ਸ਼ਾਇਦ ਉਹਦੇ ਤੇ, ਕਿਉਂਕਿ ਦਾਖਾ ਤੇ ਮਜੀਠਾ ਤੇ ਇੱਕ ਤੁਸੀਂ ਤੀਜੀ ਬੰਗਾ ਦਾ ਸ਼ਾਇਦ ਜ਼ਿਕਰ ਹੈ, ਹਾਂਜੀ, ਇਹਨਾਂ ਤੋਂ ਹੀ ਆ। ਦਾਖਾ ਤੋਂ ਜਿੱਤ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਮਨਪ੍ਰੀਤ ਸਿੰਘ ਗਿਆਲੀ। ਤਾਂ 2 ਸੀਟਾਂ ਤੇ ਇਸ ਵੇਲੇ ਮੁਕਾਬਲਾ, ਬਿਲਕੁਲ ਤੁਹਾਡੀ ਗੱਲ ਸਹੀ ਆ।
ਤਾਂ ਚੀਜ਼ਾਂ ਉਹ ਨਹੀਂ ਰਹਿਣਗੀਆਂ। ਕਾਂਗਰਸ ਦੇ ਲਈ ਇੱਕ ਇਸ ਸ਼ਾਖ ਇੱਜ਼ਤ ਦੇ ਲਈ ਵੀ ਲੜਨਾ ਪੈਣਾ ਹੈ। ਚਰਨਜੀਤ ਚੰਨੀ ਨੂੰ ਪੰਜਾਬ ਦੀ ਇੱਕ ਹਤਾਸ਼ ਜੋ ਆਵਾਮ ਆ ਉਹਦੇ ਨਾਲ ਕੀਤੇ ਮਖੌਲ, ਮੈਂ ਬੱਕਰੀ ਵੀ ਚੋ ਲੈਣਾ, ਮੰਜਾ ਵੀ ਬੁਣ ਲੈਣਾ, ਮੈਂ ਸਪੀਕਰ ਵੀ ਲਾਇਆ, ਟੈਂਟ ਵੀ ਕੱਢਿਆ, ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਨੁਕਸਾਨ ਕਰ ਗਈਆਂ। ਅਰਵਿੰਦ ਕੇਜਰੀਵਾਲ ਦੀਆਂ ਗਰੰਟੀਆਂ ਮਾਨ ਨੂੰ ਬਹਾਲ ਕਰ ਗਈਆਂ। ਸੋ ਇਹ ਸਾਰਾ ਕੁਝ ਦਿੱਲੀ ਦੀ ਜਿਹੜੀ ਅਰਵਿੰਦ ਕੇਜਰੀਵਾਲ ਦੀ ਟੀਮ ਦੀ ਜੋ ਇਲੈਕਸ਼ਨ ਮੈਨੇਜਮੈਂਟ ਹੈ, ਸਵੇਰ ਤੋਂ ਆਪਾਂ ਇਸ ਸ਼ਬਦ ਤੋਂ ਸ਼ੁਰੂਆਤ ਕੀਤੀ ਸੀਗੀ ਕਿ ਇਲੈਕਸ਼ਨ ਮੈਨੇਜਮੈਂਟ ਦੀ ਆਊਟਕਮ ਹੈ ਜਿਹੜੀ ਆਪਾਂ ਜਿਹਦੇ ਤੇ ਚਰਚਾ ਕਰ ਰਹੇ ਹਾਂ। ਹਾਲਾਂਕਿ ਹੋਰ ਮੀਡੀਆ ਅਦਾਰੇ ਇਹ ਚਰਚਾ ਕਰ ਰਹੇ ਨੇ ਕਿ ਪੰਜਾਬ ਦੇ ਜਾਤੀ ਸਮੀਕਰਨ, ਸਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਘੱਟ ਪੈਣਾ ਚਾਹੀਦਾ ਵੀ ਜਾਤੀ ਸਮੀਕਰਨ, ਰਵਿਦਾਸੀਆ ਭਾਈਚਾਰਾ ਜਾਂ ਕਿਵੇਂ। ਪਰ ਇੱਥੇ ਇਹ ਚੀਜ਼ ਇੱਕ ਹੋਰ ਤੇ ਆਪਾਂ ਚਰਚਾ ਜ਼ਰੂਰ ਕਰ ਸਕਦੇ ਹਾਂ, ਉਹ ਇਹ ਹੈ ਵੀ ਡੇਰਾ ਫੈਕਟਰ ਬਿਲਕੁਲ ਨਾਕਾਮ ਸਾਬਿਤ ਹੋਇਆ, ਜਿਹੜਾ ਕਿ ਡੇਰਾ ਫੈਕਟਰ ਹੋਣਾ ਵੀ ਨਹੀਂ ਚਾਹੀਦਾ ਪੰਜਾਬ ਚੋਣਾਂ ਦੇ ਵਿੱਚ, ਕਿਉਂਕਿ ਕੋਈ ਵੀ ਪਖੰਡ ਜਾਂ ਕੋਈ ਵੀ ਜਿਹੜਾ ਸਹੀ ਚੀਜ਼ ਅੰਧ ਵਿਸ਼ਵਾਸ ਉਹ ਕੋਈ ਡੈਮੋਕ੍ਰੇਸੀ ਲਈ ਕੋਈ ਚੰਗੀ ਚੀਜ਼ ਨਹੀਂ ਹੈ। ਪਖੰਡਵਾਦ ਦੀ ਥਾਂ ਇੱਕ ਨਰੋਏ ਸਮਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ, ਔਰ ਡੇਰਾ ਫੈਕਟਰ ਫੇਰ ਸਾਬਿਤ ਹੋਇਆ। ਜੀ ਇਹਦੇ ਵਿੱਚ ਪ੍ਰਵੀਨ ਜੀ ਇੱਕ ਗੱਲ ਇਹ ਕਿ 3 ਇਲੈਕਸ਼ਨਾਂ ਸਾਨੂੰ ਕਵਰ ਅਸੀਂ ਰੇਡੀਓ ਉੱਪਰ ਕੀਤੀਆਂ, ਤਿੰਨਾਂ ਵਿੱਚ ਜਿਹੜਾ ਡੇਰਾ ਫੈਕਟਰ ਅਸੀਂ ਦੇਖਿਆ ਜਿਹੜੇ ਪਾਸੇ ਡੇਰਾ ਭੁਗਤਿਆ ਉਹ ਪਾਰਟੀ ਹਾਰ ਗਈ ਆ, ਪਰ ਹਰ ਵਾਰ ਫਿਰ ਇਹੀ ਕਿਹਾ ਜਾਂਦਾ ਕਿ ਡੇਰਾ ਫੈਕਟਰ ਸ਼ਾਇਦ। ਸੋ ਅਸਲ ਵਿੱਚ ਕੀ ਆ ਜਾਂ ਉਹਨੂੰ ਹਵਾ ਬਣਾ ਕੇ ਜਿਹੜਾ ਉਹ ਪੇਸ਼ ਕਰ ਦਿੱਤਾ ਜਾਂਦਾ, ਐਵੇਂ ਉਹਨਾਂ ਦਾ ਜਿੰਨਾ ਬਾਬਾ ਬਾਹਰ ਨਜ਼ਾਰੇ ਲੈ ਗਿਆ ਕੁਝ ਹਫ਼ਤੇ 21 ਦਿਨ, ਹਾਂ 3 ਹਫ਼ਤੇ ਜਿਹੜਾ ਉਹ ਨਜ਼ਾਰੇ ਲੈ ਗਿਆ, ਉਹਨੂੰ ਜਿਹੜੇ ਉਹ ਦਿਵਾਉਣੇ ਸੀਗੇ। ਸੋ ਬਿਲਕੁਲ ਜੀ। ਸੋ ਥੈਂਕ ਯੂ ਪ੍ਰਵੀਨ ਜੀ, ਤੇ ਬਾਕੀ ਆਪਾਂ ਗੱਲਾਂ ਬਾਤਾਂ ਜਿਹੜੀਆਂ ਉਹ ਫੇਰ ਕਰਾਂਗੇ ਕੱਲ ਨੂੰ, ਜਿਹੜੀਆਂ ਉਹ ਕਰਦੇ ਆ। ਤੇ ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਤੇ ਚਲੋ ਹੁਣ ਜਾਂਦੇ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਜ਼ਰੂਰ। ਸਰਦੂਲਗੜ੍ਹ ਕੌਂਸਟੀਚੁਐਂਸੀ ਹੈ ਮਾਨਸਾ ਜ਼ਿਲ੍ਹੇ ਦੀ, ਔਰ ਸਰਦੂਲਗੜ੍ਹ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਉੱਥੇ ਮੋਫਰ ਤੇ ਭੂੰਦੜ ਫੈਮਿਲੀ ਡੋਮੀਨੇਟ ਕਰਦੀ ਰਹੀ ਹੈ ਲਗਾਤਾਰ 2002 ਤੋਂ ਲੈ ਕੇ। 2 ਇਲੈਕਸ਼ਨ ਮੋਫਰ ਫੈਮਿਲੀ ਜਿੱਤਦੀ ਹੈ, ਅਜੀਤ ਇੰਦਰ ਸਿੰਘ ਮੋਫਰ, ਤੇ 2 ਇਲੈਕਸ਼ਨ ਹੀ ਉੱਥੋਂ ਭੂੰਦੜ ਸਾਹਿਬ ਜਿੱਤਦੇ ਨੇ। ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਦੋਨਾਂ ਘਰਾਂ ਨੂੰ 41,000 ਦੇ ਫਰਕ ਨਾਲ ਹਰਾ ਦਿੱਤਾ। 41,000 ਦੇ ਵੱਡੇ ਮਾਰਜਨ ਦੇ ਨਾਲ। ਲੋਕ ਅੱਕ ਗਏ ਸੀਗੇ ਜੀ, ਵੇਵ ਇੱਕ ਸੁਨਾਮੀ ਹੈ ਜੀ। ਲੋਕ ਅੱਕ ਗਏ ਸੀ, ਕਹਿੰਦੇ ਜੀ ਅਸੀਂ ਨਹੀਂ ਮੰਨਦੇ ਹੁਣ ਕਿਸੇ ਨੂੰ ਵੀ, ਕਿਸੇ ਦਾ ਵੀ ਨਾਮ ਨਹੀਂ ਚੱਲਿਆ। ਆਈਆਂ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਚੀਫ ਮਿਨਿਸਟਰੀਆਂ, ਅਹੁਦੇਦਾਰੀਆਂ, ਕਿਸੇ ਦਾ ਕੁਛ ਵੀ ਜਿਹੜਾ ਉਹ ਭਾਰ ਨਹੀਂ ਰਿਹਾ, ਸਭ ਉੱਡ ਗਏ। ਕੱਖਾਂ ਦੇ ਭਾਅ ਜਿਹੜਾ ਉਹ ਇਸ ਟਾਈਮ ਉਹ ਉੱਡ ਗਏ। ਸੋ ਬਹੁਤ ਹੁਣ ਅੱਗੇ ਜਿਹੜਾ ਇਹਨਾਂ ਨੂੰ ਟੀਮ ਬਣਾਉਣ ਦੇ ਲਈ ਉਹ ਜਿਹੜੀ ਜ਼ਰੂਰ ਮੁਸ਼ੱਕਤ ਜਿਹੜੀ ਉਹ ਕਰਨੀ ਪੈਣੀ ਆਮ ਆਦਮੀ ਪਾਰਟੀ ਨੂੰ। ਇੱਕ ਚਿਹਰਾ ਤੇ ਚਲੋ ਆਪਾਂ ਨੂੰ ਪਤਾ ਆ, ਹੁਣ ਕੌਣ ਕਿਹੜਾ ਹੋਰ ਕੈਬਨਿਟ ਦੇ ਵਿੱਚ ਜਿਹੜਾ ਉਹ ਜਾਂਦਾ ਹੈ, ਕਿਹਨੂੰ ਮੌਕਾ ਮਿਲੂਗਾ, ਉਹ ਵੀ ਕਈ ਦਾਅ ਪੇਚ ਜਿਹੜੇ ਆ ਉਹ ਲੱਗਣੇ ਆ ਵੀ ਬਾਹਰੋਂ ਆਏ ਜਿਹੜੇ ਲੋਕ ਆ ਉਹਨਾਂ ਨੂੰ ਮੌਕਾ ਮਿਲਣਾ ਹੈ ਜਾਂ ਪਹਿਲੇ ਆਮ ਆਦਮੀ ਪਾਰਟੀ ਵਾਲੇ। ਜ਼ਰੂਰ ਇਹਨਾਂ ਨੂੰ ਫਾਇਦਾ ਹੋਣਾ, ਕਹਿੰਦੇ 30 ਮਾਰਚ ਤੋਂ ਪਹਿਲਾਂ ਜਿਹੜੀਆਂ ਰਾਜ ਸਭਾ ਦੀਆਂ 4 ਸੀਟਾਂ ਇਹ ਭੇਜਣ ਲਈ ਕਾਮਯਾਬ ਹੋਣਗੇ। ਹਾਂਜੀ, ਉਹ ਬਿਲਕੁਲ ਉਹ ਜਿਹੜਾ ਪ੍ਰੋਸਪੈਕਟ ਆ, ਉਹ ਐਂਗਲ ਆ, ਉਹਨੂੰ ਛੱਡਣ ਵਾਲਾ ਨਹੀਂ ਹੈ। 4 ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਉਹ ਖਾਲੀ ਹੋ ਰਹੀਆਂ, ਔਰ ਰਾਜ ਸਭਾ ਦੇ ਵਿੱਚ ਇਹਨਾਂ ਦੀ ਡੋਮੀਨੇਟੀ ਵਧੂਗੀ ਕਿਉਂਕਿ ਸੰਜੇ ਸਿੰਘ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ, ਤੇ ਹੁਣ ਪੰਜਾਬ ਦੇ ਵਿੱਚ ਐਡਾ ਵੱਡਾ ਮੈਂਡੇਟ ਮਿਲਿਆ ਤੇ 4 ਤੇ ਕੋਸ਼ਿਸ਼ ਰਹੇਗੀ ਆਮ ਆਦਮੀ ਪਾਰਟੀ ਦੀ ਕਬਜ਼ਾ ਕਰਨ ਦੀ, ਔਰ ਈਜ਼ੀਲੀ ਹੋ ਜਾਣਾ ਕਿਉਂਕਿ ਮੈਂਡੇਟ ਬਹੁਤ ਵੱਡਾ ਹੈ। ਜੀ ਥੈਂਕ ਯੂ ਪ੍ਰਵੀਨ ਜੀ, ਮਿਹਰਬਾਨੀ ਜੀ, ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਆਪਾਂ ਹਲਕਾ ਵਾਈਜ਼ ਚੱਲ ਰਹੇ ਸੀ, ਪੱਟੀ ਤੇ ਪਹੁੰਚੇ ਸੀ। ਸੋ ਜੇ ਪੱਟੀ ਦੇ ਬਾਰੇ ਮੈਂ ਦੱਸਦਾ ਜਾਵਾਂ ਤਾਂ 11 ਰਾਊਂਡ ਉੱਥੇ ਹੋਏ ਨੇ ਤੇ ਰਹਿ ਗਏ ਨੇ ਉੱਥੇ ਹੋਰ 6 ਰਾਊਂਡ। ਤਾਂ ਹਾਲ ਦੀ ਘੜੀ ਇੱਥੇ ਆਮ ਆਦਮੀ ਪਾਰਟੀ ਦੇ ਲਲਜੀਤ ਸਿੰਘ ਭੁੱਲਰ ਉਹ ਅੱਗੇ ਚੱਲ ਰਹੇ ਨੇ 39,993 ਦੇ ਉੱਤੇ, 30,286 ਦੇ ਉੱਤੇ ਕੈਰੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਅਕਾਲੀ ਦਲ ਵਾਲੇ ਉਹ ਦੂਜੇ ਤੇ ਚੱਲ ਰਹੇ ਜੀ, ਬਾਦਲ ਹੋਣਾ ਦੇ ਜਵਾਈ। ਤੇ ਅੱਗੇ ਪਾਇਲ ਹਲਕੇ ਦੀ ਗੱਲ ਕਰਦੇ, ਇੱਥੇ ਸਾਰੇ ਰਾਊਂਡ ਕਾਊਂਟ ਹੋ ਚੁੱਕੇ ਆ ਤੇ ਇੱਥੋਂ ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਹੋਂਦ ਚੱਲਣ ਦਾ ਜਿੰਨਾ ਅਨਰਥ ਕੀਤਾ ਸੀ ਉਹ ਕਾਫੀ ਵੱਡੇ ਫਰਕ ਦੇ ਨਾਲ 63,000 ਵੋਟਾਂ ਲੈ ਕੇ ਇੱਥੋਂ ਜਿੱਤੇ ਆ ਜੀ। ਅਗਲਾ ਫਗਵਾੜੇ ਵੱਲ ਚਲੀਏ। ਫਗਵਾੜੇ ਦੇ ਵਿੱਚ ਕਾਂਗਰਸ ਦੇ ਬਲਵਿੰਦਰ ਸਿੰਘ ਧਾਲੀਵਾਲ 37,102 ਵੋਟਾਂ ਨਾਲ ਜਿੱਤ ਗਏ ਆ। ਆਮ ਆਦਮੀ ਪਾਰਟੀ ਦੇ ਜੋਗਿੰਦਰ ਸਿੰਘ ਮਾਨ ਉਹ ਦੂਜੇ ਨੰਬਰ ਤੇ ਆਇਆ 34,392। ਇਹ ਜੋਗਿੰਦਰ ਸਿੰਘ ਮਾਨ ਕਾਂਗਰਸੀ ਆ, ਬੂਟਾ ਸਿੰਘ ਦੇ ਰਿਸ਼ਤੇਦਾਰ ਸੀ, ਪਰ ਇਸ ਵਾਰੀ ਸੀਟ ਨਹੀਂ ਮਿਲੀ ਤੇ ਫਿਰ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲਈ, ਪਰ ਫਰਕ ਬਹੁਤ ਥੋੜ੍ਹਾ ਰਿਹਾ ਇਹਨਾਂ ਦਾ। ਜੀ ਗੱਲ ਕਰੀਏ ਫਲੋਰ ਦੀ ਤਾਂ ਇੱਥੇ ਜਿਹੜੇ ਕਾਂਗਰਸ ਦੇ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਉਹ ਜੇਤੂ ਰਹੇ ਨੇ, 48,154 ਵੋਟਾਂ ਇਹਨਾਂ ਨੂੰ ਉੱਥੇ ਪਈਆਂ ਨੇ। ਅਕਾਲੀ ਦਲ ਦੇ ਬਲਦੇਵ ਸਿੰਘ ਖਹਿਰਾ 35,819 ਦੇ ਨਾਲ ਦੂਜੇ ਤੇ ਰਹੇ ਨੇ।
ਜੀ। ਤੇ ਇਸ ਤੋਂ ਬਾਅਦ ਚੱਲਦੇ ਆ ਕਾਦੀਆਂ ਹਲਕੇ ਦੇ ਵਿੱਚ। ਉੱਥੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਸੀਨੀਅਰ ਕਾਂਗਰਸ ਦੇ ਮੈਂਬਰ ਆ ਉੱਥੋਂ ਜਿੱਤ ਗਏ 48,116 ਦੇ ਫਰਕ ਦੇ ਨਾਲ। ਤੇ ਉੱਥੋਂ ਗੁਰਇਕਬਾਲ ਸਿੰਘ ਮਾਲ ਅਕਾਲੀ ਦਲ ਦੇ ਨੰਬਰ 2 ਦੇ ਉੱਤੇ 41,000 ਵੋਟਾਂ ਦੇ ਨਾਲ। ਤੇ ਇੱਥੇ ਸੇਖਵਾਂ ਦੇ ਜਿਹੜੇ ਬੇਟੇ ਸੀ ਜੀ ਗਰੁੱਪ ਨੇ ਸੇਖਵਾਂ ਆਮ ਆਦਮੀ ਪਾਰਟੀ ਤੋਂ ਟਿਕਟ ਮਿਲੀ ਸੀ, ਉਹ ਤੀਜੇ ਨੰਬਰ ਦੇ ਉੱਤੇ ਰਹੇ। ਰਾਏਕੋਟ ਦੇ ਵਿੱਚ ਹਾਕਮ ਸਿੰਘ ਠੇਕੇਦਾਰ ਆਮ ਆਦਮੀ ਪਾਰਟੀ ਦੇ 63,303 ਵੋਟਾਂ ਦੇ ਨਾਲ ਜਿੱਤ ਗਏ ਆ। ਦੂਜੇ ਨੰਬਰ ਤੇ ਕਮਲ ਅਮਰ ਸਿੰਘ ਕਾਂਗਰਸ ਦੇ ਆਏ ਆ 35,895 ਵੋਟਾਂ ਨਾਲ। ਜੀ। ਰਾਜਾ ਸਾਂਸੀ ਦੇ ਵਿੱਚ 14 ਰਾਊਂਡ ਹੋ ਗਏ ਨੇ ਤੇ 9 ਰਾਊਂਡ ਅਜੇ ਬਾਕੀ ਨੇ। ਸੋ ਇੱਥੇ 28,320 ਵੋਟਾਂ ਦੇ ਨਾਲ ਸੁਖਵਿੰਦਰ ਸੁਖ ਸਰਕਾਰੀ ਆਈ ਥਿੰਕ ਜਿਹੜਾ ਆ ਉਹ ਕਾਂਗਰਸ ਦੇ ਵਿੱਚ ਉਹ ਅੱਗੇ ਚੱਲ ਰਿਹਾ। ਦੂਜੇ ਨੰਬਰ ਤੇ ਅਕਾਲੀ ਦਲ ਦੇ ਵੀਰ ਸਿੰਘ ਲੋਪੋ ਕੇ 26,721। ਬਲਦੇਵ ਸਿੰਘ ਮੈਦਾਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ 22,802 ਦੇ ਨਾਲ ਤੀਜੇ ਤੇ ਚੱਲਦੇ। ਜੀ। ਰਾਜਪੁਰੇ ਦੀ ਗੱਲ ਕਰੀਏ ਤੇ ਉੱਥੋਂ ਆਮ ਆਦਮੀ ਪਾਰਟੀ ਦੇ ਨੀਨਾ ਮਿੱਤਲ 54,000 ਵੋਟਾਂ ਦੇ ਨਾਲ ਜਿੱਤੇ ਨੇ। ਤੇ ਨੰਬਰ 2 ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਜਗਦੀਸ਼ ਕੁਮਾਰ ਜੱਗਾ ਉਹ ਸਿਰਫ 32,000 ਵੋਟਾਂ ਦੇ ਨੰਬਰ 2 ਦੇ ਉੱਤੇ ਰਹੇ ਨੇ। ਰਾਮਪੁਰਾ ਫੂਲ ਦੇ ਵਿੱਚ ਆਮ ਆਦਮੀ ਪਾਰਟੀ ਦੇ 46,980 ਵੋਟਾਂ ਦੇ ਨਾਲ ਬਲਕਾਰ ਸਿੰਘ ਸਿੱਧੂ ਅੱਗੇ ਆ। ਦੂਜੇ ਨੰਬਰ ਤੇ ਅਕਾਲੀ ਦਲ ਦੇ ਸਿਕੰਦਰ ਸਿੰਘ ਮਲੂਕਾ 39,232 ਵੋਟਾਂ ਨਾਲ ਆ। ਸੋ ਇਹ 7,000 ਵੋਟ ਦਾ ਫਰਕ ਹੈਗਾ। ਹਜੇ 3 ਰਾਊਂਡ ਕਾਊਂਟ ਹੋਣ ਵਾਲੇ ਹੈਗੇ ਆ। ਜੀ। ਰੂਪਨਗਰ ਦੇ ਵਿੱਚ ਵੀ 3 ਰਾਊਂਡ ਰਹਿ ਗਏ ਨੇ ਕਾਊਂਟ ਕਰਨ ਵਾਲੇ, ਪਰ ਇੱਥੇ ਲੀਡ ਕਾਫੀ ਜ਼ਿਆਦਾ ਆ ਆਮ ਆਦਮੀ ਪਾਰਟੀ ਦੇ ਦਿਨੇਸ਼ ਕੁਮਾਰ ਚੱਡਾ ਦੀ 52,145 ਦੇ ਨਾਲ ਉਹ ਲੀਡ ਕਰ ਰਿਹਾ। ਦੂਜੇ ਨੰਬਰ ਤੇ ਬਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ 30,818 ਤੇ ਚੱਲ ਰਿਹਾ। ਜੀ। ਆਪਾਂ SAS ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਗੱਲ ਕਰੀਏ ਤੇ ਉੱਥੇ ਕੁਲਵੰਤ ਸਿੰਘ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸਭ ਤੋਂ ਅਮੀਰ ਜਿਹੜੇ ਕੈਂਡੀਡੇਟ ਉੱਥੋਂ 76,000 ਤਕਰੀਬਨ 77,000 ਵੋਟਾਂ ਲੈ ਕੇ ਜਿੱਤੇ ਨੇ। ਤੇ ਨੰਬਰ 2 ਦੇ ਉੱਤੇ ਬਲਬੀਰ ਸਿੰਘ ਸਿੱਧੂ ਕਾਂਗਰਸ ਦੇ ਜਿਹੜੇ ਆਪਣੇ ਹੈਲਥ ਮਿਨਿਸਟਰੀ ਵੀ ਰਹੇ ਆ, ਉਹ ਤਕਰੀਬਨ 43,000 ਵੋਟਾਂ ਦੇ ਕੇ ਲੈ ਕੇ ਨੰਬਰ 2 ਦੇ ਉੱਤੇ ਰਹੇ। ਸਾਹਨੇਵਾਲ ਤੋਂ ਹਰਦੀਪ ਸਿੰਘ ਮੁੰਡੀਆ ਆਮ ਆਦਮੀ ਪਾਰਟੀ ਦੇ 59,471 ਵੋਟਾਂ ਦੇ ਨਾਲ ਅੱਗੇ ਆ। ਦੂਜੇ ਨੰਬਰ ਦੇ ਉੱਤੇ ਕਾਂਗਰਸ ਦੇ ਬਿਕਰਮ ਸਿੰਘ ਬਾਜਵਾ ਆ 43,727 ਵੋਟਾਂ ਨਾਲ। 15-16,000 ਵੋਟ ਦਾ ਫਰਕ ਆ। ਸਿਰਫ ਇੱਕ ਰਾਊਂਡ ਕਾਊਂਟ ਹੋਣ ਲਈ ਰਹਿੰਦਾ। ਸੋ ਇੱਥੇ ਆਮ ਆਦਮੀ ਪਾਰਟੀ ਜਿੱਤੂਗੀ। ਜੀ। ਸਮਾਣੇ ਦੇ ਵਿੱਚ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਚੇਤਨ ਸਿੰਘ ਜੋਰੂ ਮਾਜਰਾ ਜਿਹੜੇ ਆ ਉਹ ਜਿੱਤੇ ਨੇ। ਜਿੱਤੇ ਵਾਲੇ ਹਿਸਾਬ ਆ 4 ਰਾਊਂਡ ਰਹਿ ਗਏ ਨੇ ਕਾਊਂਟ ਦੇ 60,194 ਦੇ ਉੱਤੇ ਚੱਲ ਰਹੇ ਨੇ। ਤੇ ਦੂਜਾ ਉਹਨਾਂ ਦੇ ਲਾਗੇ ਛਾਗੇ ਵੀ ਨਹੀਂ ਆ ਕੋਈ ਬਹੁਤਾ। ਸੁਰਜੀਤ ਸਿੰਘ ਰਖੜਾ ਅਕਾਲੀ ਦਲ ਵਾਲੇ ਜਿਹੜੇ ਉਹ ਸਿਰਫ 26,944 ਦੇ ਉੱਤੇ ਚੱਲ ਰਹੇ ਨੇ। ਜੀ। ਅੱਗੇ ਜਿਹੜਾ ਸਮਰਾਲੇ ਦੀ ਗੱਲ ਕਰੀਏ ਤੇ ਉਹਦੇ ਉੱਤੇ ਕਾਫੀ ਫੋਕਸ ਸੀ ਲੋਕਾਂ ਦਾ। ਸਮਰਾਲੇ ਦੀ ਗੱਲ ਕਰੀ ਵੈਸੇ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ 57,126। ਨੰਬਰ 2 ਦੇ ਉੱਤੇ ਪਰਮਜੀਤ ਸਿੰਘ ਢਿੱਲੋਂ ਅਕਾਲੀ ਦਲ ਤੇ ਨੰਬਰ 3 ਦੇ ਉੱਤੇ ਰਾਜਾ ਗਿੱਲ ਰੁਪਿੰਦਰ ਸਿੰਘ ਰਾਜਾ ਗਿੱਲ ਇੰਡੀਅਨ ਨੈਸ਼ਨਲ ਕਾਂਗਰਸ ਦੇ। ਪਰ ਇਹਦੇ ਵਿੱਚ ਇੰਟਰਸਟਿੰਗ ਚੀਜ਼ ਦੇਖਣ ਵਾਲੀ ਇਹ ਆ ਕਿ ਜਿਹੜੇ ਬਲਬੀਰ ਸਿੰਘ ਰਾਜੇਵਾਲ ਆ ਉਹਨਾਂ ਨੂੰ ਸਿਰਫ 46,000 ਤੇ 46,636 ਵੋਟਾਂ ਮਿਲੀਆਂ। ਤੇ ਇਹਨਾਂ ਦੇ ਮੁਕਾਬਲੇ ਦੇ ਵਿੱਚ ਅਸੀਂ ਦੇਖੀਏ ਵਰਿੰਦਰ ਸਿੰਘ ਸੇਖੋਂ ਜਿਹੜੇ ਕਿ ਅਕਾਲੀ ਦਲ ਅੰਮ੍ਰਿਤਸਰ ਦੇ ਸੀ, ਉਹਨਾਂ ਨੂੰ ਆਲਮੋਸਟ ਡਬਲ 8310 ਵੋਟਾਂ ਪਈਆਂ। ਇਹ ਨਹੀਂ ਇੱਕ ਆਜ਼ਾਦ ਉਮੀਦਵਾਰ ਅਮਰੀਕ ਸਿੰਘ ਢਿੱਲੋਂ ਉਹ ਵੀ 7655 ਵੋਟਾਂ ਲੈ ਗਿਆ। ਰਾਜੇਵਾਲ ਸਾਹਿਬ ਦੇਖ ਲਓ ਕਹਿੰਦੇ ਸੀ ਮੈਨੂੰ ਤਾਂ ਪ੍ਰੈਜ਼ੀਡੈਂਟ ਦੀ ਆਫਰ ਆ ਰਹੀ ਆ ਤੇ 6ਵੇਂ ਨੰਬਰ ਤੇ ਰਹੇ ਨੇ ਤੇ ਸਮਰਾਲੇ 'ਚ ਹੁਣ ਪ੍ਰੈਜ਼ੀਡੈਂਟ ਪਤਾ ਨਹੀਂ ਕਾਹਦਾ ਬਣਾਉਣਾ ਸੀ ਇਹਨੂੰ। ਸੋ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਜਿਹੜਾ ਭਗਵੰਤ ਮਾਨ ਦਾ ਏਰੀਆ ਵੀ ਹੈਗਾ ਆ ਨਰਿੰਦਰ ਕੌਰ ਭਾਰਜ, ਇਹ ਬੜੀ ਗਰੀਬ ਲੜਕੀ ਆ, ਪਹਿਲੀ ਵਾਰੀ ਆਈ ਆ ਇਲੈਕਸ਼ਨ ਦੇ ਵਿੱਚ 74,047 ਵੋਟਾਂ ਦੇ ਨਾਲ ਇਸ ਨੇ ਵਿਨ ਕੀਤਾ। ਸੈਕੰਡ ਨੰਬਰ ਤੇ ਕਾਂਗਰਸ ਦੇ ਵਿਜੇਂਦਰ ਸਿੰਗਲਾ ਆਏ ਆ ਜਿਨ੍ਹਾਂ ਨੂੰ 38,000 ਵੋਟਾਂ ਮਿਲੀਆਂ। ਜੀ। ਸਨੌਰ ਤੋਂ ਜਿਹੜੇ ਆ ਉਹ ਵੀ ਬਹੁਤ ਵੱਡੇ ਮਾਰਜਨ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦੇ ਉਹ ਜਿੱਤੇ ਨੇ 83,120 ਵੋਟ ਇਹਨਾਂ ਨੂੰ ਪਈ ਆ। ਦੂਜੇ ਨੰਬਰ ਦੇ ਉੱਤੇ ਜਿਹੜੇ ਆ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਅਕਾਲੀ ਦਲ ਵਾਲੇ ਜਿਹੜੇ ਆ 34,477 ਵੋਟ ਇਹਨਾਂ ਨੂੰ ਆਈ ਆ। ਤੇ ਹੈਰੀਮਾਨ ਹਰਿੰਦਰਪਾਲ ਸਿੰਘ ਕਾਂਗਰਸ 25,266 ਵੋਟ। ਅੱਗੇ ਗੱਲ ਕਰਦੇ ਜਿੱਦਾਂ ਪ੍ਰਵੀਨ ਜੀ ਹੁਣੇ ਗੱਲ ਕਰਦੇ ਸੀ ਸਰਦੂਲਗੜ੍ਹ ਏਰੀਏ ਦੀ, ਉੱਥੋਂ ਗੁਰਪ੍ਰੀਤ ਸਿੰਘ ਬਨਵਾਲੀ ਆਮ ਆਦਮੀ ਪਾਰਟੀ ਵਾਲੇ 75,000 ਵੋਟਾਂ ਲੈ ਕੇ ਜਿੱਤੇ ਆ। ਤੇ ਜਿਹੜੇ ਦੂਸਰੇ ਰਵਾਇਤੀ ਪਰਿਵਾਰਾਂ ਦੇ ਕਾਕੇ ਦਲਰਾਜ ਸਿੰਘ ਭੁੰਦੜ ਤੇ ਬਿਕਰਮ ਸਿੰਘ
ਉਹ ਨੰਬਰ 2 ਕ੍ਰਮਵਾਰ ਨੰਬਰ 2 ਤੇ 3 ਤੇ ਉੱਤੇ ਰਹੇ ਆ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ 34 ਤੇ 31000 ਵੋਟਾਂ ਨਾਲ ਜੀ। ਸ਼ਾਹਕੋਟ ਦੇ ਵਿੱਚ ਇੱਕ ਰਾਊਂਡ ਰਹਿੰਦਾ ਸਿਰਫ ਕਾਊਂਟ ਕਰਨ ਦਾ, ਤੇ 49,341 ਵੋਟਾਂ ਨਾਲ ਕਾਂਗਰਸ ਦੇ ਹਰਦੇਵ ਸਿੰਘ ਲਾਡੀ ਪਹਿਲੇ ਨੰਬਰ ਤੇ ਆ, ਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਚਿੱਤਰ ਸਿੰਘ ਕੋਹਾੜ 37,746 ਵੋਟਾਂ ਨਾਲ ਆ। ਸੋ ਇੱਥੋਂ ਲੱਗਦਾ ਕਾਂਗਰਸ ਸੀਟ ਇਹ ਲੈ ਜਾਏਗੀ ਜੀ। ਸ਼ਾਮ 84 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੇ ਡਾਕਟਰ ਰਵਜੋਤ ਸਿੰਘ ਉਹ ਜਿੱਤ ਗਏ ਨੇ 60,202 ਵੋਟ। 39,211 ਵੋਟ ਦੇ ਨਾਲ ਪਵਨ ਕੁਮਾਰ ਅਧੀਆ ਜਿਹੜੇ ਕਾਂਗਰਸ ਵਾਲੇ ਉਹ ਰਹੇ ਨੇ ਦੂਜੇ ਤੇ। ਜੀ ਆਪਾਂ ਚੱਲਦੇ ਹਾਂ ਸ਼ੁਤਰਾਣਾ ਹਲਕੇ ਦੇ ਵਿੱਚ ਪਟਿਆਲਾ ਜ਼ਿਲ੍ਹਾ। ਇਹਦੇ ਵਿੱਚ ਕੁਲਵੰਤ ਸਿੰਘ ਬਾਜੀਗਰ ਆਮ ਆਦਮੀ ਪਾਰਟੀ ਦੇ 81,000 ਵੋਟਾਂ ਲੈ ਕੇ ਜਿੱਤੇ ਨੇ, ਤੇ ਨੰਬਰ 2 ਦੇ ਉੱਤੇ ਵਰਿੰਦਰ ਕੌਰ ਲੂੰਬਾ ਅਕਾਲੀ ਦਲ ਦੇ ਸਿਰਫ 29,000 ਵੋਟ ਪਈ ਆ। ਸ਼੍ਰੀ ਹਰਗੋਬਿੰਦਪੁਰ ਅਮਰਪਾਲ ਸਿੰਘ ਆਮ ਆਦਮੀ ਪਾਰਟੀ ਦੇ 52,616 ਵੋਟਾਂ ਨਾਲ ਜਿੱਤ ਗਏ ਆ, ਤੇ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਜਨਵੀਰ ਸਿੰਘ 36,005 ਵੋਟਾਂ ਲੈ ਕੇ ਗਏ ਆ। ਸੁਜਾਨਪੁਰ ਦੇ ਵਿੱਚ ਨਰੇਸ਼ਪੁਰੀ ਕਾਂਗਰਸ ਦੇ ਉਹ ਜਿੱਤਣ ਦੀ ਕਗਾਰ 'ਤੇ ਆ। ਇੱਕ ਰਾਊਂਡ ਰਹਿ ਗਿਆ ਕਾਊਂਟਿੰਗ ਦਾ। 45,983 ਵੋਟਾਂ। ਦਿਨੇਸ਼ ਸਿੰਘ ਬੱਬੂ ਭਾਜਪਾ 41,195। ਅਮਿਤ ਸਿੰਘ ਮੰਟੋ ਆਮ ਆਦਮੀ ਪਾਰਟੀ ਉਹ ਕਾਫੀ ਪਿੱਛੇ ਰਹੇ ਨੇ 28,363। ਜੀ ਤੇ ਅੱਗੇ ਕੱਲ ਚੱਲਦੇ ਸੁਲਤਾਨਪੁਰ ਲੋਧੀ ਦੀ। ਇੱਥੇ ਕਾਫੀ ਜ਼ੋਰ ਲਾਇਆ ਸੀ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਹਰਾਉਣ ਦੇ ਵਾਸਤੇ, ਪਰ ਜਿਹੜੇ ਕਿ ਐਕਚੁਅਲੀ ਜਿੱਤ ਚੁੱਕੇ ਨੇ ਇੰਡੀਪੈਂਡੈਂਟ, ਇੱਕੋ ਇੱਕ ਇੰਡੀਪੈਂਡੈਂਟ ਪੰਜਾਬ ਦੇ ਵਿੱਚੋਂ ਜਿੱਤੇ ਆ ਰਾਣਾ ਗੁਰਜੀਤ ਸਿੰਘ ਸੋਢੀ ਦੇ ਸ਼ਾਇਦ ਪੁੱਤਰ। ਤੇ ਇੱਥੋਂ ਸੱਜਣ ਸਿੰਘ ਚੀਮਾ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਤਕਰੀਬਨ 29,000 ਵੋਟ ਪੈ ਕੇ ਉਹ ਦੂਜੇ ਨੰਬਰ ਦੇ ਉੱਤੇ ਰਹੇ ਜੀ। ਤਲਵੰਡੀ ਸਾਬੋ ਤੋਂ ਪ੍ਰੋਫੈਸਰ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੇ 38,060 ਵੋਟਾਂ ਨਾਲ ਅੱਗੇ ਆ, ਤੇ ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਜੀਤ ਮਹਿੰਦਰ ਸਿੰਘ ਸਿੱਧੂ ਹੈਗੇ 26,379 ਵੋਟਾਂ ਦੇ ਨਾਲ। ਸੋ ਆਲਮੋਸਟ 12,000 ਵੋਟ ਦਾ ਫਰਕ ਆ, ਤੇ 3 ਰਾਊਂਡ ਹਜੇ ਕਾਊਂਟ ਕਰਨ ਵਾਲੇ ਆ ਜੀ। ਤੁਸੀਂ ਸੁਨਾਮ ਦਾ ਜੇ ਮੈਂ ਦੱਸਦਾ ਜਾਵਾਂ ਤਾਂ ਇੱਥੇ ਅਮਨ ਅਰੋੜਾ ਜਿਹੜੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਵੱਡੀ ਜਿੱਤ ਆ। 94,274 ਵੋਟਾਂ ਜਿਹੜੀਆਂ ਇਹਨਾਂ ਨੂੰ ਇਹ ਪਈਆਂ। ਪਹਿਲੇ ਨੰਬਰ ਦੇ ਉੱਤੇ ਜਿਹੜੇ ਉਹ ਰਹੇ ਨੇ। ਦੂਜੇ ਨੰਬਰ ਦੇ ਉੱਤੇ ਕਾਂਗਰਸ ਦੇ ਜਸਵਿੰਦਰ ਸਿੰਘ ਧੀਮਾਨ ਅਮਰਜੀਤ ਸਿੰਘ ਸਨ ਆਫ ਅਮਰਜੀਤ ਸਿੰਘ, ਉਹ 19,000 ਮਹਿਜ 463 ਵੋਟਾਂ ਜਿਹੜੀਆਂ ਲਈਆਂ ਨੇ। ਉੱਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੰਮ੍ਰਿਤਪਾਲ ਸਿੰਘ ਸਿੱਧੂ ਚੌਥੇ ਨੰਬਰ ਦੇ ਉੱਤੇ 55ਵੇਂ ਤੇ ਰਹੇ ਨੇ। 10,700 ਵੋਟ ਜਿਹੜੀ ਉਹਨਾਂ ਨੇ ਲਈ ਆ। ਸੋ ਇਹ ਬਹੁਤ ਵੱਡਾ ਮਾਰਜਨ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਹੁਣ ਤੱਕ ਦਾ ਜਿਹੜੇ ਰਿਹਾ ਆ। ਭਗਵੰਤ ਮਾਨ ਤਾਂ 57,000 ਵੋਟ ਦੇ ਨਾਲ ਜਿਹੜਾ ਉਹ ਜਿੱਤਿਆ ਸੀਗਾ। ਸੋ ਅਮਨ ਅਰੋੜਾ ਜੇ ਆਪਾਂ ਦੇਖੀਏ ਤਾਂ ਉਹ 75,000 ਵੋਟ ਦੇ ਨਾਲ ਜਿਹੜਾ ਉਸਨੇ ਜਿੱਤ ਪ੍ਰਾਪਤ ਕੀਤੀ ਆ। ਜੀ ਅੱਗੇ ਚੱਲਦੇ ਆਪਾਂ ਤਰਨਤਾਰਨ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਨੂੰ 52,000 ਵੋਟ ਮਿਲੀ ਆ। ਡਾਕਟਰ ਕਸ਼ਮੀਰ ਸਿੰਘ ਸੋਹਲ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਵੀ ਇਹਨਾਂ ਚੋਣ ਲੜੀ ਆ। ਉਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉੱਤੇ ਨੰਬਰ ਦੂਜੇ ਤੇ ਰਹੇ ਆ, ਅਤੇ ਡਾਕਟਰ ਧਰਮਵੀਰ ਅਗਨੀਹੋਤਰੀ ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਹੈਂਡ ਪਿਕਡ ਤਰਨਤਾਰਨ ਤੋਂ ਹੈਗੇ ਸੀ, ਉਹ ਤੀਜੇ ਨੰਬਰ 'ਤੇ ਰਹੇ। ਇਹਦੇ ਵਿੱਚ ਕਰਨਜੀਤ ਹਰਚੋਜੀ ਇੱਕ ਗੱਲ ਹੋਰ ਆ ਕਿ ਇੱਕ ਕਾਫੀ ਪਾਪੂਲਰ ਕੈਂਡੀਡੇਟ ਰਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੰਮ੍ਰਿਤਪਾਲ ਸਿੰਘ ਮਹਿਰੋ, ਉਹਨਾਂ ਨੂੰ ਵੀ ਤਕਰੀਬਨ 6,340 ਵੋਟਾਂ ਇੱਥੋਂ ਪਈਆਂ ਜੀ। ਅਗਲਾ ਟਾਂਡਾ ਉੜਮੁੜ ਜਸਵੀਰ ਸਿੰਘ ਰਾਜਾ ਗਿੱਲ ਜਿਹੜੇ ਕਿ ਇੱਧਰ ਬੇ ਏਰੀਏ ਅਤੇ ਸਟਾਕਟਨ ਟ੍ਰੇਸੀ ਏਰੀਏ 'ਚ ਰਹਿੰਦੇ ਰਹੇ ਆ, ਅਤੇ ਇਹ ਮੂਵ ਹੋ ਗਿਆ ਸੀ। ਪਿਛਲੀ ਵਾਰ ਇਹ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਹਾਰ ਗਏ ਸੀ, ਪਰ ਇਸ ਵਾਰ 42,029 ਵੋਟਾਂ ਨਾਲ ਜਿੱਤ ਗਏ ਆ। ਅਤੇ ਦੂਜੇ ਨੰਬਰ 'ਤੇ ਸੰਗਤ ਸਿੰਘ ਗਿਲਜੀਆਂ ਕਾਂਗਰਸ ਦੇ 38,148 ਵੋਟਾਂ ਲੈ ਕੇ ਗਏ। ਅਖੀਰਲੀ ਲੋਕ ਸਭਾ ਜਿਹੜੇ ਪੰਜਾਬ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਜ਼ੀਰੇ ਦੀ, ਤਾਂ ਇੱਥੇ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਉਹ ਜਿੱਤ ਤਕਰੀਬਨ ਤੈਅ ਆ। 2 ਰਾਊਂਡ ਰਹਿ ਗਏ ਨੇ ਕਾਊਂਟ ਦੇ, ਅਤੇ ਨਰੇਸ਼ ਕਟਾਰੀਆ ਆਮ ਆਦਮੀ ਪਾਰਟੀ ਵੱਲੋਂ 58,134 ਵੋਟ ਦੇ ਨਾਲ ਅੱਗੇ ਚੱਲ ਰਿਹਾ। ਦੂਜੇ 'ਤੇ ਜਨਮੇਜਾ ਸਿੰਘ ਸੇਖੋਂ ਅਕਾਲੀ ਦਲ ਦੇ ਵੱਲੋਂ 37,882 ਦੇ ਉੱਤੇ। ਕਾਂਗਰਸ ਦੇ ਕੁਲਵੀਰ ਸਿੰਘ ਜੀਰਾ ਜਿਹੜੇ ਨੇ ਉਹ 36,636 ਦੇ ਉੱਤੇ ਜਿਹੜੇ ਉਹ ਰਹੇ ਨੇ। ਸੋ ਇਹ ਜਿਹੜੇ ਆ ਤੁਹਾਨੂੰ ਆਪਾਂ ਇਲੈਕਸ਼ਨ ਦੇ ਇਕੱਲੇ ਹਲਕੇ ਦੇ ਦੱਸ ਦਿੱਤੇ। ਹੁਣ ਇਹ ਵੀ ਸਾਨੂੰ ਪਤਾ ਹੈ ਵੀ ਸਾਡੇ ਦੱਸਦੇ ਕਈਆਂ ਦਾ ਜਿਹੜਾ ਉਸ ਦੇ ਵਿੱਚ ਫਰਕ ਵੀ ਜਿਹੜਾ ਉਹ ਪੈ ਗਿਆ ਹੋਊਗਾ।
ਪਰ ਹੁਣ ਸਵੇਰ ਨੂੰ ਜਿਹੜਾ ਤੁਹਾਨੂੰ ਆਪਾਂ ਦੱਸਾਂਗੇ। ਸੋ ਲੇਟੈਸਟ ਜੇ ਓਵਰਆਲ ਦੱਸਦੇ ਜਾਈਏ ਰਾਜਕਰਮਵੀਰ ਸਿੰਘ ਜੀ, ਹੁਣ ਤੱਕ 92 ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਆ। ਇਹ ਇਲੈਕਸ਼ਨ ਕਮਿਸ਼ਨ ਦੇ 40 ਜਿੱਤ ਗਏ ਨੇ, ਉੱਚੋਂ 40 ਜਿੱਤ ਗਏ ਆ, 52 ਤੇ ਲੀਡ ਕਰ ਰਹੇ 92 ਤੇ। ਬਹੁਜਨ ਸਮਾਜ ਪਾਰਟੀ 1 ਤੇ ਅੱਗੇ ਆ, ਭਾਰਤੀ ਜਨਤਾ ਪਾਰਟੀ 1 ਜਿੱਤ ਗਈ ਆ ਤੇ 1 ਤੇ ਅੱਗੇ ਆ, ਇੰਡੀਪੈਂਡੈਂਟ 1 ਜਿਹੜਾ ਆ ਉਹ ਜਿੱਤ ਗਿਆ ਹੈਗਾ, ਤੇ ਕਾਂਗਰਸ 4 ਜਿੱਤ ਗਿਆ ਤੇ 14 ਤੇ ਅੱਗੇ ਆ। ਸੋ ਟੋਟਲ 18 ਆ। ਅਕਾਲੀ ਦਲ 1 ਜਿੱਤ ਗਿਆ ਤੇ 2 ਤੇ ਅੱਗੇ, ਟੋਟਲ 3 ਹੈਗੀਆਂ। ਸੋ ਜਿਹੜਾ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਆ 4 ਸੀਟਾਂ, 5 ਵੀ ਨਹੀਂ ਵਿਚਾਰੇ ਜਿਹੜੇ ਉਹ ਉੱਥੇ ਪਹੁੰਚ ਸਕੇ। ਬਹੁਤ ਦਰਦਨਾਕ ਜਿਹੜੇ ਉਹ ਹਾਲਾਤ ਰਹੇ ਨੇ। ਆਪ ਹੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਸੀ ਵੀ ਜਿਹੜੇ ਬੇਅਦਬੀਆਂ ਕਰਾਉਣ ਵਾਲੇ, ਉਹਨਾਂ ਦਾ ਇਨਸਾਫ ਨਾ ਦੇਣ ਵਾਲੇ, ਉਹਨਾਂ ਦਾ ਕੱਖ ਨਾ ਰਵੇ। ਤਾਂ ਲੋਕਾਂ ਨੇ ਉਹੀ ਚੀਜ਼ ਜਿਹੜੀ ਉਹ ਕਰ ਦਿਖਾਈ। ਇੱਕ ਕਾਲਰ ਸਾਡੇ ਨਾ ਪੌਣੇ ਘੰਟੇ ਤੋਂ ਹੋਲਡ ਤੇ, ਆਪਾਂ ਉਹਨਾਂ ਦੇ ਨਾਲ ਅਸੀਂ ਕਿਉਂਕਿ ਦੱਸਣ ਲੱਗ ਗਏ ਸੀ ਇਕੱਲੇ, ਸੋ ਆਪਾਂ ਉਹਨਾਂ ਨੂੰ ਉਹ ਗੱਲ ਕਰਦੇ ਹਾਂ। ਹਾਂਜੀ ਬੂਟਾ ਸਿੰਘ ਜੀ। ਹੈਲੋ। ਹਾਂਜੀ ਬੂਟਾ ਸਿੰਘ ਜੀ। ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੁਸੀਂ ਕਹਿਣਾ ਕੁਛ? ਹਾਂ, ਸਾਡੀ ਬੇਨਤੀ ਇਹ ਸੀਗੀ ਵੀ ਬੇਈਮਾਨੀ ਕਦੇ ਨਹੀਂ ਤਰਦੀ, ਬੇਈਮਾਨੀ ਹਮੇਸ਼ਾ ਹੀ ਡੁੱਬਦੀ ਆ ਜੀ। ਬਿਲਕੁਲ ਸਹੀ ਗੱਲ ਹੈ ਜੀ। ਜਸਵੀਰ ਬਾਦਲ ਬਾਂਹ ਖੜੀ ਕਰ ਕਰਕੇ ਕਹਿੰਦਾ ਹੁੰਦਾ ਅਸੀਂ ਰਾਜ 15 ਸਾਲ ਕਰਨਾ, 25 ਸਾਲ ਡੁੱਬਦਾ ਗਈ, ਪਰ ਟਾਈਮ ਬੜਾ ਲੱਗਾ ਤਾਂ ਜਿਸਲੇ ਬਹੁਤ ਲੋਕ ਰਗੜ ਹੋ ਗਏ। ਜਿਸਲੇ ਆ ਗਿਆ, ਜਿਸਲੇ ਕਾਂਗਰਸ ਆ ਗਈ, ਫੇਰ ਕਿਆ ਕਰੇ? ਜੇ ਕਾਂਗਰਸ ਆ ਵੀ ਗਈ ਤਾਂ ਵੀ ਕੋਈ ਨਹੀਂ ਚੱਲਣੀ, ਤਾਂ ਸਾਡੀ ਆ। ਉਹੀ ਚੱਲੀ ਨਾ। ਉਹ 5 ਸਾਲ ਅੰਦਰੋਂ ਨਹੀਂ ਨਿਕਲਿਆ, ਕੈਬਨਿਟ ਇਹਨਾਂ ਦੇ ਕਰਕੇ ਨਹੀਂ ਨਿਕਲਿਆ ਜੀ। ਹਾਂਜੀ ਬਿਲਕੁਲ। ਪਰ ਦੇਖੋ ਫਿਰ ਵੀ ਸੱਚ ਨਿੱਤਰਦਾ ਹੁੰਦਾ, ਸੱਚ ਕਦੇ ਨਹੀਂ ਛੁਪਦਾ ਹੁੰਦਾ। ਦੇਰ ਜ਼ਰੂਰ ਲੱਗਦੀ, ਸੱਚ ਕਦੇ ਨਹੀਂ ਛੁਪਦਾ। ਇਹਨਾਂ ਦਾ ਬੇੜਾ ਬਹਿਣਾ ਸੀ, ਬਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਬੇੜਾ ਬਹਿਣਾ ਸੀ, ਇਹ ਬਹਿ ਗਿਆ। ਇਹ ਕਹਿ ਸਕਦੇ ਹਾਂ ਵੀ ਅੱਜ ਦੇ ਨਤੀਜਿਆਂ ਦਾ ਸੰਖੇਪ ਦੇ ਵਿੱਚ ਦੱਸਿਆ ਜਾਵੇ ਤਾਂ ਨਿਚੋੜ ਇਹੀ ਆ, ਜਿਨ੍ਹਾਂ ਨੇ ਲੋਕਾਂ ਦਾ ਬੇੜਾ ਬਹਾਇਆ, ਉਹਨਾਂ ਦਾ ਬੇੜਾ ਜਿਹੜਾ ਉਹ ਅੱਜ ਬਹਿ ਗਿਆ ਆ। ਭਗਵੰਤ ਮਾਨ ਬੜੇ ਭਾਵੁਕ ਹੋ ਕੇ ਅੱਜ ਭਾਸ਼ਣ ਦੇ ਰਹੇ ਸੀਗੇ। ਕਹਿੰਦੇ ਜੀ ਹੁਣ ਸਰਕਾਰੀ ਦਫ਼ਤਰਾਂ 'ਚ ਨਹੀਂ ਚੱਲੇਗੀ ਧੱਕੇਸ਼ਾਹੀ, ਕੰਮ ਤੁਹਾਡੇ ਕਰਾਵਾਂਗੇ ਸੌਖੇ। ਸ਼ਾਮ ਨੂੰ 4 ਵਜੇ ਜੱਦੀ ਪਿੰਡ ਸਤੌਜ ਦੇ ਵਿੱਚ ਪਹੁੰਚ ਰਹੇ ਨੇ ਭਗਵੰਤ ਮਾਨ। ਉੱਥੇ ਆਸ਼ੀਰਵਾਦ ਕਹਿੰਦੇ ਆ ਜੀ ਲੈਣਗੇ। ਸੋ ਉਸਦੇ ਜਿੰਨੇ ਵੀ ਦੋਸਤ ਮਿੱਤਰ ਆ, ਨਜ਼ਦੀਕੀ ਆ, ਉਹ ਇਸ ਟਾਈਮ ਉੱਥੇ ਪਹੁੰਚ ਰਹੇ ਆ। ਜਾਂਦੇ ਜਾਂਦੇ ਬਾਕੀ ਸੂਬਿਆਂ ਦਾ ਵੀ ਜੇ ਤੁਹਾਨੂੰ ਮਾੜਾ ਹਾਲ ਦੱਸ ਦਈਏ, ਉੱਤਰਾਖੰਡ 'ਚ ਭਾਜਪਾ ਜਿਹੜੀ ਆ ਉਹ ਪੂਰਨ ਬਹੁਮਤ ਜਿਹੜੀ ਆ ਉਹ ਜਿੱਤ ਗਈ ਆ। 70 ਦੇ ਵਿੱਚੋਂ ਜਿਹੜੇ ਆ 49 ਜਿਹੜੀਆਂ ਉਹ ਸੀਟਾਂ 49 70 ਦੇ ਵਿੱਚੋਂ 49 ਦੇ ਉੱਤੇ ਆ। ਅੱਗੇ ਕਾਂਗਰਸ 17, ਅਦਰਸ 4 ਤੇ ਆਮ ਆਦਮੀ ਪਾਰਟੀ 0। ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਨੇ ਫਿਰ ਹੁੰਜਾ ਫੇਰੂ ਜਿੱਤ ਕੀਤੀ ਹੈ। ਪਿਛਲੀ ਵਾਰ ਦੇ ਨਾਲੋਂ 50 ਸੀਟਾਂ ਜ਼ਰੂਰ ਇਹਨਾਂ ਦੀਆਂ ਘਟੀਆਂ ਨੇ, ਪਰ ਫਿਰ ਵੀ 272 ਸੀਟਾਂ ਜਿਹੜੀਆਂ ਇਸ ਦੇ ਉੱਤੇ ਜਿੱਤੇ ਨੇ। ਸੱਪਾ ਵਾਲੇ ਜਿਹੜੇ ਆ ਉਹ 128 ਸੌਰੀ, ਤੇ ਅਦਰਸ ਜਿਹੜੇ ਆ ਉਹ 3 ਦੇ ਉੱਤੇ। ਆਈ ਥਿੰਕ ਕਾਂਗਰਸ 1 ਅੱਧੀ ਦੇ ਉੱਤੇ ਹੀ ਜਿਹੜੀ ਉੱਥੇ ਲੁੜਕ ਕੇ ਉੱਥੇ ਰਹਿ ਗਈ ਹੈ। ਗੋਆ ਦੇ ਵਿੱਚ ਵੀ 40 ਸੀਟਾਂ ਚੋਂ ਜੇ ਦੇਖਿਆ ਜਾਵੇ 20 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਅੱਗੇ ਆ। ਸੋ ਉਹ ਵੀ ਉੱਥੇ ਹੁਣ ਆਪਣੀ ਸਰਕਾਰ ਬਣਾ ਲੈਣਗੇ ਜੀ। ਤੇ ਰਹਿ ਗਿਆ ਮਨੀਪੁਰ, ਉੱਥੇ 60 ਦੇ ਵਿੱਚੋਂ 54 ਦੇ ਜਿਹੜੇ ਆ ਉਹ ਨਤੀਜੇ ਆਏ ਹੈਗੇ ਨੇ, ਜਾਂ ਰੁਝਾਨ ਕਹਿ ਸਕਦੇ ਹਾਂ ਵੀ ਉਹ ਆਏ ਨੇ। ਉਹਨਾਂ ਦੇ ਵਿੱਚੋਂ 28 ਭਾਜਪਾ, 9 ਕਾਂਗਰਸ, 9 ਅਦਰਸ ਤੇ 9 ਉੱਥੇ ਦੀ 8 ਜਿਹੜੇ ਆ ਇਹ NPP ਜਿਹੜੀ ਪਾਰਟੀ ਆ, ਲੋਕਲ ਨਾਗਾ ਆਈਦਰ ਨੈਸ਼ਨਲ ਪੀਪਲ ਪਾਰਟੀ ਔਰ ਨਾਗਾ ਪੀਪਲ ਨੈਸ਼ਨਲ ਪੀਪਲ ਪਾਰਟੀ ਜਿਹੜੀ ਆ ਉਹ ਉੱਥੇ ਜਿਹੜੀ ਉਹ ਅੱਗੇ ਚੱਲ ਰਹੀ ਹੈਗੀ ਆ ਉੱਥੇ। ਸੋ ਇਹ ਸੀਗਾ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ। ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਲਾਈਕ ਕੀਤਾ ਹੋਊਗਾ, ਇੰਜੋਏ ਕੀਤਾ ਹੋਊਗਾ। ਸੋ ਹੁਣ ਦੇਖੋ ਜੀ ਕੀ ਕਰਦੇ ਨੇ ਭਗਵੰਤ ਮਾਨ ਦੇ ਮੋਹਰੇ। ਕਾਫੀ ਵੱਡੇ ਮਸਲੇ ਦਰਪੇਸ਼ ਨੇ। ਕਿੱਦਾਂ ਇਹ ਗਵਰਨੈਂਸ ਜਿਹੜੀ ਉਹ ਚਲਾਉਣਗੇ, ਕਿੱਦਾਂ ਐਡਮਿਨਿਸਟ੍ਰੇਸ਼ਨ ਨੂੰ ਜਿਹੜਾ ਉਹ ਚਲਾਉਣਗੇ, ਇਹ ਵੱਡਾ ਜਿਹੜਾ ਆ ਉਹ ਹੁਣ ਸਵਾਲ ਰਹਿਣ ਵਾਲਾ ਆ। ਬਾਕੀ ਪਾਰਟੀਆਂ ਦੇ ਲਈ ਬਹੁਤ ਵੱਡੇ ਜਿਹੜੇ ਉਹ ਸਵਾਲ ਨੇ। ਲੋਕਾਂ ਨੇ ਬਹੁਤ ਤਗੜਾ ਫਤਵਾ ਜਿਹੜਾ ਆ ਉਹ ਦਿੱਤਾ ਹੈਗਾ ਆ।
ਪਰੇ ਕਰ ਦਿੱਤਾ ਇੱਕ ਵਾਰੀ, ਲਾਗੇ ਛਾਗੇ ਵੀ ਜਿਹੜਾ ਕਿਸੇ ਨੂੰ ਜਿਹੜਾ ਉਹਨਾਂ ਨੇ ਨਹੀਂ ਲੱਗਣ ਦਿੱਤਾ। ਸੋ ਹੁਣ ਦੇਖੋ, ਕਹਿੰਦੇ ਵੀ ਰਾਸ਼ਟਰ ਪਾਰਟੀ ਬਣ ਜਾ ਰਹੀ ਆ ਆਮ ਆਦਮੀ ਪਾਰਟੀ, ਲਗਭਗ ਉਹਨਾਂ ਨੇ ਸਾਰੀਆਂ ਸ਼ਰਤਾਂ ਪੂਰੀਆਂ ਕਰ ਲਈਆਂ। ਭਾਜਪਾ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਪਾਰਟੀ ਆਪ ਕਹਿੰਦੇ ਬਣ ਜਾ ਰਹੀ ਹੈ। ਕਮਾਲ ਦੀ ਗੱਲ ਦੇਖੋ ਵੀ ਕੁਛ ਹੀ ਸਾਲਾਂ ਦੇ ਵਿੱਚ ਕਾਂਗਰਸ ਦਾ ਜਿਹੜਾ ਸੂਫੜਾ ਸਾਫ਼ ਤੇ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਦੇ ਵਜੋਂ ਨੈਸ਼ਨਲ ਪਾਰਟੀ ਦੇ ਵਜੋਂ ਜਿਹੜੀ ਉਹ ਉੱਭਰ ਕੇ ਸਾਹਮਣੇ ਆ ਰਹੀ ਆ। ਸੋ ਇਹ ਵੀ ਕੋਈ ਪਤਾ ਨਹੀਂ ਆ ਜੀ, ਆਉਣ ਵਾਲੀਆਂ ਜਿਹੜੀਆਂ ਨੈਸ਼ਨਲ ਇਲੈਕਸ਼ਨਸ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜਾ ਉਹ ਉੱਥੇ ਪ੍ਰਾਈਮ ਮਿਨਿਸਟਰ ਦਾ ਚਿਹਰਾ ਵੀ ਜਿਹੜਾ ਇਹ ਗੱਠਜੋੜ ਦਾ ਜਿਹੜਾ ਉਹ ਬਣ ਕੇ ਉੱਭਰ ਸੋ ਚੁਟਕਲੇ ਬੜੇ ਆ ਰਿਹਾ। ਕਹਿੰਦੇ ਸੁਖਬੀਰ ਬਾਦਲ ਨੂੰ ਕਿਸੇ ਨੇ ਪੁੱਛਿਆ ਵੀ ਬਈ ਕੀ ਗੱਲ ਹਾਰ ਗਿਆ, ਕਹਿੰਦਾ ਜੀ ਮੇਰਾ ਤਾਂ ਡੈਡੀ ਵੀ ਹਾਰ ਗਿਆ, ਅੱਗਿਓਂ ਵੱਡੇ ਬਾਦਲ ਸਾਹਿਬ ਕਹਿੰਦੇ ਵੀ ਕੈਪਟਨ ਵੀ ਹਾਰ ਗਿਆ, ਤੇ ਕੈਪਟਨ ਸਾਹਿਬ ਕਹਿੰਦੇ ਮੈਨੂੰ ਛੱਡੋ ਚੰਨੀ ਦੋ ਪਾਸਿਓਂ ਹਾਰ ਗਿਆ, ਤੇ ਚੰਨੀ ਕਹਿੰਦਾ ਲੈ ਤੁਸੀਂ ਆਹ ਦੇਖੋ ਬਈ ਮਜੀਠੀਆ ਤੇ ਸਿੱਧੂ ਦੋਨੋਂ ਹੀ ਹਾਰ ਗਏ। ਬਸ ਹੁਣ ਕਹਿੰਦਾ ਇਦਾਂ ਹੀ ਇੱਕ ਦੂਜੇ ਨੂੰ ਦਿਲਾਸੇ ਦੇ ਰਿਹਾ ਦੇ। ਵਾਹ ਸਹੀ ਗੱਲ ਹੈ ਭਾਜੀ, ਇਹ ਇਦਾਂ ਹੀ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਚਲੋ ਹੁਣ ਲੈਂਦੇ ਹਾਂ ਜੀ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ ਸਾਰੇ ਹੀ ਸਰੋਤਿਆਂ ਦਾ, ਦਰਸ਼ਕਾਂ ਦਾ, ਜਿੱਥੇ ਜਿੱਥੇ ਵੀ ਜੁੜਿਆ, ਤੁਸੀਂ ਦੇਖੇ ਆ, ਇੰਜੋਏ ਕੀਤਾ ਹੋਊਗਾ ਉਮੀਦ ਕਰਦੇ ਹਾਂ। ਤੇ ਹੁਣ ਸੌਈਏ ਜੀ, ਫਿਰ ਲਈਏ ਇਜਾਜ਼ਤ। 2 ਵਜ ਗਏ ਆ, 2 ਵਜ ਗਏ ਬਿਲਕੁਲ। ਤੇ ਮੇਰੇ ਰਾਜਕਰਮਜੀਤ ਸਿੰਘ ਵੱਲੋਂ ਤੇ ਹਰਜੋਤ ਸਿੰਘ ਵੱਲੋਂ, ਹਰਵਿੰਦਰ ਸਿੰਘ ਕੰਗ ਵੱਲੋਂ, ਸਭ ਰਿਆਂ ਵੱਲੋਂ ਤੁਹਾਨੂੰ ਸਭਨਾਂ ਨੂੰ ਹੀ ਪਿਆਰ ਸਤਿਕਾਰ ਸਾ ਨਿੱਘੀ ਜਿਹੀ ਸਤਿ ਸ੍ਰੀ ਅਕਾਲ। ਜਿਉਂਦੇ ਵਾਸਤੇ ਰਹੋ, ਹੱਸਦੇ ਖੇਡਦੇ ਰਹੋ ਤੇ ਸੁਣਦੇ ਰਹੋ ਜੀ ਪੰਜਾਬੀ ਰੇਡੀਓ USA।